इंडिया फुल चल रही सी। ਈਵਨ ਕਿ ਨਿਊਜ਼ੀਲੈਂਡ ਤੇ ਹੋਰ ਵੀ ਮੁਲਕਾਂ ਦੇ ਵਿੱਚੋਂ ਲੋਕ ਆਏ ਆ, ਇੰਡੀਆ ਤੋਂ ਆਏ ਆ, ਇੰਡੀਆ ਤੋਂ ਖਿਡਾਰੀ ਬਹੁਤ ਆਏ ਨੇ ਵੱਡੇ ਪੱਧਰ ਦੇ ਉੱਤੇ। ਤੇ ਆਸ ਕਰਦੇ ਆ ਕਿ ਇਹ ਜਿਹੜਾ ਖੇਡਾਂ ਦਾ ਮਹਾਕੁੰਭ ਆ, ਜਿਹੜਾ ਕਿ ਪੰਜਾਬ ਤੋਂ ਬਾਹਰ ਜੇ ਅਸੀਂ ਦੇਖੀਏ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਜਿਹੜੇ ਸ਼ਮੂਲੀਅਤ ਕਰਦੇ ਆ, ਤੇ ਇਹ ਸਾਡੇ ਲਈ ਮਾਣ ਵਾਲੀ ਗੱਲ ਆ ਆਸਟ੍ਰੇਲੀਆ ਦੇ ਵਾਸਤੇ। ਤੇ ਇਹਨਾਂ ਦੇ ਵਿੱਚ ਜਿਹੜੇ ਬੱਚੇ ਆ ਖਾਸ ਤੌਰ ਦੇ ਉੱਤੇ ਉਹਨਾਂ ਦੀ ਜਿਹੜੀ ਭਾਈਵਾਲੀ ਦੇਖਣੀ ਬਣਦੀ ਆ, ਤੇ ਭਾਈਚਾਰਾ ਸਾਡਾ ਜਿਹੜਾ ਇਸੇ ਤਰ੍ਹਾਂ ਕਾਇਮ ਰਵੇ। ਤੇ ਸਿੱਖ ਗੇਮਸ ਜਿਹੜੀਆਂ ਭਾਈਚਾਰਾ ਵਧਾਉਣ ਦੇ ਵਿੱਚ ਜਿਹੜਾ ਯੋਗਦਾਨ ਪਾਉਂਦੀਆਂ, ਤੇ ਇਹ ਜਿਹੜਾ ਯੋਗਦਾਨ ਆ ਉਹ ਇੱਦਾਂ ਪੈਂਦਾ ਰਵੇ। ਬਿਲਕੁਲ ਜੀ, ਮੈਂ ਦੱਸਦਾ ਕਿ ਆਸਟ੍ਰੇਲੀਆ ਦੇ ਲੋਕਾਂ ਲਈ, ਪੰਜਾਬੀ ਭਾਈਚਾਰੇ ਲਈ, ਨਿਊਜ਼ੀਲੈਂਡ, ਇੱਥੋਂ ਤੱਕ ਕਿ ਭਾਰਤ ਤੋਂ ਵੀ, ਜਿੱਦਾਂ ਦਲਜੀਤ ਭਾਈ ਨੇ ਕਿਹਾ ਕਿ ਲੋਕ ਆਉਂਦੇ ਨੇ। ਖੇਡਾਂ ਦਾ ਜਿਹੜਾ ਮਹਾਕੁੰਭ ਆ, ਕੋਵਿਡ ਤੋਂ ਪਹਿਲਾਂ ਤਾਂ ਹਰ ਸਾਲ ਜਿਹੜਾ ਸੱਜਦਾ ਸੀ। ਕੋਵਿਡ ਦੇ ਵਿੱਚ ਵੀ ਕੋਸ਼ਿਸ਼ਾਂ ਲਗਾਤਾਰ ਰਹੀਆਂ, ਪਰ ਕਿਤੇ ਨਾ ਕਿਤੇ ਜਿਹੜੀ ਆ ਸਾਨੂੰ ਪਾਬੰਦੀਆਂ ਦੇ ਵਿੱਚ ਇਹ ਸਭ ਕੁਝ ਕਰਨਾ ਪਿਆ। ਪਰ ਅੱਜ ਜਿਸ ਤਰੀਕੇ ਨਾਲ ਰੰਗ ਆ, ਤੁਸੀਂ ਇੰਡੋਜ਼ ਟੀਵੀ ਤੇ 3 ਦਿਨ ਲਗਾਤਾਰ ਇਹ ਸਭ ਕੁਝ, ਇੱਥੋਂ ਦੇ ਰੰਗ, ਇੱਥੋਂ ਦੀਆਂ ਖੇਡਾਂ ਲਾਈਵ ਦੇਖ ਸਕਦੇ ਹੋ। ਤੇ ਮੇਰੀ ਅਪੀਲ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਦਲਜੀਤ ਜੀ, ਤੁਸੀਂ ਬਹੁਤ ਦੇਰ ਤੋਂ ਆਸਟ੍ਰੇਲੀਅਨ ਸਿੱਖ ਖੇਡਾਂ ਨਾਲ ਜੁੜੇ ਹੋਏ ਹੋ, ਇਹਦੀ ਮੈਂ ਚਾਹੁੰਦਾ ਕਿ ਥੋੜੀ ਹਿਸਟਰੀ ਜ਼ਰੂਰ ਦੱਸੋ ਕਿ ਇਹ ਸ਼ੁਰੂ ਕਿੱਦਾਂ ਹੋਈਆਂ। ਨਹੀਂ, ਸ਼ੁਰੂ ਤੇ ਦੇਖੋ ਇਹ ਹੈ ਕਿ ਜਦੋਂ ਵੀ ਕਿਤੇ ਪੰਜਾਬੀ ਅਸੀਂ ਜਾਂਦੇ ਆ, ਜਦੋਂ ਅਸੀਂ ਦੇਸ਼ ਛੱਡ ਕੇ ਆਉਂਦੇ ਆ, ਸਾਡੇ ਲਈ ਪਹਿਲਾ ਟਿਕਾਣਾ ਜਿਹੜਾ ਹੁੰਦਾ ਆ ਉਹ ਦੇਖੋ ਕਿ ਅਸੀਂ ਇਕੱਠੇ ਕਿੱਦਾਂ ਹੋਈਏ। ਉਹਦੇ ਵਿੱਚ ਇੱਕ ਤਾਂ ਇਹ ਹੁੰਦਾ ਕਿ ਗੁਰਦੁਆਰਾ ਸਾਹਿਬ ਆਪਾਂ ਬਣਾਈਏ, ਉੱਥੇ ਅਸੀਂ ਇਕੱਠੇ ਹੋਈਏ, ਆਪਣੇ ਪਰਿਵਾਰ ਇਕੱਠੇ ਹੋਣ, ਇੱਕ ਤਰ੍ਹਾਂ ਸੋਸ਼ਲ ਗੈਦਰਿੰਗ ਕੀਤੀ ਜਾਵੇ। ਉੱਥੇ ਇੱਦਾਂ ਹੀ ਜਦੋਂ ਧਾਰਮਿਕ ਪਰੰਪਰਾਵਾਂ ਸ਼ੁਰੂ ਹੋਈਆਂ, ਨਾਲ ਦੀ ਨਾਲ ਸਾਡੇ ਜਿਹੜੇ ਬਜ਼ੁਰਗਾਂ ਨੇ ਇਹ ਵੀ ਸੋਚ ਲਿਆ ਵੀ ਅਸੀਂ ਜਿਹੜਾ ਆ ਇੱਦਾਂ ਹੀ ਗੇਮਸ ਵੀ ਜਿਹੜੀਆਂ ਰੱਖ ਲਈਏ ਨਾਲ, ਜੇ ਇਕੱਠੇ ਹੋਏ ਆ। ਕਿਉਂਕਿ ਅਸੀਂ ਇਹ ਵੀ ਦੇਖਿਆ ਕਿ ਪਿਕਨਿਕ ਦਾ ਵੀ ਇੱਕ ਰੂਟੀਨ ਜਿਹਾ ਚੱਲਦਾ, ਕੁਛ ਜਿਹੜੇ ਆ 10-12 ਪਰਿਵਾਰ ਜਾਂ ਰਿਸ਼ਤੇਦਾਰ ਇਕੱਠੇ ਹੁੰਦੇ ਆ। ਖਾਸ ਤੌਰ ਦੇ ਉੱਤੇ ਕ੍ਰਿਸਮਸ ਦੀ ਅਸੀਂ ਜੇ ਗੱਲ ਕਰ ਲਈਏ, ਸਾਲਾਨਾ ਮਿਲਣੀ ਰੱਖ ਲਓ ਕਿ ਇਹ ਮਿਲਣੀ ਦੇ ਤੌਰ ਦੇ ਉੱਤੇ ਸ਼ੁਰੂ ਹੋਈਆਂ, ਪਰ ਇਹ ਇੱਕ ਸਲਾਮ ਕਰਨੀ ਬਣਦੀ ਆ ਕਿ ਇਹ ਜਿਹੜੀਆਂ ਜਿੱਦਾਂ ਸ਼ੁਰੂ ਹੋਈਆਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਸ਼ੁਰੂ ਹੋਈਆਂ, ਪਰ ਇਸ ਲੈਵਲ, ਇਸ ਇੰਟਰਨੈਸ਼ਨਲ ਲੈਵਲ ਤੱਕ ਲਿਜਾਣ ਦੇ ਵਿੱਚ ਕੱਲਾ ਜਿਹੜਾ ਸਟਾਰਟਿੰਗ ਤਾਂ ਜਿਨ੍ਹਾਂ ਨੇ ਕੀਤੀ, ਪਰ ਉਸ ਤੋਂ ਬਾਅਦ ਜਿਹੜੀਆਂ ਜਨਰੇਸ਼ਨਸ ਆਈਆਂ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਹਨੂੰ ਪ੍ਰਮੋਟ ਕੀਤਾ, ਤੇ ਸਰਕਾਰੀ ਜਿਹੜਾ ਆ ਉਹ ਵੀ ਇਮਦਾਦ ਨੂੰ ਵਧੀਆ ਤਰੀਕੇ ਦੇ ਨਾਲ ਵਰਤਿਆ। ਤੇ ਐਨਜ਼ੈਕ ਕਮੇਟੀ ਉਹਦਾ ਬਹੁਤ ਵੱਡਾ ਯੋਗਦਾਨ ਆ, ਲੋਕਲ ਕਮੇਟੀ ਦਾ ਆਪਣਾ ਯੋਗਦਾਨ ਬਹੁਤ ਪਾਉਂਦੀ ਹੈ, ਤੇ ਉਹਦੇ ਕਰਕੇ ਵੀ ਕਾਫੀ ਜਿਹੜਾ ਪ੍ਰਮੋਟ ਕਰਨ ਦੇ ਵਿੱਚ ਮਦਦ ਮਿਲੀ ਹੈ। ਮੈਂ ਦੋਸਤਾਂ ਨੂੰ ਮੈਂ ਚਾਹੂੰਗਾ, ਆਪਣੇ ਕੈਮਰਾਮੈਨ ਲਵੀ ਖੱਤਰੀ ਹੋਣਾ ਨੂੰ, ਕਿ ਉਹ ਥੋੜਾ ਜਿਹਾ ਆਸੇ-ਪਾਸੇ ਜ਼ਰੂਰ ਦਿਖਾਉਣ ਕਿ ਕਿਸ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ। ਜਿੱਦਾਂ ਦਲਜੀਤ ਭਾਜੀ ਹੋਣਾ ਨੇ ਕਿਹਾ ਕਿ ਇਹ 34 ਸਾਲ ਪਹਿਲਾਂ ਸ਼ੁਰੂ ਹੋਈਆਂ, ਦਲਜੀਤ ਜੀ 34ਵੀਆਂ ਖੇਡਾਂ ਇਹ, ਤੇ ਹਰ ਸਾਲ ਇਹ ਚੜ੍ਹਦੀ ਕਲਾ ਵੱਲ ਗਈਆਂ, ਕਿਉਂਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਆ, ਸਾਡੇ ਬੱਚੇ ਆ, ਉਹ ਬਹੁਤ ਵੱਧ ਚੜ੍ਹ ਕੇ ਇਸ ਖੇਡਾਂ 'ਚ ਮਤਲਬ ਮੇਰਾ ਖਿਆਲ ਭਾਗ ਲੈਂਦੇ। ਤੇ ਸਾਡਾ ਜਿਹੜਾ ਜਦੋਂ ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤੀਆਂ, ਸਾਡਾ ਮੇਨ ਮੰਤਵ ਵੀ ਇਹੀ ਸੀ ਕਿ ਅਸੀਂ ਆਪਣੇ ਨਵੀਂ ਪੀੜ੍ਹੀ ਨੂੰ ਖੇਡਾਂ ਵੱਲ ਲੈ ਕੇ ਚੱਲੀਏ। ਦੇਖੋ, ਮੈਂ 2008 ਤੋਂ ਲਗਾਤਾਰ ਗੇਮਸ ਦੇਖ ਰਿਹਾ ਹੈ, ਤੇ ਹਰ ਸਾਲ ਕੁਛ ਨਵਾਂ ਹੁੰਦਾ ਜੀ, ਹਰ ਸਾਲ ਵੱਧਦਾ ਜਾਂਦਾ। ਜੇ ਆਪਾਂ ਸਿਰਫ ਇੱਕ ਕਰੋਨਾ ਕਾਲ ਛੱਡ ਦਈਏ, ਉਹਦੇ ਵਿੱਚ ਤਾਂ ਚਲੋ ਆਪਣਾ ਜ਼ੋਰ ਹੀ ਕੋਈ ਨਹੀਂ ਸੀ, ਹੈ ਨਾ। ਤੇ ਉਹਦੇ ਵਿੱਚ ਜੇ ਅਸੀਂ ਦੇਖੀਏ ਕਿ ਹਰ ਸਾਲ, ਚਾਹੇ ਉਹ ਇੱਕ ਸ਼ਹਿਰ ਜਿੱਦਾਂ ਇਹ ਹਰ ਸਾਲ ਵੱਖਰੇ ਸ਼ਹਿਰ ਦੇ ਵਿੱਚ ਹੁੰਦੀਆਂ, ਜੇ ਇਸ ਵਾਰ ਜਿਹੜੇ ਕੌਪ ਸਾਹਿਬ ਦਾ ਨੰਬਰ ਆ, ਤੇ ਨੈਕਸਟ ਜਿਹੜਾ ਸਾਲ ਆ ਉਹ ਆਪਣੇ ਬ੍ਰਿਸਬੇਨ ਦੇ ਕੋਲ ਆ, ਉੱਥੇ ਮਨਾਇਆ ਜਾਣਾ ਇਹ। ਤੇ ਉਹਦੇ ਵਿੱਚ ਹਰ ਸ਼ਹਿਰ ਇਹ ਕੋਸ਼ਿਸ਼ ਕਰਦਾ ਵੀ ਜੋ ਪਿਛਲੇ ਸਾਲ ਦੇ ਵਿੱਚ ਨਹੀਂ ਹੋਇਆ, ਅਸੀਂ ਉਹਦੇ ਨਾਲ ਕੁਝ ਵੱਖਰਾ ਕਰੀਏ। ਉਹ ਵੱਖਰਾ ਕਰਨਾ ਇੱਕ ਚੁਣੌਤੀ ਵੀ ਹੁੰਦੀ ਆ, ਪਰ ਨਾਲ ਦੀ ਨਾਲ ਇਹ ਹੁੰਦਾ ਇੱਕ ਗੁੱਡ ਕੰਪੀਟੀਸ਼ਨ, ਪੋਜ਼ਿਟਿਵ ਕੰਪੀਟੀਸ਼ਨ। ਇਹ ਪੋਜ਼ਿਟਿਵ ਕੰਪੀਟੀਸ਼ਨ ਜਿਹੜਾ ਆ ਇਹਨਾਂ ਗੇਮਾਂ ਨੂੰ ਇੱਥੇ ਤੱਕ ਲੈ ਕੇ ਆਇਆ ਕਿ ਅਸੀਂ ਕੁਝ ਵੱਖਰਾ ਕਰੀਏ। ਕੌਪ ਸਾਹਿਬ ਜਿੱਦਾਂ ਗੇਮਸ ਕਈ ਵਾਰੀ ਮੈਂ ਇੱਥੇ ਦੇਖੀਆਂ, ਭਾਵੇਂ ਕਿ ਵੈਦਰ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀਆਂ। ਭਾਦੋਂ ਦਾ ਜਿੱਦਾਂ ਆਪਣੇ ਮਹੀਨਾ ਕਹਿੰਦੇ ਹੁੰਦੇ, ਬੰਨੇ ਨਾਲ ਬੰਨਾ ਛੱਡ ਜਾਂਦਾ, ਤੇ ਪਤਾ ਨਹੀਂ ਹੁੰਦਾ ਵੀ ਹੁਣ ਧੁੱਪ ਚੜੀ ਆ, ਕਦੋਂ ਮੀਂਹ ਆ ਜਾਣਾ। ਬਿਲਕੁਲ ਇਸੇ ਤਰ੍ਹਾਂ ਦਾ ਇੱਥੇ ਦਾ ਮੀਂਹ ਦਾ ਹੁੰਦਾ, ਬਿਲਕੁਲ ਇੱਥੇ ਹਰ ਸਾਲ ਇਦਾਂ ਹੁੰਦੀ, ਜ਼ਿਆਦਾਤਰ ਇਦਾਂ ਹੋ ਜਾਂਦੀ ਆ। ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਇਹ ਗੇਮਸ ਨੂੰ ਨੇਪਰੇ ਚੜ੍ਹਨ, ਫਿਰ ਸਭ ਤੋਂ ਵੱਡੀਆਂ ਤਿਆਰੀਆਂ ਦੇ ਵਿੱਚ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਕੌਪ ਸਾਰਬਰ ਦਾ ਕੋਈ ਮੁਕਾਬਲਾ ਨਹੀਂ। ਇਸ ਵਾਰ ਵੀ ਕੋਈ ਨਹੀਂ, ਤੇ ਇਸ ਵਾਰ ਵੀ ਕਾਫੀ ਜਿਹੜੀਆਂ ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਕੀਤੀਆਂ, ਭਾਵੇਂ ਕਿ ਬਹੁਤ ਸਾਰੀਆਂ ਕਠਿਨਾਈਆਂ ਪਹਿਲਾਂ ਸੀ ਕਿ ਕਰੋਨਾ ਦੇ ਵਿੱਚ ਪਤਾ ਨਹੀਂ ਕਿੱਦਾਂ ਦੇ ਇੱਥੇ ਰੂਲਸ ਆਉਣੇ ਆ। ਖਾਸ ਤੌਰ 'ਤੇ ਆਸਟ੍ਰੇਲੀਆ ਦੇ ਵਿੱਚ ਕਾਫੀ ਬੰਦਿਸ਼ਾਂ ਰਹੀਆਂ, ਤੇ ਹੁਣ ਅਸੀਂ ਆਸ ਕਰਦੇ ਹਾਂ ਕਿ ਇਹਦੇ ਵਿੱਚ ਵੀ ਜਿਹੜਾ ਕਿ ਇਹ ਮੀਲ ਪੱਥਰ ਸਾਬਤ ਹੋਣਗੀਆਂ ਗੇਮਸ। ਬਿਲਕੁਲ ਜੀ, ਇਹ ਜਿਹੜਾ ਗੇਮਾਂ ਆ ਆਸਟ੍ਰੇਲੀਅਨ ਸਿੱਖ ਗੇਮਾਂ, ਇਹ ਹਰ ਸਾਲ ਈਸਟਰ ਦਾ ਜਿਹੜਾ ਲੌਂਗ ਵੀਕਐਂਡ ਆਉਂਦਾ, ਜਿੱਥੇ 4 ਛੁੱਟੀਆਂ ਲਗਾਤਾਰ ਆਉਂਦੀਆਂ, ਉਸ ਵੀਕਐਂਡ 'ਤੇ ਜਿਹੜੀਆਂ ਖੇਡਾਂ ਕੀਤੀਆਂ ਜਾਂਦੀਆਂ। ਤੇ ਬਿਲਕੁਲ ਜਿੱਦਾਂ ਦਲਜੀਤ ਭਾਈ ਨੇ ਕਿਹਾ ਕਿ ਪਿਛਲੇ ਸਾਲ ਨਾਲੋਂ ਕੁਝ ਵੱਖਰਾ ਕਰਨ ਦੀ ਤਾਂਘ ਸਾਡੀ ਕਮੇਟੀ ਦੇ ਵਿੱਚ ਹੁੰਦੀ ਆ। ਹਰ ਸ਼ਹਿਰ ਆਪਣਾ ਪੂਰਾ ਜ਼ੋਰ ਲਾ ਦਿੰਦਾ, ਤੇ ਇਸ ਵਾਰ ਜੇਕਰ ਅਸੀਂ ਕੌਪਸ ਹਾਰਬਰ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਇੱਥੋਂ ਦੇ ਪ੍ਰਬੰਧ ਵੇਖੇ ਜਾ ਰਹੇ ਆ, ਜਿਸ ਤਰੀਕੇ ਨਾਲ ਇੱਥੇ ਸਾਰੀ ਮੈਨੇਜਮੈਂਟ ਨੇ ਆਪਣਾ ਕੰਮ ਕੀਤਾ, ਮਿਹਨਤ ਕੀਤੀ, ਉਹ ਬਿਲਕੁਲ
ਸ਼ਲਾਘਾਯੋਗ ਆ। ਤੇ ਮੈਂ ਇੱਕ ਵਾਰ ਫਿਰ ਤੋਂ ਅਪੀਲ ਕਰਨੀ ਚਾਹੂੰਗਾ ਕਿ ਇਹ ਦੋਸਤੋ ਇਸ ਸਿੱਖ ਗੇਮਾਂ ਦਾ 34ਵੀਂ ਸਿੱਖ ਗੇਮਾਂ ਕੌਪਸ ਹਾਰਬਰ 'ਚ ਹੋਣ ਜਾ ਰਹੀਆਂ। ਇਹਦੀਆਂ ਸਿੱਧਾ ਪ੍ਰਸਾਰਣ ਜਿਹੜਾ ਆ ਉਹ ਇੰਡੋਜ਼ ਟੀਵੀ ਤੇ 3 ਦਿਨ ਲਗਾਤਾਰ ਚੱਲਣਾ, ਕਿਉਂਕਿ ਇਹ ਅੱਜ ਸ਼ੁਰੂ ਹੋਣ ਜਾ ਰਹੀਆਂ ਤੇ ਇਹਦਾ ਅੰਤਲਾ ਦਿਨ ਜਿਹੜਾ ਆ ਉਹ ਐਤਵਾਰ ਨੂੰ, ਜਾਣੀ ਕਿ ਪਰਸੋਂ ਨੂੰ ਇਹ ਖੇਡਾਂ ਫਾਈਨਲ ਤੱਕ ਜਾਣਗੀਆਂ, ਖਤਮ ਆਪਣੇ ਅੰਤਿਮ ਪੜਾਅ ਵੱਲ ਜਾਣਗੀਆਂ। ਸੋ ਮੇਰੀ ਇੱਕ ਵਾਰ ਫਿਰ ਤੋਂ ਅਪੀਲ ਕਿ ਇਸ ਤੁਸੀਂ ਆਸਟ੍ਰੇਲੀਅਨ ਗੇਮਾਂ ਦਾ ਹਰ ਰੰਗ ਸਾਡੇ ਚੈਨਲ ਤੇ ਦੇਖ ਸਕਦੇ ਹੋ। ਸੋ ਵੱਧ ਤੋਂ ਵੱਧ ਇਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ, ਤੇ ਨਾਲ ਦੀ ਨਾਲ ਦਲਜੀਤ ਜੀ ਐਂਡ ਦੇ ਵਿੱਚ ਜੇ ਕੁਝ ਕਹਿਣਾ ਚਾਹੋ। ਬਿਲਕੁਲ ਜੁੜੇ ਰਹੋ ਜੀ, ਖਾਸ ਤੌਰ ਦੇ ਉੱਤੇ ਜਿੱਥੇ ਤੁਹਾਨੂੰ ਗੇਮਸ ਜਿਹੜੀਆਂ ਦਿਖਾਈਆਂ ਜਾਣੀਆਂ, ਖਾਸ ਤੌਰ ਤੇ ਉਹ ਲੋਕ ਜਿਹੜੇ ਕਿੱਥੇ ਪਹੁੰਚ ਨਹੀਂ ਪਾਏ ਆਪਣੇ ਘਰੋਗੀ ਜ਼ਿੰਮੇਵਾਰੀ ਤੋਂ, ਜਾਂ ਜਿਹੜੇ ਇੰਡੀਆ ਬੈਠੇ ਆ ਜਾਂ ਅਮਰੀਕਾ ਕੈਨੇਡਾ ਦੇ ਵਿੱਚ ਸਾਨੂੰ ਦੇਖ ਰਹੇ ਆ, ਇਹ ਗੇਮਸ ਦੇ ਵਿੱਚ ਪਾਰਟਿਸਿਪੇਸ਼ਨ ਕਹਿ ਲਓ, ਇੱਕ ਪਾਰਟਿਸਿਪੇਸ਼ਨ ਹੁੰਦਾ ਕਿ ਤੁਸੀਂ ਦੇਖਣੀ ਵੀ ਇਹ ਵੀ ਪਾਰਟਿਸਿਪੇਸ਼ਨ ਹੀ ਆ, ਕਿ ਤੁਹਾਨੂੰ ਅਸੀਂ ਉਹ ਚੀਜ਼ਾਂ ਜਿਹੜੀਆਂ ਆ ਲਾਈਵ ਦਿਖਾਈਏ। ਤੁਸੀਂ ਸਾਨੂੰ ਫੀਡਬੈਕ ਵੀ ਦੇ ਸਕਦੇ ਆ ਕਿ ਆਹ ਜਿਹੜੀ ਗੇਮਸ ਆ, ਅਸੀਂ ਇਹ ਵੀ ਚਾਹੁੰਦੇ ਆ ਕਿ ਕਬੱਡੀ ਇਕੱਲਾ ਹੀ ਨਾ ਹੋਵੇ, ਬਾਕੀ ਖਾਸ ਤੌਰ ਦੇ ਉੱਤੇ ਸੌਕਰ ਦੇ ਵਿੱਚ ਸਭ ਤੋਂ ਜ਼ਿਆਦਾ ਟੀਮਸ ਹੁੰਦੀਆਂ, ਬਹੁਤ ਵੱਡਾ ਜਿਹੜਾ ਕਹਿ ਲਓ ਕਿ ਕੰਪੀਟੀਸ਼ਨ ਜੇ ਦੇਖਣ ਨੂੰ ਮਿਲਦਾ ਸੌਕਰ ਦੇ ਵਿੱਚ ਮਿਲਦਾ। ਸਾਡੀ ਇਹ ਵੀ ਕੋਸ਼ਿਸ਼ ਹੋਣੀ ਵੀ ਅਸੀਂ ਸੌਕਰ ਨੂੰ ਵੀ ਦਿਖਾਈਏ, ਨਾਲ ਦੀ ਨਾਲ ਸਾਡੀ ਜਿਹੜੀ ਮਾਂ ਖੇਡ ਕਬੱਡੀ ਹੈ ਆ, ਨਾਲ ਹਾਕੀ ਨੂੰ ਵੀ ਅਸੀਂ ਬਰਾਬਰ ਦਾ ਦਿੰਦੇ ਹਾਂ, ਤੇ ਹਾਕੀ ਦੇ ਮੈਚ ਵੀ ਅਸੀਂ ਦਿਖਾਵਾਂਗੇ। ਖਾਸ ਤੌਰ ਤੇ ਐਥਲੈਟਿਕਸ ਦੇ, ਖਾਸ ਤੌਰ ਤੇ ਬੱਚੇ ਜਿਹੜੇ ਛੋਟੇ ਆ ਉਹਨਾਂ ਦੇ ਮੈਚ ਜਿਹੜੇ ਆ ਤੁਸੀਂ ਉਹ ਵੀ ਲਾਈਵ ਇੱਥੇ ਦੇਖ ਸਕਦੇ ਆ, ਤੇ ਆਸ ਕਰਦਾ ਕਿ ਸਾਰੇ ਜਿਹੜੇ ਲੋਕ ਆ ਉਹ ਇੰਡੋਜ਼ ਟੀਵੀ ਦੇ ਮਾਧਿਅਮ ਰਾਹੀਂ ਇੰਜੋਏ ਕਰਨਗੇ। ਬਿਲਕੁਲ। ਸੋ ਦੋਸਤੋ, ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਹਰ ਖੇਡ ਦੇ ਜਿਹੜੇ ਰੰਗ ਆ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਅਸੀਂ ਲਗਾਤਾਰ ਕਰਾਂਗੇ। ਸੋ ਤੁਸੀਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਦੇ ਨਾਲ। ਅਸੀਂ ਸੌਕਰ ਦੀਆਂ ਗੇਮਸ, ਕਬੱਡੀ ਦੀਆਂ, ਹਾਕੀ ਦੀਆਂ, ਹਰ ਤਰ੍ਹਾਂ ਦੀਆਂ ਗੇਮਸ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਲਗਾਤਾਰ ਅਸੀਂ ਦੁਬਾਰਾ ਤੁਹਾਡੇ ਨਾਲ ਜੁੜਦੇ ਰਹਾਂਗੇ। ਤਦ ਤੱਕ ਤੁਸੀਂ ਇੰਜੋਏ ਕਰੋ ਆਸਟ੍ਰੇਲੀਅਨ ਸਿੱਖ ਗੇਮਾਂ 34ਵੀਆਂ ਕੌਪਸ ਹਾਰਬਰ ਆਸਟ੍ਰੇਲੀਆ ਦੇ ਸ਼ਹਿਰ ਤੋਂ। ਮੈਨੂੰ ਗੁਰਦੇਵ ਸਿੰਘ ਨੂੰ ਦਿਓ ਫਿਲਹਾਲ ਲਈ ਇਜਾਜ਼ਤ। ਪਿਆਰ ਭਰੀ ਸਤਿ ਸ਼੍ਰੀ ਅਕਾਲ। Check 1 2 1 2.
हेलो हेलो। शहीद बाबा दीप सिंह कबड्डी क्लब बुलगुलगा कॉप्स वर्सेज बिट्टू दगाल कबड्डी क्लब मैलबर्न। ये पहला मैच होना, टीमां जल्दी दे नाल ही खेड मैदान दे विच आ जाण, बड़ी मेहरबानी होवेगी।
जहान नामदान श्री अंबिसा जी के दर्शन इशनान चौकियां झंडे गुंगे जुगो जुग अटल धर्म का जयकार खालसा जी बोलो जी। सिखा दा मन नीवा मत दूजे मत पद का राखा अकाल पुरख वाहिगुरू जी अकाल पुरख अपने पंथ दे सदा सहाई दातार जीओ श्री ननकाना साहिब ते होर गुरुद्वारियां गुरधामां जिन्हां ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੇ ਖੁੱਲੇ ਦਰਸ਼ਨ ਦਿਦਾਰੇ ਦੀ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਿਵਾਣਿਆਂ ਦੇ ਬਾਣ ਵਿਤਾਣਿਆਂ ਦੇ ਤਾਣ ਓਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ गुरु गरीब निवास सतगुरु जी आप जी हजूर अरदास बेनती प्रार्थना जोदड़ी है सतगुरु सच्ची पातशाह जी आप जी मुख वाकन तार चिरे एक टेक तू लाहे बिड़ानी आस नानक नाम ध्याई है कारज आवे रास सतगुरु सच्ची पातशाह जीओ आप जी की कृपा रहमत दे सदका सतगुरु सच्ची पातशाह 34वें गेम्स आस्ट्रेलिया वालों सतगुरु सच्ची पातशाह जी सिख गेम्स शुरू होने लगियां हैं सतगुरु सच्चे पातशाह कृपा करी समूह प्रबंधकां दे समूह खिडारियां दे सिर ते समूह दर्शकां दे सिर ते मेहर भरिया हथ रखना दुखां पापां कलेशां दा नाश करना आपसी मेल जोर प्रेम प्यार इत्तेफाक बख्शिश करना चढ़दियां कला बख्शिश करनी है सतगुरु सच्चे पातशाह के जन विच सतगुरु सच्चे पातशाह जो मेहर भरिया हथ रखना चढ़दी कला बख्शिश करनी सतगुरु सच्चे पातशाह जो गेमां शुरू होने दियां खुशियां अंदर पवित्र कड़ा प्रसाद दियां देगां सज करके हाजिर होईयां आप जी कृपा करो दर ते प्रवान करो जी अनेक प्रकार भोजन बहु प्रिय बहु व्यंजन मिष्टाई करी पाक सब सुख पूरी तरह होला भोगहारा सब जगह प्रसाद प्यारी साध संगत विच वरताउण दी आज्ञा बख्शिश करनी कृपा करो सतगुरु सच्चे पातशाह समूह ही प्रबंधकां समूह दर्शकां ते सतगुरु समूह खिडारियां नूं सतगुरु जी कृपा करो गेमां शुरू करन दी आज्ञा बख्शिश करो जी सुख होवे नाम चित आवे नानक नाम चढ़दी कला तेरे भाणे सरबत दा भला। वाहिगुरु जी का खालसा वाहिगुरु जी की फतेह बोले सो निहाल वाहिगुरु जी का खालसा वाहिगुरु जी की फतेह। वाहिगुरु जी का खालसा श्री वाहिगुरु जी की फतेह। 34वां सालाना सिख खेड़ा 34 वारी पहलों सोचो कितनी गिनती हो गई साडी ਅਸੀਂ ਸੈਂਕੜਿਆਂ ਤੋਂ ਹਜ਼ਾਰਾਂ ਤੋਂ ਲੱਖਾਂ ਚ ਹੋਏ ਆ ਤੇ ਸਾਡੇ ਵਿੱਚੋਂ ਲੋਕ ਬੈਠੇ ਨੇ ਜਿਨ੍ਹਾਂ ਨੇ ਉਹ ਦਿਨ ਸਾਨੂੰ ਵਿਖਾਏ ਨੇ 34 ਵਾਰੀ ਪਹਿਲੋਂ ਅਗਲੇ 3 ਦਿਨਾਂ ਦਰਮਿਆਨ ਅਸੀਂ ਉਹਨਾਂ ਲੋਕਾਂ ਦੇ ਨਾਲ ਗਾਹੇ ਬਗਾਹੇ ਤੁਹਾਡੀ ਜਾਣਕਾਰੀ ਪਾਉਂਦੇ ਰਹਾਂਗੇ। आओ इस कुंभ का आनंद मानने वास्ते तुहाडे वडमुले सहयोग की लोड़ है। सो खेलों की शुरुआत अज सवेरे 8 बजे सॉकर हॉकी वॉलीबॉल बास्केटबॉल नेटबॉल टेनिस गोल्फ ते होर उस तो इलावा इधर कबड्डी दे तुहाडे सामने आने वाले 3 दिनों में 18 मैच होने हैं। सो बड़ी खुशी की गल है साढ़े पास कबड्डी दी आस्ट्रेलिया भर तो 14 टीमां आईयां ने उन्हां 14 टीमां ते कला दे जोहर खिडारियां दी डोजा रैफरियां दी लंबियां विसलां कमेंटेटरां दे छोटे
ਦੁਨੀਆ ਭਰ ਤੋਂ ਦਰਸ਼ਕਾਂ ਤੋਂ ਇਲਾਵਾ ਖਿਡਾਰੀਆਂ ਤੋਂ ਇਲਾਵਾ ਰਾਗੀ ਢਾਡੀ ਸੰਗੀਤ ਨਾਲ ਜੁੜੇ ਲੋਕ ਕਲਾ ਨਾਲ ਜੁੜੇ ਲੋਕ ਇਹਨਾਂ ਤਿੰਨਾਂ ਦਿਨਾਂ ਦੇ ਦੌਰਾਨ ਖੇਡਾਂ ਤੋਂ ਇਲਾਵਾ ਤਿੰਨੋਂ ਦਿਨ ਸੱਭਿਆਚਾਰਕ ਸਰਗਰਮੀਆਂ ਇਹੋ ਜਿਹੀਆਂ ਹੋਣੀਆਂ ਨੇ ਕਿ ਅੰਦਰ ਵੜਦਿਆਂ ਸਾਰ ਸੱਜੇ ਹੱਥ ਸਟੇਜ ਲੱਗੀ ਹੋਈ ਹੈ। ਤੁਸੀਂ ਗਾਣਾ ਗਾਉਣਾ ਹੈ, ਤੁਸੀਂ ਭੰਗੜਾ ਪਾਉਣਾ ਹੈ, ਤੁਸੀਂ ਗਿੱਧਾ ਪਾਉਣਾ ਹੈ, ਤੁਹਾਨੂੰ ਬੋਲੀ ਆਈ ਹੋਈ ਹੈ, ਤੁਹਾਨੂੰ ਬਿਲਕੁਲ ਗਾਣਾ ਤੁਹਾਡਾ ਦਿਲ ਕਰਦਾ ਸਾਂਝਾ ਕਰਨ ਨੂੰ ਆਓ, ਸਾਡੇ ਨਾਲ ਸਾਂਝਾ ਕਰੋ। ਤੁਹਾਨੂੰ ਖੁੱਲੀ ਸਟੇਜ ਹੈ ਤਿੰਨਾਂ ਦਿਨਾਂ ਵਾਸਤੇ। ਧਾਰਮਿਕ ਵਿਚਾਰ ਸਾਂਝੇ ਕਰਨੇ ਨੇ। ਸਿੱਖ ਫੋਰਮ ਕੱਲ ਨੂੰ 10 ਤੋਂ 4 ਵਜੇ ਤੱਕ ਤੁਹਾਨੂੰ ਇੱਥੇ ਮਿਲੇਗੀ, ਜਿਸ ਵਿੱਚ ਸਿੱਖਾਂ ਦੇ ਦਰਪੇਸ਼ ਮਸਲੇ ਤੇ ਆਉਣ ਵਾਲੀਆਂ ਜਿਹੜੀਆਂ ਕੋਈ ਔਕੜਾਂ ਨੇ ਉਹਨਾਂ ਬਾਰੇ ਵਿਚਾਰਾ ਕਰਨ ਵਾਸਤੇ ਹਰ ਸਾਲ ਸਿਰ ਜੋੜ ਕੇ ਸਾਡਾ ਭਾਈਚਾਰਾ ਬੈਠਦਾ ਹੈ। ਆਓ ਉਸ ਮੈਂਬਰ ਬਣੋ। ਉਧਰ ਜੋ ਮਿਊਜ਼ੀਅਮ ਹੈ ਉਸ ਦੇ ਵਿੱਚ ਕਲਾ ਦੇ ਮੁਜ਼ਾਹਰੇ ਲੱਗੇ ਹੋਏ ਨੇ, ਆਰਟ ਨਾਲ ਸੰਬੰਧਿਤ ਪ੍ਰਦਰਸ਼ਨੀ ਲੱਗੀ ਹੋਈ ਹੈ। ਆਓ ਦੁਨੀਆ ਭਰ ਦਾ ਮੀਡੀਆ ਤੁਹਾਡੀਆਂ ਇਹਨਾਂ ਗੱਲਾਂ ਨੂੰ ਦੁਨੀਆ ਦੇ ਨਾਲ ਸਾਹਮਣੇ ਲੈ ਕੇ ਆ ਰਿਹਾ ਹੈ। ਸੋ ਆਓ ਸਾਡੇ ਜਿੰਨੇ ਵੀ ਵੀਰ ਆਏ ਨੇ ਬਾਹਰੋਂ, ਆਪਾਂ ਆਪਣੀ ਚੰਗੀ ਪ੍ਰਾਹੁਣਚਾਰੀ ਦਾ ਸਬੂਤ ਦਿੰਦੇ ਹੋਏ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ, ਜਿਹੜੇ ਪਿਛਲੇ 2 ਸਾਲ ਤੋਂ ਪੱਬਾਂ ਭਾਰ ਹੋਏ ਪਏ ਸਨ। ਕਾਰਨ ਇਹ ਕਿ ਪਿਛਲੀਆਂ ਸੇ ਖੇਡਾਂ ਕੈਂਸਲ ਹੋ ਗਈਆਂ ਕੋਵਿਡ ਕਰਕੇ, ਉਸ ਤੋਂ ਪਿਛਲੀਆਂ ਬਿਲਕੁਲ ਕੈਂਸਲ ਰਹੀਆਂ। ਸੋ ਇਸ ਵਾਰ ਦਾ ਜੋ ਇਹ ਕੰਮ ਮਿਲਿਆ, ਐਡਲੇਡ ਤੋਂ ਗੱਲ ਸ਼ੁਰੂ ਹੁੰਦੀ ਸਿਡਨੀ, ਵਾਪਸ ਘੁੰਮਦੀ ਪਰਥ ਥਾਣੀ ਹੋ ਕੇ ਅੱਜ ਕੌਬ ਸਾਬਰ ਬਲਗੁਲਗਾ ਦੇ CEX ਇੰਟਰਨੈਸ਼ਨਲ ਸਟੇਡੀਅਮ ਵਿੱਚ ਪਹੁੰਚੀ ਹੈ। ਪ੍ਰਬੰਧਕ ਕਮੇਟੀ ਤੋਂ ਸਾਡੇ ਸੁਲੱਖਣ ਸਿੰਘ ਜੀ ਛੇਤਰਾ ਮੇਰੇ ਨਾਲ ਖੜੇ ਨੇ। ਅਸੀਂ ਇਹਨਾਂ ਦੀ ਪੂਰੀ ਟੀਮ ठीक है जी, मैं ये भी अनाउंसमेंट कर देना। और पूरी दी पूरी जी प्रबंधक कमेटी है जिन्हों दे के अगवाही गुरदयाल सिंह जी राय, हरिंदर सिंह जी सोही, सुलखन सिंह जी छेतरा, साडे साबी घुम्मण भाजी और सारी दी सारी टीम मैं वार-वार इन्हां दा जानकारी कराउंदा रहांगा। असीं धन्नवादी हां और इन्हां दे परिवारां दे धन्नवादी हां जिन्हां ने इन्हां नूं इन्ना टाइम दिता है भाईचारे दी सेवा वास्ते। आओ जोड़ो मोढे नाल मोढा। और असीं धन्नवादी हां साडे अंतरराष्ट्रीय पद्धर दे रेफरी साहबान आए हुए ने, साडे मंदर बराड़ भाजी आए ने और मैं इन्हां नूं भी धन्नवाद करदा, जिओ आया आखदा और सारी दी सारी टीम नूं जिओ आया आखदा। तारीफ कराउंदे जाना है। साढ़े पास आस्ट्रेलिया तो अलावा इंडिया तो कमेंटेटर नौजवान आए हुए ने। सो साडा पिछले 26-27 साल का जिहड़ा सफ़र है वो तुहाडे चरनां 'च हाज़र है, पर जिहड़ा आउण वाला सफ़र है नौजवानी का, असीं उन्हां नूं जिओ आया आखदे हैं, उन्हां नूं गल नाल लाउने हैं और असीं चाहुंदे हैं कि ये जिहड़ी तब्दीली है, एक कुदरती तब्दीली जिहड़ी तुहाडे सामने आवे, नवें तो नवें वधिया कमेंटेटर तुहाडे सामने आउण और अगले 3 दिनां विच उन्हां ने तुहानूं अपनी कला दे ज़ौर विखाउने ने। आओ मैं गुजारिश करदा रुपिंदर जलाल जी हुणी जिहड़े इंडिया तो आए हुए ने कि वो ग्राउंड में आ जान और टीम नूं हाक मारन और उस तो बाद साडे दरम्यान बाकी दे जिहड़े बुलारे ने वो भी जिउं पहुंचणगे, असीं तुहाडे नाल उन्हां दा राबता करावांगे। सो बेनतियां एक बार फिर लंगर दी जिहड़ी सेवा है वो अंदर वड़दे सार जदों तुसीं लंगर विच वड़दे हो ना ते वड़दिया सार लंगर लैके बैठना है, छक के निकल आना है, ज्यादा देर तार नहीं बैठना क्योंकि पिछे लाइनां लगियां हुई ने। दूसरी गल ये रबिश है जिहड़ी डिस्पोज ऑफ जिहड़े बिन ने उन्हां च करनी है। तीसरी गल ये 3 दिन कल्चरल प्रोग्राम की गल कर रहे सां। सभ्याचारक शाम अज शाम नूं 6 बजे कौब साबर विखे होण जा रही है। गिद्धा, भंगड़ा, म्यूजिक, कॉमेडी होर बहुत सारिया चीज़ां तुहाडे पास उत्थे देखण नूं मिलणगीआं। $15 की टिकट है, वो भी तां रखी है भी पता लग जाए भी किन्ने दर्शक आउंदे ने। उदां तां फ्री वाला रखना सी काम और वो सारे वीरां नूं बेनती है अपनी टिकट एंट्री तो लै लो। मैनूं लगदा थोड़ियां जिहियां टिकटां बाकी ने सारियां वेखी चुकीआं। जिन्हां ने नहीं लईआं आओ आनंद माणीए। कल शाम नूं भी रंगारंग प्रोग्राम है। इसे तरह जिवें मैं गल कर रहा सां तुहाडे सहयोग नाल आपां इस काम नूं कामयाब बनाउणा है। पलेठे मैच वास्ते मैं गुजारिश करदा बलगुलगा शहीद बाबा दीप सिंह क्लब वर्सेस बुट्टू दगाल मेलबर्न दी टीमां ग्राउंड में आ जान। बलगुलगा शहीद बाबा दीप सिंह जी क्लब वर्सेस बिट्टू दगाल जिहड़ा मेलबर्न दी कबड्डी क्लब है उन्हां दी टीमां नूं गुजारिश है कि वो ग्राउंड में आ जान ताकि असीं पहला मैच की शुरुआत करवा सकीए। एक बारी जरूरी बेनती प्रबंधकां वालों प्रधान साहब होर एक बारी फिर आके कहा है कि ग्राउंड में दाखला सिर्फ तो सिर्फ प्रबंधक जिहड़ा कबड्डी की टीम का कोई मैनेजर है वो ही आ सकता है। सो खिडारी, रैफरी
ਅੰਕਾਂ ਦਾ ਵੇਰਵਾ ਲਿਖਣ ਵਾਲੇ ਤੇ ਉਸ ਤੋਂ ਇਲਾਵਾ ਜਿਹੜਾ ਇੱਕ ਮੈਨੇਜਰ ਉਹਨਾਂ ਦਾ ਕੋਚ ਹੈ, ਉਸ ਤੋਂ ਇਲਾਵਾ ਗਰਾਊਂਡ ਵਿੱਚ ਕੋਈ ਵੀ ਵੀਰ ਭੈਣ ਭਰਾ ਨਾ ਆਵੇ। ਮੀਡੀਆ ਵਾਲੇ ਵੀਰ ਬੈਠੇ ਨੇ, ਜਿਉ ਆਇਆਂ ਨੂੰ ਹੈ ਤੁਹਾਨੂੰ, ਔਰ ਇਸ ਗੱਲ ਨੂੰ ਤੁਸੀਂ ਵੀ ਵਾਰ-ਵਾਰ ਦੱਸਦੇ ਹੋ ਆਪਣੇ ਰੇਡੀਓ ਦੇ ਜ਼ਰੀਏ, ਟੀਵੀ ਦੇ ਜ਼ਰੀਏ, ਔਰ ਆਪਾਂ ਰਲ ਮਿਲ ਕੇ ਸਹਿਯੋਗ ਦੇਣਾ ਇਸ ਕਮੇਟੀ ਦਾ ਤਾਂ ਕਿ ਆਪਾਂ ਇਹਨਾਂ ਖੇਡਾਂ ਨੂੰ ਚਾਰ ਚੰਨ ਲਾ ਸਕੀਏ। ਆਓ ਆਨੰਦ ਮਾਣੋ ਬਈ, ਸੋਹਣਾ ਮੌਸਮ ਆਇਆ। ਕਬੱਡੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਟਾਈਮ ਸਿਰ ਆ ਜਾਓ ਗਰਾਊਂਡ ਵਿੱਚ, ਕਿਉਂਕਿ 13 ਮੈਚ ਹੋਣੇ ਏਡੇ ਸੌਖੇ ਨਹੀਂ, 13 ਮੈਚ ਕਰਵਾਉਣੇ, ਸੋ ਟਾਈਮ ਸਿਰ ਆ ਜਾਓ। ਗੁਲਗਾ ਸ਼ਹੀਦ ਬਾਬਾ ਦੀਪ ਸਿੰਘ ਜੀ ਕਲੱਬ ਵਰਸਸ ਬਿੱਟੂ ਦੋਗਾਲ ਮੈਲਬਨ ਦੀਆਂ ਟੀਮਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਗਰਾਊਂਡ ਵਿੱਚ ਆ ਜਾਣ ਤਾਂ ਕਿ ਆਪਾਂ ਅੱਜ ਦੇ ਇਸ ਟੂਰਨਾਮੈਂਟ ਦਾ ਪਲੇਠਾ ਮੈਚ ਹੈ ਜਿਹੜਾ ਉਹ ਸ਼ੁਰੂ ਕਰਵਾਈਏ। ਰੈਫਰੀ ਸਾਹਿਬਾਨਾਂ ਵੱਲੋਂ ਲੰਬੀਆਂ ਵਿਸਲਾਂ, ਸਾਡੇ ਅੰਪਾਇਰ ਸਾਹਿਬਾਨ ਪਹੁੰਚ ਚੁੱਕੇ ਨੇ, ਰੈਫਰੀ ਸਾਹਿਬਾਨ ਪਹੁੰਚ ਚੁੱਕੇ ਨੇ, ਅੰਕਾਂ ਦਾ ਲਿਖਣ ਦਾ ਵੇਰਵਾ ਸਾਡੇ ਭੰਗਲ ਗੁਰਿੰਦਰ ਭੰਗਲ ਦੇ ਨਾਲ ਸਾਡੇ ਸੰਤੋਖ ਸਿੰਘ ਜੀ ਅੱਟਾ ਸਿਡਨੀ ਤੋਂ ਆਏ ਨੇ, ਜਿਉ ਆਇਆਂ ਨੂੰ ਹੈ ਉਹਨਾਂ ਨੂੰ ਵੀ ਆ ਜਾਣ ਤਾਂ ਕਿ ਆਪਾਂ ਅੱਜ ਦਾ ਜਿਹੜਾ ਮੈਚ ਹੈ ਉਹ ਸ਼ੁਰੂ ਕਰਵਾਈਏ। ਧੰਨਵਾਦ ਇਹਨਾਂ ਸ਼ਬਦਾਂ ਦੇ ਨਾਲ, ਔਰ ਮੈਂ ਮਾਈਕ੍ਰੋਫੋਨ ਜਿਹੜਾ ਉਹ ਬਹੁਤ ਜਲਦ ਆਪਣੇ ਛੋਟੇ ਨੌਜਵਾਨ ਵੀਰ ਰੁਪਿੰਦਰ ਜਲਾਲ ਹੋਰਾਂ ਨੂੰ ਦੇਣ ਜਾ ਰਹੇ ਹਾਂ ਤਾਂ ਕਿ ਉਹ ਆਪਣਾ ਜਿਹੜੀ ਕਾਰਵਾਈ ਹੈ ਇਸ ਨੂੰ ਅੱਗੇ ਕੰਟੀਨਿਊ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰ ਲਈ ਤੁਸੀਂ ਕੱਲ ਮੈਂ ਕਰ ਲਈ ਆਉਂਦਾ ਇੱਕ ਵਾਰੀ ਕਰ ਲਓ ਯਾਰ ਹਲਾ ਇਹ ਕਰ ਦਿਓ 1 2 3 ਗੋ ਪੂਰੇ 29.57 ਦੇ ਅੱਛਾ ਮੈਂ ਕੀ ਕਰ ਰਿਹਾ ਇਹ ਇਹਦੇ ਲਈ ਆ ਇੱਥੇ ਲਈ ਹੈਗਾ ਪਰ ਹੈਗੇ ਜਦੋਂ ਪਹਿਲਾਂ ਮੁੱਕ ਜਾਂਦੀ ਹੈ ਰੇਡ ਹੁਣ ਤੁਸੀਂ ਸੈਟਿੰਗ ਚੈੱਕ ਕਰ ਲਓ ਫਿਰ ਉਹਨੇ ਉਹ ਆ ਦੇਖੋ ਨਹੀਂ ਉਹਨੇ ਆਫ ਕਰਕੇ ਫੇਰ ਔਨ ਕਰਨਾ ਉਹ ਹਾਂ ਦੇਖ ਲਿਓ ਫੇਰ ਔਨ ਆਫ ਦਾ ਦੇਖ ਲਿਓ ਇਹ ਤਾਂ ਠੀਕ ਹੋਣਾ ਚਾਹੀਦਾ ਤੁਸੀਂ ਨਾ ਦੱਬੀ ਤੁਸੀਂ ਨਾ ਛੇੜੋ ਚੱਲਣ ਦਿਓ ਇਹਨੂੰ ਆਫ ਕਰ ਦੇ ਜਦੋਂ ਬੰਦਾ ਨੱਠਣਾ ਉਦੋਂ ਇੱਕ ਮਿੰਟ ਇੱਕ ਵਾਰੀ ਚਲਾਓ ਹੁਣ ਜੇ ਰੇਡ ਪਹਿਲਾਂ ਲੱਗ ਗਈ ਤਾਂ ਫੇਰ ਕਰਨਾ ਆ ਪਾਸਾ ਬੰਦ ਅੰਕਲ ਬਹੁਤ ਈਜ਼ੀ ਹੈ ਯਾਰ ਮੈਂ ਠੀਕ ਹੈ ਨਾ ਬਾਲ ਰੌਲਾ ਨਾ ਪਵੇ ਬਸ ਇਹ ਰੇਡ ਪਹਿਲਾਂ ਆ ਗਈ ਨਹੀਂ ਰੱਖਣਾ ਇਹਨਾਂ ਇਹ ਕਹਿੰਦੇ ਮੈਂ ਸੌ ਕਰ ਲੈਣਾ ਮੈਂ ਉੱਥੇ ਆਇਆ ਹਾਂ ਮਰਜ਼ੀ ਕਰ ਲਓ ਆਹੋ ਇੱਥੇ ਆ ਜਾ ਤੈਨੂੰ ਜਿੱਦਾਂ ਵਧੀਆ ਲੱਗੇ ਤੂੰ ਕਰ ਪਰ ਯਾਰ ਉਹ ਫਿਰ ਦੱਬੀ ਵੀ ਆਓ ਕੋਈ ਗੱਲ ਨਹੀਂ ਜੇ ਨਾ ਪਤਾ ਲੱਗੋ ਆਪਾਂ ਲਓ ਠੀਕ ਹੈ ਮੈਂ ਦੱਬੀ ਜਾਊਂਗਾ ਯਾਰ ਤੂੰ ਨਾਲ ਆਪਣਾ ਫੋਨ ਲਾ ਲਓ ਪਹੁੰਚ ਜਾਣਾ ਮੈਂ ਵੀ ਇੱਧਰ ਕੋਨੇ ਤੇ ਨਾ ਇਹਨੂੰ ਕਰ ਲਓ ਐਵੇਂ ਦੇ ਰੱਖ ਕੇ ਕੁਰਸੀ ਹੋਰ ਚਾਹੀਦੀ ਹਾਂ ਇਹਨੂੰ ਕਰ ਲਓ ਕੁਰਸੀਆਂ ਦੋ ਹੋਰ ਆ ਜਾਓ ਹੁਣ ਦੋ ਹੋਰ ਚਾਹੀਦੀਆਂ ਕੁਰਸੀਆਂ ਕੁਰਸੀਆਂ ਤੇ ਦੋ ਹੋਰ ਕੀ ਕਹਿੰਦੀ ਰੁਪਿੰਦਰ ਹੋਰ ਚਾਹੀਦੀਆਂ ਤੇ ਉਹਨਾਂ ਦਾ ਵੀ ਇੱਕ ਬੰਦਾ ਬਹਿਣਾ ਹੈ। ਹੈਲੋ, ਪਹਿਲੇ ਮੈਚ ਦੇ ਲਈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਕਾਪਸ ਵਰਸਸ ਬਿੱਟੂ ਦਗਾਲ ਕਬੱਡੀ ਕਲੱਬ ਮੈਲਬੌਰਨ ਤੇ ਦੂਜੇ ਮੈਚ ਦੇ ਲਈ ਵੈਸਟਰਨ ਸਿਡਨੀ ਵਰਸਸ ਟਾਈਗਰ ਸਪੋਰਟਸ ਕਲੱਬ ਨਿਊਜ਼ੀਲੈਂਡ। ਇਹ ਟੀਮਾਂ ਜਲਦੀ ਦੇ ਨਾਲ ਹੀ ਜਿਹੜੀਆਂ ਗਰਾਊਂਡ ਦੇ ਲਾਗੇ ਰਹਿਣ। ਪਹਿਲੇ ਮੈਚ ਦੇ ਲਈ ਬੁਲਗੁਲਗਾ ਬਾਬਾ ਦੀਪ ਸਿੰਘ ਕਬੱਡੀ ਕਲੱਬ ਵਰਸਸ ਬਿੱਟੂ ਦਗਾਲ ਕਬੱਡੀ ਕਲੱਬ ਮੈਲਬੌਰਨ। ਸੋ ਸਾਰੀਆਂ ਟੀਮਾਂ ਦੇ ਪ੍ਰਬੰਧਕ ਸਾਰੀਆਂ ਟੀਮਾਂ ਦੇ ਪਲੇਅਰ ਪ੍ਰਬੰਧਕ ਨੋਟ ਕਰਨ ਵੀ ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਹਾਂ। ਸੋ ਕਿਰਪਾ ਕਰਕੇ ਸਾਰੇ ਹੀ ਸਹਿਯੋਗ ਕਰਨ, ਟੀਮਾਂ ਨੂੰ ਆਪਣੀਆਂ ਨੂੰ ਸਮੇਂ ਸਿਰ ਖੇਡ ਮੈਦਾਨ ਦੇ ਵਿੱਚ ਲੈ ਕੇ ਆਉਣ ਤਾਂ ਕਿ ਜਿਹੜਾ ਅੱਜ ਦਾ ਆਪਣਾ ਸ਼ਡਿਊਲ ਹੈ ਪੂਲਸ ਦਾ ਉਹਨਾਂ ਨੂੰ ਆਪਾਂ ਜਲਦੀ ਨਿਪਟਾ ਸਕੀਏ। ਸੋ ਜਿਹੜੀ ਟਾਈਮ ਹੈ ਉਹ ਟਾਈਮ ਆਪਾਂ ਨੂੰ ਬੜਾ ਜ਼ਰੂਰੀ ਹੈ ਕਿਉਂਕਿ ਸਮਾਂ ਚੱਲਦਾ, ਆਪਣੀ ਰਫ਼ਤਾਰ ਸਮੇਂ ਦੀ ਕਦਰ ਕਰੋ ਤੇ ਸਮੇਂ ਦੀ ਨਫਜ ਫੜਨੀ ਵੀ ਬੜੀ ਜ਼ਰੂਰੀ ਹੈ। ਸੋ ਮੇਰੀ ਬੇਨਤੀ ਪਹਿਲੇ ਮੈਚ ਦੇ ਲਈ ਜਲਦੀ ਦੇ ਨਾਲ ਹੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਕਾਪਸ ਵਰਸਸ ਬਿੱਟੂ ਦੁਗਾਲ ਕਬੱਡੀ ਕਲੱਬ ਮੈਲਬੌਰਨ। ਬਹੁਤ ਵੱਡੀਆਂ ਰੌਣਕਾਂ ਨੇ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਹੋਈ ਧੁੱਪ ਹੈ, ਸੋਹਣਾ ਮੈਦਾਨ ਹੈ
ਵੱਡੇ ਪ੍ਰਬੰਧ ਨੇ ਔਰ ਇਦਾਂ ਲੱਗਦਾ ਵੀ ਪੰਜਾਬ ਦੀ ਧਰਤੀ ਤੇ ਮੇਰੇ ਵੀਰੋ ਇਹ ਜਿਹੜਾ ਟੂਰਨਾਮੈਂਟ ਹੈ ਉਹ ਹੁੰਦਾ ਹੋਵੇ। ਇਕੱਠ ਹੈ ਜਿਹੜਾ ਥੋੜੇ ਸਮੇਂ ਦੇ ਬਾਅਦ ਉਹ ਵੱਧ ਜਾਵੇਗਾ। ਕਦੇ ਮੇਰੇ ਵੀਰੋ ਗੱਲਾਂ ਹੁੰਦੀਆਂ ਵੱਖੋ ਵੱਖਰੀਆਂ ਕੰਟਰੀਜ਼ ਦੇ, ਪਰ ਅੱਜ ਜਿਹੜੀਆਂ ਸਿੱਖ ਖੇਡਾਂ ਨੇ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੀ ਧਰਤੀ ਤੇ ਉਹ ਹੋਣ ਜਾ ਰਹੀਆਂ ਨੇ। ਸੋ ਜਿਹਦਾ ਪਹਿਲਾ ਮੈਚ ਇਤਿਹਾਸ ਰਚਿਆ ਜਾਵੇਗਾ, ਇਤਿਹਾਸ ਰਚਿਆ ਜਾਵੇਗਾ ਇਸ ਧਰਤੀ ਤੇ। ਦੁਨੀਆ ਦੇ ਸਟਾਰ ਕਬੱਡੀ ਖਿਡਾਰੀ ਜਿਹੜੇ ਹੈ ਉਹ ਸਾਰੇ ਪਹੁੰਚੇ ਹੋਏ ਨੇ। ਸੋ ਨਵੇਂ ਖਿਡਾਰੀ ਇੱਥੋਂ ਦੇ ਲੋਕਲ ਮੁੰਡੇ ਔਰ ਇੱਥੋਂ ਦੇ ਬੌਰਨ ਮੁੰਡੇ ਉਹ ਵੀ ਮੇਰੇ ਵੀਰੋ ਆਪਣਾ ਪ੍ਰਦਰਸ਼ਨ ਕਰਨਗੇ। ਸਾਰੇ ਰਲ ਮਿਲ ਕੇ ਆਪਾਂ ਰੌਣਕ ਲਾਵਾਂਗੇ ਕਿਉਂਕਿ ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕਬੱਡੀ। ਵਸਦੇ ਰਹੋ ਪੰਜਾਬੀਓ, ਵਸਦੀ ਰਹੇ ਕਬੱਡੀ, ਵਸਦੇ ਰਹੋ ਪੰਜਾਬੀਓ, ਵਸਦੀ ਰਹੇ ਕਬੱਡੀ। ਹਾਂ ਇੱਥੇ ਅੰਦਰ ਆ ਜਾਓ, ਜੇ ਕੋਈ ਹੋਇਆ ਤਾਂ ਮੈਨੂੰ ਵੀ ਰੇਂਜ ਕਰਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਸਪੈਸ਼ਲ ਥੈਂਕਸ ਕਰਦੇ ਆ ਔਜ਼ ਗਰੁੱਪ ਦਾ। ਬਹੁਤ ਵੱਡੀ ਸਪੋਰਟ ਹੈ ਔਜ਼ ਗਰੁੱਪ ਦੀ। ਸੋ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ ਔਜ਼ ਗਰੁੱਪ ਦਾ। ਸੋ ਬੜੀ ਮਿਹਰਬਾਨੀ ਹੈ ਸਾਰਿਆਂ ਦੀ। ਉਹ ਵਾਹਿਗੁਰੂ ਜਾਣਦਾ ਹੈ ਜਿਨ੍ਹਾਂ ਨੇ ਸਹਿਯੋਗ ਕੀਤਾ ਹੈ ਇਹਨਾਂ ਸਿੱਖ ਖੇਡਾਂ ਦੇ ਲਈ। ਸੋ ਤੁਹਾਡੀ ਕੀਤੀ ਹੋਈ ਮਿਹਨਤ ਹੈ ਜਿਹੜੀ ਉਹ ਰੰਗ ਲੈ ਕੇ ਆ ਰਹੀ ਹੈ। ਸੋ ਮੌਸਮ ਬਿਲਕੁਲ ਸਾਫ਼ ਹੈ। ਸੋ ਪਹਿਲੇ ਮੈਚ ਦੇ ਲਈ ਮੈਂ ਸਾਹਮਣੇ ਦੇਖ ਰਿਹਾ ਵੀ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਜਲਾਲਪੁਰੀਆ ਪਾਲਾ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਨਾਲ ਮੈਂ ਵੇਖ ਰਿਹਾ ਵੀ ਸ਼ਮਸ਼ਪੁਰ ਦੀ ਧਰਤੀ ਦਾ ਸੁਲਤਾਨ ਆ ਗਿਆ ਮੇਰੇ ਪੰਜਾਬੀ ਵੀਰੋ। ਜ਼ੋਰਦਾਰ ਤਾੜੀਆਂ ਮਾਰ ਦਈਏ। ਇਧਰ ਨਾਲ ਕਹਿੰਦੇ ਘੁੱਦਾ ਕਾਲੇ ਸੰਘਿਆਂ ਵਾਲਾ, ਇੱਕ ਵਾਰੀ ਤਾੜੀਆਂ ਹੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਪਿੱਛੇ ਪਿੱਛੇ ਮੈਂ ਵੇਖਦਾ ਵੀ ਤੀਰਥ ਹੇਰ ਵੀ ਆ ਗਿਆ ਹੈ ਔਰ ਸਾਰੇ ਖਿਡਾਰੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਜਿਹੜੇ ਗੁਰਲਾਲ ਵਰਗੇ ਨੌਜਵਾਨ, ਮਰਨਾਈਆਂ ਵਾਲਾ ਜਗਦੀਪ ਵੀ ਪੁੱਜ ਗਿਆ ਮੇਰੇ ਵੀਰੋ। ਸੋ ਸਾਰੇ ਖਿਡਾਰੀਆਂ ਦਾ ਵੱਡਾ ਸਤਿਕਾਰ ਹੈ। ਅਮਨ ਟਿੱਬਾ ਵੀ ਆ ਗਿਆ ਹੈ। ਨਹੀਂ ਕੋਈ ਨਹੀਂ ਆ ਜਾਓ, ਕੋਈ ਨਹੀਂ ਆ ਜਾਓ, ਦੇਖ ਲੈਣੇ ਆ ਜਾਓ ਤੁਸੀਂ, ਆ ਜਾਓ ਕੋਈ ਓਕੇ ਨਾ, ਨੋ ਪ੍ਰੋਬਲਮ, ਆ ਜਾਓ ਆ ਜਾਓ। ਇੱਕ ਨੰਬਰ ਦਾ ਰੇਡ ਨੂੰ ਖੇਲਣਾ ਸਭ ਤੋਂ ਬੈਸਟ ਰੇਡ ਹੈ ਦੁਨੀਆ ਇਹ ਕਬੱਡੀਆਂ ਨੂੰ ਪਹਿਲਾਂ ਕਰਨਾ ਚਾਹੀਦਾ। ਸਭ ਤੋਂ ਵਧੀਆ ਰੇਡ ਪਾਲੇ ਨੂੰ। ਹੈਲੋ ਹੈਲੋ, ਸਿੰਧੜਾ ਵਾਲਾ ਗੁਰਲਾਲ ਵੀ ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਨਾਲ ਕਹਿੰਦੇ ਬਲੇਰ ਖਾਨਪੁਰ ਦਾ ਛੰਨੋ ਉਹ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ ਹੈ। ਸੋ ਖੇਡ ਕਬੱਡੀ, ਖੇਡ ਕਬੱਡੀ ਹੈ ਔਰ ਪਿਛਲੇ ਦਿਨੀ ਵੱਡਾ ਦੁਖਾਂਤ ਜਿਹੜਾ ਪੰਜਾਬ ਦੀ ਧਰਤੀ ਤੇ ਵੱਡਾ ਘਾਟਾ ਜਿਹੜਾ ਸੰਦੀਪ ਨੰਗਲ ਅੰਬੀਆਂ ਦੇ ਰੂਪ ਦੇ ਵਿੱਚ ਸਾਡੀ ਖੇਡ ਕਬੱਡੀ ਨੂੰ ਪਿਆ ਹੈ। ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਇਹੋ ਜਿਹਾ ਟਾਈਮ ਅੱਗੇ ਤੋਂ ਕਦੇ ਵੀ ਸਾਡੀ ਖੇਡ ਕਬੱਡੀ ਤੇ ਨਾ ਆਵੇ, ਕਿਉਂਕਿ ਜਿਸ ਦਿਨ ਤੋਂ ਉਹ ਹੈਪਨ ਹੋਇਆ ਹੈ ਉਸ ਦਿਨ ਤੋਂ ਸਾਰੇ ਕਬੱਡੀ ਦੇ ਖਿਡਾਰੀ, ਕਬੱਡੀ ਦੇ ਪ੍ਰੇਮੀ, ਕਬੱਡੀ ਦੇ ਪ੍ਰਮੋਟਰ ਨੇ ਜਿਹੜੇ ਬੜੇ ਉਦਾਸ ਨੇ। ਸਾਰਿਆਂ ਦੇ ਦਿਲ ਜਿਹੜੇ ਟੁੱਟੇ ਹੋਏ ਨੇ ਮੇਰੇ ਵੀਰੋ, ਕਿਉਂਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਖਿਡਾਰੀ ਬਣਦਾ ਹੈ, ਵੱਡੀ ਤਪੱਸਿਆ ਕਰਦਾ ਹੈ ਤੇ ਫਿਰ ਮੇਰੇ ਵੀਰੋ ਨਾਂ ਬਣਦਾ ਹੈ। ਸੋ ਜੋ ਸੰਦੀਪ ਦੇ ਨਾਲ ਹੋਇਆ ਹੈ ਉਹ ਨਹੀਂ ਸੀ ਹੋਣਾ ਚਾਹੀਦਾ। ਸੋ ਅਸੀਂ ਵਿਸ਼ੇਸ਼ ਤੌਰ ਤੇ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਸੁਲਤਾਨ ਜਿਹੜਾ ਨੌਜਵਾਨ ਆਇਆ ਹੈ ਔਰ ਬੜਾ ਉਦਾਸ ਸੀ। ਅਸੀਂ ਹੌਸਲਾ ਵੀ ਦਿੰਦੇ ਹਾਂ ਇਸ ਨੌਜਵਾਨ ਨੂੰ, ਸਾਰੇ ਕਬੱਡੀ ਖਿਡਾਰੀਆਂ ਨੂੰ ਇਸ ਗਰਾਊਂਡ ਤੋਂ ਖੜ ਕੇ ਹੌਸਲਾ ਵੀ ਦਿੰਦੇ ਹਾਂ। ਸੋ ਆਸਟ੍ਰੇਲੀਆ ਵਾਲੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਉਂਕਿ ਜਿਸ ਦਿਨ ਤੋਂ ਇਹ ਹੈਪਨ ਹੋਇਆ ਸਾਰਿਆਂ ਦੇ ਦਿਲ ਉਦਾਸ ਸੀ ਔਰ ਕਬੱਡੀ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਜ਼ਮੀਨ ਤੇ ਮੇਰੇ ਵੀਰੋ ਡਿੱਗ ਪਈ। ਜਿਸ ਤਰ੍ਹਾਂ ਸੰਦੀਪ ਡਿੱਗਿਆ ਉਸੇ ਤਰ੍ਹਾਂ ਕਬੱਡੀ ਜ਼ਮੀਨ ਤੇ ਡਿੱਗੀ ਤੇ ਅੱਜ ਉਸ ਕਬੱਡੀ ਨੂੰ ਉਠਾਉਣ ਦੇ ਲਈ ਆਸਟ੍ਰੇਲੀਆ ਨੇ ਬਹੁਤ ਵੱਡਾ ਹੁਲਾਰਾ ਜਿਹੜਾ ਦਿੱਤਾ ਹੈ। ਸੋ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਉਸ ਵੀਰ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਲੈ ਵੀ ਸੁਲਤਾਨ ਸਿੰਘ ਤੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਹਿਲਾਂ ਕੱਲਾ ਸੁਲਤਾਨ ਖੇਡਦਾ ਸੀ ਪਰ ਹੁਣ ਸੁਲਤਾਨ ਦੇ ਨਾਲ ਸੰਦੀਪ ਖੇਡਦਾ ਮੇਰੇ ਵੀਰੋ। ਔਰ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਆ ਵੀ ਬਾਪ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਉਹ ਪੁੱਤ ਤੇ ਹੁੰਦੀ ਹੈ ਔਰ ਭਰਾ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੇ ਵੀਰੋ ਭਰਾ ਤੇ ਹੁੰਦੀ ਹੈ। ਸੋ ਸੁਲਤਾਨ ਉਸ ਜ਼ਿੰਮੇਵਾਰੀ ਨੂੰ ਜਿਹੜਾ ਬਖੂਬੀ ਨਿਭਾਵੇਗਾ ਸਾਡੀ ਇਹ ਸਾਰਿਆਂ ਦੀ ਦਿਲੋਂ ਅਰਦਾਸ ਹੈ। ਸਾਰਿਆਂ ਨੇ ਆਪਾਂ ਅਰਦਾਸ ਕਰਨੀ ਹੈ। ਸੋ ਪਹਿਲੇ ਮੈਚ ਦੀ ਇੱਕ ਟੀਮ ਹੈ ਜਿਹੜੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਕੌਪਸ ਦੀ ਟੀਮ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀ ਹੈ। ਬਿੱਟੂ ਦੁਗਾਲ ਕਬੱਡੀ ਕਲੱਬ ਮੈਲਬੌਰਨ ਦੀ ਟੀਮ ਅਸੀਂ ਬੈਠੇ ਸੀਗੇ ਤੇ ਗੱਲ ਕਰ ਰਹੇ ਸੀ ਵੀ ਵਿਸ਼ੇਸ਼ ਤੌਰ ਤੇ ਮੈਲਬੌਰਨ ਵਾਲੇ ਭਰਾਵਾਂ ਦਾ ਧੰਨਵਾਦ ਹੈ ਕਿਉਂਕਿ ਬਿੱਟੂ ਦੁਗਾਲ ਕਬੱਡੀ ਦਾ ਇੱਕ ਉਹ ਖਿਡਾਰੀ ਹੋਇਆ ਹੈ
ਜਿਸ ਨੌਜਵਾਨ ਨੇ ਮੇਰੇ ਵੀਰੋ ਦੁਨੀਆ ਦੇ ਵਿੱਚ ਦੁਨੀਆ ਦੀਆਂ ਵੱਖੋ ਵੱਖਰੀਆਂ ਗਰਾਊਂਡਾਂ ਦੇ ਵਿੱਚ ਵੱਖਰਾ ਕੁਝ ਕਰਕੇ ਦਿਖਾਇਆ ਹੈ ਤੇ ਸਾਰੀ ਟੀਮ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹ ਰਿਸਪੈਕਟ ਹੁੰਦੀ ਹੈ, ਇਹ ਮਾਣ ਹੁੰਦਾ ਹੈ, ਇਹ ਸਤਿਕਾਰ ਹੁੰਦਾ ਕਿਸੇ ਬੰਦੇ ਨੂੰ ਦੇਣਾ ਮੇਰੇ ਵੀਰੋ। ਸੋ ਸਮੁੱਚੀ ਬਿੱਟੂ ਦਗਾਲ ਕਬੱਡੀ ਕਲੱਬ ਮੈਲਬਰਨ ਦੀ ਟੀਮ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਸ ਮਹਾਨ ਕਬੱਡੀ ਖਿਡਾਰੀ ਨੂੰ ਯਾਦ ਰੱਖਿਆ ਤੇ ਉਹਦੇ ਨਾਂ ਤੇ ਇਹ ਜਿਹੜੀ ਟੀਮ ਹੈ ਉਹ ਬਣਾਈ। ਬੜੀ ਮਿਹਰਬਾਨੀ। ਸੋ ਇੱਕ ਬੇਨਤੀ ਹੈ ਸਾਰੀਆਂ ਟੀਮਾਂ ਦੇ ਜਿੰਨੇ ਵੀ ਕੋਚ ਸਾਹਿਬਾਨ ਨੇ, ਜਿੰਨੇ ਵੀ ਸਪਾਂਸਰਸ ਆਏ ਨੇ, ਸੋ ਇੱਕ ਟੀਮ ਦੇ ਨਾਲ ਇੱਕ ਹੀ ਕੋਚ ਜਿਹੜਾ ਖੇਡ ਮੈਦਾਨ ਦੇ ਵਿੱਚ ਆ ਸਕਦਾ ਹੈ। ਗਰਾਊਂਡ ਦੇ ਵਿੱਚ ਆਪਾਂ ਨਰੋਲ ਕਬੱਡੀ ਹੈ ਜਿਹੜੀ ਉਹ ਦਰਸ਼ਕਾਂ ਨੂੰ ਦਿਖਾਉਣੀ ਹੈ। ਸੋ ਬੜੀ ਮਿਹਰਬਾਨੀ ਇਸ ਚੀਜ਼ ਦਾ ਸਾਰੇ ਮੇਰੇ ਵੀਰ ਧਿਆਨ ਰੱਖਣ, ਬੜੀ ਮਿਹਰਬਾਨੀ ਹੋਵੇਗੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਦਿਨ ਦਾ ਪਹਿਲਾ ਮੈਚ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਜੱਸੀ ਨੂੰ ਬਿਠਾ ਦੇ ਔਰ ਨਾਲੇ ਉਹਨੂੰ ਜੱਸੀ ਨੂੰ ਬਿਠਾ ਦੇ। ਬੈਠ ਗਿਆ ਚਲੋ ਜੀ। ਹੋਰ ਪਿੱਛੇ ਸੋਖਾ ਜੱਸੀ ਉਹਨੂੰ ਮੜ ਜਾ ਦਿਖਾ ਲੈ ਉਹਨੂੰ ਮਾਰ ਦੇ। ਪਿੱਛੇ ਕਿਤੇ ਆ ਹੁਣੇ ਫੋਨ ਆਇਆ ਉਹ ਦੇਖਦਾ ਕਹਿੰਦਾ ਕਿੱਥੇ ਆ ਉਹਨੂੰ ਲੱਭ।
ਬ੍ਰਿਸਬਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ-ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਸਿੱਖੀ ਦਾ ਹੋ ਬੋਰਡ ਦੀ ਸ਼ਾਮ ਵਰਗਾ ਜਾਲ ਜੜਾਂ ਦਾ ਫੈਲ ਗਿਆ ਪ੍ਰਦੇਸ਼ ਤਾਈਂ। ਸਿੱਖ ਗੇਮਾਂ ਨੇ ਕੈਸਾ ਇਤਿਹਾਸ ਸਿਰਜਿਆ, ਸਿੱਖ ਗੇਮਾਂ ਨੇ ਕੈਸਾ ਇਤਿਹਾਸ ਸਿਰਜਿਆ, ਗੱਲ ਪਹੁੰਚ ਗਈ ਦੁਨੀਆ 'ਚ ਹਰੇਕ ਤਾਈਂ। ਦਸਾਂ ਨੌਹਾਂ ਦੀ ਕਿਰਤ ਕਾਰਜ ਸੱਚਾ, ਦਸਾਂ ਨੌਹਾਂ ਦੀ ਕਿਰਤ ਦਾ ਕਾਰਜ ਸੱਚਾ, ਮਿਲਿਆ ਸਾਨੂੰ ਗੁਰੂ ਦਸ਼ਮੇਸ਼ ਰਾਹੀਂ। ਰਾਜੇ ਖੇਲੇ ਆਸਟ੍ਰੇਲੀਆ ਵੀ ਮੁਲਕ ਸਾਡਾ, ਮੁੱਲ ਮੋੜਾਂਗੇ ਮਿੱਟੀ ਦਾ ਇਸ ਤਾਈਂ, ਮੁੱਲ ਮੋੜਾਂਗੇ ਮਿੱਟੀ ਦਾ ਇਸ ਤਾਈਂ, ਮੁੱਲ ਮੋੜਾਂਗੇ ਮਿੱਟੀ ਦਾ ਇਸ ਤਾਈਂ। ਸੋ ਸਾਰੇ ਹੀ ਖੇਡ ਪ੍ਰੇਮੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜੀਆਂ ਨੂੰ ਆਖਦੇ ਆ। ਬੜੇ ਲੰਬੇ ਸਮੇਂ ਦੇ ਬਾਅਦ ਇੱਕ ਜਿਹੜਾ ਹੈ ਪਰਿਵਾਰਕ ਫੰਕਸ਼ਨ ਵਾਂਗੂ ਫੰਕਸ਼ਨ ਜਿਹੜਾ ਹੈ ਖੇਡ ਕਬੱਡੀ, ਇਹ ਸਿੱਖ ਗੇਮਾਂ 34ਵੀਆਂ ਸਿੱਖ ਗੇਮਾਂ ਦੀ ਪਹਿਲੀ ਰੇਡ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਨੰਗਲ ਅੰਬੀਆਂ ਵਾਲੇ ਸੰਦੀਪ ਦਾ ਯਾਰ, ਪ੍ਰੀਤਮ ਭਲਵਾਨ ਦਾ ਪੁੱਤਰ, ਆਓ ਸ਼ਮਸ਼ਪੁਰੀਆ ਸੁਲਤਾਨ ਨੰਬਰ ਲੈ ਕੇ ਆਪਣੀ ਟੀਮ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਕੌਪਸ ਦੀ ਟੀਮ ਦੇ ਲਈ ਮੇਰੇ ਵੀਰੋ ਪੁਆਇੰਟ ਦਾ ਪਹਿਲਾ ਪੁਆਇੰਟ ਮੇਰੇ ਵੀਰੋ ਇਸ ਨੌਜਵਾਨ ਨੇ ਜੋੜ ਦਿੱਤਾ ਹੈ। ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਹੋਈ ਧੁੱਪ ਹੈ, ਸਾਹਮਣੇ 4 ਜਾਫੀ ਨੇ। ਕਲੋਜ ਫਾਈਟਰ ਜਲਾਲਪੁਰੀਆ ਪਾਲਾ ਹੈ, ਆਓ ਘੁੱਦਾ ਕਾਲੇ ਸਿੰਘਾਂ ਦਾ ਪੁਰਾਣੇ ਸਮੇਂ ਦਾ ਮੇਰੇ ਵੀਰੋ ਲੰਬੀ ਪਾਰੀ ਦਾ ਜਿਵੇਂ ਕਹਿੰਦੇ ਹੁੰਦੇ ਵੀ ਘੋੜਾ ਹੈ, ਨਾਲ ਤੀਰਥ ਹੈ ਜਲਾਲਪੁਰੀਆ ਪਾਲਾ। ਹੁਣ ਬੱਬੂ ਲਸਾੜੇ ਵਾਲੇ ਨੂੰ ਜਫਾ ਲਾ ਪਾਉ ਕਿ ਨਹੀਂ? ਇਤਿਹਾਸ ਜਦੋਂ ਲਿਖਿਆ ਜਾਊਗਾ 34ਵੀਆਂ ਖੇਡਾਂ ਦਾ ਵੀ ਪਹਿਲੀ ਰੇਡ ਸੁਲਤਾਨ ਨੇ ਪਾ ਕੇ ਨੰਬਰ ਲਿਆ ਤੇ ਪਹਿਲਾ ਜੱਫਾ ਕਹਿੰਦੇ ਜਲਾਲਪੁਰੀਏ ਪਾਲੇ ਨੇ। ਮੱਖਣ ਸਿੰਘ ਜੀ ਇਸ ਕਬੱਡੀ ਜਿਹੜੇ ਸਿੱਖ ਗੇਮਾਂ ਦਾ ਲਾਇਆ। ਆਓ ਛੰਨੋ ਬਲੇਰਾਂ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ। 4 ਨੇ, ਹੁਣ 4ਾਂ ਦੇ ਵਿੱਚੋਂ ਕੌਣ ਗੱਭਰੂ ਕੋਸ਼ਿਸ਼ ਕਰਦਾ ਹੈ, ਗੱਲ ਸਮੇਂ ਦੀ ਹੋਣੀ ਹੈ। 2 ਨੰਬਰ ਤੋਂ ਮੁਕਾਬਲਾ ਹੋ ਚੁੱਕਿਆ ਹੈ। ਜ਼ਿਲ੍ਹੇ ਮੋਗੇ ਦਾ ਧੱਲੇ ਕੇ ਪਿੰਡ ਹੈ ਇਸ ਨੌਜਵਾਨ ਦਾ, ਪਰ ਬਲੇਰਾਂ ਵਾਲਾ ਛੰਨੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਇੰਡੋਜ਼ ਟੀਵੀ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲਾਈਵ ਪੂਰੀ ਦੁਨੀਆ ਦੇ ਵਿੱਚ ਜਿਹੜੇ ਸਾਡੇ ਵੀਰ ਦਿਖਾ ਰਹੇ ਨੇ, ਇੰਡੋਜ਼ ਟੀਵੀ ਦਾ ਸਾਰੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਸਾਹਮਣੇ ਕਬੱਡੀ ਫੇਰ ਮੇਰੇ ਵੀਰੋ, ਇਹ ਹੈ ਗੋਬਿੰਦਾ ਮਾਣੂ ਕੇ ਸੰਧੂ ਪਿੰਡ ਹੈ ਜਗਰਾਵਾਂ ਦੇ ਲਾਗੇ। ਕਲੋਜ ਫਾਈਟਰ ਹੈ ਮੇਰੇ ਵੀਰੋ ਜਲਾਲਪੁਰ ਦਾ ਪਾਲਾ। ਕਦੇ ਕਹਿੰਦੇ 7-7 ਲੱਖ ਦੇ ਜੱਫਿਆਂ ਦਾ ਮਾਣ ਰਾਏ ਬ੍ਰਦਰ ਨੇ ਬਖਸ਼ਿਆ ਮੇਰੇ ਵੀਰੋ ਇਸ ਨੌਜਵਾਨ ਦੀ ਖੇਡ ਤੇ। ਇੱਕ ਪਾਸੇ ਪਾਲਾ ਔਰ ਦੂਜੇ ਪਾਸੇ ਗੋਬਿੰਦਾ, ਮੁਕਾਬਲਾ ਸਖਤ ਜ਼ੋਰ। ਲਓ ਦੂਜਾ ਜੱਫਾ ਵੀ ਫੇਰ ਖੇਡ ਮੈਦਾਨ ਦੇ ਵਿੱਚ ਲੱਗ ਚੁੱਕਿਆ ਹੈ ਕਿ ਲੱਗ ਗਿਆ ਜੱਫਾ, ਜਦੋਂ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ। ਔਰ ਸਾਹਮਣੇ ਅਗਲੀ ਕਬੱਡੀ ਗੁਰਲਾਲ ਹੈ। ਜਦ ਗੁਰਲਾਲ ਪੰਜਾਬ ਦੇ ਵਿੱਚ ਨਵਾਂ ਆਇਆ ਨਾ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ, ਤੇ ਦੁਨੀਆ ਨੇ ਗੱਲਾਂ ਕੀਤੀਆਂ ਵੀ ਜਲਾਲਪੁਰ ਪਿੰਡ ਦਾ ਇੱਕ ਗੁਰਲਾਲ ਨੌਜਵਾਨ ਉੱਠਿਆ, ਪਰ ਸਾਹਮਣੇ ਉੱਚੇ ਲੰਮੇ ਕੱਦ ਦੇ ਵਿੱਚ ਕਹਿੰਦੇ ਕਰਦਾ ਜੱਗੀ ਕਲਿਆਣਪੁਰੀਆ ਕੋਸ਼ਿਸ਼, ਲਾ ਪਾਉ ਜੱਫਾ ਕਿ ਨਹੀਂ। ਇੱਕ ਪਾਸੇ ਸਿੰਧੜਾਂ ਦੀ ਧਰਤੀ ਦਾ ਗੁਰਲਾਲ ਕਿ ਮੋਟੇ ਪੱਟ ਨੇ, ਕਿ ਪੱਟਾਂ ਦੇ ਨਾਲ ਪੱਟ ਨੇ, ਕਹਿੰਦੇ ਡੌਲਿਆਂ ਨੂੰ ਯਾਰੋ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾ ਕਰ ਪੁੱਛਦੇ ਐ। ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨ ਦੇ ਬੁੱਕਦੇ ਐ, ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨ ਦੇ ਬੁੱਕਦੇ ਐ। ਘੁੱਦਾ ਕਾਲੇ ਸਿੰਘਾਂ ਵਾਲਾ ਘੁੱਦਾ ਬੜੇ ਲੰਬੇ ਸਮੇਂ ਤੋਂ 2004 ਤੋਂ ਵਿਦੇਸ਼ਾਂ ਦੇ ਵਿੱਚੋਂ ਖੇਡਦਾ ਆਣ ਆਸਟ੍ਰੇਲੀਆ ਵਸਿਆ ਨੌਜਵਾਨ ਗੋਬਿੰਦਾ, ਘੁੱਦਾ ਕਾਲੇ ਸਿੰਘਾਂ ਵਾਲਾ। ਪਰ ਅਗਲੀ ਕਬੱਡੀ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਅੰਮ੍ਰਿਤ ਖੀਰਾਂ ਵਾਲੀ ਦੀ ਧਰਤੀ ਨੇ ਵੱਡੇ ਖਿਡਾਰੀ ਪੈਦਾ ਕੀਤੇ ਆ, ਪਰ ਸਾਹਮਣੇ ਫੇਰ ਕਹਿੰਦੇ ਮੁਕਾਬਲਾ ਸਖਤ ਹੋ ਚੁੱਕਿਆ ਮੇਰੇ ਪੰਜਾਬੀ ਵੀਰੋ। ਹੁਣ ਜੱਫਾ ਲੱਗੂ ਕਿ ਨਹੀਂ? ਬਿੱਟੂ ਦਗਾਲ ਕਬੱਡੀ ਕਲੱਬ ਦਾ ਇਹ ਨੌਜਵਾਨ ਕਲਿਆਣਪੁਰੀ ਹੈ, ਪਰ ਅੰਮ੍ਰਿਤ ਖੀਰਾਂ ਵਾਲੀਆ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਲਾਈਵ ਪੂਰੀ ਦੁਨੀਆ ਦੇਖ ਰਹੀ ਹੈ, ਬਹੁਤ ਸੋਹਣੇ ਪ੍ਰਬੰਧ ਨੇ। ਇਕੱਠ ਕਹਿੰਦੇ ਕੱਲ ਨੂੰ ਵੀ ਵੱਧ ਜਾਣਾ ਤੇ ਇਕੱਠ ਅੱਜ ਵੀ ਵੱਧ ਜਾਣਾ ਤੇ ਪਰਸੋਂ ਨੂੰ ਤੇ ਫਿਰ ਜਮਾ ਸਿਰਾ ਹੋਣ ਵਾਲੀ ਗੱਲ ਹੋ ਜਾਣੀ ਹੈ। ਆਹ ਕੌਣ ਇਸ ਵੇਲੇ ਕਰਦਾ ਕੋਸ਼ਿਸ਼ ਘੁੱਦਾ, ਪਰ ਦੂਸਰੇ ਪਾਸੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ ਇਸ ਵੇਲੇ ਰੇਡਰ ਦਾ ਹੈ ਔਰ ਅਗਲੀ ਕਬੱਡੀ ਸੁਲਤਾਨ ਹੈ। ਰਿਕਾਰਡ ਕਿੰਗ ਧਾਵੀ ਹੈ ਮੇਰੇ ਵੀਰੋ। ਐਨ ਕਹਿੰਦੇ ਮੇਰੇ ਵੀਰੋ ਗੱਲਾਂ ਹੁੰਦੀਆਂ ਨੇ ਵੀ ਮੁੰਡਾ ਪ੍ਰੀਤਮ ਭਲਵਾਨ ਦਾ
ਢੇਰੀਆਂ ਤੇ ਖੜ ਕੇ ਕਬੱਡੀਆਂ ਪਾਉਂਦਾ ਹੈ, ਢੇਰੀਆਂ ਤੇ ਖੜ ਕੇ ਕਬੱਡੀਆਂ ਪਾਉਂਦਾ ਹੈ, ਵੱਡੀਆਂ ਜ਼ਿੰਮੇਵਾਰੀਆਂ ਨਿਭਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਸਾਡੀਆਂ ਅਰਦਾਸਾਂ ਨੇ। ਔਰ ਸਾਹਮਣੇ ਵੇਖਦਾ ਸੁਲਤਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਔਰ ਅਗਲੀ ਕਬੱਡੀ ਲਸਾੜੇ ਵਾਲਾ ਬੱਬੂ, ਲਸਾੜੇ ਦੀ ਧਰਤੀ ਜ਼ਿਲ੍ਹਾ ਲੁਧਿਆਣਾ ਹੈ। ਔਰ ਸਾਹਮਣੇ 4 ਜਾਫੀ ਤਿਆਰ ਨੇ। ਅਮਨ ਤਿਆਰ ਹੈ, ਜਲਾਲਪੁਰੀਆ ਤਿਆਰ ਹੈ, ਘੁੱਦਾ ਤਿਆਰ ਹੈ। ਔਰ ਸਾਹਮਣੇ ਵੇਖਦਾ ਵੀ ਫੜਦਾ ਗੁੱਟ। ਹੁਣ ਮੇਰੇ ਪੰਜਾਬੀ ਵੀਰੋ ਲੱਗੂ ਜੱਫਾ ਕਿ ਨਹੀਂ ਗੱਲ ਸਮੇਂ ਦੀ। ਜਲਾਲਪੁਰੀਆ ਪਾਲਾ ਜਲਾਲਪੁਰ ਦਾ ਮਲਿਆਂ ਦਾ ਝਾਫਾ। ਇਸ ਵੇਲੇ ਮੁਕਾਬਲਾ ਸਖਤ ਲੱਗਿਆ, ਜ਼ੋਰ ਤਾੜੀਆਂ ਬਾਰੇ ਦਰਸ਼ਕ ਦੱਸਣਗੇ ਵੀ ਤਾੜੀਆਂ ਵੱਜ ਗਈਆਂ ਵੀ ਪੁਆਇੰਟ ਜਿਹੜਾ ਜਲਾਲਪੁਰੀਏ ਨੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਕੌਪਸ ਦੀ ਟੀਮ ਦੇ ਲਈ ਜੋੜ ਦਿੱਤਾ ਹੈ। ਪਹਿਲਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਸੋ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰੂੰਗਾ ਵੀ ਦੂਜੇ ਮੈਚ ਦੀਆਂ ਜਿਹੜੀਆਂ ਟੀਮਾਂ ਦਾ ਮੈਚ ਹੋਣਾ ਹੈ, ਮੇਰਾ ਖਿਆਲ ਹੈ ਵੀ ਵੈਸਟਰਨ ਸਿਡਨੀ ਵਰਸਸ ਟਾਈਗਰ, ਜੋ ਵੀ ਸ਼ਡਿਊਲ ਹੈ ਪਲੀਜ਼ ਉਹ ਸਾਨੂੰ ਜ਼ਰੂਰ ਦੱਸ ਦੇਣ, ਬੜੀ ਮਿਹਰਬਾਨੀ ਹੋਵੇਗੀ ਜਿਹੜਾ ਅਗਲਾ ਮੈਚ ਹੋਵੇਗਾ, ਤਾਂ ਕਿ ਜਿਹੜਾ ਸਾਡਾ ਸਮਾਂ ਹੈ ਉਹ ਖਰਾਬ ਨਾ ਹੋਵੇ। ਆਜ਼ਾਦ ਕਬੱਡੀ ਕਲੱਬ ਵਰਸਸ ਕਿੰਗਸ ਕਲੱਬ ਮੈਲਬਨ, ਇਹ ਨੈਕਸਟ ਮੈਚ ਹੋਣਾ। ਜਲਦੀ ਦੇ ਨਾਲ ਹੀ ਇਹ ਟੀਮਾਂ ਇਸ ਮੈਚ ਦੇ ਹਾਫ ਟਾਈਮ ਤੱਕ ਪੁੱਜਣੀਆਂ ਚਾਹੀਦੀਆਂ। ਸੋ ਸਾਰੀਆਂ ਟੀਮਾਂ ਦੇ ਪਲੇਅਰ ਧਿਆਨ ਦੇਣ। ਆਜ਼ਾਦ ਵਰਸਸ ਕਿੰਗਸ ਕਬੱਡੀ ਕਲੱਬ, ਇਹ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਲਾਗੇ ਆ ਜਾਣ, ਬੜੀ ਮਿਹਰਬਾਨੀ ਹੋਵੇਗੀ। ਗੁਰਲਾਲ ਸਿੰਧੜਾ ਵਾਲਾ, ਗੁਰਲਾਲ ਲੋਹੀਆਂ ਦਾ ਏਰੀਆ ਹੈ, ਭਰਮਾ ਜੋਸਾ ਹੈ। ਔਰ ਸਾਹਮਣੇ ਨੌਜਵਾਨ ਧੱਲੇ ਕੇ ਪਿੰਡ ਵਾਲਾ, ਜਿੱਥੋਂ ਦਾ ਮਹਿਤਾ ਮਹਾਨ ਕਬੱਡੀ ਖਿਡਾਰੀ ਹੋਇਆ ਹੈ, ਉਸ ਪਿੰਡ ਦਾ ਇਹ ਨੌਜਵਾਨ ਕੋਸ਼ਿਸ਼ ਕਰ ਰਿਹਾ ਹੈ। ਔਰ ਬੜਾ ਵਧੀਆ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਹ ਹੈ ਜੋਗਾ ਫਾਂਬੜਾ ਵਾਲਾ ਮੇਰੇ ਵੀਰੋ, ਫਾਂਬੜਾ ਦੀ ਧਰਤੀ ਹੈ, ਜੋਗਾ ਨਾਮ ਹੈ। ਔਰ ਪੁਆਇੰਟ ਜਿਹੜਾ ਇਸ ਵੇਲੇ ਜੋਗੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਪਹਿਲਾ ਮੈਚ ਹੀ ਕਹਿੰਦੇ ਬੜਾ ਵਧੀਆ ਖੇਡਿਆ ਜਾ ਰਿਹਾ ਹੈ। ਸੋ ਪ੍ਰਬੰਧ ਦੇ ਕਿਆ ਕਹਿਣੇ ਨੇ, ਦਰਸ਼ਕ ਵੀਰ ਹੌਲੇ ਹੌਲੇ ਪੁੱਜਦੇ ਜਾ ਰਹੇ ਆ। ਖੇਡ ਪ੍ਰੇਮੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਕਿਉਂਕਿ ਇਹਨਾਂ ਖੇਡ ਪ੍ਰੇਮੀਆਂ ਦੇ ਨਾਲ ਹੀ ਇਹ ਜਿਹੜੀ ਕਬੱਡੀ ਹੈ। ਔਰ ਸਾਹਮਣੇ ਮੁਕਾਬਲਾ, ਇੱਕ ਪਾਸੇ ਕਹਿੰਦੇ ਕੰਮਾ ਹੈ ਫਿਰੋਜ਼ਪੁਰੀਆ, ਪਰ ਦੂਜੇ ਪਾਸੇ ਵੇਖਦਾ ਵੀ ਅਮਰਤ ਖੀਰਾ ਵਾਲੀਆ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਲਓ ਅਗਲੀ ਕਬੱਡੀ ਫੇਰ ਕਬੱਡੀ ਮੱਖਣ ਸਿੰਘ ਜੀ ਮਹਾਨ ਕਬੱਡੀ ਖਿਡਾਰੀ ਹੈ, ਕੈਨੇਡਾ ਤੋਂ ਚੇਚੇ ਤੌਰ ਤੇ ਚੱਲ ਕੇ ਆਉਂਦੇ ਹੈ। ਇਹ ਪਿਆਰ ਹੈ। ਔਰ ਦੂਜੇ ਪਾਸੇ ਮੰਦਰ ਗਾਲਬ ਵਾਲਾ ਮਹਾਨ ਕਬੱਡੀ ਖਿਡਾਰੀ। ਇਹ ਵੱਡੀਆਂ ਜ਼ਿੰਮੇਵਾਰੀਆਂ ਨੇ, ਇਹਨਾਂ ਨੇ ਕਬੱਡੀ ਖੇਡੀ ਹੈ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸੁਲਤਾਨ, ਪਰ ਦੂਜੇ ਪਾਸੇ ਨੌਜਵਾਨ ਗੱਭਰੂ ਤੋਚੀ ਫਤਿਹਪੁਰੀਆ ਕੋਸ਼ਿਸ਼ ਕਰਦਾ। ਸੁਲਤਾਨ ਹਲਕੇ ਕਦਮਾਂ ਦੇ ਨਾਲ ਨੌਜਵਾਨ ਗੱਭਰੂ ਨੰਬਰ ਲੈ ਕੇ ਵਾਪਸ ਆਪਣੀ ਟੀਮ ਦੇ ਲਈ ਵਾਪਸ ਗਿਆ। ਸੋ 34ਵੀਆਂ ਸਿੱਖ ਖੇਡਾਂ ਦਾ ਪਹਿਲਾ ਮੈਚ, ਓਪਨਿੰਗ ਮੈਚ ਜਿਹੜਾ ਹੈ ਬੜਾ ਫਸਮਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਬਿੱਟੂ ਦੁਗਾਲ ਦੀ ਯਾਦ ਵਿੱਚ ਬਣੀ ਹੋਈ ਖੇਡ ਕਲੱਬ, ਪਰ ਦੂਜੇ ਪਾਸੇ ਜਗਦੀਪ ਮਰਨਾਈਆਂ ਵਾਲਾ, ਉਹ ਵੀ ਸਮਾਂ ਯਾਦ ਹੈ ਜਦੋਂ 2007 ਦੇ ਵਿੱਚ ਜਲਾਲਪੁਰੀਆ ਪਾਲਾ ਸ਼ੁਰਲੀ ਵਰਗੇ ਨੌਜਵਾਨ, ਜਗਦੀਪ ਵਰਗੇ ਇੱਕੋ ਖੇਡ ਕਲੱਬ ਦੇ ਲਈ ਖੇਡਿਆ ਲਿਆ ਵੀ ਪਾਲਿਆ। ਬੜੇ ਲੰਬੇ ਸਮੇਂ ਬਾਅਦ ਅੱਜ ਤੁਸੀਂ ਫੇਰ ਇਸ ਖੇਡ ਮੈਦਾਨ ਦੇ ਵਿੱਚ ਇਕੱਠੇ ਹੋਏ ਹੋ। ਔਰ ਬਲੇਰਾਂ ਵਾਲਾ ਛੰਨੋ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਹਾਂ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਵਿਨੇ ਖੱਤਰੀ, ਕਹਿੰਦੇ ਚੇਚੇ ਤੌਰ ਤੇ ਹਰਿਆਣੇ ਦੀ ਧਰਤੀ ਦਾ ਮੇਰੇ ਵੀਰੋ ਪੁੱਜਿਆ ਹੋਇਆ ਮਹਾਨ ਕਬੱਡੀ ਖਿਡਾਰੀ ਹੈ ਵਿਨੇ ਖੱਤਰੀ ਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਸਾਰਿਆਂ ਦਾ, ਬਹੁਤ ਸਤਿਕਾਰ ਹੈ। ਬੜੇ ਲੰਬੇ ਸਮੇਂ ਦੇ ਬਾਅਦ ਆਪਾਂ ਇਕੱਠੇ ਹੋਏ ਆ। ਔਰ ਗੁਰੂ ਮਹਾਰਾਜ ਮਿਹਰ ਕਰਨ, ਇਹ ਰੌਣਕਾਂ, ਇਹ ਬਹਾਰਾਂ ਇਸੇ ਤਰ੍ਹਾਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਲੱਗਦੀਆਂ ਰਹਿਣ। ਇੱਕ ਪਾਸੇ ਅਮਨ ਟਿੱਬੇ ਵਾਲਾ ਕਰਦਾ ਕੋਸ਼ਿਸ਼, ਗਿੱਟਿਆਂ ਤੋਂ ਫਿਰ ਪੱਟ ਤੋਂ ਲੱਕ ਤੇ ਚੜਦਾ ਜੀ, ਐਨ ਸਵਾਦ ਆ ਗਿਆ ਲੱਗਦੇ ਹੋਏ ਤਕੜੇ ਜੱਫੇ ਦਾ। ਸੋ ਹਾਫ ਟਾਈਮ ਇਸ ਮੈਚ ਦਾ ਹੋ ਚੁੱਕਾ ਹੈ। ਜਿਨ੍ਹਾਂ ਨੂੰ ਹਾਫ ਟਾਈਮ ਤੱਕ ਮੈਚ ਵਧੀਆ ਲੱਗਿਆ ਇੱਕ ਵਾਰੀ ਦਿਲੋਂ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਸੋ ਸਾਰਿਆਂ ਨੂੰ ਇਹ ਮੈਚ ਬੜਾ ਵਧੀਆ ਲੱਗਿਆ, ਬੜਾ ਪਰਿਵਾਰਕ ਮਾਹੌਲ ਹੈ। ਸਤਨਾਮ ਖੇੜੀ ਚਹਿਲਾਂ ਵਾਲਾ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਔਰ ਹਾਫ ਟਾਈਮ ਤੱਕ ਦੇ ਸਕੋਰ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ ਜੀ, ਪਲੀਜ਼। ਹੈਲੋ, ਹਾਂਜੀ, ਜਿਹੜੇ ਹਾਫ ਟਾਈਮ ਤੱਕ ਦੇ ਸਕੋਰ ਹਨ ਉਹ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਬੁਲਗੁਲਗਾ ਦੇ 16 ਪੁਆਇੰਟ ਹਨ ਅਤੇ ਬਿੱਟੂ ਦੁਗਾਲ ਸਪੋਰਟਸ ਕਲੱਬ ਮੈਲਬੌਰਨ ਦੇ 4 ਪੁਆਇੰਟ ਹਨ।
ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਮੈਕਸਵੈਲ ਫਾਰਮਸ ਦਾ, ਮੈਕਸਵੈਲ ਗਰੁੱਪ ਦਾ, ਜਿਨ੍ਹਾਂ ਦੀ ਬਹੁਤ ਵੱਡੀ ਸਪੋਰਟ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਕੌਪਸ ਦੀ ਟੀਮ ਦੇ ਲਈ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਬਹੁਤ ਵੱਡੀ ਸਪੋਰਟ ਹੈ। ਔਜ਼ ਗਰੁੱਪ ਦਾ ਇਹਨਾਂ 34ਵੀਆਂ ਸਿੱਖ ਖੇਡਾਂ ਦੇ ਲਈ ਬਹੁਤ ਵੱਡਾ ਸਹਿਯੋਗ, ਔਰ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਸੋ ਸਮੇਂ ਸਮੇਂ ਤੇ ਆਪਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਇੱਧਰੋਂ ਚੌਧਰੀ ਸਾਡੇ ਵੀਰ ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਨੇ, ਬਹੁਤ ਧੰਨਵਾਦ ਹੈ। ਔਰ ਸਾਹਮਣੇ ਕਬੱਡੀ ਕਹਿੰਦੇ ਖੀਰਾਂ ਵਾਲੀ ਆ, ਫੇਰ ਪਾਉਣ ਦੇ ਲਈ ਵਾਧਾ ਹੋਇਆ ਹੈ। ਸਤਨਾਮ ਖੇੜੀ ਚੱਲ ਹੈ, ਇੱਕ ਪਾਸੇ ਕਲਿਆਣਪੁਰੀ ਹੈ, ਨਾਲ ਤੋਚੀ ਦੇ ਹੋ ਗਿਆ ਮੁਕਾਬਲਾ, ਤੇ ਪਰ ਪੁਆਇੰਟ ਕਹਿੰਦੇ ਇਹ ਚੜ੍ਹਦੀ ਜੀ ਵਰੇਸ ਦਾ ਭਾਰ ਤੇ ਕੋਈ ਜ਼ਿਆਦਾ ਨਹੀਂ ਹੈ, ਪਰ ਨੌਜਵਾਨ ਦੇ ਵਿੱਚ ਮੇਰੇ ਵੀਰੋ ਫੁਰਤੀ ਬੜੀ ਹੈ। ਸੋ ਅਗਲੇ ਮੈਚ ਦੀਆਂ ਟੀਮਾਂ ਮੇਰੀ ਬੇਨਤੀ ਹੈ ਵੀ ਪਲੀਜ਼ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ, ਬੜੀ ਮਿਹਰਬਾਨੀ ਹੋਵੇਗੀ। ਉਹੀ ਫਿਰ ਹੋਣਾ ਮੈਚ ਤੁਹਾਡੇ ਵਾਲਾ ਹੀ ਹੋਣਾ ਭਾਜੀ। ਹਾਂ, ਕਿੰਗਸ ਕਲੱਬ ਵਰਸਸ ਆਜ਼ਾਦ ਕਬੱਡੀ ਕਲੱਬ, ਇਹ ਟੀਮਾਂ ਜਲਦੀ ਦੇ ਨਾਲ ਹੀ ਅਗਲੇ ਮੈਚ ਦੇ ਲਈ ਗਰਾਊਂਡ ਦੇ ਵਿੱਚ ਆ ਜਾਣ। ਕਿੰਗਸ ਵਰਸਸ ਆਜ਼ਾਦ ਦਾ ਮੈਚ ਜਿਹੜਾ ਇਸ ਤੋਂ ਬਾਅਦ ਹੋਣਾ ਹੈ, ਕਿਉਂਕਿ ਹਾਫ ਹੋ ਗਿਆ ਤੇ ਜੇਕਰ ਪ੍ਰਬੰਧਕਾਂ ਨੇ ਆਖਿਆ ਵੀ ਜੇ ਚੱਲਦੇ ਮੈਚ ਦੇ ਵਿੱਚ ਟੀਮ ਨਹੀਂ ਆਉਂਦੀ, ਸਮਾਪਤੀ ਤੱਕ ਵੀ ਨਹੀਂ ਆਉਂਦੀ, ਤੇ ਫਿਰ ਜਿਹੜੀ ਟੀਮ ਹੈ ਉਹ ਕੱਟੀ ਜਾਵੇਗੀ। ਸੁਲਤਾਨ ਆ ਗਿਆ ਮੇਰੇ ਵੀਰੋ, ਸ਼ਮਸ਼ਪੁਰ ਦੀ ਧਰਤੀ ਦਾ, ਜ਼ਿਲ੍ਹਾ ਪਟਿਆਲਾ ਭਾਦਸੋਂ ਦਾ ਏਰੀਆ ਹੈ। ਇਹ ਨੌਜਵਾਨ ਗੱਭਰੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਔਰ ਸਾਹਮਣੇ ਫੇਰ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੈ ਚੁੱਕੀ ਹੈ। 4 ਜਾਫੀ ਤਿਆਰ ਬਰ ਤਿਆਰ ਨੇ ਕਿ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧਨ ਜ਼ੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਔਰ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਮਨਰਾਈਆਂ ਪਿੰਡ ਹੈ ਜਗਦੀਪ ਦਾ, ਕਾਕੇ ਕਾਰੀ ਸਾਰੀ ਦੇ ਇਲਾਕੇ ਦਾ ਇੱਕ ਖਿਡਾਰੀ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ। ਔਰ ਅਗਲੀ ਕਬੱਡੀ ਨੌਜਵਾਨ ਗੱਭਰੂ ਪਾਉਣ ਦੇ ਲਈ ਫਿਰ ਮੇਰੇ ਵੀਰੋ ਵਧਿਆ ਹੋਇਆ। ਲੜਤੋਂ ਵਾਲਾ ਰੋਮੀ ਵੀ ਪੁੱਜਿਆ, ਔਰ ਸੇਠੀ ਵਰਗੇ ਖਿਡਾਰੀ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਗੱਭਰੂ ਕੀਤੀ ਕੋਸ਼ਿਸ਼ ਮੇਰੇ ਵੀਰੋ, ਨੌਜਵਾਨ ਕਲਿਆਣਪੁਰੀ ਨੇ, ਪਰ ਛੰਨੋ ਬਲੇਰਾਂ ਵਾਲਾ ਕਹਿੰਦੇ ਕਬੱਡੀ ਪਾ ਕੇ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਔਰ ਅਗਲੀ ਕਬੱਡੀ ਜੋਗੇ ਨੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਾ ਦਿੱਤੀ ਹੈ। ਜੋਗਾ ਜੋਗਾ ਕਬੱਡੀ ਪਾ ਰਿਹਾ, 4 ਜਾਫੀ ਤਿਆਰ ਬਰ ਤਿਆਰ ਨੇ, ਤੀਰਥ ਹੈ। ਔਰ ਸਾਹਮਣੇ ਮੁਕਾਬਲਾ ਥੋੜੀ ਸਲਿਪਰੀ, ਔਰ ਪੁਆਇੰਟ ਜਲਾਲਪੁਰੀ ਪਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਕਿੰਗਜ਼ ਵਰਸਸ ਆਜ਼ਾਦ, ਇਹ ਦੋਨੋਂ ਟੀਮਾਂ ਜਿਹੜੀਆਂ ਅਗਲੇ ਮੈਚ ਦੇ ਲਈ ਗਰਾਊਂਡ ਦੇ ਲਾਗੇ ਆ ਜਾਣ। ਕਿੰਗਜ਼ ਵਰਸਸ ਆਜ਼ਾਦ ਦਾ ਦੂਜਾ ਮੈਚ ਜਿਹੜਾ ਅੱਜ ਦੇ ਦਿਨ ਦਾ ਖੇਡਿਆ ਜਾਵੇਗਾ। ਕਿੰਗਜ਼ ਕਬੱਡੀ ਕਲੱਬ ਵਰਸਸ ਆਜ਼ਾਦ ਕਬੱਡੀ ਕਲੱਬ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਇਸ ਵੇਲੇ ਅਮਰਤ ਖੀਰਾਂ ਵਾਲੀ ਆ, ਖੀਰਾਂ ਵਾਲੀ ਦੀ ਧਰਤੀ ਨੇ ਵੱਡੇ ਖਿਡਾਰੀ ਪੈਦਾ ਕੀਤੇ ਹੈ। ਔਰ ਸਾਹਮਣੇ ਸਤਨਾਮ ਹੈ ਖੇੜੀ ਚਹਿਲਾ ਪਿੰਡ ਵਾਲਾ ਮੇਰੇ ਵੀਰੋ, ਸੰਗਰੂਰ ਤੋਂ ਬਾਅਦ ਬਰਨਾਲਾ ਜ਼ਿਲ੍ਹਾ ਬਣਿਆ ਹੈ, ਸ਼ੇਰਪੁਰ ਕਾਤਰੋਂ ਦਾ ਏਰੀਆ, ਪਰ ਦੂਜੇ ਪਾਸੇ ਖੀਰਾਂ ਵਾਲੀ, ਸੁਰਖਪੁਰ, ਸੰਗੋਜਲਾ, ਇਹ ਬੜੇ ਪ੍ਰਸਿੱਧ ਜਿਹੜੇ ਨਗਰ ਨੇ ਮੇਰੇ ਵੀਰੋ। ਖੇਡ ਕਬੱਡੀ ਦੇ ਖੇਡ ਪ੍ਰੇਮੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਖੇਡ ਪ੍ਰੇਮੀਆਂ ਕਰਕੇ ਹੀ ਇਹ ਖੇਡ ਜਿਹੜੀ ਹੈ ਮੇਰੇ ਵੀਰੋ ਅੱਜ ਦੁਨੀਆ ਦੇ ਵਿੱਚ ਮੇਰੇ ਵੀਰੋ ਜਿਹੜੀ ਛਾਈ ਹੋਈ ਹੈ। ਔਰ ਸਾਹਮਣੇ ਵੇਖਦਾ ਵੀ ਕਬੱਡੀ, ਪਰ ਜਫਾ ਲੱਗ ਚੁੱਕਿਆ ਮੇਰੇ ਵੀਰੋ, ਤੇ ਪੁਆਇੰਟ ਇਸ ਵੇਲੇ ਨੌਜਵਾਨ ਗੱਭਰੂ ਤੀਰਥ ਹੇਰ ਪਿੰਡ ਹੈ ਨਕੋਦਰ ਦੇ ਲਾਗੇ। ਔਰ ਨੌਜਵਾਨ ਨੇ ਲਾ ਤਕੜਾ ਜਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਕੌਪਸ ਦੀ ਟੀਮ ਦੇ ਲਈ। ਔਜ਼ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਬਹੁਤ ਵੱਡੀ ਸਪੋਰਟ ਹੈ ਮੇਰੇ ਵੀਰੋ, $50,000 ਦੀ ਬਹੁਤ ਵੱਡੀ ਸਪੋਰਟ ਔਜ਼ ਗਰੁੱਪ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਸੋ ਇਹਨਾਂ ਸਪਾਂਸਰ ਦੇ ਨਾਲ ਹੀ ਜਿਹੜੀ ਮੇਰੇ ਵੀਰੋ ਇਹ ਸਾਰੀ ਕਬੱਡੀ ਹੈ ਜਿਹੜੀ ਆਪਾਂ ਕਹਿੰਦੇ ਵੀ ਚੱਲਦੀ ਹੈ। ਸੋ ਔਜ਼ ਗਰੁੱਪ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਤੇ ਨਾਲ ਹੀ ਮੈਕਸਵੈਲ ਗਰੁੱਪ ਦਾ ਟੀਮ ਦੇ ਲਈ ਬਹੁਤ ਵੱਡਾ ਮੇਰੇ ਵੀਰੋ ਸਹਿਯੋਗ। ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਛੰਨੋ ਬਲੇਰਾਂ ਵਾਲਾ, ਡ੍ਰੀਮਲੈਂਡ ਪ੍ਰਾਪਰਟੀ ਗਰੁੱਪ ਅਵਤਾਰ ਜੀ ਉਹਨਾਂ ਦਾ, ਰੋਮੀ ਲੜਤੋਂ ਵਾਲੇ ਦਾ, ਮਹਾਨ ਕਬੱਡੀ ਖਿਡਾਰੀ ਦਾ, ਤੇ ਚੌਧਰੀ ਗਰੁੱਪ ਦਾ, ਤੇ ਪਾਲਾ ਜਲਾਲਪੁਰੀਆ, ਇਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ। ਔਰ ਇਹ ਪਿਆਰ ਦੀਆਂ ਗੱਲਾਂ ਨੇ ਮੇਰੇ ਵੀਰੋ। ਔਰ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਪਾਉਣ ਦੇ ਲਈ ਫਿਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਮੈਂ ਵਾਰ-ਵਾਰ ਬੋਲਦਾ ਚੰਗਾ ਨਹੀਂ ਲੱਗਦਾ, ਕਿਉਂਕਿ ਜਿਹੜੇ ਪ੍ਰਬੰਧਕਾਂ ਦੇ ਰੂਲ ਐਂਡ ਰੈਗੂਲੇਸ਼ਨਸ ਨੇ ਉਹ ਬੜੇ ਸਖਤ ਨੇ, ਤੇ ਉਹਨਾਂ ਨੇ ਬੜੀ ਸਖਤੀ ਦੇ ਨਾਲ ਇਹ ਆਖਿਆ ਹੈ
ਵੀ ਜੇਕਰ ਚੱਲਦੇ ਮੈਚ ਦੇ ਵਿੱਚ ਟੀਮ ਆਉਂਦੀ ਹੈ ਤੇ ਠੀਕ ਹੈ, ਨਹੀਂ ਫਿਰ ਸਾਨੂੰ ਟੀਮ ਕੱਟਣ ਦੇ ਲਈ ਮਜਬੂਰ ਹੋਣਾ ਪਵੇਗਾ। ਸੋ ਪਲੀਜ਼ ਆਪਾਂ ਟੀਮ ਨੂੰ ਜਲਦੀ ਦੇ ਨਾਲ ਹੀ ਆਜ਼ਾਦ ਵਰਸਸ ਕਿੰਗਸ ਕਬੱਡੀ ਕਲੱਬ ਦੀਆਂ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਪਾਉਣ ਦੇ ਲਈ ਵਧਿਆ ਹੋਇਆ ਹੈ ਔਰ ਪੁਆਇੰਟ ਜਿਹੜਾ ਅਮਰਤ ਖੀਰਾਂ ਵਾਲੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਮਾਣੂਕੇ ਸੰਧੂ ਪਿੰਡ ਹੈ, ਇੱਕ ਮਾਣੂਕੇ ਗਿੱਲ ਹੈ ਜਿੱਥੋਂ ਦਾ ਕਬੱਡੀ ਦਾ ਅਜੂਬਾ ਜੀਵਨ ਮਾਣੂਕੇ ਵਾਲਾ ਮੇਰੇ ਵੀਰੋ, ਜਿਸ ਨੌਜਵਾਨ ਦਾ ਦਿੱਲੀ ਮੋਰਚੇ ਦੇ ਵਿੱਚ ਬਹੁਤ ਵੱਡਾ ਸਹਿਯੋਗ ਰਿਹਾ ਹੈ। ਔਰ ਇੱਕ ਮਾਣੂਕੇ ਸੰਧੂ ਹੈ, ਇਹ ਉਸੇ ਮਾਣੂਕੇ ਸੰਧੂ ਪਿੰਡ ਦਾ ਨੌਜਵਾਨ ਗੱਭਰੂ, ਪਰ ਸਾਹਮਣੇ ਘੁੱਦਾ ਕਾਲੇ ਸੰਘਿਆਂ ਵਾਲਾ ਮਹਾਨ ਕਬੱਡੀ ਖਿਡਾਰੀ, ਯੂਰਪ ਤੋਂ ਲੈ ਕੇ ਕੈਨੇਡਾ, ਇੰਗਲੈਂਡ ਔਰ ਹੁਣ ਆਸਟ੍ਰੇਲੀਆ ਤੱਕ ਮੇਰੇ ਵੀਰੋ ਇਸ ਨੌਜਵਾਨ ਦੀਆਂ ਧੁੰਮਾਂ ਨੇ। ਪਰ ਸ਼ਮਸ਼ਪੁਰੀਆ ਸੁਲਤਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅਣਥੱਕ ਯੋਧਾ ਕਬੱਡੀ ਦਾ, ਥੱਕਦਾ ਨਹੀਂ ਨਾ ਅੱਕਦਾ ਮੇਰੇ ਵੀਰੋ। ਨੌਜਵਾਨ ਗੱਭਰੂ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਸਾਰਿਆਂ ਨੇ ਆਪਾਂ ਹੌਸਲਾ ਦੇਣਾ ਹੈ ਇਸ ਨੌਜਵਾਨ ਗੱਭਰੂ ਸੁਲਤਾਨ ਨੂੰ, ਤਾਂ ਕਿ ਮੇਰੇ ਵੀਰੋ ਆਪਣੀ ਖੇਡ ਕਬੱਡੀ, ਤਾਂ ਕਿ ਜਿਹੜੀਆਂ ਜ਼ਿੰਮੇਵਾਰੀਆਂ ਨੰਗਲੰਬੀਆਂ ਵਾਲੇ ਸੰਦੀਪ ਦੀਆਂ ਉਹ ਮੇਰੇ ਵੀਰੋ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਨਿਭਾ ਸਕੇ। ਔਰ ਲਸਾੜੇ ਵਾਲਾ ਬੱਬੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ, ਪਰ ਦੂਜੇ ਪਾਸੇ ਫੇਰ ਕੌਣ? ਉਹੀ ਨੌਜਵਾਨ ਗੱਭਰੂ ਜਿਹੜਾ ਮੇਰੇ ਵੀਰੋ ਬਾਰ-ਬਾਰ ਜੱਫੇ ਲਾਉਂਦਾ, ਕੰਮ ਨਹੀਂ ਕੇਰਾਂ ਦਾ। ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਘੁੱਦਾ ਕਾਲੇ ਸੰਘਿਆਂ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ। ਸੋ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਔਜ਼ ਗਰੁੱਪ ਦਾ ਬਹੁਤ ਵੱਡਾ ਸਹਿਯੋਗ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। 34ਵੀਆਂ ਸਿੱਖ ਖੇਡਾਂ ਦੇ ਲਈ ਔਜ਼ ਗਰੁੱਪ ਦਾ ਬਹੁਤ ਵੱਡਾ ਸਹਿਯੋਗ ਹੈ, ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਮੈਕਸਵੈਲ ਗਰੁੱਪ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਧੰਨਵਾਦ। ਬੁਲਗੁਲਗਾ ਦੀ ਇਸ ਖੇਡ ਕਲੱਬ ਦੇ ਲਈ ਬਹੁਤ ਵੱਡੀ ਸਪੋਰਟ। ਪਰ ਸਾਹਮਣੇ ਵੇਖਦਾ ਵੀ ਇਸ ਵੇਲੇ ਸ਼ਾਨੋ ਬਲੇਰਾਂ ਵਾਲਾ ਕਿ ਮਾਰਨ ਡੰਡ ਤੇ ਚੱਕਣ ਵੇਟ, ਵਜੇ ਕਿਸੇ ਦੇ ਨਾ ਸੱਟ ਫੇਟ, ਡੋਲਿਆਂ ਤੇ ਪਵਾਉਣ ਟੈਟੂ ਚੀਤੇ ਸ਼ੇਰ ਮਾਲਕਾ, ਖੇਡ ਕੌਡੀ ਉੱਤੇ ਰੱਖੀ ਸਦਾ ਮਿਹਰ ਮਾਲਕਾ, ਖੇਡ ਕੌਡੀ ਉੱਤੇ ਰੱਖੀ ਸਦਾ ਮਿਹਰ ਮਾਲਕਾ। ਸੋ ਮੈਚ ਮੇਰਾ ਖਿਆਲ ਹੈ ਵੀ ਇਸ ਰੇਡ ਤੋਂ ਬਾਅਦ ਸਮਾਪਤੀ ਹੋਵੇਗੀ ਸੋਹੀ ਸਾਹਿਬ, ਹਾਂ ਸਮਾਪਤੀ ਹੋਵੇਗੀ ਕਹਿੰਦੇ ਆ ਮੈਚ ਦੀ ਜਿਹੜੀ ਸਮਾਪਤੀ ਹੈ। ਸੋ ਇਸ ਮੈਚ ਦੀ ਜੇਤੂ ਟੀਮ ਕੌਣ ਹੋਵੇਗੀ ਉਹ ਸਟੇਜ ਤੋਂ ਦੱਸਿਆ ਜਾਵੇਗਾ। ਬੜੀ ਮਿਹਰਬਾਨੀ। ਜਿਨ੍ਹਾਂ ਨੂੰ ਪਹਿਲਾ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸ ਦਿਓ ਜੀ। ਇੱਕ ਵਾਰੀ ਰੁਪਿੰਦਰ ਵਾਸਤੇ ਜ਼ੋਰਦਾਰ ਤਾੜੀਆਂ। ਰੁਪਿੰਦਰ ਜਲਾਲ ਬਈ ਮੁੰਡੇ ਦਾ ਨਾਮ ਹੈ, ਗੱਭਰੂ ਦਾ ਪਿੰਡ ਜਲਾਲ ਹੈ, ਇਹ ਮਾਲਵੇ ਦੀ ਧਰਤੀ ਹੈ ਔਰ ਮਾਣ ਹੈ ਸਾਨੂੰ ਕਬੱਡੀ ਦੇ ਨਾਲ ਨਾਲ ਸੋਹਣੇ ਕਮੈਂਟੇਟ ਦਿੱਤੇ ਨੇ। ਜਿਉ ਆਇਆਂ ਨੂੰ ਹੈ ਤੈਨੂੰ ਪੁੱਤਰਾ, ਪਰਮਾਤਮਾ ਚੜ੍ਹਦੀਆਂ ਕਲਾ ਬਖਸ਼ੇ। ਇਸ ਤੋਂ ਅਗਲਾ ਜਿਹੜਾ ਮੈਚ ਹੈ ਉਹ ਕਿੰਗਸ ਸਪੋਰਟਸ ਕਲੱਬ ਮੈਲਬਨ ਵਰਸਸ ਆਜ਼ਾਦ ਕਲੱਬ ਮੈਲਬਨ। ਬਾਬਾ ਜੀ ਉਹਨਾਂ ਨੂੰ ਗੁਜ਼ਾਰਿਸ਼ ਹੈ, ਰਣਜੀਤ ਸਿੰਘ ਜੀ ਲਿਆਓ ਟੀਮਾਂ ਨੂੰ, ਵਿਸ਼ਾਲ ਜੀ ਲੈ ਕੇ ਆਓ ਟੀਮਾਂ ਨੂੰ। ਹਾਂਜੀ ਸੋਹੀ ਸਾਹਿਬ ਅੰਕਾਂ ਦਾ ਵੇਰਵਾ ਦੱਸੋ। ਹਾਂਜੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਦੇ ਪੁਆਇੰਟ ਨੇ 31, ਬਿੱਟੂ ਦਗਾਲ ਸਪੋਰਟਸ ਕਲੱਬ ਮੈਲਬੌਰਨ ਦੇ ਸਕੋਰ ਨੇ 7। ਔਰ ਜਿਹੜਾ ਮੈਚ ਹੋ ਕੇ ਹਟਿਆ ਬਿੱਟੂ ਦੋਗਾਲ ਕਲੱਬ ਦੇ ਅੰਕ ਨੇ 7 ਐਂਡ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਕੌਬ ਸਾਹਿਬਾ ਬੁਲਗੁਲਗਾ ਦੀਆਂ ਟੀਮਾਂ ਦੇ ਅੰਕ ਨੇ 31.5 31.5। ਦੋਨਾਂ ਟੀਮਾਂ ਵਧਾਈ ਦੀਆਂ ਹੱਕਦਾਰ ਨੇ। ਆਓ ਇਸ ਕੰਟੀਨਿਊਟੀ ਨੂੰ ਜਾਰੀ ਰੱਖਦੇ ਹੋਏ ਅਗਲਾ ਮੈਚ ਹੈ ਜੋ ਉਹ ਟੀਮਾਂ ਗਰਾਊਂਡ ਵਿੱਚ ਜਲਦੀ ਤੋਂ ਜਲਦੀ ਪਹੁੰਚ ਜਾਣ। ਕਿੰਗਸ ਮੈਲਬਨ ਵਿਸ਼ਾਲ ਜੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਆਪਣੀ ਟੀਮ ਲੈ ਆਉਣ, ਤੇ ਉਧਰ ਆਜ਼ਾਦ ਕਲੱਬ ਵਾਲੇ ਬਾਬਾ ਰਣਜੀਤ ਸਿੰਘ ਜੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਗਰਾਊਂਡ ਵਿੱਚ ਆਪਣੀ ਟੀਮ ਲੈ ਆਉਣ ਤਾਂ ਕਿ ਮੈਚ ਸ਼ੁਰੂ ਕਰਵਾਇਆ ਜਾ ਸਕੇ। ਤੁਹਾਡੇ ਜਾਣਕਾਰੀ ਲਈ ਨਾਲ ਦੱਸ ਦਈਏ ਕਬੱਡੀ ਤੋਂ ਇਲਾਵਾ ਤੁਹਾਡੇ ਦੂਸਰੇ ਪਾਸੇ ਹਾਕੀ, ਵਾਲੀਬਾਲ, ਬਾਸਕਟਬਾਲ, ਨੈੱਟਬਾਲ, ਢੇਰ ਸਾਰੀਆਂ ਖੇਡਾਂ ਹੋ ਰਹੀਆਂ ਨੇ। ਉਧਰ ਆਨੰਦ ਮਾਣਦੇ ਹੋਏ ਇੱਧਰ ਵੀ ਪੂਰਾ ਆਨੰਦ ਮਾਣਨਾ ਕਬੱਡੀ ਦਾ। ਤੇ ਅੱਜ ਰਾਤ ਦਾ ਜਿਹੜਾ ਕਲਚਰਲ ਪ੍ਰੋਗਰਾਮ ਹੈ ਜਿਵੇਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਅੱਜ ਸ਼ਾਮ ਨੂੰ ਗਿੱਧਾ, ਭੰਗੜਾ, ਮਿਊਜ਼ੀਕਲ, ਹੋਰ ਕਾਮੇਡੀ, ਬਹੁਤ ਸਾਰੀ ਪੈਕਡ ਨਾਈਟ ਹੈ। 3 ਘੰਟੇ ਦੀ $15 ਦੀ ਸਿਰਫ ਟਿਕਟ ਹੈ। ਸੋ ਉਹ ਇਨਫੋਰਮੇਸ਼ਨ ਸੈਂਟਰ ਦੇ ਉੱਤੇ ਅੰਦਰ ਹੁੰਦੇ ਸਾਰੀ ਸਰਦਾਰ ਪਰਮਜੀਤ ਸਿੰਘ ਜੀ ਬਸਰਾ ਹੋਣਾ ਪਾਸੋਂ ਤੁਸੀਂ ਟਿਕਟ ਲੈ ਸਕਦੇ ਹੋ। ਸੋ ਅਸੀਂ ਧੰਨਵਾਦ ਕਰਦੇ ਉਹਨਾਂ ਸਾਰੇ ਵੀਰਾਂ ਭੈਣਾਂ ਭਰਾਵਾਂ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਏਡੇ ਵੱਡੇ ਉਦਮ ਉਪਰਾਲੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। Singh Fabrications, the leading Brisbane light metal fabricators. We have over 25 years industry experience, specialising in steel balustrades, screens, stringers, columns, bollards, fences and gates.
We offer quality hand welding and sheet metal fabrication services for residential, commercial and industrial projects. No job is too small or too big, and we offer a free measure and quote for your upcoming project. We tailor custom solutions to your needs. Singh Fabrications, a commitment to professional service and compelling value for money. Our work stands out from the rest. See for yourself at singhfab.com.au. ਆ ਵੇਖੋ ਆ ਸੇਵਾ ਭਾਈਚਾਰਾ ਰਲ ਕੇ ਕਰ ਰਿਹਾ। ਇਹ ਕੋਈ ਸਰਕਾਰਾਂ ਨਹੀਂ ਸੇਵਾ ਕਰ ਰਹੀਆਂ, ਇਹ ਕੋਈ ਡਿਪਾਰਟਮੈਂਟ ਆਰਗੇਨਾਈਜੇਸ਼ਨ ਨਹੀਂ ਸੇਵਾ ਕਰ ਰਹੀ, ਇਹ ਭਾਈਚਾਰਾ ਸੇਵਾ ਕਰ ਰਿਹਾ ਹੈ। ਸੋ ਕਿੰਗਸ ਕਲੱਬ ਮੈਲਬਨ ਵਰਸਸ ਆਜ਼ਾਦ ਸਪੋਰਟਸ ਕਲੱਬ ਮੈਲਬਨ ਦੀਆਂ ਟੀਮਾਂ ਨੂੰ ਗੁਜ਼ਾਰਿਸ਼ ਹੈ ਕਿ ਗਰਾਊਂਡ ਵਿੱਚ ਆ ਜਾਣ। ਪ੍ਰਬੰਧਕਾਂ ਵੱਲੋਂ ਸਾਡਾ ਸੋਖਾ ਪੁੰਨੂ ਮਜਾਰੇ ਵਾਲਾ ਵੀਰ ਦੱਸ ਕੇ ਗਿਆ, ਕਹਿੰਦਾ ਬਈ ਜਿਹੜੀ ਟੀਮ ਪਹਿਲਾਂ ਦਾਖਲ ਹੋਵੇਗੀ, ਹਾਂ ਵੀ ਹਰਮਨ ਸਿਆ ਆ ਗਿਆ ਹੈ, ਕਹਿੰਦੀ ਵੀ ਜਿਹੜੀ ਪਹਿਲੀ ਵਾਰ ਟੀਮ ਦਾਖਲ ਹੋਵੇਗੀ ਉਸ ਨੂੰ ਪਹਿਲੀ ਰੇਡ ਉਹਨਾਂ ਦੀ ਹੋਵੇਗੀ। ਸੋ ਗੁਜ਼ਾਰਿਸ਼ ਹੈ ਕਿ ਜਲਦੀ ਤੋਂ ਜਲਦੀ ਟੀਮਾਂ ਆਉਣ ਤਾਂ ਕਿ ਮੈਚ ਸ਼ੁਰੂ ਕਰਵਾਇਆ ਜਾ ਸਕੇ। ਹਾਂ ਵੀ ਰੁਪਿੰਦਰ ਸਿੰਘ, ਇਸ ਤੋਂ ਅਗਲਾ ਮੈਚ ਕਿਹੜਾ ਉਹਨਾਂ ਨੂੰ ਵੀ ਹਾਕ ਮਾਰਨੀ ਕਰਦੀ ਹੈ ਸ਼ੁਰੂ, ਜਿਹੜਾ ਆਜ਼ਾਦ ਵਰਸਸ ਕਿੰਗਸ ਕਲੱਬ ਤੋਂ ਅਗਲਾ ਮੈਚ ਹੈ ਉਹਨਾਂ ਨੂੰ ਵੀ ਬੇਨਤੀਆਂ ਕਰ ਦਈਏ ਤਾਂ ਕਿ ਉਹ ਵੀ सिडनी सिक्स वर्सेस वाइकाटो न्यूजीलैंड, सिडनी सिक्स वर्सेस वाइकाटो न्यूजीलैंड दी टीमां। सो सो भी किंग्स मैलबन वर्सेस आजाद मैलबन कबड्डी क्लब तो जिहड़ा अगला मैच होवेगा उन्हां नूं हुणे ही सद्दा पहला दिता। सिडनी सिक्स बहुत कबड्डी का स्पोर्ट्स का पुराना सिडनी का क्लब है, उन्होंने बेनती है। तो उधर वाइकाटो वाले भाई देखो किन्ने ना सोहणे, मक्खण भाजी हाँ जी, मंदर भाजी देखो किन्ने ना सोहणे न्यूजीलैंड के, वाइकाटो, टाका नीनी, पापा टोए टोए, इदां दे सोहणे सोहणे नां ने शहरां दे न्यूजीलैंड वाले। हाँ भी वाइकाटो वाले लै आओ काटो अपनी इधर फुल्लां ते, बेनती है तुहानूं। ते अगला जिहड़ा मैच है वो विशाल जी होरां नूं गुजारिश है कि किंग्स मैलबन वर्सेस आजाद कबड्डी क्लब मैलबन बाबा जी होरां नूं भी अपनी टीम ले आउण। प्रबंधक वीरां वालों वार वार बेनती है भी जिंदरी ओ पुत्र को मुंडा घल उन्होंने जाके ले आवे सद्दा। विआह शादियां च सद्दे जांदे हुंदे सन, जदों कदे होना ना विआह ते किहड़े मोबाइल फोन हुंदे सन, किहड़े कोई चीज़ां हुंदियां सन दस्सण दसाउण वालियां। साडे भाईचारे चों राजियां ने जाना, उन्होंने जदों सद्दा लैके जाना, उन्होंने किसी नूं खेस मिलना, किसी नूं कंबल मिलना, कोई चंगा किसी ने घिओ का किलो भी पा देना, कहना भी थंदा दिओ राजा किड्डी दूरों तुर के आया दसन विआह शादी। भी बलगुलगे वालिओ आपां भी तुर के बस आउने आ, किंग्स क्लब वाले मैलबन वालियां नूं खबनी आखे लग जाण। सो बेनती है किंग्स क्लब मैलबन जो विशाल जी होनी ने वर्सेस बाबा जी होनी ते आप ग्राउंड 'च फिरदे ने। बाबा जी आप तो आ गए ने, टीम भी ले आओ फिर मारो भाग। बाबा ये है भी आस्ट्रेलियन टैक्स ऑफिस है जिहड़ा ਉਹਦੇ ਵਿੱਚ ਵੱਡਾ ਅਫਸਰ ਹੈ ਬਾਬਾ, ਤੇ ਨਾਲ ਕਬੱਡੀ ਖਿਡਾਉਂਦਾ। ਤੁਸੀਂ ਦੇਖਿਓ ਵੀ ਟੈਕਸ ਵਾਲੇ ਵੀ ਕਬੱਡੀ ਖਿਡਾਉਂਦੇ ਨੇ। ਔਰ ਜੇ ਬਾਬਾ ਕਬੱਡੀ ਦਾ ਸੋਹਣਾ ਖਿਡਾਰੀ ਰਿਹਾ ਮਹਿੰਗਾ ਸਿੰਘ ਜੀ, ਤੁਸੀਂ ਤਾਂ ਖੇਡਦੇ ਨੂੰ ਵੇਖਿਆ ਬਾਬੇ ਨੂੰ, ਬਾਹਲਾ ਸੋਹਣਾ ਸਟਾਪਰ ਹੁੰਦਾ ਸੀ ਤੇ ਅੱਜ ਕੱਲ੍ਹ ਦਾੜਾ ਪ੍ਰਕਾਸ਼ ਕਰਕੇ ਦਸਤਾਰਾ ਸਿਰ ਤੇ ਸਜਾਇਆ ਹੈ। ਪ੍ਰਬੰਧਕ ਕਮੇਟੀ ਵੱਲੋਂ ਮੈਨੂੰ ਲੱਗਦਾ ਵੀ ਸ਼ੇਤਰਾ ਸਾਹਿਬ ਵਾਰ-ਵਾਰ ਆ ਰਹੇ ਨੇ ਬੇਨਤੀਆਂ ਕਰਨ ਵੀ ਕਿੰਗਸ ਵਾਲਿਆਂ ਨੂੰ ਮਾਰੋ ਆਵਾਜ਼, ਆਜ਼ਾਦ ਵਾਲਿਆਂ ਨੂੰ ਮਾਰੋ ਆਵਾਜ਼। हाँ जी शेतरा साहब की दसदे हो? हाँ जी, क्योंकि टीमां चेंज होने करके जिहड़ा तीसरा मैच है
ਉਹ ਜਿਵੇਂ ਮਾਝੇ ਮਾਲਵੇ ਦੁਆਬੇ ਦੀਆਂ ਗੱਲਾਂ ਹੁੰਦੀਆਂ ਸਨ ਤੇ ਅੱਜ ਮਾਝਾ ਬ੍ਰਿਸਬੇਨ ਕਲੱਬ ਹੈ ਕਬੱਡੀ ਦਾ, ਉਹ ਵਰਸਸ ਮੈਲਬਨ ਯੂਨਾਈਟਿਡ ਜੋ ਕਿ ਪੁਰਾਣਾ ਕਲੱਬ ਹੈ ਕਬੱਡੀ ਦਾ। ਉਹਨਾਂ ਟੀਮਾਂ ਨੂੰ ਗੁਜ਼ਾਰਿਸ਼ ਹੈ ਚਿਤਰਾ ਸਾਹਿਬ ਕਰਦੇ ਨੇ ਕਿ ਆਓ ਸੁਲੱਖਣ ਸਿੰਘ ਜੀ ਕਰੀਏ ਬੇਨਤੀਆਂ ਇਹਨਾਂ ਨੂੰ ਕਿ ਮਾਝਾ ਕਲੱਬ ਵਰਸਸ ਬ੍ਰਿਸਬੇਨ ਵਰਸਸ ਮੈਲਬਨ ਯੂਨਾਈਟਿਡ ਦੀਆਂ ਟੀਮਾਂ ਉਹ ਵੀ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ। ਸੋ ਬੇਨਤੀਆਂ ਦੇ ਨਾਲ ਨਾਲ ਫਿਰ ਹੁਣ ਹੁਕਮ ਸ਼ੁਰੂ ਹੋਣ ਲੱਗੇ ਨੇ ਜੀ। ਜਿੰਦਰੀ ਕਹਿੰਦਾ ਅੰਕਲ ਜੀ ਅਨਾਉਂਸ ਕਰ ਦਿਓ ਵੀ ਜੇ ਟੀਮਾਂ 5 ਮਿੰਟ ਦੇ ਵਿੱਚ ਗਰਾਊਂਡ 'ਚ ਨਹੀਂ ਆਉਂਦੀਆਂ ਤੇ ਸਾਨੂੰ ਸਕ੍ਰੈਚ ਕਰਨੀਆਂ ਪੈਣੀਆਂ। ਜਿੰਦਰੀ ਸਿੰਘ ਠੀਕ ਹੈ ਗੱਲ? ਹਾਂ ਬਈ ਆਪਣੇ ਸਾਬੀ ਭਾਜੀ ਤੁਸੀਂ ਇੱਕ ਵਾਰੀ ਜਾ ਕੇ ਟਰਾਈ ਕਰੋ, ਕਿਉਂਕਿ ਦੇਖੋ ਐਡਾ ਸੋਹਣਾ ਜਿਹੜਾ ਮੌਸਮ ਹੈ ਇੰਡੋਜ਼ ਵਾਲਿਓ, ਬ੍ਰਿਸਬੇਨ ਵਾਲਿਓ, ਹੇਅਰ ਪਰਿਵਾਰ ਵਾਲਿਓ, ਜਿਓ ਆਇਆਂ ਨੂੰ ਤੁਹਾਨੂੰ। ਐਡੇ ਵੱਡੇ ਪ੍ਰਬੰਧ ਕੀਤੇ ਹੋਏ ਨੇ, ਤਾਂ ਹੀ ਫਾਇਦਾ ਹੈ ਵੀ ਜੇ ਸੁੱਕੇ ਮੌਸਮ ਦਾ ਲਾਹਾ ਲੈ ਲਿਆ ਜਾਵੇ। ਆਓ ਲਈਏ ਲਾਹਾ ਸਾਰੇ ਜਣੇ ਰਲ ਕੇ। ਸੋ ਬੇਨਤੀਆਂ ਨੇ ਔਰ ਕਬੂਲ ਕਰੋ, ਮੈਚ ਸ਼ੁਰੂ ਕਰੀਏ। ਮੈਂ ਜਿਹੜੇ ਰਿਸ਼ਪਾਲ ਭਾਜੀ ਜੀ ਆਇਆਂ ਨੂੰ ਤੁਹਾਨੂੰ। ਬਈ ਆਸਟ੍ਰੇਲੀਆ ਵਿੱਚ ਬੜਾ ਹੀ ਕੁਝ ਹੋਇਆ ਹੈ, ਕਿਉਂਕਿ ਸਾਡਾ ਫਰਜ਼ ਬਣਦਾ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੀਆਂ। ਆਹ ਜਿਹੜੇ ਪ੍ਰਬੰਧ ਕੀਤੇ ਨੇ ਇਹਨਾਂ ਵਿੱਚ ਸਪਾਂਸਰਸ ਦਾ ਬੜਾ ਵੱਡਾ ਯੋਗਦਾਨ ਹੈ। ਬੜੇ ਵੱਡੇ ਵੱਡੇ ਸਪਾਂਸਰ ਨੇ। ਔਜ਼ਬੈਰੀ ਵਾਲਿਆਂ ਨੇ $50,000 ਜਿਹੜਾ ਉਹ ਦਿੱਤਾ ਹੈ। ਇਸ ਤੋਂ ਇਲਾਵਾ ਲੋਕਲ ਟਰਾਂਸਪੋਰਟਸ ਜਿਹੜੀਆਂ ਨੇ, ਲਿੰਜੀ ਟਰਾਂਸਪੋਰਟ ਵਾਲਿਆਂ ਤੋਂ ਇਲਾਵਾ ਹੋਰ ਵੀ ਢੇਰ ਸਾਡੇ ਸਪਾਂਸਰ ਨੇ ਜਿਨ੍ਹਾਂ ਦੇ ਨਾਲ ਤੁਹਾਡਾ ਰਾਬਤਾ ਕਰਵਾਉਂਦੇ ਰਵਾਂਗੇ। ਔਰ ਮੈਂ ਗੱਲ ਕਰ ਰਿਹਾ ਸਾਂ ਕਿ ਹਾਂਜੀ ਮੈਲਬਨ ਵਾਲੀਆਂ ਟੀਮਾਂ ਜਿਵੇਂ ਤੁਹਾਨੂੰ ਦੱਸਿਆ ਸੀ ਆ ਰਹੀਆਂ ਨੇ ਤੇ ਉਧਰ ਦੋਨੋਂ ਹੀ ਟੀਮਾਂ ਮੈਲਬਨ ਵਾਲੀਆਂ। ਤੇ ਆਪਾਂ ਬਾਤ ਕਰ ਰਹੇ ਸਾਂ ਆਸਟ੍ਰੇਲੀਆ ਦੇ ਵਿੱਚ ਜੋ ਕੁਝ ਹੋ ਰਿਹਾ ਹੈ। ਇਸ ਟੂਰਨਾਮੈਂਟ ਦੇ ਜੋ ਸਟੈਟਸ ਨੇ, ਅੰਕੜੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਜਾਣਾ ਵੀ ਕਿੰਨੇ ਹਜ਼ਾਰ ਖਿਡਾਰੀ ਇਹਦੇ ਵਿੱਚ ਭਾਗ ਲੈ ਰਿਹਾ। ਸਭ ਤੋਂ ਵੱਧ ਗਿਣਤੀ ਜਿਹੜੀ ਖਿਡਾਰਨਾਂ ਦੀ ਇਸ ਵਿੱਚ ਹੈ ਉਹ ਸੌਕਰ ਵਿੱਚ ਹੈ। ਉਸ ਤੋਂ ਬਾਅਦ ਸਾਡੇ ਪਾਸ ਹਾਕੀ ਦੇ ਬੜੇ ਵੱਡੇ ਟੂਰਨਾਮੈਂਟ ਨੇ, ਨਾਲ ਵਾਲੀਬਾਲ ਹੈ, ਟੱਚ ਫੁੱਟਬਾਲ ਹੈ, ਵਾਲੀਬਾਲ ਸ਼ੂਟਿੰਗ ਹੈ, ਨੈੱਟਬਾਲ ਦੇ ਨਾਲ ਜਿਵੇਂ ਤੁਹਾਨੂੰ ਦੱਸਿਆ ਮਿਊਜ਼ੀਕਲ ਚੇਅਰ ਰੇਸ ਕਰਾਉਣੀ ਆ। ਕੁੜੀਓ, ਧੀਓ, ਬੀਬੀਓ, ਰਾਣੀਓ ਤਿਆਰ ਹੋ ਜਿਓ, ਤੁਹਾਡੀ ਮਿਊਜ਼ੀਕਲ ਰੇਸ ਸੋਹਣੀ ਕਰਵਾਉਣੀ ਹੈ ਤੇ ਸੋਹਣੇ ਤੁਹਾਨੂੰ ਬਦਾਮ ਵੀ ਦੇ ਕੇ ਤੋਰਨਾ ਹੈ। ਆਓ ਆਪਾਂ ਇਹਨਾਂ ਖੇਡਾਂ ਨੂੰ ਲਾਈਏ ਚਾਰ ਚੰਨ, ਲਾਈਏ ਰੌਣਕਾਂ। ਸੋ ਬੇਨਤੀਆਂ ਨੇ, ਮੈਂ ਗੁਜ਼ਾਰਿਸ਼ ਕਰਦਾ ਦੋਨਾਂ ਟੀਮਾਂ ਨੂੰ ਗਰਾਊਂਡ ਵਿੱਚ ਆ ਜਾਣ ਤਾਂ ਕਿ ਆਪਾਂ ਉਹ ਮੈਚ ਜਿਹੜਾ ਸ਼ੁਰੂ ਕਰਵਾਈਏ। ਔਰ ਇਸ ਤੋਂ ਅਗਲੀ ਗੱਲ ਰੁਪਿੰਦਰ ਜਲਾਲ। Singh Fabrications, the leading Brisbane light metal fabricators. We have over 25 years industry experience, specialising in steel balustrades, screens, stringers, columns, bollards, fences and gates. We offer quality hand welding and sheet metal fabrication services for residential, commercial and industrial projects. No job is too small or too big, and we offer a free measure and quote for your upcoming project. We tailor custom solutions to your needs. Singh Fabrications, a commitment to professional service and compelling value for money. Our work stands out from the rest. See for yourself at singhfab.com.au. ਨਾਲ ਆਓ ਅਤੇ ਆਪਣੀ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। ਬ੍ਰਿਸਬੇਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰ
ਤਰੀਕਾ ਤੇ ਕਹਿੰਦਾ ਦੁਨੀਆ ਦਰਸ਼ਨ ਕਰਦੀ, ਸੂਰਮੇ ਆਉਣ ਤਰੀਕਾ ਤੇ ਦੁਨੀਆ ਦਰਸ਼ਨ ਕਰਦੀ। ਗੁਰਪ੍ਰੀਤ ਸਿੰਘ ਜੀ ਉਹਨਾਂ ਦਾ ਤੇ ਸੋਢੀ ਗਿੱਲ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਆਜ਼ਾਦ ਕਬੱਡੀ ਕਲੱਬ ਨੂੰ ਜਿਹੜੇ ਰਨ ਕਰਦੇ ਨੇ, ਸੋ ਉਹ ਟੀਮ ਨੂੰ ਲੈ ਕੇ ਪੁੱਜੇ ਨੇ, ਸੋ ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਸੋ ਇੱਕ ਮੈਂ ਮਾਫੀ ਵੀ ਚਾਹੁੰਦਾ ਕਿਉਂਕਿ ਮੈਂ ਇੱਥੇ ਨਵਾਂ ਆਇਆ ਤੇ ਜਿਹੜੇ ਇੱਥੋਂ ਦੇ ਲੋਕਲ ਮੁੰਡੇ ਨੇ ਉਹਨਾਂ ਬਾਰੇ ਮੈਨੂੰ ਘੱਟ ਪਤਾ, ਪਰ ਸਾਰਿਆਂ ਬਾਰੇ ਆਪਾਂ ਪਤਾ ਜਿਹੜਾ ਹੈ ਅੱਜ ਚ ਕਰ ਲੈਣਾ। ਸੋ ਬੜੀ ਮਿਹਰਬਾਨੀ, ਸਾਰੇ ਪਲੇਅਰਾਂ ਦਾ ਜਿਹੜਾ ਬਹੁਤ ਸਤਿਕਾਰ ਹੈ। ਜਿਹੜਾ ਕੱਪੜੇ ਲਾ ਕੇ ਗਰਾਊਂਡ ਦੇ ਵਿੱਚ ਆ ਗਿਆ ਉਹ ਸ਼ੇਰ ਹੈ ਮੇਰੇ ਵੀਰੋ, ਗੱਲਾਂ ਕਰਨੀਆਂ ਬੜੀਆਂ ਸਖੱਲੀਆਂ ਨੇ। ਸੋ ਇਹਨਾਂ ਖਿਡਾਰੀਆਂ ਦਾ ਬਹੁਤ ਸਤਿਕਾਰ। ਮਨਜੀਤ ਨੈਣੋਵਾਲੀਆ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ, ਟੀਜੇ ਵੀ ਪੁੱਜ ਗਿਆ, ਮਲਕੀਤ ਵਰਗੇ ਖਿਡਾਰੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਜਿਹੜੇ ਉਹ ਸਾਰੇ ਸਾਡੇ ਸਤਿਕਾਰਯੋਗ ਵੀਰ ਬੱਲੀ ਵਰਗੇ ਨੌਜਵਾਨ ਪੁੱਜਦੇ ਜਾ ਰਹੇ ਨੇ। ਸਾਰੇ ਖਿਡਾਰੀਆਂ ਦਾ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਸੋ ਰੌਣਕ ਹੈ ਮੇਰੇ ਵੀਰੋ, ਬਹਾਰਾਂ ਨੇ ਇਹ ਕਹਿੰਦੇ ਬਈ ਬੜੇ ਲੰਬੇ ਸਮੇਂ ਦੇ ਬਾਅਦ ਜਿਹੜੀਆਂ ਇਹ ਰੌਣਕਾਂ ਬਹਾਰਾਂ ਜੋਤੀ ਲੱਗੀਆਂ ਨੇ। ਸੋ ਇਹ ਬਹਾਰਾਂ ਇਹ ਰੌਣਕਾਂ ਇਸੇ ਤਰ੍ਹਾਂ ਲੱਗਦੀਆਂ ਰਹਿਣ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਜਿਵੇਂ ਪਹਿਲਾਂ ਗੱਲ ਹੋਈ ਹੈ ਕਿ ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕਬੱਡੀ, ਵਸਦੇ ਰਹੋ ਪੰਜਾਬੀਓ ਵਸਦੀ ਰਹੇ ਕਬੱਡੀ, ਵਸਦੇ ਰਹੋ ਪੰਜਾਬੀਓ ਵਸਦੀ ਰਹੇ ਕਬੱਡੀ। ਸੋ ਸਾਰੇ ਹੀ ਬੁਲਗੁਲਗੇ ਦੀ ਸੰਗਤ ਦਾ, ਜਿੱਥੇ ਸੰਗਤ ਆ ਗਈ ਨਾ, ਸੰਗਤ ਦਾ ਨਾਂ ਜਿਹੜਾ ਜਦੋਂ ਦਿੱਤਾ ਜਾਂਦਾ ਹੈ ਸੋ ਫਿਰ ਗੁਰੂ ਨਾਨਕ ਪਾਤਸ਼ਾਹ ਆਪ ਜਾਣੀ ਜਾਣ ਨੇ। ਸੋ ਤੁਹਾਡਾ ਬਹੁਤ ਸਤਿਕਾਰ ਹੈ। ਦਿੱਲੀ ਦੇ ਵਿੱਚ ਮੋਰਚਾ ਚੱਲਿਆ ਕਿਸਾਨੀ ਨੂੰ ਬਚਾਉਣ ਦੇ ਲਈ ਤੇ ਤੁਸੀਂ ਵਿਦੇਸ਼ਾਂ ਤੋਂ ਬਹੁਤ ਵੱਡੇ ਸਹਿਯੋਗ ਕੀਤੇ, ਆਪਣੀ 10 ਨੌਹਾਂ ਦੀ ਕਿਰਤ ਦੇ ਵਿੱਚੋਂ ਉੱਥੇ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਪਾਇਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਸਟ੍ਰੇਲੀਆ ਵਾਲੇ ਵੀਰਾਂ ਦਾ, ਪੂਰੀ ਦੁਨੀਆ ਦੇ ਵਿੱਚ ਵਸਦੇ ਭੈਣ ਭਰਾਵਾਂ ਦਾ ਬਹੁਤ ਸਤਿਕਾਰ ਹੈ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਸਪੋਰਟ ਕਰਕੇ ਉਹ ਮੋਰਚਾ ਜਿੱਤਿਆ। ਔਰ ਉਸ ਜਿੱਤ ਦੇ ਵਿੱਚ ਜਿਹੜੇ ਉਹ ਲੋਕ ਉਹਨਾਂ ਸੜਕਾਂ ਤੇ ਬੈਠੇ ਸਨ ਉਹਨਾਂ ਦਾ ਤੇ ਸਹਿਯੋਗ ਸੀ ਹੀ ਸੀ, ਪਰ ਜੋ ਸਹਿਯੋਗ ਸਾਡੇ ਬਾਹਰਲੇ ਭੈਣ ਭਰਾਵਾਂ ਦਾ, ਪੂਰੀ ਦੁਨੀਆ ਦੇ ਵਿੱਚ ਵਸਦੇ ਬਾਹਰਲੇ ਭੈਣ ਭਰਾਵਾਂ ਨੇ ਪਾ ਕੇ ਉਸ ਮੋਰਚੇ ਨੂੰ ਜਿਹੜਾ ਜਿੱਤ ਵੱਲ ਲੈ ਕੇ ਗਏ ਹੈ, ਸੋ ਇਹ ਇਤਿਹਾਸ ਬਣਿਆ ਹੈ। ਸੋ ਬਾਅਦ ਦੇ ਵਿੱਚ ਗੱਲਾਂ ਹੁੰਦੀਆਂ ਵੀ ਹੁਣ ਵੀ ਆਪਣੇ ਹੀ ਉਹ ਲੋਕ ਨੇ ਜਿਹੜੇ ਅੰਬਾਨੀਆਂ ਅੰਡਾਨੀਆਂ ਦੇ ਸੈਲੋ ਪਲਾਂਟਾਂ ਅੱਗੇ ਜਿਹੜੀਆਂ ਟਰਾਲੀਆਂ ਲੈ ਕੇ ਖੜੇ ਨੇ। ਸੋ ਸਮਾਂ ਮਿਲਿਆ ਤੇ ਇਸ ਬਾਰੇ ਵੀ ਗੱਲ ਜ਼ਰੂਰ ਕਰਾਂਗੇ। ਸੋ ਮੇਰੀ ਬੇਨਤੀ, ਹੁਣ ਆਪਾਂ ਸਮਾਂ ਨਾ ਖਰਾਬ ਕਰੀਏ। ਕਿੰਗਸ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਏ। ਆਜ਼ਾਦ ਕਬੱਡੀ ਕਲੱਬ ਮੈਲਬਨ ਦੀ ਟੀਮ ਹੈ ਜਿਹੜੀ ਉਹ ਗਰਾਊਂਡ ਦੇ ਵਿੱਚ ਪੁੱਜ ਚੁੱਕੀ ਹੈ। ਡਿਸਕੋਲ ਗਰੁੱਪ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲੈਂਡਜ਼ੀ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਮਾਊਂਟੇਨ ਬਲੂ ਸਾਡੇ ਮੇਨ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਅੱਜ 34ਵੀਆਂ ਸਿੱਖ ਖੇਡਾਂ ਦੇ ਲਈ ਹੈ। ਸੋ ਬਹੁਤ ਸਤਿਕਾਰ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਡੋਜ਼ ਟੀਵੀ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਦੇ ਦਿਨ ਦਾ ਲਾਈਵ ਸਾਰੀਆਂ 34ਵੀਆਂ ਸਿੱਖ ਖੇਡਾਂ ਦਾ ਉਹ ਪੂਰੀ ਦੁਨੀਆ ਨੂੰ ਦਿਖਾਉਣਾ ਹੈ। ਸੋ ਸਾਰੇ ਪਲੇਅਰਾਂ ਦਾ ਬਹੁਤ ਸਤਿਕਾਰ ਹੈ ਜੀ। ਹੈਲੋ, ਇੱਕ ਉਹ ਨੌਜਵਾਨ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜ ਰਿਹਾ ਹੈ, ਜਿਸ ਨੌਜਵਾਨ ਨੂੰ ਮੈਂ ਦਿੱਲੀ ਦੇ ਸੰਘਰਸ਼ ਦੇ ਵਿੱਚ ਸਿੰਘੂ ਬਾਰਡਰ ਤੇ ਮੇਰੇ ਵੀਰੋ ਬੜੀ ਸੇਵਾ ਕਰਦਿਆਂ ਵੇਖਿਆ। ਉਹ ਕੌਣ ਹੈ ਕਿ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਹੈ। ਮਾਛੀਵਾੜਾ ਸਾਹਿਬ ਦੀ ਧਰਤੀ ਹੈ। ਮਨਜੋਤ ਮਾਛੀਵਾੜੇ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਮਨਜੋਤ ਮਾਛੀਵਾੜੇ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਿਆ ਹੈ। ਇਸ ਨੌਜਵਾਨ ਦੀ ਬੜੀ ਮਿਹਨਤ ਰਹੀ ਹੈ ਮੇਰੇ ਵੀਰੋ, ਜਿਹੜਾ ਅੱਖੀਂ ਵੇਖਿਆ ਹੈ ਸੋ ਬਿਆਨ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਮਨਜੋਤ, ਤੇਰਾ ਹੈ ਇਤਿਹਾਸ ਬਣਿਆ। ਸੋ ਆਓ ਦੋਨੋਂ ਟੀਮਾਂ ਜਦੋਂ ਸਕਰੀਨ ਵੱਲ ਨਜ਼ਰ ਮਾਰਦੇ ਆ ਨਾ ਤੇ ਵੱਖਰਾ ਨਜ਼ਾਰਾ ਆਉਂਦਾ ਮੇਰੇ ਵੀਰੋ। ਜਦੋਂ ਇਕੱਠ ਵਧੇਗਾ ਮੱਖਣ ਸਿੰਘ ਜੀ ਤੇ ਫਿਰ ਹੋਰ ਨਜ਼ਾਰਾ ਵੱਧ ਜਾਣਾ ਹੈ। ਤੇ ਇਹ ਸੰਗਤ ਹੈ ਜਿਹੜੀ ਇੱਥੋਂ ਬੜਾ ਕੁਝ ਆਪਣੇ ਦਿਲ ਦੇ ਵਿੱਚ ਜਿਹੜੀ ਲੈ ਕੇ ਜਾਊਗੀ। ਇੱਥੋਂ ਬੜੀ એનર્ਜੀ ਹੈ ਜਿਹੜੀ ਉਹ ਸੰਗਤ ਇੱਥੋਂ ਲੈ ਕੇ ਜਾਊਗੀ। ਕਰਨ ਜੰਡੀ ਤੇ ਪ੍ਰੀਤ ਭਲਵਾਨ ਮੇਰੇ ਵੀਰੋ ਉਹ ਵੀ ਕਹਿੰਦੇ ਚੇਚੇ ਤੌਰ ਤੇ ਪੁੱਜ ਗਏ। ਸੋ ਹੁਣ ਮੈਨੂੰ ਥੋੜੀ ਬ੍ਰੇਕ ਦਿਓ, ਮੈਂ ਪਲੇਅਰਾਂ ਦੇ ਨਾਮ ਵਗੈਰਾ ਲਿਖ ਲਾਂ ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਬੜੀ ਮਿਹਰਬਾਨੀ। ਤੀਜਾ ਆ ਕਹਿੰਦੇ ਆ ਮੈਲਬੌਰਨ ਯੂਨਾਈਟਿਡ ਇਹ ਪਰਦੀ ਹੈ ਤਾਂ ਬ੍ਰੈਸਬੈਨ ਦੀ
ਹੁਣ ਬਾਬੇ ਦਾ ਤਾਂ ਕਿੰਗ ਸਮੇਰ ਬੋਲ ਕਿੰਗ ਸਮੇਰ ਬੋਲ ਮੇਰਾ ਆਜ਼ਾਦ ਤਾਂ ਤੇਰਾ ਆਜ਼ਾਦ ਮੈਂ ਪੁੱਤਰ ਨਹੀਂ ਇਦਾਂ ਤਾਂ ਫਿਰ ਔਖਾ ਮੈਚ ਤਾਂ ਜਿੰਨੇ ਵੀ ਹੋਣ ਵਧੀਆ 20 ਦਾ ਕੋਈ ਪਤਾ ਥੋੜਾ ਇੱਥੇ ਦਾ ਬੰਦਾ ਉਦਾਂ ਹੀ ਖੇਡਦਾ ਰਿਹਾ ਜਿੱਦਾਂ ਦਾ ਘਾਹ ਆ ਕਾਰਪੇਟ ਆ ਤੇ ਬੰਦਾ ਲੜਦਾ ਰਹੇ ਹੈ ਉਹ ਜਿੱਥੇ ਕਿੱਥੇ ਕਣਕ ਵੱਢਾਂ 'ਚ ਖੇਡਣੀ ਪੈਂਦੀ ਹੈ ਸਵੇਰ ਨੂੰ ਸਾਫ ਦੇਖਣਾ ਨੰਗਣ ਨਾ ਟਾਈਮ ਦੇ ਦਿਓ 5 ਮਿੰਟ ਦਾ ਸਾਰਾ ਬੇਕਾਰ ਹੀ ਆ ਮਾਰੋ ਤਾਂ ਭਾਈ ਰੈਫਰੀ ਨੂੰ ਭਾਜੀ ਮੇਨ ਤੇ ਵੀ ਮੇਨ ਇੱਕ ਬਿਮਾਰੀ ਨਿਕਾਲੀ ਨੂੰ 5 ਮਿੰਟ ਦੇ ਆਗੇ ਟਾਈਮ ਮੇਰਾ ਕਰੀ ਉਹ ਦੁਆ ਕਰਦੇ ਨਹੀਂ ਟੀਮ ਆਈਓ ਹੈਗੀ ਇੱਥੇ ਨਹੀਂ ਟਾਈਮ ਤਾਂ ਅਗਲੇ ਨੂੰ ਬਾਅਦ ਸਕ੍ਰੈਚ ਕਰੋ ਹਾਂ 5 ਮਿੰਟ ਤਿਆਰ ਕਿੱਥੇ ਹੁੰਦੇ ਆ ਇੱਕ ਤਾਂ ਤਿਆਰ ਕਿੱਥੇ ਹੁੰਦੇ ਆ ਤਿਆਰ ਕਿੱਥੇ ਹੁੰਦੇ ਪਤਾ ਨਹੀਂ ਕਿ ਤਾਂ ਪਹਿਲਾਂ ਚੋਰੀ ਸਭ ਇਹ ਕਹਿੰਦੇ ਜਿਹੜੀ ਟੀਮ ਪਹਿਲਾਂ ਆ ਗਈ 5 ਮਿੰਟ ਆ ਗਿਆ ਹੁਣ ਤੁਸੀਂ ਇਦਾਂ ਕਹਦੇ ਵੀ ਜਿਹੜੀ ਟੀਮ ਪਹਿਲਾਂ ਗਈ ਪਹਿਲੀ ਰੇਡ ਹੋਊਗੀ ਠੀਕ ਹੈ ਨਾ ਬਸ ਇਦਾਂ ਕਹਿਆ ਸੋ ਸਾਡੇ ਕੋਚ ਸਾਹਿਬ ਮਦਨ ਮੱਧੂ ਜੀ ਬੋਪਾ ਰਾਮਾ ਵਾਲੇ ਮੀਰੀ ਪੀਰੀ ਕਬੱਡੀ ਕਲੱਬ ਕੋਚ ਸਾਹਿਬ ਕਦੇ ਸਮਾਂ ਸੀਗਾ ਜਦੋਂ ਮੀਰੀ ਪੀਰੀ ਦਾ ਤੇ ਪੱਤੋ ਦਾ ਮੈਚ ਲੱਗਦਾ ਸੀਗਾ ਤੇ ਦੁਨੀਆ ਕੰਨ ਖੜੇ ਕਰ ਲੈਂਦੀ ਸੀਗੀ ਸੋ ਅੱਜ ਦੇ ਸਮੇਂ ਦੀ ਇਹ ਗੱਲ ਹੈ ਸੋ ਸਮਾਂ ਸਮਰੱਥ ਹੈ ਸੋ ਬੇਨਤੀ ਕਰਦੇ ਹਾਂ ਬਈ ਪਲੇਅਰਾਂ ਨੂੰ ਪਲੇਅਰ ਪਲੀਜ਼ ਸਹਿਯੋਗ ਕਰਨ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਸਮੇਂ ਸਿਰ ਜਿਹੜੀਆਂ ਟੀਮਾਂ ਨੂੰ ਲੈ ਕੇ ਉਹ ਗਰਾਊਂਡ ਦੇ ਵਿੱਚ ਆਈਏ ਬਹੁਤ ਸਤਿਕਾਰ ਹੈ ਸੋ ਬਹੁਤ ਵੱਡਾ ਸ਼ਡਿਊਲ ਹੈ ਅੱਜ ਦੇ ਦਿਨ ਦਾ ਮੇਰਾ ਖਿਆਲ ਹੈ ਗੁਰਦਿਆਲ ਸਿੰਘ ਜੀ ਰਾਏ ਸਾਹਿਬ 14 ਮੈਚ ਇਸ ਅੱਜ ਦੇ ਦਿਨ ਦੇ ਹੋਣਗੇ ਹਨਾ ਸੋ ਹਜੇ ਆਪਾਂ ਇੱਕ ਮੈਚ ਹੀ ਕਰਵਾਇਆ ਪਲੀਜ਼ ਟੀਮਾਂ ਸਹਿਯੋਗ ਕਰਨ ਸੋ ਆਪਾਂ ਜਲਦੀ ਦੇ ਨਾਲ ਦੇਖੋ ਜਿਹੜੇ ਲਾਈਵ ਦੇਖਣ ਵਾਲੇ ਹੁੰਦੇ ਆ ਜਾਂ ਇੱਥੇ ਸੰਗਤ ਬਾਹਰ ਬੈਠੀ ਹੁੰਦੀ ਹੈ ਉਹਨਾਂ ਨੂੰ ਔਖਾ ਹੋ ਜਾਂਦਾ ਹੈ ਸੋ ਪਲੀਜ਼ ਆਪਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਮੇਰਾ ਖਿਆਲ ਹੈ ਵੀ ਜੱਟ ਗੜੀ ਤਰਖਾਣਾ ਵਾਲਾ ਖੇਡ ਮੈਦਾਨ ਦੇ ਵਿੱਚ ਆ ਰਿਹਾ ਹੈ ਟੀਮ ਕਿੰਗਸ ਕਬੱਡੀ ਕਲੱਬ ਵੀ ਖੇਡ ਮੈਦਾਨ ਦੇ ਵਿੱਚ ਪੁੱਜਣ ਜਾ ਰਹੀ ਹੈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਜੱਟ ਗੜੀ ਤਰਖਾਣਾ ਦਾ ਉਹ ਵੀ ਨੌਜਵਾਨ ਖੇਡ ਮੈਦਾਨ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਪੁੱਜ ਚੁੱਕਿਆ ਹੈ ਅਗਲਾ ਮੈਚ ਮਾਝਾ ਕਬੱਡੀ ਕਲੱਬ ਬ੍ਰੈਸਵੇਨ ਵਰਸਸ ਮੈਲਬੌਰਨ ਯੂਨਾਈਟਿਡ ਇਹ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ ਬੜੀ ਮਿਹਰਬਾਨੀ ਹੋਵੇਗੀ ਮਾਝਾ ਬ੍ਰੈਸਵੇਨ ਵਰਸਸ ਹਾਂ 5 ਮਿੰਟ ਦਾ ਸਮਾਂ ਜੀ ਇਹ ਦੋਨੋਂ ਟੀਮਾਂ ਨੂੰ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਨੂੰ ਪਲੀਜ਼ ਜਲਦੀ ਦੇ ਨਾਲ ਹੀ ਇਹ ਖੇਡ ਹੁਣ ਪਲੀਜ਼ ਕੋਈ ਵੀ ਟੀਮ ਲੇਟ ਨਾ ਹੋਵੇ ਲੇਟ ਹੋਣੇ ਆ ਤੇ ਫਿਰ ਕੰਮ ਖਰਾਬ ਹੋ ਜਾਂਦਾ ਹੈ ਮੰਦਰ ਗਾਲਬ ਦਾ ਕਿਆ ਬਾਤ ਹੈ ਹਰਜੀਤ ਐਂਡ ਤਲਵਾਰ ਕਲੱਬ ਜਗਰਾਉਂ ਮੈਂ ਬਹੁਤ ਛੋਟਾ ਜਿਹਾ ਹੁੰਦਾ ਸੀਗਾ ਤੇ ਦੇਖਿਆ ਉਦੋਂ ਕਮੈਂਟਰੀ ਵੀ ਨਹੀਂ ਸੀ ਕਰਦੇ ਹੁੰਦੇ ਅਜਮੇਰ ਜਲਾਲ ਨਾਲ ਜਾਣਾ ਤੇ ਇਹਨਾਂ ਦੀ ਖੇਡ ਨੂੰ ਦੇਖ ਕੇ ਮਨ ਖੁਸ਼ ਹੋ ਜਾਣਾ ਸੋ ਸਮਾਂ ਬਦਲ ਗਿਆ ਗਾਲਬ ਸਾਹਿਬ ਉਹ ਸਮਾਂ ਬਦਲ ਗਿਆ ਕਿਉਂਕਿ ਅੱਜ ਥੋੜੀ ਆਪਾਂ ਕਹਿ ਦਈਏ ਵੀ ਦੌੜ ਹੋਰ ਹੈ ਉਸ ਸਮੇਂ ਜਿਹੜਾ ਕੁਝ ਹੋਰ ਗੱਲਾਂ ਸੀਗੀਆਂ ਸੋ ਗੁਰੂ ਮਹਾਰਾਜ ਮਿਹਰ ਕਰਨ ਸਮੱਤ ਬਖਸ਼ਣ ਸੋ ਪਲੀਜ਼ ਰਹਿੰਦੇ ਪਲੇਅਰ ਜਲਦੀ ਦੇ ਨਾਲ ਆ ਜਾਣਾ ਹੁਸ਼ਿਆਰਾ ਬੋਪਰੀਆ ਵੀ ਆ ਗਿਆ ਸੰਗਰੂਰ ਜ਼ਿਲ੍ਹਾ ਹੈ ਕਹਿੰਦੇ ਖਨੌਰੀ ਪੰਜਾਬ ਅਤੇ ਹਰਿਆਣੇ ਦੇ ਬਾਰਡਰ ਤੇ ਪਿੰਡ ਪੈਂਦਾ ਮੇਰੇ ਵੀਰੋ ਬੋਪਰ ਨਾਲ ਬਨਾਰਸੀ ਪੈ ਜਾਂਦੀ ਹੈ ਬਨਾਰਸੀ ਦੇ ਨਾਲ ਬੋਪਰ ਹੈ ਹੁਸ਼ਿਆਰਾ ਬੋਪਰ ਵਾਲਾ ਖੇਡ ਮੈਦਾਨ ਦੇ ਵਿੱਚ ਆ ਰਿਹਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਸੋ ਵੱਡਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ ਉਹਨੂੰ ਕਹਾਂ ਪੜ ਤੂੰ ਆ ਜਾ 12 ਵਜੇ ਦਾ ਟਾਈਮ ਇਦਾਂ ਨਹੀਂ ਹੋਣਾ 12 ਵਜੇ ਦਾ ਤੇਰਾ ਟਾਈਮ ਹੈ ਪਹਿਲੀ ਸ਼ੀਟ 'ਚ ਉਹ ਟੀਮ ਨਹੀਂ ਆਈ ਕਰਕੇ ਆ ਮੇਰੇ ਨਾਲ ਗੱਲ ਕਰਾ ਦੇ
नहीं दूजी आ देखो जी नहीं आती कट्टी जानी एक टीम कैंसिल हुई है पहला मैच इन्हों का कितने न्यूजीलैंड वाली ਤੁਹਾਡੀ ਕਿਹੜੀ ਇਹਨਾਂ ਦੀ ਕਿਹੜੀ ਟੀਮ ਹੈ ਯੂਨਾਈਟਿਡ ਮੈਲਬੌਰਨ ਯੂਨਾਈਟਿਡ ਜਿਹੜਾ 12 ਵਜੇ ਦਾ ਟਾਈਮ ਹੈ ਜੀ ਪੰਜਵਾਂ ਮੈਚ ਹੈ ਤੁਹਾਡਾ 12 ਵਜੇ ਦਾ ਗੱਲਾਂ ਨਾ ਕਰੋ ਆ ਜਾਓ ਹੁਣ ਕਿ ਆ ਜਾ ਟਾਈਮ ਦੇਖੋ ਹੁਣ ਤੁਹਾਡੇ ਕੋਲ ਡਰਾ ਤੁਹਾਡੇ ਕੋਲ ਡਰਾ ਪਹੁੰਚਿਆ ਕਿ ਨਹੀਂ ਨਹੀਂ ਪਰ ਤੁਹਾਨੂੰ 6 ਦਿਨਾਂ ਦੀ ਤੁਹਾਨੂੰ ਭੇਜਿਓ ਫਿਰ ਤੁਸੀਂ ਆਉਣਾ ਕੰਮ ਪੰਡ ਜੀ ਨਾ ਆਉਂਦੇ ਪਏ ਇੰਨੇ ਸਾਲ ਨੋ ਮੈਂ ਤੁਹਾਨੂੰ ਕਿਹਾ ਵੀ ਸਵੇਰ ਨੂੰ ਦੇਖਾਂਗੇ ਮੌਸਮ ਦੇ ਹਿਸਾਬ ਨਾਲ ਇਦਾਂ ਥੋੜੀ ਸੀ ਕਿ ਕੈਂਸਲ ਕੀਤੇ ਮੈਂ ਕਹਿੰਦਾ ਸਵੇਰ ਨੂੰ ਮੌਸਮ ਦੇ ਹਿਸਾਬ ਨਾਲ ਦੇਖਾਂਗੇ ਕਿੰਨੇ ਵਜੇ ਸ਼ੁਰੂ ਹੋਣਾ ਹੋ ਗਏ ਤੁਹਾਡੀ ਤੁਸੀਂ ਦੱਸੋ ਵੀ ਅਗਲੀ ਟੀਮ ਨੂੰ ਕਿੱਦਾਂ ਖਿਲਾ ਦੇਂਗੇ ਜੇ ਤੁਸੀਂ ਨਹੀਂ ਆਉਂਦੇ ਉਹ ਖੇਡਦਾ ਤਾਂ ਹੈ ਤੁਹਾਡੇ ਤੋਂ ਪਹਿਲਾਂ ਹੋਰ ਮੈਚ ਹੀ ਨਹੀਂਗਾ ਇੱਕ ਟੀਮ ਨਿਊਜ਼ੀਲੈਂਡ ਮੇਰੀ ਗੱਲ ਤਾਂ ਸੁਣ ਲੈ ਯਾਰ ਮੇਰੀ ਇਦਾਂ ਤਾਂ ਨਹੀਂ ਹੋਣੀ ਹੈ ਵੀ ਤੁਹਾਡਾ ਮੈਚ ਕੱਢ ਕੇ ਅਗਲਾ ਕਰਾ ਦਈਏ ਇਹ ਨਹੀਂ ਚੱਲਣਾ ਸਾਰਿਆਂ ਨੂੰ ਸਹੀ ਮੈਚ ਦਾ ਤੁਹਾਡੇ ਕੋਲ ਸ਼ੀਟ ਗਈ ਕਿ ਨਹੀਂ ਗਈ ਉਹ ਤੇ 12 ਵਜੇ ਦਾ ਟਾਈਮ ਹੈ ਤੁਹਾਡਾ ਚੱਲ ਹੁਣ ਇਹਨੂੰ ਕਹਿ ਜਾ ਪਲੀਜ਼ ਨੋ ਮੈਂ ਤੁਹਾਨੂੰ ਸਵੇਰੇ ਦੇਖਾਂਗੇ ਮੌਸਮ ਦੇ ਹਿਸਾਬ ਨਾਲ ਜਿੱਦਾਂ ਥੋੜੀ 100% ਮੈਂ ਤੁਹਾਨੂੰ ਥੋੜੀ ਕਹਿ ਸਕਦਾ ਜੇ ਇੱਥੇ ਨਹੀਂ ਇਦਾਂ ਨਾ ਤੁਸੀਂ ਕਿਸੇ ਨੂੰ ਨਾ ਇਦਾਂ ਬਲੇਮ ਕਰੋ ਹਾਂ ਠੀਕ ਹੈ ਤੁਸੀਂ ਇੱਥੇ ਆ ਤੁਸੀਂ ਕੱਪੜੇ ਲਾ ਕੇ ਇੱਥੋਂ ਬੱਸ ਜਾਓ ਤਾਂ ਤੁਹਾਨੂੰ ਤਾਂ ਲੋੜ ਹੀ ਨਹੀਂ ਕੁਝ ਕਰਨੀ ਤੇ ਤਿਆਰ ਹੋਣ ਦੀ ਇੱਥੋਂ ਤੁਹਾਡੀ 3-5 ਮਿੰਟ ਦੀ ਡਰਾਈਵ ਆ ਇੱਕ ਮਿੰਟ ਕਰੀਏ ਆ ਹੋ ਗਿਆ ਨਾ ਪੜਦਾ ਇਹਦੀ ਵੀ ਦੁਕਾਨਾਂ ਦਾ ਹੀ ਰੌਲਾ ਆਈ ਉਹਨਾਂ ਨਾਲ ਹੀ ਇਹੀ ਆ ਬੈਠਾ ਉੱਥੇ ਆ ਬੈਠਾ ਸਾਡੀ ਹੈਡ 'ਚ ਉੱਥੇ ਤੂੰ ਕੱਪੜੇ ਲਾ ਕੇ ਉੱਥੇ ਆ Singh Fabrications, the leading Brisbane light metal fabricators. We have over 25 years industry experience, specialising in steel balustrades, screens, stringers, columns, bollards, fences and gates. We offer quality hand welding and sheet metal fabrication services for residential, commercial and industrial projects. No job is too small or too big, and we offer a free measure and quote for your upcoming project. We tailor custom solutions to your needs. Singh Fabrications, a commitment to professional service and compelling value for money. Our work stands out from the rest. See for yourself at singhfab.com.au. ਦਿਓ 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। ਪਹੁੰਚ ਗਈ ਹੈ ਔਰ ਮੇਰੀ ਬੇਨਤੀ ਆਜ਼ਾਦ ਕਬੱਡੀ ਕਲੱਬੀ ਖੇਡ ਮੈਦਾਨ ਦੇ ਵਿੱਚ ਹੈ, ਸੋ ਜਲਦੀ ਦੇ ਨਾਲ ਹੀ ਜਿਹੜਾ ਆਪਾਂ ਮੈਚ ਖੇਡ ਮੈਦਾਨ ਦੇ ਵਿੱਚ ਸ਼ੁਰੂ ਕਰਵਾ ਦਈਏ ਜੀ।
ਦੋ ਵਾਰ ਵਜਾਓ ਘੁੱਗੀ ਜੇ ਸੋ ਮਾਫੀ ਚਾਹੁੰਦੇ ਹਾਂ ਦਰਸ਼ਕਾਂ ਤੋਂ, ਥੋੜਾ ਨਿਊਜ਼ੀਲੈਂਡ ਦੀਆਂ ਇੱਕ ਦੋ ਟੀਮਾਂ ਜਿਹੜੀਆਂ ਉਹ ਲੇਟ ਹੋਣ ਕਰਕੇ ਆਪਾਂ ਨੂੰ ਤੁਹਾਨੂੰ ਇੰਤਜ਼ਾਰ ਕਰਨਾ ਪਿਆ, ਸਾਰਿਆਂ ਨੂੰ ਇੰਤਜ਼ਾਰ ਕਰਨਾ ਪਿਆ। ਸੋ ਇਸ ਗੱਲ ਦੇ ਲਈ ਅਸੀਂ ਸਾਰਿਆਂ ਤੋਂ ਮਾਫੀ ਚਾਹੁੰਦੇ ਹਾਂ। ਖੇਡ ਪ੍ਰੇਮੀਆਂ ਕਰਕੇ ਹੀ ਜਿਹੜੀ ਇਹ ਕਬੱਡੀ ਹੈ, ਤੁਸੀਂ ਬਹੁਤ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਜਿਹੜਾ ਹੈ ਅੱਜ ਆਪਣਾ ਇਹਨਾਂ ਖੇਡਾਂ ਦੇ ਲਈ 34ਵੀਆਂ ਸਿੱਖ ਖੇਡਾਂ ਦੇ ਲਈ ਦੇ ਰਹੇ ਹੋ। ਸੋ ਬਹੁਤ ਸਤਿਕਾਰ ਹੈ ਕਿ ਮੂੰਹੋਂ ਬੋਲਦੀ ਹਰ ਪਾਸੇ ਤਸਵੀਰ ਤਰੱਕੀ ਦੀ, ਮੂੰਹੋਂ ਬੋਲਦੀ ਹਰ ਪਾਸੇ ਤਸਵੀਰ ਤਰੱਕੀ ਦੀ, ਖੇਡਾਂ ਵਿੱਚ ਵੀ ਯੋਗਦਾਨ ਕਿਰਤੀ ਪਰਿਵਾਰਾਂ ਦਾ, ਚੜ੍ਹਦੀ ਕਲਾ ਵਿੱਚ ਚੱਲਦੇ ਲੰਗਰ ਬਾਬੇ ਨਾਨਕ ਦੇ, ਚੜ੍ਹਦੀ ਕਲਾ 'ਚ ਚੱਲਦੇ ਲੰਗਰ ਬਾਬੇ ਨਾਨਕ ਦੇ, ਖੜਖੜ ਦੇਂਦੀ ਖੜਖੜ ਖਲਕਤ ਵਹਿੰਦੀ ਜਜ਼ਬਾ ਏ ਸਰਦਾਰਾਂ ਦੇ, ਖੜਖੜ ਖਲਕਤ ਵਹਿੰਦੀ ਏ ਜਜ਼ਬੇ ਸਰਦਾਰਾਂ ਦੇ, ਰਾਜੇ ਖੇਲੇ ਹਰ ਮੁਲਕ ਪੰਜਾਬ ਹੀ ਲੱਗਦਾ ਏ, ਰਾਜੇ ਖੇਲੇ ਹਰ ਮੁਲਕ ਪੰਜਾਬ ਹੀ ਲੱਗਦਾ ਏ, ਮਾਣ ਨਾਲ ਸਿਰ ਉੱਚੇ ਨੇ ਚੁੰਨੀਆਂ ਸਰਦਾਰਾਂ ਦੇ, ਮਾਣ ਨਾਲ ਸਿਰ ਉੱਚੇ ਨੇ ਚੁੰਨੀਆਂ ਸਰਦਾਰਾਂ ਦੇ, ਜਿਨ੍ਹਾਂ ਦੇ ਮਾਣ ਨਾਲ ਸਿਰ ਉੱਚੇ ਨੇ ਵੀ ਅਸੀਂ ਪੰਜਾਬੀਆਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ। ਸੋ ਹਰ ਇੱਕ ਨੂੰ ਮਾਣ ਹੈ ਮੇਰੇ ਵੀਰੋ, ਜਿਹੜੀ ਜਿਵੇਂ ਦੀਪ ਸਿੱਧੂ ਕਹਿੰਦਾ ਵੀ ਜਿਹੜੀ ਚਿਣਗ ਹੈ ਸਾਡੇ ਅੰਦਰ ਪੰਜਾਬ ਪੰਜਾਬੀਅਤ ਦੀ, ਸੋ ਉਹ ਨਹੀਂ ਮਰਨੀ ਚਾਹੀਦੀ, ਉਹ ਨਹੀਂ ਬੁਝਣੀ ਚਾਹੀਦੀ। ਸੋ ਅਸੀਂ ਪੰਜਾਬੀ ਹਾਂ, ਬਹੁਤ ਵੱਡਾ ਮਾਣ ਹੈ। ਤੁਸੀਂ ਇੱਥੇ ਆ ਕੇ ਤਰੱਕੀਆਂ ਕੀਤੀਆਂ ਨੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ। ਸੋ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਹੈ, ਜਿੱਥੇ ਕਿ ਪੰਜਾਬੀ ਆਪਣੀਆਂ ਖੇਡਾਂ ਨੂੰ ਵੀ ਨਾਲ ਲੈ ਗਏ ਨੇ, ਆਪਣੇ ਵਿਰਸੇ ਨੂੰ ਵੀ ਨਾਲ ਲੈ ਗਏ ਨੇ। ਮੈਂ ਉਹ ਦੂਰ ਵੇਖ ਰਿਹਾ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਨੂੰ ਮੇਰੇ ਵੀਰੋ, ਜਿਸ ਨੌਜਵਾਨ ਦੀ ਖੇਡ ਦਾ ਮੁੱਲ ਕਹਿੰਦੇ ਨੰਗਲ ਅੰਬੀਆਂ ਵਾਲੇ ਸੰਦੀਪ ਨੇ ਪਵਾਇਆ ਹੈ। ਉਹ ਕੌਣ ਹੈ? ਸੰਦੀਪ ਲੁੱਧਰ ਦਿੜਵੇ ਦੀ ਧਰਤੀ ਦਾ ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਪਿੱਛੇ ਪਿੱਛੇ ਮੈਂ ਵੇਖਦਾ ਵੀ ਕੌਣ ਨੌਜਵਾਨ ਗੱਭਰੂ ਉੱਚੇ ਲੰਮੇ ਕੱਦ ਦੇ ਵਿੱਚ, ਸਰਦਾਰ ਕਪੂਰ ਸਿੰਘ ਦਾ ਪੋਤਾ, ਕੁਲਵੰਤ ਸਿੰਘ ਘੀਟੋ ਦਾ ਪੁੱਤਰ, ਸੁਖਮਨ ਦਾ ਵੀਰ, ਸੁਖਮਨ ਦਾ ਵੀਰ ਅਰਸ਼ ਚੋਲੇ ਵਾਲਾ ਆ ਗਿਆ ਮੇਰੇ ਵੀਰੋ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਐਨ ਤੁਹਾਡੇ ਨਾਲ ਵਾਅਦਾ ਸੀਗਾ ਸਾਰੀ ਮੈਨੇਜਮੈਂਟ ਦਾ ਵੀ, ਸਾਰੇ ਪਲੇਅਰ ਨੇ ਜਿਹੜੇ 34ਵੀਆਂ ਸਿੱਖ ਖੇਡਾਂ ਤੇ ਐਨ ਟਾਪ ਦੇ ਪੁੱਜਣਗੇ, ਤੇ ਵਾਕਈ ਜਿਹੜੇ ਟਾਪ ਦੇ ਖਿਡਾਰੀ ਆ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਣ ਜਾ ਰਹੇ ਹੈ। ਸੋ ਪਲੀਜ਼ ਜਲਦੀ ਦੇ ਨਾਲ ਹੀ ਚੇਨ ਬਣਾ ਲਓ ਤੇ ਆਪਾਂ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਕਰਵਾ ਦਈਏ। ਅੱਜ ਦੇ ਦਿਨ ਦਾ ਦੂਜਾ ਮੈਚ ਜਿਹੜਾ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਸੋ ਇੱਕ ਵਾਰ ਫੇਰ ਤੋਂ ਔਜ਼ ਗਰੁੱਪ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਬਹੁਤ ਵੱਡੀ ਜਿਹੜੀ ਸਪੋਰਟ ਹੈ ਔਜ਼ ਗਰੁੱਪ ਦੀ ਇਹਨਾਂ 34ਵੀਆਂ ਸਿੱਖ ਖੇਡਾਂ ਦੇ ਲਈ। ਸੋ ਬਹੁਤ ਬਹੁਤ ਧੰਨਵਾਦ ਔਜ਼ ਗਰੁੱਪ ਦਾ, ਜਿਨ੍ਹਾਂ ਭਰਾਵਾਂ ਨੇ ਬਹੁਤ ਵੱਡੇ ਸਹਿਯੋਗ ਪਾਏ ਨੇ। ਮੈਕਸਵੈਲ ਗਰੁੱਪ ਦਾ ਔਰ ਡਿਸਟ੍ਰੋਲ ਲੈਂਡਸੇ ਗਰੁੱਪ ਤੇ ਮਾਊਂਟ ਬਲੂ, ਇਹਨਾਂ ਵੀਰਾਂ ਦਾ ਵੀ ਅਸੀਂ, ਇਹਨਾਂ ਕੰਪਨੀਆਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਸਪੋਰਟ ਕੀਤੀ। ਇੱਕ ਪਾਸੇ ਆਜ਼ਾਦ ਔਰ ਦੂਜੇ ਪਾਸੇ ਕਿੰਗਸ ਕਬੱਡੀ ਕਲੱਬ ਦੇ ਦਰਮਿਆਨ ਬਹੁਤ ਵੱਡੀ ਟੱਕਰ ਜਿਹੜੀ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ। ਨੀਲੀਆਂ ਨਿੱਕਰਾਂ ਦੇ ਵਿੱਚ ਕਹਿੰਦੇ ਕਿੰਗਸ ਕਬੱਡੀ ਕਲੱਬ ਦੀ ਟੀਮ ਹੈ, ਔਰ ਦੂਜੇ ਪਾਸੇ ਕਹਿੰਦੇ ਟੀਮ ਜਿਹੜੀ ਕਾਲੀਆਂ ਨਿੱਕਰਾਂ ਦੇ ਵਿੱਚ ਹੈ ਇਹ ਆਜ਼ਾਦ ਕਬੱਡੀ ਕਲੱਬ ਹੈ ਮੇਰੇ ਵੀਰੋ। ਬਹੁਤ ਵੱਡਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਰੇਡ ਪਾਓ ਨਹੀਂ ਤਾਂ ਦੂਜੇ ਦੀ ਵੇਟ ਕਰੀ ਜਾਂਦੇ। ਸੋ ਸਾਡੀਆਂ ਮਾਵਾਂ ਭੈਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਹਿੰਦੇ ਜਿੱਥੇ ਮਾਵਾਂ ਭੈਣਾਂ ਮੋਢੇ ਨਾਲ ਮੋਢਾ ਲਾ ਕੇ ਖੜਨ ਤੇ ਉੱਥੇ ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ। ਸੋ ਮਾਵਾਂ ਭੈਣਾਂ ਦਾ ਬਹੁਤ ਵੱਡਾ ਸਹਿਯੋਗ ਹੈ। ਬੁਲਗੁਲਗੇ ਦੀਆਂ ਜਿੰਨੀਆਂ ਵੀ ਮੇਰੇ ਵੀਰੋ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਜਿਨ੍ਹਾਂ ਦਾ ਇਹਨਾਂ ਖੇਡਾਂ ਦੇ ਲਈ ਹੈ। ਸੋ ਕਦੇ ਲੰਗਰ ਦੇ ਵਿੱਚ ਜ਼ਿੰਮੇਵਾਰੀਆਂ, ਕਦੇ ਕੋਈ ਜ਼ਿੰਮੇਵਾਰੀ, ਹਰ ਇੱਕ ਜ਼ਿੰਮੇਵਾਰੀ ਨੂੰ ਜਿਹੜਾ ਬੜੇ ਵਧੀਆ ਢੰਗ ਦੇ ਨਾਲ ਨਿਭਾਇਆ ਹੈ। ਮੈਂ ਸਾਹਮਣੇ ਵੇਖ ਰਿਹਾ ਕਿ ਨੌਜਵਾਨ ਬਿਲਕੁਲ ਤਿਆਰ ਬਰ ਤਿਆਰ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ
ਮਾਛੀਵਾੜਾ ਸਾਹਿਬ ਕਿ ਨਾ ਕੋਈ ਉਹਨਾਂ ਵਰਗਾ ਹੋਇਆ ਨਾ ਕੋਈ ਉਹਨਾਂ ਵਰਗਾ ਹੋਣਾ। ਜੁਗਾਂ ਜੁਗਾਂ ਤੱਕ ਰਹਿਣਗੀਆਂ ਯਾਦਾਂ ਉਸ ਦਰਵੇਸ਼ ਦੀਆਂ। ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ। ਆਓ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਇਸ ਵੇਲੇ ਖਿਡਾਰੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਦੂਜੇ ਪਾਸੇ ਜੱਟ ਹੈ, ਗੜੀ ਤਰਖਾਣਾ ਪਿੰਡ ਹੈ। ਇੱਕੋ ਟੀਮ ਦੇ ਲਈ ਕੋਚ ਹਰਵੰਸ ਸਿੰਘ ਦੇ ਲਈ ਖੇਡਿਆ ਹੈ, ਪਰ ਅੱਜ ਗਰਾਊਂਡਾਂ ਵੱਖਰੀਆਂ ਨੇ। ਤੇ ਪਹਿਲਾ ਪੁਆਇੰਟ ਕਹਿੰਦੇ ਇਸ ਵੇਲੇ ਮੇਰੇ ਵੀਰੋ ਆਜ਼ਾਦ ਕਬੱਡੀ ਕਲੱਬ ਦੇ ਹਿੱਸੇ ਜੁੜਦਾ ਹੋਇਆ ਹੈ। ਪਹਿਲਾ ਪੁਆਇੰਟ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਕਬੱਡੀ ਕਹਿੰਦੇ ਗਾਗੇਵਾਲ ਪਿੰਡ ਰਾਏਕੋਟ ਦੇ ਲਾਗੇ ਆ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਵੀ ਇੱਕ ਪਾਸੇ ਭਦੌੜ ਵਾਲਾ ਤਿਆਰ ਹੈ ਔਰ ਦੂਜੇ ਪਾਸੇ ਹੁਸ਼ਿਆਰਾ ਬੋਪਰੀਆ ਤਿਆਰ ਬਰ ਤਿਆਰ ਹੈ ਔਰ ਨਾਲ ਕੌਂਕਿਆਂ ਵਾਲਾ ਮਲਕੀਤ ਕਹਿੰਦੇ ਤਿਆਰ ਬਰ ਤਿਆਰ। ਜੰਡੀ ਵਾਲਾ ਕਰਨ ਇਸ ਵੇਲੇ ਤਿਆਰ ਬਰ ਤਿਆਰ। ਹੁਣ ਕੌਣ ਗੱਭਰੂ ਇਸ ਗੱਭਰੂ ਦੇ ਨਾਲ ਦੋ ਹੱਥ ਕਰਦਾ ਹੈ, ਗੱਲ ਸਮੇਂ ਦੀ ਹੈ। ਇਹ ਹੈ ਕਹਿੰਦੇ ਗੋਲਡੀ ਗਾਗੇ ਵਾਲੀਆ, ਪਰ ਦੂਜੇ ਪਾਸੇ ਬੋਪਰੀਆ ਹੁਸ਼ਿਆਰਾ ਸੰਗਰੂਰ ਜ਼ਿਲ੍ਹਾ ਹੈ। ਔਰ ਪੁਆਇੰਟ ਜਿਹੜਾ ਗਾਗੇਵਾਲ ਪਿੰਡ ਦੇ ਇਸ ਨੌਜਵਾਨ ਗੋਲਡੀ ਨੇ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਪੁਆਇੰਟ ਇਸ ਵੇਲੇ ਨੌਜਵਾਨ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਟੀਜੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਟੀਜੇ ਵਧਿਆ ਹੋਇਆ ਹੈ। ਚਾਰ ਜਾਫੀ ਫਿਰ ਤਿਆਰ ਬਰ ਤਿਆਰ ਨੇ। ਚੋਲੇ ਵਾਲੇ ਅਰਸ਼ ਦੇ ਰਿਕਾਰਡ ਬੋਲਦੇ ਨੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ। ਐਨ ਚੋਟੀ ਦੀ ਟੱਕਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜਿਹੜੀ ਹੈ ਉਹ ਕਿੰਗਜ਼ ਕਬੱਡੀ ਕਲੱਬ ਤੇ ਆਜ਼ਾਦ ਕਬੱਡੀ ਕਲੱਬ ਦੀਆਂ ਟੀਮਾਂ ਦੇ ਦਰਮਿਆਨ ਜਿਹੜੀ ਖੇਡੀ ਜਾ ਰਹੀ ਹੈ ਤੇ ਪੂਰੀ ਦੁਨੀਆ ਆਨੰਦ ਮਾਣਦੀ ਹੈ। ਔਰ ਅਗਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾਉਣ ਦੇ ਲਈ ਮੇਰੇ ਵੀਰੋ ਵਧਿਆ ਹੋਇਆ ਹੈ, ਪਰ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ ਨੌਜਵਾਨ ਕੋਸ਼ਿਸ਼ ਕਰਦਾ, ਪਰ ਲੱਗਿਆ ਹੋਇਆ ਹਲਕਾ ਜਿਹਾ ਟੱਚ ਹੈ। ਤੇ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ ਇਸ ਵੇਲੇ ਮੇਰੇ ਵੀਰੋ ਕਿੰਗਜ਼ ਸਪੋਰਟਸ ਕਲੱਬ ਦੇ ਹਿੱਸੇ ਜੁੜਦਾ ਹੋਇਆ। ਔਰ ਅਗਲੀ ਕਬੱਡੀ ਪਹਿਲਵਾਨ ਹੈ ਕਿ ਪੱਟ ਦੇਖ ਕੇ ਮਾਂ ਨੂੰ ਪੁੱਤ ਕਹਿੰਦਾ, ਲੋਕੀ ਪਹਿਲਵਾਨ ਬੇਬੇ ਮੈਨੂੰ ਕਹਿੰਦੇ ਨੇ। ਪਤਾ ਵਿੱਚ ਮੈਦਾਨ ਦੇ ਲੱਗ ਜਾਂਦਾ ਤੇ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ ਨੇ। ਇੱਕ ਪਾਸੇ ਕਹਿੰਦੇ ਨੌਜਵਾਨ ਗੱਭਰੂ ਕਰਦਾ ਕੋਸ਼ਿਸ਼ ਔਰ ਜੱਟ, ਪਰ ਪੁਆਇੰਟ ਜਿਹੜਾ ਇਸ ਵੇਲੇ ਮੇਰੇ ਵੀਰੋ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ ਇਸ ਵੇਲੇ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਪ੍ਰੀਤ ਪਹਿਲਵਾਨ ਹੈ ਇਸ ਵੇਲੇ ਗੱਭਰੂ। ਸੰਦੀਪ ਲੁੱਦਰ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਨੰਗਲ ਅੰਬੀਆਂ ਵਾਲੇ ਸੰਦੀਪ ਦਾ ਸਾਥੀ ਖਿਡਾਰੀ ਹੈ। ਇਹਨਾਂ ਨੌਜਵਾਨਾਂ ਨੂੰ ਆਪਾਂ ਹੌਸਲਾ ਵੀ ਦੇਣਾ ਹੈ, ਕਿਉਂਕਿ ਜਦੋਂ ਨਾਲ ਮੇਰੇ ਵੀਰੋ ਸਾਥੀ ਬਾਹਾਂ ਚਲੀਆਂ ਜਾਣ ਤੇ ਬੜਾ ਔਖਾ ਹੋ ਜਾਂਦਾ ਹੈ। ਪਰ ਇਹ ਨੌਜਵਾਨ ਪੁੱਜੇ ਨੇ ਉਸ ਨੌਜਵਾਨ ਦੀ ਖੇਡ ਨੂੰ ਜਿਉਂਦਾ ਰੱਖਣ ਦੇ ਲਈ ਮੇਰੇ ਵੀਰੋ, ਉਸ ਨੌਜਵਾਨ ਦੀ ਸੋਚ ਨੂੰ ਜਿਉਂਦਾ ਰੱਖਣ ਦੇ ਲਈ ਪੁੱਜੇ ਨੇ। ਆਓ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਗੱਭਰੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਕਦੇ ਧੁੱਪ ਹੋ ਜਾਂਦੀ ਹੈ, ਕਦੇ ਛਾਂ ਹੋ ਜਾਂਦੀ ਹੈ, ਕਦੇ ਕਹਿੰਦੇ ਠੰਡ ਹੋ ਜਾਂਦੀ ਹੈ ਤੇ ਕਦੇ ਗਰਮੀ ਹੋ ਜਾਂਦੀ ਹੈ, ਪਰ ਕਬੱਡੀ ਦੇ ਲਈ ਗਰਮੀ ਬੜੀ ਜ਼ਰੂਰੀ ਹੈ। ਔਰ ਫੇਰ ਹੀ ਥੋੜੇ ਮੈਚ ਗਰਮ ਹੋਣਗੇ। ਆਓ ਸਾਹਮਣੇ ਕੀਤੀ ਕੋਸ਼ਿਸ਼, ਇੱਕ ਪਾਸੇ ਕਹਿੰਦੇ ਜੰਡੀ ਵਾਲਾ ਕੋਸ਼ਿਸ਼ ਕਰਦਾ, ਲੀਲਾ ਮੇਘ ਸਿੰਘ ਦਾ ਏਰੀਆ ਹੈ। ਜੰਡੀ ਪਿੰਡ ਬੜਾ ਮਸ਼ਹੂਰ ਹੈ। ਔਰ ਵੇਖਦਾ ਵੀ ਅਗਲੀ ਕਬੱਡੀ ਟੀਜੇ ਇਸ ਵੇਲੇ ਪਾਉਣ ਦੇ ਲਈ ਵਾਧਾ ਹੋਇਆ ਆਜ਼ਾਦ ਕਬੱਡੀ ਕਲੱਬ ਵੱਲੋਂ। ਸੋਢੀ ਗਿੱਲ ਜੀ ਹੋਣਾ ਦਾ, ਗੁਰਪ੍ਰੀਤ ਜੀ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੋ ਟੀਮ ਨੂੰ ਲੈ ਕੇ ਪੁੱਜੇ ਨੇ। ਔਰ ਉਧਰ ਦੂਸਰੇ ਪਾਸੇ ਕਿੰਗ ਸਪੋਰਟਸ ਕਲੱਬ ਦੇ ਵਿਸ਼ਾਲ ਜੀ ਹੋਣਾ ਦਾ, ਲਾਲ ਗੁਰਦਾਸਪੁਰੀਏ ਦਾ, ਸਵਰਨ ਹੋਣਾ ਦਾ, ਗੌਰਵ ਵੀਰ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਚੋਲੇ ਵਾਲਾ ਅਰਸ਼ ਹੈ ਕਰਦਾ ਕੋਸ਼ਿਸ਼ ਤੇ ਪੁਆਇੰਟ ਟੀਜੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਕਿ ਮਾਰਨ ਡੰਡ ਤੇ ਚੱਕਣ ਵੇਟ, ਵਜੇ ਕਿਸੇ ਦੇ ਨਾ ਸੱਟ ਫੇਟ, ਵਜੇ ਕਿਸੇ ਦੇ ਨਾ ਸੱਟ ਫੇਟ। ਥੋੜੀ ਸਲਿਪਰੀ, ਪਰ ਗਾਗੇਵਾਲ ਪਿੰਡ ਰਾਏਕੋਟ ਦਾ ਇਲਾਕਾ, ਜ਼ਿਲ੍ਹਾ ਲੁਧਿਆਣਾ। ਲੁਧਿਆਣਾ ਰਾਏਕੋਟ, ਰਾਏਕੋਟ ਤੋਂ ਕਹਿੰਦੇ ਬੱਸੀਆਂ ਦੇ ਲਾਗੇ ਕਰਕੇ ਗਾਗੇਵਾਲ ਪਿੰਡ ਹੈ ਇਸ ਨੌਜਵਾਨ ਦਾ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਿੰਗਜ਼ ਕਬੱਡੀ ਕਲੱਬ ਵੱਲੋਂ ਕਬੱਡੀ ਪਾ ਕੇ ਪੁਆਇੰਟ ਲੈ ਕੇ ਬੋਪਰੀ ਹੁਸ਼ਿਆਰੇ ਤੋਂ ਵਾਪਸ ਗਿਆ। ਸੋ ਮੈਂ ਰਾਏ ਸਾਹਿਬ ਬੇਨਤੀ ਕਰਦਾ ਵੀ ਅਗਲਾ ਮੈਚ ਜਿਹੜਾ ਹੈ ਉਹ ਪਲੀਜ਼ ਬੋਲ ਦਿਓ, ਬੜੀ ਮਿਹਰਬਾਨੀ ਹੋਵੇਗੀ। ਸੋਹੀ ਸਾਹਿਬ ਪਲੀਜ਼ ਇੱਥੋਂ ਮੈਚ ਜਿਹੜਾ ਹੈ ਉਹ ਜ਼ਰੂਰ ਬੋਲ ਦਿਓ ਤਾਂ ਕਿ ਜਿਹੜੀਆਂ ਟੀਮਾਂ ਨੇ ਆਪਾਂ ਸਮੇਂ ਸਿਰ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਬੁਲਾ ਸਕੀਏ, ਬੜੀ ਮਿਹਰਬਾਨੀ ਹੋਵੇਗੀ। ਔਰ ਸਾਹਮਣੇ ਜੱਫਾ ਖੇਡ ਮੈਦਾਨ ਦੇ ਵਿੱਚ ਲੱਗ ਚੁੱਕਿਆ ਤੇ ਪੁਆਇੰਟ ਸਟਾਪਰ ਦੇ ਹਿੱਸੇ ਜੁੜਦਾ ਹੋਇਆ। ਮਾਝਾ ਬ੍ਰਿਸਬੇਨ ਵਰਸਸ ਮੈਲਬਰਨ ਯੂਨਾਈਟਿਡ, ਇਹ ਚਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਬੜੀ ਮਿਹਰਬਾਨੀ ਹੋਵੇਗੀ। ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਨੌਜਵਾਨ ਗੱਭਰੂ ਕਰਦਾ ਕੋਸ਼ਿਸ਼ ਤੇ ਪੁਆਇੰਟ ਰੇਡਰ ਦੇ ਹਿੱਸੇ। ਮਨਜੋਤ ਆ ਗਿਆ ਮੇਰੇ ਵੀਰੋ, ਮਾਛੀਵਾੜਾ ਸਾਹਿਬ ਦੀ ਧਰਤੀ ਦਾ ਮਨਜੋਤ। ਸਾਹਮਣੇ ਵੇਖਦਾ ਵੀ ਚਾਰ ਜਾਫੀ ਤਿਆਰ ਵਰ ਤਿਆਰ ਨੇ ਔਰ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ, ਗੱਲ ਸਮੇਂ ਦੀ। ਉਹੀ ਨੌਜਵਾਨ ਜਿਸ ਗੱਭਰੂ ਨੇ ਪਹਿਲਾਂ ਕੋਸ਼ਿਸ਼ ਕੀਤੀ ਹੈ
ਪਰ ਪੁਆਇੰਟ ਮਨਜੋਤ ਮਾਸ਼ੀਵਾੜਾ ਸਾਹਿਬ ਦੀ ਧਰਤੀ ਦਾ ਇਸ ਵੇਲੇ ਗੱਭਰੂ ਕਿ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ। ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਸੰਦੀਪ ਲੁੱਧਰ ਹਲਕੇ ਹਲਕੇ ਕਦਮਾਂ ਦੇ ਨਾਲ ਘੁਮਾਣ ਪਰਿਵਾਰ ਦਾ ਇਹ ਨੌਜਵਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਸੋ ਅਗਲੇ ਮੈਚ ਦੀਆਂ ਟੀਮਾਂ ਅਨਾਉਂਸ ਹੋ ਚੁੱਕੀਆਂ, ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਬੜੀ ਮਿਹਰਬਾਨੀ ਹੋਵੇਗੀ। ਕਬੱਡੀ ਟੀਜੇ ਦੀ 4 ਜਾਫੀ ਤਿਆਰ ਨੇ, ਜੱਟ ਅਰਸ਼ ਤੇ ਨੌਜਵਾਨ ਸਿਮਰਨ ਮੇਰੇ ਵੀਰੋ। ਲੀਲਾ ਮੇਘ ਸਿੰਘ ਪਿੰਡ ਦਾ ਗੱਭਰੂ ਤਿਆਰ ਹੈ। ਹੁਣ ਟੀਜੇ ਨੇ ਕਬੱਡੀ ਪਾ ਦਿੱਤੀ ਹੈ ਔਰ ਇੱਕ ਪਾਸੇ ਕਹਿੰਦੇ ਸੁਖਮਨ ਦਾ ਵੀਰ ਕਰਦਾ ਕੋਸ਼ਿਸ਼, ਲਾ ਪਾਉ ਜਫਾ ਕਿ ਨਹੀਂ, ਐਨ ਇੱਕ ਜ਼ੋਰ ਨਾਲ ਜਫਾ ਲੱਗਣਾ ਏ। ਆ ਲਓ ਜੀ, ਟੀਜੇ ਦੇ ਲਈ ਤਾੜੀਆਂ ਤੇ ਬਣਦੀਆਂ ਮੇਰੇ ਵੀਰੋ, ਬਣਦੀਆਂ, ਕਿਉਂਕਿ ਮੁੰਡੇ ਨੇ ਨੰਬਰ ਜਿਹੜਾ ਹੈ, ਇੱਕ ਪਾਸੇ ਨਵਾਂ ਮੁੰਡਾ ਹੈ, ਇੱਥੇ ਕੰਮ ਕਰਨਾ ਤੇ ਇੱਥੋਂ ਕੰਮ ਕਰਕੇ ਖੇਡਣਾ ਬੜਾ ਔਖਾ ਹੋ ਜਾਂਦਾ ਮੇਰੇ ਵੀਰੋ, ਕਿਉਂਕਿ ਸਾਰਾ ਦਿਨ ਕੰਮ ਤੇ ਲੰਘ ਜਾਂਦਾ, ਐਨਰਜੀ ਵੇਸਟ ਹੋ ਜਾਂਦੀ ਹੈ, ਫਿਰ ਉਤੋਂ ਖੇਡਣਾ ਬੜਾ ਔਖਾ ਹੋ ਜਾਂਦਾ। ਪਰ ਹੁਸ਼ਿਆਰਾ ਬੋਪਰੀਆ ਇਸ ਵੇਲੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ। ਔਰ ਅਗਲੀ ਕਬੱਡੀ ਫੇਰ ਮਨਜੋਤ ਮਾਸ਼ੀਵਾੜਾ ਸਾਹਿਬ ਦੀ ਧਰਤੀ ਦਾ ਗੱਭਰੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਬੜਾ ਵਧੀਆ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਕਿੰਗਜ਼ ਕਬੱਡੀ ਕਲੱਬ ਤੇ ਆਜ਼ਾਦ ਕਬੱਡੀ ਕਲੱਬ ਦੀਆਂ ਟੀਮਾਂ ਦੇ ਦਰਮਿਆਨ ਅੱਜ ਦਾ ਇਹ ਦੂਜਾ ਮੈਚ ਹੈ। ਸੋ ਤੀਜੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣ ਤਾਂ ਕਿ ਆਪਾਂ ਤੀਜਾ ਮੈਚ ਜਿੱਦਾਂ ਦਾ ਵੀ ਸ਼ਡਿਊਲ ਅੱਜ ਦੇ ਦਿਨ ਦਾ ਬਣਿਆ ਹੋਇਆ ਹੈ, ਸੋ ਆਪਾਂ ਖੇਡ ਮੈਦਾਨ ਦੇ ਵਿੱਚੋਂ ਮੇਰੇ ਵੀਰੋ ਜਿਹੜੇ ਇਹਨਾਂ ਮੈਚਾਂ ਦੀ ਸਾਂਝ ਹੈ ਉਹ ਪਾਉਂਦੇ ਰਵਾਂਗੇ। ਔਰ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਮੇਰੇ ਵੀਰੋ ਇਸ ਵੇਲੇ ਗੱਭਰੂ ਪਾਉਣ ਦੇ ਲਈ ਵਧਿਆ ਹੋਇਆ ਗਾਗੇ ਵਾਲੀਆ ਭਲਵਾਨ ਹੈ, ਕੁਰੂਕਸ਼ੇਤਰ ਵਾਲਾ ਬਬਲੂ ਤੇ ਨਾਲ ਕਹਿੰਦੇ ਪਰਮਜੀਤ ਸਿੰਘ ਜੀ ਬਲੀਨਾ ਸਾਹਿਬ ਉਹ ਵੀ ਚੇਚੇ ਤੌਰ ਤੇ ਪੁੱਜੇ ਹੈ। ਜੀਆਂ ਨੂੰ ਆਖਦੇ ਆ ਨਿਊਜ਼ੀਲੈਂਡ ਦੀ ਧਰਤੀ ਤੋਂ। ਪਰ ਸਾਹਮਣੇ ਹੁਸ਼ਿਆਰ ਹੈ, ਬੋਪਰ ਹੁੰਦੀ ਹੈ ਕਿ ਨਹੀਂ, ਪਰ ਦੂਜੇ ਪਾਸੇ ਗਾਗੇ ਵਾਲੀਆ ਬਾਹ ਗੱਭਰੂ ਪੁਆਇੰਟ ਲੈ ਕੇ ਵਾਪਸ ਗਿਆ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਪੁਆਇੰਟ ਕਿੰਗ ਸਪੋਰਟਸ ਕਲੱਬ ਦੇ ਹਿੱਸੇ ਜੁੜਦਾ ਹੋਇਆ। ਪਤਾ ਨਹੀਂ ਕਿਹਨੇ ਜਿੱਤਣਾ ਔਰ ਕਿਹਨੇ ਹਾਰਨਾ ਮੇਰੇ ਵੀਰੋ, ਗੱਲ ਸਮੇਂ ਦੀ ਹੋਣੀ ਹੈ, ਪਰ ਇੱਕ ਸਾਂਝ ਹੈ। ਔਰ ਸਾਹਮਣੇ ਜੱਟ ਗੜੀ ਤਰਖਾਣਾ ਵਾਲਾ ਕਿੰਗਜ਼ ਕਬੱਡੀ ਕਲੱਬ ਦੇ ਲਈ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਹੈ। ਵਿਸ਼ਾਲ ਹੋਣਾ ਦੀ ਖੇਡ ਕਲੱਬ, ਲਾਡ ਹੋਣਾ ਦੀ, ਸਵਰਨ ਹੋਣਾ ਦੀ ਤੇ ਗੌਰਵ ਵੀਰ ਹੋਣਾ ਦੀ, ਸਾਰੇ ਭਰਾਵਾਂ ਦੀ ਰਲ ਮਿਲ ਕੇ ਤਿਆਰ ਕੀਤੀ ਹੋਈ ਖੇਡ ਕਲੱਬ। ਔਰ ਦੂਜੇ ਪਾਸੇ ਸੋਢੀ ਗਿੱਲ ਜੀ ਤੇ ਨਾਲ ਗੁਰਪ੍ਰੀਤ ਸਿੰਘ ਜੀ ਚੇਚੇ ਤੌਰ ਤੇ ਸਾਡੇ ਵੀਰ ਜਿਹੜੇ ਪੁੱਜੇ ਹੋਏ ਨੇ। ਬਹੁਤ ਸਤਿਕਾਰ ਹੈ ਸਾਰੇ ਸਪਾਂਸਰ ਦਾ। ਹੁਸ਼ਿਆਰਾ ਬੋਪਰੀਆ ਇਸ ਵੇਲੇ ਵੇਖਦਾ ਵੀ ਹਾਫ ਟਾਈਮ ਇਸ ਚੱਲਦੇ ਹੋਏ ਮੈਚ ਦਾ, ਤੇ ਮੈਂ ਮਾਈਕ ਜਿਹੜਾ ਹੈ ਉਹ ਸਟੇਜ ਦੇ ਹਵਾਲੇ ਕਰ ਰਿਹਾ ਜੀ। ਆਜ਼ਾਦ ਦੇ ਹੈਗੇ ਆ 9 ਤੇ ਕਿੰਗਸ ਮੈਲਬੌਰਨ ਦੇ 11। ਹਾਂਜੀ, ਇਸ ਮੈਚ ਦੇ ਜਿਹੜੇ ਸਕੋਰ ਨੇ, ਆਜ਼ਾਦ ਮੈਲਬੌਰਨ ਦੇ ਹੈਗੇ ਨੇ 9 ਤੇ ਕਿੰਗਸ ਮੈਲਬੌਰਨ ਦੇ ਹੈਗੇ ਨੇ 11 ਪੁਆਇੰਟ ਜੀ। ਆਜ਼ਾਦ ਮੈਲਬੌਰਨ ਦੇ 9 ਤੇ ਕਿੰਗਸ ਮੈਲਬੌਰਨ ਦੇ 11। 9 ਤੇ 11, 9 ਤੇ 11 ਕੋਈ ਜ਼ਿਆਦਾ ਫਰਕ ਨਹੀਂ, 2 ਨੰਬਰਾਂ ਦਾ ਫਰਕ ਹੈ। ਇਹ ਸਮਾਂ ਦੱਸੂਗਾ ਮੇਰੇ ਵੀਰੋ। ਪਰ ਜਿਨ੍ਹਾਂ ਨੂੰ ਮੈਚ ਵਧੀਆ ਲੱਗ ਰਿਹਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ। ਸੰਗਤ ਖੁਸ਼ ਹੈ। ਰਾਏ ਸਾਹਿਬ ਇਹ ਦਿਲੋਂ ਜਦੋਂ ਮਿਹਨਤ ਕੀਤੀ ਵੀ ਮੈਨੂੰ ਫੋਨ ਆਇਆ, ਕਹਿੰਦੇ ਵੀ ਰੁਪਿੰਦਰ ਤੇਰਾ ਵੀਜ਼ਾ ਲੱਗ ਗਿਆ। ਮੈਂ ਕਿਹਾ ਜੀ ਬਹੁਤ ਧੰਨਵਾਦ ਹੈ। ਕਹਿੰਦੇ ਵੀ ਇੱਕ ਟੈਨਸ਼ਨ ਹੈ। ਮੈਂ ਕਿਹਾ ਜੀ ਕਿਹੜੀ ਗੱਲ ਦੀ? ਕਹਿੰਦੇ ਵੈਦਰ ਬੜਾ ਖਰਾਬ ਹੈ। ਮੈਂ ਕਿਹਾ ਜੀ ਤੁਸੀਂ ਸਾਰਿਆਂ ਨੇ ਰਲ ਕੇ ਜਿੰਨੀ ਵੀ ਆਪਣੀ ਕਮਿਊਨਿਟੀ ਹੈ ਔਰ ਬਹੁਤ ਵੱਡਾ ਈਵੈਂਟ ਹੈ ਜਿਹੜਾ ਹੈ ਉਹ ਕਰਵਾ ਰਹੇ ਹੋ ਤੇ ਵਾਹਿਗੁਰੂ ਸਾਥ ਦੇਵੇਗਾ। ਤੇ ਉਹ ਦੇਖੋ ਕਿੱਡਾ ਜਿਹੜਾ ਸੂਰਜ ਨਿਕਲਿਆ ਹੋਇਆ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ, ਨੀਅਤ ਸਾਫ਼ ਹੋਵੇ ਤੇ ਵਾਹਿਗੁਰੂ ਜਿਹੜਾ ਹੈ ਉਹ ਮਿਹਨਤ ਨੂੰ ਮੇਰੇ ਵੀਰੋ ਜਿਹੜਾ ਬੂਰ ਪਾਉਂਦਾ ਹੈ। ਸੋ ਅਗਲੇ ਮੈਚ ਦੀਆਂ ਟੀਮਾਂ ਦਾ ਮੈਲਬਰਨ ਯੂਨਾਈਟਿਡ ਵਰਸਸ ਮਾਝਾ ਬ੍ਰਿਸਬੇਨ, ਇਹ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਸੋ ਬਹੁਤ ਖੁਸ਼ੀ ਦੀ ਗੱਲ ਹੈ, ਜਿਸ ਗੱਲ ਨੂੰ ਲੈ ਕੇ ਅੱਜ ਅਸੀਂ ਬੜੇ ਚਿੰਤਤ ਹਾਂ, ਸਾਰੇ ਹੀ ਚਿੰਤਤ ਹਾਂ ਵੀ ਟੈਸਟ ਬੜੇ ਜ਼ਰੂਰੀ ਨੇ, ਕੋਸਾ ਬੜੇ ਟੈਸਟ ਜ਼ਰੂਰੀ ਨੇ, ਪਰ ਸਿੱਖ ਗੇਮਾਂ ਦਾ ਕਹਿੰਦੇ ਇਹ ਇਤਿਹਾਸ ਰਿਹਾ ਹੈ। ਜਦੋਂ ਵੀ ਮੇਰੇ ਵੀਰੋ ਸਿੱਖ ਖੇਡਾਂ ਹੋਈਆਂ ਨੇ
ਤੇ ਹਰ ਸਾਲ ਇਹ ਟੈਸਟ ਹੋ ਕੇ ਮੇਰੇ ਵੀਰੋ ਖਿਡਾਰੀਆਂ ਦੇ ਜਿਹੜੇ ਟੈਸਟ ਹੁੰਦੇ ਨੇ ਰੈਂਡਮਲੀ ਟੈਸਟ ਕੀਤੇ ਜਾ ਰਹੇ ਨੇ। ਜਿਹੜੀ ਸੰਗਤ ਇਸ ਗੱਲ ਤੋਂ ਖੁਸ਼ ਆ ਵੀ ਟੈਸਟ ਬੜੇ ਜ਼ਰੂਰੀ ਨੇ, ਟੈਸਟ ਹੋਣੇ ਚਾਹੀਦੇ ਸੀਗੇ, ਉਹ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਿਓ, ਕਿਉਂਕਿ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ ਇਹ ਵੱਡੀ ਊਣਤਾਈ ਹੈ ਔਰ ਇਸ ਊਣਤਾਈ ਨੂੰ ਆਪਾਂ ਖੇਡ ਕਬੱਡੀ ਦੇ ਵਿੱਚੋਂ ਦੂਰ ਕਰਨਾ ਹੈ। ਸੋ ਸਮੁੱਚੀ ਮੈਨੇਜਮੈਂਟ ਦਾ ਰਾਏ ਸਾਹਿਬ ਬਹੁਤ ਬਹੁਤ ਸਤਿਕਾਰ ਹੈ, ਦਿਲ ਤੋਂ ਧੰਨਵਾਦ ਹੈ ਇਸ ਗੱਲ ਦੇ ਲਈ ਸਾਰੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਇਹ ਬਹੁਤ ਸੋਹਣਾ ਜਿਹੜਾ ਫੈਸਲਾ ਹੈ ਉਹ ਲਿਆ ਔਰ ਸਾਰਿਆਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਸੋ ਕਬੱਡੀ ਦੀ ਗਰਾਊਂਡ ਦੇ ਵਿੱਚ ਜੁੜੀਏ, ਆਓ ਗਾਗੇ ਵਾਲੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ, ਆਓ ਕੀਤੀ ਕੋਸ਼ਿਸ਼ ਲੀਲਾ ਮੇਘ ਸਿੰਘ ਪਿੰਡ ਦਾ ਇਹ ਨੌਜਵਾਨ, ਹੁਣ ਕਹਿੰਦੇ ਢਾਹ ਪਾਉ ਕਿ ਨਹੀਂ, ਗੱਲ ਸਮੇਂ ਦੀ ਹੈ, ਮੁਕਾਬਲਾ ਸਖਤ। ਆਓ ਸਵਾਦ ਆ ਗਿਆ ਮੇਰੇ ਵੀਰੋ, ਆਓ ਸਵਾਦ ਆ ਗਿਆ, ਸਵਾਦ ਆ ਗਿਆ। ਸਵਾਦ ਉਦੋਂ ਆਉਂਦਾ ਜਦੋਂ ਆਪ ਮੁਹਾਰੇ ਤਾੜੀਆਂ ਵੱਜਦੀਆਂ ਨੇ, ਕਿ ਤਾੜੀਆਂ ਜਦੋਂ ਵੀ ਵੱਜਦੀਆਂ ਨੇ ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆਂ ਦਾ। ਤੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ, ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ, ਇਹ ਹੈ ਨੌਜਵਾਨ ਟੀਜ਼ੇ ਬਾਹਰ ਟੀਆ, ਵਾਹ ਵੀ ਵਾਹ। ਗਾਲਬ ਸਾਹਿਬ ਵੇਖਿਓ ਮੁੰਡੇ ਨੇ ਅਜਮੇਰ ਜਲਾਲ ਵਾਲਾ ਐਕਸ਼ਨ ਕੀਤਾ ਹੈ। ਅਜਮੇਰ ਜਲਾਲ ਵੀ ਕਦੇ ਬਾਹਾਂ ਫੈਲਾ ਕੇ ਇਸੇ ਤਰ੍ਹਾਂ ਨੰਬਰ ਲੈ ਕੇ ਆਉਂਦਾ ਸੀ ਤੇ ਦੁਨੀਆ ਦੀ ਖਿੱਚ ਦਾ ਕੇਂਦਰ ਬਣਦਾ ਸੀਗਾ। ਹਾਂ ਲੁੱਕ ਵੀ ਕਹਿੰਦੇ ਇੱਧਰ ਮੱਖਣ ਸਿੰਘ ਜੀ ਕਹਿੰਦੇ ਵੀ ਅਜਮੇਰ ਜਲਾਲ ਵਾਲੀ ਹੈ, ਕਿਆ ਬਾਤ ਹੈ। ਖੇਡ ਕਬੱਡੀ ਹੈ, ਬੜੇ ਪੁਰਾਣੇ ਸਾਥੀ ਮਿਲੇ ਨੇ, ਬੜੇ ਪੁਰਾਣੇ ਕਬੱਡੀ ਦੇ ਖਿਡਾਰੀ ਨੇ ਜਿਹੜੇ ਉਹ ਇਸ ਖੇਡ ਮੈਦਾਨ ਦੇ ਵਿੱਚ ਮਿਲੇ ਆ, ਬਹੁਤ ਖੁਸ਼ੀ ਹੋਈ ਹੈ। ਔਰ ਸਾਹਮਣੇ ਰਿੱਕੀ ਰਟੌਲ ਜੀ ਹੋਣਾ ਦਾ ਕਿੰਗ ਸਪੋਰਟਸ ਕਲੱਬ ਦੇ ਲਈ ਬਹੁਤ ਵੱਡਾ ਸਹਿਯੋਗ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਅੰਦਾਜ਼ ਵੱਖਰਾ ਹੈ ਮੱਖਣ ਸਿੰਘ ਦਾ ਮੇਰੇ ਵੀਰੋ, ਵੀ ਜਿਹੜੀ ਗੱਲ ਹੈ ਉਹ ਠੋਕ ਵਜਾ ਕੇ ਕਰ ਦੇਣੀ ਹੈ, ਕਿਆ ਬਾਤ ਹੈ। ਆਪ ਆਪਣੇ ਸਮੇਂ ਦੇ ਵਿੱਚ ਤਕੜੀ ਕਬੱਡੀ ਖੇਡੀ ਹੈ ਮੱਖਣ ਸਿੰਘ ਨੇ। ਔਰ ਸਾਹਮਣੇ ਵੇਖਦਾ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ, ਜੱਟ ਨੇ ਫਿਰ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ ਮਨਜੋਤ ਆਪਣੀ ਟੀਮ ਦੇ ਲਈ ਜੋੜਦਾ ਹੋਇਆ, ਪੁਆਇੰਟ ਇਸ ਵੇਲੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਬਹੁਤ ਫਸਵੀਂ ਟੱਕਰ ਜਿਹੜੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡੀ ਜਾ ਰਹੀ ਹੈ। ਸੰਦੀਪ ਲੁੱਦਰ ਕੇ ਨਾਂ ਸੰਦੀਪ ਕੌਡੀ ਵਿੱਚ ਲੱਗੇ ਹਰਜੀਤ, ਸੰਦੀਪ ਲੁੱਦਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ ਹੈ। ਔਰ ਚਾਰ ਜਾਫੀ ਤਿਆਰ ਨੇ, ਚਾਰ ਨੇ ਤਿਆਰ ਨੇ। ਲੀਲਾ ਮੇਘ ਸਿੰਘ ਦਾ ਗੱਭਰੂ, ਪਰ ਲੁੱਦਰ ਛੇਤੀ ਹੱਥ ਨਹੀਂ ਆਉਂਦਾ। ਹਰਨ ਸਿੰਘ ਰਣੀਏ ਹੋਣਾ ਦਾ ਕਹਿੰਦੇ ਪ੍ਰੋ ਲੀਗ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਾਮ ਹੈ। ਦਿੜਵੇ ਦੀ ਧਰਤੀ ਨੇ ਵੱਡੇ ਖਿਡਾਰੀ ਨੇ ਜਿਹੜੇ ਪੈਦਾ ਕੀਤੇ ਹੈ। ਸੋ ਅਗਲੇ ਮੈਚ ਦੀ ਟੀਮ ਮੇਰਾ ਖਿਆਲ ਹੈ ਵੀ ਇੱਕ ਖੇਡ ਮੈਦਾਨ ਦੇ ਲਾਗੇ ਪੁੱਜ ਰਹੀ ਹੈ। ਦੂਜੀ ਟੀਮ ਨੂੰ ਵੀ ਬੇਨਤੀ ਕਰਦੇ ਹਾਂ ਵੀ ਗਰਾਊਂਡ ਦੇ ਵਿੱਚ ਆ ਜਾਏ। ਆਓ ਮਨਜੋਤ, ਪਰ ਦੂਜੇ ਪਾਸੇ ਕਹਿੰਦੇ ਇੱਕ ਜ਼ੋਰ ਹੈ, ਇੱਕ ਜ਼ੋਰ ਨਾਲ ਜਫਾ ਲੱਗੂ ਕਿ ਨਹੀਂ ਸਿਮਰਨ ਲੀਲਾ ਮੇਘ ਸਿੰਘ ਦੀ ਧਰਤੀ ਦਾ। ਔਰ ਦੂਜੇ ਪਾਸੇ ਮਨਜੋਤ ਮਾਛੀਵਾੜਾ ਸਾਹਿਬ ਵੀ ਲੁਧਿਆਣੇ ਦੇ ਵਿੱਚ ਪੈਂਦਾ ਹੈ, ਲੀਲਾ ਮੇਘ ਸਿੰਘ ਵੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਮੇਰੇ ਵੀਰੋ। ਗਾਗੇਵਾਲ ਵੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਰਣਜੀਤ ਸਿੰਘ ਜੀ ਬਾਬਾ ਕਹਿੰਦੇ ਵੀ 100 ਡਾਲਰ 100 ਰੁਪਈਆ ਨਹੀਂ, ਇੱਥੇ ਚੇਂਜ ਹੋ ਗਿਆ, ਹੁਣ ਮੈਨੂੰ ਆਪਦੇ ਆਪ ਨੂੰ ਚੇਂਜ ਕਰਨਾ ਪੈਣਾ। ਮੈਂ ਤੇ ਰੁਪਈਆਂ ਚੋਂ ਆਇਆ ਵੀ 100 ਡਾਲਰ ਦੇ ਦਿਓ ਜੀ, ਬੜੀ ਮਿਹਰਬਾਨੀ ਹੋਵੇਗੀ। ਔਰ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾਉਣ ਦੇ ਲਈ ਫੇਰ ਗਾਗੇ ਵਾਲੀਆ, ਗਾਗੇਵਾਲ ਰਾਏਕੋਟ ਦਾ ਲਾਗਾ, ਕਾਲਸਾ ਜਲਾਲਦੀਵਾਲ, ਗਾਗੇਵਾਲ, ਝੋਰੜਾ, ਪਰ ਸਾਹਮਣੇ ਸਵਾਦ ਖੇਡ ਕਬੱਡੀ ਦਾ ਨਜ਼ਾਰਾ ਮੇਰੇ ਵੀਰੋ, ਐਨ ਸਵਾਦ ਵੱਖਰਾ ਹੈ। ਇਹ ਕੌਣ ਹੈ? ਇਹ ਜੰਡੀ ਵਾਲਾ ਹੈ, ਇਹ ਹੈ ਕਰਨ ਜੰਡੀ ਦੀ ਧਰਤੀ ਦਾ ਲਾਹ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਜੰਡੀ ਵਾਲਾ ਕਰਨ। 100 ਡਾਲਰ ਕਹਿੰਦੇ ਹੋਰ ਦੇ ਦਿਓ ਬਾਬਾ ਜੀ, ਕਹਿੰਦੇ ਵੀ ਇਸ ਨੌਜਵਾਨ ਦੇ ਲਈ। ਸੋ ਬਹੁਤ ਵੱਡਾ ਮਾਣ ਹੈ। ਮਹਿਮਦ ਵਾਲੀਆ ਜੋਤਾ ਵੀ ਅਗਲੇ ਮੈਚ ਦੇ ਲਈ ਖੇਡ ਮੈਦਾਨ ਦੇ ਵਿੱਚ ਪੁੱਜ ਰਿਹਾ। ਆਓ ਅਰਸ਼ ਤੇ ਟੀਜੇ ਹਟ ਜੀਵੇ ਭਾਈ ਪਾਸੇ, ਕਿਤੇ ਉਹ ਗੱਲ ਨਾ ਹੋ ਜੇ ਮੁਹੰਮਦ ਸਦੀਕ ਨੇ ਗਾਇਆ ਸੀ ਕਿ 5-7 ਖੋਖੇ ਰੇੜ ਤੇ ਨਾਲੇ ਪੱਗਾਂ ਵਾਲਾ ਮਾਜਤਾ ਲਲਾਰੀ। ਪਰ ਇੰਡੋਜ਼ ਦੀ ਟੀਮ ਦਾ ਅਸੀਂ ਵਿਸ਼ੇਸ਼ ਤੌਰ ਤੇ ਹੇਰ ਸਾਹਿਬ ਦਾ, ਉਹਨਾਂ ਦੇ ਸਾਰੇ ਜਿੰਨੇ ਵੀ ਵੀਰ ਆਏ ਨੇ ਬੜੀ ਮਿਹਨਤ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਸਤਿਕਾਰ ਕਰਦੇ ਆ। ਆਓ ਸੰਦੀਪ ਲੁੱਦਰ, ਔਰ ਦੂਜੇ ਪਾਸੇ ਹੁਸ਼ਿਆਰਾ ਬੋਪਰ ਵਾਲਾ ਹੁਸ਼ਿਆਰਾ, ਇਸ ਵੇਲੇ ਨੰਬਰ ਨੌਜਵਾਨ ਸੰਦੀਪ ਲੁੱਦਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਔਰ ਅਗਲੀ ਕਬੱਡੀ ਮਨਜੋਤ ਮਾਛੀਵਾੜਾ ਸਾਹਿਬ ਦਾ, ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਸਰਪੰਚ ਵੀ ਆ ਗਿਆ, ਯਾਦਾ ਸੁਰਖਪੁਰੀਆ। ਅਗਲੇ ਮੈਚ ਦੇ ਲਈ ਗੱਲਾਂ ਹੋਣਗੀਆਂ, ਪਰ ਅਰਸ਼ ਕਹਿੰਦਾ ਵੀ ਮੈਨੂੰ ਛੱਡੋ, ਮੈਂ 2 ਹੱਥ ਕਰਦਾ ਹਾਂ। ਪਰ ਹੁਣ ਫੈਸਲਾ ਕੀ ਹੋਵੇਗਾ, ਹੁਣ ਫੈਸਲਾ ਕੀ ਹੋਵੇਗਾ? ਇੱਕ ਨੰਬਰ ਜਿਹੜਾ ਬੜਾ ਕੀਮਤੀ ਹੈ ਦੋਨੋਂ ਟੀਮਾਂ ਦੇ ਲਈ।
ਇੱਕ ਨੰਬਰ ਜਿਹੜਾ ਬੜਾ ਕੀਮਤੀ ਹੈ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਕਰਦੀ, ਜਾਫ ਜਿਵੇਂ ਝਪਟ ਹੈ ਚੀਤੇ ਦੀ, ਰੇਡ ਵਾਂਗ ਹਿਰਨੋ ਡਾਰੀ ਭਰਦੀ, ਫੈਸਲੇ ਹੁੰਦੇ ਲੱਖਾਂ ਦੇ, ਲੱਖਾਂ ਨਾਲ ਨੇ ਡਾਲਰ ਮਿਲਦੇ, ਰਸ਼ੀਨ ਵਾਲੇ ਕਾਲਿਆ ਹੋਏ ਹੁਣੇ ਅਰਮਾਨ ਪੂਰੇ ਸਭ ਦਿਲ ਦੇ, ਰਸ਼ੀਨ ਵਾਲੇ ਕਾਲਿਆ ਹੋਏ ਹੁਣੇ ਅਰਮਾਨ ਪੂਰੇ ਸਭ ਦਿਲ ਦੇ। ਥੋੜੀ ਨੋਕ ਝੋਕ ਹੈ, ਕਬੱਡੀ ਹੈ, ਇਹ ਇੰਨੀ ਤਾਂ ਸਾਡੇ ਮੇਰੇ ਵੀਰੋ ਖੂਨ ਦੇ ਵਿੱਚ ਹੈ। ਔਰ ਸੋ ਪਲੀਜ਼ ਥੋੜਾ ਆਪਾਂ ਡਿਸਿਪਲਿਨ ਜੋ ਰੂਲ ਐਂਡ ਹਾਂਜੀ ਕੋਚ ਸਾਹਿਬ ਪੁਆਇੰਟ ਕਿਹਦਾ ਹੈ? ਪੁਆਇੰਟ ਸਟਾਪਰ ਦਾ, ਪੁਆਇੰਟ ਸਟਾਪਰ ਦਾ। ਪਲੀਜ਼ ਆਪਾਂ ਇੱਥੋਂ ਇੱਕ ਚੰਗਾ ਮੈਸੇਜ ਦੇਣਾ ਹੈ, ਆਪਾਂ ਇੱਕ ਚੰਗਾ ਮੈਸੇਜ ਜਿਹੜਾ ਇਹਨਾਂ ਖੇਡਾਂ ਦੇ ਵਿੱਚੋਂ ਦੇਣਾ ਹੈ। ਸੋ ਠੀਕ ਹੈ, ਜਿਹੜੀ ਰੈਫਰੀ ਕਰਨੀ ਹੈ ਬਹੁਤ ਔਖੀ ਹੈ ਘੁੰਮਣ ਸਾਹਿਬ, ਪਰ ਫੈਸਲਾ ਲੈਣਾ ਜਦੋਂ ਕਈ ਵਾਰੀ ਹੋ ਜਾਂਦਾ, ਪਰ ਪਲੀਜ਼ ਆਪਾਂ ਥੋੜਾ ਧਿਆਨ ਦੇ ਨਾਲ। ਸੋ ਬੇਨਤੀ ਮੈਨੇਜਮੈਂਟ ਵੱਲੋਂ ਆਈ ਹੈ ਵੀ ਇੱਕ ਟੀਮ ਦੇ ਨਾਲ ਇੱਕੋ ਹੀ ਕੋਚ ਸਾਹਿਬ ਹੋਣੇ ਚਾਹੀਦੇ ਆ ਜੀ। ਸੋ ਪਲੀਜ਼ ਆਪਾਂ ਗਰਾਊਂਡ ਜਿਹੜਾ ਹੈ ਉਹ ਕਲੀਅਰ ਰੱਖਾਂਗੇ, ਬੜੀ ਮਿਹਰਬਾਨੀ ਹੋਵੇਗੀ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਲੀਜ਼ ਜਿਹੜਾ ਹੈ ਉਹ ਗਰਾਊਂਡ ਨੂੰ ਕਲੀਅਰ ਰੱਖਿਓ, ਬੜੀ ਮਿਹਰਬਾਨੀ ਹੋਵੇਗੀ। ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਥੋੜੀ ਨੋਕ ਝੋਕ ਹੈ, ਸੋ ਜਲਦੀ ਦੇ ਨਾਲ ਹੀ ਜਿਹੜਾ ਮੈਚ ਹੈ ਉਹ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸ਼ੁਰੂ ਕਰਵਾਇਆ ਜਾਣਾ ਹੈ। ਸੋ ਕੌਣ ਕਬੱਡੀ ਪਾਵੇਗਾ ਇਹ ਗੱਲ ਸਮੇਂ ਦੀ ਹੋਣੀ ਹੈ। ਜਿੰਨੇ ਵੀ ਬਾਦੂ ਵਿਅਕਤੀ ਗਰਾਊਂਡ ਵਿੱਚ ਨੇ ਪਲੇਅਰਾਂ ਤੋਂ ਇਲਾਵਾ ਸਾਰੇ ਬਾਹਰ ਚੱਲ ਜਾਓ ਵੇ ਆਪਣੇ ਆਪ, ਨਹੀਂ ਤਾਂ ਸਿਕਿਉਰਟੀ ਵਾਲਾ ਆ ਕੇ ਕੱਢੂਗਾ, ਫਿਰ ਬੇਇੱਜ਼ਤੀ ਹੋਊਗੀ, ਕੋਈ ਫਾਇਦਾ ਨਹੀਂ ਹੈ। ਸਾਰੇ ਬਾਹਰ ਚੱਲ ਜਾਓ ਆਪਣੇ ਆਪ। ਆ ਸਿੱਧਵਾਂ ਕਲਾਂ ਦੀ ਧਰਤੀ ਦਾ ਨੀਨਾ ਮੇਰੇ ਵੀਰੋ, ਇਹ ਵੀ ਜਗਰਾਓਂ ਇਲਾਕੇ ਦਾ ਖਿਡਾਰੀ ਆ। ਆਹ ਮੈਚ ਦੇ ਵਿੱਚ ਮੈਂ ਵੇਖ ਰਿਹਾ ਵੀ ਜਗਰਾਓਂ ਇਲਾਕੇ ਦੇ ਖਿਡਾਰੀ ਜਿਹੜੇ ਜ਼ਿਆਦਾ ਖੇਡ ਰਹੇ ਨੇ ਆ ਪਿੰਡਾਂ ਵਾਲੇ ਆ। ਇੱਕ ਪਾਸੇ ਕਰਨ ਜੰਡੀ ਔਰ ਦੂਜੇ ਪਾਸੇ ਨੀਨਾ, ਸਿੱਧਵਾਂ ਦੀ ਧਰਤੀ ਦਾ। ਕਦੇ ਗੁਲਜ਼ਾਰ ਅਲੀ ਦੀਆਂ ਗੱਲਾਂ, ਕਦੇ ਚੈਨੇ ਕੁੱਕੀ ਹੋਣਾ ਦੀਆਂ ਗੱਲਾਂ ਜਿਹੜੀਆਂ ਸਮੇਂ-ਸਮੇਂ ਤੇ ਹਰ ਇੱਕ ਜੱਫਾ ਕਿੰਗ ਸਪੋਰਟਸ ਕਲੱਬ ਦੇ ਸਪਾਂਸਰ ਕਹਿੰਦੇ ਵੀ $200 ਦਾ ਹੋਣਾ ਹੈ। ਹਰ ਇੱਕ ਜੱਫਾ ਕਹਿੰਦੇ $200 ਦਾ ਮੇਰੇ ਵੀਰੋ ਜਿਹੜਾ ਹੈ ਇਹਨਾਂ ਵੱਲੋਂ, ਸਾਡੇ ਵੀਰ ਵਿਸ਼ਾਲ ਹੋਣਾ ਵੱਲੋਂ, ਤੇ ਨਾਲ ਕਹਿੰਦੇ ਲਾਰਡ ਜੌਲ ਸਵਰਨ ਗੌਰਵ ਹੋਣਾ ਵੱਲੋਂ, ਰਿੱਕੀ ਰਟੌਲ ਹੋਣਾ ਵੱਲੋਂ ਮਾਣ ਹੋਣਗੇ। ਇੱਕ ਪਾਸੇ ਟੀਜੇ ਹੈ ਔਰ ਦੂਜੇ ਪਾਸੇ ਅਰਸ਼ ਹੈ, ਇਹਨੂੰ DTO ਕਹਿੰਦੇ ਆ। ਇਹ ਚਲਾਨ ਕੱਢਦਾ ਹੁਣ, ਵੇਖਦਾ ਵੀ ਸ਼ੀਟ ਬੈਲਟ ਦਾ ਚਲਾਨ ਹੋ ਜਾਂ ਓਵਰ ਸਪੀਡ ਦਾ ਚਲਾਨ ਹੋ ਜਾਂ ਫੇਰ ਲੈ ਦੇ ਕੇ ਕੰਮ ਨਿਬੜੂ ਨਾ। ਇਹ ਲੈ ਦੇ ਕੇ ਕੰਮ ਨਿਬੜਿਆ, ਇਹ ਤੇ ਮੇਰੇ ਵੀਰੋ ਚਲਾਨ ਹੀ ਹੋ ਗਿਆ। ਅਰਸ਼ ਚੋਲੇ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਹਾਂ ਸੋ ਪਲੀਜ਼ ਮੈਂ ਵੀ ਬਾਹਰ ਹੋਵਾਂਗਾ, ਕਈ ਵਾਰੀ ਮੈਨੂੰ ਪਲੇਅਰਾਂ ਦਾ ਨਾਮ ਵਗੈਰਾ ਪੁੱਛਣਾ ਪੈਂਦਾ, ਤਾਂ ਕਰਕੇ ਮੈਨੂੰ ਜਾਣਾ ਪੈਂਦਾ ਗਰਾਊਂਡ 'ਚ। ਸੋ ਆਪਾਂ ਗਰਾਊਂਡ ਦਾ ਜਿਹੜਾ ਡਿਸਿਪਲਿਨ ਹੈ ਉਹ ਬਣਾ ਕੇ ਰੱਖੀਏ, ਬੜੀ ਮਿਹਰਬਾਨੀ ਹੋਵੇਗੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਜੱਟ ਗੜੀ ਤਰਖਾਣਾ ਦਾ, ਕਰਦਾ ਕੋਸ਼ਿਸ਼ ਇਸ ਵੇਲੇ। ਔਰ ਪੁਆਇੰਟ ਜਿਹੜਾ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ ਇਸ ਵੇਲੇ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਜੋੜ ਗਿਆ। ਚੱਲ ਵੀ ਲੁੱਦਰਾ ਪਾ ਵੀ ਗੱਭਰੂ ਆ ਕਬੱਡੀ। ਆ ਨੌਜਵਾਨ ਦੇ ਰਿਕਾਰਡ ਬੋਲਦੇ ਨੇ ਮੇਰੇ ਵੀਰੋ, ਆ ਨੌਜਵਾਨ ਦੇ ਰਿਕਾਰਡ ਬੋਲਦੇ ਨੇ। ਔਰ ਸਾਹਮਣੇ ਵੇਖਣਾ ਵੀ ਚਾਰੇ, ਇੱਕ ਪਾਸੇ ਹੁਸ਼ਿਆਰਾ ਔਰ ਦੂਜੇ ਪਾਸੇ ਲੁੱਦਰ ਤੇ ਹੁਸ਼ਿਆਰਾ ਵੱਜਦੀਆਂ ਧੌਲਾਂ। ਹੁਸ਼ਿਆਰੇ ਨੇ 4 ਧੌਲਾਂ ਮਾਰੀਆਂ ਜਲਾਲਪੁਰੀਏ, ਪਰ ਲੁੱਦਰ ਕਹਿੰਦੇ ਛੇਤੀ ਲੋਟ ਨਹੀਂ ਹੁੰਦਾ। ਔਰ ਇਸ ਵੇਲੇ ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਔਰ ਅਗਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਹਿਲਵਾਨ ਹੈ ਪ੍ਰੀਤ ਪਹਿਲਵਾਨ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ 1-1 ਹੋ ਗਈ ਆ। ਮੱਖਣ ਸਿੰਘ ਜੀ ਕਹਿੰਦੇ ਵੈਨਕੂਵਰ ਤੋਂ ਆਏ ਆ ਮੱਖਣ ਕਲਾਰਨੀ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਤੇ ਮੰਦਰ ਗਾਲਬ, ਵੱਡੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ, ਚਾਹੇ ਵੈਨਕੂਵਰ ਹੋਵੇ, ਚਾਹੇ ਟੋਰਾਂਟੋ ਹੋਵੇ, ਚਾਹੇ USA ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ, ਤੇ ਚਾਹੇ ਗੱਲ ਆਸਟ੍ਰੇਲੀਆ ਦੀ ਧਰਤੀ ਦੀ ਹੋਵੇ ਮੇਰੇ ਵੀਰੋ। ਆਓ ਸਾਹਮਣੇ ਨੀਨਾ ਸਿੱਧਵਾਂ ਕਲਾਂ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ। ਟੱਚ ਹੋ ਗਿਆ ਤੇ ਪੁਆਇੰਟ ਰੇਡਰ ਦਾ, ਪੁਆਇੰਟ ਇਸ ਵੇਲੇ ਧਾਵੀ ਦਾ। ਸਿੱਧਵਾਂ ਕਲਾਂ ਵਾਲਾ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਹਾਂ ਇੱਕ ਰੇਡ ਰਹਿ ਗਈ, ਕਹਿੰਦੇ $200 ਦੀ ਪੈਣੀ ਹੈ ਕਿੰਗਸ, ਸੌਰੀ ਇਧਰੋਂ ਪੈ ਗਈ ਹੈ ਜੀ। ਇਹ ਤੋਂ ਬਾਅਦ ਮੈਚ ਸਮਾਪਤ ਹੋ ਜਾਣਾ, ਪਰ ਜੱਫਾ $200 ਦਾ ਹੋਊਗਾ। ਪਰ ਪ੍ਰੀਤ ਪਹਿਲਵਾਨ ਇਸ ਵੇਲੇ ਨੰਬਰ ਲੈ ਕੇ ਵਾਪਸ ਗਿਆ। ਮੈਚ ਸਮਾਪਤ, ਜਿੱਤਿਆ ਜਿਹੜਾ ਮਰਜੀ। ਜੇ ਆ ਮੈਚ ਨੇ ਨਜ਼ਾਰਾ ਦੇਤਾ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸੰਗਤ ਖੁਸ਼ ਹੈ ਤੇ ਫਿਰ ਸਾਰਾ ਖੁਸ਼ ਹੋ। ਪ੍ਰਮਾਤਮਾ ਵਾਹਿਗੁਰੂ ਮੇਰੇ ਵੀਰੋ ਖੁਸ਼ ਹੈ। ਸੋ ਆਓ ਮੈਚ ਦੀ ਸਮਾਪਤੀ
ਮੈਂ ਮਾਈਕ ਜਿਹੜਾ ਸਟੇਜ ਦੇ ਹਵਾਲੇ ਕਰ ਰਿਹਾ ਹਾਂ। ਸੋ ਕੀ ਸਕੋਰ ਨੇ ਜੀ ਇਸ ਮੈਚ ਦੇ? ਹਾਂਜੀ, ਆਜ਼ਾਦ ਮੈਲਬੌਰਨ ਦੇ ਸਕੋਰ ਨੇ 18.5 ਤੇ ਕਿੰਗਸ ਮੈਲਬੌਰਨ ਦੇ ਸਕੋਰ ਨੇ 22। 18.5 ਤੇ 22। ਆ ਹੁਣ ਆਈ ਆਪਣੀ ਟੀਮ। ਮੈਂ ਇਹਦੇ ਵਿੱਚ ਹੀ ਕੱਢ ਦੂੰਗਾ, ਕੋਈ ਚੱਕਰ ਹੀ ਨਹੀਂ ਆ। ਤੇ ਹੁਣ ਆਪਣਾ ਲੱਗਾ ਮਾਝਾ ਬ੍ਰਿਸਬਨ। ਸੋ ਤੀਜਾ ਮੈਚ ਜਿਹੜਾ ਹੈ, ਹਾਂਜੀ ਕੌਣ ਜਿੱਤਿਆ ਜੀ ਪਹਿਲੇ ਮੈਚ ਚੋਂ? ਕਿੱਦਾਂ ਬ్రో? ਠੀਕ ਹੈ ਗੁੱਡ। ਆਜ਼ਾਦ ਕਿੰਗਸ ਮੈਲਬੌਰਨ ਦੇ 22 ਸਕੋਰ ਨੇ ਜੀ, ਆਜ਼ਾਦ ਮੈਲਬੌਰਨ ਦੇ 18.5। ਜਿੰਨੇ ਵੀ ਗਰਾਊਂਡ ਦੇ ਵਿੱਚ ਵਾਧੂ ਬੰਦੇ ਨੇ ਸਿਵਾਏ ਇੱਕ ਕੋਆਰਡੀਨੇਟਰ ਤੋਂ, ਉਹ ਸਾਰੇ ਹੀ ਬਾਹਰ ਹੋ ਜਾਓ। ਪਲੇਅਰਾਂ ਦੇ ਕੋਆਰਡੀਨੇਟਰ ਤੋਂ ਇਲਾਵਾ ਕੋਈ ਬੰਦਾ ਵੀ ਗਰਾਊਂਡ 'ਚ ਨਾ ਹੋਵੇ, ਨਹੀਂ ਤਾਂ ਸਿਕਿਉਰਟੀ ਵਾਲਾ ਆਊਗਾ ਫਿਰ ਉਹ ਤੁਹਾਨੂੰ ਬਾਹਰ ਕੱਢੂਗਾ। ਚੰਗੀ ਗੱਲ ਨਹੀਂ ਹੈਗੀ। ਮੈਨੇਜਮੈਂਟ ਵੱਲੋਂ ਦੋਨੋਂ ਟੀਮਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੀਆਂ ਟੀਮਾਂ ਸਮੇਂ ਸਿਰ ਆਈਆਂ। ਬੰਦੇ ਹੀ ਬਹੁਤ ਆ ਗਏ ਵਿੱਚ। ਕਮੇਟੀ ਵਾਲਿਆਂ ਦੇ ਨਾਲ ਸਿਕਿਉਰਟੀ ਵਾਲਾ ਬੰਦਾ ਆ ਰਿਹਾ ਹੈ, ਆਪਣੇ ਆਪ ਹੀ ਬਾਹਰ ਹੋ ਜਾਓ। Singh Fabrications, the leading Brisbane light metal fabricators. We have over 25 years industry experience, specialising in steel balustrades, screens, stringers, columns, bollards, fences and gates. We offer quality hand welding and sheet metal fabrication services for residential, commercial and industrial projects. No job is too small or too big, and we offer a free measure and quote for your upcoming project. We tailor custom solutions to your needs. Singh Fabrications, a commitment to professional service and compelling value for money. Our work stands out from the rest. See for yourself at singhfab.com.au. ਬ੍ਰਿਸਬਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ।
ਹੈਲੋ ਹੈਲੋ ਗੁਰਲਾਲ ਸੋਲ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਖੇਡ ਮੈਦਾਨ ਦੇ ਵਿੱਚ ਆਵੇਗਾ ਗੁਰਲਾਲ ਸੋਲ। ਹੈਲੋ ਗੁਰਲਾਲ ਸੋਲ ਨੂੰ ਬੇਨਤੀ ਆ ਵੀ ਉਹ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆਵੇਗਾ ਗੁਰਲਾਲ ਸੋਲ। ਸੋ ਇੱਕ ਬੇਨਤੀ ਹੈ ਵੀ ਜਿੱਦਾਂ ਦਾ ਇਤਿਹਾਸ ਸਿੱਖ ਗੇਮਾਂ ਦਾ ਅੱਜ ਤੋਂ 33 ਸਾਲ ਪਹਿਲਾਂ ਰਿਹਾ ਹੈ ਤੇ ਜੋ ਡਿਸਪਲਿਨ ਇਸ ਤੋਂ 33 ਸਾਲ ਪਹਿਲਾਂ ਸੀਗਾ ਤੇ ਆਪਾਂ 34ਵੇਂ ਸਾਲ ਦੇ ਵਿੱਚ ਵੀ ਉਸ ਤੋਂ ਵਧੀਆ ਡਿਸਪਲਿਨ ਦੇਣਾ ਹੈ। ਕਿਸੇ ਵੀ ਟੀਮ ਨੂੰ ਕੋਈ ਵੀ ਕਿਸੇ ਵੀ ਪੁਆਇੰਟ ਦਾ ਇਤਰਾਜ਼ ਹੈ ਜਾਂ ਕੋਈ ਵੀ ਖਿਡਾਰੀ ਨੂੰ ਲੈ ਕੇ ਇਤਰਾਜ਼ ਹੈ ਤਾਂ ਉਹ ਸਾਹਮਣੇ ਮੈਨੇਜਮੈਂਟ ਬੈਠੀ ਹੈ ਤਾਂ ਤੁਸੀਂ ਆਪਣੀ ਜਿਹੜੀ ਜੋ ਵੀ ਡਿਸਪਿਊਟ ਹੈ ਉੱਥੇ ਜਿਹੜਾ ਸੋਲਵ ਹੋਊਗਾ ਜੋ ਵੀ ਆਬਜੈਕਸ਼ਨ ਹੈ ਸੋ ਪਲੀਜ਼ ਉਹ ਕਮੇਟੀ ਕੋਲੇ ਜਾਊਗਾ। ਗਰਾਊਂਡ ਦੇ ਵਿੱਚ ਆ ਕੇ ਆਪਾਂ ਰੈਫਰੀ ਨਾਲ ਕਿੰਤੂ ਪਰੰਤੂ ਜਾਂ ਪਲੇਅਰਾਂ ਨਾਲ ਆਪਸ ਵਿੱਚ ਕਿੰਤੂ ਪਰੰਤੂ ਉਹ ਪਲੀਜ਼ ਨਹੀਂ ਕਰਨਾ। ਸੋ ਇਹ ਆਪਾਂ ਜਿੱਦਾਂ ਅੱਜ ਤੋਂ 33 ਸਿੱਖ ਗੇਮਾਂ ਜਿਹੜੀਆਂ ਇਹ ਤੋਂ ਪਹਿਲਾਂ ਹੋਈਆਂ ਤੇ ਆਪਾਂ 34ਵੀਆਂ ਸਿੱਖ ਗੇਮਾਂ ਦਾ ਵੀ ਜਿਹੜਾ ਇਤਿਹਾਸ ਹੈ ਉਹ ਬਣਾਉਣਾ ਹੈ। ਸੋ ਵਧੀਆ ਡਿਸਪਲਿਨ ਜਿਹੜਾ ਆਪਾਂ ਖੇਡ ਕਬੱਡੀ ਦਾ ਇਸ ਗਰਾਊਂਡ ਦੇ ਵਿੱਚੋਂ ਦੇਣਾ ਹੈ, ਇਹ ਸਾਡੀ ਸਾਰਿਆਂ ਦੀ ਗੁਜ਼ਾਰਿਸ਼ ਹੈ ਜੀ। ਸੋ ਮੈਚ ਇਹ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ सिडनी 6 कबड्डी क्लब वर्सेस न्यूजीलैंड बहुत बड़ा मैच जिहड़ा अज दे दिन दा खेड मैदान दे विच शुरू होने जा रहा है। सरदार इकबाल सिंह जी सिद्धू मैनेजर साहब अपनी टीम नूं लैके जिहड़े सिडनी 6 की टीम नूं पुजे है और दूजे पासे न्यूजीलैंड तो साडे बबलू कुरुक्षेत्र, गोपा बैंस, शिंदर समरा, मनजिंदर बासी, जैज धारीवाल ते गुरप्रीत कंग जी होना दा ते परमजीत सिंह जी पम्मी बलीना होना दा धन्यवाद। लो पहली कबड्डी न्यूजीलैंड वालों ते पहला जफ्फा आस्ट्रेलिया वाले ताड़ियां बारे की ख्याल है? कौन है? ये वाहेगुरु है, ये वाहेगुरु है मेरे वीरो। एक बारी सारे इकट्ठे बोलियो, ये कौन है? ये वाहेगुरु है।
क्योंकि इस दे नाल मेरे वीरो सच्चे पातशाह का जिहड़ा नाम भी लिया जाता है। एक पासे कहते सुन्नड़ पिंड है हैप्पी का, पर दूजे पासे पतारे वाला पिन्नी। सो प्लीज़ एक एक टीम कोच ते बाकी जिहड़े प्लेयर ने वो भी थोड़ा थोड़ा पिछे नूं हट जाण, बड़ी मेहरबानी होगी। गुरलाल भी आ गया है। सो बहुत फसमी जिहड़ी टक्कर मेरे वीरो सज्जणवाल पिंड है न्यूजीलैंड की टीम वालों इस वे खेड मैदान वधिया हुआ कबड्डी पाने के लिए। यह है सज्जण वाली आ पिंदा मेरे वीरों। 4 जाफी तैयार बर तैयार ने। हुण चारां दे विचों कौन गबरू कोशिश करता है और सामने की हुई कोशिश लग्या हुआ जोर मुकाबला सख्त है। शाह कोटिया सज्जण वाली आ पिंदा नौजवान गबरू नंबर लैके वापस गया अपनी टीम के लिए। पॉइंट का वाधा होंदा होया और अगली कबड्डी इस वे खेड मैदान कुलवंत है ककराली वाला मेरे वीरों। क्या बात है। $50 पिंदे दे लिए आया सज्जण वालीए दे लिए। सिंधना वाले गुरलाल वालों कहना भी मेरे पिंड का खिडारी आया तो मैनू बड़ा माण है मेरे वीरों। एक पासे जोबन जंडियाले वाला करदा कोशिश ते ला तकड़ा जफा अपनी टीम के लिए पॉइंट का वाधा करता होया। न्यूजीलैंड की खेड क्लब के लिए पॉइंट का वाधा होंदा होया। सोल पिंड है मेरे वीरों झवाल दे लागे कहते जिला तरन ताਰਨ है इस नौजवान का। 16 वाला गुरलाल कहते माझे की धरती तो नौजवान पुजा। सुर सिंघिया अंबा भी पुज गया। औलखा वाला भी मैं वेख रहा भी अमृत नौजवान खेड मैदान के मेरे वीरों अगले मैचों दौरान पुजेगा। पर $50 जोबन के लिए कहते बबलू कुरुक्षेत्र वालों आए हैं। जफे तो खुश होकर विशेष तौर पर धन्यवाद करते हैं। और अगली कबड्डी इस वे खेड मैदान के मेरे वीरों नौजवान सिडनी 6 की टीम वालों खेड मैदान के पा रहा है। 4 जाफी न्यूजीलैंड की टीम के तैयार बर तैयार ने। जोबन तैयार है और आलम तैयार है। हैप्पी तैयार बर तैयार। हुण देखना भी हैप्पी करदा कोशिश ते पॉइंट जिहड़ा है रिंटू पतारे वाला पिन्नी पतारा रिंटू पतारा। 2 खिडारी ने जिहड़े इस खेड मैदान के मेरे वीरों इक्को पिंड के जिहड़े नौजवान खेडते नज़र आ रहे हैं। सो बहुत वधिया मैच जिहड़ा खेड मैदान के खेडा जा रहा है। और अगली कबड्डी सज्जण वाली पिंदे की इस वे खेड मैदान के मेरे वीरों पै चुकी है। रूपा तैयार बर तैयार है मेरे वीरों। तलबन पिंड है रूपे का पर आ नौजवान का कहते सोल पिंड है। करन 16 वाला इस वे वेखदा भी गबरू करदा कोशिश ते पॉइंट जिहड़ा इस वे रेडर के हिस्से जुड़दा होया न्यूजीलैंड के हिस्से जुड़दा होया है। और अगली कबड्डी पिन्नी पतारे की खेड मैदान के पै चुकी है। और बड़ियां जिम्मेवारियां ने सारिਆਂ ਦਾ विशेष तौर पर धन्यवाद करते हैं। और सामने कबड्डी पै चुकी जोबन कोशिश करदा ते पॉइंट जिहड़ा है इस वे धावी का पॉइंट इस वे रेडर के हिस्से जुड़दा होया। जिंदरपाल सिंह जी राय साहब वो भी साढ़े दरम्यान साबका प्रधान ने गुरुद्वारा साहब के अचेचे तौर पर पुजे है। जीआं नूं आखदे हैं बहुत बहुत धन्यवाद करते हैं। सोल गुरलाल सोल वाहिगुरू सीचेवाल का आ खिडारी इक्को पिंड के ने। इक्को पिंड के खिडारी 16 वाला करन ते 16 वाला गुरलाल। लंबियां लंबियां लांघा भरदा लांघा ते सिंहपुरिया मरदा वाह गुरलाल 16 वाले वक्री गल है। और सामने देखना भी इस वे अगली कबड्डी नौजवान कुलवंत ककराली वाला इस वे पा रहा कबड्डी डौले ते खणवाया हुआ टैटू सोहना लगता है। और 4 जाफी तैयार बर तैयार ने। और एक पासे कहते नौजवान हैप्पी है। आया नौजवान मेरे वीरों मुस्कान दा वीर आलम न्यूजीलैंड की धरती तो नौजवान कहते खेडण दे लई पुजे हुए ने। ते पॉइंट इस वे रेडर के हिस्से जा जुड़िया है। पॉइंट सिडनी की टीम के हिस्से जुड़ता हुआ। बहुत फसवी टक्कर इस वे खेड मैदान दे विच है। यूनाइटेड क्लब पुज चुकी है तो माझा ब्रिस्बेन की टीम को बेनती है अगले मैच के लिए जल्दी के नाल ही ग्राउंड के आ जाए। माझा ब्रिस्बेन की टीम जी अगले मैच के लिए खेड मैदान के जल्दी के नाल ही पुज जाए बड़ी मेहरबानी होगी। सज्जण वाली आ पिंदा कबड्डी पा रहा है। 4 जाफी एक पासे सीचेवाल वाहिगुरू नाम पर हुण आ फैसला मंदिर गालब वाला किदा करता है भी पॉइंट जिहड़ा स्टॉपर के हिस्से जा जुड़िया है। पॉइंट इस वे मेरे वीरों स्टॉपर के हिस्से है। पॉइंट तलबन पिंड वाले रूपे ने अपनी टीम के लिए जोड़ दिता है। दुबली वाला भीम आ गया अगले मैच के लिए। चंबे वाला रेशम भी पुज गया है। तकड़ा मैच होना है। पतारे वाले की पई हुई रेड है। लै भी जैज आ जाफी का नाम दस भी की है जिस नौजवान ने ये प्रीत है मेरे वीरों बागे पुराने की धरती है। बागा पुराना जिले मोगे का आ नौजवान
ਸਵਾਦ ਆ ਗਿਆ। ਇਹ ਆਜ਼ਾਦ ਕਬੱਡੀ ਕਲੱਬ ਦਾ ਖਿਡਾਰੀ ਹੈ, ਬਾਘਾ ਪੁਰਾਣਾ। ਇਸ ਨੌਜਵਾਨ ਦਾ ਮੇਰੇ ਵੀਰੋ ਸ਼ਹਿਰ ਆਖੀਏ ਕਿ ਪਿੰਡ ਆਖੀਏ, ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਥੋੜਾ ਨੋਕ ਝੋਕ ਹੈ ਮੈਨੇਜਮੈਂਟ ਕੋਲੇ। ਸੋ ਕੋਈ ਵੀ ਜਿਹੜਾ ਡਿਸਪਿਊਟ ਹੈ ਪਲੀਜ਼ ਆਪਾਂ ਮੈਨੇਜਮੈਂਟ ਕੋਲੇ ਪਹੁੰਚੀਏ, ਬੜੀ ਮਿਹਰਬਾਨੀ ਹੋਵੇਗੀ। ਗੁਰਲਾਲ 16 ਵਾਲਾ ਮੇਰੇ ਵੀਰੋ ਮੈਚ ਫਸਵੇਂ ਹੈ, ਮੈਚਾਂ ਦੀ ਕਹਿੰਦੇ ਮੇਰੇ ਵੀਰੋ ਗਿਣਤੀ ਵਾਧਾ ਤੇ ਹਰ ਇੱਕ ਮੈਚ ਹੀ ਕਹਿੰਦੇ ਚੜ੍ਹਦੇ ਤੋਂ ਚੜ੍ਹਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ ਕਿ ਗੋਲ ਜਾਂ ਦਾਇਰਾ ਵਿੱਚ ਹੰਦੇ ਦੋ ਇਸ ਦੇ ਚੜ ਜਾਂਦਾ ਚਾਅ ਜਾਂ ਖਿਡਾਰੀ ਵਿੱਚ ਦਿਸਦੇ ਜਾਈਏ ਬਲਿਹਾਰੇ ਜੀ ਨੇ ਕਾਢ ਦੀ ਕੱਢੀ ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ ਕਈ ਹੁਣ ਖੇਡਦੇ ਤੇ ਕਈਆਂ ਖੇਡ ਛੱਡੀ ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ ਇੱਕ ਪਾਸੇ ਆਲਮ ਔਰ ਦੂਜੇ ਪਾਸੇ ਪਤਾਰਾ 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 ਪਤਾਰੇ ਵਾਲਾ ਪਿੰਨੀ ਤੇ ਆਲਮ ਮੁਕਾਬਲਾ ਸਖਤ ਪੁਆਇੰਟ ਇਸ ਵੇਲੇ ਧਾਵੀ ਦਾ ਪੁਆਇੰਟ ਪਤਾਰੇ ਵਾਲਾ ਪਿੰਨੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਬਹੁਤ ਫਸਵੀਂ ਟੱਕਰ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਤੇ ਰੱਬ ਅੱਗੇ ਸਦਾ ਫਰਿਆਦ ਕਰੀਏ ਔਰ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ ਪਰ ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ ਪਰ ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ ਪਰ ਸਾਹਮਣੇ ਮੰਦਰ ਗਾਲਬ ਦਾ ਫੈਸਲਾ ਹੈ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ ਆਪੋ ਆਪਣੇ ਮਾਂ ਬਾਪ ਤੋਂ ਆਸ਼ੀਰਵਾਦ ਲੈ ਕੇ ਇਹ ਖਿਡਾਰੀ ਮੇਰੇ ਵੀਰੋ ਜਿਹੜੇ ਪੁੱਜੇ ਨੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਦੇ ਲਈ ਔਰ ਕੁਲਵੰਤ ਕਕਰਾਲੀ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਹਲਕੀ ਹਲਕੀ ਹਵਾ ਚੱਲ ਰਹੀ ਹੈ ਇਹਨਾਂ ਖਿਡਾਰੀਆਂ ਦੇ ਪਿੰਡਿਆਂ ਨੂੰ ਛੋਹ ਕੇ ਲੰਘ ਰਹੀ ਹੈ ਔਰ ਵੇਖਣਾ ਵੀ ਇਸ ਵੇਲੇ ਕੀਤੀ ਕੋਸ਼ਿਸ਼ ਮੇਰੇ ਵੀਰੋ ਪਰ ਦੂਜੇ ਪਾਸੇ ਕੁਲਵੰਤ ਹੈ ਇੱਕ ਪਾਸੇ ਕਹਿੰਦੇ ਜਾਫੀ ਨਿਊਜ਼ੀਲੈਂਡ ਦੀ ਟੀਮ ਦਾ ਹੈ ਤੇ ਪੁਆਇੰਟ ਜਿਹੜਾ ਧਾਵੀ ਦਾ ਗੁਰਲਾਲ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ ਇੱਕ ਵਾਰ ਫੇਰ ਤੋਂ ਨਿਊਜ਼ੀਲੈਂਡ ਦੀ ਖੇਡ ਕਲੱਬ ਦੇ ਬਬਲੂ ਕੁਰੂਕਸ਼ੇਤਰ ਗੋਪਾ ਬੈਂਸ ਸ਼ਿੰਦਰ ਸ਼ਮਰਾ ਤੇ ਨਾਲ ਮਨਜਿੰਦਰ ਸਿੰਘ ਜੀ ਬਾਸੀ ਜੈਜ ਢਾਲੀਵਾਲ ਗੁਰਪ੍ਰੀਤ ਕੰਗ ਤੇ ਨਾਲ ਪਰਮਜੀਤ ਸਿੰਘ ਜੀ ਪੰਮੀ ਬਲੀਨਾ ਵਿਸ਼ੇਸ਼ ਤੌਰ ਤੇ ਧੰਨਵਾਦ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਔਰ ਸਾਹਮਣੇ ਦੇਖਦਾ ਵੀ ਗੁਰਲਾਲ 16 ਵਾਲਾ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਬੜਾ ਫਸਵਾਂ ਮੈਚ ਹੈ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਉਹ ਤਿਆਰ ਬਰ ਤਿਆਰ ਹੋ ਕੇ ਮੇਰਾ ਖਿਆਲ ਹੈ ਵੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੁੱਜ ਚੁੱਕੀਆਂ ਨੇ ਇੱਕ ਪਾਸੇ ਕਹਿੰਦੇ ਪ੍ਰੀਤ ਬਾਗੇ ਪੁਰਾਣੇ ਵਾਲਾ ਕੋਸ਼ਿਸ਼ ਕਰ ਰਿਹਾ ਹੈ ਤੇ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ ਅਗਲੇ ਮੈਚਾਂ ਦੀਆਂ ਟੀਮਾਂ ਨੇ ਜਿਹੜੀਆਂ ਉਹ ਪੁੱਜ ਚੁੱਕੀਆਂ ਨੇ ਮੇਰਾ ਖਿਆਲ ਹੈ ਇੱਕ ਟੀਮ ਆ ਗਈ ਇੱਕ ਰਹਿ ਗਈ ਮਾਝਾ ਬ੍ਰਿਸਬੇਨ ਰਹਿ ਗਈ ਹੈ ਜੀ ਜਲਦੀ ਦੇ ਨਾਲ ਹੀ ਉਹ ਖੇਡ ਮੈਦਾਨ ਦੇ ਵਿੱਚ ਆ ਜੇ ਮਾਝਾ ਬ੍ਰਿਸਬੇਨ ਔਜ਼ ਗਰੁੱਪ ਦਾ ਬਹੁਤ ਵੱਡਾ ਸਹਿਯੋਗ ਹੈ ਰਾਏ ਸਾਹਿਬ ਕਹਿੰਦੇ ਵੀ ਬਹੁਤ ਜਿੰਨਾ ਵੀ ਧੰਨਵਾਦ ਕਰ ਸਕੀਏ ਔਜ਼ ਗਰੁੱਪ ਦਾ ਤੇ ਇੱਥੋਂ ਦੀ ਸਿੱਖ ਸੰਗਤ ਦਾ ਬਹੁਤ ਸਤਿਕਾਰ ਹੈ ਬੁਲਗੁਲਗਿਆ ਦੀ ਸੰਗਤ ਦਾ ਬਹੁਤ ਸਤਿਕਾਰ ਹੈ ਕੌਪ ਸਰਵਰ ਦੀ ਸੰਗਤ ਦਾ ਬਹੁਤ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਇੱਕ ਪਾਸੇ ਹੈਪੀ ਕਰਦਾ ਕੋਸ਼ਿਸ਼ ਪਰ ਪਤਾਰੇ ਵਾਲਾ ਮੁੰਡਾ ਭੱਜ ਗਿਆ ਨੰਬਰ ਲੈ ਕੇ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੈ ਸੋ ਹਾਫ ਟਾਈਮ ਇੱਕ ਵਾਰ ਫੇਰ ਤੋਂ ਅਸੀਂ ਵਿਸ਼ੇਸ਼ ਤੌਰ ਤੇ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਸਰਦਾਰ ਹਰਿੰਦਰ ਸਿੰਘ ਜੀ ਸੋਹੀ ਸਾਹਿਬ ਔਰ ਸਾਬੀ ਘੁੰਮਣ ਸਾਹਿਬ ਉਹਨਾਂ ਦਾ ਗੁਰਿੰਦਰ ਸਿੰਘ ਜੀ ਭੰਗਲ ਸਾਹਿਬ ਸੁਲੱਖਣ ਸਿੰਘ ਜੀ ਛੇਤਰਾ ਇਕਬਾਲ ਸਿੰਘ ਜੀ ਗਰੇਵਾਲ ਇਕਬਾਲ ਸਿੰਘ ਜੀ ਰਾਏ ਸਾਹਿਬ ਮੇਜਰ ਸਿੰਘ ਜੀ ਸਿੱਧੂ ਮਨਜੀਤ ਸਿੰਘ ਜੀ ਸਿੱਧੂ ਸੁਖਜਿੰਦਰ ਸਿੰਘ ਜੀ ਸ਼ੋਕਰ ਸਾਹਿਬ ਅਮਰਜੀਤ ਸਿੰਘ ਜੀ ਬੈਂਸ ਪਰਮਜੀਤ ਸਿੰਘ ਜੀ ਸੰਧੂ ਨਵਦੀਪ ਸਿੰਘ ਜੀ ਨਾਗਰਾ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸੋ ਆਓ ਅਗਲੀ ਗੱਲ ਸਾਡੇ ਮਾਈਕ ਤੋਂ ਸਰਦਾਰ ਰਣਜੀਤ ਸਿੰਘ ਜੀ ਖੈੜਾ ਸਾਹਿਬ ਤੁਹਾਡੇ ਬੋਲ ਨੇ ਜਿਹੜੇ ਉਹ ਬੜੇ ਵਧੀਆ ਨੇ એનર્ਜੀ ਦਿੰਦੇ ਨੇ ਸੋ ਕੁਝ ਸਮੇਂ ਦੇ ਲਈ ਸੰਗਤ ਦੇ ਰੂਬਰੂ ਹੋਣਗੇ ਸਰਦਾਰ ਰਣਜੀਤ ਸਿੰਘ ਜੀ ਖੈੜਾ ਸਾਹਿਬ ਅਗਲਾ ਜੋ ਮੈਚ ਸ਼ੁਰੂ ਹੋਣ ਜਾ ਰਿਹਾ ਹੈ ਮਾਝਾ ਸਪੋਰਟਸ ਕਲੱਬ ਬ੍ਰਿਸਬੇਨ ਵਰਸਸ ਮੈਲਬਨ ਯੂਨਾਈਟਿਡ ਦੀਆਂ ਟੀਮਾਂ ਦੇ ਦਰਮਿਆਨ ਹੋਣ ਜਾ ਰਿਹਾ ਸੋ ਦੋਨਾਂ ਟੀਮਾਂ ਨੂੰ ਗੁਜ਼ਾਰਿਸ਼ ਹੈ ਜਲਦੀ ਤੋਂ ਜਲਦੀ ਆਉਣ ਔਰ ਇਸ ਮੈਚ ਦਾ ਦੂਸਰਾ ਹਾਫ ਬਹੁਤ ਜਲਦ ਸ਼ੁਰੂ ਹੋਣ ਜਾ ਰਿਹਾ ਰੈਫਰੀ ਸਾਹਿਬ ਮੱਖਣ ਸਿੰਘ ਹੋਰਾਂ ਨੇ ਮਾਰੀ ਹੈ ਲੰਬੀ ਵਿਸਲ ਔਰ ਦੂਸਰਾ ਸੋਹੀ ਸਾਹਿਬ ਰੈਫਰੀ ਸਾਹਿਬਾਨ ਜੀ ਹੋਵੋ ਨੇੜੇ ਟੇਕਿਆ ਮੱਥਾ ਔਰ ਨੌਜਵਾਨ ਆਣ ਢੁਕਿਆ ਇਧਰ ਬਰੂਹਾ ਨੌਜਵਾਨੋ ਰੁਪਿੰਦਰ ਸਿੰਘ ਪਿੱਛੇ ਹੋ ਜਾਓ ਵੀ ਥੋੜੇ ਜਣੇ ਸਾਰੇ ਜਣੇ ਮੱਖਣ ਸਿੰਘ ਮਹਿੰਗਾ ਸਿੰਘ ਜੀ ਲਾਗੇ ਆ ਜਾਓ ਵੇਖੋ ਕਿਸ ਦਾ ਪੈਰ ਪਿੱਛੇ ਲੱਗਦਾ ਕਿਸ ਦਾ ਜਾਂਦਾ ਅੱਖੇ ਝੁਕਿਆ ਮੱਖਣ ਸਿੰਘ ਨੌਜਵਾਨ ਨੇ ਲਾਇਆ ਹੱਥ ਤੇ ਬਣ ਗਿਆ ਫਰਾਟਾ
ਤੇ ਆ ਵੇਖੋ ਫਰਾਟਿਆਂ ਤੋਂ ਬਾਅਦ ਫਿਰ ਅੰਕ ਹੈ ਜਿਹੜਾ ਮੱਖਣ ਸਿੰਘ ਆਇਆ ਕੈਨੇਡਾ ਤੋਂ, ਵੈਨਕੂਵਰ ਦੀ ਧਰਤੀ ਤੋਂ, ਸਾਡੇ ਰੈਫਰੀ ਸਾਹਿਬਾਨ ਗਾਲਬ ਮੰਦਰ ਉਧਰਲੇ ਪਾਸੇ 16 ਵਾਲਾ ਮੁੰਡਾ ਨੌਜਵਾਨ ਗੱਭਰੂ ਮਾਝੇ ਦਾ ਮਝੈਲ ਹੈ। ਆ ਵੇਖੋ ਨਿਕਲਦਾ ਤੇਲ ਜੁੱਸੇ ਦੇ ਵਿੱਚੋਂ ਗੱਭਰੂ ਦੇ, ਕਿੰਨਾ ਸੋਹਣਾ ਜੁੱਸਾ, ਸੋਹਣੀ ਖੇਡ ਹੈ। 16 ਪਿੰਡ ਹੈ ਗੱਭਰੂ ਦਾ। ਡਬਲ ਟੱਚ ਦਾ ਇਸ਼ਾਰਾ ਰੈਫਰੀ ਸਾਹਿਬਾਨ ਮੰਦਰ ਗਾਲਬ ਸਿੰਘ ਹੋਰਾਂ ਨੇ ਦਿੱਤਾ। ਪਰਸੋਂ ਸਿਡਨੀ 에ਅਰਪੋਰਟ ਤੇ ਉਤਰਿਆ ਮੰਦਰ ਸੋ ਗਾਲਬ, ਨਾਲ ਲੱਗਦੀ ਫਲਾਈਟ ਕਰਾਤੀ ਬੁੱਕ ਆਫ ਸਾਬਰ ਦੀ, ਧਿਆਨ ਟੁਕਿਆ ਇਧਰਲੇ ਪਾਸੇ। ਚੱਲ ਵੀ ਜਵਾਨਾਂ ਦਿੱਤੀ ਹੈ ਝਕਾਨੀ ਔਰ ਪੈ ਗਿਆ ਮੋੜ ਮੈਨੂੰ ਲੱਗਦਾ ਇਧਰਲੇ ਪਾਸੇ, ਔਰ ਮੱਖਣ ਸਿੰਘ ਹੁਣ ਲੰਬੀ ਵਿਸਲ ਦੇ ਨਾਲ ਇਸ਼ਾਰਾ ਕਰਕੇ ਇੱਕ ਵਾਰ ਫੇਰ ਸਿਡਨੀ 6 ਦੀ ਟੀਮ ਹੈ ਆਪਣੀ ਪਿੰਦਰੀ ਨੌਜਵਾਨ ਵਾਸਤੇ। ਸਾਡੇ ਚੱਕ ਦੇਸਰੇਜ ਵਾਲੇ ਬਿੱਲੂ ਭਾਜੀ ਹੁਣੀ ਪਜਾੜਾ ਲੈ ਕੇ ਆ ਰਹੇ ਵੇ। ਪਿੰਦਰੀ ਸਿਆ ਤੂੰ ਅੰਕ ਲਈ ਲੈ, ਇਧਰੋਂ ਡਾਲਰ ਆਈ ਜਾਣੇ ਨੇ। ਉਧਰ ਸਾਡੇ ਅਵਤਾਰ ਸਿੰਘ ਜੀ ਪਹੁੰਚ ਚੁੱਕੇ ਨੇ ਸਿਡਨੀ ਤੋਂ। ਧੰਨਵਾਦ ਹੈ ਜੀ ਉਹ ਆਇਆਂ ਨੂੰ, ਟੀਮ ਲੈ ਕੇ ਆਏ ਹੋ ਤੁਸੀਂ, ਦੇ ਦਿਓ। ਥੈਂਕ ਯੂ ਜੀ। ਔਰ ਅੰਕ ਇਧਰ ਵੇਰਵਾ ਲਿਖਣ ਵਾਸਤੇ ਸਾਡਾ ਨੌਜਵਾਨ ਬੈਠਾ ਹੈ ਭਾਈ ਇਕਬਾਲ ਸੋਂ। ਦੇਖੋ ਕਿਸ ਰੰਗ ਦੀ ਕਹਿੰਦੇ ਹੁੰਦੇ ਮਹਿੰਦੀ ਵਾਲੇ ਰੰਗ ਦੀ ਪਾਗਾ ਬੰਨੀ ਹੋਈ ਇਕਬਾਲ ਸੋਂ ਨੇ ਅੱਜ। हाँ जी कालकट साहब आया भी मुंडा गभरू, और नाल दी नाल माइक्रोफोन बैक टू रुपिंदर, मैनू उधर भी जिम्मेवारी है। बहुत बहुत धन्यवाद खैड़ा साहब, इन्ने कि ना दम मिल जाता उदों फिर साडे साथी रोजी खैरा ते गग्गी तख्तूपुरा भी पहुंच जाएंगे। पर सामने नौजवान गभरू कुलवंत ककराली वाला पॉइंट लेके वापस गया अपनी टीम दे लई। बैंस ब्रदर का विशेष तौर पर धन्यवाद करते हैं सरदार अमरजीत सिंह जी बैंस का, जिन्नी भी बनाने की सेवा उन्होंने वालों की गई है। बहुत बहुत धन्यवाद करते हैं बैंस ब्रदर का, बड़ी मेहरबानी। और गुरलाल आ गया मेरे वीडियो, एन कहते सिरे का मैच खेड़ा जा रहा है। एक कौन जितू कोई पता नहीं मेरे वीडियो। एक पासे सिडनी है और दूजे पासे न्यूजीलैंड है, और न्यूजीलैंड की सुप्रीम सिख सोसाइटी का भी बहुत बड़ा नाम है। और सामने देखदा भी इस वे गभरू कबड्डी पा के गुरलाल वापस गया। पतारे वाला पिन्नी अगली कबड्डी पाने के लिए वाधा होया मेरे वीडियो। पिन्नी पतारा 4 हैप्पी, आओ हैप्पी करदा कमाल मित्रों, ला पाऊ जफा के नहीं, एन स्वाद वाली खेड लग्या जोर ते पॉइंट पतारे वाला पिन्नी नौजवान गभरू पॉइंट लेके वापस गया अपनी टीम के लिए। 4 फिर तैयार बर तैयार ने, रूपा तैयार है, चिट्टी निकर दे विच करन सोल पिंड वाला तैयार बर तैयार है, ते सीचेवाल पिंड है वाहिगुरू सीचेवालीए दा नौजवान तैयार बर तैयार। केड़ा गभरू इस गभरू दे नाल दो हत्थ करदा है सज्जनवाल गुरलाल सिंधड़ा वाला, कहंदा भी मेरे इलाके दा मेरे पिंडां दा खिडारी ये नौजवान पुज्या। आ नौजवान दा कहंदे सीचेवाल पिंड है, इस नौजवान दा बड़ी गड्डी दे नाल मान सन्मान मेरे वीरो होया है पंजाब दी धरती ते। पर सामने वेखदा भी इस वेले पॉइंट रेडर दे हिस्से जुड़दा होया है, पॉइंट सज्जन वाली पिंदा अपनी टीम के लिए जोड़ता हुआ है। पॉइंट इस वे धावीद है, और अगली कबड्डी कुलवंत ककराली वाले ने इस वे खेड मैदान दे विच पा दी है। कुलवंत ककराली की खेड मैदान दे विच कबड्डी पै चुकी है। 4 जाफी न्यूजीलैंड की टीम दे है। जोबन ने सच्ची बोली बोली है भी मैनू टच लग गया है, इस करके पॉइंट जिहड़ा कुलवंत ककराली ने अपनी टीम के लिए जोड़ दिता है। सो वड्डे प्रबंध ने और सिटी कौंसल का असीं विशेष तौर पर धन्यवाद करते हैं जिन्हों ने ये इंटरनेशनल खेड स्टेडियम 34वीं सिख खेडों को करवाने के लिए दिता है। और उत्थे $1 लाख की बहुत बड़े पद्धर की सपोर्ट मेरे वीरो। और सामने वेखदा भी इस वेले गुरलाल सोल पिन्नी दे लिए $50 ते 50 कुलवंत दे लिए सरदार अवतार सिंह जी तारी सिद्धू सिडनी वाले मेरे वीरो अपनी टीम को लैके पुजे हुए हैं। उन्होंने वालों ये माया दे गफे $50 धन पत्र आए जी वालों आए जी। हाँ जी बाठला फैमिली ने जिहड़ी पानी की सेवा की असीं उन्हां दा विशेष तौर पर धन्यवाद करते हैं। ते बेदी फैमिली ने गुरु नानक पातशाह के लंगरां की सेवा जिहड़ी वो लई है। सो वाहिगुरू आप जानी जाना मेरे वीरो। असीं इन्हां दा बाठला फैमिली का ते बेदी फैमिली का विशेष तौर पर धन्यवाद करते हैं, बड़ी मेहरबानी। सज्जन वाली पिंदा अगली कबड्डी पाने के लिए खेड मैदान के विच फिर नौजवान बढ़िया हुआ है। पिंदा सज्जन वाली आओ सामने की कोशिश, मुकाबला सख्त है 16 वाला, पर देखदा भी सज्जन वाली शाहकोट का इलाका है। इस वे गभरू कबड्डी पा के पॉइंट लेके वापस जाता होया अपनी टीम के लिए। कुलवंत ककराली मेरे वीरो
ਕਕਰਾਲੀ ਵਾਲਾ ਕੁਲਵੰਤ ਹੈ, ਇੱਕ ਕਹਿੰਦੇ ਸੁਰਜੀਤ ਕਕਰਾਲੀ ਜੀ ਸਾਡੇ ਸੋਹਣੇ ਬੋਲ ਬੋਲਦੇ ਨੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਕਬੱਡੀ ਨੌਜਵਾਨ ਕੁਲਵੰਤ ਕਕਰਾਲੀ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਔਰ 4 ਨੇ ਬਾਗੇ ਪੁਰਾਣੇ ਵਾਲਾ ਪ੍ਰੀਤ ਵੀ ਤਿਆਰ ਵਰ ਤਿਆਰ, ਪਰ ਦੂਜੇ ਪਾਸੇ ਜੋਬਨ ਜੰਡਿਆਲੇ ਦੀ ਧਰਤੀ ਦਾ ਪਰ ਵੇਖਦਾ ਵੀ ਪੁਆਇੰਟ ਕੁਲਵੰਤ ਕਕਰਾਲੀ ਵਾਲਾ ਨੌਜਵਾਨ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਸੋਹਣਾ ਖੇਡਦਾ ਹੈ ਔਰ ਅੱਜ ਆਸਟ੍ਰੇਲੀਆ ਦੇ ਵਿੱਚ ਪੁੱਜਿਆ ਹੋਇਆ ਹੈ। ਸੋ ਬੜੀ ਸੋਹਣੀ ਖੇਡ ਦਾ ਪ੍ਰਦਰਸ਼ਨ ਇਸ ਵੇਲੇ ਨੌਜਵਾਨ ਕਰ ਰਿਹਾ ਹੈ। ਔਰ 16 ਵਾਲਾ ਗੁਰਲਾਲ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਨੌਜਵਾਨ ਸੋਲ ਪਿੰਡ ਵਾਲਾ ਗੁਰਲਾਲ ਇਸ ਵੇਲੇ ਵਧਿਆ ਹੋਇਆ ਹੈ। ਗੁਰਲਾਲ ਸੋਲ 4 ਜਾਫੀ ਨੇ। ਸੂਰਜ ਕਹਿੰਦੇ ਐਨ ਇਹਨਾਂ ਨੌਜਵਾਨਾਂ ਦੇ ਪਿੰਡਾਂ ਤੇ ਮੇਰੇ ਵੀਰੋ ਪੈਂਦਾ ਹੈ ਔਰ ਲਿਸ਼ਕਦੇ ਨੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਵਾਲੇ ਭੇਡ ਵਿੱਚ ਤਾਕਤਾਂ ਨੇ ਗੁੱਜੀਆਂ, ਸਾਨਾਂ ਵਾਲੇ ਭੇਡ ਵਿੱਚ ਤਾਕਤਾਂ ਨੇ ਗੁੱਜੀਆਂ। ਸਾਡੇ ਕੋਚ ਸਾਹਿਬ ਮੱਧੂ ਜੀ ਬੋਪਾਰਾਮਾ ਵਾਲੇ ਉਹ ਵੀ ਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਸ ਕਾਰਨ ਔਲਖ ਵੱਲੋਂ $50 ਕੁਲਵੰਤ ਕਕਰਾਲੀ ਦੇ ਲਈ ਆਏ ਹੈ, ਧੰਨਵਾਦ। ਪਰ ਦੂਜੇ ਪਾਸੇ ਬਾਗੇ ਪੁਰਾਣੇ ਵਾਲਾ ਪ੍ਰੀਤ ਕੋਸ਼ਿਸ਼ ਕੀਤੀ ਹੈ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਬਿਨਾਂ ਗੱਲੋਂ ਕਹਿੰਦੇ ਜੈ ਜੈਕਾਰ ਨਹੀਂ ਹੁੰਦੀ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਕਿਉਂਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਜਿਹੜੀ ਜੰਗ ਰੱਖਿਓ। ਜਿਹੜੇ ਪੱਕੇ ਨਹੀਂ ਹੋਏ ਉਹ ਤੇ ਇੱਕ ਜੰਗ ਹੀ ਲੜ ਰਹੇ ਨੇ ਮੱਖਣ ਸਿੰਘ ਜੀ, ਤੇ ਉਹ ਕਹਿੰਦੇ ਵੀ ਜੰਗ ਜਾਰੀ ਰੱਖਣੀ ਚਾਹੀਦੀ ਹੈ। ਉਸ ਦੇ ਘਰ ਦੇਰ ਹੈ ਹਨੇਰ ਨਹੀਂ, ਪਰ ਸਾਹਮਣੇ ਵਾਹਿਗੁਰੂ ਹੈ, ਵਾਹਿਗੁਰੂ ਸੀਚੇ ਵਾਲੀਆ। ਕਿਉਂ ਵੀ ਦਰਸ਼ਕ ਵੀਰੋ ਜਫਾ ਵਧੀਆ ਲੱਗਿਆ, ਸੰਗਤ ਖੁਸ਼ ਤੇ ਵਾਹਿਗੁਰੂ ਦਾ ਜਫਾ ਟੌਪ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਗ ਚੁੱਕਿਆ ਹੈ। ਔਰ ਅਗਲੀ ਕਬੱਡੀ ਕਕਰਾਲੀ ਵਾਲੇ ਕੁਲਵੰਤ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਉਧਰ ਕੈਨੇਡਾ ਤੋਂ ਸਰਦਾਰ ਸੇਵਾ ਸਿੰਘ ਜੀ ਰਾਣਾ ਸਟਾਰ ਆਟੋਬਾਡੀ ਵਾਲੇ ਵਧਾਈ ਦਿੰਦੇ ਨੇ ਵੀ ਬਹੁਤ ਸੋਹਣੇ ਪ੍ਰਬੰਧ ਨੇ ਮੇਰੇ ਵੀਰੋ, ਔਰ ਬਹੁਤ ਸੋਹਣੇ ਮੈਚ ਜਿਹੜੇ ਚੱਲ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਸੰਗਤਾਂ ਦਾ, ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਸੇਵਾ ਸਿੰਘ ਜੀ ਰਾਣਾ ਸਟਾਰ ਆਟੋਬਾਡੀ ਦੇ ਮਾਲਕ ਨੇ। ਹਾਂਜੀ ਧੰਨਪਤ ਰਾਏ ਜੀ ਵੱਲੋਂ $50 ਵਾਹਿਗੁਰੂ ਦੇ ਲਈ ਆਏ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਪਤ ਰਾਏ ਜੀ ਉਹਨਾਂ ਵੱਲੋਂ $50 ਆਏ ਨੇ ਨੌਜਵਾਨ ਗੱਭਰੂ ਵਾਹਿਗੁਰੂ ਸੀਚੇ ਵਾਲੀਏ ਦੇ ਲਈ। ਗੁਰਲਾਲ, ਇੱਕ ਗੁਰਲਾਲ ਮਾੜੂ ਪਿੰਡ ਵਾਲਾ ਜਿਹਨੇ 25 ਸਾਲ ਕਬੱਡੀ ਖੇਡੀ ਤੇ ਫਿਰ ਕਹਿੰਦੇ ਸਿਆਸਤ ਵਾਲੀ ਕਬੱਡੀ ਦੇ ਵਿੱਚੋਂ ਵੀ ਜੇਤੂ ਰਿਹਾ ਹੈ। ਗੁਰਲਾਲ ਘਨੌਰ ਦੇ ਨਾਂ ਦੇ ਨਾਲ ਜਾਣਿਆ ਗਿਆ ਹੈ। ਔਰ ਇੱਕ ਇਹ ਗੁਰਲਾਲ ਤੁਹਾਡੇ ਸਾਹਮਣੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਜਿਹੜਾ ਵਾਪਸ ਗਿਆ ਨੌਜਵਾਨ ਪਤਾਰੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਿੰਨੀ ਪਾਉਣ ਦੇ ਲਈ ਮੇਰੇ ਵੀਰੋ ਵਧਿਆ ਹੋਇਆ ਕਬੱਡੀ ਪਿੰਨੀ ਪਤਾਰੇ ਵਾਲਾ ਕਿ ਜਿੰਦਾ ਦਿਲੀ ਦਾ ਦੂਜਾ ਨਾਮ ਯਾਰੀ, ਟੱਲੀ ਵਾਂਗ ਜੋ ਟਣਕਦੀ ਉਮਰ ਸਾਰੀ, ਔਰ ਰਾਜੇ ਖੇਲੇ ਚੰਦ ਕੋਈ ਯਾਰ ਹੁੰਦੇ, ਪਿੱਠ ਪਿੱਛੇ ਵੀ ਖੜੇ ਵਫਾਦਾਰ ਹੁੰਦੇ, ਪਿੱਠ ਪਿੱਛੇ ਵੀ ਖੜੇ ਵਫਾਦਾਰ ਹੁੰਦੇ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਪਿੰਦਾ ਅਗਲੀ ਕਬੱਡੀ ਪਾਉਣ ਦੇ ਲਈ ਨਿਊਜ਼ੀਲੈਂਡ ਦੀ ਟੀਮ ਵੱਲੋਂ ਨੌਜਵਾਨ ਵਧਿਆ ਹੋਇਆ ਹੈ। ਨਿਊਜ਼ੀਲੈਂਡ ਦੀ ਖੇਡ ਕਲੱਬ ਵੱਲੋਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਸੱਜਣ ਵਾਲੀ ਆ ਪਿੰਦਾ। ਅਗਲੇ ਮੈਚ ਦੀਆਂ ਗੁਰਲਾਲ ਦੀ ਦੋਨੋਂ ਟੀਮਾਂ ਪੁੱਜੀਆਂ। ਰਾਏ ਸਾਹਿਬ ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਆ ਰੇਡ ਤੋਂ ਬਾਅਦ ਲਾਸਟ ਰੇਡ ਹੋਵੇਗੀ ਮੱਖਣ ਸਿੰਘ ਜੀ, ਨੋਟ ਰੱਖਿਓ। ਆਓ ਸਾਹਮਣੇ ਪਿੰਦਾ ਕਬੱਡੀ ਪਾ ਕੇ ਸੱਜਣ ਵਾਲੀ ਆ ਨੌਜਵਾਨ ਗੱਭਰੂ। ਮੈਚ ਸਮਾਪਤ, ਮੈਚ ਸਮਾਪਤ। ਜੇਤੂ ਕੌਣ ਇਹ ਸਟੇਜ ਦੱਸੇਗੀ। ਹਾਂਜੀ ਇਸ ਮੈਚ ਦੇ ਜਿਹੜੇ ਸਕੋਰ ਨੇ ਉਹ ਟਾਈਗਰ ਨਿਊਜ਼ੀਲੈਂਡ ਦੇ 19.5 ਤੇ ਸਿਡਨੀ 6 ਦੇ 21। ਟਾਈਗਰ ਨਿਊਜ਼ੀਲੈਂਡ 19.5 ਸਿਡਨੀ 6 21। ਹੈਲੋ ਅੰਕਾਂ ਦਾ ਵੇਰਵਾ ਤੁਹਾਨੂੰ ਹੁਣੇ ਦੱਸ ਦਿੱਤਾ ਗਿਆ ਹੈ। ਜੋ ਹੁਣ ਅਗਲਾ ਮੈਚ ਹੋਣ ਜਾ ਰਿਹਾ ਹੈ ਮਾਝਾ ਬ੍ਰਿਸਬੇਨ ਵਰਸਸ ਮੈਲਬਨ ਯੂਨਾਈਟਿਡ ਦੀਆਂ ਟੀਮਾਂ ਦੇ ਦਰਮਿਆਨ ਹੈ। ਇਸ ਤੋਂ ਅਗਲਾ ਮੈਚ ਹੈ ਜੋ ਉਹ ਬਿੱਟੂ ਦਗਾਲ ਮੈਲਬਨ ਟੀਮ ਵਰਸਸ ਵੈਸਟਰਨ ਖਾਲਸਾ ਸਿਡਨੀ ਦੀਆਂ ਟੀਮਾਂ ਦੇ ਦਰਮਿਆਨ ਹੋਣਾ। ਗੁਰਲਾਲ ਸਿੰਘ ਜੀ ਸ਼ੁਕਰਗੁਜ਼ਾਰ ਹਾਂ। ਔਰ ਨਕੋਦਰੋਂ ਗੱਡੀ ਚੱਲਦੀ ਹੈ ਲੋਈਆਂ ਨੂੰ, ਸੀਂਦੜ ਸਟੇਸ਼ਨ ਆਉਂਦਾ ਬਈ ਰਾਹ ਵਿੱਚ ਗੱਭਰੂ ਦਾ ਪਿੰਡ। ਔਰ ਇੱਧਰ ਮਾਝੇ ਦੀ ਟੀਮ ਹੈ ਜੇ ਬ੍ਰਿਸਬੇਨ ਵਾਲੀ, ਉਹਨਾਂ ਨੂੰ ਗੁਜ਼ਾਰਿਸ਼ ਹੈ। ਔਰ ਮੈਲਬਨ ਯੂਨਾਈਟਿਡ ਦੀਆਂ ਟੀਮਾਂ ਮੈਨੂੰ ਲੱਗਦਾ ਗਰਾਊਂਡ ਵਿੱਚ ਪਹੁੰਚ ਚੁੱਕੀਆਂ ਨੇ। ਮੈਚ ਬਾਲ ਸ਼ੁਰੂ ਹੋਣ ਜਾ ਰਿਹਾ ਬਈ। ਮੈਲਬਨ ਯੂਨਾਈਟਿਡ ਦੀ ਟੀਮ ਹੈ ਜਿਹੜੀ ਬੜੀ ਦੇਰ ਦੇ ਰਜੀਵ ਪੰਡਤ ਜੀ ਉਹਨਾਂ ਨੂੰ ਤੁਸੀਂ ਖੇਡਦੇ ਦੇਖਦੇ ਹੋ, ਨਿਊਜ਼ੀਲੈਂਡ ਤੋਂ ਆਏ ਨੇ ਔਰ ਇੱਥੇ ਆ ਕੇ ਕਬੱਡੀ ਦੇ ਬੂਟੇ ਲਾਏ ਨੇ। ਔਰ ਬੂਟੇ ਵੀ ਇੱਦਾਂ ਦੇ ਲਾਏ ਨੇ ਜਿਨ੍ਹਾਂ ਦੀਆਂ ਛਾਵਾਂ ਲੰਮੇ ਸਮੇਂ ਤੇ ਹੋਣੀਆਂ। ਰਜੀਵ ਪੰਡਤ ਜੀ ਵਧਾਈ ਦੇ ਹੱਕਦਾਰ ਹੋ ਤੁਸੀਂ ਸਾਰੇ। ਔਰ ਇਹਨਾਂ ਨੇ ਨਵੇਂ ਮੁੰਡੇ
ਲੈ ਕੇ ਆਉਂਦੇ ਨੇ ਬੱਚੇ। ਸ਼ਾਦੀ ਦੇਖੋ ਕਿੰਨੇ ਸਮੇਂ ਦਾ ਨਾਲ ਇਹਨਾਂ ਦੇ ਨਾਲ ਪਿਆਰ ਮੁਹੱਬਤ ਵਾਲੇ। ਔਰ ਰਾਜੀਵ ਦੇ ਆਪਣੇ ਬੱਚੇ, ਮੈਂ ਸਾਰੇ ਬੱਚਿਆਂ ਦੇ ਨਾਲ ਤੁਹਾਡਾ ਤਵਾਰਫ ਅਸੀਂ ਕਰਵਾਉਂਦੇ ਜਾਵਾਂਗੇ। ਉਧਰ ਮਾਝੇ ਦੀ ਧਰਤੀ ਦੇ ਨਾਮ ਤੇ ਰੱਖਿਆ ਕਲੱਬ ਮਾਝਾ ਬ੍ਰਿਸਬੇਨ ਵਾਲੇ ਨੌਜਵਾਨ ਗੱਭਰੂ ਆ ਚੁੱਕੇ ਢੁੱਕੇ ਨੇ। ਆਓ ਇਸ ਮੈਚ ਦੇ ਜ਼ਰੀਏ ਤੁਹਾਡੇ ਨਾਲ ਕਰੀਏ ਰਾਬਤਾ। ਅੱਜ ਸ਼ਾਮ ਦਾ ਜੋ ਪ੍ਰੋਗਰਾਮ ਹੈ, ਜਿਵੇਂ ਤੁਹਾਨੂੰ ਦੱਸ ਰਹੇ ਸਾਂ, ਕਲਚਰਲ ਨਾਈਟ ਹੈ ਨਾ ਜਿਹੜੀ, ਔਰ ਉਹਦੀਆਂ ਟਿਕਟਾਂ $15 ਦੀਆਂ ਜਿਹੜੀਆਂ ਉਹ ਇਨਫੋਰਮੇਸ਼ਨ ਡੈਸਕ 'ਤੇ ਨੇ, ਕੁਝ ਕੁ ਅਵੇਲੇਬਲ ਦੱਸਦੇ ਨੇ ਪ੍ਰਬੰਧਕ, ਹਾਲੇ ਹੈ ਨੇ, ਉਹ ਲੈ ਲਓ। 6 ਵਜੇ ਤੋਂ ਲੇਟ ਨਾ ਹੋਇਓ ਪਹੁੰਚਣ ਵਾਸਤੇ, ਕਿਉਂਕਿ ਪ੍ਰੋਗਰਾਮ ਟਾਈਮ ਸਿਰ ਸ਼ੁਰੂ ਕਰ ਲਵਾਂਗੇ ਕੋਸ਼ਿਸ਼ ਕਰਦੇ। ਔਰ ਉਧਰ ਵੀ ਦਰਸ਼ਨ ਦੇਣੇ ਨੇ, ਇੱਧਰ ਨਾਲ ਦੀ ਨਾਲ ਬਾਕੀ ਦੀਆਂ ਜਿਹੜੀਆਂ ਖੇਡਾਂ ਨੇ ਉਧਰ ਆਨੰਦ ਮਾਣਦੇ ਹੋਏ ਜਿਹੜੇ ਲੰਗਰ ਦੀ ਸੇਵਾ ਪ੍ਰਬੰਧਕਾਂ ਵੱਲੋਂ ਕੀਤੀ ਗਈ। ਵਾਰ-ਵਾਰ ਬੇਨਤੀਆਂ ਵੀ ਲੰਗਰ ਵਿੱਚ ਸੇਵਾ ਵਿੱਚ ਵੀ ਹੱਥ ਵਟਾਓ ਤੇ ਨਾਲ ਦੀ ਨਾਲ ਕੋਈ ਰਵਿਸ਼ ਜਿਹੜੀ ਹੈ ਉਹ ਬਾਹਰ ਨਾ ਲੈ ਕੇ ਆਓ। ਤੇ ਇਸ ਤੋਂ ਇਲਾਵਾ ਹੋਰ ਤੁਹਾਡੇ ਨਾਲ ਜਦੋਂ ਸਾਂਝ ਪਾਉਂਦੇ ਹਾਂ, ਰੈਫਰੀ ਸਾਹਿਬਾਨ ਪਹੁੰਚ ਚੁੱਕੇ ਨੇ, ਬਾਲੀਆਂ ਗੱਲਾਂ ਨਾ ਕਰਦੇ ਹੋਏ ਮੈਂ ਗੁਜ਼ਾਰਿਸ਼ ਆਵਾਜ਼ ਮਾਰਦਾ ਇੱਕ ਵਾਰੀ ਫੇਰ, ਕੋਸ਼ਿਸ਼ ਕਰਦੇ ਹਾਂ ਕਿ ਤੁਹਾਡਾ ਰਾਬਤਾ ਜਿੰਨਾ ਵੱਧ ਤੋਂ ਵੱਧ ਹੋ ਸਕੇ। ਇੰਡੋਜ਼ ਸਾਡੇ ਟੀਵੀ ਵਾਲੇ ਨੌਜਵਾਨ ਸਾਰੇ, ਰਿਸ਼ਪਾਲ ਹੇਅਰ, ਉਹਨਾਂ ਦੀ ਪੂਰੀ ਟੀਮ ਭਾਜੀ ਹੋਰਾਂ ਦੀ ਪਹੁੰਚੀ ਹੈ। ਦੇਖੋ ਆ ਜਿਹੜਾ ਤੁਹਾਡਾ 4 ਚਫੇਰਿਓਂ ਘੁਮਾ ਕੇ ਕੈਮਰੇ ਖੂੰਜੇ ਹਰੇਕ ਤੇ ਲਾਏ ਹੋਏ ਨੇ, YouTube, Facebook ਲਾਈਵ, ਔਰ ਇਹਨਾਂ ਦੇ ਆਪਣਾ ਚੈਨਲ, ਉਸ ਦੇ ਜ਼ਰੀਏ ਇਹ ਤੁਹਾਨੂੰ ਦੁਨੀਆ ਨੂੰ ਸਾਰੀ ਨੂੰ ਮੈਚ ਦਿਖਾ ਰਹੇ ਨੇ। ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਔਰ ਆਓ ਮੈਚ ਦੀ ਕਰੀਏ ਸ਼ੁਰੂਆਤ। ਮੈਂ ਗੁਜ਼ਾਰਿਸ਼ ਕਰਦਾ ਰੁਪਿੰਦਰ ਨੂੰ ਕਿ ਉਹ ਆਉਣ, ਔਰ ਸਾਡੇ ਬਾਕੀ ਸਾਥੀ ਕਮੈਂਟੇਟਰ ਜਿਹੜੇ ਉਹ ਵੀ ਆਉਣ, ਸਾਰੇ ਜਣੇ ਸਾਡੇ ਆਏ ਹੋਏ ਦੂਰੋਂ ਦਰਸ਼ਕਾਂ ਦਾ ਤੇ ਦੁਨੀਆ ਦੇ ਕੋਨੇ ਤੇ ਬੈਠੇ ਦਰਸ਼ਕਾਂ ਦਾ ਜਿਹੜਾ ਆ ਉਹ ਰਾਂਝਾ ਰਾਜੀ ਕਰਨ, ਔਰ ਨਾਲ ਦੀ ਨਾਲ ਕਬੱਡੀ ਦੀ ਬਾਤ ਪਾ ਕੇ ਇਸ ਗੱਲ ਨੂੰ ਅਗਲੇ ਮੈਚ ਨੂੰ ਅੱਗੇ ਤੋਰਨ। ਔਰ ਧੰਨਵਾਦ ਹੈ ਅਕਾਲ ਪੁਰਖ ਦਾ, ਜਿਹਨੇ ਇੱਕ ਵਾਰ ਥੋੜਾ ਮੌਸਮ ਸਾਫ਼ ਕਰਕੇ ਦੁਬਾਰਾ ਫੇਰ ਗੱਲ ਤੋਰਨ ਕਬੱਡੀ ਦੀ ਜਾ ਰਹੇ ਨੌਜਵਾਨ। ਇਹ ਜਾਫੀ ਯਾਰ ਦੇਖ ਲਾ ਗਰਾਊਂਡ ਜਿਆਦਾ ਵੜ ਕੇ ਦੇਖ ਲੈ ਟੀਮ ਕਿਦਾਂ ਤਿਆਰ ਕਰ ਲਈ ਹੈ। ਹਾਂਜੀ, 34ਵੀਆਂ ਸਿੱਖ ਖੇਡਾਂ ਦੇ ਵਿੱਚ ਲੰਗਰਾਂ ਦੀ ਸੇਵਾ ਸਰਦਾਰ ਮਨਜੋਤ ਸਿੰਘ ਜੀ ਬੇਦੀ ਪਰਿਵਾਰ ਵੱਲੋਂ ਹੈ। ਇਹਨਾਂ ਖੇਡਾਂ ਦੇ ਵਿੱਚ ਲੰਗਰਾਂ ਦੀ ਸੇਵਾ ਸਰਦਾਰ ਮਨਜੋਤ ਸਿੰਘ ਬੇਦੀ ਪਰਿਵਾਰ ਵੱਲੋਂ। ਫਰੂਟ ਦੀ ਸੇਵਾ ਪਲਮ ਅਤੇ ਐਪਲ ਇਹ ਭੇਜੇ ਹਨ ਜੀ ਸਰਦਾਰ ਸਤਨਾਮ ਸਿੰਘ ਔਲਖ ਸ਼ਿਫਟਨ ਤੋਂ।
ਪਲੰਬ ਅਤੇ ਐਪਲਾਂ ਦੀ ਸੇਵਾ ਸਰਦਾਰ ਸਤਨਾਮ ਸਿੰਘ ਔਲਖ ਪਰਿਵਾਰ ਸ਼ਿਫਟਨ ਤੋਂ ਜੀ। ਹੈਲੋ, ਜੋਤੀ ਰਾਏ ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੋਣ ਖੇਡ ਮੈਦਾਨ ਦੇ ਵਿੱਚ ਆ ਜਾਣ। ਜੋਤੀ ਰਾਏ। ਸੋ ਅਸੀਂ ਵਿਸ਼ੇਸ਼ ਤੌਰ ਤੇ ਬੜੀ ਰੌਣਕ ਲੱਗੀ ਹੈ। ਬਾਹਰਲੀ ਸਾਈਡ ਸਕਰੀਨ ਤੇ ਦੇਖਦੇ ਆ, ਇਦਾਂ ਲੱਗਦਾ ਵੀ ਕਿਸੇ ਪੰਜਾਬ ਦੇ ਪਿੰਡ ਦੇ ਵਿੱਚ ਮੇਲਾ ਚੱਲਦਾ ਹੋਵੇ। ਰਾਏ ਸਾਹਿਬ, ਮਾਹੌਲ ਇਦਾਂ ਦਾ ਬਣਿਆ ਹੋਇਆ ਤੇ ਆਨੰਦ ਆ ਗਿਆ ਇਹਨਾਂ ਖੇਡਾਂ ਦੇ ਵਿੱਚ ਆ ਕੇ। ਬੜੀ ਦੁਨੀਆ ਤੋਂ ਮੈਸੇਜ ਆ ਰਹੇ ਨੇ WhatsApp ਤੇ ਵੀ, ਬਹੁਤ ਸੋਹਣੇ ਪ੍ਰਬੰਧ ਨੇ, ਬਹੁਤ ਵਧੀਆ ਜਿਹੜਾ ਹੈ ਇਹ ਵੇਖ ਕੇ ਮਨ ਨੂੰ ਸਕੂਨ ਹੋਇਆ ਵੀ ਇਹ ਜਿਹੜੀਆਂ 34ਵੀਆਂ ਸਿੱਖ ਖੇਡਾਂ ਨੇ ਇਹ ਸਾਡੀ ਕਮਿਊਨਿਟੀ ਦਾ ਮਾਣ ਵਧਾ ਰਹੀਆਂ ਨੇ। ਸੋ ਬਹੁਤ ਵਧੀਆ ਗੱਲ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਦੁਨੀਆ ਦੇ ਵਿੱਚ ਵਸਦੇ ਜਿਹੜੇ ਪੰਜਾਬੀ ਨੇ, ਉਹ ਆਸਟ੍ਰੇਲੀਆ ਵਾਲੇ ਵੀਰਾਂ ਤੇ ਮਾਣ ਕਰਦੇ ਨੇ ਵੀ ਬੜੇ ਡਿਸਪਲਿਨ ਦੇ ਨਾਲ ਜਿਹੜਾ ਹੈ ਇਹ ਖੇਡਾਂ ਹੋ ਰਹੀਆਂ ਨੇ ਤੇ ਸਾਡੇ ਸੱਭਿਆਚਾਰ ਨੂੰ ਜਿਹੜਾ ਇਹ ਸਾਂਭ ਕੇ ਰੱਖਿਆ ਹੋਇਆ ਹੈ। ਗੱਲ ਫੇਰ ਉੱਥੇ ਆ ਗਈ ਕਿ ਜਿਹੜੀ ਪੰਜਾਬੀਅਤ ਦੀ ਚਿਣਗ ਹੈ ਸਾਡੇ ਅੰਦਰ, ਜਿੱਦਾਂ ਦੀਪ ਸਿੱਧੂ ਨੇ ਕਿਹਾ ਹੈ, ਉਹ ਨਹੀਂ ਬੁਝਣੀ ਚਾਹੀਦੀ। ਜਿਸ ਦਿਨ ਚਿਣਗ ਬੁਝ ਗਈ ਤੇ ਉਸ ਦਿਨ ਅਸੀਂ ਮੇਰੇ ਵੀਰੋ ਬੇਸ਼ੱਕ ਸਰੀਰਕ ਤੌਰ ਤੇ ਤਾਂ ਆਪਾਂ ਇਸ ਦੁਨੀਆ ਤੇ ਤੁਰੇ ਫਿਰੀਏ, ਪਰ ਗੁਰਿੰਦਰ ਸਿੰਘ ਚਿਣਗ ਹੈ ਨਾ ਜਿਹੜੀ ਪੰਜਾਬੀਅਤ ਵਾਲੀ, ਉਹ ਸਾਡੇ ਅੰਦਰ ਜਗਦੀ ਰਹਿਣੀ ਚਾਹੀਦੀ ਹੈ ਜਿੰਦਰੀ, ਤੇ ਫਿਰ ਹੀ ਗੱਲ ਬਣਦੀ ਹੈ। ਸੋ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਜਿਹੜਾ ਆਪਣਾ ਪਿਆਰ ਸਤਿਕਾਰ ਬਣਿਆ ਰਵੇ। ਜੋਤੀ ਸਾਡਾ ਵੀਰ ਬਹੁਤ ਸਤਿਕਾਰਤ ਵੀਰ ਹੈ, ਬੜਾ ਪਿਆਰਾ ਸਾਡਾ ਸੱਜਣ ਹੈ, ਔਰ ਇੰਡੀਆ ਦੀ ਖੇਡ ਕਬੱਡੀ ਨੂੰ ਵੀ ਬਹੁਤ ਵੱਡੀ ਦੇਣ ਹੈ। ਇਸ ਪਰਿਵਾਰ ਦੀ ਬਹੁਤ ਸਤਿਕਾਰ ਹੈ ਸਾਰਿਆਂ ਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ, ਬਬਲੀ ਰਾਏ ਜੀ ਹੋਣਾ ਦਾ, ਔਰ ਹਰਿੰਦਰ ਸਿੰਘ ਜੀ ਸੋਹੀ ਸਾਹਿਬ ਹੋਣਾ ਦਾ ਬਹੁਤ ਧੰਨਵਾਦ ਹੈ, ਔਰ ਸਾਬੀ ਘੁੰਮਣ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਹੈ, ਔਰ ਨਾਲ ਗੁਰਿੰਦਰ ਸਿੰਘ ਭੰਗਲ, ਸਰਦਾਰ ਰੁਪਿੰਦਰ ਸਿੰਘ ਜੀ ਭੰਗਲ ਸਾਹਿਬ ਦਾ ਪਰਿਵਾਰ ਬਹੁਤ ਬਹੁਤ ਧੰਨਵਾਦ, ਔਰ ਸੁਲੱਖਣ ਸਿੰਘ ਜੀ ਛੇਤਰਾ ਸਾਹਿਬ, ਇਕਬਾਲ ਸਿੰਘ ਜੀ ਗਰੇਵਾਲ ਸਾਹਿਬ, ਰਾਏ ਸਾਹਿਬ ਇੱਧਰ ਖੜੇ, ਇਕਬਾਲ ਸਿੰਘ ਜੀ ਰਾਏ ਸਾਹਿਬ, ਇਹਨਾਂ ਦਾ ਬਹੁਤ ਧੰਨਵਾਦ ਹੈ। ਮੇਜਰ ਸਿੰਘ ਜੀ ਸਿੱਧੂ, ਮਨਜੀਤ ਸਿੰਘ ਜੀ ਸਿੱਧੂ, ਸੁਖਜਿੰਦਰ ਸਿੰਘ ਜੀ ਸ਼ੋਕਰ, ਅਮਰਜੀਤ ਸਿੰਘ ਜੀ ਬੈਂਸ ਸਾਹਿਬ ਉਹਨਾਂ ਦਾ,
ਔਰ ਪਰਮਜੀਤ ਸਿੰਘ ਜੀ ਸੰਧੂ ਸਾਹਿਬ, ਨਵਦੀਪ ਸਿੰਘ ਜੀ ਨਾਗਰਾ ਸਾਹਿਬ, ਉਹਨਾਂ ਦਾ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਸਾਰੀ ਮੈਨੇਜਮੈਂਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸੋ ਆਓ ਅੱਜ ਦੇ ਦਿਨ ਦਾ ਮੱਖਣ ਸਿੰਘ ਜੀ, ਇਹ 7ਵਾਂ ਮੈਚ ਆ, ਕਹਿੰਦੇ 7ਵਾਂ ਹੀ ਗਿਣ ਲਓ, ਕੋਈ ਗੱਲ ਨਹੀਂ, ਵੱਡੀਆਂ ਜ਼ਿੰਮੇਵਾਰੀਆਂ ਨੇ। ਬਹੁਤ ਬਹੁਤ ਧੰਨਵਾਦ। ਸੁਲੱਖਣ ਸਿੰਘ ਜੀ ਉਹ ਵੀ ਸਾਡੇ ਦਰਮਿਆਨ ਇਕੱਠੇ ਪੜ੍ਹੇ ਨੇ, ਰਾਜੇ ਖੇਲੇ ਦੇ ਨਾਲ, ਸਰਬਜੀਤ ਚੀਮੇ ਦੇ ਨਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਸਤਿਕਾਰ। ਅੱਛਾ, ਇਹ 5ਵਾਂ ਮੈਚ ਖੇਡਿਆ ਜਾ ਰਿਹਾ ਜੀ। 5ਵਾਂ ਮੈਚ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਹੈਲੋ, ਸਰਦਾਰ ਜਗਤਾਰ ਸਿੰਘ ਜੀ ਰਾਏ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹ ਵੀ ਮੈਨੇਜਮੈਂਟ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੈ। ਗੁਰਲਾਲ ਜੀ ਅਗਲਾ ਮੈਚ ਜ਼ਰੂਰ ਦੱਸ ਦਿਓ। ਜੋਤੀ ਅਗਲਾ ਮੈਚ ਉਹ ਸ਼ਡਿਊਲ ਦੱਸਿਓ ਮੇਰਾ ਕੀ ਹੈ। ਹਾਂ, ਵੈਸਟਰਨ ਖਾਲਸਾ ਤੇ ਬਿੱਟੂ ਦਗਾਲ ਕਲੱਬ ਮੈਲਬਰਨ, ਇਹਨਾਂ ਦਾ ਮੈਚ ਜਿਹੜਾ ਇਸ ਤੋਂ ਬਾਅਦ ਖੇਡਿਆ ਜਾਵੇਗਾ। ਬਿੱਟੂ ਦਗਾਲ ਕਲੱਬ ਮੈਲਬਰਨ ਤੇ ਵੈਸਟਰਨ ਖਾਲਸਾ ਟੀਮਾਂ ਤਿਆਰ ਬਰ ਤਿਆਰ ਰਹਿਣ। ਬਲਜਿੰਦਰ ਸਿੰਘ ਜੀ ਬਾਸੀ ਉਹ ਵੀ ਸਾਡੇ ਦਰਮਿਆਨ ਅਚੇਚੇ ਤੌਰ ਤੇ ਸਰਹਾਲੀ ਵਾਲੇ ਵੀਰ ਨੇ, ਸਾਡੇ ਪੁੱਜੇ ਨੇ, ਜੀਆਂ ਨੂੰ ਆਖਦੇ ਆ। ਸੋ ਆਓ ਜੀ, ਮਾਝਾ ਬ੍ਰਿਸਬੇਨ ਤੇ ਦੂਜੇ ਪਾਸੇ ਮੈਲਬਰਨ ਯੂਨਾਈਟਿਡ ਸਪੋਰਟਸ ਕਲੱਬ। ਸਰਦਾਰ ਅਮਰਜੀਤ ਸਿੰਘ ਜੀ ਬੈਂਸ ਸਾਹਿਬ, ਉਹਨਾਂ ਦਾ ਧੰਨਵਾਦ ਕਰਦੇ ਆ, ਸਮੁੱਚੇ ਬੈਂਸ ਪਰਿਵਾਰ ਦਾ, ਜਿਨ੍ਹਾਂ ਨੇ ਬਨਾਨੇ ਦੀ ਸੇਵਾ ਸਾਰੀਆਂ ਸਿੱਖ ਖੇਡਾਂ ਦੇ ਲਈ 3 ਦਿਨਾਂ ਦੇ ਲਈ, ਜੋਤੀ 3 ਦਿਨਾਂ ਲਈ ਜਿਹੜੀ ਸੇਵਾ ਉਹ ਕੀਤੀ ਹੈ। ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਸੋ ਆਓ, ਵੱਡਾ ਮੈਚ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਵੇਗਾ। ਗੁਰਲਾਲ ਭਾਈ ਅਗਲਾ ਮੈਚ ਓਏ ਬਾਹਰ ਹੋ, ਗੱਲ ਹੋਈ ਨਹੀਂ ਉਹਨੇ, ਮੇਰਾ ਤਾਂ ਬਿਲਕੁਲ ਨਹੀਂ ਚੱਕਣਾ, ਆਪਣੇ ਫੋਨ ਤੋਂ ਕਰ ਲਾ, ਲੈਣਾ ਨੰਬਰ। ਹਰਿੰਦਰ ਸਿੰਘ ਜੀ ਸੋਹੀ, ਜੇ ਕਿਤੇ ਮੇਰੀ ਆਵਾਜ਼ ਸੁਣਦੇ ਹੋ ਤਾਂ ਉਹ ਗਰਾਊਂਡ ਵਿੱਚ ਆ ਜਾਣ ਪਲੀਜ਼। ਹਰਿੰਦਰ ਸਿੰਘ ਜੀ ਸੋਹੀ।
ਸੋ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੀਆਂ ਮਾਵਾਂ ਭੈਣਾਂ ਦਾ ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਲੰਗਰ ਦੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਸੋ ਕਿੰਨੀ ਸੰਗਤ ਆ ਰਹੀ ਹੈ, ਸਾਰੇ ਲੰਗਰ ਛਕ ਕੇ ਜਾ ਰਹੇ ਹੈ। ਸੋ ਵੱਡੀ ਸੇਵਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਬਾਬੇ ਨਾਨਕ ਤੋਂ ਜੋ ਮੰਗੋ ਉਹ ਮਿਲਦਾ ਹੈ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸੋ ਬਾਬੇ ਨਾਨਕ ਦੀ ਇੱਥੇ ਵੀ ਬੜੀ ਕਿਰਪਾ ਹੈ। ਕਿਰਤ ਕਰਨ ਵਾਲੇ ਲੋਕ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ। ਔਰ ਆਪਣੀ ਮਿਹਨਤ ਦੇ ਨਾਲ ਤੁਸੀਂ ਜਿਹੜੇ ਇੱਥੇ ਆਪੋ ਆਪਣੇ ਕਾਰੋਬਾਰ ਨੇ ਜਿਹੜੇ ਉਹ ਸੈੱਟ ਕੀਤੇ ਨੇ। ਸੋ ਵਾਹਿਗੁਰੂ ਇਸੇ ਤਰ੍ਹਾਂ ਭਾਗ ਲਾਈ ਰੱਖੇ, ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਸਾਰਿਆਂ ਤੇ। ਸੋ ਇਸੇ ਤਰ੍ਹਾਂ ਜਿਹੜੀਆਂ ਵੱਖੋ ਵੱਖਰੀਆਂ ਸਾਰੀਆਂ ਕੰਟਰੀਆਂ ਦੇ ਵਿੱਚ ਸਾਡੇ ਪੰਜਾਬੀਅਤ ਗੱਲ ਉੱਥੇ ਫੇਰ ਆ ਕੇ ਮੁੱਕਦੀ ਹੈ ਵੀ ਪੰਜਾਬੀਅਤ ਤੇ ਆ ਕੇ ਜਿੱਥੇ ਗੱਲ ਮੁੱਕ ਜਾਂਦੀ ਹੈ ਤੇ ਫਿਰ ਮੇਰੇ ਵੀਰੋ ਗੱਲਾਂ ਵੱਖਰੀਆਂ ਹੋ ਜਾਂਦੀਆਂ। ਗੁਰਲਾਲ ਜੀ ਸੋ ਪਲੀਜ਼ ਜਲਦੀ ਦੇ ਨਾਲ ਹੀ ਇਹ ਜਿਹੜਾ ਡਿਸਪਿਊਟ ਹੈ ਜਲਦੀ ਖਤਮ ਕਰਕੇ ਆਪਾਂ ਮੈਚ ਜਿਹੜਾ ਸ਼ੁਰੂ ਕਰਵਾ ਦਈਏ। ਸਾਬੀ ਕੁਲਾਰ ਦਾ ਵਿਸ਼ੇਸ਼ ਤੌਰ ਤੇ ਸਾਡੇ ਵੀਰ ਦਾ ਧੰਨਵਾਦ ਹੈ, ਅਚੇਚੇ ਤੌਰ ਤੇ ਕਹਿੰਦੇ ਪੁੱਜਾ ਹੋਇਆ। ਸੋ ਮੈਚ ਜਲਦੀ ਦੇ ਨਾਲ ਸ਼ੁਰੂ ਕਰਵਾ ਦਿਓ। ਇੱਕ ਪਾਸੇ ਮਾਝਾ ਬ੍ਰਿਸਬੇਨ ਔਰ ਦੂਜੇ ਪਾਸੇ ਮੈਲਬੌਰਨ ਯੂਨਾਈਟਿਡ। ਇਹ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਜੀ। ਅਕੈਡਮੀਆਂ ਦੇ ਮੈਚ ਆ ਰੌਲਾ ਸੀ ਉਹਨਾਂ ਦਾ ਪਹਿਲਾਂ ਮੁੰਡੇ ਦਾ ਮੇਰੇ ਪੰਜਾਬ ਦਾ, ਉਹ ਕਹਿੰਦੇ ਨਹੀਂ ਅਸੀਂ ਆਪ ਨੂੰ ਵੇੜ ਲਵਾਂਗੇ। ਠੀਕ ਆ, ਕਹਿੰਦੇ ਕੋਈ ਚੱਕਰ ਮੰਨ ਗਿਆ। ਕਿੱਦਾਂ ਉਹਨਾਂ ਨੇ ਕੀ ਰੌਲਾ, ਜਿਹੜਾ ਜੱਗਾ ਮੁੰਡਾ ਨੇ ਜਿਹਨੇ ਸ਼ੇਰ ਪੰਜਾਬ 'ਚ ਉਹ 16,000 ਨੂੰ ਦਿੱਤਾ ਸੀ ਦੂਏ ਕਲੱਬ ਨੇ ਉਹਨੂੰ 2 ਸਾਲਾਂ ਦਾ। ਬਾਬੇ ਆਜ਼ਾਦ ਨੇ 2 ਸਾਲ ਗੇਮਾਂ ਨਹੀਂ ਹੋਈਆਂ, ਉਹ ਕਹਿੰਦੇ ਸਾਡੇ $16,000 ਮੋੜੋ। ਉਹ ਕਹਿੰਦਾ ਮੈਂ ਸ਼ੇਰਾ ਕਬੱਡੀ ਹੁਣ ਤੇ ਖੇਡੀ ਜਾਂਦਾ, ਕਹਿੰਦਾ ਜੱਗਾ ਮੁੰਡਾ ਜੱਗਾ ਉਹਨੇ ਨਹੀਂ ਉਹ ਕੀ ਕਹਿੰਦੇ ਉਹ ਕਹਿੰਦੇ ਵੀ ਸਾਡੇ ਪੈਸੇ ਮੋੜੋ। ਉਹ ਦੂਆਂ ਨੂੰ ਕਹਿੰਦੇ ਆ ਵੀ ਸ਼ੇਰ ਪੰਜਾਬ ਵਾਲੇ ਦੇਣ ਸਾਡੇ ਪੈਸੇ। ਉਹ ਕਹਿੰਦੇ ਵੀ ਮੇਰਾ ਕੰਟਰੈਕਟ ਤਾਂ ਮੁੱਕ ਗਿਆ 2 ਸਾਲਾਂ ਦਾ, 2 ਸਾਲਾਂ ਨੇ ਕੀਤਾ ਸੀ, ਚਾਹੇ ਖੇਲੀਏ ਹੋਏ ਮੈਚ ਹੋਏ ਜਾਂ ਨਹੀਂ ਹੋਏ। ਉਹ ਵੀ ਸਹੀ ਆ, ਉਹ ਵੀ ਸਹੀ ਆ, ਦੋਨੇ ਬੰਨੇ ਸਹੀ ਹੈ, ਦੋਵੇਂ ਬੰਨੇ ਸਹੀ ਆ। ਇੱਦਾਂ ਕਰ ਸਕਦੇ 5,000 ਬਣਾ ਲਿਆ ਸੀ, ਇੱਕ 5 ਦੇਣ ਦੇ ਉਹ ਮੰਨੇ ਨਹੀਂ, ਕਹਿੰਦੇ ਇਹ ਤਾਂ 10 ਲੈਣਾ। ਉਹ ਕਿਹੜੇ ਚਿੱਟਾ ਵੇਚਦੇ ਆ, ਉਹ ਵਿਚਾਰੇ ਟਰੱਕ ਚਲਾਉਂਦੇ ਆ, ਤਾਂ ਕਰਕੇ ਫਿਰ ਉਹ ਕਹਿੰਦੇ ਚੱਲ ਠੀਕ ਆ ਅਸੀਂ ਨਹੀਂ ਹੋ ਤੇ ਇਹਨੂੰ ਰੋਕਦੇ ਵੀ ਅਸੀਂ ਗਾਹਾਂ ਜਦੋਂ ਅਕੈਡਮੀਆਂ ਦੇ ਮੈਚ ਹੋ ਕੇ ਫਿਰ ਰੋਕਾਂਗੇ। ਅਕੈਡਮੀ ਚ ਰੋਕਣਾ ਸਿੱਖ ਜਮਾ ਥੋੜੀ ਰੌਲਾ, ਇਹ ਐਵੇਂ ਮੇਰੀ ਬੇਨਤੀ ਮੈਨੇਜਮੈਂਟ ਨੂੰ ਹੈ, ਹੋ ਗਿਆ ਜੀ। ਹੈਲੋ, ਮੈਚ ਸ਼ੁਰੂ ਹੋਣ ਜਾ ਰਿਹਾ। ਕਹਿੰਦਾ ਵਿੱਚ ਸਿੰਧ ਪ੍ਰਧਾਨ ਖੜੇ ਨਾਲੇ ਮੈਂਬਰ ਤੇ ਕਮੇਟੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਕਹੇ ਮੱਖਣ ਬਰਾੜਾਂ ਦਾ ਛੱਡ ਦੋ ਨਸ਼ੇ ਵਾਸਤੇ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਕੋਈ ਗੱਲ ਨਹੀਂ, ਥੋੜਾ ਨੋਕ ਝੋਕ ਹੋ ਜਾਂਦੀ ਹੈ, ਥੋੜਾ ਹੋ ਜਾਂਦਾ ਹੈ। ਪੰਜਾਬੀ ਆਏ ਹੋਏ ਨੇ, ਸੋ ਥੋੜਾ ਬਹੁਤਾ ਰੌਲਾ ਰੱਪਾ ਜੇ ਨਾ ਪਵੇ ਤਾਂ ਫਿਰ ਪਤਾ ਕਿੱਦਾਂ ਲੱਗੂਗਾ। ਹੋ ਜਾਂਦਾ ਜੀ, ਪਰ ਜਿਹੜਾ ਮਸਲਾ ਹੈ ਉਹ ਨਿਪਟਾ ਲਿਆ, ਉਹ ਸੌਲਡ ਆਊਟ ਹੋ ਗਈ ਹੈ ਸਾਰੀ ਗੱਲਬਾਤ। ਬਹੁਤ ਬਹੁਤ ਧੰਨਵਾਦ। ਮੈਚ ਆ ਵੀ ਸਿਰੇ ਦਾ ਹੋਣਾ। ਹੋ ਗਿਆ ਜੀ। ਪਲੇਅਰਾਂ ਤੋਂ ਇਲਾਵਾ ਸਾਰੇ ਬੰਦੇ ਬਾਹਰ ਆ ਜਾਓ ਜੀ, ਮੈਚ ਸ਼ੁਰੂ ਕਰਾਓ ਜਲਦੀ। ਇੱਕ ਬੇਨਤੀ ਹੈ ਮੈਨੇਜਮੈਂਟ ਵੱਲੋਂ ਵੀ ਕੋਈ ਵੀ ਜਿਹੜਾ ਰੌਲਾ ਹੈ, ਅਸੀਂ ਪਹਿਲਾਂ ਵੀ ਬੋਲਿਆ, ਚਾਹੇ ਉਹ ਪੁਆਇੰਟ ਨੂੰ ਲੈ ਕੇ ਆ ਚਾਹੇ ਪਲੇਅਰ ਨੂੰ ਲੈ ਕੇ ਆ,
ਕੋਈ ਵੀ ਜੇਕਰ ਟੀਮ ਗਰਾਊਂਡ ਦੇ ਵਿੱਚ ਆ ਗਈ ਤਾਂ ਫਿਰ ਇੱਥੇ ਆ ਕੇ ਆਪਾਂ ਰੌਲਾ ਨਹੀਂ ਪਾਉਣਾ। ਆਪਾਂ ਗਰਾਊਂਡ ਤੋਂ ਬਾਹਰ ਪਲੀਜ਼, ਉਹ ਮੈਨੇਜਮੈਂਟ ਸਾਰੀ ਬੈਠੀ ਹੈ ਤੇ ਉੱਥੇ ਆ ਕੇ ਆਪਾਂ ਜਿਹੜੀ ਆਪਣੀ ਗੱਲਬਾਤ ਆ ਉਹ ਰੱਖਣੀ ਹੈ। ਮੈਂ ਪਹਿਲਾਂ ਵਾਰ-ਵਾਰ ਇਹੀ ਬੋਲ ਰਿਹਾ ਵੀ ਇਹਨਾਂ ਗੇਮਾਂ ਨੂੰ ਪੂਰੀ ਦੁਨੀਆ ਦੇਖ ਰਹੀ ਹੈ, ਪੂਰੀ ਦੁਨੀਆ ਦੀ ਘੁੰਮਣ ਸਾਹਿਬ ਅੱਖ ਹੈ ਔਰ ਆਪਾਂ ਇੱਥੋਂ ਇੱਕ ਚੰਗਾ ਮੈਸੇਜ ਜਿਹੜਾ ਦਈਏ। ਸੋ ਬੜੀ ਮਿਹਰਬਾਨੀ ਹੈ। ਸੋ ਮਾਫੀ ਚਾਹੁੰਦੇ ਆ ਜੀ ਸਾਰਿਆਂ ਤੋਂ ਜਿਹੜੇ ਲਾਈਵ ਦੇਖਦੇ ਆ, ਸਪੈਸ਼ਲੀ ਉਹਨਾਂ ਤੋਂ, ਜਿਹੜੀ ਇੱਥੇ ਸੰਗਤ ਬੈਠੀ ਹੈ ਉਹਨਾਂ ਤੋਂ ਮਾਫੀ ਚਾਹੁੰਦੇ ਆ ਔਰ ਜਿਹੜਾ ਰੌਲਾ ਸੀਗਾ ਉਹ ਨਿਬੜ ਗਿਆ ਹੈ। ਸੋ ਆਓ ਇੱਕ ਪਾਸੇ ਟੀਮ ਜਿਹੜੀ ਮੇਰੇ ਤੋਂ ਸੱਜੇ ਹੱਥ ਸ਼ਿਪਦੇ ਵਾਲੇ ਪਾਸੇ ਜੋ ਟੀਮ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ, ਉਹ ਟੀਮ ਮੇਰੇ ਵੀਰੋ ਮੈਲਬਰਨ ਯੂਨਾਈਟਿਡ ਦੀ ਹੈ ਔਰ ਦੂਜੇ ਪਾਸੇ ਮਾਝਾ ਬ੍ਰਿਸਬੇਨ ਦੀ ਟੀਮ ਜਿਹੜੀ ਉਹ ਚੜ੍ਹਦੇ ਵਾਲੇ ਪਾਸੇ। ਪਹਿਲੀ ਕਬੱਡੀ ਮਹਿਮਦਵਾਲ ਦੀ ਧਰਤੀ ਦੇ ਸੰਦੀਪ ਦਾ ਸ਼ਾਗਿਰਦ ਇਸ ਵੇਲੇ ਜੋਤਾ ਮਹਿਮਦਵਾਲੀਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਮਹਿਮਦਵਾਲ ਦਾ ਜੋਤਾ ਕਹਿੰਦੇ ਇਸ ਵੇਲੇ ਮੇਰੇ ਵੀਰੋ ਤਿਆਰ ਵਰ ਤਿਆਰ ਹੈ। ਇੱਕ ਪਾਸੇ ਕੀਤੀ ਕੋਸ਼ਿਸ਼, ਲੱਗਿਆ ਹੋਇਆ ਜ਼ੋਰ। ਲੈ ਵੀ ਅੰਦਰ ਨਾਂ ਦੱਸ ਇਸ ਜਾਫੀ ਦਾ ਕੀ ਹੈ? ਇਹ ਹੈ ਕੀਰਤਪੁਰੀਆ ਅਜੇ। ਨੌਜਵਾਨ ਗੱਭਰੂ ਨੇ ਕੋਸ਼ਿਸ਼ ਕੀਤੀ ਪਰ ਪੁਆਇੰਟ ਇਸ ਵੇਲੇ ਰੇਡਰ ਦਾ। ਹਾਂਜੀ ਸਾਰੀਆਂ ਟੀਮਾਂ ਨੂੰ ਬੇਨਤੀ ਹੈ, 16 ਟੀਮਾਂ ਰਾਏ ਸਾਹਿਬ, 14 ਟੀਮਾਂ ਦੇ ਪਲੇਅਰਾਂ ਨੂੰ ਤੇ ਸਾਡੇ ਕੋਚ ਸਾਹਿਬਾਨਾਂ ਨੂੰ, ਸਪਾਂਸਰਾਂ ਨੂੰ ਬੇਨਤੀ ਹੈ, ਜੇ ਕਿਸੇ ਨੂੰ ਕਿਸੇ ਤੱਕ ਆਬਜੈਕਸ਼ਨ ਹੈ ਤਾਂ 1:10 ਹੋ ਗਏ, 1:40 ਤੱਕ ਜਿਹੜੀ ਆਪਣੀ ਗੱਲ ਕੋਈ ਰੱਖਣੀ ਹੈ ਮੈਨੇਜਮੈਂਟ ਕੋਲੇ ਉਹ ਤੁਸੀਂ ਰੱਖ ਸਕਦੇ ਹੋ। ਫਿਰ ਬਾਅਦ ਦੇ ਵਿੱਚ ਨਾ ਆਖਿਓ ਵੀ ਭਾਈ ਸਾਨੂੰ ਦੱਸਿਆ ਨਹੀਂ ਸੀਗਾ। ਸੋ ਇਹ ਪਲੀਜ਼ ਧਿਆਨ ਦਿਓ ਇਸ ਗੱਲ ਦੇ ਲਈ, ਬੜੀ ਮਿਹਰਬਾਨੀ ਹੋਵੇਗੀ। ਪਲੀਜ਼ ਆਪਾਂ ਜਿਹੜੇ ਕਬੱਡੀ ਹੈ ਉਹ ਵਧੀਆ ਤਰੀਕੇ ਨਾਲ ਕਰਾਉਣੀ ਹੈ। ਸਾਰੀਆਂ ਗੇਮਾਂ ਜਿਹੜੀਆਂ ਸ਼ੌਕਰ ਚੱਲ ਰਹੀ ਹੈ। ਸੋ ਸਾਹਮਣੇ ਵੇਖਣਾ ਵੀ ਸਿੱਖ ਸਰਦਾਰ ਮੇਰੇ ਵੀਰੋ ਗੱਭਰੂ ਕਬੱਡੀ ਪਾਉਣ ਦੇ ਲਈ ਗੁਰਦਾਸਪੁਰੀਆ ਪੰਨੂ ਵਧਿਆ ਹੋਇਆ ਹੈ, ਪੰਨੂ ਗੁਰਦਾਸਪੁਰੀਆ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਹਰਿਆਣੇ ਵਾਲਾ ਲਵਲੀ ਤਿਆਰ ਔਰ ਕਹਿੰਦੇ ਸਾਦੀ ਲੋਹਾਰੇ ਵਾਲਾ ਇੱਕ ਕੰਨੀ ਤੇ ਖੜਾ ਨੌਜਵਾਨ ਗੱਭਰੂ। ਹੁਣ ਵੇਖਣਾ ਵੀ ਕੌਣ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ ਹੈ। ਗੱਲ ਸਮੇਂ ਦੀ ਮੇਰੇ ਪੰਜਾਬੀ ਵੀਰੋ। ਆਓ ਲੱਗਿਆ ਹੋਇਆ ਜ਼ੋਰ। ਰਜੀਵ ਪੰਡਤ ਹੈ, ਰਜੀਵ ਪੰਡਤ ਕਹਿੰਦੇ ਕਮਾਲ ਕਰਦਾ ਹੈ। ਜਿਹਨੂੰ ਜੱਫਾ ਵਧੀਆ ਲੱਗ ਰਿਹਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਰਜੀਵ ਪੰਡਤ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਪੁਆਇੰਟ ਇਸ ਵੇਲੇ ਸਟਾਪਰ ਦੇ ਹਿੱਸੇ ਜਾ ਜੁੜਿਆ। ਨੌਜਵਾਨ ਕਹਿੰਦੇ ਦੁੱਬਲੀ ਦੀ ਧਰਤੀ ਦਾ ਮੇਰੇ ਵੀਰੋ ਭੀਮ ਹੈ। ਨੌਜਵਾਨ ਨੇ ਕਹਿੰਦੇ ਨੰਗਲ ਅੰਬੀਆਂ ਦੇ ਸੁਪਰ ਕਬੱਡੀ ਕੱਪ ਤੋਂ ਸੋਨਾਲੀਕਾ ਟਰੈਕਟਰ ਜਿੱਤਿਆ। ਸੰਦੀਪ ਨੇ ਵੱਡੇ ਕੱਪ ਕਰਵਾਏ ਹੈ, ਵੱਡੇ ਰੂਲ ਐਂਡ ਰੈਗੂਲੇਸ਼ਨ ਵਾਲੇ ਕੱਪ ਕਰਵਾਏ ਹੈ। ਉਸ ਕੱਪ ਦਾ ਕਹਿੰਦੇ ਇਸ ਸਾਲ ਦਾ ਇਹ ਬੈਸਟ ਰੇਡਰ ਸੋਨਾਲੀਕਾ ਟਰੈਕਟਰ ਦਾ ਜੇਤੂ ਇਹ ਹੈ ਦੁੱਬਲੀ ਵਾਲਾ ਭੀਮ। ਔਰ ਮੰਦਰ ਗਾਲਬ ਜੀ ਕੀ ਫੈਸਲਾ ਹੈ ਵੀ ਪੁਆਇੰਟ ਦੁੱਬਲੀ ਵਾਲੇ ਭੀਮ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਘਰਿਆਲੇ ਦੀ ਕਲੱਬ ਤੋਂ ਮੇਰੇ ਵੀਰੋ ਸਟਾਰਟਿੰਗ ਕਰਕੇ ਦੁਨੀਆ ਦੀਆਂ ਵੱਖੋ ਵੱਖਰੀਆਂ ਕਲੱਬਾਂ ਦੇ ਲਈ ਖੇਡਣ ਵਾਲਾ ਇਹ ਨੌਜਵਾਨ। ਪਰ ਮਹਿਮਦਵਾਲੀਆ ਜੋਤਾ ਅਗਲੀ ਕਬੱਡੀ ਪਾ ਰਿਹਾ ਹੈ। ਮਹਿਮਦਵਾਲ ਸੁਰਖਪੁਰ ਬੜੇ ਪ੍ਰਸਿੱਧ ਨਗਰ ਨੇ, ਪੱਕੇ ਤੌਰ ਤੇ ਸੁਰਖਪੁਰ ਦੇ ਲਈ ਖੇਡਦਾ ਹੈ। ਯਾਦੇ ਦੇ ਨਾਲ ਪਿਆਰ ਹੈ, ਸਤਿਕਾਰ ਹੈ, ਇਹ ਯਾਰੀ ਹੈ ਮੇਰੇ ਵੀਰੋ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਰੇਸ਼ਮ ਚੰਬੇ ਵਾਲਾ, ਚੰਬਾ ਪਿੰਡ ਹੈ ਇਸ ਨੌਜਵਾਨ ਦਾ, ਚੋਲਾ ਸਾਹਿਬ ਦੇ ਲਾਗੇ। ਪਰ ਸਾਹਮਣੇ ਕਹਿੰਦੇ 4 ਜਾਫੀ ਤਿਆਰ ਨੇ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਸਰਪੰਚ ਲੱਗਿਆ ਹੋਇਆ ਹੈ ਪਰ ਦੂਸਰੀ ਕਨੀ ਤੋਂ ਨੌਜਵਾਨ ਨੇ ਕੋਸ਼ਿਸ਼ ਕੀਤੀ ਹੈ। ਰੇਸ਼ਮ ਚੰਬੇ ਵਾਲਾ ਨੌਜਵਾਨ ਗੱਭਰੂ ਲੈ ਕੇ ਪੁਆਇੰਟ ਆਪਣੀ ਟੀਮ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਹੈ। ਪੁਆਇੰਟ ਇਸ ਵੇਲੇ ਨੌਜਵਾਨ ਗੱਭਰੂ ਮੈਲਬਰਨ ਯੂਨਾਈਟਿਡ ਦੀ ਖੇਡ ਕਲੱਬ ਦੇ ਲਈ ਜੁੜਦਾ ਹੋਇਆ। ਔਰ ਅਗਲੀ ਕਬੱਡੀ ਪੰਨੂ ਗੁਰਦਾਸਪੁਰੀਆ, ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਤੋਂ ਨੌਜਵਾਨ ਮੁੰਡੇ ਆਏ ਹੈ ਔਰ ਕਈ ਕਹਿੰਦੇ ਪੱਕੇ ਹੋ ਗਏ, ਕਈ ਸੰਘਰਸ਼ ਕਰ ਰਹੇ ਨੇ, ਸਟਰਗਲ ਕਰ ਰਹੇ ਨੇ ਔਰ ਕਈ ਖਿਡਾਰੀ ਪੰਜਾਬ ਤੋਂ ਮੇਰੇ ਵੀਰੋ ਖੇਡਣ ਦੇ ਲਈ ਪੁੱਜੇ ਹੈ। ਰਜੀਵ ਪੰਡਤ ਦੇ ਨਾਲ ਮੁਕਾਬਲਾ ਹੋਇਆ ਹੈ ਤੇ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਔਰ ਅਗਲੀ ਕਬੱਡੀ ਨੌਜਵਾਨ ਗੱਭਰੂ ਇਸ ਵੇਲੇ ਨੌਜਵਾਨ ਗੱਭਰੂ ਭੀਮ ਦੁੱਬਲੀ ਵਾਲਾ। ਰਣਜੀਤ ਸਿੰਘ ਜੀ ਖੈੜਾ ਸਾਹਿਬ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਉਹ ਵੀ ਮੇਰਾ ਸਾਥ ਥੋੜਾ ਦੇ ਦੇਣ, ਬੜੀ ਮਿਹਰਬਾਨੀ ਹੋਵੇਗੀ। ਦੁੱਬਲੀ ਵਾਲੇ ਭੀਮ ਦੀ ਕਬੱਡੀ। ਸੋ ਇੱਕ ਟੀਮ ਇੱਕੋ ਹੀ ਅਪੀਲ ਕਰ ਸਕਦੀ ਹੈ। ਇਹ ਮੈਨੇਜਮੈਂਟ ਵੱਲੋਂ ਜਿਹੜਾ ਫੈਸਲਾ ਹੋ ਗਿਆ ਹੈ, ਇੱਕ ਟੀਮ ਇੱਕੋ ਹੀ ਅਪੀਲ ਇੱਕ ਮੈਚ ਦੇ ਵਿੱਚ ਕਰ ਸਕਦੀ ਹੈ। ਵਾਰ-ਵਾਰ ਆਪਾਂ ਜਿਹੜਾ ਅਪੀਲ ਨਹੀਂ ਕਰ ਸਕਦੇ। ਇਹ ਖਿਡਾਰੀ ਜਿਹੜੇ ਪਲੀਜ਼
ਧਿਆਨ ਦੇਣ, ਬੜੀ ਮਿਹਰਬਾਨੀ ਹੋਵੇਗੀ। ਮਹਿਮਦਵਾਲ ਦਾ ਜੋਤਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫਿਰ ਮੇਰੇ ਵੀਰੋ ਵਧਿਆ ਹੋਇਆ ਹੈ। ਮਹਿਮਦਵਾਲੀਆ ਜੋਤਾ ਕੀਤੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਆ। ਲਵਲੀ ਨੇ ਕੋਸ਼ਿਸ਼ ਕੀਤੀ ਹੈ ਪਰ ਜੋਤਾ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਔਰ ਅਗਲੀ ਕਬੱਡੀ ਰੇਸ਼ਮ ਚੰਬੇ ਵਾਲਾ ਮੇਰੇ ਵੀਰੋ ਪਾਉਣ ਦੇ ਲਈ ਵਾਧਾ ਹੋਇਆ ਹੈ। ਆਪਣੇ ਹੀ ਪਿੰਡ ਦੇ ਵਿੱਚ ਕਹਿੰਦੇ ਵੱਡਾ ਮੇਰੇ ਵੀਰੋ ਮਾਨ ਸਨਮਾਨ ਹੋਇਆ ਟਰੈਕਟਰ ਦੇ ਨਾਲ ਇਸ ਨੌਜਵਾਨ ਖਿਡਾਰੀ ਦਾ। ਰੇਸ਼ਮ ਕਦੇ ਯੂਰਪ ਖੇਡਿਆ ਔਰ ਕਦੇ ਆਸਟ੍ਰੇਲੀਆ ਦੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਕਦੇ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਇਸ ਨੌਜਵਾਨ ਦੀ ਚੜ੍ਹਤ ਮੇਰੇ ਵੀਰੋ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਗੱਭਰੂ ਤੇ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਆਈਆਂ ਨੇ, ਜਿਨ੍ਹਾਂ ਨੇ ਸਮੇਂ ਨੂੰ ਸਾਂਭਿਆ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰਵੀ ਸਾਹੋਕਿਆ ਵਾਲਾ, ਮਾਲੇ ਵਾਲਾ, ਪਾਲ, ਉਹ ਵੀ ਨੌਜਵਾਨ ਖਿਡਾਰੀ ਜਿਹੜੇ ਪੁੱਜ ਗਏ ਨੇ ਅਗਲੇ ਮੈਚ ਦੇ ਲਈ ਮੇਰੇ ਵੀਰੋ। ਵੈਸਟਰਨ ਸਿਡਨੀ ਦੀ ਟੀਮ ਦੇ ਲਈ ਤੇ ਬਿੱਟੂ ਦਗਾਲ ਔਰ ਸਾਹਮਣੇ ਵਾਹ ਗੱਭਰੂ ਆ ਜੇ ਬਈ। ਅਜੇ ਦੇ ਲਈ ਤਾੜੀਆਂ ਵੱਜ ਗਈਆਂ ਨੇ, ਦਰਸ਼ਕਾਂ ਨੇ ਆਪ ਤਾੜੀਆਂ ਮਾਰੀਆਂ ਨੇ। ਸਵਾਦ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਸੌਰੀ, ਵੈਸਟਰਨ ਖਾਲਸਾ ਦੀ ਟੀਮ ਹੈ ਜੀ, ਵੈਸਟਰਨ ਖਾਲਸਾ ਦੀ ਟੀਮ ਹੈ। ਸੋ ਦੂਜੇ ਪਾਸੇ ਬਿੱਟੂ ਦਗਾਲ ਕਲੱਬ ਹੋਵੇਗੀ। ਸੋ ਇਹਨਾਂ ਦਾ ਮੈਚ ਜਿਹੜਾ ਪੂਲ ਦੇ ਸਿਸਟਮ ਨਾਲ, ਜਿਹੜਾ ਬਿੱਟੂ ਦਗਾਲ ਦਾ ਦੂਜਾ ਮੈਚ ਹੋਵੇਗਾ ਔਰ ਵੈਸਟਰਨ ਖਾਲਸਾ ਦਾ ਪਹਿਲਾ ਮੈਚ ਹੋਵੇਗਾ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਗੱਭਰੂ ਭੀਮ ਦੁੱਬਲੀ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਔਰ ਪੁਆਇੰਟ ਜਿਹੜਾ ਰੇਡਰ ਦਾ। ਔਰ ਅਗਲੀ ਕਬੱਡੀ ਫੇਰ ਨੌਜਵਾਨ ਮਹਿਮਦਵਾਲ ਦਾ ਜੋਤਾ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਹੋਈ ਧੁੱਪ ਹੈ ਔਰ ਕਬੱਡੀ ਚੱਲ ਰਹੀ ਹੈ ਤੇ ਸਵਾਦ ਦਰਸ਼ਕਾਂ ਨੂੰ ਆ ਰਿਹਾ, ਆਨੰਦ ਲਿਆ ਜਾ ਰਿਹਾ ਹੈ। ਸਾਰੇ ਖੁਸ਼ ਨੇ ਵੀ ਬੜੇ ਲੰਬੇ ਸਮੇਂ ਦੇ ਬਾਅਦ ਕੋਵਿਡ ਆ ਗਿਆ ਸੀਗਾ ਔਰ ਕਈ ਲੋਕ ਸਾਥੋਂ ਵਿਛੜੇ ਨੇ ਮੇਰੇ ਵੀਰੋ, ਉਹਨਾਂ ਦਾ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ। ਫਿਰ ਕਹਿੰਦੇ ਇੱਥੇ ਮੇਰੇ ਵੀਰੋ ਹੁਣ ਜਿਹੜੇ ਥੋੜੀ ਸਥਿਤੀ ਕੰਟਰੋਲ ਦੇ ਵਿੱਚ ਹੋਈ ਹੈ, ਪੰਜਾਬ ਦੀ ਧਰਤੀ ਦੇ ਕਿਸਾਨੀ ਸੰਘਰਸ਼ ਹੋਇਆ ਔਰ 2-2.5 ਸਾਲ ਬਾਅਦ ਮੇਰਾ ਖਿਆਲ ਹੈ ਵੀ ਪਲੇਅਰ ਕਿਸੇ ਵਿਦੇਸ਼ਾਂ ਦੇ ਵੱਲ ਆਏ ਹੈ, ਕਿਸੇ ਕੰਟਰੀ ਦੇ ਵੱਲ ਆਏ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਹੈ ਆਉਣ ਵਾਲਾ ਸਮਾਂ ਵੀ ਚੰਗਾ ਰਵੇ। ਦੇਖੀ ਬਾਈ ਇੰਡੋਜ਼ ਵਾਲਿਆ, ਪਰ ਪੁਆਇੰਟ ਸੁਰਖਪੁਰੀਏ ਸਰਪੰਚ ਦਾ ਹੈ। ਸੁਰਖਪੁਰੀਏ ਦੁੱਲੇ ਤੋਂ ਬਾਅਦ ਡਾਇਮੰਡ ਮੇਰੇ ਵੀਰੋ ਆਖਿਆ ਗਿਆ ਸੁਰਖਪੁਰੀਏ ਯਾਦੇ ਨੂੰ। ਉਹ ਕਿਉਂ ਆਖਿਆ ਗਿਆ? ਕਿਉਂਕਿ ਜਦ ਇਹ ਵੋਟਾਂ ਦੇ ਵਿੱਚ ਸਰਪੰਚ ਬਣਿਆ ਤੇ ਇਸ ਨੌਜਵਾਨ ਦਾ ਚੋਣ ਨਿਸ਼ਾਨ ਜਿਹੜਾ ਡਾਇਮੰਡ ਸੀਗਾ ਔਰ ਅੱਜ ਦੁਨੀਆ ਇਸ ਨੌਜਵਾਨ ਨੂੰ ਵੀ ਸੁਰਖਪੁਰੀਏ ਦੁੱਲੇ ਤੋਂ ਬਾਅਦ ਡਾਇਮੰਡ ਦੇ ਨਾਂ ਦੇ ਨਾਲ ਜਾਣਦੀ ਹੈ। ਇਹ ਨਾਂ ਪ੍ਰਸਿੱਧ ਨੇ, ਕੋਈ ਕਲੋਜ਼ ਫਾਈਟਰ ਹੈ ਔਰ ਕੋਈ ਡਾਇਮੰਡ ਹੈ ਔਰ ਕੋਈ ਕਹਿੰਦੇ ਮੇਰੇ ਵੀਰੋ ਕਿਸੇ ਨੇ ਗਲੇਡੀਏਟਰ ਕਹਾਇਆ ਹੈ, ਕੋਈ ਕਬੱਡੀ ਦਾ ਜਾਦੂਗਰ ਕਹਾ ਗਿਆ ਹੈ ਔਰ ਕੋਈ ਕਬੱਡੀ ਦਾ ਵੱਡਾ ਮੱਲ ਕਹਾ ਗਿਆ ਹੈ। ਇਹ ਵੱਖੋ ਵੱਖਰੇ ਨਾਂ ਨੇ ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਕਬੱਡੀ ਲੋਹਾਰੇ ਵਾਲਾ ਲੋਹਾਰਾ। ਆਓ ਮੁੰਡੇ ਦਾ ਸਰੀਰ ਵੇਖਿਓ, ਫੇਰ ਤਾੜੀਆਂ ਮਾਰਿਓ ਮੇਰੇ ਵੀਰੋ, ਐ ਨਜ਼ਾਰਾ ਵੱਖਰਾ ਹੈ। ਤਾੜੀਆਂ ਭੱਜ ਗਈਆਂ ਨੇ, ਨਜ਼ਾਰਾ ਵੱਖਰਾ। ਆਓ ਵੱਜਦੇ ਪੰਪ, ਮੱਖਣ ਸਿੰਘ ਦੀ ਵੀ ਉਂਗਲ ਕਰ ਗਈ ਇਸ਼ਾਰਾ ਵੀ ਪੁਆਇੰਟ ਸਟਾਪਰ ਦਾ, ਪੁਆਇੰਟ ਸਟਾਪਰ ਦੇ ਹਿੱਸੇ ਹੈ। ਸਾਡੇ ਵੀਰ ਨੇ ਮਨਪ੍ਰੀਤ ਸਿੰਘ ਜੀ ਕੁਤਬਾ, ਉਹ ਵੀ ਅਚੇਚੇ ਤੌਰ ਤੇ ਸਿਡਨੀ ਤੋਂ ਸਾਡੇ ਵੀਰ ਅਚੇਚੇ ਤੌਰ ਤੇ ਪੁੱਜੇ ਹੈ। ਜੀਆਂ ਨੂੰ ਆਖਦੇ ਆ ਭਰਾਵਾਂ ਨੂੰ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਕਬੱਡੀ ਭੀਮ ਦੀ ਤੇ ਜੱਫਾ, ਇਹ ਆ ਸ਼ਾਹੜ ਪਿੰਡ ਵਾਲਾ ਮਨੀ ਮੇਰੇ ਵੀਰੋ। ਲਾ ਪਾਉ ਕਿ ਨਹੀਂ, ਗੱਲ ਸਮੇਂ ਦੀ ਹੈ। ਔਰ ਸਾਹਮਣੇ ਵੇਖਣਾ ਵੀ ਟੱਕਰ ਹੰਦਿਆਂ ਦੇ ਲਾਗੇ। ਆਓ ਭੱਲੇ ਮੁੰਡਿਆ, ਆ ਤੇ ਕਮਾਲ ਕਰ ਗਿਆ ਬਈ। ਆ ਤੇ ਮੇਰਾ ਖਿਆਲ ਹੈ ਵੀ ਹੁਣ ਤੱਕ ਦਾ ਸਭ ਤੋਂ ਬੈਸਟ ਜੱਫਾ ਜਿਹੜਾ ਹੈ ਇਹ ਹੈ ਵੀ ਅੱਗੇ ਕੋਈ ਲਾਊਗਾ ਤੇ ਫਿਰ ਉਹ ਬਣ ਜੂ ਮੇਰੇ ਵੀਰੋ। ਰਿਕਾਰਡ ਤੋੜਨਾ ਪੈਣਾ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਗੱਭਰੂ ਜੋਤਾ ਮਹਿਮਦਵਾਲੀਆ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਔਰ ਅਗਲੀ ਕਬੱਡੀ ਫੇਰ ਨੌਜਵਾਨ ਰੇਸ਼ਮ ਚੰਬੇ ਘੜਕੇ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਸੋ ਉਧਰੋਂ ਇਸ਼ਾਰਾ ਵੀ ਮੈਨੇਜਮੈਂਟ ਨਾਲ ਦੀ ਨਾਲ ਕੀਤਾ ਜਾ ਰਿਹਾ ਹੈ। ਔਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕੈਮਰੇ ਫੋਕਸ ਨੇ। ਸਰਪੰਚ ਯਾਦਾ ਸੁਰਖਪੁਰੀਆ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਸ਼ਮ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਰੇਸ਼ਮ ਚੰਬੇ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਸੋ ਬਿੱਟੂ ਦਗਾਲ ਕਲੱਬ ਪਹੁੰਚ ਚੁੱਕੀ ਹੈ ਔਰ ਨਾਲ ਹੀ ਜਿਹੜੀ ਮੇਰੇ ਵੀਰੋ ਵੈਸਟਰਨ ਖਾਲਸਾ ਸਿਡਨੀ ਦੀ ਟੀਮ ਜਿਹੜੀ ਹੋਵੇਗੀ, ਅਗਲਾ ਮੁਕਾਬਲਾ ਜਿਹੜਾ ਇਹਨਾਂ ਟੀਮਾਂ ਦੇ ਦਰਮਿਆਨ ਉਹ ਖੇਡਿਆ ਜਾਣਾ। ਸੋ ਸਾਰੇ ਖਿਡਾਰੀ ਨਵੇਂ ਆਏ ਨੇ, ਕੋਈ ਪੁਰਾਣੇ ਖਿਡਾਰੀ ਆਏ ਨੇ। ਔਰ ਸਾਹਮਣੇ ਜੋਤਾ ਮਹਿਮਦਵਾਲੀਆ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਅੰਦਰ, ਪਰ ਫਾਉਲ ਹੋ ਗਿਆ ਵੀ ਪੁਆਇੰਟ ਜਿਹੜਾ ਰੀਡਰ ਦਾ। ਸੋ ਬਹੁਤ ਸੋਹਣਾ ਮੌਸਮ, ਬਹੁਤ ਵਧੀਆ ਕਬੱਡੀ ਖੇਡ ਮੈਦਾਨ ਦੇ ਵਿੱਚ 34ਵੀਆਂ ਸਿੱਖ ਗੇਮਾਂ ਆਸਟ੍ਰੇਲੀਆ ਦੀ ਧਰਤੀ
ਕੌਬ ਸਰਵਰ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਮੇਰੇ ਵੀਰੋ ਜਿਹੜੀਆਂ ਖੇਡਾਂ ਹੋ ਰਹੀਆਂ ਨੇ। ਸੋ ਬਹੁਤ ਵੱਡਾ ਮਾਣ ਹੈ, ਵੱਖਰਾ ਇਤਿਹਾਸ ਬਣੇਗਾ, ਵੱਖਰਾ ਇਤਿਹਾਸ ਬਣੇਗਾ। ਪਰ ਸਾਹਮਣੇ ਰੇਸ਼ਮ, ਇਹ ਹੈ ਚੰਬੇ ਵਾਲਾ ਰੇਸ਼ਮ। ਮੈਚ ਸਮਾਪਤ ਹੋ ਚੁੱਕਿਆ ਹੈ, ਸੌਰੀ ਹਾਫ ਟਾਈਮ ਇਸ ਮੈਚ ਦਾ ਹੋ ਚੁੱਕਿਆ ਹੈ। ਹਾਫ ਟਾਈਮ ਤੱਕ ਦੇ ਸਕੋਰ ਉਧਰੋਂ ਸਟੇਜ ਤੋਂ ਅਨਾਉਂਸ ਕਰ ਦਿਓ ਜੀ। ਇਸ ਮੈਚ ਦੇ ਜਿਹੜੇ ਸਕੋਰ ਆ ਜੀ, ਮਾਝਾ ਬ੍ਰਿਜਬੇਨ 9.5 ਤੇ ਮੈਲਬੌਰਨ ਯੂਨਾਈਟਿਡ 11। ਮਾਝਾ ਬ੍ਰਿਜਬੇਨ 9.5 ਤੇ ਮੈਲਬੌਰਨ 9.5 ਤੇ 11, 9.5 ਤੇ 11, ਕੋਈ ਜ਼ਿਆਦਾ ਫਰਕ ਨਹੀਂ ਹੈ। ਪਰ ਜੇਤੂ ਕੌਣ ਹੋਵੇਗਾ ਇਹ ਗੱਲ ਸਮੇਂ ਦੀ ਹੋਣੀ ਹੈ। ਜਿੱਤੂਗਾ ਕੌਣ ਇਹ ਕੋਈ ਨਹੀਂ ਦੱਸ ਸਕਦਾ ਮੇਰੇ ਵੀਰੋ। ਇਹ ਕਬੱਡੀ ਹੈ, ਇਹਦੇ ਵਿੱਚ ਬੜੇ ਉਲਟ ਫੇਰ ਹੁੰਦੇ ਨੇ, ਇਹਦੇ ਵਿੱਚ ਬੜੇ ਉਲਟ ਫੇਰ ਜਿਹੜੇ ਹੈ ਉਹ ਹੁੰਦੇ ਨੇ। ਸੋ ਬਹੁਤ ਵਧੀਆ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਬਹੁਤ ਵਧੀਆ ਮੈਚ, ਬਹੁਤ ਇੰਟਰਸਟਿੰਗ ਮੈਚ ਜਿਹੜਾ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਰਣਜੀਤ ਸਿੰਘ ਜੀ ਖੇੜਾ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਉਹ ਵੀ ਮੇਰੇ ਨਾਲ ਕਿ ਰਾਬਤਾ ਬਣਾ ਲੈਣਗੇ। ਬੜੀ ਮਿਹਰਬਾਨੀ। ਗਾਲਾਂ ਫੇਰ ਖਰਾਬ ਹੋ ਜਾਣਾ ਬਾਲਾ, ਹੁਣ ਗਰਮ ਆ। ਰਣਨੀਤੀ ਬਣਾਈ ਜਾ ਰਹੀ ਹੈ ਦੋਨੋਂ ਟੀਮਾਂ ਵੱਲੋਂ ਵੀ ਅੱਗੇ ਕੀ ਕੀਤਾ ਜਾ ਸਕਦਾ ਹੈ। ਰਣਨੀਤੀ ਦੇ ਨਾਲ ਹੀ ਫਿਰ ਗੱਲ ਬਣਦੀ ਹੈ ਸੇਠੀ ਰੱਤੇ ਵਾਲੀ ਆ। ਪ੍ਰੇਮ ਝਨੇਰ ਲਾਈਵ ਜੁੜਿਆ ਹੋਇਆ ਹੈ, ਮਹਾਨ ਕਬੱਡੀ ਖਿਡਾਰੀ ਜਿਹਦਾ ਦਿੱਲੀ ਸੰਘਰਸ਼ ਦੇ ਲਈ ਬਹੁਤ ਵੱਡਾ ਸਹਿਯੋਗ ਰਿਹਾ। ਆਓ ਸਾਹਮਣੇ ਇੱਕ ਪਾਸੇ ਛਾਹੜ ਵਾਲਾ ਹੈ ਪਰ ਚੰਬੇ ਵਾਲੇ ਰੇਸ਼ਮ ਦਾ ਅੰਦਾਜ਼ ਵੱਖਰਾ ਹੈ। ਮੜਕ ਨਾਲ ਤੁਰਦਾ ਨੌਜਵਾਨ ਰੇਸ਼ਮ ਚੰਬੇ ਦੀ ਧਰਤੀ ਦਾ ਚੋਲਾ ਸਾਹਿਬ ਦੇ ਲਾਗੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ ਚੋਲਾ ਸਾਹਿਬ। ਪਰ ਸਾਹਮਣੇ ਮਹਿਮਦਵਾਲ ਜੋਤਾ ਮਹਿਮਦਵਾਲੀਆ ਕਬੱਡੀ ਪਾ ਰਿਹਾ ਹੈ। ਹੁਣ 4 ਜਾਫੀ ਤਿਆਰ ਬਰ ਤਿਆਰ ਨੇ। ਹੁਣ 4ਾਂ ਦੇ ਵਿੱਚੋਂ ਕਹਿੰਦੇ ਸੀਨੀਅਰ ਪਲੇਅਰ ਰਾਜੀਵ ਪੰਡਤ ਵੀ ਲੱਗਿਆ ਹੋਇਆ ਹੈ, ਬਾਕੀ ਮੁੰਡੇ ਨਵੇਂ ਸਿਖਾਂਦਰੂ ਨੇ। ਪਰ ਜੋਤਾ ਮਹਿਮਦਵਾਲੀਆ ਜੋਤਾ ਮੇਰੇ ਵੀਰੋ ਬੜੀ ਆਸਾਨੀ ਦੇ ਨਾਲ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਚੱਲ ਵੀ ਦੁੱਬਲੀ ਵਾਲਿਆ ਪਾ ਵੀ ਗੱਭਰੂਆ ਕਬੱਡੀ ਪੰਜਾਬ ਦੇ ਮੇਲਿਆਂ ਤੋਂ ਟਰੈਕਟਰ ਦਾ ਜੇਤੂ ਹੈ ਮੇਰੇ ਵੀਰੋ। ਹਾਂ ਸਾਦੀ ਪ੍ਰਧਾਨ ਜੀ ਉਹਨਾਂ ਵੱਲੋਂ $50 ਰੇਸ਼ਮ ਦੇ ਲਈ ਆ। ਰੈਵੀ ਰੇਸ਼ਮ ਸਾਂਭ ਵੀ ਨੌਜਵਾਨ ਇਹ ਮਾਇਆ ਦੇ ਗੱਫੇ ਇਹ ਆਸਟ੍ਰੇਲੀਅਨ ਡਾਲਰ ਤੇਰੇ ਲਈ ਆਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਸਾਰਿਆਂ ਦਾ ਬਹੁਤ ਸਤਿਕਾਰ ਹੈ, ਬਹੁਤ ਮਿਹਰਬਾਨੀ। ਮਹਿਮਦਵਾਲੀਆ ਜੋਤਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫਿਰ ਨੌਜਵਾਨ ਵਧਿਆ ਹੋਇਆ। ਮਹਿਮਦਵਾਲ ਦਾ ਜੋਤਾ ਸੰਦੀਪ ਦਾ ਸ਼ਾਗਿਰਦ ਹੈ ਇਹ ਮਹਿਮਦਵਾਲੀਆ ਮੇਰੇ ਵੀਰੋ। ਸੰਦੀਪ ਮਹਿਮਦਵਾਲੀਆ ਨੇ ਤਕੜੀ ਕਬੱਡੀ ਖੇਡੀ ਅਤੇ ਅੱਜ ਕੱਲ੍ਹ ਵੀ ਖੇਡ ਰਿਹਾ ਹੈ। ਲੰਬੀ ਪਾਰੀ ਦੇ ਘੋੜਿਆਂ ਦੇ ਵਿੱਚੋਂ ਨੌਜਵਾਨ ਖਿਡਾਰੀ ਜਿਹੜੇ ਜਾਣੇ ਜਾਂਦੇ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਮਹਿਮਦਵਾਲੀਆ ਜੋਤਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਔਰ ਅਗਲੀ ਕਬੱਡੀ ਰੇਸ਼ਮ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੈ ਚੁੱਕੀ ਹੈ। ਆ ਜੋਤੇ ਦੇ ਲਈ $50 ਸਰਦਾਰ ਸੁਖਦੇਵ ਸਿੰਘ ਜੀ ਵਿਰਕ ਸਾਹਿਬ ਉਹਨਾਂ ਵੱਲੋਂ ਆਏ ਆ। ਮਹਿਮਦਵਾਲੀਆ ਜੋਤੇ ਦੇ ਲਈ ਇਹ $50 ਹੈ ਮੇਰੇ ਵੀਰੋ। ਜਦੋਂ ਖਿਡਾਰੀ ਪੰਜਾਬ ਖੇਡਦੇ ਆ ਤੇ ਪੈਸੇ ਮਿਲਦੇ ਆ, ਇੱਥੇ ਡਾਲਰ ਮਿਲਦੇ ਨੇ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਵੀ ਰੇਸ਼ਮ ਚੰਬੇ ਵਾਲਾ ਰੇਸ਼ਮ ਚੰਬਾ ਘੜਕਾ ਵੀ ਮੇਰੇ ਵੀਰੋ ਜਿਹੜਾ ਪ੍ਰਸਿੱਧ ਹੈ। ਮਿੰਨੀ ਬੱਸਾਂ ਜਾਂਦੀਆਂ ਨੇ ਔਰ ਗੋਰਾ ਨਿਸ਼ੋ ਰੰਗ ਹੈ। ਡੋਲੇ ਤੇ ਕਹਿੰਦੇ ਟੈਟੂ ਖਣਵਾਇਆ, ਦੋਨੋਂ ਡੋਲਿਆਂ ਤੇ ਟੈਟੂ ਖਣਵਾਇਆ ਇਸ ਨੌਜਵਾਨ ਨੇ ਮੇਰੇ ਵੀਰੋ। ਇਹ ਗੱਗੂ ਢਿੱਲੋਂ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜਿਹੜਾ ਕਬੱਡੀ ਪਾ ਰਿਹਾ ਹੈ। ਗੱਗੂ ਢਿੱਲੋਂ ਦੀ ਕਬੱਡੀ ਤੇ ਆਓ ਜੱਫਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਲੱਗ ਚੁੱਕਿਆ ਹੈ। ਲੈ ਵੀ ਨੌਜਵਾਨਾਂ ਨਾਂ ਦੱਸ ਇਸ ਖਿਡਾਰੀ ਦਾ ਕੀ ਹੈ ਜਿਸ ਗੱਭਰੂ ਨੇ ਲਾ ਤਕੜਾ ਜੱਫਾ।
ਅਜੇ ਨੌਜਵਾਨ ਗੱਭਰੂ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ, ਜਿਸ ਨੌਜਵਾਨ ਨੇ ਇਸ ਮੈਚ ਦਾ ਪਹਿਲਾ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਵਧੀਆ ਪ੍ਰਦਰਸ਼ਨ ਕੀਤਾ ਹੈ। ਔਰ ਦੁੱਬਲੀ ਵਾਲਾ ਭੀਮ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ। ਦੁੱਬਲੀ ਵਾਲਾ ਭੀਮ 34ਵੀਆਂ ਸਿੱਖ ਖੇਡਾਂ ਚੱਲ ਰਹੀਆਂ ਨੇ, ਪਹਿਲਾ ਦਿਨ ਹੈ, ਸੰਗਤ ਆਨੰਦ ਮਾਣ ਰਹੀ ਹੈ। ਔਰ ਪੂਰੇ ਆਸਟ੍ਰੇਲੀਆ ਤੋਂ ਕਹਿੰਦੇ ਮੇਰੇ ਵੀਰੋ ਜਿਹੜੇ ਸਾਡੇ ਪੰਜਾਬੀ ਵੀਰ ਨੇ ਆਪਣੇ ਪਰਿਵਾਰਾਂ ਸਮੇਤ ਇੱਥੇ ਪੁੱਜੇ ਹੈ, ਸਾਰਿਆਂ ਦਾ ਬਹੁਤ ਧੰਨਵਾਦ। ਸਾਦੀ ਪ੍ਰਧਾਨ ਜੀ ਵੱਲੋਂ $50 ਭੀਮ ਦੁੱਬਲੀ ਦੇ ਲਈ ਆਏ ਹੈ, $50 ਆਸਾਮ ਲਈ ਵੀ ਨੌਜਵਾਨਾਂ ਮਾਇਆ ਦੇ ਗੱਫੇ। ਸਾਦੀ ਪ੍ਰਧਾਨ ਜੀ ਵੀਰ ਜੀ ਆਪ ਹੀ ਲੈ ਜਾਓ ਪੈਸੇ। ਔਰ ਸਾਹਮਣੇ ਜੋਤਾ ਮਹਿਮਦ ਵਾਲੀਆ ਸਰਹਾਲੀ ਵਾਲਾ ਵੀਰਾ ਵੀ ਪੁੱਜਿਆ ਹੋਇਆ। ਲੈ ਵੀ ਵੀਰਿਆ ਤੂੰ ਵੀ ਨੌਜਵਾਨ ਆਇਆ, ਤੂੰ ਵੀ ਡਿਜ਼ਰਵ ਕਰਦਾ ਸੀ ਇਹਨਾਂ ਖੇਡ ਮੈਦਾਨਾਂ ਦੇ ਲਈ, ਤੇ ਵਧੀਆ ਗੱਲ ਹੈ। ਇਹਨਾਂ ਟੀਮਾਂ ਦੇ ਸਪਾਂਸਰਸ ਦਾ ਧੰਨਵਾਦ ਹੈ ਜਿਨ੍ਹਾਂ ਨੇ ਨਵੇਂ ਖਿਡਾਰੀਆਂ ਨੂੰ ਵੀ ਮੌਕਾ ਦਿੱਤਾ ਹੈ। ਮਾਲੇ ਵਾਲਾ ਪਾਲ ਪੁੱਜਿਆ, ਬੜੀ ਖੁਸ਼ੀ ਹੋਈ ਜਦੋਂ ਫੇਸਬੁੱਕ ਵੇਖੀ ਵੀ ਪਾਲ ਮਾਲੇ ਦਾ ਵੀ ਵੀਜ਼ਾ ਲੱਗ ਗਿਆ ਮੇਰੇ ਵੀਰੋ, ਕਿਉਂਕਿ ਜਦੋਂ ਨਵਾਂ ਮੁੰਡਾ ਕੋਈ ਆਉਂਦਾ ਹੈ ਇਹਨਾਂ ਕੰਟਰੀਆਂ ਦੇ ਵਿੱਚ ਮੇਰੇ ਵੀਰੋ ਤੇ ਹੋਰ ਅੱਪ ਹੋ ਜਾਂਦਾ ਹੈ। ਔਰ ਸਾਹਮਣੇ ਵੇਖਣਾ ਵੀ ਕਬੱਡੀ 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 ਤੇ ਪੁਆਇੰਟ ਰੇਸ਼ਮ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਪੁਆਇੰਟ ਇਸ ਵੇਲੇ ਧਾਵੀ ਦਾ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਜਿਹੜੀਆਂ ਤਿਆਰ ਨੇ। ਬਿੱਟੂ ਦਗਾਲ ਕਬੱਡੀ ਕਲੱਬ ਵਰਸਸ ਵੈਸਟਰਨ ਖਾਲਸਾ। ਹਾਂ ਹੁਣ ਨਹੀਂ ਮੈਂ ਭੁੱਲਦਾ ਜੀ, ਹੁਣ ਨਹੀਂ ਮੈਂ ਭੁੱਲਦਾ। ਵੈਸਟਰਨ ਖਾਲਸਾ ਸਿਡਨੀ ਤੇ ਬਿੱਟੂ ਦਗਾਲ ਕਬੱਡੀ ਕਲੱਬ ਮੈਲਬਨ। ਚੌਧਰੀ ਗਰੁੱਪ ਵਾਲਿਆਂ ਦੀ ਟੀਮ ਬਿੱਟੂ ਦਗਾਲ ਦੇ ਨਾਂ ਤੇ ਬਣਾਈ ਹੈ। ਬਿੱਟੂ ਦਗਾਲ ਵੀ ਇੱਕ ਕਬੱਡੀ ਦੇ ਵਿੱਚ ਮੇਰੇ ਵੀਰੋ ਕ੍ਰਿਸ਼ਮਾ ਹੀ ਕਰਕੇ ਚਲਿਆ ਗਿਆ ਹੈ। ਔਰ ਇਹੋ ਜਿਹੇ ਖਿਡਾਰੀ ਨਿੱਤ ਨਹੀਂ ਜੰਮਦੇ ਮੇਰੇ ਵੀਰੋ, ਇਹੋ ਜਿਹੇ ਖਿਡਾਰੀ ਜਿਹੜੇ ਨਿੱਤ ਨਹੀਂ ਜੰਮਦੇ। ਔਰ ਸਾਹਮਣੇ ਦੁੱਬਲੀ ਵਾਲਾ ਭੀਮ ਹੈ। ਲੋਕੀ ਗੱਲਾਂ ਕਰਦੇ ਵੀ ਆਹ ਨੌਜਵਾਨ ਦੇ ਸਰੀਰ ਅੰਦਰ ਨਾ ਬੜੀ ਕਬੱਡੀ ਹੈ, ਬੜੀ ਕਰੋੜਾਂ ਦੀ ਕਬੱਡੀ ਹੈ। ਜਿਵੇਂ ਗੁਰਲਾਲ ਲੰਬਾ ਸਮਾਂ ਖੇਡਿਆ ਘਨੌਰ ਵਾਲਾ, ਤੇ ਉਸੇ ਤਰ੍ਹਾਂ ਆਹ ਨੌਜਵਾਨ ਵੀ ਜੇ ਮਿਹਨਤ ਕਰਦਾ ਰਿਹਾ, ਕਿਉਂਕਿ ਕੱਦ ਕਾਠ ਹੈ, ਡੀਲ ਡੌਲ ਹੈ, ਤੇ ਇਹ ਲੰਬਾ ਸਮਾਂ ਜਿਹੜਾ ਇਹ ਨੌਜਵਾਨ ਕਬੱਡੀ ਖੇਡ ਸਕਦਾ ਹੈ। ਨਿਮਰਤਾ ਵੀ ਹੈ ਨੌਜਵਾਨ ਮੇਰੇ ਵੀਰੋ, ਕਿਉਂਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਇਹ ਮੇਰੇ ਵੀਰੋ ਇਸ ਨੌਜਵਾਨ ਦੇ ਵਿੱਚ ਗੁਣ ਹੈ ਵੀ ਬੜੀ ਨਿਮਰਤਾ ਵਾਲਾ ਖਿਡਾਰੀ ਹੈ। ਮੱਖਣ ਮੱਖੀ ਦਾ ਸਾਥੀ ਹੈ। ਘਰਿਆਲੇ ਦੀ ਅਕੈਡਮੀ ਦੇ ਵਿੱਚੋਂ ਨੌਜਵਾਨ ਤਿਆਰ ਹੋ ਕੇ ਅੱਜ ਦੁਨੀਆ ਦੀਆਂ ਵੱਖੋ ਵੱਖਰੀਆਂ ਕਲੱਬਾਂ ਦੇ ਲਈ ਖੇਡਣ ਵਾਲਾ ਭੀਮ। ਪਰ ਸਾਹਮਣੇ ਪੁੰਨੂ ਗੁਰਦਾਸਪੁਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਅਜੇ ਤੇ ਰਜੀਵ ਪੰਡਤ ਕੰਨੀਆਂ ਤੇ ਲੱਗੇ ਹੋਏ ਨੇ। ਆਓ ਸਾਹਮਣੇ ਗੁਰਦਾਸਪੁਰੀਆ ਸਿੱਖ ਸਰਦਾਰ ਗੱਭਰੂ, ਕਿ ਨਾ ਕੋਈ ਉਹਨਾਂ ਵਰਗਾ ਹੋਇਆ ਨਾ ਕੋਈ ਉਹਨਾਂ ਵਰਗਾ ਹੋਣਾ। ਜੁਗਾਂ ਜੁਗਾਂ ਤੱਕ ਰਹਿਣਗੀਆਂ ਯਾਦਾਂ ਉਸ ਦਰਵੇਸ਼ ਦੀਆਂ। ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ। ਕੋਈ ਨਹੀਂ ਰੀਸ ਕਰ ਸਕਦਾ ਮੇਰੇ ਵੀਰੋ। ਔਰ ਸਾਹਮਣੇ ਰੇਸ਼ਮ ਫੇਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸੁਰਖਪੁਰੀਆ ਯਾਦਵਿੰਦਰ ਸਿੰਘ ਲਾਉਂਦਾ ਯਾਦਗਾਰੀ ਜੱਫੇ, ਪਰ ਮੈਨੂੰ ਲੱਗਦਾ ਵੀ ਰੇਸ਼ਮ ਹਜੇ ਤੱਕ ਨਾਨ ਸਟਾਪ ਹੈ। ਆਓ ਵੱਜਦੇ ਧੱਕੇ ਇੱਕ ਪਾਸੇ ਯਾਦਾਂ ਤੇ। ਬਈ ਦਰਸ਼ਕ ਵੀਰੋ ਸੱਚੀ ਦੱਸਿਓ ਰੇਸ਼ਮ ਦੀ ਖੇਡ ਕਿੱਦਾਂ ਲੱਗੀ? ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਰੇਸ਼ਮ ਦੀ ਖੇਡ ਨੂੰ ਵੀ ਲੋਕ ਪਿਆਰ ਕਰਦੇ ਆ। ਲੈ ਵੀ ਰੇਸ਼ਮ ਵੇਖ ਸਾਰੇ ਤੇਰੇ ਲਈ ਤਾੜੀਆਂ ਮਾਰ ਰਹੇ ਆ। ਇਹ ਤਾੜੀਆਂ ਉਦੋਂ ਹੀ ਵੱਜਦੀਆਂ ਨੇ ਜਦੋਂ ਦਿਲ ਕਵੇ ਨੌਜਵਾਨਾਂ ਤੇਰੇ ਲਈ ਤਾੜੀਆਂ ਵੱਜੀਆਂ ਨੇ। ਪਰ ਸਾਹਮਣੇ ਵੇਖਦਾ ਵੀ ਮਹਿਮਦਵਾਲ ਦਾ ਜੋਤਾ ਅਗਲੀ ਕਬੱਡੀ ਫੇਰ ਲੋਹਾਰੇ ਵਾਲਾ ਕੋਸ਼ਿਸ਼ ਕਰਦਾ ਹੈ, ਤੇ ਮੰਦਰ ਗਾਲਬ ਦਾ ਫੈਸਲਾ ਵੀ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਮਹਿਮਦ ਵਾਲੀਏ ਜੋਤੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਮੇਰੇ ਵੀਰੋ। ਔਰ ਅਗਲੀ ਕਬੱਡੀ ਫੇਰ ਦੁੱਬਲੀ ਵਾਲਾ ਭੀਮ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਖੇੜਾ ਸਾਹਿਬ ਅਗਲੇ ਮੈਚ ਦੇ ਲਈ ਤੁਸੀਂ ਵੀ ਤਿਆਰ ਰਹੋ, ਕਿਉਂਕਿ ਤੁਹਾਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਅਗਲੇ ਮੈਚ ਦੇ ਲਈ ਲੈਣੀਆਂ, ਥੋੜੀ ਰੈਸਟ ਕਰਨੀ ਹੈ। ਫਿਰ ਸਾਡੇ ਸਾਥੀ ਬੁਲਾਰੇ ਪ੍ਰੋਫੈਸਰ ਮੱਖਣ ਸਿੰਘ ਦੀ ਫੁਲਵਾੜੀ ਦੇ ਕਹਿੰਦੇ 2 ਫੁੱਲ ਆਸਟ੍ਰੇਲੀਆ ਦੀ ਧਰਤੀ ਤੇ ਹੈ ਮੇਰੇ ਵੀਰੋ। ਇੱਕ ਗੱਗੀ ਮਾਨ ਹੈ, ਇੱਕ ਰੋਜੀ ਖਹਿਰਾ ਹੈ। ਉਹ ਮਾਨ ਨੇ ਸਾਡੇ ਵੀਰੋ ਵੀ ਜਲਦੀ ਪਹੁੰਚ ਜਾਣਗੇ। ਸੋ ਇਸ ਖੇਡ ਮੈਦਾਨ ਦੇ ਵਿੱਚ ਉਹਨਾਂ ਦੇ ਵੀ ਬੋਲ ਆਪਾਂ ਸੁਣਾਂਗੇ। ਪਰ ਖੇਡ ਮੈਦਾਨ ਦੇ ਵਿੱਚ ਪੁੰਨੂ ਢਿੱਲੋਂ ਗੁਰਦਾਸਪੁਰੀਆ ਪੰਨੂ ਢਿੱਲੋਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਗੁਰਦਾਸਪੁਰੀਏ ਪੱਪੂ ਤੇ ਛੱਬੇ ਨੇ ਤਕੜੀ ਕਬੱਡੀ ਖੇਡੀ ਹੈ। ਦੁਨੀਆ ਦੇ ਵਿੱਚ ਗੱਲਾਂ ਹੋਈਆਂ ਮੇਰੇ ਵੀਰੋ। ਫਿਰ ਨੌਜਵਾਨ ਹੋਰ ਕਈ ਖਿਡਾਰੀ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਵੀ ਉੱਠੇ ਹੈ, ਪਰ ਸਰਦਾਰ ਦੇ ਨਾਲ ਟੱਕਰ ਹੈ। ਗੁਰਵਿੰਦਰ ਮੇਰੇ ਵੀਰੋ, ਔਰ ਸਾਹਮਣੇ ਗੁਰਵਿੰਦਰ ਦਾ ਜੱਫਾ ਕਿੱਦਾਂ ਲੱਗਿਆ? ਤਾੜੀਆਂ ਮਾਰ ਕੇ ਦੱਸਿਓ। ਐਨ ਗੁਰਵਿੰਦਰ ਦਾ ਪਹਿਲਾ ਟੱਚ ਤੇ ਪਹਿਲਾ ਹੀ ਜੱਫਾ ਇਸ ਨੌਜਵਾਨ ਨੇ ਕਮਾਲ ਦੀ ਖੇਡ ਦਿਖਾ ਦਿੱਤੀ ਹੈ। ਔਰ ਅਗਲੀ ਕਬੱਡੀ ਭੀਮ ਇਸ ਵੇਲੇ ਦੁੱਬਲੀ ਵਾਲਾ ਫੇਰ ਨੌਜਵਾਨ ਹਲਕੇ ਕਦਮਾਂ ਦੇ ਨਾਲ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਭੀਮ ਇੱਕ ਸੇੜੀ ਵਾਲਾ ਭੀਮ
ਇੱਕ ਤੁਹਾਡੇ ਸਾਹਮਣੇ ਦੁੱਬਲੀ ਵਾਲਾ, ਇੱਕ ਮਾਣੂਕੇ ਗਿੱਲ ਵਾਲਾ ਭੀਮ ਹੈ। ਔਰ ਵੇਖਦਾ ਵੀ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਭੀਮ, ਦੁੱਬਲੀ ਦੀ ਧਰਤੀ ਦਾ ਇਸ ਵੇਲੇ ਨੌਜਵਾਨ ਗੱਭਰੂ। ਚੱਲ ਵੀ ਜੋਤਿਆ, ਮਹਿਮਦਵਾਲ ਦੇ ਜੋਤੇ ਦਾ ਆ ਅੰਦਾਜ਼ ਵੱਖਰਾ ਹੈ, ਜਦੋਂ ਲੱਤ ਬਾਂਹ ਨੂੰ ਕਰਦਾ ਤੇ ਮੇਰੇ ਵੀਰੋ ਵੱਖਰਾ ਜਿਹਾ ਅੰਦਾਜ਼ ਕਰ ਜਾਂਦਾ ਹੈ ਨੌਜਵਾਨ ਗੱਭਰੂ। ਪਰ ਅਜੇ ਮੈਨੂੰ ਲੱਗਦਾ ਵੀ ਆਹ ਮੈਚ ਦਾ ਟਰਨਿੰਗ ਪੁਆਇੰਟ ਹੋਊਗਾ। ਗੁਰਵਿੰਦਰ ਜਾਂ ਅਜੇ ਦਾ ਜੱਫਾ ਬੜਾ ਕੀਮਤੀ ਹੈ ਮੇਰੇ ਵੀਰੋ ਆਹ ਮੈਚ ਦੇ ਲਈ। ਬਈ ਤਾੜੀਆਂ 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 ਆ ਤਾੜੀਆਂ। ਅਜੇ ਆਹ ਸਵਾਦ ਲਿਆ ਦਿੱਤਾ ਹੈ, ਆਹ ਨਜ਼ਾਰਾ ਵੱਖਰਾ। ਹੂਟਰ ਵੀ ਬੋਲ ਗਿਆ ਹੈ। ਬਈ ਦਰਸ਼ਕ ਵੀਰੋ ਤਾੜੀਆਂ ਉਦਾਂ ਵੱਜੀਆਂ ਨਹੀਂ ਜਿੱਦਾਂ ਵੱਜਣੀਆਂ ਚਾਹੀਦੀਆਂ ਸੀਗੀਆਂ। ਹਾਂ ਹੁਣ ਤਾੜੀਆਂ ਵੱਜੀਆਂ ਇੱਕਸਾਰ। $100 ਹੈ ਜੀ ਇੱਧਰ ਸਾਦੀ ਪ੍ਰਧਾਨ ਜੀ ਉਹਨਾਂ ਵੱਲੋਂ $100 ਇਸ ਨੌਜਵਾਨ ਜਾਫੀ ਅਜੇ ਦੇ ਲਈ ਆਇਆ। ਬਹੁਤ ਸੋਹਣਾ ਜੱਫਾ ਲਾਇਆ, ਦਰਸ਼ਕਾਂ ਨੇ ਦਿਲ ਜਿੱਤ ਲਿਆ। ਗੁਰਵਿੰਦਰ ਤੇ ਅਜੇ ਦਾ ਜੱਫਾ ਟਰਨਿੰਗ ਪੁਆਇੰਟ ਹੋਊਗਾ ਇਸ ਮੈਚ ਦਾ, ਪਰ ਗੱਲ ਸਮੇਂ ਦੀ ਹੋਣੀ ਹੈ। ਆਓ ਸਾਹਮਣੇ ਫੜਦਾ ਬਾਹ, ਪਰ ਦੂਜੇ ਪਾਸੇ ਛਾਹੜ ਵਾਲਾ ਗੱਭਰੂ ਕਰਦਾ ਕੋਸ਼ਿਸ਼, ਜਿਹਨੇ ਪਹਿਲਾਂ ਜੱਫਾ ਤਕੜਾ ਲਾਇਆ। ਔਰ ਹੁਣ ਵੇਖਦਾ ਵੀ ਇਸ ਵੇਲੇ ਗੱਭਰੂ ਰੇਸ਼ਮ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਕੋਈ ਜੱਸ ਕਹਿੰਦਾ ਹੈ, ਕੋਈ ਜੱਸਾ ਕਹਿੰਦਾ ਹੈ। ਇਹ ਪੱਟੀ ਸ਼ਹਿਰ ਦਾ ਨੌਜਵਾਨ ਹੈ ਤੇ ਪੱਟੀ ਦੇ ਇਲਾਕੇ ਦੇ ਕਹਿੰਦੇ ਚੂਸਲੇਵੜ ਪਿੰਡ ਦਾ ਸ਼ਿੰਦਾ ਭਲਵਾਨ ਬੜਾ ਤਕੜਾ ਹੋਇਆ ਹੈ ਤੇ ਜਿਹਦਾ ਮੁੰਡਾ ਅੱਜ ਕੱਲ ਜੱਸਾ ਪੱਟੀ ਮੇਰੇ ਵੀਰੋ ਪਹਿਲਵਾਨੀ ਦੀ ਦੁਨੀਆ ਦਾ ਰੁਸਤਮ ਹੈ। ਪਰ ਸਾਹਮਣੇ ਲੋਹਾਰਾ ਪਿੰਡ ਇਸ ਨੌਜਵਾਨ ਗੱਭਰੂ ਦਾ ਕਮਾਲ ਕਰਕੇ ਵੀ ਮੇਰੇ ਵੀਰੋ ਆ ਨੌਜਵਾਨ ਗੱਭਰੂ ਲੋਹਾਰੇ ਵਾਲਾ ਨੌਜਵਾਨ ਗੱਭਰੂ ਇਸ ਵੇਲੇ ਸਵਾਦ ਲਿਆ ਗਿਆ। ਸਾਦੀ ਲੋਹਾਰੇ ਵਾਲਾ ਨੌਜਵਾਨ ਮੈਲਬਰਨ ਯੂਨਾਈਟਿਡ ਦੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਜਿੱਤਿਆ ਜਿਹੜਾ ਮਰਜ਼ੀ ਆ। ਵੀ ਜੇ ਆ ਮੈਚ ਵਧੀਆ ਲੱਗਿਆ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰ। ਬਹੁਤ ਬਹੁਤ ਮਿਹਰਬਾਨੀ। ਰਣਜੀਤ ਸਿੰਘ ਜੀ ਖੈੜਾ ਸਾਹਿਬ ਅਗਲੇ ਮੈਚ ਦੇ ਲਈ ਖੇਡ ਮੈਦਾਨ ਦੇ ਵਿੱਚ ਸਾਡੇ ਵੀਰ ਜੀ ਆਉਣਗੇ। ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਕੌਣ ਜਿੱਤਿਆ ਜੀ ਦੱਸਿਓ। ਇਸ ਮੈਚ ਦੇ ਸਕੋਰ ਨੇ ਜੀ ਮੈਲਬੌਰਨ ਯੂਨਾਈਟਿਡ 25 ਤੇ ਮਾਝਾ ਬ੍ਰਿਜਬੇਨ 15.5 15.5 ਮਾਝਾ ਬ੍ਰਿਜਬੇਨ ਤੇ ਮੈਲਬੌਰਨ ਯੂਨਾਈਟਿਡ 25। ਹਾਂਜੀ ਹੈਲੋ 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 ਸ਼ਾਬਾਸ਼ ਵੀਰ ਰੁਪਿੰਦਰ ਸਿੰਘ। ਜਦੋਂ ਲਗਾਤਾਰ ਮਾਈਕ੍ਰੋਫੋਨ ਤੋਂ ਬੋਲਣਾ ਕਈ ਵਾਰ ਕਾਫੀ ਔਖਾ ਹੋ ਜਾਂਦਾ ਹੈ, ਪਰ ਮੁੰਡਾ ਬੜੀ ਵਧੀਆ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਔਰ ਇਸੇ ਤਰ੍ਹਾਂ ਇਹ ਜ਼ਿੰਮੇਵਾਰੀਆਂ ਨਿਭਾਉਂਦੇ ਰਹਿਣ। ਜੀ ਉਹ ਆਇਆਂ ਨੂੰ ਹੈ। ਬਾਕੀ ਦੇ ਸਾਡੇ ਜਿਹੜੇ ਸਾਥੀ ਕਮੈਂਟੇਟਰ ਨੇ ਉਹ ਵੀ ਪਹੁੰਚਣ ਵਾਲੇ ਨੇ, ਸਾਰੇ ਵਾਰੀ ਤੁਹਾਡਾ ਸਾਥ ਦੇਵਾਂਗੇ। ਸੋ ਇਧਰਲੇ ਪਾਸੇ ਬਿੱਟੂ ਦੋਗਾਲ ਜੋ ਕਿ ਕਬੱਡੀ ਦਾ ਮਹਾਨ ਖਿਡਾਰੀ ਹੋਇਆ, ਉਹਦੇ ਮਾਣ ਸਤਿਕਾਰ ਕਰਦੇ ਆ। ਉਹਦੇ ਨਾਂ ਤੇ ਟੀਮ ਬਣਾਈ ਗਈ ਹੈ ਤੇ ਜਿਨ੍ਹਾਂ ਦਾ ਕਿ ਮੈਚ ਸਾਡੀ ਸਿਡਨੀ ਦੀ ਟੀਮ ਹੈ ਵੈਸਟਰਨ ਖਾਲਸਾ ਦੇ ਨਾਲ ਹੋਣ ਜਾ ਰਿਹਾ ਹੈ। ਸੋ ਅਸੀਂ ਦੋਨਾਂ ਹੀ ਟੀਮਾਂ ਦੇ ਜਿਹੜੇ ਪ੍ਰਬੰਧਕ ਨੇ ਜਿਨ੍ਹਾਂ ਨੇ ਬੜਾ ਉਦਮ ਕੀਤਾ, ਉਦਮ ਕਰਕੇ ਇਹ ਜਿਹੜਾ ਮੈਚ ਖਿਡਾਉਣ ਵਾਸਤੇ, ਟੂਰਨਾਮੈਂਟ ਖਿਡਾਉਣ ਵਾਸਤੇ ਇਹ ਖਿਡਾਰੀ ਤਿਆਰ ਕਰਕੇ ਲਿਆਂਦੇ ਨੇ। ਖਾਸ ਕਰਕੇ ਸਾਡੀ ਜਿਹੜੀ ਪਹਿਲੀ ਟੀਮ ਇੱਧਰ ਤਿਆਰ ਹੋਈ ਹੈ ਵੈਸਟਰਨ ਖਾਲਸਾ ਵਾਲੀ ਟੀਮ, ਅਸੀਂ ਉਹਨਾਂ ਸਾਰੇ ਡਿੰਪੀ ਸੰਧੂ, ਉਹਨਾਂ ਦੇ ਨਾਲ ਸਾਥੀ ਉਹਨਾਂ ਦੇ ਬਿੱਟੂ ਭਾਜੀ ਹੁਣੀ, ਸਾਡੇ ਜਿਹੜੇ ਕਿ ਪੌਲ ਲਿਕਰ ਵਾਲੇ ਔਰ ਬਿੱਲਾ ਭਾਜੀ IGA ਵਾਲੇ, ਔਰ ਸਾਡੇ ਜੌਲ ਸਾਹਿਬ, ਸਰਬਜੀਤ ਭਾਜੀ ਹੁਣੀ, ਰਾਣਾ ਭਾਜੀ ਹੁਣੀ IGA ਵਾਲੇ, ਔਰ ਲੱਕੀ ਵਿਦੇਸ਼ਾ ਜੀ, ਪ੍ਰਦੀਪ ਭੱਟੀ ਜੀ, ਅਸੀਂ ਸਾਰਿਆਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਬੜਾ ਉਦਮ ਕੀਤਾ। ਮਨਪ੍ਰੀਤ ਜੀ ਹੋਰੀ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਤੇ ਇਧਰਲੇ ਪਾਸੇ ਜਿਹੜੀ ਟੀਮ ਹੈ ਬਿੱਟੂ ਦੁਗਾਲ ਵਾਲੇ ਨੌਜਵਾਨ ਨੇ ਗੱਭਰੂ ਨੇ, ਉਹਨਾਂ ਦੇ ਪਿਆਰ ਮੁਹੱਬਤ ਦੇ ਨਾਲ ਤਿਆਰ ਕਰਕੇ ਲਿਆਂਦੀ ਹੈ। ਉਹਨਾਂ ਦੇ ਵੀ ਅਸੀਂ ਪ੍ਰਬੰਧਕ ਵੀਰਾਂ ਦੇ ਬੜੇ ਧੰਨਵਾਦੀ ਹਾਂ। ਔਰ ਆਓ ਇਸ ਮੈਚ ਦਾ ਮਾਣੀਏ ਆਨੰਦ ਰੁਪਿੰਦਰ ਜ਼ਲਾਲ ਦੇ ਬੋਲਾਂ ਜਰੀਏ। ਸੋ ਬਹੁਤ ਬਹੁਤ ਧੰਨਵਾਦ ਜੀ। ਆਹ ਨੌਜਵਾਨ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਤਾੜੀਆਂ ਕਿਉਂ ਮਾਰਨ ਦੇ ਲਈ ਆਖਿਆ ਹੈ? ਆਹ ਨੌਜਵਾਨ ਜਿਹੜਾ ਮਾਲੇ ਵਾਲਾ ਪਾਲ ਹੈ, ਇਹ ਸਾਲ ਪਹਿਲੀ ਵਾਰੀ ਉੱਠਿਆ ਤੇ ਪਹਿਲੀ ਵਾਰ ਕਬੱਡੀ ਓਪਨ ਦੇ ਵਿੱਚ ਸਿਰਾ ਕਰਵਾਇਆ ਤੇ ਪਹਿਲੀ ਵਾਰ ਹੀ ਆਸਟ੍ਰੇਲੀਆ ਆਇਆ। ਨਵਾਂ ਮੁੰਡਾ ਆਇਆ, ਤੁਹਾਡੇ ਹੌਸਲੇ ਦੀ ਬਹੁਤ ਲੋੜ ਹੈ। ਇੱਕ ਵਾਰੀ ਫੇਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਮਿਹਰਬਾਨੀ, ਇਹੋ ਜਿਹੇ ਮੁੰਡਿਆਂ ਨੂੰ ਸੱਦਣ ਦੀ ਬਹੁਤ ਲੋੜ ਹੈ। ਲੈ ਵੀ ਪਾਲ, ਬਹੁਤ ਬਹੁਤ ਤੇਰੇ ਨੂੰ ਮੁਬਾਰਕਬਾਦ ਹੈ। ਰਵੀ
यार तेरा सुपरस्टार देसी कलाकार। ਇਹ ਦੇਸੀ ਕਲਾਕਾਰ ਹੈ ਤੇ ਜੱਫੇ ਵੇਖਿਓ ਇਹ ਕਮਾਲ ਕਰੂਗਾ ਮੇਰੇ ਵੀਰੋ। ਅਗਲਾ ਮੈਚ ਕਿੰਗਸ ਮੈਲਬਰਨ ਤੇ ਸ਼ੇਰੇ ਪੰਜਾਬ ਮੈਲਬਰਨ। ਇਹ ਟੀਮਾਂ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ। ਕਿੰਗਸ ਮੈਲਬਰਨ ਤੇ ਸ਼ੇਰੇ ਪੰਜਾਬ ਮੈਲਬਰਨ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਇਸ ਤੋਂ ਬਾਅਦ ਮੈਚ ਹੋਣਾ। ਸਤਨਾਮ ਹੈ ਖੇੜੀ ਚਹਿਲਾ ਪਿੰਡ ਹੈ ਖੁਸ਼ੀ ਦੁੱਗਾ ਵਾਲੇ ਦਾ ਸਾਡੂ। ਆਓ ਲਾ ਪਾਉ ਜੱਫਾ ਕਿ ਨਹੀਂ ਕਮਾਲ ਕਰੂ ਮਿੱਤਰੋ। ਲੱਗਿਆ ਜ਼ੋਰ ਲੱਗਿਆ ਜ਼ੋਰ ਤੇ ਪੁਆਇੰਟ ਰੇਡਰ ਦਾ ਹੈ। ਪੁਆਇੰਟ ਇਸ ਵੇਲੇ ਰੇਡਰ ਦਾ ਹੈ। ਮਾਵੀ ਸਾਹਿਬ ਉਹਨਾਂ ਦਾ ਧੰਨਵਾਦ ਹੈ। ਬੱਬੂ ਲਸਾੜੇ ਨੂੰ ਹਰ ਸਾਲ ਬੁਲਾਉਂਦੇ ਹੈ। ਆਓ ਸਾਹਮਣੇ ਬਿੱਟੂ ਦਗਾਲ ਕਬੱਡੀ ਕਲੱਬ ਵੱਲੋਂ ਬੱਬੂ ਲਸਾੜਾ ਇਸ ਵੇਲੇ ਕਬੱਡੀ ਪਾ ਰਿਹਾ 4। ਹਾਂ ਡਿੰਪੀ ਸੰਧੂ ਜੀ ਉਹਨਾਂ ਦਾ, ਲੱਕੀ ਵਿਦੇਸ਼ਾ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਤੇ ਮਨਪ੍ਰੀਤ ਢਿੱਲੋਂ ਜੀ ਉਹਨਾਂ ਦਾ ਜਿਨ੍ਹਾਂ ਨੇ ਰਵੀ ਸਾਹੋਕੇ ਤੇ ਪਾਲ ਮਾਲੇ ਵਾਲੇ ਨੂੰ ਮੇਰੇ ਵੀਰੋ ਮੌਕਾ ਦਿੱਤਾ ਹੈ। ਮਾਲੇ ਵਾਲਾ ਪਾਲ ਹੈ ਜ਼ਿਲ੍ਹਾ ਮੋਗਾ ਇਸ ਨੌਜਵਾਨ ਦਾ। ਪਰ ਸਾਹਮਣੇ ਬਿੱਟੂ ਦਗਾਲ ਕਬੱਡੀ ਕਲੱਬ ਦੇ 4 ਨੇ। ਡ੍ਰੀਮਲੈਂਡ ਪ੍ਰਾਪਰਟੀ ਗਰੁੱਪ ਅਵਤਾਰ ਸੰਧੂ ਜੀ ਉਹਨਾਂ ਦਾ, ਰੋਮੀ ਲੜਤੋਂ ਦਾ, ਅਮਰਤ ਸੰਧੂ ਉਹਨਾਂ ਦਾ, ਅਰਸ਼ ਦਿਆਲ ਉਹਨਾਂ ਦਾ ਤੇ ਚੌਧਰੀ ਗਰੁੱਪ ਦਾ ਰੱਤੇ ਵਾਲੀਏ ਸੇਠੀ ਉਹਨਾਂ ਦਾ ਧੰਨਵਾਦ। ਔਰ ਸਾਹਮਣੇ ਦੇਖਣਾ ਵੀ ਜੱਗੀ ਕਲਿਆਣਪੁਰੀਆ ਕੋਸ਼ਿਸ਼ ਕਰਦਾ ਤੇ ਪੁਆਇੰਟ ਜਿਹੜਾ ਮਾਲੇ ਵਾਲਾ ਪਾਲ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ ਵੈਸਟਰਨ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲਓ ਇੱਕ ਪਾਸੇ ਫੇਰ ਕੋਸ਼ਿਸ਼ ਪਰ ਪੁਆਇੰਟ ਜੋਗਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਮੇਰੇ ਵੀਰੋ ਜੋਗੇ ਨੇ ਨੰਬਰ ਦਾ ਵਾਅਦਾ ਕਰ ਦਿੱਤਾ ਹੈ। ਮਾਲੇ ਵਾਲਾ ਪਾਲ ਲਗਾਤਾਰ ਕਬੱਡੀਆਂ ਪਾਉਣ ਦਾ ਦਮ ਰੱਖਦਾ ਹੈ। ਮੁੰਡੇ ਦੀ ਉਮਰ ਪੁੱਛਾਂਗੇ ਵੀ ਕਿੰਨੀ ਕੁ ਹੈ ਕਿਉਂਕਿ ਚੜ੍ਹਦੀ ਬਰੇਸ ਹੈ ਮੇਰੇ ਵੀਰੋ ਇਸ ਨੌਜਵਾਨ ਦੀ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਔਰ 4 ਔਰ ਮਾਲੇ ਵਾਲਾ ਪਾਲ ਵਾਹ ਪਾਲ ਮਾਲੇ ਵਾਲਿਆ 21 ਸਾਲ। ਪਰ ਇਹਦੇ ਮੂੰਹ ਤੋਂ ਪੁੱਛਾਂਗੇ ਵੀ ਕਿੰਨੀ ਸਾਲ ਦੀ ਉਮਰ ਹੈ ਨੌਜਵਾਨ ਹੈ। 21 ਸਾਲ ਦੀ ਉਮਰ ਹੈ ਕਿ ਹਜੇ ਤੇ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ ਬੜੀਆਂ ਲੰਬੀਆਂ ਰਾਹਾਂ ਨੇ। ਸਤਿੰਦਰ ਤੋਂ ਸਰਤਾਜ ਦੀਆਂ ਬੜੀਆਂ ਲੰਬੀਆਂ ਰਾਹਾਂ ਨੇ। ਫੇਰ ਕੌਣ ਕਿ ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ, ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ ਰਵੀ ਸਾਹੋਕੇ ਮੋਗਾ ਬਰਗਾੜੀ ਦੇ ਲਾਗੇ ਜ਼ਿਲ੍ਹੇ ਮੋਗੇ ਦੇ ਵਿੱਚ ਪਿੰਡ ਪੈਂਦਾ ਇਸ ਨੌਜਵਾਨ ਦਾ ਜਿੱਥੋਂ ਦੇ ਕਹਿੰਦੇ ਬਾਬੂ ਰਜ਼ਵਲੀ ਹੋਏ ਹੈ। ਬੜੇ ਤਕੜੇ ਸ਼ਾਇਰ ਹੋਏ ਨੇ ਮੇਰੇ ਵੀਰੋ। ਪਲਾਂ ਦੇ ਵਿੱਚ ਸ਼ੇਅਰ ਤਿਆਰ ਕਰ ਦਿੰਦੇ ਸੀਗੇ। ਮਾਈਕ ਓਵਰ ਟੂ ਸਟੇਜ। ਹਾਂਜੀ ਰੁਪਿੰਦਰ ਜੀ ਲੇਡੀਜ਼ ਲਈ ਜ਼ਰੂਰੀ ਅਨਾਉਂਸਮੈਂਟ ਹੈ। ਮਿਊਜ਼ੀਕਲ ਚੇਅਰ ਇਸ ਸਟੇਜ ਦੇ ਬਿਲਕੁਲ ਪਿਛਲੇ ਪਾਸੇ ਹੋਣ ਜਾ ਰਹੀ ਹੈ। 5 ਮਿੰਟ ਤੱਕ ਜਿਹਨਾਂ ਭੈਣਾਂ ਨੇ ਭਾਗ ਲੈਣਾ ਜ਼ਰੂਰ ਆਇਓ। ਹਾਂਜੀ ਰੁਪਿੰਦਰ ਬਹੁਤ ਬਹੁਤ ਧੰਨਵਾਦ ਹੈ। ਸਾਰਿਆਂ ਨੂੰ ਮਾਣ ਦਿੱਤਾ ਜਾ ਰਿਹਾ ਹੈ। ਭੈਣਾਂ ਦੀਆਂ ਕਹਿੰਦੇ ਉਧਰ ਮੇਰੇ ਵੀਰੋ ਮਿਊਜ਼ਿਕ ਚੇਅਰ ਦੇ ਮੁਕਾਬਲੇ ਹੋਣਗੇ ਉਹ ਵੀ ਇੰਟਰਸਟਿੰਗ ਹੋਵੇਗਾ ਮੇਰੇ ਵੀਰੋ। ਪਰ ਲਸਾੜੇ ਵਾਲਾ ਬੱਬੂ ਭੱਜਾ ਜਾਂਦਾ ਢਾਹ ਨਹੀਂ ਦਿੰਦਾ। ਪਾਇਲ ਦਾ ਏਰੀਆ ਰਾੜਾ ਸਾਹਿਬ ਦਾ ਏਰੀਆ ਹੈ। ਲਸਾੜਾ ਪਿੰਡ ਹੈ। ਲਸਾੜਾ ਗਿੱਲ ਕਰਕੇ ਮੇਰੇ ਵੀਰੋ ਜਰਗੜੀ ਨਾਲ ਪੈ ਜਾਂਦੀ ਹੈ। ਇਹ ਪ੍ਰਸਿੱਧ ਨੇ। ਮੈਨੂੰ ਲੱਗਦਾ ਪਾਲ ਮਾਲੇ ਦੀ 5ਵੀਂ ਰੇਡ ਹੈ ਜਾਂ ਚੌਥੀ ਹੋਣੀ ਹੈ ਜਾਂ 5ਵੀਂ ਰੇਡ ਹੋਣੀ ਹੈ। ਔਰ ਸਾਹਮਣੇ ਕਲਿਆਣਪੁਰੀਆ ਕੋਸ਼ਿਸ਼ ਪਰ ਨਹੀਂ। ਮਾਲੇ ਵਾਲਾ ਪਾਲ ਕਮਾਲ ਕਰ ਗਿਆ ਮੇਰੇ ਵੀਰੋ। ਪੇਜਾਂ ਤੇ ਪੈ ਜਾਣੀ ਹੈ ਇੱਥੇ ਤਾਂ ਸੁੱਖ ਨਾਲ ਕਹਿੰਦੇ ਟਿਕਟੌਕ ਚੱਲਦੀ ਹੈ ਮੇਰੇ ਵੀਰੋ ਇੰਡੀਆ ਦੇ ਵਿੱਚ ਤੇ ਉਹ ਵੀ ਨਹੀਂ ਚੱਲਦੀ। ਇੱਥੇ ਤਾਂ ਟਿਕਟੌਕ ਨਾਲ ਦੀ ਨਾਲ ਹੀ ਪੈ ਜਾਣੀ ਹੈ ਇਹਨਾਂ ਖਿਡਾਰੀਆਂ ਦੀ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਹਾਂਜੀ ਰਾਣੇ ਵੱਲੋਂ $100 ਪਾਲ ਦੇ ਲਈ ਬਹੁਤ ਬਹੁਤ ਧੰਨਵਾਦ ਬਹੁਤ ਧੰਨਵਾਦ। ਆਓ ਸਵਾਦ ਆ ਗਿਆ ਮੇਰੇ ਵੀਰੋ। ਐ ਨਜ਼ਾਰਾ ਵੱਖਰਾ ਹੈ। ਰਾਏ ਸਾਹਿਬ ਵੇਖਿਓ ਜਰਾ ਮੌਸਮ ਬੜਾ ਵਧੀਆ ਹੈ ਮਾਹੌਲ ਬੜਾ ਵਧੀਆ ਚੜ੍ਹਦੀ ਕਲਾ ਹੋਈ ਪਈ ਹੈ। ਇਹ ਮੇਰੇ ਵੀਰੋ ਸਾਰਿਆਂ ਦੀ ਮਿਹਨਤ ਨੂੰ ਜਿਵੇਂ ਕਹਿੰਦੇ ਹੁੰਦੇ ਆ ਮੇਰੇ ਵੀਰੋ ਇਹ ਭਾਗ ਲੱਗੇ ਨੇ। ਮਿਹਨਤਾਂ ਨੂੰ ਭਾਗ ਲੱਗਦੇ ਹੈ ਤੇ ਫਿਰ ਗੱਲ ਬਣਦੀ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਹਾਂਜੀ ਸਿਕੰਦਰ ਬਰਾੜ ਜੀ ਮਾਲੇ ਵਾਲੇ ਕਹਿੰਦੇ ਵੀ $50 ਦੇ ਦਿਓ ਪਾਲ ਨੂੰ। ਸੁਖਵਿੰਦਰ ਸਿੰਘ ਜੀ ਬਰਾੜ ਮਾਲਾ ਭਲੂਰ ਬੜੇ ਪ੍ਰਸਿੱਧ ਨਗਰ ਨੇ। ਲੈ ਵੀ ਨੌਜਵਾਨ ਇਹ ਤੇਰੀ ਪਹਿਲੀ ਕਮਾਈ ਦੇ $50 ਨੇ। ਹੋ ਸਕੇ ਤੇ ਇਹਨਾਂ ਨੂੰ ਸਾਂਭ ਕੇ ਰੱਖੀ ਨੌਜਵਾਨ ਤੇ ਵਾਹਿਗੁਰੂ ਮਿਹਰ ਕਰੇ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਡਾਲਰਾਂ ਦੀ ਰੁਪਈਆਂ ਦੀ ਘਾਟ ਨਾ ਹੋਵੇ। ਆਓ ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ ਇੱਕ ਪਾਸੇ ਰਵੀ ਸਾਹੋਕੇ ਪਿੰਡ ਪਰ ਦੂਜੇ ਪਾਸੇ ਬੱਬੂ ਲਸਾੜਾ ਤਜਰਬਾ ਹੈ। ਇੱਕ ਪਾਸੇ ਚੜ੍ਹਦੀ ਬਰੇਸ ਹੈ ਥੋੜੀ ਜਾਨ ਹੈ ਔਰ ਦੂਜੇ ਪਾਸੇ ਤਜਰਬਾ ਹੀ ਹੁੰਦਾ ਹੈ। ਔਰ ਲੰਬੀ ਪਾਰੀ ਦਾ ਘੋੜਾ। ਬੱਬੂ ਕਿੰਨਾ ਸਮਾਂ ਹੋ ਗਿਆ ਖੇਡਦੇ ਨੂੰ? 18ਵਾਂ ਸਾਲ ਹੋ ਗਿਆ ਕਹਿੰਦਾ ਵੀ ਖੇਡਦੇ ਨੂੰ। ਵਾਹ ਵੀ ਵਾਹ ਨੌਜਵਾਨ ਹੈ। ਇਸੇ ਤਰ੍ਹਾਂ ਜਵਾਨੀਆਂ ਮਾਣੋ ਮੇਰੇ ਵੀਰੋ।
ਸਰਬਜੀਤ ਸਿੰਘ ਜੀ ਜੌਲ ਸਾਹਿਬ ਕਹਿੰਦੇ ਵੀ $50 ਦੇ ਦਿਓ ਰਵੀ ਨੂੰ, ਬੜੀ ਮਿਹਰਬਾਨੀ ਹੈ। ਜੁਗ ਜੁਗ ਜੀਓ ਜਵਾਨੀਆਂ ਮਾਣੋ, ਕਿਉਂਕਿ ਜੱਗ ਜਿਉਂਦਿਆਂ ਦੇ ਮੇਲੇ ਹੈ। ਬੰਦੇ ਚਲੇ ਜਾਂਦੇ ਆ ਮੇਰੇ ਵੀਰੋ, ਯਾਦਾਂ ਰਹਿ ਜਾਂਦੀਆਂ ਨੇ। ਸਾਡੀ ਕਬੱਡੀ ਦੇ ਵਿੱਚੋਂ ਬੜੇ ਇਨਸਾਨ ਜਿਹੜੇ ਚਲੇ ਗਏ ਨੇ, ਉਹਨਾਂ ਦੀਆਂ ਯਾਦਾਂ ਰਹਿ ਗਈਆਂ ਕਿ ਮਾਨਾ ਮਰ ਜਾਣਿਆ ਪਿੱਛੇ ਯਾਦਾਂ ਰਹਿ ਜਾਣੀਆਂ। ਗੁਰਲਾਲ ਸੰਦੀਪ ਦੀਆਂ ਯਾਦਾਂ ਨੇ। ਵੱਡਾ ਘਾਟਾ ਹੈ ਜੋ ਹੋਇਆ, ਉਹ ਨਹੀਂ ਸੀ ਹੋਣਾ ਚਾਹੀਦਾ। ਇਹ ਘਾਟਾ ਕਦੇ ਵੀ ਨਹੀਂ ਪੂਰਾ ਹੋਣਾ ਕਿ ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ। ਸੁਲਤਾਨ ਬੈਠਾ ਹੈ, ਸਾਰੇ ਖਿਡਾਰੀਆਂ ਨੂੰ ਹੌਸਲਾ ਦਿੰਨੇ ਆ। ਮਾਲੇ ਵਾਲਾ ਪਾਲ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਹਾਂਜੀ, ਕਿੰਗਸ ਕਲੱਬ ਤੇ ਆਬਜੈਕਸ਼ਨ ਆਇਆ ਹੈ, ਸੋ ਪਲੀਜ਼ ਮੇਰੀ ਬੇਨਤੀ ਹੈ ਵੀ ਉਹ ਹੁਣੇ ਆ ਕੇ ਜਿਹੜੀ ਸਾਡੀ ਮੈਨੇਜਮੈਂਟ ਨੂੰ ਮਿਲ ਲੈਣ, ਬੜੀ ਮਿਹਰਬਾਨੀ ਹੋਵੇਗੀ। ਕਿੰਗਸ ਕਲੱਬ ਦੇ ਜਿਹੜੇ ਆਰਗੇਨਾਈਜ਼ਰ ਨੇ, ਸਹੀ 10 ਮਿੰਟ ਦਾ ਟਾਈਮ ਹੈ, ਸੋ ਪਲੀਜ਼ ਉਹ ਆ ਕੇ ਆਪਣਾ ਕਲੀਅਰ ਕਰਨ, ਬੜੀ ਮਿਹਰਬਾਨੀ ਹੋਵੇਗੀ। ਹਾਂ, ਰਵੀ ਨੂੰ $50 ਦੇ 100 ਦੇ ਦਿਓ ਜੀ ਕਹਿੰਦੇ। ਹਾਂ, ਨਵਜੋਤ ਸਿੰਘ ਹੋਣਾ ਵੱਲੋਂ ਆਈਜੀਏ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਗੋਬਿੰਦਾ ਮਾਣੂ ਕੇ ਸੰਭੂਆ ਵਾਲਾ ਗੋਬਿੰਦਾ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਵੱਡੇ ਪ੍ਰਬੰਧ ਨੇ 34ਵੀਆਂ ਸਿੱਖ ਖੇਡਾਂ ਮੇਰੇ ਵੀਰੋ, ਐਨ ਜ਼ੋਰ ਲੱਗਿਆ ਪਿਆ। ਸਾਰੇ ਪ੍ਰਬੰਧਕਾਂ ਦਾ ਜ਼ੋਰ ਲੱਗ ਜਾਂਦਾ ਮੇਰੇ ਵੀਰੋ। ਇਹ ਕਬੱਡੀ ਐਵੇਂ ਨਹੀਂ ਹੁੰਦੀ, ਇਹ ਐਵੇਂ ਨਹੀਂ ਖੇਡਾਂ ਹੁੰਦੀਆਂ। ਪਰ ਸਾਹਮਣੇ ਵੇਖਦਾ ਵੀ ਪੁਆਇੰਟ ਰੇਡਰ ਦੇ ਹਿੱਸੇ ਹੈ। ਗੁਰਲਾਲ ਆਂਸਲ ਪਿੰਡ ਹੈ ਗੁਰਲਾਲ ਦਾ। ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਨੌਜਵਾਨ ਗੱਭਰੂ ਪੁਆਇੰਟ ਲੈ ਕੇ ਵਾਪਸ ਗਿਆ। ਲਸਾੜੇ ਵਾਲਾ ਬੱਬੂ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਬੱਬੂ ਲਸਾੜਾ ਹਲਕਾ ਜਿਹਾ ਟੱਚ ਲੱਗਿਆ, ਭੱਜ ਜਾਂਦਾ ਹੈ। ਨੌਜਵਾਨ ਗੱਭਰੂ ਪੁਆਇੰਟ ਲੈ ਕੇ ਵਾਪਸ ਗਿਆ। ਸੋ ਮੈਚ ਦਾ ਹਾਫ ਟਾਈਮ ਰਿੱਕੀ ਰਟੌਲ ਵੱਲੋਂ $100 ਪਾਲ ਦੇ ਲਈ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਆ ਰਿੱਕੀ ਰਟੌਲ ਜੀ ਹੁਣਾਂ ਦਾ। ਹਾਫ ਟਾਈਮ ਦੇ ਸਕੋਰ ਜਿਹੜੇ ਬਿੱਟੂ ਦੁਗਾਲ ਸਪੋਰਟਸ ਕਲੱਬ ਮੈਲਬੌਰਨ 8 ਤੇ ਵੈਸਟਰਨ ਖਾਲਸਾ ਸਿਡਨੀ 12.5। ਸ਼ੇਰੇ ਪੰਜਾਬ ਤੇ ਕਿੰਗਸ ਅਗਲਾ ਮੈਚ। हेलो मनवीर सिंह जी गरेवाल, कुलवंत सिंह जी खानपुर, जीता जी बादल, जिन्ने भी सारे वीर ने मेलबर्न तो बिट्टू दगाल क्लब के स्पॉन्सर ने सारे का विशेष तौर पर धन्यवाद। सामने जोगे नूं जफ्फा लाया रवि साहोकिया वाले ने, वाह गबरू है। उधर घुद्दा ते नाल ज्योति के सानू फकर दोस्तां ते साडी होण यारी दे चर्चे। राजे खेले सौ रब दी, सच्चे यार नहीं जांदे परखे, सच्चे यार नहीं जांदे परखे। इन्हां दी यारी है, ये यारियां इसे तरह रहन मेरे वीरो। आओ सामने माले वाला मुंडा 21 सालां दा पाउंदा धुम्मा सिख गेमां ते। मक्खण जी जदों आउण वाले समय दे विच इंटरव्यू होया करूगी ते उदों दस्सिया करूगा भी मैनूं आस्ट्रेलिया दे विच जदों मैं खेडिया है ते मैनूं बहुत माण जिहड़ा है उत्थों दी संगत ने बख्शिया है। गुरदयाल सिंह जी राय, बबली राय जी ते नाल साडा ज्योति राय, अमनी राय ते जिंदरी राय। $200 बिट्टू दगाल कबड्डी क्लब दे लई है। ते घुद्दा कहना भी आपां नूं माण है साडे वीरां ते चौधरी ग्रुप वालियां ते, जिन्हां ने टीम उस महान कबड्डी के खिडारी की याद दे विच बनाई है, बिट्टू दगाल की याद दे विच। सो बहुत बहुत धन्यवाद राय फैमिली वालों। $200 मेरे वीरो जिहड़ा है इस वेले बिट्टू दगाल कबड्डी क्लब के लिए आया है। किंग्स मेलबर्न वर्सेस शेरे पंजाब मेलबर्न। हरिंदर सिंह जी सोई साहब आया। सोई साहब किंग्स का जिहड़ा गुरलाल दस के गया सीगा भी थोड़ा डिस्प्यूट सी, हाँ वो मैच तो पहले ही कहने भी आपां जिहड़ा सॉल्ड आउट कर देना। बहुत बहुत मेहरबानी है सरदार हरिंदर सिंह जी सोही। हाँ दोनों टीमां जल्दी दे नाल ग्राउंड दे विच आ जाण। रवि साहोकिया वाला ला तकड़ा जफा अपनी टीम के लिए पॉइंट का वाधा कर गया। $200 रिक्की रटौल वालों पाल माले के लिए आया, बहुत धन्यवाद। और सामने अगली कबड्डी खेड मैदान दे विच फिर नौजवान गभरू पाउण दे लई गुरलाल माझे वाला गुरलाल वधिया होया है। अज 2 गुरलाल खेड रहे ने।
ਸੋ ਕਿੰਗਜ਼ ਮੈਲਬਰਨ ਸ਼ੇਰੇ ਪੰਜਾਬ ਤੋਂ ਬਾਅਦ ਅੱਛਾ ਇਹੀ ਹੁਣ ਜਲਦੀ ਦੇ ਨਾਲ ਹੀ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜੀ। ਕਿੰਗਜ਼ ਮੈਲਬਰਨ ਤੇ ਸ਼ੇਰੇ ਪੰਜਾਬ ਮੈਲਬਰਨ। ਹਾਂ ਕਿੰਗਜ਼ ਮੈਲਬਰਨ ਦੀ ਟੀਮ ਪਹਿਲਾਂ ਆਊਗੀ ਕਿਉਂਕਿ ਉਹਨਾਂ ਦਾ ਡਿਸਪਿਊਟ ਹੈ, ਥੋੜਾ ਜਿਹਾ ਰੌਲਾ ਹੈ। ਹਾਂ ਜਾਂ ਉਹਨਾਂ ਦਾ ਕੋਈ ਮੈਂਬਰ ਆ ਜਾਵੇ। ਸੋ ਪਲੀਜ਼ ਇਹ ਮਿਹਰਬਾਨੀ ਕਰਕੇ ਇਸ ਗੱਲ ਤੇ ਧਿਆਨ ਦਿਓ ਵੀ ਗਰਾਊਂਡ ਦੇ ਵਿੱਚ ਜਲਦੀ ਨਾਲ ਆ ਜਾਣ। ਪਾਲ ਮਾਲੇ ਵਾਲਾ ਪਾਲ, ਇੱਕ ਸੀਨੀਅਰ ਪਾਲ, ਆ ਜੂਨੀਅਰ ਪਾਲ, ਆਓ ਸਾਹਮਣੇ ਕੀਤੀ ਕੋਸ਼ਿਸ਼ ਨੌਜਵਾਨ ਗੱਭਰੂ ਨੇ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਹੈ। $100 ਰਿੱਕੀ ਰਟੌਲ ਵੱਲੋਂ ਇਸ ਨੌਜਵਾਨ ਪਾਲ ਮਾਲੇ ਦੇ ਲਈ ਆਇਆ। ਇੰਡੋਜ਼ ਟੀਵੀ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੋ ਅੱਜ ਦੀਆਂ ਖੇਡਾਂ ਨੂੰ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾ ਰਹੇ ਨੇ। ਸਰਦਾਰ ਰਿਸ਼ਪਾਲ ਸਿੰਘ ਜੀ ਹੇਰ ਹੋਣਾ ਦੀ ਪੂਰੀ ਟੀਮ ਹੈ ਜਿਹੜੀ ਉਹ ਪੁੱਜੀ ਹੋਈ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੰਡੋਜ਼ ਟੀਵੀ ਦੀ ਜਿਹੜੀ ਸਾਰੀ ਟੀਮ ਦਾ ਜੋ ਲਾਈਵ ਅੱਜ ਦੇ ਇਸ ਇਵੈਂਟ ਨੂੰ 34ਵੀਆਂ ਸਿੱਖ ਖੇਡਾਂ ਨੂੰ ਮੇਰੇ ਵੀਰੋ ਲਾਈਵ ਪੂਰੀ ਦੁਨੀਆ ਦੇ ਵਿੱਚ ਦਿਖਾ ਰਹੇ ਨੇ। ਪਾਲ ਮਾਲੇ ਵਾਲੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਪੈ ਚੁੱਕੀ ਹੈ ਮੇਰੇ ਵੀਰੋ। 21 ਸਾਲ ਫਿਰ 22 23 24 25 26 ਮੇਰੇ ਵੀਰੋ ਖਿਡਾਰੀ ਆ ਜਿਹੜਾ ਜੇ ਮਿਹਨਤ ਕਰਦਾ ਰਹੇ ਤੇ 40 ਸਾਲ ਤੱਕ ਜਿਹੜਾ ਹੈ ਉਹ ਖੇਡ ਸਕਦਾ ਕਿਉਂਕਿ ਪਹਿਲਾਂ ਖਿਡਾਰੀ ਖੇਡੇ ਨੇ, ਲੰਬੀ ਪਾਰੀ ਖੇਡੇ ਨੇ ਮੇਰੇ ਵੀਰੋ। ਉਹਨਾਂ ਦੇ ਤਜਰਬੇ ਨੂੰ ਦੇਖ ਕੇ ਆਪਾਂ ਆਖ ਸਕਦੇ ਹਾਂ ਪਰ ਮਿਹਨਤ ਦੀ ਲੋੜ ਹੈ ਮੇਰੇ ਵੀਰੋ। ਬੜਾ ਸ਼ੁੱਧ ਰਹਿਣਾ ਪੈਂਦਾ ਮੇਰੇ ਵੀਰੋ ਫਿਰ ਕਹਿੰਦੇ ਲੰਬੀ ਪਾਰੀ ਖੇਡੀ ਜਾਂਦੀ ਹੈ। ਔਰ ਸਾਹਮਣੇ ਕੀਤੀ ਕੋਸ਼ਿਸ਼ ਤੇ ਮੱਖਣ ਸਿੰਘ ਜੀ ਕਲਾਰਨੀ ਦਾ ਫੈਸਲਾ ਵੀ ਪੁਆਇੰਟ ਜਿਹੜਾ ਹੈ ਉਹ ਧਾਵੀ ਦੇ ਹਿੱਸੇ ਜਾ ਜੁੜਿਆ। ਪੁਆਇੰਟ ਨੌਜਵਾਨ ਜੋਗਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸੋ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਤਿਆਰ ਰਹਿਣ। ਮੈਚ ਬੜਾ ਫਸਮਾ ਖੇਡਿਆ ਜਾ ਰਿਹਾ ਹੈ। ਮੈਚ ਦੀ ਕਹਿੰਦੇ ਟੱਕਰ ਹੈ ਜਿਹੜੀ ਮੇਰੇ ਵੀਰੋ ਪੂਰੀ ਦੁਨੀਆ ਦੇਖ ਰਹੀ ਹੈ। ਐਨ ਸਵਾਦ ਆਇਆ ਪਿਆ, ਆਨੰਦ ਵੱਜਿਆ ਪਿਆ, ਜਿਵੇਂ ਕਹਿੰਦੇ ਹੁੰਦੇ ਵੀ ਠੱਠ ਵੱਜਿਆ ਪਿਆ। ਇੱਕ ਪਾਸੇ ਸਤਨਾਮ ਪਹਿਲਾਂ ਵਾਹਿਗੁਰੂ ਖੇਡਿਆ, ਹੁਣ ਸਤਨਾਮ ਖੇਡ ਰਿਹਾ। ਗੁਰਲਾਲ ਦੇ ਨਾਲ ਮੁਕਾਬਲਾ ਹੋ ਚੁੱਕਿਆ। ਖੇੜੀ ਚਹਿਲਾ ਪਿੰਡ ਹੈ, ਜ਼ਿਲ੍ਹਾ ਸੰਗਰੂਰ, ਹੁਣ ਬਰਨਾਲਾ ਮੇਰੇ ਵੀਰੋ ਸ਼ੇਰਪੁਰ ਕਾਤਰੋਂ ਦਾ ਏਰੀਆ। ਉਹ ਲੱਗ ਗਿਆ ਜੱਫਾ ਯਾਰ, ਉਹ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ। ਬਾਓ ਸਤਨਾਮ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰ ਗਿਆ। ਖੇੜੀ ਚਹਿਲਾਂ ਵਾਲਾ ਸਤਨਾਮ ਜ਼ਿਲ੍ਹੇ ਬਰਨਾਲੇ ਦਾ ਨੌਜਵਾਨ ਖਿੱਚ ਕੇ ਕੰਮ ਬਾਈ ਕਹਿੰਦਾ ਵੀ ਖਿੱਚ ਕੇ ਕੰਮ ਖਿੱਚਣਾ ਪੈਣਾ ਫਿਰ ਗੱਲ ਬਣਨੀ ਹੈ ਮੇਰੇ ਵੀਰੋ। ਫਿਰ ਹੀ ਅਗਲੇ ਰਾਊਂਡ ਦੇ ਵਿੱਚ ਪੁੱਜਿਆ ਜਾਣਾ, ਨਹੀਂ ਤੇ ਫਿਰ ਮੇਰੇ ਵੀਰੋ ਇੱਥੇ ਔਖਾ ਹੋ ਜਾਣਾ। ਪਰ ਸਾਹਮਣੇ ਕਬੱਡੀ ਬੱਬੂ ਲਸਾੜੇ ਵਾਲੇ ਦੀ ਪੈ ਚੁੱਕੀ ਹੈ। ਹਾਂ ਸਤਨਾਮ ਦੇ ਲਈ ਚੌਧਰੀ ਗਰੁੱਪ ਵੱਲੋਂ $100 ਆਇਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੌਧਰੀ ਗਰੁੱਪ ਵਾਲਿਆਂ ਦਾ। $100 ਪੈਦਾ ਕਰਦੇ ਆ, ਬਹੁਤ ਧੰਨਵਾਦ। ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਨੌਜਵਾਨ ਗੱਭਰੂ ਪਾਉਣ ਦੇ ਲਈ ਇਸ ਵੇਲੇ ਹਲਕੇ ਹਲਕੇ ਕਦਮਾਂ ਦੇ ਨਾਲ ਵਧਿਆ ਹੋਇਆ ਪਾਲ ਮਾਲੇ ਵਾਲਾ। ਕੋਈ ਦੱਸ ਸਕਦਾ ਵੀ ਪਾਲ ਦੀਆਂ ਕਿੰਨੀਆਂ ਕਬੱਡੀਆਂ ਹੋ ਗਈਆਂ? ਕੋਚ ਸਾਹਿਬ ਤੁਸੀਂ ਦੱਸੋਗੇ ਕਿਉਂਕਿ ਤੁਸੀਂ ਨੋਟ ਕਰ ਰਹੇ ਹੋ, ਪਰ ਇਹ ਤੇ ਪੈਸੇ ਨੋਟ ਕਰ ਰਹੇ ਨੇ। ਪਾਲ ਹੀ ਦੱਸ ਸਕਦਾ, ਮੇਰਾ ਖਿਆਲ ਆ 7ਵੀਂ ਜਾਂ 8ਵੀਂ ਕਬੱਡੀ ਜਿਹੜੀ ਹੈ। ਮੱਖਣ ਸਿੰਘ ਜੀ ਦੱਸਿਓ ਜਰਾ ਨਜ਼ਰ ਮਾਰ ਕੇ ਵੀ ਮੁੰਡਾ ਆਉਣ ਵਾਲੇ ਸਮੇਂ ਦੇ ਵਿੱਚ ਕਰੂ ਕੁਝ ਨਾ ਕੁਝ ਜ਼ਰੂਰ ਕਰੂ, ਕਹਿੰਦੇ ਉਮੀਦਾਂ ਵੱਡੀਆਂ ਨੇ। ਹਾਂ ਪਾਲ ਦੇ ਲਈ $100। ਹਾਂ ਰਾਣਾ ਜੀ IGF ਤੋਂ ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਪਾਲ ਦੇ ਲਈ ਵੱਡੇ ਮਾਨ ਸਨਮਾਨ ਜਿਹੜੇ ਪੁੱਜਦੇ ਕਰਦੇ ਆ ਸਾਡੇ ਵੀਰ ਨੇ। ਔਰ ਸਾਹਮਣੇ ਇੱਕ ਪਾਸੇ ਓ ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ, ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ, ਇਹਦਾ ਸਾਹੋ ਕੇ ਪਿੰਡ ਹੈ, ਰਵੀ ਨਾਮ ਹੈ। ਰਵੀ ਸਵਾਦ ਆ ਗਿਆ। $200 ਡਿੰਪੀ ਸੰਧੂ ਜੀ ਮੇਰੇ ਵੀਰੋ ਕਹਿੰਦੇ ਵੀ ਸਾਡੇ ਇਲਾਕੇ ਦੇ ਰਣੀਏ ਪਿੰਡ ਵਾਲੇ ਮਿੱਤਰ ਨੇ ਜਿਹੜੇ ਮੇਰੇ ਵੀਰੋ ਇਸ ਟੀਮ ਦੇ ਸਪਾਂਸਰ ਨੇ। ਹਾਂ ਰਾਣਾ ਤੇ ਬਿੱਲਾ ਉਹਨਾਂ ਦਾ ਰਣੀਆਂ ਪਿੰਡ ਹੈ, ਸਾਡੇ ਜ਼ਿਲ੍ਹੇ ਮੋਗੇ ਨੂੰ ਬਿਲੋਂਗ ਕਰਦੇ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਾਡੇ ਭਰਾਵਾਂ ਦਾ ਧੰਨਵਾਦ। ਮੰਦਰ ਗਾਲਬ ਦਾ ਫੈਸਲਾ ਵੀ ਪੁਆਇੰਟ ਮਾਲੇ ਵਾਲਾ ਪਾਲ ਇਸ ਵੇਲੇ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਜੋੜ ਗਿਆ। ਔਰ ਲਸਾੜੇ ਵਾਲਾ ਬੱਬੂ ਫੇਰ ਆ ਗਿਆ ਮੇਰੇ ਵੀਰੋ। ਲਸਾੜੇ ਦੀ ਧਰਤੀ ਦਾ ਬੱਬੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। 4 ਨੇ ਆਓ ਕੀਤੀ ਕੋਸ਼ਿਸ਼ ਪਰ ਤਜਰਬਾ ਹੁੰਦਾ ਹੈ। ਇਸ ਵੇਲੇ ਪੁਆਇੰਟ ਰੇਡਰ ਦਾ ਹੈ। ਲੈ ਵੀ ਜੋਤੀ ਅਗਲਾ ਮੈਚ ਸ਼ੇਰੇ ਪੰਜਾਬ ਮੈਲਬਰਨ ਤੇ ਕਿੰਗਜ਼ ਕਬੱਡੀ ਕਲੱਬ। ਸਰਬਜੀਤ ਸਿੰਘ ਜੀ ਜੌਲ ਸਾਹਿਬ ਕਹਿੰਦੇ ਵੀ $100 ਪਾਲ ਦੇ ਲਈ ਦੇ ਦਿਓ। ਹਾਂ ਰਵੀ ਸਾਹੋਕੇ ਵਾਲੇ ਦੇ ਲਈ ਕਰ ਦਿਓ। ਗੁਰਲਾਲ ਪਰ ਦੂਜੇ ਪਾਸੇ ਜਗਪਾਲਪੁਰੀਆ ਪਰ ਨਹੀਂ। ਪੁਆਇੰਟ ਜਿਹੜਾ ਰੇਡਰ ਦਾ $100 ਇਸ ਨੌਜਵਾਨ ਦੇ ਲਈ ਵੀ ਆਇਆ। ਬਹੁਤ ਬਹੁਤ ਧੰਨਵਾਦ, ਮਾਣ ਕੀਤਾ ਜਾ ਰਿਹਾ ਹੈ। ਤਾੜੀਆਂ ਵੱਜਦੀਆਂ ਨੇ,
ਡਾਲਰਾਂ ਦੇ ਨਾਲ ਮਾਣ ਸਨਮਾਨ ਇਹਨਾਂ ਕਬੱਡੀ ਦੇ ਖਿਡਾਰੀਆਂ ਦਾ ਮੇਰੇ ਵੀਰੋ ਸਾਡੇ ਸਾਰੇ ਵੀਰਾਂ ਵੱਲੋਂ ਕੀਤਾ ਜਾ ਰਿਹਾ। ਬਹੁਤ ਧੰਨਵਾਦ। ਗੋਬਿੰਦਾ ਮਾਣੂ ਕੇ ਸੰਧੂ ਪਿੰਡ ਹੈ ਇਸ ਨੌਜਵਾਨ ਦਾ, ਤੇ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਪਾਲ ਮਾਲੇ ਵਾਲਾ ਫੇਰ ਆ ਗਿਆ ਮੇਰੇ ਵੀਰੋ, ਐਨ ਲਿਸ਼ਕਦੇ ਨੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਵਾਲੇ ਭੇਡ ਵਿੱਚ ਤਾਕਤਾਂ ਨੇ ਗੁੱਝੀਆਂ। ਚੜ੍ਹਦੀ ਜੀ ਵਰੇਸ 19 20 21 22 23 25 ਸਾਲ ਦੀ ਉਮਰ ਤੱਕ ਜਿਹੜਾ ਬੰਦਾ ਪਲੇਅਰ ਬਣ ਸਕਦਾ ਹੈ। ਔਰ ਮੇਰੇ ਵੀਰੋ ਇੱਕ ਪਾਸੇ ਸਤਨਾਮ ਹੈ ਪਰ ਦੂਜੇ ਪਾਸੇ ਮਾਲੇ ਵਾਲਾ ਪਾਲ। ਫਿਨਿਸ਼, ਮੈਚ ਸਮਾਪਤ। ਮੈਚ ਸਮਾਪਤ ਆ। ਸੋਹੀ ਸਾਹਿਬ ਕੀ ਸਕੋਰ ਨੇ? ਅੱਛਾ ਅੱਛਾ, ਕਿੰਗਜ਼ ਮੈਲਬੌਰਨ ਤੇ ਸ਼ੇਰੇ ਪੰਜਾਬ ਦਾ ਮੈਚ ਹੋਣਾ, ਤੇ ਫਿਰ ਮੀਰੀ ਪੀਰੀ ਤੇ ਬਾਈਕਾਟੋ ਨਿਊਜ਼ੀਲੈਂਡ। ਜੱਗਾ ਕੋਟੇ ਵਾਲਾ। ਅਸੀਂ ਮਲੇਸ਼ੀਆ ਖੇਡਣ ਗਏ ਤੇ ਉੱਥੇ ਇਹਨੂੰ ਫੋਨ ਆਇਆ ਵੀ ਤੇਰਾ ਵੀਜ਼ਾ ਲੱਗ ਗਿਆ। ਇਹ 2-3 ਸਾਲ ਦੀ ਗੱਲ ਹੈ। ਤੇ ਉੱਥੋਂ ਨੌਜਵਾਨ ਸਿੱਧਾ ਮੇਰੇ ਵੀਰੋ ਇਹ ਆਸਟ੍ਰੇਲੀਆ ਪੁੱਜਿਆ। ਕੋਟੇ ਵਾਲਾ ਜੱਗਾ। ਇਧਰ ਸੁੱਚਾ ਆ ਗਿਆ ਧਰਮੀ ਵਾਲੀਆ। ਲੈ ਵੀ ਸੁੱਚਾ, ਬੜੇ ਲੰਬੇ ਸਮੇਂ ਬਾਅਦ ਤੇਰੇ ਦਰਸ਼ਨ ਹੋਇਆ ਨੌਜਵਾਨ ਹੈ। ਪਿੱਛੇ ਪਿੱਛੇ ਮੰਨਾ ਵੀ ਆ ਗਿਆ ਬਲ 9 ਦੀ ਧਰਤੀ ਦਾ। ਇੱਕ ਉਹ ਨੌਜਵਾਨ ਆਇਆ ਜਿਹਨੇ ਕਹਿੰਦੇ ਗੱਡੀ ਜਿੱਤੀ ਹੈ ਮੇਰੇ ਵੀਰੋ। ਲੈ ਵੀ ਗਿੰਦਿਆ, ਬੜੇ ਸਮੇਂ ਬਾਅਦ ਦਰਸ਼ਨ ਤੇਰੇ ਨੌਜਵਾਨਾਂ ਹੋਏ ਹੈ। ਬੱਗੇ ਪਿੰਡ ਵਾਲਾ ਗਿੰਦਾ। ਸਾਰੇ ਸਾਡੇ ਸਤਿਕਾਰਯੋਗ ਵੀਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੁੱਜਦੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ। ਬੱਬੂ ਪਿੰਡਰ ਵੀ ਆ ਗਿਆ। ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਸੋ ਬੜਾ ਵਧੀਆ ਮੈਚ ਜਿਹੜਾ ਕਿੰਗਜ਼ ਵਰਸਸ ਸ਼ੇਰੇ ਪੰਜਾਬ ਦਾ ਹੋਵੇਗਾ। ਜਿਹੜਾ ਹੁਣੇ ਮੈਚ ਖਤਮ ਹੋਇਆ ਹੈ ਉਹਦੇ ਸਕੋਰ ਬਿੱਟੂ ਦਗਾਲ ਸਪੋਰਟਸ ਕਲੱਬ ਮੈਲਬੌਰਨ ਦੇ ਪੁਆਇੰਟ ਨੇ 17 ਤੇ ਵੈਸਟਰਨ ਖਾਲਸਾ ਸਿਡਨੀ ਦੇ ਨੇ 23.5। ਬਿੱਟੂ ਦਗਾਲ ਸਪੋਰਟਸ ਕਲੱਬ 17, ਵੈਸਟਰਨ ਖਾਲਸਾ ਸਿਡਨੀ 23.5। ਜਿਹੜਾ ਫਸ ਗਿਆ ਇਸੇ ਬੰਦਾ ਜਾ ਉਹ ਜਿਹੜੇ ਪਾਸ ਪਏ ਸੀਗੇ ਉਹ ਜਿਹੜੇ ਸੁਲੱਖਣ ਜਿਹੜੇ ਇੱਥੇ ਪਾਸ ਪਏ ਸੀਗੇ ਇਹ ਦੂਜੇ ਛੋਟੇ ਦੇਈ ਫਿਰ ਠੀਕ ਹੈ ਦੇਈ ਦੋ ਸਾਹਮ ਕੇ ਰੱਖੋ ਨਾ ਵੇ ਚੱਕੀ ਜਾਂਦੇ ਯਾਰ ਉਹ ਯਾਰ ਰੌਲਾ ਹੁਣ ਆਵਾਜ਼ ਹੈ ਝੱਗੀ ਨੇ ਕਾਰ ਪਾਰਕਿੰਗ ਦੀ ਕਾਫੀ ਵਿਹਲੀ ਸੀਗੀ ਇਹਨੂੰ ਕਹਿੰਦੇ ਕੋ ਝੱਗੀ ਜੇ ਪਾਈਓ ਉਹਨੂੰ ਵੀ ਆ ਜਾਂਦਾ। ਹੈਲੋ ਹੈਲੋ, ਹਾਂਜੀ ਕਿੰਗਜ਼ ਮੈਲਬੌਰਨ ਦੀ ਟੀਮ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆਵੇ। ਕਿੰਗਜ਼ ਮੈਲਬੌਰਨ। ਹੈਲੋ ਹੈਲੋ, ਵਾਈਕਾਟੋ ਨਿਊਜ਼ੀਲੈਂਡ ਤੇ ਮੀਰੀ ਪੀਰੀ ਇਹ ਵੀ ਟੀਮਾਂ ਤਿਆਰ ਰਹਿਣ। ਵਾਈਕਾਟੋ ਨਿਊਜ਼ੀਲੈਂਡ ਤੇ ਮੀਰੀ ਪੀਰੀ। न्यूजीलैंड वाले ना ना एक शेरे पंजाब मेलबर्न किंग्स वाला क्लियर करोगे तो सही यार शेरे पंजाब किथों शेरे पंजाब ਦਾ ਮੈਚ ਹੀ ਨੌਵਾਂ ਮੈਚ ਹੈ ਨਾ ਬ੍ਰਿਸਬਨ ਯਾਦ ਤਾਂ ਲਿਖਿਆ ਹਾਂ ਬ੍ਰਿਸਬਨ ਸ਼ੇਰੇ ਪੰਜਾਬ ਆਈਓ। ਹੈਲੋ ਹੈਲੋ, ਹਾਂਜੀ ਕਿੰਗਜ਼ ਸਪੋਰਟਸ ਕਲੱਬ ਮੈਲਬੌਰਨ ਪਲੀਜ਼ ਜਲਦੀ ਦੇ ਨਾਲ ਆ ਜਾਣ ਟੀਮਾਂ। ਮੀਰੀ ਪੀਰੀ ਤੇ ਵਾਈਕਾਟੋ ਨਿਊਜ਼ੀਲੈਂਡ
ਇਹ ਟੀਮਾਂ ਜਲਦੀ ਦੇ ਨਾਲ ਗਰਾਊਂਡ 'ਚ ਆ ਜਾਣ। ਉਹਨਾਂ ਦਾ ਆਇਆ ਹੀ ਨਹੀਂ ਸਿੰਘ ਸਭਾ ਦਾ ਆਇਆ ਹੀ ਨਹੀਂ ਅਜੇ। ਸਿੰਘ ਸਭਾ ਦੀ ਵਾਰੀ ਨਹੀਂ ਆਈ ਅਜੇ। ਮੈਲਬੌਰਨ ਆਈ ਹੋਣੀ ਆ। ਕਾਕਾ ਦੇਖੀ ਸਿੰਘ ਸਭਾ ਭਾਈ ਸੋਖਾ ਤੇ ਅਮਰਜੀਤ ਕੌਣ ਹੈ? ਅੱਛਾ ਜੀ ਆਪਣੇ ਅਮਰਜੀਤ ਆ ਸੋਖਾ ਨਹੀਂ ਮੈਨੂੰ ਸਾਬੀ ਭਾਈ ਨੇ ਭੇਜਿਆ ਕਹਿੰਦਾ ਸੋਖੇ ਦੇ ਅਮਰਜੀਤ ਨਾਲ ਗੱਲ ਕਰੋ ਵੀ ਅਸੀਂ ਨਹੀਂ ਪਾਪੀ ਕਹਿੰਦੇ। ਅੱਛਾ ਜੀ ਇਹ ਫਾਰਮ ਹੈ ਤੁਹਾਡਾ ਬਟ ਇਹਦੇ ਚ ਉਹ ਲਿਖਿਆ ਹੋਇਆ ਵੀ ਉਹਨੂੰ ਹੰਡੇ ਦੀ ਆਪਾਂ ਭਰ ਸਕਦੇ ਹੋ। ਪੰਡਤ ਨਾ ਮੈਂ ਸੀਗਾ ਪੰਡਤ ਭਰ ਕੇ ਦਿਓ ਹਨਾ ਜੋ ਤੁਹਾਡਾ ਮੈਚ ਤੁਹਾਡਾ ਭਰਨਾ ਬਣਦਾ ਸਾਡੀ ਲੋੜ ਨਹੀਂ ਹੈ ਨਾ ਬਸ ਇਹ ਮੈਂ ਮੋੜ ਕੇ ਬਾਅਦ ਚ ਸਾਡੇ ਹੈਲੋ, ਕਿੰਗਜ਼ ਮੈਲਬਨ ਦੀ ਟੀਮ ਨੂੰ ਬੇਨਤੀ ਆ ਵੀ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜੇ। ਕਿੰਗਜ਼ ਮੈਲਬਨ ਸ਼ੁਰੂ ਹੋ ਗਿਆ ਤੁਸੀਂ ਬਹਿ ਸਕਦੇ। ਇੱਕ ਬੇਨਤੀ ਹੈ ਸਾਰੀ ਸੰਗਤ ਨੂੰ, ਗੁਰਦੁਆਰਾ ਸਾਹਿਬ ਸਵੈਨਹਿਲ ਸਿੱਖ ਐਸੋਸੀਏਸ਼ਨ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਣੀ ਹੈ। ਸੋ ਬਾਹਰ ਜਿਹੜੀ ਉਹਨਾਂ ਦੀ ਸਵੈਨਹਿਲ ਸਿੱਖ ਐਸੋਸੀਏਸ਼ਨ ਦੀ ਪ੍ਰਬੰਧਕ ਕਮੇਟੀ ਪੁੱਜੀ ਹੋਈ ਹੈ। ਸੋ ਜੇ ਕੋਈ ਵੀ ਮੇਰਾ ਵੀਰ ਭੈਣ ਭਰਾ ਗੁਰੂ ਘਰ ਦੀ ਸੇਵਾ ਦੇ ਲਈ ਆਪਣਾ ਸਹਿਯੋਗ ਕਰਨਾ ਚਾਹੁੰਦਾ ਹੈ ਤਾਂ ਬਾਹਰਲੀ ਸਾਈਡ ਜਿਹੜਾ ਕਰ ਸਕਦਾ। ਸਵੈਨਹਿਲ ਗੁਰੂ ਘਰ ਦੀ ਜਿਹੜੀ ਉਸਾਰੀ ਹੋਣੀ ਹੈ, ਸੋ ਉਹਦੇ ਲਈ ਜਿਹੜੇ ਕਿਸੇ ਨੇ ਵੀ ਸੇਵਾ ਕਰਨੀ ਹੋਵੇ ਤਾਂ ਉਹ ਸਟੇਜ ਦੀ ਬੈਕ ਸਾਈਡ ਤੇ ਜਾ ਕੇ ਕਰ ਸਕਦੇ ਆ ਜੀ। ਬੜੀ ਮਿਹਰਬਾਨੀ। ਨਹੀਂ ਆਈ ਸੀ ਉਹਦੇ ਕਰਕੇ ਇਹ ਕੱਟਿਓ ਮੈਚ ਉਹਦੇ ਆਪਣਾ ਅਗਲਾ ਕੱਟ ਹੋ ਗਿਆ ਜਿੱਦਾਂ ਹੁਣ ਪਹਿਲੋਂ ਜਿਹੜਾ ਹੁੰਦਾ ਸੀ। ਹੁਣ ਬਾਕੀ ਸਾਰੇ ਇੱਦਾਂ ਹੋਣੇ ਆ। ਹਾਂਜੀ, ਇੱਕ ਜੀਪ ਹੈ ਕਿਉਂਜਲੈਂਡ ਨੰਬਰ ਦੀ ਕਿੰਗ 02, ਉਹਨੂੰ ਜਿਹਦੀ ਵੀ ਹੈਗੀ ਆ ਉਹਨੂੰ ਪਰੇ ਕਰ ਲਓ ਕਿਉਂਕਿ ਰਸਤਾ ਬਲੌਕ ਕੀਤਾ ਹੋਇਆ ਉਹਨੇ। ਕਿਉਂਜਲੈਂਡ ਨੰਬਰ ਪਲੇਟ ਕਿੰਗ 02 ਜੀਪ। ਹੈਲੋ ਇਹ ਚੱਲਦਾ ਹੈਲੋ ਚੱਲਦਾ ਕਿ ਨਹੀਂ? ਹਾਂਜੀ, ਕੁਈਨਜ਼ਲੈਂਡ ਦੀ ਨੰਬਰ ਪਲੇਟ ਦੀ ਜੀਪ ਕਾਰ ਖੜੀ ਹੈ ਜਿਹਦਾ ਨੰਬਰ ਹੈ ਕਿੰਗ 02। ਉਹ ਜਿਹੜਾ ਕਿੰਗ ਆ ਫਿਰ ਉਹਨੂੰ ਚੱਕ ਕੇ ਲੈ ਜਾਣਾ ਤਾਂ ਫਿਰ ਤੈਨੂੰ $1000 ਦੇ ਕੇ ਛਡਵਾ ਕੇ ਲਿਆਉਣਾ ਪੈਣਾ। ਪਲੀਜ਼ ਕਿਰਪਾ ਕਰਕੇ ਜਿਹੜੀ ਆਪਣੀ ਕਾਰ ਹੈ ਨਾ ਉਹਨੂੰ ਉੱਥੋਂ ਮੂਵ ਕਰ ਲਓ। ਜਿਹੜੇ ਟੋਇੰਗ ਟਰੱਕ ਵਾਲੇ ਆ ਉਹ ਆਉਂਦੇ ਆ ਤੇ ਜੇ 10-15 ਮਿੰਟਾਂ 'ਚ ਤੁਸੀਂ ਕਾਰ ਨਾ ਮੂਵ ਕੀਤੀ ਤੇ ਬਾਅਦ 'ਚ ਫੇਰ ਨਾ ਦੱਸਿਓ, ਫਿਰ ਉਹ ਨਹੀਂ ਟੋ ਵਾਲਿਆਂ ਨੇ ਕਰਕੇ ਲੈ ਜਾਣੀ ਆ ਤੇ ਨਾਲੇ ਫਾਈਨ ਹੋਣਾ ਤਾਂ ਨਾਲੇ ਜਿਹੜੇ ਟੋ ਵਾਲਿਆਂ ਦੇ ਪੈਸੇ ਉਹ ਵੀ ਦੇਣੇ ਪੈਣੇ ਆ। ਤੇ ਕਿਰਪਾ ਕਰਕੇ ਜਿਹੜੀ ਜੀਪ ਹੈ ਕਾਰ ਕਿੰਗ 02 ਪਲੀਜ਼ ਜਲਦੀ ਤੋਂ ਜਲਦੀ ਉਹਨੂੰ ਉੱਥੋਂ ਮੂਵ ਕਰ ਲਓ। ਥੈਂਕ ਯੂ। ਜਿੱਥੇ ਸਾਡੇ ਇਸ ਮੇਲੇ ਨੂੰ, ਇਸ ਖੇਡਾਂ ਨੂੰ
ਇੰਡੋਜ਼ ਟੀਵੀ ਦੀ ਟੀਮ ਆ ਜਿਹੜੀ ਲਾਈਵ ਕਵਰੇਜ ਕਰ ਰਹੀ ਹੈ ਔਰ ਉੱਥੇ ਕਬੱਡੀ ਜੰਕਸ਼ਨ ਨਿਊਜ਼ੀਲੈਂਡ ਆਸਟ੍ਰੇਲੀਆ ਇੰਡੀਆ ਦੇ ਖੇਡ ਮੈਦਾਨਾਂ ਤੋਂ ਵੱਖੋ ਵੱਖਰੇ ਖੇਡ ਮੈਦਾਨਾਂ ਤੋਂ ਲਾਈਵ ਦਿਖਾਉਂਦੇ ਆ ਸਾਡੇ ਵੀਰ ਨੇ। ਸੋ ਵੀ ਆਪਣੀ ਟੀਮ ਦੇ ਨਾਲ ਜਿਹੜੇ ਪੁੱਜ ਗਏ ਨੇ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਮਨੀ ਹੋਣਾ ਦਾ, ਮਨੀ ਬਰਾੜ ਗੋਗੋ ਹਣੀ, ਉਹਨਾਂ ਦੇ ਸਾਰੇ ਸਾਥੀਆਂ ਦਾ, ਕਬੱਡੀ ਜੰਕਸ਼ਨ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਔਰ ਉੱਥੇ ਇੰਡੋਜ਼ ਟੀਵੀ ਦੀ ਟੀਮ ਦਾ ਧੰਨਵਾਦ।
ਬ੍ਰਿਸਬਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। ਚੱਲਦਾ ਹੈਲੋ ਹਾਂਜੀ, ਸਾਡੇ ਕੋਲ ਇੱਕ ਪਰਸ ਹੈ ਜਿਸ ਵਿੱਚ ਡਰਾਈਵਿੰਗ ਲਾਇਸੈਂਸ ਵੀ ਹੈ, ਜਿਸ ਤੇ ਲਿਖਿਆ ਦਿਵਿਆ ਦੋਸਾਂਝ ਵਿਕਟੋਰੀਆ ਦਾ ਲਾਇਸੈਂਸ ਆ। ਦਿਵਿਆ ਦੋਸਾਂਝ ਵਿਕਟੋਰੀਆ ਦਾ ਲਾਇਸੈਂਸ ਆ ਤੇ ਨਾਲ ਇਹ ਪਰਸ ਵੀ ਆ। ਜਿਨ੍ਹਾਂ ਦਾ ਹੈਗਾ ਇੱਥੋਂ ਆ ਕੇ ਆ ਜਿਹੜਾ ਡੈਸਕ ਹੈਗਾ ਜਿੱਥੇ ਸਕੋਰ ਲਿਖਦੇ ਆ ਉੱਥੋਂ ਆ ਕੇ ਲੈ ਲਓ। ਵਿਕਟੋਰੀਆ ਦਾ ਡਰਾਈਵਿੰਗ ਲਾਇਸੈਂਸ ਦਿਵਿਆ ਦੋਸਾਂਝ। ਬਹੁਤ ਤਕੜਾ ਮੈਚ ਕਿ ਹੋਣ ਲੱਗਾ ਮੈਚ ਜਿਹਨੂੰ ਸਾਨਾ ਵਾਲਾ ਭੇਡ ਕਹਿੰਦੇ, ਧਾਵੀ ਅਤੇ ਜਾਫੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ। ਆ ਮੈਚ ਬਹੁਤ ਵੱਡਾ ਮੈਚ ਹੈ ਮੇਰੇ ਵੀਰੋ ਕਿ ਖੁਸ਼ੀਆਂ ਬੀਜ ਜ਼ਬਾਨਾਂ ਹਾਸੇ ਉੱਗਣਗੇ, ਖੁਸ਼ੀਆਂ ਬੀਜ ਜ਼ਬਾਨਾਂ ਹਾਸੇ ਉੱਗਣਗੇ। ਬੰਦਿਆ ਮਨ ਮਰਜ਼ੀਆਂ ਨਾ ਕਰ ਬੋਲ ਤਾਂ ਉਹਦੇ ਹੀ ਪੁੱਗਣਗੇ, ਬੰਦਿਆ ਮਨ ਮਰਜ਼ੀਆਂ ਨਾ ਕਰ ਬੋਲ ਤਾਂ ਉਹਦੇ ਹੀ ਪੁੱਗਣਗੇ। ਆਓ ਸਾਹਮਣੇ ਪਹਿਲੀ ਕਬੱਡੀ ਮੇਰੇ ਵੀਰੋ, ਮੁੰਡਾ ਅਮਰੀਕਾ ਤੋਂ ਖੇਡਣ ਦੇ ਲਈ ਆਇਆ। ਆ ਮੁੰਡੇ ਨੇ ਕਹਿੰਦੇ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਆ। ਪਰ ਪਹਿਲੀ ਕਬੱਡੀ ਤੇ ਪਹਿਲਾ ਜੱਫਾ ਕੌਣ ਹੈ? ਇਹ ਚੋਲੇ ਵਾਲੇ ਕਹਿੰਦੇ ਸੁਖਮਨ ਦਾ ਵੀਰ ਅਰਸ਼ ਮੇਰੇ ਵੀਰੋ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਕਿੰਗਜ਼ ਕਬੱਡੀ ਕਲੱਬ ਦੇ ਲਈ। ਹਰ ਇੱਕ ਜੱਫੇ ਦਾ 200 ਤੇ ਹਰ ਇੱਕ ਰੇਡ ਦਾ $100। ਕਿੰਗਜ਼ ਸਪੋਰਟਸ ਕਲੱਬ ਵਾਲੇ ਕਹਿੰਦੇ ਵੀ ਮਾਣ ਕਰਾਂਗੇ ਆਪਾਂ। ਲੈ ਵੀ ਜੋਤੀ ਅੱਜ ਐਨ ਸਿਰਾ ਹੋ ਗਿਆ। ਮੈਂ ਪਹਿਲਾਂ ਬੋਲਿਆ ਤੂੰ ਕਹਿੰਦਾ ਮੀਂਹ ਨਹੀਂ ਹਟਦਾ, ਮੈਂ ਕਿਹਾ ਕਹਿੰਦਾ ਬੰਦਿਆ ਮਨ ਮਰਜ਼ੀਆਂ ਨਾ ਕਰ ਬੋਲ ਤਾਂ ਉਹਦੇ ਹੀ ਪੁੱਗਣਗੇ। ਇਹ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ। ਜਿੰਨੀ ਮਿਹਨਤ ਸਾਰੀ ਮੈਨੇਜਮੈਂਟ ਨੇ ਤੁਸੀਂ ਸਾਰੇ ਭਰਾਵਾਂ ਨੇ ਰਲ ਕੇ ਕੀਤੀ ਹੈ, ਇਹ ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ। ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਹੋਈ ਧੁੱਪ ਹੈ, ਧਰਮੀਵਾਲ ਦੀ ਧਰਤੀ ਹੈ, ਸ਼ਾਹਕੋਟ ਦਾ ਇਲਾਕਾ ਹੈ। ਪਰ ਦੂਜੇ ਪਾਸੇ ਜੱਟ ਗੜੀ ਤਰਖਾਣਾ ਵਾਲਾ, ਇੱਕ ਪਾਸੇ ਸੁੱਚਾ ਧਰਮੀਵਾਲ ਦਾ ਤੇ ਦੂਜੇ ਪਾਸੇ ਜੱਟ। ਲਾ ਤਕੜਾ ਜੱਫਾ $200 ਕਹਿੰਦੇ ਕਿੰਗਜ਼ ਕਬੱਡੀ ਕਲੱਬ ਵਾਲਿਆਂ ਨੇ ਮਾਣ ਕਰ ਦਿੱਤਾ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਆ ਸਾਰੇ ਭਰਾਵਾਂ ਦਾ। ਔਰ ਅਗਲੀ ਕਬੱਡੀ ਗਾਗੇ ਵਾਲੀ ਹੈ, ਇਸ ਵੇਲੇ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਹਾਂਜੀ, ਅਮਰਜੀਤ ਸਿੰਘ ਬੈਂਸ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਹੁਤ ਵੱਡੀ ਸਪੋਰਟ ਹੈ ਉਹਨਾਂ ਦੀ ਮੇਰੇ ਵੀਰੋ, ਬਹੁਤ ਬਹੁਤ ਮਿਹਰਬਾਨੀ ਅਮਰਜੀਤ ਸਿੰਘ ਜੀ ਬੈਂਸ ਹੋਣਾ ਦਾ। ਆਇਆ ਗਾਗੇ ਵਾਲੀ ਆ, ਗਾਗੇਵਾਲ ਪਿੰਡ ਹੈ ਮੇਰੇ ਵੀਰੋ। ਇੱਕ ਪਾਸੇ ਗਿੰਦਾ ਹੈ ਔਰ ਦੂਜੇ ਪਾਸੇ ਕਹਿੰਦੇ ਬੱਬੂ ਭਿੰਡਰਾ ਜਿਹਨੇ ਜੌਂਡੀਅਰ ਜਿੱਤਿਆ ਹੈ। ਰੁੰਮੀ ਦੇ ਮੇਲੇ ਤੇ ਗੱਲਾਂ ਹੋਈਆਂ ਵੀ ਜੌਂਡੀਅਰ ਦਾ ਜੇਤੂ ਕੌਣ ਰਿਹਾ, ਇਹ ਬੱਬੂ ਭਿੰਡਰ ਰਿਹਾ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੋਟੇ ਵਾਲਾ ਜੱਗਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਔਜ਼ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਔਜ਼ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੇਰੇ ਵੀਰੋ। ਬਹੁਤ ਵੱਡੀ ਸਪੋਰਟ ਹੈ ਅੱਜ ਇਹਨਾਂ ਸਿੱਖ ਗੇਮਸ ਦੇ ਲਈ ਮੇਰੇ ਵੀਰੋ। ਔਜ਼ ਗਰੁੱਪ ਦਾ ਬਹੁਤ ਵੱਡਾ ਨਾਮ ਹੈ ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਕਬੱਡੀ ਜੱਗਾ ਕੋਟੇ ਵਾਲਾ ਪਾਉਣ ਦੇ ਲਈ ਵਾਧਾ ਹੋਇਆ ਹੈ। ਆ ਦੂਜਾ ਜੱਫਾ ਲੱਗੂ ਕਿ ਨਹੀਂ ਚੋਲੇ ਵਾਲੇ ਦਾ ਮੁੰਡਾ ਕਹਿੰਦੇ ਸੰਧੂਆਂ ਦਾ ਕਰੂ ਕਮਾਲ ਮਿੱਤਰੋ। ਇੱਕ ਪਾਸੇ ਅਰਸ਼ ਸੁਖਮਨ ਅਰਸ਼ ਔਰ ਦੂਜੇ ਪਾਸੇ ਜੱਗਾ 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 ਜਲਾਲ ਵਾਲੇ ਹਰਜੀ ਪਾਸੇ ਪੁਆਏ। ਕਿਆ ਬਾਤ ਹੈ, ਕਿਆ ਬਾਤ। ਆਸਟ੍ਰੇਲੀਆ ਵਾਲੇ ਤਾੜੀਆਂ ਉਦਾਂ ਨਹੀਂ ਵੱਜੀਆਂ ਜਿੱਦਾਂ ਵੱਜਣੀਆਂ ਚਾਹੀਦੀਆਂ ਸੀ। ਆ ਸਵਾਦ ਆ ਗਿਆ ਮੇਰੇ ਵੀਰੋ, ਐ ਨਜ਼ਾਰਾ ਹੈ। ਇਹ ਸੰਦੀਪ ਲੁੱਦਰ ਹੈ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ ਉੱਤੋਂ ਪੈਂਦੀ ਭੂਰ। ਆਓ ਜੱਫਾ ਪੱਟੀ ਵਾਲੇ ਦਾ ਹੁਣ ਹੰਦੇ ਹੋ ਗਏ ਦੂਰ, ਹੁਣ ਹੰਦੇ ਹੋ ਗਏ ਦੂਰ। ਇੱਕ ਪਾਸੇ ਹਰਜੀਤ ਪੱਟੀ ਹੈ ਸ਼ੇਰੇ ਪੰਜਾਬ ਕਲੱਬ ਦੇ ਲਈ, ਲੁੱਦਰ ਨੂੰ ਜੱਫਾ ਲਾ ਪਾਊ ਕਿ ਨਹੀਂ। ਤੇ ਪੁਆਇੰਟ ਜਿਹੜਾ ਹੈ ਰੇਡਰ ਦਾ ਪੁਆਇੰਟ, ਰੇਡਰ ਦਾ ਪੁਆਇੰਟ ਸੰਦੀਪ ਲੁੱਦਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਔਰ ਅਗਲੀ ਕਬੱਡੀ ਨੌਜਵਾਨ ਗੱਭਰੂ ਇਸ ਵੇਲੇ ਪਾਉਣ ਦੇ ਲਈ ਮੰਨਾ ਬਲ ਨੌ ਪਿੰਡ ਵਾਲਾ, ਬਲ ਨੌ ਪਿੰਡ ਵਾਲਾ ਮੰਨਾ ਕੰਬਾਈਨ ਦਾ ਵੀ ਜੇਤੂ ਰਿਹਾ ਹੈ, ਆ ਗੱਡੀ ਦਾ ਵੀ ਜੇਤੂ ਰਿਹਾ ਮੇਰੇ ਵੀਰੋ। ਇਸ ਵੇਲੇ ਨੌਜਵਾਨ ਗੱਭਰੂ ਪੁਆਇੰਟ ਲੈ ਕੇ ਵਾਪਸ ਗਿਆ। ਬਲ ਨੌ ਦੀ ਧਰਤੀ ਪ੍ਰਸਿੱਧ ਹੈ ਔਰ ਪੁਆਇੰਟ ਜਿਹੜਾ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਵਾਹਿਗੁਰੂ ਮਿਹਰ ਕਰੇ। ਔਰ ਅਗਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਪਾਉਣ ਦੇ ਲਈ ਸਿੱਧਵਾਂ ਕਲਾਂ ਵਾਲਾ ਨੀਨਾ। ਨੀਨਾ ਸਿੱਧਵਾਂ ਦਾ ਪੁਆਇੰਟ ਲੈ ਕੇ ਵਾਪਸ ਗਿਆ ਹੈ ਆਪਣੀ ਟੀਮ ਦੇ ਲਈ। ਬਹੁਤ ਫਸਵੀਂ ਟੱਕਰ ਹੈ ਮੇਰੇ ਵੀਰੋ। ਧਰਮੀ ਵਾਲੀਆ ਸੁੱਚਾ ਅਗਲੀ ਕਬੱਡੀ ਪਾ ਰਿਹਾ ਹੈ। ਸੁੱਚਾ ਧਰਮੀਵਾਲ ਪਿੰਡ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਧਰਮੀਵਾਲ ਵੀ ਸ਼ਾਹਕੋਟ ਦੇ ਲਾਗੇ ਹੈ। ਸ਼ਾਹਕੋਟ ਇਲਾਕੇ ਨੇ ਵੱਡੇ ਖਿਡਾਰੀ ਮੇਰੇ ਵੀਰੋ ਜਿਹੜੇ ਪੈਦਾ ਕੀਤੇ ਹੈ। ਔਰ ਸਾਹਮਣੇ ਵੇਖਦਾ ਵੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਗੱਭਰੂ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ ਹੈ। ਇੱਕ ਪਾਸੇ ਕਹਿੰਦੇ ਅਰਸ਼ ਫੇਰ ਕੋਸ਼ਿਸ਼ ਕਰਦਾ ਹੈ। ਅਰਸ਼ ਦੇ ਘਰ ਵਾਹਿਗੁਰੂ ਨੇ ਪੁੱਤਰ ਦੀ ਦਾਤ ਬਖਸ਼ੀ ਹੈ, ਮੁਬਾਰਕਬਾਦ ਵੀ ਦਿੰਦੇ ਹੈ। ਔਰ ਨੌਜਵਾਨ ਗੱਭਰੂ ਨੂੰ ਮੇਰੇ ਵੀਰੋ ਸਮੁੱਚੇ ਪਰਿਵਾਰ ਨੂੰ ਦੁਬਾਰਾ ਫੇਰ ਸੁਖਮਨ ਆ ਗਿਆ। ਔਰ ਸਾਹਮਣੇ ਵੇਖਦਾ ਵੀ ਗਾਗੇਵਾਲ ਪਿੰਡ ਵਾਲਾ ਇਸ ਵੇਲੇ ਨੌਜਵਾਨ ਗੋਲਡੀ ਪਾਉਣ ਦੇ ਲਈ ਵਧਿਆ ਹੋਇਆ ਕਬੱਡੀ। ਉਧਰ ਵੇਖਣਾ ਵੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕਹਿੰਦੇ ਬੱਬੂ ਭਿੰਡਰ ਤਿਆਰ ਵਰ ਤਿਆਰ ਹੈ, ਹਰਜੀਤ ਪੱਟੀ ਹੈ, ਗਿੰਦਾ ਬੱਗੇ ਪਿੰਡ ਵਾਲਾ ਮੰਗੀ ਦਾ ਭਤੀਜਾ ਔਰ ਨਾਲ ਮਾੜੂ ਰੁੜਕੇ ਵਾਲਾ। ਪਰ ਸਾਹਮਣੇ ਵੇਖਦਾ ਵੀ ਜਾਨ ਬੜੀ ਹੈ, ਜਿਵੇਂ ਪ੍ਰੋਫੈਸਰ ਸਾਹਿਬ ਕਹਿੰਦੇ ਹੁੰਦੇ ਵੀ ਜ਼ੋਰ ਬਸ਼ਰਮ ਹੁੰਦਾ ਹੈ, ਆਪਣੀ ਕਹਾਣੀ ਰਚ ਜਾਂਦਾ ਹੈ। ਉਸੇ ਤਰ੍ਹਾਂ ਅੱਜ ਜ਼ੋਰ ਬਸ਼ਰਮ ਵਾਲੀ ਗੱਲ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਮੱਖਣ ਸਿੰਘ ਜੀ ਹੋ ਰਹੀ ਹੈ। ਆਨੰਦ ਵੱਖਰਾ ਹੈ, ਆਨੰਦ ਵੱਖਰਾ। ਕਿਆ ਕੁਦਰਤ ਹੈ ਕਿ ਅਨੰਤ ਕੁਦਰਤ ਬੇਅੰਤ ਕੁਦਰਤ ਤੇਰੀ ਜੈ ਜੈਕਾਰ ਕੁਦਰਤ, ਅਨੰਤ ਕੁਦਰਤ ਬੇਅੰਤ ਕੁਦਰਤ ਤੇਰੀ ਜੈ ਜੈਕਾਰ ਕੁਦਰਤ। ਕੁਦਰਤ ਦੀ ਜੈ ਜੈਕਾਰ ਹੈ, ਕੁਦਰਤ ਦੀ ਚਾਰ ਛਪੇਰੇ ਜੈ ਜੈਕਾਰ ਹੈ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਨੌਜਵਾਨ ਇਸ ਵੇਲੇ ਪਾਉਣ ਦੇ ਲਈ ਫੇਰ ਵਧਿਆ ਹੋਇਆ ਹੈ। ਚਾਰ ਤਿਆਰ ਵਰ ਤਿਆਰ ਨੇ। ਹੁਣ ਵੇਖਣਾ ਵੀ ਸ਼ੇਰੇ ਪੰਜਾਬ ਕਬੱਡੀ ਕਲੱਬ ਦਾ ਕਿਹੜਾ ਨੌਜਵਾਨ ਮੇਰੇ ਵੀਰੋ ਇਸ ਨੌਜਵਾਨ ਗੱਭਰੂ ਨੂੰ ਡੱਕ ਪਾਊਗਾ। ਗੱਲ ਸਮੇਂ ਦੀ ਹੈ ਜਾਂ ਫਿਰ ਕਿੰਗ ਸਪੋਰਟਸ ਕਲੱਬ ਦੇ ਲਈ, ਵਿਸ਼ਾਲ ਹੋਣਾ ਦੀ ਖੇਡ ਕਲੱਬ ਦੇ ਲਈ, ਲਾਰਡ ਜੌਨ ਗੁਰਦਾਸਪੁਰੀਏ ਦੀ ਖੇਡ ਕਲੱਬ ਦੇ ਲਈ, ਸਵਰਨ ਤੇ ਗੌਰਵ ਹੋਣਾ ਦੀ ਖੇਡ ਕਲੱਬ ਦੇ ਲਈ ਪੁਆਇੰਟ ਦਾ ਵਾਧਾ ਇਸ ਨੌਜਵਾਨ ਨੇ ਕਰ ਦਿੱਤਾ ਹੈ ਮੇਰੇ ਵੀਰੋ। ਪੁਆਇੰਟ ਸਿੱਧਵਾਂ ਵਾਲਾ ਨੀਨਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਔਰ ਅਗਲੀ ਕਬੱਡੀ ਕੋਟੇ ਵਾਲਾ ਜੱਗਾ, ਕੋਟਾ ਬੂੰਦੀ। ਇਹ ਪਹਿਲਾ ਪਲੇਅਰ ਹੈ ਉਸ ਇਲਾਕੇ ਦਾ, ਰਾਜਸਥਾਨ ਦਾ ਮੇਰੇ ਵੀਰੋ। ਹੋ ਸਕਦਾ ਵੀ ਇੱਕ ਅੱਧਾ ਪਲੇਅਰ ਹੋਰ ਹੋਵੇ ਪਰ ਇੰਟਰਨੈਸ਼ਨਲ ਪੱਧਰ ਤੇ ਆ ਖਿਡਾਰੀ ਜਿਹੜਾ ਹੈ ਉਹ ਮੇਰੇ ਵੀਰੋ ਪੁੱਜਿਆ ਹੈ। ਪਰ ਦੂਜੇ ਪਾਸੇ ਕੋਸ਼ਿਸ਼ ਹੈ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਕੋਟੇ ਵਾਲਾ ਜੱਗਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸੋ ਅਗਲਾ ਮੈਚ ਸੋਈ ਸਾਹਿਬ ਉਹ ਵੀ ਜ਼ਰੂਰ ਦੱਸ ਦਿਓ। ਮੀਰੀ ਪੀਰੀ ਬਾਈਕਾਟ, ਹਾਂ ਮੀਰੀ ਪੀਰੀ ਤੇ ਬਾਈਕਾਟੋ ਨਿਊਜ਼ੀਲੈਂਡ, ਮੀਰੀ ਪੀਰੀ ਤੇ ਬਾਈਕਾਟ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਇਸ ਤੋਂ ਬਾਅਦ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਕਬੱਡੀ ਪਾ ਕੇ ਨੌਜਵਾਨ ਸੰਦੀਪ ਲੁੱਦਰ ਵਾਪਸ ਗਿਆ ਹੈ। ਦਿੜਵੇ ਦਾ ਮੇਰੇ ਵੀਰੋ ਸੰਦੀਪ ਲੁੱਦਰ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਸੰਦੀਪ ਨੰਗਲ ਅੰਬੀਆਂ ਦਾ ਸਾਥੀ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਗੱਭਰੂ ਕਬੱਡੀ ਨੌਜਵਾਨ ਮੰਨਾ ਬੱਲ ਨੌ ਵਾਲਾ ਪਾ ਰਿਹਾ ਹੈ। ਚਾਰ ਜਾਫੀ ਤਿਆਰ ਵਰ ਤਿਆਰ ਨੇ। ਆਓ ਸਾਹਮਣੇ ਫੇਰ ਮੇਰੇ ਵੀਰੋ ਮੰਨਾ ਬੱਲਾਂ ਵਾਲਾ ਚੜ੍ਹਦੀ ਜੀ ਵਰੇਸ ਦਾ ਮੁੱਛ ਫੁੱਟ ਗੱਭਰੂ, ਪਾਪਾ ਰੇਡਾ ਮੇਲਾ ਲੈਂਦਾ ਲੁੱਟ ਗੱਭਰੂ,
ਪਾਪਾ ਰੈਂਡਾ ਮੇਲਾ ਲੈਂਦਾ ਲੁੱਟ ਗੱਭਰੂ। ਲੈ ਵੀ ਗੁਰਿੰਦਰ, ਲੈ ਵੀ ਜਿੰਦਰੀ ਵੇਖ ਜਰਾ ਉਧਰ ਸਕਰੀਨ ਤੇ, ਐ ਨਜ਼ਾਰਾ ਵੱਖਰਾ ਹੈ, ਨਜ਼ਾਰਾ ਵੱਖਰਾ ਹੈ ਸਿੱਖ ਗੇਮਾਂ ਦਾ। ਪਰ ਸਾਹਮਣੇ ਗੋਲਡੀ ਗਾਗੇਵਾਲ ਪਿੰਡ ਵਾਲਾ ਮੇਰੇ ਵੀਰੋ ਇਸ ਵੇਲੇ ਵਧਿਆ ਹੋਇਆ ਹੈ। ਔਰ ਦੂਜੇ ਪਾਸੇ ਕਹਿੰਦੇ ਬੱਬੂ ਪਿੰਡਰ ਕਰਦਾ ਕੋਸ਼ਿਸ਼, ਲਾਓ ਹਿੱਕ ਜ਼ੋਰ ਨਾਲ ਜੱਫਾ, ਮੁਕਾਬਲਾ ਸਖਤ ਤੇ ਪੁਆਇੰਟ ਇਸ ਵੇਲੇ ਗੋਲਡੀ ਗਾਗੇਵਾਲੀਆ ਕਿੰਗ ਸਪੋਰਟਸ ਕਲੱਬ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਬਹੁਤ ਫਸਵੀਂ ਟੱਕਰ ਜਿਹੜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡੀ ਜਾ ਰਹੀ ਹੈ। ਕੌਣ ਜਿੱਤੂ ਕੋਈ ਵੀ ਨਹੀਂ ਦੱਸ ਸਕਦਾ, ਇਹ ਤੇ ਫਾਈਨਲ ਸਕੋਰ ਹੀ ਦੱਸੂ ਮੇਰੇ ਵੀਰੋ ਵੀ ਕੌਣ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਰਿਹਾ ਹੈ, ਕੌਣ ਮੇਰੇ ਵੀਰੋ ਇਸ ਮੁਕਾਬਲੇ ਦਾ ਜੇਤੂ ਰਿਹਾ ਹੈ, ਗੱਲ ਸਮੇਂ ਦੀ ਹੋਣੀ ਹੈ। ਔਰ ਉਧਰ ਸ਼ੇਰੇ ਪੰਜਾਬ ਕਬੱਡੀ ਕਲੱਬ ਦੇ ਜੋ ਸਪਾਂਸਰ ਨੇ ਨਿਊ ਲਾਇਨ ਸਲੈਬ ਗਿੱਲ ਲਾਇਨਸ ਤੇ ਨਾਲ MJ ਗਿਲਸ ਔਰ SAB ਹੋਮਸ ਤੇ ਜੋਤੀ ਤੇ ਜੁਗਰਾਜ ਵੀਰ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵੱਡੀ ਸਪੋਰਟ ਹੈ ਉਹਨਾਂ ਵੀਰਾਂ ਦੀ। ਔਰ ਸਾਹਮਣੇ ਵੇਖਣਾ ਵੀ ਸਿੱਖ ਸਰਦਾਰ ਹੈ। ਲੈ ਵੀ ਜੱਗਿਆ ਨਾਂ ਦੱਸ ਇਸ ਜਾਫੀ ਦਾ ਕੀ ਹੈ? ਇਹ ਹੈ ਧੋਨੀ ਮਾਝੇ ਦੀ ਧਰਤੀ ਦਾ ਮੇਰੇ ਵੀਰੋ। ਪਰ ਸਾਹਮਣੇ ਵੇਖਦਾ ਵੀ ਪੁਆਇੰਟ ਮੱਖਣ ਸਿੰਘ ਜੀ ਕਿਹਦੇ ਹਿੱਸੇ ਜੋੜਿਆ ਹੈ? ਮੁੰਡਾ ਲੈ ਗਿਆ ਰੇਡਰ ਨੰਬਰ ਆਪਣੀ ਟੀਮ ਦੇ ਲਈ ਮੇਰੇ ਵੀਰੋ। ਇਸ ਰੇਡ ਤੋਂ ਬਾਅਦ ਇੱਕ ਰੇਡ ਇਧਰੋਂ ਪਊਗੀ, ਇੱਕ ਇਧਰੋਂ ਪਊਗੀ, ਇੱਕ ਇਧਰੋਂ ਪੈ ਰਹੀ ਹੈ ਹਨਾ ਜੀ। ਓਕੇ ਜੀ, ਇੱਕ ਲਾਸਟ ਇਧਰੋਂ ਪਊਗੀ, ਫਿਰ ਹਾਫ ਟਾਈਮ ਹੋ ਜਾਊਗਾ ਮੈਚ ਦਾ। ਬੜੀ ਫਸਵੀਂ ਟੱਕਰ ਹੈ। ਆਹ ਲਾਸਟ ਰੇਡ ਆ, ਫਿਰ ਹਾਫ ਟਾਈਮ ਹੋ ਜਾਣਾ। ਸੰਦੀਪ ਲੁੱਧਰ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ। ਟੋਰਾਂਟੋ ਦੇ ਖੇਡ ਮੈਦਾਨਾਂ ਦੇ ਵਿੱਚ ਮੈਟਰੋ ਵੱਲੋਂ ਖੇਡਦੇ ਆ 28 ਕਬੱਡੀਆਂ ਪਾਉਣ ਦਾ ਮਾਣ ਹਾਸਲ ਹੋਇਆ ਇਸ ਨੌਜਵਾਨ ਨੂੰ ਮੇਰੇ ਵੀਰੋ। ਰਿਕਾਰਡ ਬਣਾਏ ਨੇ ਇਸ ਨੌਜਵਾਨ ਨੇ ਮੇਰੇ ਵੀਰੋ। ਆਹ ਨੌਜਵਾਨ ਨੇ ਕਹਿੰਦੇ ਆਸਟ੍ਰੇਲੀਆ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਰਿਕਾਰਡ ਬਣਾਏ ਨੇ। ਜਿਹੜੇ ਸੰਦੀਪ ਲੁੱਧਰ ਦੀ ਖੇਡ ਨੂੰ ਪਸੰਦ ਕਰਦੇ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਐਨ ਵੱਖਰਾ ਅੰਦਾਜ਼ ਹੈ, ਬੋਲੀ ਵੀ ਸਤਨਾਮ ਖੇੜੀ ਚੱਲਾ ਵਾਲੇ ਵੱਖਰੀ ਜੀ ਹੈ ਇਸ ਨੌਜਵਾਨ ਦੀ। ਕੀ ਕਰਦਾ ਓਏ ਤੂੰ ਵੀ ਆਇਆ ਮੈਂ, ਕਿਆ ਬਾਤ ਹੈ ਲੁੱਧਰਾ। ਔਰ ਸਾਹਮਣੇ ਮੇਰੇ ਵੀਰੋ ਹਾਫ ਟਾਈਮ ਚੱਲਦੇ ਹੋਏ ਮੈਚ ਦਾ ਹੋ ਚੁੱਕਿਆ ਹੈ। ਹਾਫ ਟਾਈਮ ਤੱਕ ਦੇ ਸਕੋਰ ਕਿਆ ਬਾਤ ਹੈ। ਹਰਿੰਦਰ ਸਿੰਘ ਜੀ ਸੋਹੀ ਸਾਹਿਬ ਕਹਿੰਦੇ ਵੀ $100 ਆਪਾਂ ਬੱਬੂ ਪਿੰਡਰ ਦੇ ਹਰ ਇੱਕ ਜੱਫੇ ਦਾ ਦੇਵਾਂਗੇ, ਕਿਉਂਕਿ ਵੀਜ਼ਾ ਸੋਹੀ ਸਾਹਿਬ ਨੇ ਲਵਾਇਆ ਹੈ ਤੇ ਵੱਡੇ ਮਾਣ ਵਾਲੀ ਗੱਲ ਹੈ ਮੇਰੇ ਵੀਰੋ। ਮਾਣ ਕਰਨ ਵੀ ਕਿਉਂ ਨਾ, ਕਿਆ ਬਾਤ ਹੈ। ਬਲਵੀਰ ਸਿੰਘ ਜੀ ਲੰਬੜ ਮੇਰੇ ਕੋਲੇ ਆਇਆ ਹੈ। ਮੰਦਰ ਗਾਲਬ ਜੀ ਇਹ $50 ਦੇ ਗਏ, ਕਹਿੰਦੇ ਮੇਲੋ ਬੇਬੇ ਵਾਸਤੇ ਲੈ ਜੀ। ਮੇਲੋ ਬੇਬੇ ਨੂੰ ਕਿਹੜੇ ਜਾਣਦੇ ਇੱਥੇ? ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ। ਦਿੱਲੀ ਮੋਰਚੇ ਵਾਲੀ ਮੇਲੋ ਬੇਬੇ ਜਿਹਨੇ ਬੜਾ ਦਿਲ ਲਵਾ ਕੇ ਰੱਖਿਆ ਹੈ, ਉਹਦੇ ਲਈ $50 ਸਾਡਾ ਲੰਬੜ ਵੀਰ ਪੁੱਜਦੇ ਕਰਦਾ ਹੈ। ਬਹੁਤ ਬਹੁਤ ਧੰਨਵਾਦ ਹੈ ਵੀਰਿਆ ਤੇਰਾ। ਇਹ ਉਹ ਮਾਵਾਂ ਦੀ ਗੱਲ ਹੋ ਰਹੀ ਹੈ ਜਿਹੜੀਆਂ ਮਾਵਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ। ਨਾ ਘਰੇ ਜ਼ਮੀਨ ਸੀ ਨਾ ਕੁਛ ਸੀ, ਵੀ ਜਿੱਤਣਾ ਹੈ, ਮੋਦੀ ਹਰਾਉਣਾ ਹੈ ਮੇਰੇ ਵੀਰੋ। ਦਿਨ ਰਾਤ ਜਿਹੜੀ ਸਾਡੇ ਨਾਲ ਉੱਥੇ ਉਹਨਾਂ ਨੇ ਸੇਵਾਵਾਂ ਦਿੱਤੀਆਂ। ਬਹੁਤ ਧੰਨਵਾਦ ਹੈ। $50 ਮੇਲੋ ਬੇਬੇ ਦੇ ਲਈ ਆਇਆ, ਕੋਕਰੀ ਵਾਲੀ ਦੇ ਲਈ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਆ ਜਿਹੜਾ ਚੱਲ ਰਿਹਾ ਮੈਚ ਹੈ ਨਾ, ਇਹਦੇ ਹਾਫ ਟਾਈਮ ਦੇ ਸਕੋਰ ਸ਼ੇਰੇ ਪੰਜਾਬ ਮੈਲਬੌਰਨ 7 ਕਿੰਗਸ ਮੈਲਬੌਰਨ 13.5। ਸ਼ੇਰੇ ਪੰਜਾਬ 7 ਕਿੰਗਸ ਮੈਲਬੌਰਨ 13.5। ਹਾਂ, ਬੁੱਲਵਰਥ ਤੋਂ ਸਾਡੇ ਸੰਦੀਪ ਧਾਮੀ ਜੀ ਤੇ ਜਗਰੂਪ ਸਿੰਘ ਜੀ ਮੱਲੀ ਸਾਹਿਬ। ਜੋਤੀ ਕਹਿੰਦਾ ਵੀ ਬਹੁਤ ਵੱਡੀ ਸਪੋਰਟ ਹੈ, ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਾਬੀ ਕਲਾਰ ਪੁੱਜਾ ਹੋਇਆ ਮੇਰੇ ਵੀਰੋ। ਆਓ ਸਾਹਮਣੇ ਇਹ ਮਾੜੂ ਰੁੜਕੇ ਵਾਲਾ ਗੈਰੀ ਸੰਧੂ ਵੀ ਗੱਲਾਂ ਕਰਦਾ ਹੈ। ਕਦੇ ਗਾਣਿਆਂ ਦੇ ਵਿੱਚ ਕਬੱਡੀ ਦੀਆਂ ਗੱਲਾਂ ਕਰਦਾ ਹੈ ਔਰ ਕਦੇ ਫੁੱਟਬਾਲ ਦੀ ਗੱਲ ਹੁੰਦੀ ਹੈ। ਰੁੜਕਾ ਮੇਰੇ ਵੀਰੋ YFC ਬਹੁਤ ਵੱਡਾ ਨਾਮ ਹੈ। ਔਰ ਸਾਹਮਣੇ ਮੰਨਾ ਬਾਲਨਾਓ ਪਿੰਡ ਵਾਲਾ ਇਸ ਵੇਲੇ ਕਬੱਡੀ ਪਾ ਕੇ ਨੌਜਵਾਨ ਨੰਬਰ ਲਊ ਕਿ ਨਹੀਂ, ਗੱਲ ਸਮੇਂ ਦੀ ਹੋਣੀ ਹੈ। ਜਾਫੀ 4 ਨੇ, ਹੁਣ 4 ਦੇ ਵਿੱਚੋਂ ਕੌਣ ਮੇਰੇ ਵੀਰੋ ਇਸ ਨੌਜਵਾਨ ਦੇ ਨਾਲ 2 ਹੱਥ ਕਰਦਾ ਹੈ, ਗੱਲ ਸਮੇਂ ਦੀ ਹੈ। ਪਰ ਮੰਨਾ ਤਜਰਬੇਕਾਰ ਵੀ ਹੈ, ਚੜ੍ਹਦੀ ਵਰੇਸ ਵੀ ਹੈ, ਜਾਨ ਵੀ ਹੈ, ਤਕਨੀਕ ਵੀ ਹੈ। ਔਰ ਮੰਦਰ ਜੀ ਜਦੋਂ ਫਿਰ ਸਾਰਾ ਕੁਝ ਰਲ ਜੇ ਤੇ ਫਿਰ ਬੰਦਾ ਸਟਾਰ ਬਣ ਜਾਂਦਾ ਹੈ, ਔਰ ਸਾਹਮਣੇ ਅਗਲੀ ਕਬੱਡੀ ਨੌਜਵਾਨ ਗੋਲਡੀ ਗਾਗੇਵਾਲ ਦੀ ਧਰਤੀ ਦਾ ਰਾਏਕੋਟ ਦਾ ਇਲਾਕਾ। ਇਕਬਾਲ ਸਿੰਘ ਜੀ ਰਾਏ ਸਾਹਿਬ ਕਹਿੰਦੇ ਵੀ ਮੰਨੇ ਦੇ ਲਈ $50 ਦੇ ਦਿਓ ਜੀ। ਲੈ ਵੀ ਮੰਨਿਆ ਇਕਬਾਲ ਰਾਏ ਹੋਣਾ ਵੱਲੋਂ $50 ਆਏ ਹੈ। ਹਰਿੰਦਰ ਸਿੰਘ ਜੀ ਸੋਹੀ ਸਾਹਿਬ ਉਹਨਾਂ ਵੱਲੋਂ $100 ਜਿਹੜਾ ਨੌਜਵਾਨ ਮੇਰੇ ਵੀਰੋ ਬੱਬੂ ਭਿੰਡਰ ਦੇ ਲਈ ਆਇਆ। ਜਿੰਨੇ ਜੱਫੇ ਲਾਊਗਾ ਉਹਨੇ 100 ਦੇ ਮਾਨ ਸਨਮਾਨ ਜਿਹੜੇ ਕੀਤੇ ਜਾਣਗੇ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰੀ ਮੈਨੇਜਮੈਂਟ ਦੀ ਬਹੁਤ ਵੱਡੀ
ਜ਼ਿੰਮੇਵਾਰੀ ਹੈ ਮੇਰੇ ਵੀਰੋ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਕਬੱਡੀ ਸੁੱਚੇ ਦੀ, ਪਰ ਜੱਫਾ ਅਰਸ਼ ਚੋਲੇ ਦਾ ਲੱਗੂ ਕਿ ਨਹੀਂ, ਗੱਲ ਸਮੇਂ ਦੀ। ਚੋਲੇ ਵਾਲਾ ਅਰਸ਼ ਤੇ ਸੁੱਚਾ ਧਰਮੀਵਾਲ ਦਾ ਏ ਸਵਾਦ, ਵਾਹ ਚੋਲੇ ਵਾਲਿਆ। ਆਹ ਨੌਜਵਾਨ ਨੇ ਉਂਗਲੀ ਖੜੀ ਕਰ ਦਿੱਤੀ ਹੈ ਵੀ ਇੰਨੀ ਖੁਰਾਕ ਖਾਣੀ ਪੈਂਦੀ ਹੈ, ਇਹ ਜਿਗਰੇ ਦੇ ਨਾਲ ਜੱਫੇ ਲੱਗਦੇ ਹੈ। ਸਵਾਦ ਆ ਗਿਆ। ਕਿੰਗਜ਼ ਕਬੱਡੀ ਕਲੱਬ ਵਾਲੇ ਕਹਿੰਦੇ ਵੀ $200 ਦੇ ਦਿਓ ਇਸ ਨੌਜਵਾਨ ਗੱਭਰੂ ਦੇ ਲਈ। ਵਿਸ਼ਾਲ ਵੀਰ ਹੋਣੀ, ਗੌਰਵ ਹੋਣੀ, ਸਾਰੇ ਭਰਾ ਕਹਿੰਦੇ ਵੀ ਵੱਡੇ ਮਾਣ ਕਰਦੇ ਇਸ ਨੌਜਵਾਨ ਦੇ, ਜਿੰਨੇ ਜੱਫੇ ਲਾਉਣਗੇ ਉਨੇ ਹੀ 200 ਦੇ ਮਾਣ ਸਨਮਾਨ। ਇੱਕ ਪਾਸੇ ਬੱਬੂ ਪਿੰਡਰ ਹੈ ਔਰ ਦੂਜੇ ਪਾਸੇ ਸਿੱਧਵਾਂ ਵਾਲਾ ਇਹ ਆ ਲੋ ਜੀ ਨੰਬਰ ਜਾਫੀ ਦਾ, ਨੰਬਰ ਸੀਟੀ ਤੇ ਸੀਟੀ ਵੱਜੀ। ਮੱਖਣ ਦੀ ਸੀਟੀ ਕਦੇ ਅਮਰੀਕਾ ਵੱਜਦੀ ਹੈ, ਕਦੇ ਕੈਨੇਡਾ ਵੱਜਦੀ ਹੈ, ਅੱਜ ਆਸਟ੍ਰੇਲੀਆ ਦੇ ਵਿੱਚ ਮੇਰੇ ਵੀਰੋ ਸੀਟੀਆਂ ਵੱਜ ਰਹੀਆਂ ਨੇ। ਇਹ ਖੇਡ ਕਬੱਡੀ ਦਾ ਮਾਣ ਹੈ। ਔਰ ਸਾਹਮਣੇ ਜੱਟ ਗੜੀ ਤਰਖਾਣਾ ਦਾ ਤੇ ਪੁਆਇੰਟ ਜਿਹੜਾ ਹੈ ਮੰਨਾ ਬੱਲ ਨੌ ਵਾਲਾ। ਰਿੱਕੀ ਰਟੌਲ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵੱਡੀ ਸਪੋਰਟ ਹੈ ਮੇਰੇ ਵੀਰੋ ਕਿੰਗਜ਼ ਸਪੋਰਟਸ ਕਲੱਬ ਦੇ ਲਈ। ਰਿੱਕੀ ਰਟੌਲ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੱਡਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਔਰ ਇੰਡੋਜ਼ ਟੀਵੀ ਔਰ ਕਬੱਡੀ ਜੰਕਸ਼ਨ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਹੜੇ ਅੱਜ ਲਾਈਵ ਪੂਰੀ ਦੁਨੀਆ ਨੂੰ ਦਿਖਾ ਰਹੇ ਆ। ਆ ਮੰਗੀ ਦਾ ਭਤੀਜਾ ਬੱਗੇ ਪਿੰਡ ਵਾਲਾ ਗਿੰਦਾ, ਆ ਸੋਨੀ ਪੁਲਸੀਏ ਦਾ ਵੀਰ ਮੇਰੇ ਵੀਰੋ, ਇਸ ਵੇਲੇ ਕਹਿੰਦੇ ਪੁੱਠੀ ਪਾ ਗਿਆ ਲੁੱਦਰ ਨੂੰ, ਕਰ ਗਿਆ ਕਮਾਲ ਮਿੱਤਰੋ। ਆਹ ਤਾੜੀਆਂ ਵਾਲੇ ਕੀ ਖਿਆਲ ਆ ਦਰਸ਼ਕ ਵੀਰੋ, ਸਵਾਦ ਆ ਗਿਆ, ਸਵਾਦ ਆ ਗਿਆ ਮੇਰੇ ਵੀਰੋ। ਗਿੰਦੇ ਦੇ ਲਈ $100 ਡੈਨੀ ਸੋਲ ਸਾਡਾ ਵੀਰ ਸ਼ੇਰੇ ਪੰਜਾਬ ਕਬੱਡੀ ਕਲੱਬ ਵਾਲਾ ਹੈ, ਕਹਿੰਦੇ ਵੀ $100 ਦੇ ਦਿਓ ਗਿੰਦੇ ਦੇ ਲਈ ਮੇਰੇ ਵੀਰੋ, ਇਹ ਮਾਨ ਸਨਮਾਨ ਹੈ। ਔਰ ਸਾਹਮਣੇ ਮੰਨਾ ਬੱਲ 9 ਪਿੰਡ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਮੰਨਾ ਹਜੇ ਟੱਚ ਨਹੀਂ ਹੋਇਆ, ਹਜੇ ਟੱਚ ਨਹੀਂ ਹੋਇਆ, ਹਜੇ ਟੱਚ ਨਹੀਂ ਹੋਇਆ। ਜਦੋਂ ਹੋਊ ਤੇ ਪਤਾ ਲੱਗ ਜੂ ਮੇਰੇ ਵੀਰੋ, ਜਦੋਂ ਟੱਚ ਹੋਊ ਤੇ ਪਤਾ ਲੱਗ ਜਾਣਾ। ਆਹ ਸਟਰਗਲ ਚੱਲਦਾ, ਸੰਘਰਸ਼ ਜਾਰੀ ਤੇ ਨੰਬਰ ਮੰਨਾ ਬੱਲਾਂ ਵਾਲਾ ਮੰਨਾ। ਬਈ ਆਨੰਦ ਆ ਰਿਹਾ ਦਰਸ਼ਕ ਵੀਰੋ ਮੈਚ ਵੇਖਣ ਦਾ, ਤਾੜੀਆਂ ਵੱਜਦੀਆਂ, ਦਰਸ਼ਕ ਆਨੰਦ ਰਹਿ ਰਿਹਾ। ਰਾਏ ਸਾਹਿਬ ਦਿਨ ਬੜਾ ਸੋਹਣਾ ਲੱਗਿਆ, ਇਹ ਉਹਦੀਆਂ ਮਿਹਰਾਂ ਨੇ, ਉਹ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ, ਨੀਤਾਂ ਨੂੰ ਮੁਰਾਦਾਂ ਨੇ। ਔਰ ਬਾਬਾ ਨਾਨਕ ਹੈ ਨਾ ਜਿਹੜਾ ਬੜਾ ਬੇਅੰਤ ਹੈ, ਔਰ ਉਹ ਭਾਗ ਲਾਉਂਦਾ ਹੈ ਮੇਰੇ ਵੀਰੋ। ਔਰ ਸਾਹਮਣੇ ਅਗਲੀ ਕਬੱਡੀ ਨੌਜਵਾਨ ਗੋਲਡੀ ਗਾਗੇ ਵਾਲੀ ਆ। ਸਾਡੇ ਵੀਰ ਨੇ ਸ਼ਾਨ ਜੀ ਉਹਨਾਂ ਵੱਲੋਂ ਅਰਸ਼ ਦਾ ਇੱਕ ਜੱਫਾ $300 ਦਾ ਮੇਰੇ ਵੀਰੋ, $300 ਦਾ ਜਿਹੜਾ ਇੱਕ ਜੱਫਾ ਜਿਹੜਾ ਹੋਣਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ, ਖਿਡਾਰੀਆਂ ਦਾ ਮਾਣ ਡਾਲਰਾਂ ਦੇ ਵਿੱਚ ਕਰ ਰਹੇ ਨੇ ਮੇਰੇ ਵੀਰੋ। ਅਰਸ਼ ਤਿਆਰ ਹੈ, ਜੱਟ ਤਿਆਰ ਹੈ। ਹੁਣ ਵੇਖਦਾ ਵੀ ਕਿੰਗਜ਼ ਕਬੱਡੀ ਕਲੱਬ ਵਾਲਿਆਂ ਦੇ 4 ਜਾਫੀ ਤਿਆਰ ਬਰ ਤਿਆਰ ਨੇ ਤੇ ਕਬੱਡੀ ਕੋਟੇ ਵਾਲੇ ਜੱਗੇ ਦੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੈ ਚੁੱਕੀ ਹੈ। ਜੱਟ ਗੜੀ ਤਰਖਾਣਾ ਵਾਲਾ ਕਹਿੰਦਾ ਮੈਨੂੰ ਛੱਡੋ, ਮੈਂ 2 ਹੱਥ ਕਰਦਾ, ਪਰ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਧਾਵੀ ਦਾ, ਕੈਮਰੇ ਫੋਕਸ ਨੇ, ਕੱਲੀ ਕੱਲੀ ਕਬੱਡੀ ਦਾ ਆਨੰਦ ਆ ਰਿਹਾ ਹੈ। ਕੱਲਾ ਕੱਲਾ ਕਹਿੰਦੇ ਮੇਰੇ ਵੀਰੋ ਜਿਹੜਾ ਪਾਲਾ ਨਾ ਉਹ ਯਾਦਗਾਰੀ ਹੈ ਇਹਨਾਂ ਖੇਡਾਂ ਦਾ। ਕੱਲਾ ਕੱਲਾ ਪਾਲਾ ਜਿਹੜਾ ਹੈ ਉਹ ਬੜਾ ਯਾਦਗਾਰੀ ਹੈ ਇਹਨਾਂ ਖੇਡਾਂ ਦਾ, ਦੁਨੀਆ ਆਨੰਦ ਮਾਣਦੀ ਹੈ। ਦੂਰ ਦਰਾਡੇ ਤੋਂ ਪੂਰੇ ਆਸਟ੍ਰੇਲੀਆ ਤੋਂ ਸੰਗਤ ਪੁੱਜੀ ਹੈ ਇਹਨਾਂ ਖੇਡਾਂ ਨੂੰ ਦੇਖਣ ਦੇ ਲਈ। ਹਲੇ ਤੇ ਸ਼ੁਰੂਆਤ ਹੈ, ਹਲੇ ਤੇ ਫਿਰ ਕੱਲ ਫਿਰ ਪਰਸੋਂ ਜਦੋਂ ਫਾਈਨਲ ਹੋਵੇਗਾ ਤੇ ਫਿਰ ਗੱਲਾਂ ਹੋਣਗੀਆਂ। ਬਲੀਨਾ ਸਾਹਿਬ ਜਨਮ ਦਿਨ ਦੀਆਂ ਮੁਬਾਰਕਬਾਦ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਕੀ ਫੈਸਲਾ ਹੈ। ਬੱਬੂ ਥੈਂਕ ਯੂ ਤੇਰਾ, ਬੱਬੂ ਦੇ ਲਈ ਤਾੜੀਆਂ ਮਾਰ ਦਿਓ। ਸੱਚੀ ਬੋਲੀ ਮੇਰੇ ਵੀਰੋ, ਗੱਲ ਨੰਬਰ ਦੀ ਨਹੀਂ ਹੁੰਦੀ, ਇੱਥੇ ਡਿਸਪਿਊਟ ਪੈ ਜਾਂਦਾ, ਅੱਧਾ ਪੌਣਾ ਘੰਟਾ ਘੁੱਦਿਆ ਐਵੇਂ ਹੀ ਖਰਾਬ ਹੋ ਜਾਣਾ ਸੀਗਾ। ਇਹ ਚੀਜ਼ ਚਾਹੀਦੀ ਹੈ, ਇਹ ਜਿਹੜੀ ਮੇਰੇ ਵੀਰੋ ਇਮਾਨਦਾਰੀ ਹੁੰਦੀ ਹੈ। ਇਹ ਬੰਦਾ ਕੋਈ ਸ਼ਾਬਾਸ਼ ਦੇਵੇ ਚਾਹੇ ਨਾ ਦੇਵੇ, ਪਰ ਪ੍ਰਮਾਤਮਾ ਜ਼ਰੂਰ ਵੇਖਦਾ ਹੈ, ਉਹ ਵਾਹਿਗੁਰੂ ਵੇਖਦਾ ਹੈ। ਔਰ ਸਾਹਮਣੇ ਇੱਕ ਪਾਸੇ ਸੁੱਚਾ ਤੇ ਜੱਟ, ਜੱਟ ਤੇ ਸੁੱਚਾ ਮੁਕਾਬਲਾ ਸਖਤ, ਵੱਜਦੇ ਧੱਕੇ, ਧਰਮੀ ਵਾਲੀ ਆ ਸੁੱਚਾ ਮੇਰੇ ਵੀਰੋ। ਨੌਜਵਾਨ ਗੱਭਰੂ ਕਬੱਡੀ ਪਾ ਕੇ ਪੌਂਡ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਮੈਚ ਪੂਰਾ ਫਸਿਆ ਹੋਇਆ ਹੈ, ਮੈਚ
ਐਨ ਕਹਿੰਦੇ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿਤਰੂ ਬਰੇਵੇਂ ਖਾਣੀ, ਉਹ ਗੱਲ ਹੋਈ ਪਈ ਹੈ। ਔਰ ਮੇਰੇ ਵੀਰੋ ਕੌਪਸ ਇੰਟਰਨੈਸ਼ਨਲ ਸਟੇਡੀਅਮ ਹੈ, 34ਵੀਆਂ ਸਿੱਖ ਗੇਮਾਂ ਜਿਹੜੀਆਂ ਇਸ ਵੇਲੇ ਮੇਰੇ ਵੀਰੋ ਖੇਡੀਆਂ ਜਾ ਰਹੀਆਂ। ਬੁਲਗੁਲਗਾ ਤੇ ਨਾਲ ਕੌਪ ਸਰਵਰ ਮੇਰੇ ਵੀਰੋ, ਸਾਰੀ ਸੰਗਤ ਦਾ ਧੰਨਵਾਦ ਹੈ, ਸਾਰੀ ਆਸਟ੍ਰੇਲੀਆ ਦੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜਾ ਮੇਰੇ ਵੀਰੋ ਇਹਨਾਂ ਖੇਡਾਂ ਦੇ ਵਿੱਚ ਪੁੱਜ ਕੇ ਜਿਨ੍ਹਾਂ ਨੇ ਰੌਣਕਾਂ ਦੇ ਵਿੱਚ ਵਾਧੇ ਕੀਤੇ ਨੇ। ਗੁਰੂ ਮਹਾਰਾਜ ਮਿਹਰ ਕਰਨ, ਇਸੇ ਤਰ੍ਹਾਂ ਆਪਾਂ ਇਕੱਠੇ ਰਹੀਏ। ਜੱਗ ਜਿਉਂਦਿਆਂ ਦੇ ਮੇਲੇ, ਆਹ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆਹ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਜੱਗਾ ਕੋਟੇ ਵਾਲਾ ਜੱਗਾ ਜੂੜੇ ਤੇ ਬੱਧਾ ਹੋਇਆ, ਚਿੱਟਾ ਰਮਾਲ ਬੜਾ ਫੱਬਦਾ ਹੈ। ਆਓ ਖਿਲਾਰ ਦਿੱਤੀਆਂ ਬਾਹਾਂ ਔਰ ਹਲਕੇ ਹਲਕੇ ਕਦਮਾਂ ਦੇ ਨਾਲ ਵਧਿਆ ਹੋਇਆ। ਜੇ ਕਿਤੇ ਡੀਟੀਓ ਨਾਲ ਮੁਕਾਬਲਾ ਹੋ ਜੇ ਤੇ ਗੱਲ ਵੱਖਰੀ ਹੋ ਜਾਣੀ ਹੈ। ਇਹ ਹੈ ਅਰਸ਼ ਮੇਰੇ ਵੀਰੋ, ਪਰ ਮੰਦਰ ਗਾਲਬ ਦਾ ਫੈਸਲਾ ਵੀ ਪੁਆਇੰਟ ਰੇਡਰ ਦਾ ਪੁਆਇੰਟ ਜੱਗੇ ਕੋਟੇ ਪਿੰਡ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਪੁਆਇੰਟ ਇਸ ਵੇਲੇ ਧਾਵੀ ਦਾ ਹੈ। ਔਰ ਅਗਲੀ ਕਬੱਡੀ ਫੇਰ ਨੌਜਵਾਨ ਗੱਭਰੂ ਇਸ ਵੇਲੇ ਪਾਉਣ ਦੇ ਲਈ ਕੌਣ? ਸਿੱਧਵਾਂ ਕਲਾਂ, ਸਿੱਧਵਾਂ ਦੋਨਾ, ਇਹ ਦੋ ਪਿੰਡਾਂ ਨੇ ਵੱਡੇ ਖਿਡਾਰੀ ਪੈਦਾ ਕੀਤੇ ਹੈ। ਸਿੱਧਵਾਂ ਕਲਾਂ ਦੇ ਕਦੇ ਗੁਲਜ਼ਾਰ ਦੀ ਗੱਲ ਹੈ ਜਿਹੜਾ ਕੈਨੇਡਾ ਕੱਪ ਦਾ ਬੈਸਟ ਰਿਹਾ ਮੇਰੇ ਵੀਰੋ। ਔਰ ਆਇਆ ਹਰਜੀਤ ਪੱਟੀ ਵਾਲਾ, ਹਰਜੀਤ ਪੱਟੀ, ਹਰਜੀਤ ਪੱਟੀ, ਪੱਟੀ ਏਰੀਆ ਕਹਿੰਦੇ ਭਲਵਾਨਾਂ ਦਾ ਤੇ ਖਿਡਾਰੀਆਂ ਦਾ। ਆ ਵੀ ਨੌਜਵਾਨ ਉਸੇ ਇਲਾਕੇ ਦਾ, ਪਰ ਸਾਹਮਣੇ ਸਿੱਧਵਾਂ ਜਗਰਾਉਂ ਦਾ ਏਰੀਆ ਹੈ, ਉਹ ਵੀ ਕਹਿੰਦੇ ਮੇਰੇ ਵੀਰੋ ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਦਾ ਜਿਹੜਾ ਇਲਾਕਾ ਹੈ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਮੰਨਾ ਬੱਲ ਨੌ ਪਿੰਡ ਵਾਲਾ। ਰਾਏ ਸਾਹਿਬ ਅਗਲਾ ਸਕੇਜੂਲ ਕੀ ਹੈ ਉਹ ਵੀ ਸਾਨੂੰ ਜ਼ਰੂਰ ਦੱਸ ਦਿਓ। ਗੁਰਿੰਦਰ ਬੂਲਵਸ ਤੋਂ ਸਾਡੇ ਸੰਦੀਪ ਧਾਮੀ ਜੀ ਉਹਨਾਂ ਦਾ ਤੇ ਜਗਰੂਪ ਮੱਲੀ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਰਾਏ ਸਾਹਿਬ ਕਹਿੰਦੇ ਵੀ ਧੰਨਵਾਦ ਕਰਦੇ ਹੋ, ਬਹੁਤ ਵੱਡੀ ਉਹਨਾਂ ਦੀ ਜਿਹੜੀ ਸਾਡੀ ਸਪੋਰਟ ਹੈ। ਸੋ ਇਹੋ ਜਿਹੇ ਭਰਾਵਾਂ ਦੇ ਸਿਰ ਤੇ ਹੀ ਸਾਰੇ ਜਿਹੜੇ ਇਹ ਮੇਲੇ, ਇਹ ਜਿਹੜੇ ਇਵੈਂਟ ਹੈ ਉਹ ਕਰਵਾਏ ਜਾਂਦੇ ਹੈ। ਸੋ ਅਗਲਾ ਮੈਚ ਮੀਰੀ ਪੀਰੀ ਵਰਸੇਜ ਵਾਈਕਾਟੋ ਨਿਊਜ਼ੀਲੈਂਡ, ਵਾਈਕਾਟੋ ਨਿਊਜ਼ੀਲੈਂਡ ਤੇ ਮੀਰੀ ਪੀਰੀ ਦਾ ਮੁਕਾਬਲਾ ਜਿਹੜਾ ਹੈ ਇਸ ਤੋਂ ਬਾਅਦ ਇਸ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ। ਟੀਮਾਂ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ। ਧਰਮੀ ਵਾਲੀਆ ਸੁੱਚਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਧਰਮੀ ਵਾਲੀਆ ਸੁੱਚਾ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਬੱਡੀ। ਔਰ ਚਾਰ ਆਓ ਬੱਲੇ ਉਹ ਗੱਭਰੂਆ ਕੀਤੀ ਕਮਾਲ, ਪਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਧਾਵੀ ਦਾ ਹੈ। ਸੰਦੀਪ ਲੁੱਦਰ, ਦੁਨੀਆ ਗੱਲਾਂ ਕਰਦੀ ਹੈ ਇਸ ਨੌਜਵਾਨ ਦੇ ਸਰੀਰ ਦੀਆਂ। ਐਨ ਮੇਰੇ ਵੀਰੋ ਕਹਿੰਦੇ ਵੀ ਐਨ ਵੱਡੀ ਮਿਹਨਤ ਕੀਤੀ ਹੈ ਰਣ ਸਿੰਘ ਰਣੀਏ ਕੋਲੇ ਇਸ ਖਿਡਾਰੀ ਨੇ, ਰਿਕਾਰਡ ਬਣਾਏ ਨੇ। ਇੰਗਲੈਂਡ, ਅਮਰੀਕਾ, ਕੈਨੇਡਾ, ਇੰਡੀਆ ਮੇਰੇ ਵੀਰੋ ਸ਼ਾਹਕੋਟ ਦੀ ਟੀਮ ਦਾ ਇਹ ਨੌਜਵਾਨ ਤੱਕੜ ਧਾਵੀ ਹੈ। ਔਰ ਸੰਦੀਪ ਨੰਗਲ ਅੰਬੀਆਂ ਨੂੰ ਮਾਣ ਰਿਹਾ। ਲੈ ਵੀ ਸੰਦੀਪ ਲੁੱਦਰਾ ਹੁਣ ਤੁਹਾਡੇ ਤੇ ਜ਼ਿੰਮੇਵਾਰੀ ਵੱਡੀ ਹੈ ਨੌਜਵਾਨਾਂ, ਉਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ। ਸੋ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੰਨਾ ਬੱਲ ਨੌ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ। ਆਓ ਕੀਤੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਚੱਲਦਾ ਮੈਚ ਸਮਾਪਤ, ਸਮਾਪਤ। ਸਕੋਰ ਸਟੇਜ ਤੋਂ ਬੋਲੇ ਜਾਣਗੇ। ਜਿਹਨੂੰ ਮੈਚ ਵਧੀਆ ਲੱਗਿਆ ਤਾੜੀਆਂ ਮਾਰ ਕੇ ਦੱਸਿਓ ਜਰਾ ਜ਼ਰੂਰ। ਚੱਲਦਾ ਕਿ ਨਹੀਂ? ਹਾਂਜੀ, ਆ ਜਿਹੜਾ ਚੱਲ ਰਿਹਾ ਮੈਚ ਹੁਣੇ ਖਤਮ ਹੋਇਆ। ਇਹਦੇ ਪੰਜਾਬ ਮੈਲਬੌਰਨ 19 ਕਿੰਗਸ ਮੈਲਬੌਰਨ 21.5, 19 ਕਿੰਗਸ ਮੈਲਬੌਰਨ 21.5। ਬੁਲਵਰਸ ਤੋਂ ਸਾਡੇ ਵੀਰ ਧਾਮੀ ਸਾਹਿਬ ਤੇ ਮੱਲੀ ਸਾਹਿਬ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਦੀ ਵੱਡੀ ਸਪੋਰਟ ਅੱਜ ਦੇ ਇਸ 34ਵੀਂ ਸਿੱਖ ਗੇਮਸ ਦੇ ਲਈ ਹੈ। ਹਾਂਜੀ, ਜੋ ਇਸ ਤੋਂ ਅਗਲਾ ਮੈਚ
ਮੀਰੀ ਪੀਰੀ ਤੇ ਵਾਈਕਾਟੋ ਨਿਊਜ਼ੀਲੈਂਡ, ਮੀਰੀ ਪੀਰੀ ਤੇ ਵਾਈਕਾਟੋ ਨਿਊਜ਼ੀਲੈਂਡ ਦੋਨਾਂ ਹੀ ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਉਸ ਤੋਂ ਅਗਲਾ ਮੈਚ ਪਰਥ ਵਰਸਸ ਸਿਡਨੀ 6 ਬ੍ਰਿਸਬੇਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ-ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ।
160 ਤੋਂ ਵੱਧ ਕਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। ਬ੍ਰਿਸਬਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ Singh Fabrications, the leading Brisbane light metal fabricators. We have over 25 years industry experience, specialising in steel balustrades, screens, stringers, columns, bollards, fences and gates. We offer quality hand welding and sheet metal fabrication services for residential, commercial and industrial projects. No job is too small or too big, and we offer a free measure and quote for your upcoming project. We tailor custom solutions to your needs. Singh Fabrications, a commitment. ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ।
ਹੈਲੋ ਹਾਂਜੀ ਸੰਗ ਜੀ, ਜਿੱਦਾਂ ਆਪਾਂ ਨੂੰ ਪਤਾ ਹੀ ਹੈ ਵੀ ਪਿਛਲੇ 2 ਸਾਲ ਕਰੋਨਾ ਕਰਕੇ ਜੋ ਗ੍ਰਿਫਟ ਦਾ ਸ਼ਹੀਦੀ ਟੂਰਨਾਮੈਂਟ ਸੀ ਉਹ ਨਹੀਂ ਹੋ ਸਕਿਆ, ਅਤੇ ਉਹ ਇਸ ਸਾਲ ਜੂਨ ਦੇ ਸੈਕਿੰਡ ਵੀਕਐਂਡ ਲੌਂਗ ਵੀਕਐਂਡ ਹੈ 11 ਤੇ 12 ਜੂਨ ਨੂੰ, ਜੋ ਗ੍ਰਿਫਟ ਦਾ ਸ਼ਹੀਦੀ ਟੂਰਨਾਮੈਂਟ ਹਰੇਕ ਸਾਲ ਹੁੰਦਾ ਸੀ। ਪਿਛਲੇ 2 ਸਾਲ ਉਹ ਕਰੋਨਾ ਵਾਇਰਸ ਕਰਕੇ ਨਹੀਂ ਹੋ ਸਕਿਆ, ਅਤੇ ਗ੍ਰਿਫਟ ਤੋਂ ਪ੍ਰਬੰਧਕ ਇੱਥੇ ਆਏ ਹੋਏ ਹਨ, ਉਹਨਾਂ ਦੇ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਹੋਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। 11 ਅਤੇ 12 ਜੂਨ ਨੂੰ ਲੌਂਗ ਵੀਕਐਂਡ ਨੂੰ ਜੋ ਗ੍ਰਿਫਟ ਦਾ ਸ਼ਹੀਦੀ ਟੂਰਨਾਮੈਂਟ ਹੈ ਉਹ ਇਸ ਸਾਲ ਹੋਣ ਜਾ ਰਿਹਾ ਹੈ, ਅਤੇ ਸਾਰਿਆਂ ਹੀ ਦਰਸ਼ਕਾਂ ਨੂੰ ਬੇਨਤੀ ਹੈ ਕਿ ਹੋਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। Singh Fabrications, the leading Brisbane light metal fabricators. We have over 25 years industry experience, specialising in steel balustrades, screens, stringers, columns, bollards, fences and gates. We offer quality hand welding and sheet metal fabrication services for residential, commercial and industrial projects. No job is too small or too big, and we offer a free measure and quote for your upcoming project. We tailor custom solutions to your needs. Singh Fabrications, a commitment to professional service and compelling value for money. Our work stands out from the rest. See for yourself at singhfab.com.au. ਬ੍ਰਿਸਬਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। ਪੀਰੀ ਪੀਰੀ ਤੇ ਵਾਈਕਾਟੋ ਨਿਊਜ਼ੀਲੈਂਡ ਦੋਨਾਂ ਟੀਮਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 5 ਮਿੰਟਾਂ ਦੇ ਵਿੱਚ ਗਰਾਊਂਡ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਮੀਰੀ ਪੀਰੀ ਤੇ ਵਾਈਕਾਟੋ ਨਿਊਜ਼ੀਲੈਂਡ, ਕਿਉਂਕਿ ਹਾਲੇ 1 2 4 ਮੈਚ ਹੋ ਰਹਿੰਦੇ ਤਾਂ ਟਾਈਮ ਦੇਖ ਲਓ ਤੁਸੀਂ, ਹੁਣੇ ਤਕਾਲਾਂ ਪੈ ਗਈਆਂ। ਤੇ 5 ਮਿੰਟਾਂ ਦੇ ਵਿੱਚ ਮੀਰੀ ਪੀਰੀ ਤੇ ਵਾਈਕਾਟੋ ਨਿਊਜ਼ੀਲੈਂਡ ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਨਹੀਂ ਤਾਂ ਫਿਰ ਜਿਹੜਾ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਸਾਨੂੰ ਉਹ ਨਾ ਕਰਨਾ ਪਵੇ। ਵੀ ਅਸੀਂ ਕਹਿੰਦੇ ਵੀ ਚਲੋ ਬਹੁਤ ਦਿਨਾਂ ਬਾਅਦ ਬਹੁਤ ਟਾਈਮ ਦੇ ਬਾਅਦ ਸਿੱਖ ਗੇਮਾਂ ਹੋਈਆਂ, ਵੀ ਨਾ ਹੀ ਕਿਸੇ ਟੀਮ ਨੂੰ ਸਕਰੈਚ ਕਰੀਏ ਜਾਂ ਨਾ ਹੀ ਉਹਨਾਂ ਨੂੰ ਭੇਜੀਏ, ਕਿਉਂਕਿ ਬਹੁਤ ਜ਼ਿਆਦਾ ਖਰਚਾ ਕਰਕੇ ਟੀਮਾਂ ਇੱਥੇ ਪਹੁੰਚਦੀਆਂ। ਪਰ ਤੁਸੀਂ ਥੋੜ੍ਹਾ ਜਿਹਾ ਸਾਡਾ ਵੀ ਖਿਆਲ ਕਰੋ ਕਿ ਅਸੀਂ ਵੀ ਇਹ ਜਿਹੜੇ ਜਿੰਨੇ ਮੈਚ ਅੱਜ ਦੇ ਆ ਇਹ ਸਾਰੇ ਹੀ ਮੁਕਾਉਣੇ ਆ। 5 ਮੈਚ ਹਾਲੇ ਰਹਿੰਦੇ ਆ। ਜਿਹੜਾ ਪਹਿਲਾ ਮੈਚ ਹੈਗਾ ਮੀਰੀ ਪੀਰੀ ਵਰਸਸ ਵਾਈਕਾਟੋ, ਅਤੇ ਉਸ ਤੋਂ ਅਗਲਾ ਮੈਚ ਜਿਹੜਾ ਆ ਪਰਥ ਵਰਸਸ ਸਿਡਨੀ ਸਿੱਖ। ਉਹਨਾਂ ਦੋਨਾਂ ਟੀਮਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਜਲਦੀ ਤੋਂ ਜਲਦੀ ਤਿਆਰ ਹੋ ਜਾਣ
ਸਭ ਤੋਂ ਪਹਿਲਾ ਮੈਚ ਜਿਹੜਾ ਹੁਣ ਹੋ ਜਾ ਰਿਹਾ ਮੀਰੀ ਪੀਰੀ ਵਾਈਕਾਟੋ ਤੇ ਉਸ ਤੋਂ ਅਗਲਾ ਪਰਥ ਵਰਸਸ ਸਿਡਨੀ ਸਿਕਸ। ਮੀਰੀ ਪੀਰੀ ਵਰਸਸ ਵਾਈਕਾਟੋ ਨਿਊਜ਼ੀਲੈਂਡ। ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਗਰਾਊਂਡ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਮੀਰੀ ਪੀਰੀ ਵਰਸਸ ਵਾਈਕਾਟੋ ਨਿਊਜ਼ੀਲੈਂਡ ਅਤੇ ਉਸ ਤੋਂ ਅਗਲਾ ਮੈਚ ਪਰਥ ਵਰਸਸ ਸਿਡਨੀ ਸਿੱਖ ਅਤੇ 3 ਨੰਬਰ ਮਾਝਾ ਬ੍ਰਿਸਬਨ ਵਰਸਸ ਸਿੰਘ ਸਭਾ। 4 ਨੰਬਰ ਮੈਚ ਬੂਲਗੁਲਗਾ ਵਰਸਸ ਵੈਸਟਰਨ ਖਾਲਸਾ ਤੇ ਜੋ ਅੱਜ ਦਾ ਆਖਰੀ ਮੈਚ ਹੈ ਉਹ ਮੀਰੀ ਪੀਰੀ ਵਰਸਸ ਪਰਥ। ਆ ਵੀ ਬੋਲ ਦੋ ਨਾਲ ਹੀ। ਪ੍ਰਭਦੀਪ ਸਿੰਘ ਕਿੰਗਸ ਕਬੱਡੀ ਕਲੱਬ। ਪ੍ਰਭਦੀਪ ਸਿੰਘ ਕਿੰਗਸ ਕਬੱਡੀ ਕਲੱਬ ਮੈਲਬੌਰਨ, ਜੋ ਕਿ ਡਰੱਗਸ ਟੈਸਟ ਦੇ ਲਈ ਸਿਲੈਕਟ ਕੀਤਾ ਗਿਆ। ਜੇ ਉਹ 5 ਮਿੰਟਾਂ ਦੇ ਵਿੱਚ ਨਾ ਇੱਥੇ ਪਹੁੰਚਿਆ ਤਾਂ ਫਿਰ ਉਹਨੂੰ ਪੋਜ਼ਿਟਿਵ ਡਿਕਲੇਅਰ ਕੀਤਾ ਜਾਊਗਾ। ਇਸ ਕਰਕੇ ਪਲੇਅਰਾਂ ਜਿਨ੍ਹਾਂ ਨੂੰ ਦੱਸਿਆ ਜਾਂਦਾ ਵੀ ਤੁਹਾਡਾ ਡਰੱਗ ਟੈਸਟ ਹੋਣਾ ਆ, ਫਿਰ ਵੀ ਉਹ ਜਾਣ ਕੇ ਗਰਾਊਂਡ 'ਚੋਂ ਬਾਹਰ ਨਿਕਲ ਜਾਂਦੇ ਆ। ਇਸ ਕਰਕੇ ਅਸੀਂ ਹੁਣ ਇਸ ਕੰਮ ਲਈ ਨਹੀਂ ਇੱਥੇ ਬੈਠੇ ਸਾਰੀ ਦਿਹਾੜੀ ਤੁਹਾਡੇ ਮਗਰ ਹੀ ਘੁੰਮੀ ਜਾਈਏ। ਜਿਹੜੇ ਪਲੇਅਰਾਂ ਦਾ ਇੱਕ ਵਾਰੀ ਨਾ ਆ ਗਿਆ, ਜੇ ਉਹ 5 ਜਾਂ 10 ਮਿੰਟਾਂ 'ਚ ਨਾ ਪਹੁੰਚੇ ਤਾਂ ਫਿਰ ਉਹ ਪੋਜ਼ਿਟਿਵ ਡਿਕਲੇਅਰ ਕੀਤੇ ਜਾਊਗੇ। ਮੀਰੀ ਪੀਰੀ ਵਰਸਸ ਵਾਈਕਾਟੋ ਨਿਊਜ਼ੀਲੈਂਡ। ਅਸੀਂ ਲਗਭਗ ਤੀਜੀ ਚੌਥੀ ਵਾਰੀ ਅਨਾਉਂਸਮੈਂਟ ਕਰ ਦਿੱਤੀ ਹੈ ਤੇ ਇਹਨਾਂ ਨੂੰ 5 ਮਿੰਟਾਂ ਦਾ ਟਾਈਮ ਪਹਿਲਾਂ ਦਿੱਤਾ ਸੀ, ਉਹ ਜੋ ਕਿ ਲਗਭਗ ਪੂਰਾ ਹੋ ਗਿਆ। ਤੇ ਜੇ ਹੁਣ ਇਹ ਅਗਲੇ 5 ਮਿੰਟਾਂ ਦੇ ਵਿੱਚ ਨਾ ਪਹੁੰਚੇ ਤਾਂ ਉਸ ਤੋਂ ਅਗਲੀਆਂ ਟੀਮਾਂ ਪਰਥ ਵਰਸਸ ਸਿਡਨੀ ਸਿੱਖ, ਉਹ ਦੋਨੇ ਟੀਮਾਂ ਗਰਾਊਂਡ 'ਚ ਪਹੁੰਚ ਜਾਣ। ਜੇ ਇਹਨਾਂ ਟੀਮਾਂ ਦੇ ਵਿੱਚੋਂ ਕੋਈ ਟੀਮ ਨਾ ਪਹੁੰਚੀ, ਮੀਰੀ ਪੀਰੀ ਵਰਸਸ ਵਾਈਕਾਟੋ ਨਿਊਜ਼ੀਲੈਂਡ। ਮੀਰੀ ਪੀਰੀ ਵਰਸਸ ਵਾਈਕਾਟੋ ਨਿਊਜ਼ੀਲੈਂਡ। ਭਾਜੀ ਕਿੱਥੇ ਟੀਮ ਤੁਹਾਡੀ? ਆ ਨਿਊਜ਼ੀਲੈਂਡ ਵਾਲੇ ਤਾਂ ਆ ਗਏ ਤੇ ਮੀਰੀ ਪੀਰੀ ਵਾਲੇ ਬਾਬਾ ਆ ਗਏ? ਹਾਂਜੀ ਅੱਛਾ ਹਾਂਜੀ। ਉਹ ਤੋਂ ਜਿਹੜਾ ਅਗਲਾ ਮੈਚ ਹੈ ਪਰਥ ਵਰਸਸ ਸਿਡਨੀ ਸਿਕਸ, ਉਹਨਾਂ ਵੀ ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਉਹ ਵੀ ਤਿਆਰ ਹੋ ਕੇ ਗਰਾਊਂਡ ਦੇ ਬਾਹਰਲੇ ਪਾਸੇ ਆ ਜਾਓ। ਪਰਥ ਵਰਸਸ ਸਿਡਨੀ ਸਿੱਖ। ਜੋ ਉਸ ਤੋਂ ਅਗਲਾ ਮੈਚ ਹੈ ਮਾਝਾ ਬ੍ਰਿਸਬਨ ਵਰਸਸ ਸਿੰਘ ਸਭਾ ਤੇ ਚੌਥਾ ਮੈਚ ਹੈ ਜੋ ਅੱਜ ਦਾ ਹਾਲੇ ਹੋਣਾ ਹੈ ਬੂਲਗੁਲਗਾ ਵਰਸਸ ਵੈਸਟਰਨ ਖਾਲਸਾ ਤੇ ਜੋ ਲਾਸਟ ਮੈਚ ਹੈ ਅੱਜ ਦਾ ਉਹ ਮੀਰੀ ਪੀਰੀ ਵਰਸਸ ਪਰਥ।
ਹਾਂਜੀ, ਇੱਕ ਦਰਸ਼ਕਾਂ ਨੂੰ ਹੋਰ ਬੇਨਤੀ ਹੈ ਕਿ ਕਿਰਪਾ ਕਰਕੇ ਰਵਸ਼ ਖਿਲਾਰਨ ਦੀ ਕੋਸ਼ਿਸ਼ ਨਾ ਕਰੋ। ਬਾਹਰ ਕਾਰ ਪਾਰਕ ਦੇ ਵਿੱਚ, ਆਲੇ ਦੁਆਲੇ ਗਰਾਊਂਡਾਂ ਦੇ ਵਿੱਚ ਬਹੁਤ ਜ਼ਿਆਦਾ ਬੋਤਲਾਂ ਤੇ ਹੋਰ ਬਹੁਤ ਜ਼ਿਆਦਾ ਰਵਸ਼ ਖਿਲਾ ਰਿਹਾ ਆ। ਪਲੀਜ਼ ਜੇ ਸਾਰੇ ਜਾਣੇ ਅਸੀਂ ਆਪਣੀ ਆਪਣੀ ਇੱਕ ਇੱਕ ਪਲੇਟ, ਇੱਕ ਇੱਕ ਬੋਤਲ ਬਿਨ ਦੇ ਵਿੱਚ ਪਾਈਏ, ਜੋ ਕਿ ਕਲੀਨਿੰਗ ਦਾ ਖਰਚਾ ਆ ਉਹ ਲਗਭਗ 40 ਤੋਂ 50,000 ਡਾਲਰ ਆ। 25,000 ਡਾਲਰ ਜੋ ਸਟੇਡੀਅਮ ਵਾਲਿਆਂ ਨੇ ਲੈਣਾ ਤੇ 20 ਤੋਂ 25,000 ਡਾਲਰ ਜਿਹੜਾ ਅਸੀਂ ਪ੍ਰਾਈਵੇਟ ਜਿਹੜੇ ਕਲੀਨਿਕ ਵਾਲੇ ਕੀਤੇ ਹੋ ਆ। ਜੇ ਅਸੀਂ ਸਾਰੇ ਹੀ ਥੋੜ੍ਹਾ ਥੋੜ੍ਹਾ ਖਿਆਲ ਰੱਖੀਏ। ਤੇ ਬਾਕੀ ਇੱਕ ਹੋਰ ਵੀ ਬੇਨਤੀ ਹੈ ਵੀ ਜਿਹੜੀਆਂ ਪਾਣੀ ਦੀਆਂ ਬੋਤਲਾਂ ਨਾ, ਉਹ ਬਿਲਕੁਲ ਉਹਦੇ 'ਚੋਂ 2-2 ਘੁੱਟ ਪੀ ਕੇ ਸਾਰੀਆਂ ਬੋਤਲਾਂ ਭਰੀਆਂ ਉੱਦਾਂ ਪਈਆਂ। ਤੇ ਜੇ ਤੁਸੀਂ ਇਹ 50 ਸੈਂਟਾਂ ਦੀ ਲਈ ਹੋਵੇ ਤਾਂ ਫਿਰ ਅਸੀਂ ਉਹ ਬੋਤਲ ਨਿਚੋੜ ਕੇ ਖਾਲੀ ਕਰੀ ਦੀ, ਭਾਈ ਤਿਵਕਾ ਰਹਿ ਤਾਂ ਨਹੀਂ ਗਿਆ। ਤੇ ਜੇ ਹੁਣ ਮੁਫਤ ਮਿਲਦੀ ਆ ਤਾਂ ਤੁਸੀਂ 2 ਘੁੱਟ ਪੀ ਕੇ ਬਾਕੀ ਬੋਤਲ ਉੱਦਾਂ ਚੱਕ ਕੇ ਮਾਰਦੇ ਆ, ਫਿਰ ਬਿੰਨ 'ਚ ਵੀ ਨਹੀਂ ਪਾਉਂਦੇ ਉਹਨੂੰ। ਪਲੀਜ਼ ਇੰਨੀ ਕੁ ਕਿਰਪਾ ਜ਼ਰੂਰ ਕਰੋ ਭਈ ਜਿਹੜਾ ਰਬਸ਼ ਆ ਉਹ ਬਿੰਨਾਂ ਦੇ ਵਿੱਚ ਜ਼ਰੂਰ ਪਾਓ। ਉਹਨਾਂ ਦੀ ਵੀ ਅਨਾਉਂਸਮੈਂਟ ਕਰ ਦੇਣੀ ਵੀ ਭਾਈ ਉਹਨਾਂ ਨੂੰ ਕਿਹੜੀ ਟੀਮ ਹੈ ਉਹ? ਕਿੰਗਸ ਮੈਲਬੌਰਨ। ਇੱਕ ਤਾਂ ਉਹਨਾਂ ਦੇ ਪਲੇਅਰ ਦਾ ਡਰੱਗ ਟੈਸਟ ਹੋਣਾ ਸੀ, ਉਹ ਵੀ ਨਹੀਂ ਆਇਆ। ਤਾਂ ਬਾਕੀ ਉਹਨਾਂ ਤੇ ਆਬਜੈਕਸ਼ਨ ਲੱਗਿਆ ਆ। ਇਹ ਲਗਭਗ ਘੰਟਾ ਹੋ ਗਿਆ ਉਹਨਾਂ ਨੂੰ ਕਿਹਾ ਸੀਗਾ ਵੀ ਜੇ ਉਹਨਾਂ ਨੇ ਆਈਡੀਆਂ ਲੈ ਕੇ ਇੱਥੇ ਨਾ ਪਹੁੰਚੇ ਤਾਂ 100% ਉਹਨਾਂ ਦੀ ਟੀਮ ਡਿਸਕੁਆਲੀਫਾਈ ਹੋਊਗੀ। ਤੇ ਪਹਿਲੇ ਮੈਚ ਤੇ ਵੀ ਉਹਨਾਂ ਤੇ ਆਬਜੈਕਸ਼ਨ ਲੱਗਾ ਸੀ, ਉਦੋਂ ਵੀ ਨਹੀਂ ਉਹਨੇ ਆਈਡੀਆਂ ਲਿਆਂਦੀਆਂ। ਤੇ ਇੱਕ ਉਹ ਜਿਹੜੇ ਉਹਨਾਂ ਦੇ ਪਲੇਅਰ ਦਾ ਡਰੱਗ ਟੈਸਟ ਹੋਣਾ ਹੈ, ਉਹਨੂੰ ਲੈ ਕੇ ਜਿੰਨੀ ਵੀ ਉਹਨਾਂ ਦੀ ਮੈਨੇਜਮੈਂਟ ਕਮੇਟੀ ਦੇ ਮੈਂਬਰ ਆ, ਉਹ ਡਰੱਗ ਟੈਸਟ ਵਾਲੇ ਪਲੇਅਰ ਦਾ ਡਰੱਗ ਟੈਸਟ ਕਰਾਉਣ। ਤੇ ਜਿਨ੍ਹਾਂ ਪਲੇਅਰਾਂ ਤੇ ਆਬਜੈਕਸ਼ਨ ਲੱਗਾ ਆ ਉਹਨਾਂ ਦੀਆਂ 3-3 ਆਈਡੀਆਂ ਲੈ ਕੇ ਤੇ ਐਨਜ਼ੈਕ ਕਮੇਟੀ ਦੇ ਮੈਂਬਰ ਆ ਤੇ ਜੋ ਲੋਕਲ ਕਮੇਟੀ ਦੇ ਮੈਂਬਰਾਂ ਦੀ ਜਿਹੜੀ ਇੱਕ ਕਮੇਟੀ ਬਣੀ ਹੋਈ ਹੈ, ਪਲੀਜ਼ ਲਿਆ ਕੇ ਆਪਣੇ ਜਿੰਨੇ ਵੀ ਤੁਹਾਡੇ ਕਾਗਜ਼ ਪੱਤਰ ਆ ਉਹਨੂੰ ਚੈੱਕ ਕਰਾ ਲਓ। ਨਿਊਜ਼ੀਲੈਂਡ ਦੀ ਟੀਮ ਪਹੁੰਚ ਗਈ ਆ ਤੇ ਮੇਰੀ ਪੀਰੇ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਹਾਲੇ 5 ਮੈਚ ਹੋਰ ਹੋਣੇ ਆ। ਆ ਜਿਹੜੀਆਂ ਬੋਤਲਾਂ ਤੁਸੀਂ ਪੀ ਪੀ ਕੇ ਥੱਲੇ ਸਿੱਟੀਆਂ ਆ, ਪਲੀਜ਼ ਇਹਨਾਂ ਨੂੰ ਬਿਨਾਂ ਦੇ ਵਿੱਚ ਪਾਓ, ਨਹੀਂ ਤਾਂ ਬੈਗ ਲਿਓ, ਬੈਗਾਂ ਦੇ ਵਿੱਚ ਚੱਕ ਕੇ ਪਾ ਦਿਓ। ਹੁਣ ਜਿਹੜੇ ਕਮੇਟੀ ਵਾਲੇ ਕਿੰਨਾ ਕੁ ਕੰਮ ਕਰੀ ਜਾਣ ਇਹ, ਪਲੀਜ਼ ਤੁਸੀਂ ਆ ਦੇਖ ਲਓ, ਆਪ ਵੀ ਪਾਣੀ ਪੀ ਕੇ ਬੋਤਲਾਂ ਥੱਲੇ ਸਿੱਟੀ ਜਾਂਦੇ ਆ। ਕਿਰਪਾ ਕਰਕੇ ਨਾਲੋਂ ਨਾਲ ਹੀ ਇਹਨਾਂ ਨੂੰ ਬੈਗਾਂ 'ਚ ਬਿੰਨਾਂ 'ਚ ਪਾਈ ਜਾਓ। ਆ ਇੱਥੇ ਬਿੰਨ ਪਏ ਆ, ਬਹੁਤੀ ਦੂਰ ਨਹੀਂ ਹੈ, ਇੰਨੀ ਕੁ ਖੇਚਲ ਜ਼ਰੂਰ ਕਰੋ।
ਪਲੀਜ਼ ਇੰਨਾ ਕੁ ਮਾੜਾ ਖਿਆਲ ਕਰੋ। ਜੇ ਆਪਾਂ ਸਾਰੇ ਹੀ ਇੱਕ ਇੱਕ ਬੋਤਲ ਚੱਕਾਂਗੇ ਤੇ ਸਾਡਾ ਕੰਮ ਜਿਹੜਾ ਬਹੁਤ ਜ਼ਿਆਦਾ ਸੌਖਾ ਹੋ ਜਾਊ। ਇਹ ਸਾਨੂੰ ਹੀ ਨਹੀਂ, ਇਹ ਜਿੱਥੇ ਵੀ ਗੇਮਾਂ ਹੁੰਦੀਆਂ ਉਹਨਾਂ ਸਾਰਿਆਂ ਨੂੰ ਹੁੰਦੀ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ $50,000 ਸਿਰਫ ਕਲੀਨਿੰਗ ਦਾ, 25,000 ਜਿਹੜਾ ਸਟੇਡੀਅਮ ਵਾਲਿਆਂ ਨੇ ਲਿਆ ਤੇ 25,000 ਦੇ ਜਿਹੜੇ ਅਸੀਂ ਆਪਣੇ ਕਲੀਨਰ ਰੱਖੇ ਹੋ ਆ, $25,000 ਉਹਨਾਂ ਦਾ, $50,000 ਸਿਰਫ ਕਲੀਨਿੰਗ ਦਾ ਆ। ਤੇ ਉਹ ਕਰਕੇ ਕਿ ਅਸੀਂ ਬਹੁਤ ਵਧੀਆ ਕੰਮ ਕਰਦੇ ਹਾਂ, ਬੋਤਲ ਪੀ ਕੇ ਉੱਥੇ ਚੱਕ ਕੇ ਮਾਰਦੇ ਬਾਹਰ ਨੂੰ। ਹੈਲੋ। ਸੋ ਅਗਲੇ ਮੈਚ ਦੀਆਂ ਟੀਮਾਂ ਵੀ ਖੇਡ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਨੇ। ਵਾਈਕਾਟੋ ਨਿਊਜ਼ੀਲੈਂਡ, ਮੀਰੀ ਪੀਰੀ ਕਬੱਡੀ ਕਲੱਬ। ਸੋ ਬਹੁਤ ਵਧੀਆ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਹੋਣਾ ਹੈ। ਸਾਡਾ ਛੋਟਾ ਵੀਰ ਗੱਗੀ ਮਾਨ ਤਖਤੂਪੁਰਾ, ਮੈਂ ਪਹਿਲਾਂ ਗੱਲ ਕੀਤੀ ਸੀ ਵੀ ਪ੍ਰੋਫੈਸਰ ਮੱਖਣ ਸਿੰਘ ਦੀ ਫੁਲਵਾੜੀ ਦਾ ਉਹ ਫੁੱਲ ਹੈ ਜਿਹੜਾ ਮਹਿਕ ਬਣਦਾ ਆਸਟ੍ਰੇਲੀਆ ਦੀਆਂ ਇਹਨਾਂ ਖੇਡ ਮੈਦਾਨਾਂ ਨੂੰ। ਚਾਹੇ ਉਹ ਰੋਜੀ ਖਹਿਰੇ ਦੀ ਗੱਲ ਹੈ, ਚਾਹੇ ਗੱਗੀ ਮਾਨ ਦੀ ਗੱਲ ਹੈ। ਸਾਡਾ ਵੀਰ ਗੱਗੀ ਮਾਨ ਤਖਤੂਪੁਰਾ ਸਾਹਿਬ ਦੀ ਧਰਤੀ, ਤਿੰਨਾਂ ਪਾਤਸ਼ਾਹੀਆਂ ਦੀ ਚਰਨਾਂ ਦੀ ਸ਼ੋਅ ਪ੍ਰਾਪਤ ਧਰਤੀ ਦਾ ਇਹ ਨੌਜਵਾਨ ਜਿਹੜਾ ਉਹ ਵੀ ਸਾਡੇ ਕੋਲ ਪਹੁੰਚ ਚੁੱਕਿਆ। ਗੱਗੀ ਵੀਰ ਨੂੰ ਵੀ ਅਸੀਂ ਜੀ ਆਇਆਂ ਨੂੰ ਆਖਦੇ ਆਉਣ ਵਾਲੇ ਮੈਚਾਂ ਦੇ ਵਿੱਚ ਅਸੀਂ ਇਕੱਠੇ ਜਿਹੜੀ ਸਾਂਝ ਆ ਉਹ ਸਾਰੇ ਭਰਾ ਰਲ ਮਿਲ ਕੇ ਤੁਹਾਡੇ ਨਾਲ ਪਾਵਾਂਗੇ। ਸੋ ਗੱਗੀ ਵੀਰ ਦਾ ਬਹੁਤ ਬਹੁਤ ਧੰਨਵਾਦ। ਅਚੇਚੇ ਤੌਰ ਤੇ 34ਵੀਆਂ ਸਿੱਖ ਗੇਮਾਂ ਤੇ ਪਹੁੰਚੇ ਆ। ਸੋ ਮੇਰੀ ਬੇਨਤੀ ਜਲਦੀ ਦੇ ਨਾਲ ਮੀਰੀ ਪੀਰੀ ਕਬੱਡੀ ਕਲੱਬ ਗਰਾਊਂਡ ਦੇ ਵਿੱਚ ਆ ਜੇ। ਮੀਰੀ ਪੀਰੀ ਕਬੱਡੀ ਕਲੱਬ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਵੇ। ਸੋ ਗੱਗੀ ਮਾਨ ਸਾਡਾ ਵੀਰ ਤਖਤੂਪੁਰਾ ਸਾਹਿਬ ਦੀ ਧਰਤੀ ਦਾ ਜੰਪਲ ਪ੍ਰਸਿੱਧ ਖੇਡ ਬੁਲਾਰਾ ਉਹ ਵੀ ਪਹੁੰਚ ਚੁੱਕਿਆ। ਰੋਜੀ ਖਹਿਰੇ ਨੇ ਵੀ ਪਹੁੰਚ ਜਾਣਾ, ਖਹਿਰੇ ਮਾਝੇ ਦੇ ਨੌਜਵਾਨ ਨੇ। ਸੋ ਮੀਰੀ ਪੀਰੀ ਕਬੱਡੀ ਕਲੱਬ ਨੂੰ ਬੇਨਤੀ ਹੈ ਵੀ ਉਹ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆਵੇ। ਮੀਰੀ ਪੀਰੀ ਕਬੱਡੀ ਕਲੱਬ ਆਓ ਜੀ ਗੱਗੀ ਮਾਨ ਜੀ, ਥੈਂਕ ਯੂ। ਹੈਲੋ। ਤੂੰ ਵੀ ਇਦਾਂ ਕਰ। ਹੈਲੋ। ਮੀਰੀ ਪੀਰੀ ਦੀ ਟੀਮ ਨੂੰ ਮੇਰੀ ਬੇਨਤੀ ਹੈ ਕਿ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੇ ਮੀਰੀ ਪੀਰੀ ਦੀ ਟੀਮ। 34ਵੀਆਂ ਹਨਾ ਖੇਡਾਂ, 34ਵੀਆਂ ਸਿੱਖ ਖੇਡਾਂ ਹੀ ਹਨਾ, 34ਵੀਆਂ ਸਿੱਖ ਖੇਡਾਂ ਤੇ ਜਿੰਨੇ ਵੀ ਪੰਜਾਬੀ ਇਸ ਧਰਤੀ ਤੇ ਆਏ ਹੋ, ਤੁਹਾਡਾ ਇੱਕ ਇੱਕ ਚੱਲਿਆ ਹੋਇਆ ਕਦਮ ਸਮੁੱਚੀ ਕੌਫ ਸਾਹਿਬ ਔਰ ਬੁਲਗੁਲਗਾ ਦੀ ਸਿੱਖ ਸੰਗਤ ਦੇ ਵੱਲੋਂ ਸਿਰ ਮੱਥੇ ਹੈ। ਜਦੋਂ 1840-45 ਦੇ ਲਾਗੇ ਪੰਜਾਬੀ ਆਏ ਹੋਣਗੇ ਇਸ ਧਰਤੀ ਤੇ, ਜਦੋਂ ਇਤਿਹਾਸ ਦੱਸਦਾ ਵੀ ਬੋਤਿਆਂ ਦੇ ਜ਼ਰੀਏ ਹੌਕਰ ਬਣ ਕੇ ਜਿਹੜਾ ਕੰਮ ਕਰਦੇ ਸਨ ਜਦੋਂ ਪੰਜਾਬੀ ਪਹਿਲੇ ਇੱਥੇ ਆਏ। ਪਰ ਜਿਹੜਾ ਰਿਕਾਰਡ ਦੇ ਵਿੱਚ ਮਿਲਦਾ ਅਮਰ ਸਿੰਘ ਜੌਲ 1890 ਦੇ ਲਾਗੇ ਕਰਕੇ ਜਦ ਆਇਆ ਤੇ ਸੋਚਿਆ ਨਹੀਂ ਹੋਵੇਗਾ ਕਿ ਇੰਨੀਆਂ ਵੱਡੀਆਂ ਰੌਣਕਾਂ, ਇੰਨੀ ਵੱਡੀ ਤਾਦਾਦ ਦੇ ਵਿੱਚ ਪੰਜਾਬੀ ਇਸ ਧਰਤੀ ਦੇ ਆਉਣਗੇ। ਤੇ ਉਹਨਾਂ ਦੇ ਪਾਏ ਹੋਏ ਪੂਰ ਨੇ, ਉਹਨਾਂ ਦੀ ਇਹ ਵਸਾਈ ਹੋਈ ਧਰਤੀ, ਉਹਨਾਂ ਨੇ ਬਹੁਤ ਕੁਝ ਝੱਲਿਆ ਇਸ ਧਰਤੀ ਤੇ। ਰੇਸਿਜ਼ਮ ਜਦੋਂ ਵਾਈਟ ਆਸਟ੍ਰੇਲੀਅਨ ਪਾਲਿਸੀ ਸੀ, ਪਰ ਉਹ ਸਾਰੀਆਂ ਜਿੱਦਾਂ ਕਹਿੰਦੇ ਹੁੰਦੇ ਵੀ ਕਠਿਨਾਈਆਂ ਨੂੰ ਲੰਘ ਕੇ ਫਿਰ ਸਮਾਂ ਆਇਆ ਜਦੋਂ ਵਰਲਡ ਵਾਰ ਹੋਈ ਤੇ 1945 ਦੇ ਲਾਗੇ ਕਰਕੇ ਜਦੋਂ ਗੋਰੇ ਜੰਗ ਜਿਹੜੀ ਲੜਨ ਚਲੇ ਗਏ ਤੇ ਜ਼ਿਆਦਾਤਰ ਪੰਜਾਬੀ ਜਿਹੜੇ ਪਹਿਲੇ ਸਨ ਉਹ ਗ੍ਰਾਫਟਨ ਇਸ ਇਲਾਕੇ ਦੇ ਵਿੱਚ ਰਹਿੰਦੇ ਸਨ। ਜਦੋਂ ਇੱਥੇ ਲੇਬਰ ਦੀ ਸ਼ਾਰਟੇਜ ਪਈ ਤੇ ਫਿਰ ਆ ਕੇ ਪੰਜਾਬੀ ਇੱਥੇ ਬਸੇ ਤੇ ਫਿਰ ਜਾ ਕੇ ਕਿਤੇ ਬਨਾਨਿਆਂ ਦੇ ਫਾਰਮ ਲਏ ਤੇ ਫਿਰ ਤੁਹਾਡੀਆਂ ਤਰੱਕੀਆਂ ਹੋਈਆਂ। ਇੱਕ ਤਾੜੀ ਤੁਸੀਂ ਆਪੋ ਆਪਣੇ ਨਾਂ ਤੇ ਜ਼ਰੂਰ ਮਾਰ ਲਵੋ ਜਿੰਨੇ ਵੀ ਬੁਲਗੁਲਗੇ ਵਾਲੇ ਬੈਠੇ ਹੋ। ਤੁਹਾਡੀ ਮਿਹਨਤ ਨੇ ਪੂਰੇ ਆਸਟ੍ਰੇਲੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ। ਜਦੋਂ ਗੱਲ ਚੱਲਦੀ ਹੈ ਬਨਾਨਿਆਂ ਦੀ ਤੇ ਜਾਂ ਗੱਲ ਚੱਲਦੀ ਹੈ ਬੇਰੀ ਦੀ ਤੇ ਗੱਲ ਹੁੰਦੀ ਹੈ ਕੌਫ ਸਾਹਿਬ ਦੀ, ਬੁਲਗੁਲਗਾ ਦੀ, ਸਮੁੱਚੀ ਸੰਗਤ ਦਾ, ਸਮੁੱਚੇ ਪੰਜਾਬੀਆਂ ਦਾ, ਸਮੁੱਚੇ ਭਾਈਚਾਰੇ ਦਾ, ਸਮੁੱਚੀ ਪੰਜਾਬੀਅਤ ਦਾ ਧੰਨਵਾਦ ਹੈ ਕਿ ਅਰਦਾਸ ਕਰਕੇ ਜਦ ਕੋਈ ਕਾਰਜ ਸ਼ੁਰੂ ਕਰਦੇ
ਫਿਰ ਜੀਤ ਹੀ ਜੀਤ ਪੰਜਾਬੀਆਂ ਦੀ ਆਏ ਗਏ ਦੀ ਸੇਵਾ ਵਿੱਚ ਨਾ ਕਸਰ ਛੱਡ ਤੇ ਮੁੱਢ ਤੋਂ ਰਹੀ ਹੈ ਰੀਤ ਪੰਜਾਬੀਆਂ ਦੀ ਜਬਰ ਜ਼ੁਲਮ ਨੂੰ ਜੜ ਤੋਂ ਕੱਟ ਦਿੰਦੀ ਜਦ ਉੱਠੇ ਸ਼ਮਸ਼ੀਰ ਪੰਜਾਬੀਆਂ ਦੀ ਬਿਨਗ ਦੇਸ਼ ਲਈ ਸ਼ਹੀਦੀਆਂ ਪਾਉਣ ਦੇ ਵਿੱਚ ਕਤਾਰ ਪਹਿਲੀ ਹੈ ਵੀਰ ਪੰਜਾਬੀਆਂ ਦੀ। ਮੇਰੇ ਤੋਂ ਪਹਿਲਾਂ ਜਲਾਲ ਪਿੰਡ ਦੇ ਰੁਪਿੰਦਰ ਨੇ ਸਵਾਵਾਂ ਦਿੱਤੀਆਂ। ਇਹ ਮਾਝੇ ਵਾਲੇ ਜਲਾਲ ਪਿੰਡ ਦਾ ਨਹੀਂ, ਇਹ ਉਹ ਜਲਾਲ ਦਾ ਕਿ ਗਲੀਆਂ ਸੁੰਨੀਆਂ ਜਲਾਲ ਦੀਆਂ ਦੇਵ ਦਾ ਡੋਲੇ ਸੋਹਣਿਆ ਜੇਰਾ ਜਾਂ ਕਹਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਰੁਪਿੰਦਰ ਜਲਾਲ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੇ ਨੌਜਵਾਨ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਤੇ ਜਿਸ ਨੌਜਵਾਨ ਨੇ ਆਪਣਾ ਕੰਮਕਾਰ ਛੱਡ ਕੇ 1 ਸਾਲ ਤੋਂ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਸੇਵਾਵਾਂ ਦਿੱਤੀਆਂ। ਜਲਾਲ ਵਾਲੇ ਰੁਪਿੰਦਰ ਨੂੰ ਤੁਸੀਂ ਸੁਣਿਆ ਲੰਮੇ ਸਮੇਂ ਤੋਂ ਮਾਂ ਖੇਡ ਦੀ ਸੇਵਾ ਕਰਦਾ ਆ ਰਿਹਾ। ਆਓ ਜੁੜੀਏ ਖੇਡ ਕਬੱਡੀ ਦੇ ਨਾਲ। ਨਿਊਜ਼ੀਲੈਂਡ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ। ਮੇਰੀ ਪੀਰੀ ਦੀ ਟੀਮ ਨੂੰ ਸੋਹੀ ਸਾਹਿਬ ਆਖ ਰਹੇ ਆ ਵੀ 2 ਮਿੰਟ ਦਾ ਸਮਾਂ, ਜੇ ਮੇਰੀ ਪੀਰੀ ਦੀ ਟੀਮ 2 ਮਿੰਟਾਂ ਦੇ ਵਿੱਚ ਗਰਾਊਂਡ ਦੇ ਵਿੱਚ ਆ ਗਈ ਤੇ ਠੀਕ ਹੈ, ਨਹੀਂ ਸੋਹੀ ਸਾਹਿਬ ਕੱਟ ਦੇਣੀ ਆ, ਨਹੀਂ ਕੱਟ ਦਿੱਤੀ ਜਾਵੇਗੀ ਟੀਮ। ਕਿੰਗਸ ਮੈਲਬੌਰਨ ਵਾਲਿਆਂ ਦੀ 4 ਪਲੇਅਰਾਂ ਦੀ ਅਤੇ ਆਬਜੈਕਸ਼ਨ ਹੋਇਆ ਆ ਆਪਣੀ ਆਈਡੀਆ ਲੈ ਕੇ 2 ਮਿੰਟ ਨਾ ਦਿੱਤੇ ਉਹ ਵੀ ਬਾਹਰ ਆ। ਇੱਕ ਉਹਨਾਂ ਦੇ ਪਲੇਅਰ ਦਾ ਡਰਗ ਟੈਸਟ ਹੋਣਾ ਸੀ ਉਹ ਵੀ ਨਹੀਂ ਆਇਆ, ਸਿਰਫ 2 ਮਿੰਟ ਆ। ਕਿੰਗਸ ਕਬੱਡੀ ਕਲੱਬ ਮੈਲਬੌਰਨ ਦੀ ਟੀਮ ਦੇ 4 ਪਲੇਅਰਾਂ ਤੇ ਆਬਜੈਕਸ਼ਨ ਹੈ। ਉਹ 4 ਪਲੇਅਰ ਆ ਕੇ ਗਰਾਊਂਡ ਦੇ ਸਾਹਮਣੇ ਸੋਹੀ ਸਾਹਿਬ ਉਹਨਾਂ ਨੂੰ ਮਿਲ ਲੈਣ ਤੇ 1 ਪਲੇਅਰ ਦਾ ਉਹਨਾਂ ਦਾ ਡਰੱਗ ਟੈਸਟ ਵਾਲੀ ਪਰਚੀ ਨਿਕਲੀ। 2 ਪਲੇਅਰਾਂ ਦੀ 2 ਮਿੰਟ ਦਾ ਟਾਈਮ ਹੈ। 4 ਪਲੇਅਰ ਜਿਨ੍ਹਾਂ ਤੇ ਆਬਜੈਕਸ਼ਨ ਹੈ ਉਹ ਆ ਜਾਣ ਤੇ 2 ਪਲੇਅਰ ਜਿਨ੍ਹਾਂ ਦੇ ਡਰੱਗ ਟੈਸਟ ਹੋਣੇ ਸੀ ਉਹਨਾਂ ਨੇ ਡਰੱਗ ਟੈਸਟ ਵਾਲੇ ਨਹੀਂ ਦਿੱਤੇ, ਨਹੀਂ ਕਰਵਾਏ ਉਹਨਾਂ ਨੇ। ਜੇ ਡਰੱਗ ਟੈਸਟ ਨਹੀਂ ਕਰਵਾਏ ਜਾਣਗੇ ਤੇ ਉਹ ਪੋਜ਼ਿਟਿਵ ਗਿਣੇ ਜਾਣਗੇ। 2 ਮਿੰਟ ਦਾ ਸਮਾਂ। 4 ਪਲੇਅਰ ਜਿਨ੍ਹਾਂ ਦੇ ਆਬਜੈਕਸ਼ਨ ਆ ਉਹ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ, ਉਹ ਇੰਟਰ ਸਟੇਟ ਦਾ ਹੋ ਸਕਦਾ ਜਾਂ ਇੰਟਰਨੈਸ਼ਨਲ, ਉਹ ਕਮੇਟੀ ਡਿਸਾਈਡ ਕਰੇਗੀ। ਤੇ 2 ਜਿਨ੍ਹਾਂ ਨੇ ਹਾਲੇ ਡਰੱਗ ਟੈਸਟ ਨਹੀਂ ਕਰਵਾਏ। ਸਿੱਖ ਖੇਡਾਂ ਦੀ ਕਮੇਟੀ ਡਰੱਗ ਟੈਸਟ ਨੂੰ ਲੈ ਕੇ ਬਹੁਤ ਹੀ ਸਖਤ ਹੈ। ਆਪਾਂ ਨਤੀਜੇ ਸਿਡਨੀ ਵਿੱਚ ਵੀ ਦੇਖੇ ਆ, ਮੈਲਬੌਰਨ ਦੇ ਵਿੱਚ ਵੀ ਦੇਖੇ ਆ ਤੇ ਇਸ ਧਰਤੀ ਤੇ ਵੀ ਵੇਖੇ ਜਾਣਗੇ। 2 ਮਿੰਟ ਹੈ ਸਿਰਫ। 2 ਦਾ ਮਤਲਬ 2 ਹੈ, 2 ਤੋਂ 4 ਨਹੀਂ। ਨਹੀਂ ਆਏ ਹੈਗੇ, ਮੈਂ ਗੋਪੀ ਨਾਲ ਹੁਣੇ ਹੁਣੇ ਲੈ ਕੇ ਆਇਆ, ਪਤਾ ਨਹੀਂ ਕਿਹੜਾ ਇੱਕ ਹੈਗਾ ਆ, ਹੁਣੇ ਮੇਰੀ ਗੱਲ ਨਹੀਂ ਹੋਈ, ਕਹਿੰਦੇ 10 ਮਿੰਟ ਲੱਗਣਗੇ। ਬਾਕੀ ਸਾਰਿਆਂ ਦਾ ਫੋਨ ਕਰਾਂ ਦਾ ਧੰਨਵਾਦ। ਉਹ ਮੈਨੂੰ ਮੜੀ ਹੈਗੀ ਲਿਸਟ ਵਗੈਰਾ, ਲਿਸਟ ਹੈਗੀ ਆ, ਮੈਂ ਤੈਨੂੰ ਲੈ ਕੇ ਥੋੜੀ ਲੈ ਕੇ ਆਪ ਲੈ ਕੇ ਆਪਣੀ ਕਮੇਟੀ ਦੇ ਵੀ ਓਕੇ ਹੈਲੋ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸਦੀ ਵੀ ਮੇਰੀ ਪੀਰੀ ਦੀ ਟੀਮ 5-7 ਮਿੰਟ ਦੇ ਵਿੱਚ ਆ ਰਹੀ ਹੈ। ਉਹਨਾਂ ਦਾ 1 ਪਲੇਅਰ ਹੁਣੇ ਮੈਲਬੌਰਨ ਤੋਂ ਆਇਆ ਤੇ ਉਹ ਜਲਦੀ ਦੇ ਨਾਲ ਜਿੰਨੀ ਵੀ ਜਲਦੀ ਹੋ ਸਕੇ ਰੈਡੀ ਹੋ ਕੇ ਗਰਾਊਂਡ ਦੇ ਵਿੱਚ ਆਉਣਗੇ। ਮਾਫੀ ਚਾਹਾਂਗੇ ਨਿਊਜ਼ੀਲੈਂਡ ਦੀ ਟੀਮ ਤੋਂ ਵੀ, ਤੁਸੀਂ ਵੀ ਸਾਡੇ ਮਹਿਮਾਨ ਹੋ, ਇੰਨੀ ਦੂਰੋਂ ਖੇਡਣ ਆਏ ਹੋ। ਮਾਫੀ ਚਾਹਾਂਗੇ। ਉਹਨਾਂ ਦਾ 1 ਪਲੇਅਰ ਜਿਹੜਾ ਹੁਣੇ ਆਇਆ, ਜਦੋਂ ਹੀ ਉਹ ਰੈਡੀ ਹੋ ਜਾਵੇਗਾ ਪਲੇਅਰ, 2 ਪਲੇਅਰ ਆ ਮੇਰਾ ਖਿਆਲ ਹੈ, ਤੇ ਉਹ 5 ਮਿੰਟ ਦੇ ਵਿੱਚ ਗਰਾਊਂਡ ਦੇ ਵਿੱਚ ਟੀਮ ਆ ਜਾਵੇਗੀ। ਧੰਨਵਾਦ ਜੀ।
ਹੈਲੋ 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 ਮੀਰੀ ਪੀਰੀ ਦੀ ਟੀਮ ਆ ਗਈ ਜੀ, ਸਾਰੀ ਦੀ ਸਾਰੀ ਟੀਮ। ਮੀਰੀ ਪੀਰੀ ਦੀ ਟੀਮ ਨੂੰ ਮੇਰੀ ਬੇਨਤੀ ਹੈ, 5 ਮਿੰਟ ਦਾ ਸਮਾਂ ਵੀ ਉਹਨਾਂ ਦਾ ਬੀਤ ਗਿਆ। ਸੋਹੀ ਸਾਹਿਬ ਕਰੋ ਫੋਨ ਬਾਈ ਹੁਣਾਂ ਨੂੰ। ਮੀਰੀ ਪੀਰੀ ਦੀ ਟੀਮ ਦੇ ਪ੍ਰਬੰਧਕ ਤਾਂ ਮੇਰਾ ਖਿਆਲ ਆ ਵੀ ਗਰਾਊਂਡ ਦੇ ਵਿੱਚ ਖੜੇ ਆ। ਸੁਬਾਹ ਤੋਂ ਲੈ ਕੇ ਤੁਸੀਂ ਇਹਨਾਂ ਮੈਚਾਂ ਦਾ ਨਜ਼ਾਰਾ ਲਿਆ। ਬਹੁਤ ਹੀ ਸਤਿਕਾਰਯੋਗ ਨੇ ਸਰਬਜੋਤ ਸਿੰਘ ਜੀ ਢਿੱਲੋਂ। ਇਸ ਸਾਲ ਦੀਆਂ 34ਵੀਆਂ ਸਿੱਖ ਖੇਡਾਂ ਦੀ ਜਿਹੜੀ ਪ੍ਰਧਾਨਗੀ ਉਹਨਾਂ ਦੇ ਕੋਲ ਹੈ, ਉਹਨਾਂ ਦੀ ਰਹਿਨਮਾਈ ਦੇ ਹੇਠ ਇਹ ਖੇਡਾਂ ਹੋ ਰਹੀਆਂ ਨੇ। ਤੇ ਸਮੁੱਚੀ ਬਲਗੁਲਗਾ ਦੀ ਕੌਫ ਸਾਬਰ ਦੀ ਸੰਗਤ ਦਾ ਧੰਨਵਾਦ ਹੈ ਤੇ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਿਆ ਤੇ ਇਹਨਾਂ ਸਿੱਖ ਖੇਡਾਂ ਲਈ ਪਾਇਆ। 2 ਸਾਲ ਦਾ ਸਮਾਂ ਕਰੋਨਾ ਦੀ ਭਾਰੀ ਜਿਹੜੀ ਮਾਰ ਪਈ ਹੈ ਕਬੱਡੀ ਲਈ ਵੀ, ਸਾਰੇ ਕੰਮਾਂ ਕਾਰਾਂ ਲਈ ਵੀ, ਪਰ ਤੁਸੀਂ ਫਿਰ ਵੀ ਵੱਡੇ ਪੱਧਰ ਤੇ ਯੋਗਦਾਨ ਪਾਇਆ। ਤੁਹਾਡਾ ਦਿੱਤਾ ਹੋਇਆ $1-1 ਡਾਲਰ, 1-1 ਤੋਂ ਲੈ ਕੇ ਹਜ਼ਾਰਾਂ ਲੱਖਾਂ ਤੱਕ ਤੁਸੀਂ ਜਿੰਨਾ ਵੀ ਯੋਗਦਾਨ ਪਾਇਆ, ਤੁਹਾਡਾ ਸਿਰ ਮੱਥੇ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤ ਪਾਵੇ। ਜੇ ਤੁਹਾਡੀ ਕਮਾਈ ਦੁੱਗਣੀ ਹੈ ਹੁਣ ਚੌਗਣੀ ਹੋ ਜਾਵੇ, ਚੌਗਣੀ ਤੋਂ 6 ਗੁਣਾ ਹੋ ਜਾਵੇ ਤੁਹਾਡਾ। ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਗੁਰਦਿਆਲ ਸਿੰਘ ਜੀ ਰਾਏ ਜਿਹੜੇ ਲੋਕਲ ਇੱਥੋਂ ਦੀ ਸਿੱਖ ਕਮੇਟੀ ਦੇ ਪ੍ਰਧਾਨ ਨੇ, ਜਿਨ੍ਹਾਂ ਦਾ ਵੱਡਾ ਉਦਮ ਹੈ, ਕਹਿੰਦੇ ਇਸ ਸਾਲ ਦੀਆਂ ਸਿੱਖ ਖੇਡਾਂ ਲਈ ਹਰਿੰਦਰ ਸਿੰਘ ਜੀ ਸੋਹੀ ਵਾਈਸ ਪ੍ਰੈਜ਼ੀਡੈਂਟ ਨੇ, ਸੁਲੱਖਣ ਸਿੰਘ ਜੀ ਛੇਤਰਾ, ਇਕਬਾਲ ਸਿੰਘ ਜੀ ਗਰੇਵਾਲ, ਗੁਰਿੰਦਰ ਸਿੰਘ ਜੀ ਭੰਗਲ, ਅਮਰਜੀਤ ਸਿੰਘ ਜੀ ਬੈਂਸ, ਨਵਦੀਪ ਸਿੰਘ ਜੀ ਨਾਗਰਾ ਸਾਬੀ ਘੁੰਮਣ ਕਬੱਡੀ ਕੋਆਰਡੀਨੇਟਰ ਨੇ, ਮਨਜੀਤ ਸਿੰਘ ਜੀ ਸਿੱਧੂ, ਮੇਜਰ ਸਿੰਘ ਜੀ ਸਿੱਧੂ, ਇਕਬਾਲ ਸਿੰਘ ਜੀ ਰਾਏ, ਪਰਮਜੀਤ ਸਿੰਘ ਜੀ ਸੰਧੂ, ਸੁਖਜਿੰਦਰ ਸਿੰਘ ਜੀ ਸ਼ੋਕਰ। ਵਿਸ਼ੇਸ਼ ਤੌਰ ਤੇ ਸਮੁੱਚੀ ਕਲੱਬ ਦਾ, ਸਮੁੱਚੀ ਕਮੇਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ, ਕਿਉਂਕਿ ਦਾਨ ਸੱਜਣ ਦੇ ਦਿੰਦੇ ਆ ਪਰ ਅੱਗੇ ਲੱਗ ਕੇ ਉਸ ਦਾਨ ਨੂੰ ਸਹੀ ਢੰਗ ਨਾਲ ਕਿੱਦਾਂ ਲਾਉਣਾ, ਕਿੱਥੇ ਮੈਨੇਜ ਕਿਵੇਂ ਕਰਨਾ, ਇਹ ਸਾਰਾ ਕਮੇਟੀ ਦੇ ਹੱਥ, ਸੈਕਟਰੀ ਦੇ ਹੱਥ, ਪ੍ਰਧਾਨ ਦੇ ਹੱਥ ਹੁੰਦਾ ਹੈ। ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਹੈ। ਔਜ਼ ਗਰੁੱਪ ਇਸ ਈਵੈਂਟ ਦੇ ਮੇਨ ਸਪਾਂਸਰ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਬੇਦੀ ਪਰਿਵਾਰ ਮੈਲਬਨ ਤੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਲਾਈ ਹੋਈ ਉਹ ਲੰਗਰ ਦੀ ਰੀਤ 20 ਰੁਪਈਆਂ ਦੇ ਨਾਲ ਅੱਜ ਪੂਰੀ ਦੁਨੀਆ ਦੇ ਵਿੱਚ ਚੱਲਦੀ ਹੈ। ਬੇਦੀ ਪਰਿਵਾਰ ਦਾ ਬਹੁਤ ਵੱਡਾ ਧੰਨਵਾਦ ਹੈ। ਬਾਠਲਾ ਗਰੁੱਪ ਪਾਣੀ ਦੀ ਸੇਵਾ ਤੇ ਸਮੁੱਚੀ ਸੰਗਤ ਦਾ, ਬਲਗੁਲਗੇ ਦੀ ਦਾ ਧੰਨਵਾਦ ਹੈ। ਸੰਦੀਪ ਧਾਮੀ ਹੋਣਾ ਦਾ ਤੇ ਮੀਰੀ ਪੀਰੀ ਪਲੀਜ਼, ਸਾਨੂੰ ਲਗਭਗ ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਕਹਿੰਦਿਆਂ ਨੂੰ। ਕਿੰਨਾ ਕੁ ਚਿਰ ਅਸੀਂ ਹੁਣ ਵੇਟ ਕਰਾਂਗੇ? ਕਿੰਨੇ ਹਾਈ ਪਲੇਅਰ ਉਹਨਾਂ ਦੇ, ਕਿੰਨੇ ਕਾ ਗਏ? ਹਾਂ 1-2 ਪਲੇਅਰ ਰਹਿੰਦੇ ਆ। ਪਲੀਜ਼ ਜਲਦੀ ਤੋਂ ਜਲਦੀ ਆ ਜਾਓ। ਤੇ ਉਸ ਤੋਂ ਅਗਲੀ ਟੀਮ ਪਾਰਥ ਵਰਸਸ ਸਿਡਨੀ ਸਿੱਖ। ਇਹਨਾਂ ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਤਿਆਰ ਹੋ ਕੇ ਗਰਾਊਂਡ ਦੇ ਬਾਹਰ ਆ ਜਾਓ। ਪਾਰਥ ਵਰਸਸ ਸਿਡਨੀ ਸਿੱਖ। ਪਾਰਥ ਦੀ ਟੀਮ ਮੇਰਾ ਖਿਆਲ ਆ ਵੀ ਆ ਗਈ ਹੈ। ਸਿਡਨੀ ਸਿੱਖਸ ਦੀ ਟੀਮ ਨੂੰ ਬੇਨਤੀ ਹੈ ਵੀ ਉਹ ਵੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੇ। ਸਿਡਨੀ ਸਿੱਖਸ ਦੀ ਟੀਮ। ਅਤੇ ਉਹ ਤੋਂ ਜਿਹੜਾ ਅਗਲਾ ਮੈਚ ਹੈ ਉਹ ਹੈ ਮਾਝਾ ਬ੍ਰਿਸਬਨ ਵਰਸਸ ਸਿੰਘ ਸਭਾ। ਤੇ ਉਸ ਤੋਂ ਅਗਲਾ ਮੈਚ ਬੂਲਗੁਲਗਾ ਵਰਸਸ ਵੈਸਟਰਨ ਖਾਲਸਾ। ਤੇ ਜੋ ਅੱਜ ਦਾ ਲਾਸਟ ਮੈਚ ਹੈ ਉਹ ਮੀਰੀ ਪੀਰੀ ਵਰਸਸ ਪਰਥ। ਹਾਲੇ 5 ਮੈਚ ਹੋਣੇ ਆ। 1 2 5 ਮੈਚ ਸਵੇਰ ਦੇ ਹੋਏ ਤਾਂ 5 ਹਾਲੇ ਹੋਰ ਹੋਣੇ ਆ। ਇਹ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਕੁ ਵਜੇ ਮੁੱਕੂਗਾ ਇਸ ਹਿਸਾਬ ਨਾਲ ਟਾਈਮ। ਮੀਰੀ ਪੀਰੀ ਦੀ ਟੀਮ ਸੋਹੀ ਸਾਹਿਬ ਟਾਈਮ ਲਾਓ 2 ਮਿੰਟ। 2 ਕੀ ਪਲੇਅਰ ਆ ਉਹਨਾਂ ਦੇ, ਜੇ 2 ਪਲੇਅਰ ਹੋਣ ਆਏ, ਬਾਕੀ ਟੀਮ ਤਾਂ ਪਹਿਲਾਂ ਮੈਚ ਖੇਡ ਕੇ ਗਈ ਹੈ ਲੰਬੜ, ਫਿਰ ਕੀ ਸਮੱਸਿਆ ਆ ਰਹੀ ਹੈ? 2 ਮੀਰੀ ਪੀਰ ਦੀ ਟੀਮ ਨੂੰ 2 ਮਿੰਟ ਲਾ ਦਿਓ ਰਾਏ ਸਾਹਿਬ, 2 ਮਿੰਟ ਲਾ ਦਿਓ ਬਸ। 2 ਮਿੰਟ, ਇੰਨਾ ਜ਼ਿਆਦਾ ਇੰਤਜ਼ਾਰ ਨਹੀਂ। ਹੁਣ ਮੌਸਮ ਸੋਹਣਾ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਪਹਿਲਾਂ ਤਾਂ ਇਦਾਂ ਲੱਗਦਾ ਸੀ ਬਈ ਮੀਂਹ ਹੋਵੇਗਾ ਤੇ ਗੇਮਾਂ ਦੇ ਵਿੱਚ ਸਮੱਸਿਆ ਆ ਜਾਵੇਗੀ, ਪਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਦੇਖੋ, ਰੱਬ ਦੇ ਰੰਗ ਵੇਖੋ ਤੁਸੀਂ, ਕਿੰਨੀ ਮਿਹਰ ਕੀਤੀ ਹੈ, ਕਿੰਨਾ ਸੋਹਣਾ ਦਿਨ ਲੱਗਿਆ। ਆਏ ਸਾਲ ਦੀ ਤਰ੍ਹਾਂ
ਵਿਸ਼ੇਸ਼ ਤੌਰ ਤੇ ਸਾਡੀ ਇਸ ਧਰਤੀ ਤੇ ਪਹੁੰਚਦੇ ਆ ਮੱਖਣ ਭੰਡਾਲ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਇੰਨੀ ਦੂਰੋਂ ਚੱਲ ਕੇ ਤੁਸੀਂ ਆਏ ਹੋ। ਤੇ ਨਾਲ ਗਾਲਬ ਪਿੰਡ ਦਾ ਮੰਦਿਰ, ਇੱਕ ਗਾਲਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੈਂਦਾ ਰਮਦਾਸ ਦੇ ਕੋਲੇ, ਪਰ ਇਹ ਗਾਲਬ ਹੈ ਜਗਰਾਉਂ ਦਾ ਇਲਾਕਾ, ਜਿਸ ਮੰਦਿਰ ਨੇ ਕਬੱਡੀ ਦੀ ਦੁਨੀਆ ਦੇ ਵਿੱਚ ਆਪਣੇ ਸਮੇਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਗਾਲਬ ਵਾਲਾ ਮੰਦਿਰ ਤੇ ਨਾਲ ਭੰਡਾਲ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ। ਮੇਰੀ ਬੇਨਤੀ ਹੈ, ਮੀਰੀ ਪੀਰੀ ਦੀ ਟੀਮ ਬਾਰ-ਬਾਰ ਆਵਾਜ਼ਾਂ ਮਾਰਦੇ ਚੰਗੇ ਤਾਂ ਨਹੀਂ ਲੱਗਦੇ, ਪਰ ਮਾਰਨੀਆਂ ਪੈਂਦੀਆਂ ਕਿਉਂਕਿ ਸਾਡੀ ਵੀ ਮਜਬੂਰੀ ਹੋ ਜਾਂਦੀ ਹੈ। ਜੇ ਨਹੀਂ ਮਾਰਦੇ ਤੇ ਕਹਿ ਦਿੰਦੇ ਵੀ ਟੀਮਾਂ ਨਹੀਂ ਸਾਧਦੇ, ਹੁਣ ਸਾਡੀ ਮਜਬੂਰੀ ਹੈ। ਮੀਰੀ ਪੀਰੀ ਦੀ ਟੀਮ ਗੁਰਪ੍ਰੀਤ ਸ਼ੋਕਰ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ, ਉਹ ਆਪਣੀ ਟੀਮ ਲੈ ਕੇ, ਸਾਰੇ ਪਲੇਅਰ ਲੈ ਕੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਪਰਥ ਦੀ ਟੀਮ, ਉਹਨਾਂ ਦਾ ਮੈਚ ਇਸ ਤੋਂ ਬਾਅਦ ਹੈ, ਉਹ ਫਿਰ ਵੀ ਪਹਿਲਾਂ ਆ ਗਏ ਆ। ਮੀਰੀ ਪੀਰੀ ਦੀ ਟੀਮ ਪਤਾ ਨਹੀਂ ਕੀ ਗੱਲ ਹੈ, ਪਹਿਲਾਂ ਮੈਚ ਵੀ ਖੇਡ ਕੇ ਗਈ ਹੈ, ਹੁਣ ਕਿਉਂ ਨਹੀਂ ਆ ਰਹੀ? ਸਾਡੀ ਹੱਥ ਜੋੜ ਕੇ ਬੇਨਤੀ ਹੈ ਮੀਰੀ ਪੀਰੀ ਦੀ ਟੀਮ। ਪਹਿਲਾ ਮੈਚ ਇਹਨਾਂ ਦਾ, ਠੀਕ ਹੈ, ਫਿਰ ਮੈਂ ਮਾਫੀ ਚਾਹੁੰਦਾ। ਪਹਿਲਾ ਹੀ ਮੈਚ ਲੰਬੜ ਮੀਰੀ ਪੀਰੀ ਦਾ, ਠੀਕ ਹੈ। ਨਿਊਜ਼ੀਲੈਂਡ ਵਾਲੇ ਦੇਖ ਲਓ ਵੀ 3 ਘੰਟੇ, ਮੈਨੂੰ ਲੱਗਦਾ 3 ਘੰਟੇ ਲੱਗਦੇ ਆ ਤੁਹਾਨੂੰ ਆਉਂਦਿਆਂ ਨੂੰ। ਉੱਥੋਂ ਆ ਕੇ ਗਰਾਊਂਡ 'ਚ ਵੀ ਆ ਗਏ। ਮੀਰੀ ਪੀਰੀ ਵਾਲਿਓ, ਗੱਲਾਂ ਤੇ ਚੰਗੀਆਂ ਨਹੀਂ ਹੈ, ਪਰ ਤੁਹਾਡਾ ਮਾਣ ਤਾਣ ਰੱਖਣਾ ਪੈਂਦਾ। ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਇਹਨਾਂ ਗਰਾਊਂਡਾਂ ਦੇ ਵਿੱਚ ਤੁਸੀਂ ਖੇਡਦੇ ਦੇਖ ਵੀ ਚੁੱਕੇ ਹੋ ਤੇ ਆਉਣ ਵਾਲੇ ਮੈਚਾਂ ਦੇ ਵਿੱਚ ਖੇਡਦੇ ਦੇਖੋਗੇ ਵੀ। ਸੱਜਣ ਵਾਲੀਆ ਪਿੰਦਾ ਵੀ ਆਇਆ ਹੋਇਆ, ਮੇਰਾ ਖਿਆਲ ਹੈ ਰੁਪਿੰਦਰ ਨੇ ਤੁਹਾਡੀ ਜਾਣ ਪਹਿਚਾਣ ਕਰਾਈ ਦਿੱਤੀ ਹੋਣੀ ਹੈ ਪਿੰਦਿਆ, ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਗੁਰਲਾਲ ਵੀ ਪਹੁੰਚਿਆ, ਸੋਹਲ ਪਿੰਡ ਦਾ, 4 ਸੋਹਲ ਪੰਜਾਬ ਦੇ ਵਿੱਚ, ਇਹਦਾ ਮਾਝੇ ਦੇ ਵਿੱਚ ਸੋਹਲ ਪਿੰਡ ਪੈਂਦਾ ਹੈ। ਮਸ਼ਹੂਰ ਕਬੱਡੀ ਖਿਡਾਰੀਆਂ ਦਾ ਇਲਾਕਾ। ਅੱਜ ਕੱਲ੍ਹ ਝੰਡੀ ਜਿਹੜੀ ਮਾਝੇ ਦੀ ਹੈ, ਮਾਲਵਾ ਦੁਆਬਾ ਸਾਰੇ ਇਲਾਕਿਆਂ ਨੇ ਵੱਡੇ ਪੱਧਰ ਤੇ ਵੱਡੇ ਖਿਡਾਰੀ ਪੈਦਾ ਕੀਤੇ ਹੈ। ਔਰ ਨਾਲ ਬਾਗੇ ਪੁਰਾਣੇ ਵਾਲੇ ਪ੍ਰੀਤ ਵਰਗੇ, ਨਾਲ ਜੋਸ਼ਨ ਦਵਿੰਦਰ ਦਰੀਏ ਵਾਲੇ ਪਿੰਡ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜੇ ਪਹੁੰਚੇ ਹੈ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ। ਪਲੇਅਰਾਂ ਦਾ ਵੀ ਤੇ ਸਪਾਂਸਰਾਂ ਦਾ ਵੀ, ਵਿਸ਼ੇਸ਼ ਤੌਰ ਤੇ ਪੰਮੀ ਬੋਲੀਨਾ ਨਿਊਜ਼ੀਲੈਂਡ ਦੀ ਵਾਈਕਾਟੋ ਟੀਮ ਦੇ ਸਪਾਂਸਰ ਨੇ, ਗੋਪਾ ਬੈਂਸ ਜੀ ਬਹੁਤ ਹੀ ਸਤਿਕਾਰਯੋਗ, ਮਾਨਕ ਢੇਰੀ ਵਾਲੇ, ਬਬਲੂ ਕੁਰਕਸ਼ੇਤਰ, ਜੈਜ ਢਾਲੀਵਾਲ, ਗੁਰਪ੍ਰੀਤ ਕੰਗ ਤੇ ਗੋਲਡੀ ਸਹੋਤਾ, ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜੇ ਨਿਊਜ਼ੀਲੈਂਡ ਤੋਂ ਟੀਮ ਲੈ ਕੇ ਪਹੁੰਚੇ ਹੈ। ਮੀਰੀ ਪੀਰੀ ਦੀ ਟੀਮ ਵੀ ਗਰਾਊਂਡ ਦੇ ਵਿੱਚ ਆ ਗਈ ਹੈ। ਹਰਖੋਵਾਲ ਪਿੰਡ ਦਾ ਮੇਸ਼ੀ ਐਨ ਮੱਥਾ ਟੇਕ ਰਿਹਾ, ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਡਰੋਲੀ ਦਾ ਨੀਨਾ ਵੀ ਕਹਿੰਦੇ ਪਿਛਲੇ ਦਿਨੀ ਵਿਆਹ ਬੰਧਨ ਦੇ ਵਿੱਚ ਵੱਜਿਆ, ਉਹ ਵੀ ਨੌਜਵਾਨ ਪਹੁੰਚ ਚੁੱਕਿਆ ਹੈ। ਫਿਰੋਜ਼ਪੁਰ ਦੇ ਲਾਗੇ ਕਰਕੇ ਸ਼ੂਸ਼ਕ ਪਿੰਡ ਦੇ ਫੂਲੇ ਨੇ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਲੈ ਵੀ ਫੂਲਿਆ, ਇੱਕ ਵਾਰ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਫਤਿਹ ਜ਼ਰੂਰ ਬੁਲਾ ਦੇਵੇ। ਫੂਲਾ ਸ਼ੂਸ਼ਕ ਵਾਲਾ ਵੀ ਆ ਗਿਆ, ਸ਼ਾਹਕੋਟ ਦੀ ਟੀਮ ਦੇ ਲਈ ਖੇਡਦਾ, ਪੰਜਾਬ ਦੇ ਕੱਪਾਂ ਤੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਪਹੁੰਚ ਚੁੱਕੇ ਹੈ। ਮਹਾਨ ਆਏ ਨੇ, ਪਰ ਇੱਕ ਦੁਨੀਆ, ਅੱਜ ਇਹ ਦੁਨੀਆ ਇੱਕ ਪਲੇਅਰ ਨੂੰ ਜ਼ਰੂਰ ਮਿਸ ਕਰਦੀ ਹੋਵੇਗੀ। ਲੈ ਵੀ ਮੰਦਰ, ਜਦੋਂ ਸਿਡਨੀ ਦੇ ਵਿੱਚ ਗੇਮਾਂ ਹੋਈਆਂ ਤੇ ਗਲੈਡੀਏਟਰ ਨੇ ਗੱਡ ਕੇ ਜੱਫੇ ਲਾਏ ਸਨ, ਪਰ ਅੱਜ ਘਾਟ ਤੇ ਜ਼ਰੂਰ ਹੈ। ਜਿਹੜੇ ਤੁਰ ਜਾਂਦੇ ਨੇ ਉਹਨਾਂ ਦੀ ਘਾਟ ਜ਼ਰੂਰ ਰੜਕਦੀ ਹੈ, ਦਿਲ ਦੇ ਵਿੱਚ ਬਣ ਕੇ ਧੜਕਣ ਉਹਨਾਂ ਦੀ ਦਿਲ ਵਿੱਚ ਧੜਕਦੀ ਹੈ। ਜਿਹੜੇ ਤੁਰ ਜਾਂਦੇ ਨੇ ਘਾਟ ਉਹਨਾਂ ਦੀ ਜ਼ਰੂਰ ਧੜਕਦੀ ਹੈ। ਜਾਣਾ ਹਰ ਇੱਕ ਨੇ ਹੈ, ਪਰ ਕਿਸੇ ਦਾ ਇਸ ਤਰ੍ਹਾਂ ਜਾਣਾ ਦਿਲ ਨੂੰ ਬਹੁਤ ਦੁੱਖ ਦਿੰਦਾ ਹੈ। ਜਿਸ ਤਰ੍ਹਾਂ ਸੰਦੀਪ ਸਾਥੋਂ ਵਿਛੜਿਆ, ਉਸ ਤਰ੍ਹਾਂ ਕੋਈ ਸਾਥੋਂ ਵਿਛੜੇ ਨਾ। ਸਾਡੀ ਸੱਚੇ ਪਾਤਸ਼ਾਹ ਅੱਗੇ ਬੇਨਤੀ ਹੈ, ਤੇ ਜੇ ਸੰਦੀਪ ਵਿਛੜ ਗਿਆ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਉਹਦੀ ਰੂਹ ਨੂੰ, ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਤੇ ਸੱਚੇ ਪਾਤਸ਼ਾਹ ਵਾਹਿਗੁਰੂ ਉਹ ਸੰਦੀਪ ਫਿਰ ਕਿਸੇ ਮਾਂ ਦੀ ਕੁੱਖ ਵਿੱਚੋਂ ਪੈਦਾ ਹੋ ਕੇ ਇਹਨਾਂ ਗਰਾਊਂਡਾਂ ਦੇ ਵਿੱਚ ਦਿਸੇ। ਉਹ ਸੰਦੀਪ ਨੂੰ ਸਦਾ ਯਾਦ ਕਰਦੇ ਰਹਾਂਗੇ, ਉਸ ਕਬੱਡੀ ਦੇ ਗਲੈਡੀਏਟਰ ਨੂੰ। ਲੋ ਟੀਮਾਂ ਦੋਨੋਂ ਗਰਾਊਂਡ ਦੇ ਵਿੱਚ ਪਹੁੰਚ ਚੁੱਕੀਆਂ। ਧਨੌਲੇ ਪਿੰਡ ਦਾ ਕਾਲਾ ਵੀ ਗਰਾਊਂਡ ਦੇ ਵਿੱਚ ਆ ਗਿਆ। ਐਨ ਦੁਨੀਆ ਦੇ ਵਿੱਚ ਧਨੌਲੇ ਵਾਲੇ ਕਾਲੇ ਨੇ ਵੀ ਬੱਲੇ ਬੱਲੇ ਕਰਵਾਈ ਹੈ। ਕੈਨੇਡਾ, ਅਮਰੀਕਾ, ਇੰਗਲੈਂਡ ਦੇ ਗਰਾਊਂਡਾਂ ਦੇ ਵਿੱਚ, ਕਬੱਡੀ ਦੇ ਮੈਦਾਨਾਂ ਦੇ ਵਿੱਚ। ਕੱਲਾਂ ਵਾਲਾ ਅੰਬੂ ਵੀ ਗਰਾਊਂਡ ਦੇ ਵਿੱਚ ਪਹੁੰਚਿਆ ਹੋਇਆ ਹੈ। ਸਿਰੇ ਦੀ ਟੀਮ ਹੈ, ਸਿਰੇ ਦਾ ਮੈਚ ਹੈ ਦੋਨਾਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਨਿਊਜ਼ੀਲੈਂਡ ਤੇ ਦੂਜੇ ਪਾਸੇ ਮੀਰੀ ਪੀਰੀ ਦੀ ਟੀਮ। ਪਰਥ ਤੇ ਸਿਡਨੀ ਸਿੱਖ, ਪਰਥ ਦੀ ਟੀਮ ਪਹੁੰਚੀ ਹੋਈ ਹੈ ਜੀ। ਸਿਡਨੀ ਦੀ ਟੀਮ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਆ ਜਾਵੇ। ਸਿਡਨੀ ਦੀ ਟੀਮ, ਪਰਥ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚੀ ਹੋਈ ਹੈ। ਅਗਲਾ ਮੈਚ ਕਿਹਦਾ ਜੀ? 12ਵਾਂ ਮੈਚ ਮਾਝਾ ਕਬੱਡੀ ਕਲੱਬ ਬ੍ਰਿਸਬੇਨ ਤੇ ਸਿੰਘ ਸਭਾ ਸਪੋਰਟਸ ਕਲੱਬ ਮੈਲਬਨ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ। ਤੇ 13ਵਾਂ ਮੈਚ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਤੇ ਵੈਸਟਰਨ ਖਾਲਸਾ ਸਿਡਨੀ ਦੀਆਂ ਟੀਮਾਂ ਦੇ ਦਰਮਿਆਨ। ਅੱਜ ਸਾਡੇ ਚੇਅਰਮੈਨ ਸਾਹਿਬ ਦਾ ਜਨਮ ਦਿਨ ਹੈ। ਸਾਬੀ ਕਹਿੰਦਾ ਵੀ ਹੈਪੀ ਬਰਥਡੇ ਕਹਿਣਾ ਆਪਾਂ। ਨਿਊਜ਼ੀਲੈਂਡ ਤੋਂ ਸਾਡੇ ਚੇਅਰਮੈਨ ਸਾਹਿਬ ਪਹੁੰਚੇ। ਸਾਬੀ ਨਾਮ ਕੀ ਹੈ ਭਾਜੀ ਦਾ?
ਮੀਰੀ ਪੀਰੀ ਤੇ ਨਿਊਜ਼ੀਲੈਂਡ। ਹੈਲੋ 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 ਗੁਰਿੰਦਰ ਹੈਲੋ ਮੈਨੂੰ ਲੱਗਦਾ ਇੱਧਰ ਠੀਕ ਰਹਿਣਾ। ਹੈਲੋ ਸਾਊਂਡ ਵਾਲਾ ਵੀਰ ਕਿੱਥੇ ਆ? ਉਹਨੂੰ ਪੁੱਛ ਲੈਂਦੇ ਆ। ਹਾਂ ਜੋਤੀ ਨੂੰ ਮੈਚ ਸਿਰੇ ਦਾ ਦੋਨੋਂ ਟੀਮਾਂ ਦੇ ਵਿੱਚ ਜਿਨ੍ਹਾਂ ਖਿਡਾਰੀਆਂ ਨੇ ਅੰਤਰਰਾਸ਼ਟਰੀ ਲੈਵਲ ਤੇ ਆਪਣੀ ਖੇਡ ਦੇ ਜੌਹਰ ਦਿਖਾਏ ਆ, ਉਹ ਪਲੇਅਰ ਜਿਹੜੇ ਖੇਡ ਰਹੇ ਆ। ਇੱਕ ਪਾਸੇ ਟੀਮ ਜਿਹੜੀ ਮੀਰੀ ਪੀਰੀ ਦੀ ਹੈ, ਮੀਰੀ ਪੀਰੀ ਸਪੋਰਟਸ ਕਲੱਬ, ਉਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਦੇ ਵਿੱਚ ਬਣੀ ਹੋਈ ਟੀਮ, ਉਹ ਦੋ ਤਲਵਾਰਾਂ ਦੇ ਨਾਮ ਤੇ ਬਣੀ ਹੋਈ ਟੀਮ, ਇੱਕ ਮੀਰੀ ਦੀ ਇੱਕ ਪੀਰੀ ਦੀ। ਹੈਲੋ ਤੇ ਦੂਜੇ ਪਾਸੇ ਟੀਮ ਵਾਈਕਾਟੋ ਨਿਊਜ਼ੀਲੈਂਡ ਦੀ ਟੀਮ ਹੈ, ਉਹ ਟੀਮ ਖੱਬੇ ਪਾਸੇ ਖੇਡੇਗੀ ਤੇ ਸੱਜੇ ਪਾਸੇ ਟੀਮ ਜਿਹੜੀ ਮੀਰੀ ਪੀਰੀ ਦੀ। ਹੋਣ ਲੱਗਾ ਮੈਚ ਜਿਹਨੂੰ ਸਾਨਾ ਵਾਲਾ ਭੇੜ ਕਹਿੰਦੇ, ਧਾਵੀਆਂ ਤੇ ਜਾਫੀ ਦਾ ਜਿਹਨੂੰ ਏੜ ਗੇੜ ਕਹਿੰਦੇ। ਵੱਡਾ ਮੈਚ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸ਼ੁਰੂ ਹੋਵੇਗਾ। ਗੱਗੀ ਮਾਨ ਸਾਡਾ ਵੀਰ ਹੈ ਔਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਇਹ ਤੁਹਾਡਾ ਪੰਜਵਾਂ ਮੈਚ। ਮੇਰੀ ਬੇਨਤੀ ਹੈ ਥੋੜਾ ਸਾਬੀ ਜੀ, ਵਾਸੀ ਸਾਹਿਬ ਥੋੜਾ ਸਾਈਡ ਤੋਂ। ਮੇਰਾ ਖਿਆਲ ਹੈ ਹੂਟਰ ਵਾਲਾ ਬਾਈ ਪਿੱਛੇ ਆ, ਪੁਆਇੰਟਾਂ ਵਾਲਾ ਵੀ ਤੁਹਾਡੇ ਪਿੱਛੇ ਹੀ ਆ, ਤਾਂ ਤੁਹਾਨੂੰ ਪਾਸੇ ਕਰ ਰਹੇ। ਨਹੀਂ ਹੈਲੋ ਕੋਈ ਚੱਕਰ ਨਹੀਂ, ਤੁਸੀਂ ਖੜ ਸਕਦੇ ਹੋ। ਹੁਣ ਠੀਕ ਹੈ ਜੀ, ਦੱਸ ਰਿਹਾ ਬਿਲਕੁਲ ਕਲੀਅਰ ਹੈ ਜੀ ਸੋਈ ਸਾਹਿਬ, ਓਕੇ ਆ। ਮੈਚ ਸਿਰੇ ਦਾ ਮੀਰੀ ਪੀਰੀ ਦੀ ਟੀਮ, ਗੁਰਪ੍ਰੀਤ ਸ਼ੋਕਰ ਹੋਣਾ ਦੀ ਟੀਮ ਹੈ। ਤਖਤੂਪੁਰੇ ਸਾਹਿਬ ਦਾ ਹਿੰਦਰੀ ਪਹੁੰਚਿਆ ਹੋਇਆ, ਜਿਹਨੇ ਆਪਣੇ ਲੈ ਵੀ ਗੱਗੀ ਕੋਈ ਸਮਾਂ ਸੀ ਜਦੋਂ ਤਖਤੂਪੁਰੇ ਵਾਲਾ ਹਿੰਦਰੀ ਤੇ ਕੁੱਸੇ ਵਾਲਾ ਸੱਭੀ ਕਬੱਡੀਆਂ ਪਾਉਂਦੇ ਸਨ। ਹਰਜੀਤ ਫਰੈਂਡਸ ਕਲੱਬ ਪੱਤੋ, ਹੀਰਾ ਸਿੰਘ ਬਾਲਾ ਖਾਈ ਜਾਫੀ, ਅਮਨਾ ਜਲਾਲ ਜਾਫੀ, ਰੌਲੀ ਵਾਲਾ ਬੰਬ ਵੀ ਉਸੇ ਸਮੇਂ ਦੇ ਵਿੱਚ ਹਿੰਦਰੀ ਤੁਹਾਡੇ ਨਾਲ ਖੇਡਿਆ। ਪਿੰਦਰੀ ਵਧਨੀ ਹੋਇਆ, ਬੁੱਟਰ ਵਾਲਾ ਨੌਜਵਾਨ ਅਮਰੂ ਬਗੀਚਾ ਜਾਫੀ ਕਹਿ ਰਹੇ ਜੇ ਸਰੀਰਾਂ ਦੇ ਤਾਰ ਲੰਡਿਆਂ ਵਾਲਾ, ਦੀਪਾ ਲੰਡਿਆਂ ਵਾਲਾ। ਇਹ 2007-8 ਦੀਆਂ ਗੱਲਾਂ ਨੇ ਔਰ ਬਹੁਤ ਵੱਡਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਵਾਈਕਾਟੋ ਨਿਊਜ਼ੀਲੈਂਡ ਤੋਂ ਨੌਜਵਾਨ ਸਾਡੇ ਵੀਰ ਟੀਮ ਨੂੰ ਲੈ ਕੇ ਪੁੱਜੇ ਹੋਏ ਆ। ਜੈਜ਼ ਧਾਰੀਵਾਲ, ਮਨਜਿੰਦਰ ਸਿੰਘ ਜੀ ਬਾਸੀ, ਗੋਪਾ ਬੈਂਸ, ਬਬਲੂ ਕੁਰੂਕਸ਼ੇਤਰ, ਪਰਮਜੀਤ ਸਿੰਘ ਜੀ ਪੰਮੀ ਬਲੀਨਾ, ਜੈਗ ਹੋਣਾ ਦਾ, ਸਾਰੇ ਵੀਰਾਂ ਦਾ, ਗੋਲਡੀ ਸੋਤੇ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਤਮਾ ਡਾਲੇ ਵਾਲਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਤੇ ਟੋਨੀ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਡਾਲੇ ਵਾਲਾ, ਆਤਮਾ ਤੇ ਟੋਨੀ, ਪਰਮਜੀਤ ਸਿੰਘ ਜੀ ਪੰਮੀ ਬਲੀਨਾ ਪੁੱਜੇ ਹੋਏ ਨੇ। ਇਹਨਾਂ ਨੂੰ ਪਹਿਲੀ ਗੱਲ ਤੈਨੂੰ ਵਧਾਈਆਂ, ਇਹਨਾਂ ਨੂੰ ਕਹਿ ਸਾਰਿਆਂ ਨੂੰ ਸਾਈਡਾਂ ਤੇ ਹੋਵੇ ਜਿੰਨੇ ਵੀ ਬਾਹਰ ਬੰਦੇ ਆ ਸਾਡਾ ਇੱਥੇ ਆ। ਸਾਨੂੰ ਮੇਰੀ ਬੇਨਤੀ ਆ ਸਾਰੇ ਪ੍ਰਬੰਧਕਾਂ ਨੂੰ, ਸਾਰੇ ਕਲੱਬਾਂ ਦੇ ਜਿਹੜੇ ਸਪਾਂਸਰ ਨੇ ਜਾਂ ਉਹਨਾਂ ਦੇ ਜਿਹੜੇ ਨਾਲ ਲੈ ਕੇ ਆਏ ਆ ਟੇਬਲ ਦੇ ਸਾਹਮਣੇ ਕੋਈ ਨਾ ਖੜੇ। ਜਿਹੜਾ ਖੜੂਗਾ ਉਦੋਂ $100 ਲੈ ਲਿਓ ਜੀ ਤੇ ਯੋਗਦਾਨ ਪਾ ਦਿਓ ਲੰਗਰਾਂ 'ਚ। ਟੇਬਲ ਦੇ ਸਾਹਮਣੇ ਕੋਈ ਨਾ ਖੜੇ। ਮੇਰੀ ਬੇਨਤੀ ਹੈ ਸਾਰੇ ਅਹੁਦੇਦਾਰਾਂ ਨੂੰ, ਪ੍ਰਬੰਧਕਾਂ ਨੂੰ, ਪਲੇਅਰਾਂ ਨੂੰ ਤੇ ਦਰਸ਼ਕ ਵੀ, ਜੇ ਕੋਈ ਗਰਾਊਂਡ ਦੇ ਵਿੱਚ ਆਉਂਦਾ ਜਾਣ ਪਹਿਚਾਣ ਵਾਲਾ ਪ੍ਰਬੰਧਕਾਂ ਦੇ, ਟੇਬਲ ਦੇ ਸਾਹਮਣੇ ਕੋਈ ਨਾ ਖੜੇ। ਹਾਂ ਵੀ ਜੋਤੀ, ਮੁਬਾਰਕਾਂ ਤੈਨੂੰ ਵਿਆਹ ਦੀਆਂ ਨੌਜਵਾਨਾਂ। ਜੋਤੀ ਰਾਏ ਕਬੱਡੀ ਨੂੰ ਬੜਾ ਇਸ਼ਕ ਕਰਦਾ। ਰੁਪਿੰਦਰ, ਇਹ ਭਾਵੇਂ ਇੱਧਰਲਾ ਜੰਮਿਆ ਪਰ ਤੂੰ ਵੀ ਮਿਲਿਆ, ਲੱਗਦਾ ਨਹੀਂ ਵੀ ਇੱਧਰਲਾ ਜੰਮਿਆ। ਬਲਗੁਲਗੇ ਦੇ ਜਿਹੜੇ ਜਵਾਕ ਆ ਨਾ, ਉਹ ਪੰਜਾਬੀ ਇਸ ਤਰ੍ਹਾਂ ਘੋਟ ਕੇ ਬੋਲਦੇ, ਉਹ ਲੱਗਦੇ ਨਹੀਂ ਵੀ ਇੱਧਰਲੇ ਜੰਪਲ ਹੈ। ਇਹ ਵਾਕਈ ਇਹਨੇ ਮਾਣ ਵਾਲੀ ਗੱਲ ਹੈ, ਨਹੀਂ ਤੇ ਜਵਾਕਾਂ ਨੂੰ ਪੰਜਾਬੀ ਸਿਖਾਉਣੀ ਪੈਂਦੀ ਹੈ, ਪਰ ਇਹ ਆਪ ਹੀ ਸਿੱਖੀ ਫਿਰਦੇ ਆ। ਮੈਚ ਜਲਦੀ ਦੇ ਨਾਲ ਆਪਾਂ ਸ਼ੁਰੂ ਕਰਵਾਈਏ। ਹੁਣ ਕੀ ਰੁਕਾਵਟ ਆ ਰਹੀ ਹੈ ਜੀ ਗਾਲਬ ਸਾਹਿਬ? ਅੱਛਾ, ਪਲੇਅਰ ਨਹੀਂ ਆਏ ਹਾਲੇ। ਟੋਨੀ ਹਰਖੋਵਾਲ ਤੇ ਮੇਰੀ ਬੇਨਤੀ ਆ ਆਤਮਾ ਡਾਲੇ ਪਿੰਡ ਦਾ ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ, ਉਹ ਕਿਰਪਾ ਕਰਕੇ ਗਰਾਊਂਡ 'ਚ ਆ ਜਾਣ। ਲੈ ਵੀ ਗੱਗੀ, ਤੂੰ ਜੋਤੀ ਦੀ ਗੱਲ ਕੀਤੀ ਹੈ। ਪੰਜਾਬ ਦੀ ਕਬੱਡੀ ਨੂੰ ਬਹੁਤ ਵੱਡੇ ਪੱਧਰ ਤੇ ਦੇਣ ਹੈ ਰਾਏ ਪਰਿਵਾਰ ਦੀ
ਔਰ ਹਮੇਸ਼ਾ ਖੇਡ ਕਬੱਡੀ ਦੇ ਨਾਲ ਜਿਹੜਾ ਜੁੜ ਕੇ ਬੜੀ ਬਰੀਕੀ ਦੇ ਨਾਲ ਮੇਰੇ ਵੀਰੋ ਔਰ ਇਹਨਾਂ ਖਿਡਾਰੀਆਂ ਦਾ ਮਾਣ ਸਨਮਾਨ ਕਰਦੇ ਹੈ। ਬਬਲੀ ਰਾਏ, ਗੁਰਦਿਆਲ ਸਿੰਘ ਜੀ ਰਾਏ, ਬਬਲੀ ਰਾਏ ਹੁਣਾਂ ਦਾ ਵਿਸ਼ੇਸ਼ ਤੌਰ ਤੇ ਜਿੱਥੇ ਧੰਨਵਾਦ ਹੈ, ਉੱਥੇ ਉਹਨਾਂ ਦੇ ਪਰਿਵਾਰ ਦੇ ਸਾਡੇ ਵੀਰ ਜੋਤੀ ਰਾਏ ਔਰ ਜਿੰਦਰੀ ਰਾਏ ਤੇ ਅਮਨੀ ਰਾਏ, ਸਾਰੇ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਖੇਡ ਕਬੱਡੀ ਦੇ ਨਾਲ ਜੁੜੀਏ। ਵੱਡਾ ਮੈਚ ਡਾਲੇਵਾਲਾ ਆਤਮਾ ਤੇ ਟੋਨੀ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਗਏ ਨੇ ਮੇਰੇ ਵੀਰੋ। ਬਹੁਤ ਵੱਡਾ ਮੈਚ ਜਿਹੜਾ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਨਿਊਜ਼ੀਲੈਂਡ ਔਰ ਦੂਜੇ ਪਾਸੇ ਕਹਿੰਦੇ ਟੀਮ ਮੇਰੇ ਵੀਰੋ ਮੀਰੀ ਪੀਰੀ ਕਬੱਡੀ ਕਲੱਬ ਦੀ ਹੈ ਔਰ ਸਿਰੇ ਦੀ ਟੱਕਰ ਖੇਡ ਮੈਦਾਨ ਦੇ ਵਿੱਚ ਹੋਣੀ ਹੈ। ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਕਹਿੰਦੇ ਟੀਮ ਜਿਹੜੀ ਲੈ ਕੇ ਆਂਦੀ ਹੈ ਔਰ ਸੁਪਰੀਮ ਸਿੱਖ ਸੁਸਾਇਟੀ ਦੇ ਬਹੁਤ ਵੱਡੇ ਯੋਗਦਾਨ ਨੇ ਮੇਰੇ ਵੀਰੋ। ਜੈਜ ਹੋਣੀ, ਬਬਲੂ ਹੋਣੀ, ਪਰਮਜੀਤ ਸਿੰਘ ਜੀ, ਪੰਮੀ ਬਲੀਨਾ, ਗੋਪਾ ਬੈਸ, ਗੋਲਡੀ ਸੋਤਾ, ਸਾਰੇ ਵੀਰ ਜਿਹੜੇ ਚੇਚੇ ਤੌਰ ਤੇ ਪੁੱਜੇ ਹੋਏ ਹੈ ਔਰ ਵੱਡਾ ਮੈਚ ਖੇਡ ਕਬੱਡੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਕੌਣ ਜਿੱਤੇਗਾ ਗੱਲ ਸਮੇਂ ਦੀ ਹੋਣੀ ਹੈ। ਹੈਲੋ, ਵੱਡਾ ਮੈਚ ਅੱਜ ਦੇ ਦਿਨ ਦਾ, ਦੋਨੋਂ ਪਾਸੇ ਟੀਮਾਂ ਤਕੜੀਆਂ ਨੇ ਕਿ ਦੋ ਟੀਮਾਂ ਵਿਚਾਲੇ ਟੱਕਰ ਹੋਵੇ ਬਰਾਬਰ ਦੀ, ਫਰਸਾਨਾ ਵਾਲੇ ਭੇੜ 'ਚ ਤੁਰਨਾ ਔਖਾ ਹੁੰਦਾ ਏ। ਇੱਕ ਦੂਜੇ ਤੋਂ ਵੱਧ ਕੇ ਹੁੰਦੇ ਗੱਭਰੂ, ਚੋਟੀ ਦੇ ਅੱਗੇ ਵੱਧ ਕੇ ਪਿੱਛੇ ਮੁੜਨਾ ਔਖਾ ਹੁੰਦਾ ਏ। ਜਿੱਤੀ ਹੋਈ ਬਾਜੀ ਜੇ ਆਖਰ ਨੂੰ ਪੈ ਜੇ ਹਰਨੀ, ਫਿਰ ਮਨ ਸਮਝਾਉਣਾ ਔਖਾ ਹੁੰਦਾ ਏ। ਟੀਮਾਂ ਸਾਰੀਆਂ ਸਿਰੇ ਦੀਆਂ ਵੱਧ ਕੇ ਹਰ ਇੱਕ ਟੀਮ ਨੂੰ ਹਰਾਉਣਾ ਔਖਾ ਹੁੰਦਾ ਏ। ਜਿੱਤੀ ਹੋਈ ਬਾਜੀ ਜੇ ਪੈ ਜੇ ਹਰਨੀ, ਫਿਰ ਮਨ ਸਮਝਾਉਣਾ ਔਖਾ ਹੁੰਦਾ ਏ। ਬਾਕੀ ਜੇ ਬਾਜੀ ਜਿੱਤ ਕੇ ਹਰਨੀ ਪੈ ਜੇ ਤੇ ਮਨ ਸਮਝਾਉਣਾ ਔਖਾ ਹੈ। ਮੀਰੀ ਪੀਰੀ ਦੀ ਟੀਮ ਚਲੀ ਗਈ ਹੈ ਸੱਜੇ ਪਾਸੇ, ਦੋਨੋਂ ਪਾਸੇ ਫਲੱਡ ਲਾਈਟਾਂ ਵੱਡੀਆਂ ਲੱਗੀਆਂ ਹੋਈਆਂ, ਪਰ ਜਿੱਧਰ ਜ਼ਿਆਦਾ ਨੇ ਉਧਰ ਮੀਰੀ ਪੀਰੀ ਦੀ ਟੀਮ ਹੈ ਤੇ ਨਿਊਜ਼ੀਲੈਂਡ ਵਾਈਕਾਟੋ ਦੀ ਗੋਲਡੀ ਸੋਤ ਤੇ ਉਹਨਾਂ ਦੀ ਟੀਮ ਦੂਜੇ ਪਾਸੇ ਆ। ਤੇ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਪਹਿਲੀ ਪਿੰਡ ਦਾ ਮੁੰਡਾ ਪਿੰਦਾ ਸੱਜਣਵਾਲ ਦਾ ਪਾ ਰਿਹਾ ਤੇ 4 ਜਾਫੀ ਤਿਆਰ ਹੈ। ਇੱਕ ਪਾਸੇ ਮੇਰੇ ਪੰਜਾਬੀ ਵੀਰੋ ਕਹਿੰਦੇ ਡਾਲਾਏ ਵਾਲਾ ਆਤਮਾ ਲੱਗਿਆ ਹੋਇਆ ਹੈ, ਨਾਲ ਹਰਖੋਵਾਲ ਪਿੰਡ ਦਾ ਟੋਨੀ ਹੈ ਤੇ 2 ਨੰਬਰ ਤੇ ਘੱਲਾਂ ਵਾਲਾ ਅੰਬੂ ਹੈ ਤੇ ਉਰਲੇ ਪਾਸੇ ਫੂਲਾ ਸ਼ੂਸ਼ਕ ਪਿੰਡ ਦਾ। ਹੁਣ 4 ਜਾਫੀਆਂ ਦੇ ਵਿੱਚੋਂ ਸੱਜਣਵਾਲ ਪਿੰਡ ਦੇ ਪਿੰਦੇ ਨੂੰ ਲਾਓ, ਆਤਮਾ ਡਾਲੇ ਪਿੰਡ ਦਾ। ਇੱਕ ਪਾਸੇ ਜ਼ਿਲ੍ਹੇ ਮੋਗੇ ਵਾਲਾ ਚੋਬਰ, ਹੱਥ ਜੋੜੀ ਹੋ ਗਈ ਹੈ, ਕੈਂਚੀ ਮੇਰੇ ਪੰਜਾਬੀ ਵੀਰੋ ਵੱਜ ਗਈ ਤੇ ਐਨ ਪੁੱਠੀ ਪੈਣ ਦੀ ਤਿਆਰੀ ਤੇ, ਪਰ ਮੁੰਡਾ ਹੱਥਾਂ ਦੇ ਵਿੱਚੋਂ ਨਿਕਲ ਗਿਆ, ਮੁੰਡਾ ਹੱਥਾਂ ਦੇ ਵਿੱਚੋਂ ਨਿਕਲ ਗਿਆ। ਹੁਸ਼ਿਆਰਪੁਰ ਜ਼ਿਲ੍ਹਾ ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ, ਸਭ ਤੋਂ ਵੱਧ ਬਾਗਾਂ ਵਾਲਾ ਜ਼ਿਲ੍ਹਾ। ਲੈ ਵੀ ਰੁਪਿੰਦਰ ਮੇਸ਼ੀ ਹਰਖੋਵਾਲੀਆ ਹੁਸ਼ਿਆਰਪੁਰੀਆ ਕਬੱਡੀ ਪਾ ਰਿਹਾ ਹਰਖੋਵਾਲੀਆ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਬਾਗਾ ਪੁਰਾਣਾ ਮੋਗੇ ਜ਼ਿਲ੍ਹੇ ਦਾ ਮੇਰੇ ਵੀਰੋ, ਆ ਪ੍ਰੀਤ ਆ ਬਾਗੇ ਪੁਰਾਣੇ ਵਾਲਾ, ਪਰ ਦੂਜੇ ਪਾਸੇ ਜ਼ੋਰ ਲੱਗਿਆ ਹੋਇਆ ਤੇ ਪੁਆਇੰਟ ਇਸ ਵੇਲੇ ਧਾਵੀ ਦਾ ਪੁਆਇੰਟ ਕਹਿੰਦੇ ਇਸ ਨੌਜਵਾਨ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਪੁਆਇੰਟ ਮੇਸ਼ੀ ਹਰਖੋਵਾਲੀਆ ਦਾ। ਗੁਰਲਾਲ ਸੋਹਲ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸੈਨ ਭਗਤ ਜੀ ਦੀ ਕਹਿੰਦੇ ਜਨਮ ਭੂਮੀ ਮੇਰੇ ਵੀਰੋ ਸੋਹਲ ਪਿੰਡ ਹੈ, ਝਵਾਲ ਦੇ ਲਾਗੇ ਬਾਬਾ ਬੁੱਢਾ ਜੀ ਦੀ ਧਰਤੀ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ। ਮਹਾਨ ਕਬੱਡੀ ਖਿਡਾਰੀ ਹੈ। ਲੈ ਵੀ ਗੱਗੀ, ਜਿੱਥੇ ਇੱਕੋ ਹੀ ਸ਼ੋਅ ਮੈਚ ਹੁੰਦਾ ਹੈ ਤੇ ਏਡਾ ਵੱਡਾ ਇਕੱਠ ਹੋ ਜਾਂਦਾ ਹੈ, ਇਹ ਉਸ ਪਿੰਡ ਦਾ ਨੌਜਵਾਨ ਹੈ। ਡਰੋਲੀ ਵਾਲਾ ਨੀਨਾ ਜਦੋਂ ਕਦੇ ਖੇਡਿਆ ਇੰਟਰਨੈਸ਼ਨਲ ਮੋਗੇ ਦੀ ਖੇਡ ਕਲੱਬ ਦੇ ਲਈ, ਬਾਅਦ ਵਿੱਚ ਦੁਨੀਆ ਦੇ ਵਿੱਚ ਆਇਆ, ਫਿਰ ਕਬੱਡੀ ਦੇ ਵਿੱਚ ਆਇਆ ਲਵਪ੍ਰੀਤ ਸਿੰਘ ਨੀਨਾ ਡਰੋਲੀ ਪਿੰਡ ਵਾਲਾ। ਪਰ ਦੂਜੇ ਪਾਸੇ ਜੋਬਨ ਜੰਡਿਆਲੇ ਵਾਲਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਡਰੋਲੀ ਵਾਲਾ ਨੀਨਾ ਆਪਣੀ ਟੀਮ ਦੇ ਲਈ ਨੌਜਵਾਨ ਜੋੜਦਾ ਹੋਇਆ। ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸੱਜਣ ਵਾਲੀ ਇਹ ਪਿੰਦੇ ਦੀ ਤੇ ਬੋਲ ਸਾਡੇ ਵੀਰ ਗੱਗੀ ਮਾਨ ਦੇ। ਪਿੰਦਾ ਪੰਜਾਬ ਦੇ ਕੱਪਾਂ ਤੇ ਬਹੁਤ ਵੱਡੀ ਚਰਚਾ ਦਾ ਵਿਸ਼ਾ ਵੀ ਮੁੰਡਾ ਉੱਠਿਆ। ਕੋਈ ਸਮਾਂ ਮਾਲੂਪੁਰ ਦੀ ਟੀਮ ਦੇ ਲਈ ਖੇਡਿਆ, ਪਿੰਦੇ ਦੀ ਕਬੱਡੀ ਪੈ ਰਹੀ ਹੈ। 4 ਨੇ ਸ਼ੂਸ਼ਕ ਵਾਲਾ ਫੂਲਾ ਕਹਿੰਦੇ ਸ਼ਾਹਕੋਟ ਦੀ ਟੀਮ ਲਈ ਬਹੁਤ ਤਕੜਾ ਖੇਡਦਾ ਹੈ ਤੇ ਨਾਲ ਆਤਮਾ ਡਾਲੇ ਪਿੰਡ ਦਾ, ਮੋਗੇ ਦੇ ਕੋਲ ਪਿੰਡ ਜਸਚੋਬਰ ਦਾ, ਨਾਲ ਹਰਖੋਵਾਲ ਪਿੰਡ ਦਾ ਟੋਨੀ ਤੇ ਨਾਲ ਅੰਬਾਂ ਵਾਲਾ ਕੱਲੂ ਮੁੰਡਾ ਕਹਿੰਦੇ ਆਜ਼ਾਦ ਕਬੱਡੀ ਕਲੱਬ ਘੱਲ ਕਲਾਂ ਲਈ ਵੀ ਪੰਜਾਬ ਦੇ ਕੱਪਾਂ ਤੇ ਖੇਡਿਆ। ਟੱਕਰ ਦੋਨਾਂ ਨੌਜਵਾਨਾਂ ਦੇ ਦਰਮਿਆਨ ਸਿਰੇ ਦੀ ਹੈ, ਧੱਕੇ ਵੱਜ ਗਏ, ਲਓ ਬਗਲ ਭਰੀ ਗਈ, ਪਰ ਜੇ ਭਰੀ ਜਾਂਦੀ ਤੇ ਗੱਲ ਵੱਖਰੀ ਹੋ ਜਾਂਦੀ। ਧਨੌਲੇ ਪਿੰਡ ਦਾ ਕਾਲਾ ਕਿ ਚੱਲ ਕਾਲਿਆ ਧਨੌਲੇ ਪਿੰਡ ਵਾਲਿਆ, ਮੁੱਲ ਅੱਜ ਪੈਣਾ ਤਾਰਨਾ। ਤੇ ਜੌਲ ਨੇ ਸਕੀਮਾਂ ਦਸੀਆਂ ਤੇ ਕਿੱਥੇ ਕਿੱਥੇ ਟੱਚ ਮਾਰਨਾ, ਰਾਜੇ ਖੇਲੇ ਤੋਂ ਲਿਖਾ ਕੇ ਸ਼ੇਰ ਆਪਣਾ ਤੇਰੇ ਸਿਰੇ ਉੱਤੋਂ ਵਾਰਨਾ। ਕਿ ਚੱਲ ਕਾਲਿਆ ਧਨੌਲੇ ਪਿੰਡ ਵਾਲਿਆ, ਮੋਲੇ ਅੱਜ ਪੈਣਾ ਤਾਰਨਾ, ਮੋਲੇ ਅੱਜ ਪੈਣਾ ਤਾਰਨਾ। ਆਓ ਕਾਲਾ ਧਨੌਲੇ ਪਿੰਡ ਵਾਲਾ, ਬਾਹੋ ਕਾਲਿਆ ਨਹੀਂ ਉਹ ਰੀਸਾ। ਆਸਟ੍ਰੇਲੀਆ ਦੇ ਖੇਡ ਮੈਦਾਨਾਂ ਦੇ ਵਿੱਚ ਗੱਲਾਂ ਹੁੰਦੀਆਂ ਇਸ ਨੌਜਵਾਨ ਦੀਆਂ ਵੱਖੋ ਵੱਖਰੀਆਂ ਮੇਰੇ ਵੀਰੋ। ਖੇਡ ਮੈਦਾਨਾਂ ਦੇ ਵਿੱਚ ਇਸ ਨੌਜਵਾਨ ਦਾ ਤਕੜਾ ਪ੍ਰਦਰਸ਼ਨ ਰਿਹਾ। ਕਾਲਾ ਧਨੌਲੇ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ। ਔਰ ਅਗਲੀ ਨੌਜਵਾਨ ਗੁਰਲਾਲ ਸੋਹਲ ਪਿੰਡ ਵਾਲਾ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। 4 ਟੋਨੀ, ਆਤਮਾ,
ਤੇ ਨਾਲ ਅੰਬੂ ਹੈ, ਨਾਲ ਕਹਿੰਦੇ ਫੂਲਾ ਸ਼ੂਸ਼ਕ ਵਾਲਾ ਹੈ। ਔਰ ਵੇਖਦਾ ਵੀ ਹੁਣ ਚਾਰਾਂ ਦੇ ਵਿੱਚੋਂ ਕੌਣ ਗੱਭਰੂ ਕੋਸ਼ਿਸ਼ ਕਰਦਾ ਹੈ। ਗੱਲ ਸਮੇਂ ਦੀ ਹੈ। ਇੱਕ ਪਾਸੇ ਫੂਲਾ ਸ਼ੂਸ਼ਕ ਹੈ, ਜੀਰੇ ਦਾ ਇਲਾਕਾ ਜਿੱਥੋਂ ਦਾ ਸੁੱਖਾ ਸ਼ੂਸ਼ਕ ਤਕੜਾ ਖੇਡਿਆ, ਅੱਜ ਕੱਲ ਵੀ ਖੇਡਦਾ, ਲੰਬੀ ਪਾਰੀ ਦਾ ਘੋੜਾ ਹੈ। ਔਰ ਗੁਰਨਾਮ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ। ਔਰ ਅਗਲੀ ਕਬੱਡੀ 2 ਥਾਪੀਆਂ ਮਾਰੀਆਂ ਨੇ, ਕੱਛਾ ਕੀਤਾ ਉਤਾਂ ਨੂੰ, ਔਰ ਸਾਹਮਣੇ 4 ਜਾਫੀਆਂ ਨੂੰ ਵੰਗਾਰ ਦਿੱਤਾ ਹੈ। ਨਿਊਜ਼ੀਲੈਂਡ ਦੀ ਟੀਮ ਦੇ 4 ਹੈਪੀ ਸੁਨੜਾ ਵਾਲਾ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਮੇਰੇ ਵੀਰੋ ਹਰਖੋ ਵਾਲੀਆ ਹਮੇਸ਼ੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸੱਜਣ ਵਾਲੀਏ ਪਿੰਦੇ ਦੀ ਕਬੱਡੀ, ਸੱਜਣ ਵਾਲੀਆ ਪਿੰਦਾ ਸਮੁੰਦਰ ਜੇ ਕੱਦ ਦੇ ਵਿੱਚ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ ਹੈ। ਸੱਜਣਵਾਲ ਪਿੰਡ ਜਲੰਧਰ ਜ਼ਿਲ੍ਹੇ ਦੀ ਪਾਵਨ ਤੇ ਪਵਿੱਤਰ ਕਿ ਸੱਜਣ ਵਾਲੀ ਦੀ ਪਈ ਹੋਈ ਕਬੱਡੀ 4 ਨੇ, ਚਾਰੋਂ ਦੇ ਚਾਰੇ ਤਿਆਰ ਨੇ। ਜਿੱਦਾਂ ਹੀ ਪਿੰਦਾ ਅੱਗੇ ਵਧਿਆ, ਮੁੰਡਾ ਵੱਧ ਕੇ ਥੋੜਾ ਜਿਹਾ ਝੁਕਿਆ ਕਿ ਝੁਕ ਜਾ ਕਪਾ ਦੀ ਛਿਟੀਏ ਨਹੀਂ, ਪਤਲੋ ਦੀ ਬਾਹ ਥੱਕ ਗਈ। ਫੂਲੇ ਸ਼ੂਸ਼ਕ ਵਾਲੇ ਨੇ ਥੋੜਾ ਜਿਹਾ ਅੱਗੇ ਆ ਕੇ ਮੁੰਡੇ ਨੂੰ ਡਰਾਇਆ ਹੈ, ਪਰ 2 ਨੰਬਰ ਤੋਂ ਡਾਲੇ ਪਿੰਡ ਦਾ ਆਤਮਾ ਉਖੜੇ ਪੈਰ। ਪਰ ਦੂਜੇ ਪਾਸੇ ਪੁਆਇੰਟ ਪਿੰਦਾ ਸੱਜਣਵਾਲ ਦਾ ਨੱਚਦਾ ਟੱਪਦਾ ਆਪਣੀ ਟੀਮ ਦੇ ਵਿਹੜੇ ਪਰਤ ਆਇਆ। ਦੂਜੇ ਪਾਸੇ ਟੀਮ ਮੀਰੀ ਪੀਰੀ ਟੋਕਰ ਹੋਣਾ ਦੀ ਟੀਮ ਹੈ, ਤਖਤੂਪੁਰੀਆ ਹਿੰਦਰੀ ਪਹੁੰਚਿਆ ਹੋਇਆ। ਜਿੱਦਾਂ ਰੁਪਿੰਦਰ ਨੇ ਗੱਲ ਕੀਤੀ ਕਿ ਹਿੰਦਰੀ ਦੀ ਪਈ ਛਾਤੀ ਗੁੰਦੀ, ਗੁੱਸੇ ਵਾਲੇ ਸੱਭੀ ਦੀ ਚਰਚਾ ਥਾਂ ਥਾਂ ਹੁੰਦੀ। ਜਾਫੀਆਂ ਚੋਂ ਜਾਫੀ ਗੀਤਾ ਲੰਡੇ ਬਗੀਚਾ ਇੰਦਗੜ੍ਹ ਦਾ, ਸੋਨੀ ਕੋਟ ਕਰੋੜੀਏ ਨੂੰ ਕੋਈ ਚੰਗਾ ਜਾਫੀ ਫੜਦਾ। ਇਹ ਸਮਾਂ ਸੀ ਕੋਈ ਰੁਪਿੰਦਰ ਸਿਆ, ਪਰ ਅੱਜ ਕੱਲ ਸਮਾਂ ਇਹਨਾਂ ਦਾ ਇਹ ਹੈ ਡਰੋਲੀ ਵਾਲਾ ਨੀਨਾ। ਉਂਗਲ ਖੜੀ ਮੈਦਾਨ ਦੇ ਵਿੱਚ ਦੱਸਦੀ ਕਿ ਦੁੱਧ ਚੁੰਗਿਆ ਏ ਬੂਰੀ ਦਾ। ਲਓ ਪਾ ਕੇ ਕਬੱਡੀ ਡਰੋਲੀ ਪਿੰਡ ਦਾ ਨੀਨਾ ਇੱਕ ਲੱਖਾਂ ਜੰਕ ਮੀਰੀ ਪੀਰੀ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ। 4 16 ਪਿੰਡ ਹੈ ਪੰਜਾਬ ਦੇ ਵਿੱਚ, 16 ਠੱਠੀ। ਲਓ ਮਾਝੇ ਦੀ ਧਰਤੀ 16 ਵਾਲਾ ਗੁਰਲਾਲ ਕਬੱਡੀ ਪਾ ਰਿਹਾ। ਇੱਕ ਘਨੌਰ ਵਾਲਾ ਕਹਿੰਦੇ ਆਪ ਪਾਰਟੀ ਦੇ ਵੱਲੋਂ MLA ਵੀ ਬਣ ਗਿਆ, ਪਰ ਆਹ ਕਹਿੰਦੇ ਗੁਰਲਾਲ ਮਾਝੇ ਵਾਲਾ, ਗੁਰਲਾਲ ਤਰਨਤਾਰਨ ਸਾਹਿਬ ਦੇ ਜ਼ਿਲ੍ਹੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮਾਝੀ ਲੋਕਾਂ ਨੂੰ ਦੁਨੀਆ ਮਝੈਲ ਕਹਿੰਦੀ ਹੈ, ਪਰ ਦੂਜੇ ਪਾਸੇ ਮਾਲਵੇਲਿਆਂ ਨੂੰ ਮਲਵਈ ਕਹਿੰਦੀ ਹੈ। ਫੂਲਾ ਸ਼ੂਸ਼ਕ ਪਿੰਡ ਦਾ ਮੂਹਰੇ ਹੁੰਦਾ ਹੋਇਆ, ਇੱਕ ਪਾਸੇ ਉੱਚਾ ਲੰਮਾ ਕੱਦ ਤੇ ਦੂਜੇ ਪਾਸੇ ਉਹ ਉਖੜੇ ਪੈਰ। ਸੰਭਲਿਓ ਨੌਜਵਾਨਾਂ, ਗੱਲ ਕਾਲੀ ਦੀ ਤੇ ਮਾਈਕ ਤੇ ਰੁਪਿੰਦਰ ਕਾਲਾ ਚੱਲ ਵੀ ਕਾਲਿਆ ਪਿੰਦੇ ਦਾ ਵੀਰ ਹੈ। ਅਜਮੇਰ ਸਿੰਘ ਫੌਜੀ ਦੇ 2 ਪੁੱਤਰ ਨੇ ਕਬੱਡੀ ਖੇਡਦੇ ਆ ਮੇਰੇ ਵੀਰੋ। ਇਹ ਕਾਲਾ ਧਨੌਲੇ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਊ ਕਿ ਨਹੀਂ, ਗੱਲ ਸਮੇਂ ਦੀ ਹੋਣੀ ਹੈ। 30 ਸੈਕਿੰਡ ਦੀ ਕਬੱਡੀ। ਉਧਰ KS ਨਿੰਨੀ ਜੀ ਸਮਰਾਲੇ ਵਾਲੇ ਉਹ ਵੀ ਚੇਚੇ ਤੌਰ ਤੇ ਮੇਰੇ ਵੀਰੋ ਪੁੱਜੇ ਆ, ਜੀਆਂ ਨੂੰ ਆਖਦੇ ਆ। ਸਿੱਖ ਗੇਮਾਂ ਤੇ ਮੇਰੇ ਵੀਰੋ ਚੇਚੇ ਤੌਰ ਤੇ ਆਏ ਆ। KS ਨਿੰਨੀ ਜੀ ਨੂੰ ਇੱਥੇ ਪੁੱਜਣ ਤੇ ਸਵਾਗਤ ਕੀਤਾ ਜਾਂਦਾ ਹੈ। ਬਹੁਤ ਸਤਿਕਾਰਤ ਸ਼ਖਸੀਅਤ ਹੈ, ਖੇਡ ਕਬੱਡੀ ਦੇ ਨਾਲ, ਖੇਡਾਂ ਦੇ ਨਾਲ ਬੜੇ ਦਿਲ ਤੋਂ ਜੁੜੇ ਹੋਏ ਨੇ। ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸੱਜਣ ਵਾਲੀਆ ਪਿੰਦਾ ਮੇਰੇ ਵੀਰੋ ਪਾਉਣ ਦੇ ਲਈ ਸ਼ਾਹਕੋਟ ਇਲਾਕੇ ਦਾ ਖਿਡਾਰੀ ਇਸ ਵੇਲੇ ਨੌਜਵਾਨ ਵਧਿਆ ਹੋਇਆ ਹੈ। ਔਰ 4 ਨੇ ਮੀਰੀ ਪੀਰੀ ਕਬੱਡੀ ਕਲੱਬ ਦੇ। ਲੈ ਵੀ ਗੱਗੀ ਕਦੇ ਮੈਚ ਹੁੰਦਾ ਸੀ ਮੀਰੀ ਪੀਰੀ ਤੇ ਪੱਤੋ ਹੀਰਾ ਸਿੰਘ ਦਾ, ਤੇ ਦੁਨੀਆ ਅੱਡੀਆਂ ਚੱਕ ਚੱਕ ਮੈਚ ਦੇਖਦੀ ਸੀਗੀ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾ ਕੇ ਪਿੰਡਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਸੱਜਣ ਵਾਲੀਆ। ਪਰ ਅਗਲੀ ਰੇਡ ਇਹ ਹੈ ਮੇਸ਼ੀ ਹਰਖੋ ਵਾਲੀਆ। ਲਓ ਮੇਸ਼ੀ ਦੀ ਕਬੱਡੀ। ਰੁਪਿੰਦਰ ਨੇ ਗੱਲ ਕੀਤੀ ਵੀ ਮੀਰੀ ਪੀਰੀ ਦਾ ਮੈਚ ਹੁੰਦਾ ਸੀ, ਕੋਈ ਸਮਾਂ ਸੀ ਮੀਰੀ ਪੀਰੀ ਦੇ ਟੀਮ ਦੇ ਲਈ ਖੇਡਦੇ ਸਨ ਰੂਬੀ ਹਰਖੋ ਵਾਲੀਆ। ਲੋ ਉਸੇ ਦਾ ਪਿੰਡੂ ਮੇਸ਼ੀ ਪਾ ਕੇ ਕਬੱਡੀ ਵਾਪਸ ਆਇਆ। ਬਾਕੀ ਕੋਈ ਸਮਾਂ ਸੀ ਜਦੋਂ ਅਠੂਰ ਵਾਲੇ ਏਕਮ ਹੋਣਾ ਨਾਲ ਗੁਰਵਿੰਦਰ ਕਲਾਲਵਾ ਹੋਣਾ ਨੇ ਜਗਰਾਉਂ ਦੇ ਕੱਪ ਤੇ ਭਿੜਨਾ ਤੇ ਗੱਲਾਂ ਵੱਖਰੀਆਂ ਹੁੰਦੀਆਂ ਸਨ। ਇਹ ਸਨ ਉਹ ਸਮੇਂ ਦੀਆਂ ਗੱਲਾਂ, ਅੱਜ ਦੇ ਸਮੇਂ ਦੀਆਂ ਗੱਲਾਂ। ਤੇ ਅੱਜ ਦੇ ਸਮੇਂ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਗੁਰਲਾਲ ਦੀ ਕਬੱਡੀ ਹੈ। ਜਦੋਂ ਮੂੰਹ ਦੇ ਵਿੱਚੋਂ ਬੋਲਦੇ ਆ ਤੇ ਬੜੇ ਸਵਾਦ ਨਾਲ ਬੋਲਿਆ ਜਾਂਦਾ ਹੈ ਵੀ ਗੁਰਲਾਲ ਆ ਗਿਆ। ਬਾਕੀ ਗੁਰਲਾਲ ਆ ਗਿਆ ਕਬੱਡੀ ਪਾਉਣ ਦੇ ਲਈ, ਹੱਥ ਲਾਉਣ ਦੇ ਲਈ, ਪੁਆਇੰਟ ਆਪਣਾ ਬਣਾਉਣ ਦੇ ਲਈ ਤੇ ਦੁਨੀਆ ਨਚਾਉਣ ਦੇ ਲਈ। ਇੱਕ ਪਾਸੇ ਫੂਲਾ ਸ਼ੂਸ਼ਕ ਪਿੰਡ ਦਾ ਕੱਢੀ ਖੁੱਚ ਭਰਿਆ ਪੱਟ, ਪਰ ਪੁਆਇੰਟ ਜਿਹੜਾ ਮੰਦਰ ਗਾਲ ਪਿੰਡ ਦਾ ਜਿਹਨੇ ਹਰਜੀਤ ਬਰਾੜ ਦੇ ਨਾਲ ਕਬੱਡੀ ਖੇਡੀ ਸੁਰਤਾਲ ਦੇ ਵਿੱਚ ਵਿਸਲ ਮਾਰਦਾ ਵੀ ਪੁਆਇੰਟ ਜਿਹੜਾ ਧਾਵੀ ਦਾ। ਡਰੋਲੀ ਭਾਈ ਦੀ ਧਰਤੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਲਓ ਡਰੋਲੀ ਦੀ ਧਰਤੀ, ਲਓ ਪਈ ਹੋਈ ਕਬੱਡੀ। ਇੱਕ ਪਾਸੇ ਰਸੂਲਪੁਰੀਆ ਸੁੱਖਾ ਹੈ, ਪਰ 2 ਨੰਬਰ ਤੋਂ ਮੁੰਡੇ ਨੇ ਕੋਸ਼ਿਸ਼ ਤੇ ਬਹੁਤ ਸੋਹਣੀ ਕੀਤੀ ਹੈ। ਬੜੀ ਦੂਰੋਂ ਖੁੱਚਾਂ ਨੂੰ ਆਇਆ, ਪਰ ਪੁਆਇੰਟ ਜਿਹੜਾ ਡਰੋਲੀ ਵਾਲਾ ਨੀਨਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਲੈ ਵੀ ਰੁਪਿੰਦਰੇ ਦਾ ਵਿਆਹ ਹੋਇਆ 2 ਦਿਨ ਪਹਿਲਾਂ ਹੀ, ਇਹ ਵਿਆਹ ਬੰਧਨ ਦੇ ਵਿੱਚ ਵੱਜਿਆ। ਆਪਾਂ ਮੁਬਾਰਕਬਾਦ ਵੀ ਦੇਣੀ ਹੈ, ਪਰ ਉਸ ਤੋਂ ਪਹਿਲਾਂ ਜੁੜੀਏ ਕਬੱਡੀ ਪਿੰਦੇ ਦੀ ਹੈ। ਸੱਜਣ ਦੁਆਬਾ ਇਲਾਕਾ ਲੈ ਵੀ ਕਰ ਗੱਲ ਜਲਾਲ ਵਾਲਿਆ। ਸ਼ਾਹਕੋਟ ਦਾ ਇਲਾਕਾ ਹੈ ਮੇਰੇ ਵੀਰੋ ਸੱਜਣ ਵਾਲੀਆ। ਪਰ 4 ਨੇ ਅੰਬੂ ਕੱਲਾਂ ਵਾਲਿਆ। ਦਿਖਾ ਕੋਈ ਜੱਫਾ ਨੌਜਵਾਨਾਂ, ਦੁਨੀਆ ਜੱਫਾ ਵੇਖਣਾ ਚਾਹੁੰਦੀ ਹੈ। ਪੰਜਾਬ ਦੇ ਵਿੱਚ ਵੀ ਤੇਰੇ ਜਿਹੜੇ ਪ੍ਰਸ਼ੰਸਕ ਹੈ ਉਹ ਬੈਠੇ ਆ ਵੀ ਅੱਜ ਅੰਬੂ ਖੇਡ ਰਿਹਾ ਹੈ, ਵਧੀਆ ਪ੍ਰਦਰਸ਼ਨ ਕਰੇਗਾ। ਇੱਕ ਪਾਸੇ ਸੱਜਣਵਾਲ ਦਾ ਪਿੰਡਾ ਪੰਜਾਬ ਦੇ ਕਹਿੰਦੇ ਬਿਹਤਰੀਨ ਰੇਡਰਾਂ ਦੇ ਵਿੱਚ ਨਾਮ ਆਉਂਦਾ ਹੈ, ਪਰ ਦੂਜੇ ਪਾਸੇ ਕੱਲਾਂ ਵਾਲਾ
ਘੱਲਾਂ ਵਾਲਾ ਅੰਬੂ ਹੈ, ਕਰਮੇ ਦਾ ਪੁੱਤਰ ਹੈ, ਮਹਾਨ ਕਬੱਡੀ ਖਿਡਾਰੀ ਦਾ ਅੰਦਾਜ਼ ਵੱਖਰਾ ਹੈ। ਕ੍ਰਿਕਟ ਵੀ ਸੋਹਣੀ ਖੇਡਦਾ, ਮੈਂ ਪਰਸੋਂ ਹੀ ਟਿਕਟੌਕ ਵੇਖੀ ਹੈ, ਬੋਲਾਂ ਵੀ ਸੋਹਣੀਆਂ ਪਾਉਂਦਾ ਹੈ ਔਰ ਕਬੱਡੀ ਦੇ ਵਿੱਚ ਵੀ ਨੌਜਵਾਨ ਦਾ ਵੱਡਾ ਨਾਮ ਹੈ। ਔਰ ਅਗਲੀ ਕਬੱਡੀ ਮੇਰੇ ਵੀਰੋ ਡਰੋਲੀ ਵਾਲਾ, ਪਰ ਨਹੀਂ ਇੱਕੋ ਜਿੱਕੇ ਲੱਗਦੇ ਨੇ ਦੂਰ ਤੋਂ, ਡਰੋਲੀ ਵਾਲਾ ਤੇ ਕਾਲਾ ਧਨੌਲੇ ਵਾਲਾ ਐਨ ਦੂਰੋਂ ਪਿੱਛੋਂ ਇਦਾਂ ਹੀ ਲੱਗਦਾ ਵੀ ਜਮਾਂ ਹੀ ਸੇਮ, ਪਰ ਸਾਹਮਣੇ ਵੇਖਦਾ ਵੀ ਕਾਲਾ ਧਨੌਲੇ ਪਿੰਡ ਵਾਲਾ ਨੌਜਵਾਨ ਗੱਭਰੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਬਹੁਤ ਫਸਵੀਂ ਟੱਕਰ ਹੈ ਔਰ ਗੁਰਲਾਲ ਸੋਲ ਪਿੰਡ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਇਸ ਤੋਂ ਬਾਅਦ ਹਾਫ ਸਮਾਂ ਹੋ ਜਾਵੇਗਾ, ਠੀਕ ਹੈ, ਇੱਕ ਇਧਰੋਂ ਪੈਣੀ ਹੈ ਹੋਰ, ਠੀਕ ਹੈ ਜੀ। ਲਓ ਗੁਰਲਾਲ ਤੇ ਦੂਜੇ ਪਾਸੇ ਡਾਲੇ ਪਿੰਡ ਦਾ ਆਤਮਾ, ਟੱਕਰ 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 ਟੱਕਰ। ਗੁਰਲਾਲ ਨੇ 1 ਲੱਖਾਂ ਸੇ ਜੋੜ ਦਿੱਤਾ। ਹਰਖੋ ਵਾਲੀ ਇਹ ਮੇਸ਼ੀ ਦੀ ਕਬੱਡੀ ਹੈ, 6 ਫੁੱਟ ਦੇ ਲਾਗੇ ਕਰਕੇ ਕੱਦ ਕਾਠ ਹੈ ਮੁੰਡੇ ਦਾ। ਜਦੋਂ ਉਂਗਲ ਖੜੀ ਕਰੇਗਾ ਨਾ ਰਸੂਲਪੁਰ ਵਾਲਿਆ, ਇਹ 6 ਫੁੱਟ ਤੋਂ ਵੀ ਟੱਪ ਜਾਣਾ। 8 ਫੁੱਟ ਦੇ ਲਾਗੇ ਕਰਕੇ ਤੇ ਉਂਗਲ ਖੜੀ ਹੋ ਗਈ ਹੈ, ਮੁੰਡਾ 8 ਫੁੱਟ ਦੇ ਲਾਗੇ ਕਰਕੇ ਹੋ ਗਿਆ ਪਾ ਕੇ ਕਬੱਡੀ। ਮੇਸ਼ੀ ਹਰਖੋ ਵਾਲੀਆ ਆਪਣੀ ਟੀਮ ਦੇ ਹਿੱਸੇ ਲੱਖਾਂ ਜੰਕ ਜੋੜਦਾ ਹੋਇਆ। ਗੋਲਡੀ ਸਹੋਤੇ ਉਹਨਾਂ ਦਾ ਬਹੁਤ ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ। ਤੁਸੀਂ ਕਿਹਾ ਸੀ ਇੱਕ ਇਧਰੋਂ ਪੈਣੀ ਹੈ, ਮੈਂ ਕਿਹਾ ਠੀਕ ਹੈ। ਨਿਊਜ਼ੀਲੈਂਡ 9.5, ਮੀਰੀ ਪੀਰੀ 11। ਹੈਲੋ ਮੀਰੀ ਪੀਰੀ ਵਾਈਕਾਟੋ ਨਿਊਜ਼ੀਲੈਂਡ ਦੀ ਟੀਮ ਦੇ ਪੁਆਇੰਟ ਨੇ 9.5, ਮੀਰੀ ਪੀਰੀ ਸਪੋਰਟਸ ਕਲੱਬ ਮੈਲਬਨ ਦੇ ਪੁਆਇੰਟ ਨੇ 11। ਜੇ ਪੁਆਇੰਟ ਵਧੀਆ ਲੱਗੇ ਤਾੜੀ ਇੱਕ ਵਾਰ ਦੋਨਾਂ ਟੀਮਾਂ ਦੇ ਨਾਂ ਤੇ ਜ਼ੋਰਦਾਰ। ਬਹੁਤ ਫਸਵੀਂ ਟੱਕਰ ਹੈ। ਬੁਲਗੁਲਗੇ ਦੀ ਸਾਰੀ ਸੰਗਤ ਦਾ, ਕੌਫ ਸਰਵਰ ਦੀ ਸਾਰੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬੱਚੇ ਬੱਚੀ ਦਾ ਧੰਨਵਾਦ ਹੈ ਜਿਨ੍ਹਾਂ ਦਾ ਬਹੁਤ ਵੱਡੇ ਪੱਧਰ ਤੇ ਸਹਿਯੋਗ ਹੈ 34ਵੀਆਂ ਸਿੱਖ ਗੇਮਸ ਦੇ ਲਈ। ਮੇਰੇ ਵੀਰੋ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜਾਣਦਾ ਹੈ। ਸੋ ਇਹ ਸਾਡੀ ਕਮਿਊਨਿਟੀ ਦਾ ਮਾਣ ਹੈ ਮੇਰੇ ਵੀਰੋ। ਅੱਜ ਕਹਿੰਦੇ ਵੱਡਾ ਜਿਹੜਾ ਹੈ ਈਵੈਂਟ ਹੋ ਰਿਹਾ ਹੈ ਆਸਟ੍ਰੇਲੀਆ ਦੀ ਧਰਤੀ ਤੇ, ਪੂਰੀ ਦੁਨੀਆ ਵੇਖ ਰਹੀ ਹੈ। ਔਰ ਜਿੱਥੇ ਕਬੱਡੀ ਹੋ ਰਹੀ ਹੈ, ਹੋਰ ਖੇਡਾਂ ਵੀ ਜਿਹੜੀਆਂ ਮੇਰੇ ਵੀਰੋ ਕਿ ਖੇਡਾਂ ਹੋਰ ਵੀ ਬੜੀਆਂ ਨੇ, ਸਾਡੀ ਰਹੇ ਕਬੱਡੀ ਵਸਦੀ। ਇਹ ਤਾਂ ਮਾਂ ਹੈ ਸਾਡੀ ਜੀ, ਮਾਂ ਤਾਂ ਚੰਗੀ ਲੱਗਦੀ ਹੱਸਦੀ। ਇਹ ਤਾਂ ਮਾਂ ਹੈ ਸਾਡੀ ਜੀ, ਮਾਂ ਤਾਂ ਚੰਗੀ ਲੱਗਦੀ ਹੱਸਦੀ। ਸੋ ਮਾਂ ਖੇਡ ਕਬੱਡੀ ਦੇ ਮੁਕਾਬਲੇ ਹੈ। ਬਹੁਤ ਸੋਹਣੀ ਖੇਡ ਜਿਹੜੀ ਹੈ ਉਹ ਖੇਡ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ। ਔਰ ਅਗਲੀ ਕਬੱਡੀ ਡਰੋਲੀ ਭਾਈ ਦੀ ਧਰਤੀ, 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ ਹੈ। ਮਾਘੀ ਦਾ ਮੇਲਾ ਬੜਾ ਮਸ਼ਹੂਰ ਹੈ, ਤਖਤੂਪੁਰੇ ਦਾ ਮੇਲਾ ਬੜਾ ਮਸ਼ਹੂਰ ਹੈ, ਚੌਕਿਆਂ ਦਾ ਮੇਲਾ ਬੜਾ ਮਸ਼ਹੂਰ ਹੈ। ਔਰ ਕਹਿੰਦੇ ਮਹਿਮਾ ਦੀ ਹਲੋ ਔਰ ਸਾਹਮਣੇ ਵੇਖਦਾ ਵੀ ਡਰੋਲੀ ਦੀ ਮਾਘੀ ਵੀ ਬੜੀ ਮਸ਼ਹੂਰ। ਹਲੋ ਲਓ ਸਾਹਮਣੇ ਅਗਲੀ ਕਬੱਡੀ ਪਿੰਦਾ ਸੱਜਣਵਾਲ ਦਾ, ਪਰ ਦੂਜੇ ਪਾਸੇ ਆਹ ਫੂਲਿਆ ਸ਼ੂਸ਼ਕ ਪਿੰਡ ਵਾਲਿਆ ਕਰੇਗਾ ਕਮਾਲ ਕੇ ਨਹੀਂ ਮਿੱਤਰਾ। ਇੱਕੋ ਜਿੱਕੇ ਸਰੀਰ ਨਵੀ ਰੌਕਿਆਂ ਵਾਲੇ ਦਾ ਮਿੱਤਰ ਕਹਿੰਦੇ ਲਾ ਤੱਕੜਾ ਜੱਫਾ ਆਪਣੀ ਟੀਮ ਦੇ ਲਈ। ਮੀਰੀ ਪੀਰੀ ਕਬੱਡੀ ਤਾੜੀਆਂ ਇੱਕ ਸਾਰ ਵੱਜੀਆਂ ਗੱਗੀ, ਆਨੰਦ ਆ ਗਿਆ ਨੌਜਵਾਨ। ਸਵਾਦ ਹੀ ਉਦੋਂ ਆਉਂਦਾ ਜਲਾਲ ਵਾਲੇ ਜਦੋਂ ਤਾੜੀ ਲੋਕ ਆਪ ਮਾਰਨ, ਕਿ ਜਦ ਵੀ ਲੋਕਾਂ ਦੇ ਦਿਲ ਨੂੰ ਲੱਗਦਾ ਪਤਾ ਫਿਰ ਤਾੜੀ ਆਪ ਮਹਾਰੇ ਵੱਜਦੀ ਹੈ। ਲੋ ਧਨੌਲੇ ਵਾਲੇ ਕਾਲੇ ਦੀ ਕਬੱਡੀ ਹੈ, ਉਧਰ ਸੁਖਿਆ ਰਸੂਲਪੁਰ ਵਾਲਿਆ ਜੱਫਾ ਲੱਗ ਚੁੱਕਿਆ, ਫੂਲੇ ਨੇ ਲਾ ਦਿੱਤਾ। ਜਾਂ ਕਹਿੰਦੇ ਦਵਿੰਦਰ ਜੋਸ਼ਨ ਦਰੀਏਵਾਲ ਪਿੰਡ ਦਾ ਖੜਾ ਨਾਲ 2 ਨੰਬਰ ਤੇ, ਪਰ ਦੂਜੇ ਪਾਸੇ ਜੋਬਨ ਜੰਡਿਆਲੇ ਗੁਰੂ ਦਾ ਧੌਣ ਤੇ ਹੱਥ ਰੱਖਿਆ ਗਿਆ। ਪਰ ਪੁਆਇੰਟ ਜਿਹੜਾ ਕਾਲੇ ਧਨੌਲੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਧਨੌਲੇ ਦਾ ਢਾਬਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਜਦੋਂ ਪਰਦੇਸੀ ਜਾਂਦੇ ਆ ਤੇ ਉਸ ਢਾਬੇ ਤੇ ਜ਼ਰੂਰ ਖੜਦੇ ਆ। ਦੀਆਂ ਗੱਲਾਂ ਕਬੱਡੀ ਦੀ ਗੱਲ ਲਓ, ਗੁਰਲਾਲ ਦੀ ਕਬੱਡੀ ਹੈ। ਇੱਕ ਸੋਲ ਜਗੀਰ ਪਿੰਡ ਹੈ, ਇੱਕ ਸੋਲ ਜਲੰਧਰ ਦੇ ਵਿੱਚ ਪੈਂਦਾ, ਪਰ ਇਹਦਾ ਮਾਝੇ ਦੇ ਵਿੱਚ ਪੈਂਦਾ ਮਾੜੀ ਕੰਬੋ ਕੇ ਭਾਈ ਸੁੱਖਾ ਸਿੰਘ ਦੀ ਧਰਤੀ ਤੇ ਨਾਲ ਕਹਿੰਦੇ ਮਾਝੇ ਦੀ ਗੱਲ ਚੱਲਦੀ। ਤੇ ਦੂਜੇ ਪਾਸੇ ਮੁਕਾਬਲਾ ਕਹਿੰਦੇ ਸ਼ੂਸ਼ਕ ਵਾਲੇ ਫੂਲੇ ਦੇ ਨਾਲ ਫੇਰ ਹੋ ਚੁੱਕਿਆ। ਇੱਕ ਪਾਸੇ ਗੁਰਲਾਲ ਤੇ ਦੂਜੇ ਪਾਸੇ ਜੱਫਾ ਸ਼ੂਸ਼ਕ ਵਾਲੇ ਫੂਲੇ ਦਾ, ਤੇ ਤਾੜੀ ਲੋਕਾਂ ਦੀ ਫਿਰ ਵੱਜੀ ਹੈ ਤੇ ਰੇਡ ਤੇ ਕਹਿੰਦੇ ਹਰਖੋਵਾਲ ਪਿੰਡ ਦਾ ਮੇਸ਼ੀ ਆ ਗਿਆ। ਆਨੰਦ ਵੱਖਰਾ ਹੋਇਆ ਪਿਆ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਆ ਵੀ ਠੱਠ ਵੱਜਿਆ ਪਿਆ ਰਾਏ ਸਾਹਿਬ, ਨਜ਼ਾਰਾ ਵੱਖਰਾ ਹੋਇਆ ਪਿਆ। ਮੌਸਮ ਵੀ ਅਨੁਕੂਲ ਹੈ ਖੇਡ ਕਬੱਡੀ ਦੇ ਲਈ। ਪਹਿਲਾਂ ਥੋੜੀ ਗਰਮੀ ਸੀ,
ਹੁਣ ਕਹਿੰਦੇ ਥੋੜੀ ਠੰਡ ਹੋ ਗਈ ਹੈ ਔਰ ਵੈਦਰ ਚੇਂਜ ਹੋਇਆ ਹੈ ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਲੈ ਵੀ ਜੈਜ ਨਾਂ ਦਾ ਖਿਡਾਰੀ ਦਾ ਕੀ ਹੈ ਜਿਹੜਾ ਹੁਣ ਕਬੱਡੀ ਪਾਉਣ ਦੀ ਤਿਆਰੀ ਕਰਦਾ ਹੈ। ਮਾਰਦਾ ਥਾਪੀਆਂ ਨਿਊਜ਼ੀਲੈਂਡ ਦੀ ਖੇਡ ਕਲੱਬ ਵੱਲੋਂ, ਵਾਈਕਾਟੋ ਕਬੱਡੀ ਕਲੱਬ ਵੱਲੋਂ, ਪਰ ਦੂਜੇ ਪਾਸੇ ਘੱਲਾਂਵਾਲਾ ਅੰਬੂ ਮੇਰੇ ਮਿੱਤਰੋ ਕਹਿੰਦੇ ਮੋਗੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਘੱਲ ਕਲਾਂ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਜਿਸ ਨਗਰ ਨੇ ਪੈਦਾ ਕੀਤੇ ਹੈ। ਪਰ ਮੰਦਰ ਗਾਲਬ ਨਹੀਂ ਮੰਨਦਾ, ਮੰਦਰ ਗਾਲਬ ਨਹੀਂ ਮੰਨਦਾ। ਉਹਦੀ ਬੈਕ ਸਟੈਪ ਲੈ ਲਿਆ ਵੀ ਜੋ ਸੀਨੀਅਰ ਨੇ ਫੈਸਲਾ ਕਰਤਾ ਉਹ ਸਿਰ ਮੱਥੇ ਹੈ। ਹਿੰਦਰੀ ਇਹੀ ਪੁਰਾਣੇ ਪਲੇਅਰਾਂ ਦੀ ਖਾਸੀਅਤ ਹੁੰਦੀ ਹੈ। ਹਾਂ, ਹਿੰਦਰੀ ਵੀ ਕਬੱਡੀ ਖੇਡਿਆ, ਗਾਲਬ ਵਾਲੇ ਮੰਦਰ ਨੇ ਵੀ ਖੇਡੀ ਹੈ। ਦੋਨਾਂ ਨੂੰ ਪਤਾ ਹੈ ਜਿਹੜੇ ਖੇਡੇ ਹੁਣ ਅੱਖ ਦੀਆਂ ਰਮਜਾਂ ਪਛਾਣ ਜਾਂਦੇ ਆ ਜਲਾਲ ਵਾਲੇ ਹੈ। ਲੋ ਪਿੰਦੇ ਦੀ ਕਬੱਡੀ ਹੈ, ਸੱਜਣਵਾਲ ਪਿੰਡ ਦਾ ਪਿੰਦਾ ਮੁੰਡਾ ਜਦੋਂ ਤੁਰਦਾ ਤੇ ਮਸਲ ਕਹਿੰਦੇ ਕੱਲਾ ਕੱਲਾ ਸਰੀਰ ਦਾ ਭਾਵੇਂ ਡੌਲਿਆਂ ਵਾਲੇ ਮਸਲ ਹੈ, ਭਾਵੇਂ ਛਾਤੀ ਦੇ ਹੈ, ਭਾਵੇਂ ਪੱਟਾਂ ਦੇ ਹੈ ਤੇ ਭਾਵੇਂ ਕਹਿੰਦੇ ਜਿੱਦਾਂ ਐਬਸ ਹੈ ਮੁੰਡੇ ਦੇ ਐਨ ਕਹਿੰਦੇ ਮਸਲਾਂ ਦੀ ਗੱਲ ਚੱਲਦੀ ਹੈ। ਲੋ ਪਈ ਹੋਈ ਕਬੱਡੀ 4 ਨੇ, ਘੱਲਾਂਵਾਲਾ ਅੰਬੂ ਹੈ, ਫਿਰ ਟੱਕਰ ਹੋ ਗਈ ਹੈ, ਮੁਕਾਬਲਾ ਸਖਤ ਹੈ, ਗਰਾਊਂਡ ਉਹੀ ਹੈ, ਟੱਕਰ ਵੀ ਉਹੀ ਹੈ। ਜਿਹੜਾ ਪਿੰਦੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕਾਲਾ ਧਨੌਲੇ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਗਾਜੀਆਣੀਏ ਕਾਲੇ ਨੇ ਆਪਣੇ ਸਮੇਂ ਦੇ ਵਿੱਚ ਕਬੱਡੀ ਦੀ ਦੁਨੀਆ ਦੇ ਵਿੱਚ ਤਗੜੇ ਜੱਫੇ ਲਾਏ ਹੈ, ਪਰ ਆ ਇਹ ਕਾਲਾ ਉਸੇ ਦਾ ਸਰਨਾਮੀ ਆ। ਇੱਕ ਕੰਨੀ ਤੇ ਸੁੱਖਾ ਰਸੂਲਪੁਰੀਆ ਲੱਗਿਆ ਹੋਇਆ, ਦੂਜੀ ਕੰਨੀ ਤੇ ਮੁੰਡਾ ਕਹਿੰਦੇ ਮਨਜਿੰਦਰ ਸਿੰਘ ਲੱਗਿਆ ਹੋਇਆ, 2 ਨੰਬਰ ਤੇ ਜਿੰਦੀ ਤੇ ਆ ਇਹ ਕਹਿੰਦੇ ਮੁੰਡਾ ਸੈਦਪੁਰ ਦੇ ਇਲਾਕੇ ਦਾ ਦਵਿੰਦਰ ਜੋਸ਼ਨ, ਦਰਿਏਵਾਲ ਪਿੰਡ ਦਾ, ਜ਼ਿਲ੍ਹਾ ਕਪੂਰਥਲਾ ਦੀ ਧਰਤੀ, ਸੁਲਤਾਨਪੁਰ ਲੋਧੀ ਦਾ ਇਲਾਕਾ ਹੈ। ਲਓ ਦੂਜੇ ਪਾਸੇ ਗੁਰਲਾਲ ਦੀ ਕਬੱਡੀ ਹੈ। ਗੁਰਲਾਲ ਵਾਹ, ਗੁਰਲਾਲ ਨਹੀਂ ਰਿਸ਼ਾ ਨੌਜਵਾਨਾਂ ਤੇਰੀਆਂ ਕਹਿੰਦਾ ਥੋੜਾ ਸੈਂਟਰ ਦੇ ਵਿੱਚ ਹੋ ਜਾਓ। ਪਰ ਜਾਫੀ ਜਿਹੜੇ ਚਾਰੇ ਮੈਂ ਵੇਖ ਰਿਹਾ ਵੀ ਨੌਜਵਾਨ ਸੈੱਟ ਤੋੜਦੇ ਨੇ, ਕਦੇ ਉਧਰ ਲੈ ਜਾਂਦੇ ਆ, ਕਦੇ ਉਧਰ ਲੈ ਜਾਂਦੇ ਆ ਮੇਰੇ ਵੀਰੋ, ਕਿਉਂਕਿ ਡੀਲ ਡੌਲ ਵੱਡੀ ਆ ਗੁਰਲਾਲ ਦੀ। ਥੋੜਾ ਇਸ ਤਰ੍ਹਾਂ ਪਜਲ ਕਰਨ ਨੂੰ ਫਿਰਦੇ ਆ, ਪਰ ਦੂਜੇ ਪਾਸੇ ਫੂਲਿਆ ਹੁਣ ਗੱਲ ਔਖੀ ਲੱਗਦੀ ਹੈ। ਇਹ ਪੁਆਇੰਟ ਜਿਹੜਾ ਹੈ ਹਰਖ ਵਾਲੀਏ ਮੇਸ਼ੀ ਨੇ ਟੇਕਿਆ ਧਰਤੀ ਮਾਂ ਨੂੰ ਮੱਥਾ ਕਿ ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋ ਇਸ ਦੇ ਚੜ ਜਾਂਦਾ ਚਾਹ ਜਾਂ ਖਿਡਾਰੀ ਵਿੱਚ ਦਿਸਦੇ ਜਾਈਏ ਬਲਿਹਾਰੇ ਜੀ ਨੇ ਕਾਢ ਦੀ ਕੱਢੀ। ਖੇਡਣੀ ਕਬੱਡੀ ਲੋਕੋ, ਖੇਡਣੀ ਕਬੱਡੀ, ਕਈਆਂ ਅਜੇ ਖੇਡਣੀ ਤੇ ਕਈਆਂ ਖੇਡ ਛੱਡੀ, ਕਈਆਂ ਨੇ ਖੇਡ ਕੇ ਛੱਡ ਦਿੱਤੀ ਹੈ, ਕਈ ਖੇਡ ਰਹੇ ਹੈ, ਖੇਡਣੀ ਹੈ। ਅਗਲਾ ਮੈਚ ਪਰਥ ਦੀ ਟੀਮ ਦਾ ਸਿਡਨੀ ਸਿੱਖਸ ਦੀ ਟੀਮ ਨਾਲ ਹੈ। ਪਰਥ ਦੀ ਟੀਮ ਆ ਗਈ ਹੈ, ਸਿਡਨੀ ਵਾਲੇ ਜੇਕਰ ਆ ਗਿਆ ਤੇ ਹੱਥ ਜ਼ਰੂਰ ਖੜਾ ਕਰ ਦਿਓ। ਸਿਡਨੀ ਦੀ ਟੀਮ ਵੀ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ। ਰਿੰਟੂ ਆਪਣੀ ਟੀਮ ਲੈ ਕੇ ਆ ਗਿਆ ਹੈ। ਮਾਝਾ ਕਬੱਡੀ ਕਲੱਬ ਬ੍ਰਿਸਬੇਨ ਤੇ ਸਿੰਘ ਸਭਾ ਸਪੋਰਟਸ ਕਲੱਬ। ਉਧਰ ਮੈਚ ਕਹਿੰਦੇ ਸਿਰੇ ਦੇ ਅਗਲੇ ਵੀ, ਪਰ ਆ ਵੀ ਮੈਚ ਸਿਰੇ ਦਾ। ਆਤਮਾ ਡਾਲੇ ਪਿੰਡ ਦਾ ਤਾੜੀਆਂ ਲੋਕਾਂ ਦੀਆਂ ਮਰਵਾ ਗਿਆ, ਜੱਫਾ ਲਾ ਗਿਆ, ਇੱਕ ਅੰਕ ਹੋਰ ਵਧਾ ਗਿਆ ਤੇ ਕਬੱਡੀ ਤੇ ਡਰੋਲੀ ਵਾਲਾ ਨੀਨਾ ਆ ਗਿਆ। ਕਬੱਡੀ ਤੇ ਡਰੋਲੀ ਵਾਲਾ ਨੀਨਾ ਆ ਗਿਆ। ਵਾਹ, ਲਵਪ੍ਰੀਤ ਸਿੰਘ ਨੀਨਾ ਵਰਲਡ ਕੱਪ ਖੇਡਿਆ। ਫਾਈਨਲ ਮੈਚ ਦੇ ਵਿੱਚ ਕਹਿੰਦੇ ਥਾਪੀਆਂ ਮਾਰ-ਮਾਰ ਨੰਬਰ ਲਏ ਇਸ ਨੌਜਵਾਨ ਨੇ, ਜਦ ਬੱਗੇ ਪਿੰਡ ਵਾਲਾ ਦੁੱਲਾ ਤੇ ਜਲਾਲਪੁਰੀ ਪਾਲਾ ਵੈਸਟਰੇ ਨੇ ਟਰੈਕਟਰ ਜਿੱਤੇ ਹੈ। ਔਰ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸਾਥੂ ਵਾਲੀ ਪਿੰਦਾ, ਇੱਕ ਮਸ਼ਹੂਰ ਪਰ ਇਹ ਸੱਜਣ ਵਾਲੀ ਪਿੰਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਛੋਟੇ ਜਿਹੇ ਕੱਦ ਦੇ ਵਿੱਚ ਮੇਰੇ ਵੀਰੋ ਨੌਜਵਾਨ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। 4 ਫੇਰ ਤਿਆਰ ਨੇ। ਚਿੱਟਾ ਰੰਗ ਕਹਿੰਦੇ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ, ਲਾਲ ਰੰਗ ਖਤਰੇ ਦੀ ਨਿਸ਼ਾਨੀ ਹੁੰਦੀ ਹੈ। ਆਹ ਸਾਹਮਣੇ ਵੇਖਣਾ ਇਸ ਵੇਲੇ ਫੂਲਾ ਸ਼ੂਸ਼ਕ ਵਾਲਾ ਲਾ ਤਕੜਾ ਜੱਫਾ ਮੇਰੇ ਵੀਰੋ ਕਮਾਲ ਕਰ ਗਿਆ, ਆਪਣੀ ਟੀਮ ਦੇ ਲਈ ਪੁਆਇੰਟ ਦਾ ਫੇਰ ਵਾਧਾ ਕਰ ਗਿਆ। ਲੈ ਵੀ ਹਿੰਦਰੀ ਬਾਈ ਨਾਂ ਦਾ ਖਿਡਾਰੀ ਦਾ ਕੀ ਹੈ। ਰਸੂਲਪੁਰੀਆ ਕਬੱਡੀ ਪਾ ਰਿਹਾ ਰੁਪਿੰਦਰ ਕਾਲੂ ਦੇ ਪਿੰਡ ਦਾ, ਜਿਸ ਪਿੰਡ ਦੇ ਕਾਲੂ ਨੇ ਦੁਨੀਆ ਦੇ ਵਿੱਚ ਆਪਣੇ ਅੰਦਾਜ਼ ਦੇ ਨਾਲ ਬਹੁਤ ਤਕੜੀ ਕਬੱਡੀ ਖੇਡੀ ਹੈ। ਤੇ ਦੂਜੇ ਪਾਸੇ ਰਸੂਲਪੁਰੀਆ ਗੁਰੀ ਬੜਾ ਤੇਜ਼ ਹੈ, ਬੜਾ ਤਰਾਰ ਹੈ, ਪਾ ਕੇ ਕਬੱਡੀ ਵਾਪਸ ਆਇਆ ਜ਼ਿਲ੍ਹੇ ਲੁਧਿਆਣੇ ਦੀ ਉਹ ਧਰਤੀ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਤੇ ਮੁੰਡਾ ਲਓ ਕਬੱਡੀ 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 ਹੁੰਦੀ ਹੋਈ ਖੇਡ ਮੈਦਾਨ ਅੰਦਰ ਮੇਰੇ ਵੀਰੋ। ਅੰਬੂ ਘਾਲੀ ਘੱਲ ਕਲਾਂ ਵਾਲਾ ਲਾ ਪਾਉ ਜੱਫਾ, ਗੱਲ ਸਮੇਂ ਦੀ ਹੋਣੀ ਹੈ। ਉਧਰ ਜੈਸੀ ਸਹੋਤਾ ਵੀ ਪੁੱਜ ਗਿਆ ਵੈਨਕੂਵਰ ਤੋਂ ਮੇਰੇ ਵੀਰੋ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਅੰਬੂ ਘੱਲਾਂ ਵਾਲਾ ਐਨ ਕਰੂ ਕਮਾਲ, ਪਰ ਪੁਆਇੰਟ ਜਿਹੜਾ ਹੈ ਉਹ ਨਿਊਜ਼ੀਲੈਂਡ ਵਾਈਕਾਟੋ ਨਿਊਜ਼ੀਲੈਂਡ ਦੇ ਹਿੱਸੇ ਜਾ ਜੁੜਿਆ ਹੈ। ਸਾਰੇ ਵੀਰ ਪੁੱਜੇ ਹੋਏ ਨੇ, ਬਹੁਤ ਬਹੁਤ ਧੰਨਵਾਦ ਹੈ। ਔਰ ਵੱਡੀ ਗਿਣਤੀ ਹੈ ਮੇਰੇ ਵੀਰੋ। ਜੇ ਗਰਾਊਂਡ ਦੇ ਲਾਗੇ ਗਿਣਤੀ ਦੇਖੀਏ ਇਹ ਵੱਡੀ ਗਿਣਤੀ ਹੈ, ਜੇ ਲੰਗਰ ਵਾਲੀ ਸਾਈਡ ਗਿਣਤੀ ਵੇਖੀਏ ਤੇ ਗੱਗੀ ਗਿਣਤੀ ਉੱਥੇ ਵੀ ਵੱਡੀ ਹੈ। ਇਕੱਠ ਵੱਧ ਜਾਣਾ ਹੈ। ਇਹ ਇਕੱਠ ਕੱਲ ਹੋਰ ਵੀ ਜ਼ਿਆਦਾ ਹੋਵੇਗਾ, ਪਰਸੋਂ ਹੋਰ ਵੀ ਜ਼ਿਆਦਾ ਹੋਵੇਗਾ। ਪੁੱਠੀ ਨਾਨ ਸਿੰਘ ਤੁਰਦੀ ਕੱਢੀ ਹੋਈ ਕਾਰ ਦੇ ਵਿੱਚੋਂ ਕਾਲਾ ਧਨੌਲੇ ਪਿੰਡ ਵਾਲਾ ਲੱਖਾਂ ਜੰਗ ਜੋੜ ਗਿਆ। ਸਾਬੀ ਆਖ ਰਿਹਾ ਵੀ ਜਿਹੜੇ ਗਰਾਊਂਡ ਦੇ ਵਿੱਚ ਖੜੇ ਆ, ਇੱਕ ਇੱਕ ਬੰਦਾ ਗਰਾਊਂਡ ਦੇ ਵਿੱਚ ਚਾਹੀਦਾ। ਸ਼ੋਕਰ ਸਾਹਿਬ, ਇੱਕ ਜਾਣਾ ਤੁਹਾਡਾ ਗਰਾਊਂਡ ਦੇ ਵਿੱਚ ਹੋਵੇ ਤੇ ਇੱਕ ਜਾਣੇ ਨਿਊਜ਼ੀਲੈਂਡ ਦਾ ਤਾਂ ਮੇਰੇ ਖਿਆਲ ਦੇ ਵਿੱਚ ਹੈ ਹੀ ਇੱਕ ਹੈ।
ਮੀਰੀ ਪੀਰੀ ਦੀ ਟੀਮ ਨੂੰ ਬੇਨਤੀ ਹੈ, ਤੁਸੀਂ ਘਰ ਦੇ ਬੰਦੇ ਹੋ ਕੇ ਧੱਕਾ ਕਰਦੇ ਹੋ। ਲਓ ਪਈ ਹੋਈ ਕਬੱਡੀ ਸਾਹਮਣੇ ਨਿਊਜ਼ੀਲੈਂਡ ਦੀ ਟੀਮ ਦਾ ਮੁੰਡਾ ਵੱਧ ਕੇ ਕਬੱਡੀਆਂ ਪਾ ਰਿਹਾ ਕਿ ਵੱਧ ਕੇ ਕਬੱਡੀਆਂ ਪਾਵੇ। ਉਹ ਮੁੰਡਾ ਨਿਊਜ਼ੀਲੈਂਡ ਵੱਲ ਦਾ ਮੁੰਡਾ ਵੱਧ ਕੇ ਕਬੱਡੀਆਂ ਪਾਵੇ ਤੇ ਮੰਦਰ ਗਾਲਬ ਪਿੰਡ ਦਾ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਜਿਹੜਾ ਉਹ ਧਾਵੀ ਦਾ। ਇੱਕ ਕਬੱਡੀ ਬਾਕੀ ਹੈ। ਰਸੂਲਪੁਰੀਆ ਗੁਰੀ, ਜਿਸ ਪਿੰਡ ਦੇ ਕਾਲੂ ਦੇ ਐਕਸ਼ਨਾਂ ਦੀ ਦੁਨੀਆ ਮੁਰੀਦ ਰਹੀ ਹੈ, ਉਸੇ ਪਿੰਡ ਦਾ ਗੁਰੀ ਰਸੂਲਪੁਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। 4 ਨੇ, ਇੱਕ ਪਾਸੇ ਬਾਗੇ ਪੁਰਾਣੇ ਵਾਲਾ ਪ੍ਰੀਤ ਲੱਗਿਆ ਹੋਇਆ ਹੈ, ਜਿਹਦਾ ਗੁੱਟ ਫੜਨਾ। ਲੈ ਵੀ ਪ੍ਰੀਤ ਜਾਂਦਾ ਜਾਂਦਾ ਲੋਕਾਂ ਨੂੰ ਇੱਕ ਵਾਰ ਸਵਾਦ ਦਿਖਾ ਦੇ ਤੇ ਗੱਲ ਵੱਖਰੀ ਹੋ ਜਾਣੀ ਹੈ। ਪਰ ਦੂਜੇ ਪਾਸੇ ਮੈਦਾਨ ਦੇ ਵਿੱਚ ਮਨਜਿੰਦਰ ਸਿੰਘ ਤੇ ਗੁਰੀ ਰਸੂਲਪੁਰੀਆ ਹੋ ਗਈ ਟੱਕਰ ਮੈਦਾਨ ਦੇ ਵਿੱਚ ਤੇ ਪੁਆਇੰਟ ਜਿਹੜਾ ਰਸੂਲਪੁਰੀਏ ਗੁਰੀ ਨੇ ਆਪਣੀ ਅਗਲੀ ਕਬੱਡੀ ਕੌਣ ਪਾਵੇਗਾ? ਫਿਰੋਜ਼ਪੁਰੀਆ ਸੱਤਾ, ਵੀਜ਼ਾ ਨਹੀਂ ਲੱਗਿਆ, ਨਿਊਜ਼ੀਲੈਂਡ ਤੋਂ ਨਹੀਂ ਪੁੱਜ ਸਕਿਆ, ਪਰ ਲਾਈਵ ਜੁੜਿਆ ਹੋਇਆ ਹੈ ਆਜ਼ਾਦ ਕਬੱਡੀ ਕਲੱਬ ਵਾਲਾ ਸੱਤਾ ਫਿਰੋਜ਼ਪੁਰੀਆ। ਮੈਚ ਸਮਾਪਤ ਤੇ ਮੈਚਾਂ ਨਹੀਂ ਇੱਕ ਰਹਿੰਦੀ ਹੈ ਜੀ ਹਾਲੇ। ਉਹ ਪਲੇਅਰ ਕਹਿੰਦੇ ਠੀਕ ਹੈ ਖਤਮ ਹੋ ਗਈ। ਸੱਤਾ ਫਿਰੋਜ਼ਪੁਰੀਆ 4 ਵਜੇ ਪ੍ਰਬੰਧਕ ਆਖ ਰਹੇ ਆ ਵੀ ਲੰਗਰ ਬੰਦ ਹੋ ਜਾਣਾ। ਸੇਵਾ ਲੰਗਰ ਦੀ ਜਿਹੜੀ 4 ਵਜੇ ਬੰਦ ਹੋ ਜਾਣੀ ਹੈ। ਜਿਹੜੇ ਦਰਸ਼ਕਾਂ ਨੇ ਲੰਗਰ ਨਹੀਂ ਛਕਿਆ ਉਹ ਜਾ ਕੇ ਛਕ ਸਕਦੇ ਹੋ। 14.5 ਪੁਆਇੰਟ ਵਾਈਕਾਟ ਟੂ ਨਿਊਜ਼ੀਲੈਂਡ ਦੀ ਟੀਮ ਦੇ ਤੇ ਮੀਰੀ ਪੀਰੀ ਦੀ ਟੀਮ ਦੇ ਪੁਆਇੰਟ ਨੇ 25। ਮੀਰੀ ਪੀਰੀ ਸਪੋਰਟਸ ਕਲੱਬ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ। ਅਗਲਾ ਮੈਚ ਸਿਡਨੀ ਸਿੱਖਸ ਤੇ ਨਾਲ ਉਹ ਬੜੀ ਦੂਰੋਂ ਆਈ ਹੈ ਟੀਮ ਵੈਸਟਰਨ ਆਸਟ੍ਰੇਲੀਆ ਤੋਂ। ਪਰਥ ਦੀ ਟੀਮ ਦਾ ਮੈਚ ਸਿਡਨੀ ਸਿੱਖਸ ਦੀ ਟੀਮ ਦੇ ਨਾਲ ਹੈ। ਸ਼ੂਸ਼ਕ ਵਾਲੇ ਫੂਲੇ ਨੇ ਵੀ ਬਹੁਤ ਸੋਹਣੇ ਜੱਫੇ ਲਾਏ। ਅੰਬੂ ਨੇ ਵੀ ਪ੍ਰਦਰਸ਼ਨ ਸੋਹਣਾ ਕੀਤਾ। ਗੁਰਲਾਲ ਨੇ ਵੀ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ। ਗੱਲ ਪ੍ਰਦਰਸ਼ਨ ਦੀ ਨਹੀਂ, ਗੱਲ ਇਹ ਹੈ ਵੀ ਮੈਚ ਜਿਹੜਾ ਵਧੀਆ ਲੱਗਿਆ ਤੇ ਸੱਟ ਫੇਟ ਤੋਂ ਬਿਨਾਂ ਲੱਗਿਆ, ਇਹ ਸਭ ਤੋਂ ਵੱਡੀ ਗੱਲ ਹੈ। ਪਿੰਦੇ ਦਾ ਵੀ ਧੰਨਵਾਦ ਹੈ। ਹੋਰ ਵੀ ਜਿਹੜੇ ਪਲੇਅਰ ਖੇਡੇ, ਕੁਝ ਨਵੇਂ ਕੁਝ ਪੁਰਾਣੇ, ਸਾਰੇ ਹੀ ਨੇ ਦਿਲ ਦੇ ਨਿਮਾਣੇ, ਸਾਰੇ ਹੀ ਨੇ ਦਿਲ ਦੇ ਨੇੜੇ ਨੇ ਸਾਰੇ। ਲਓ ਮੈਚ ਅਗਲਾ ਬਹੁਤ ਤਕੜਾ ਖੇਡਿਆ ਜਾਵੇਗਾ। ਸਿਡਨੀ ਤੇ ਪਰਥ ਗਰਾਰੀ ਅੜ ਜਾਣੀ ਹੈ ਸਿਡਨੀ ਤੇ ਪਰਥ। ਤੇ ਉਸ ਤੋਂ ਬਾਅਦ ਵਾਲਾ ਮੈਚ ਮਾਝਾ ਕਬੱਡੀ ਕਲੱਬ ਬ੍ਰਿਸਬੇਨ ਤੇ ਸਿੰਘ ਸਭਾ ਸਪੋਰਟਸ ਕਲੱਬ, ਇਹ ਦੋਨੇ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਇਸ ਤੋਂ ਬਾਅਦ ਵਾਲਾ ਮੈਚ ਹੋਵੇਗਾ। ਮੇਰੀ ਬੇਨਤੀ ਹੈ, ਪ੍ਰਬੰਧਕ ਬਾਰ-ਬਾਰ ਆਖ ਰਹੇ ਹੈ, ਕਾਉਂਸਲ ਦੀ ਇਹ ਰਿਕੁਆਇਰਮੈਂਟ ਹੈ ਵੀ ਜਿਹੜੇ ਵਾਧੂ ਸੱਜਣ ਹੈ ਨਾ, ਇੱਕ ਬੰਦਾ ਤਾਂ ਠੀਕ ਹੈ ਜੀ ਗਰਾਊਂਡ 'ਚ ਟੀਮ ਦਾ, ਸਿਰਫ ਇੱਕ ਬੰਦਾ ਚਾਹੀਦਾ ਜੀ। ਮੇਰੀ ਬੇਨਤੀ ਹੈ ਪਰਥ ਦੀ ਟੀਮ, ਇੱਕ ਬੰਦਾ ਤੁਹਾਡਾ ਗਰਾਊਂਡ 'ਚ ਹੋਵੇ ਵੀਰੇ। ਉਹਨਾਂ ਟਾਈਮ ਸਾਬੀ ਘੁੰਮਣਾ ਦਾ ਵੀ ਮੈਚ ਨਹੀਂ ਸ਼ੁਰੂ ਹੋਣਾ। ਸਿਡਨੀ ਵਾਲੇ ਰਾਣੇ ਇੱਕ ਬੰਦਾ ਕੌਣ ਨਾਂ ਦੇ ਦਿਓ, ਕਿਹੜਾ ਬੰਦਾ? ਤੂੰ ਹੋਵੇਂਗਾ ਵੀਰੇ, ਠੀਕ ਹੈ। ਹੋਰ ਦੂਜਾ ਨਹੀਂ ਚਾਹੀਦਾ, ਠੀਕ ਹੈ। ਇਹ ਸਾਡੀ ਮਿਹਨਤੀ ਆ। ਉਹਨਾਂ ਨੇ ਗਰਾਊਂਡ ਕੈਂਸਲ ਕਰ ਦੇਣੀ ਹੈ ਤੇ ਆਪਾਂ ਨੂੰ ਮੌਕੇ ਤੇ ਗਰਾਊਂਡ ਵੀ ਨਹੀਂ ਮਿਲਣੀ। ਇੱਕ ਬੰਦਾ ਹੀ ਰੈਂਟੂ, ਠੀਕ ਆ। ਦੂਜਾ ਬੰਦਾ ਨਹੀਂ ਭਰਾ, ਕਹਿਣਾ ਨਾ ਪਵੇ ਮੈਨੂੰ, ਠੀਕ ਆ। ਜਿਹੜੇ ਬਾਕੀ ਵੀ ਵਾਧੂ ਕੋਈ ਵੀ ਨਹੀਂ, ਪਰ ਪਿਆਰ ਦੇ ਨਾਲ ਕਹਿ ਰਹੇ ਆ ਵੀ ਜਿਹੜੇ ਟੀਮ ਦੇ ਨਾਲ ਆਏ ਹੋਏ ਮਹਿਮਾਨ ਨੇ, ਤੁਸੀਂ ਸਾਡੇ ਮਹਿਮਾਨ ਹੋ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਆਪਾਂ ਤੁਹਾਡਾ ਮੋਸਟ ਵੈਲਕਮ ਕਰਦੇ ਆ, ਪਰ ਜਿਹੜੀ ਸਾਡੀ ਮਜਬੂਰੀ ਹੈ ਤੁਸੀਂ ਉਹ ਵੀ ਸਮਝੋ। ਬਾਸੀ ਸਾਹਿਬ ਇੱਕ ਬੰਦਾ ਕੌਣ ਹੋਊਗਾ ਇਧਰੋਂ ਆਪਣੀ ਟੀਮ ਦਾ? ਪਰਥ ਇੱਕ ਬੰਦਾ, ਸਿਡਨੀ ਇੱਕ ਬੰਦਾ ਗਰਾਊਂਡ 'ਚ, ਦੂਜਾ ਜੇ ਆ ਗਿਆ ਜੀ ਪੁਆਇੰਟ ਦੂਜੇ ਪਾਸੇ ਦੇ ਦਿਓ। ਬਸ ਸਿੱਧੀ ਗੱਲ ਰੱਖੋ, ਨਾ ਚੱਕਰਾਂ 'ਚ ਪਾਓ, ਨਜ਼ਾਰੇ ਲਓ। ਨਹੀਂ ਕਿੱਦਾਂ ਹੋਰ ਨਹੀਂ, ਤੁਸੀਂ ਇਹ ਗਰਾਊਂਡ 'ਚ ਕਹਿ ਰਹੇ ਹੋ, ਜਿਹੜੇ ਉਹ ਲਾਈਨ ਤੇ ਹੀ ਬੈਠੇ ਆ। ਮੇਰੀ ਬੇਨਤੀ, ਜਿਹੜੀਆਂ ਟੀਮਾਂ ਦੇ ਮੈਚ ਹੋ ਚੁੱਕੇ ਆ ਉਹ ਕਿਰਪਾ ਕਰਕੇ ਬਾਹਰ ਜਾਣ ਦੀ ਕਿਰਪਾਲਤਾ ਕਰੋ। ਜਿਹੜੀਆਂ ਟੀਮਾਂ ਦੇ ਮੈਚ ਹੋ ਚੁੱਕੇ ਉਹ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਫੈਸਲਾ ਨਹੀਂ, ਇਹ ਗਰਾਊਂਡਾਂ ਕੱਲ ਨੂੰ ਬੰਦ ਹੋ ਜਾਣੀਆਂ, ਕਾਉਂਸਲ ਆ ਜਾਵੇਗੀ। ਬਹੁਤ ਬਹੁਤ ਧੰਨਵਾਦ। ਲਓ ਇੰਨੇ ਸਿਆਣੇ ਆ ਯਾਰ ਪੰਜਾਬੀ, ਉੱਠ ਖੜੇ। ਧੰਨਵਾਦ ਵੀਰੇ। ਇਹ ਰਿਕੁਆਇਰਮੈਂਟ ਹੈ, ਸਾਡੀ ਵੀ ਮਜਬੂਰੀ ਹੈ। ਸਾਡਾ ਕਿਹੜਾ ਦਿਲ ਕਰਦਾ, ਸਾਡੇ ਵੱਲੋਂ ਤਾਂ ਬੈਠੇ ਰਹੋ ਭਰਾਵੋ, ਪਰ ਸਾਡੀ ਮਜਬੂਰੀ ਹੈ। ਉਹ ਕਹਿੰਦੇ ਨਿਸ਼ਾਨ ਲਾਏ ਵੇ ਆ, ਕਿੱਧਰ? ਉਧਰ ਲਿਖਿਆ ਵਾ ਵੀ ਵਾਰਮ ਅਪ ਵੀ ਨਹੀਂ ਹੋ ਸਕਦੇ ਤੁਸੀਂ। ਜਦੋਂ ਮੈਚ ਹੋ ਜਾਂਦਾ ਟੀਮਾਂ ਚੱਲ ਜਾਣ। ਮੈਚ ਸਿਰੇ ਦਾ, ਇੱਕ ਪਾਸੇ ਟੀਮ ਸਿਡਨੀ ਸਿੱਖਸ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਪਰਥ ਦੀ ਟੀਮ ਹੈ। ਪਰਥ ਦੀ ਟੀਮ ਹੈ। ਚਾਹ ਚੂ ਵੀ ਪਿਲਾਵੋ ਯਾਰ।
ਹੈਲੋ ਮਾਝਾ ਬ੍ਰਿਸਬੇਨ ਤੇ ਸਿੰਘ ਸਭਾ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਲਓ ਪਹਿਲੀ ਕਬੱਡੀ ਸਿਡਨੀ ਦੀ ਟੀਮ ਦੇ ਵੱਲੋਂ ਪਤਾਰੇ ਪਿੰਡ ਦਾ ਪਿੰਨੀ ਭਾਰਿਆ ਤੇ ਚਾਰਾਂ ਜਾਫੀਆਂ ਦੇ ਵਿੱਚੋਂ ਵੱਧ ਕੇ ਇਸ ਸਮੇਂ ਕਹਿੰਦੇ ਪਰਸ ਦੀ ਟੀਮ ਦਾ ਜਾਫੀ ਕਿਹੜਾ ਨੌਜਵਾਨ ਲਾ ਕੇ ਤਕੜਾ ਜੱਫਾ ਧੰਨ ਧੰਨ ਕਰਵਾਵੇਗਾ। ਮੇਰਾ ਖਿਆਲ ਵੀ ਭਿੰਡਰਾਂ ਵਾਲਾ ਸੁੱਖ ਹੈ ਨੌਜਵਾਨੋ। ਹੈਲੋ ਸੁੱਖਾ ਭਿੰਡਰਾਂ ਵਾਲਾ ਬੱਬੂ ਦਾ ਪਿੰਡੂ ਇਸ ਸਮੇਂ ਪਹਿਲੀ ਕੋਸ਼ਿਸ਼ ਕਰਦਾ ਹੈ ਪਰ ਪੁਆਇੰਟ ਜਿਹੜਾ ਧਾਵੀ ਦਾ ਇਹ ਕਹਿੰਦੇ ਕੈਨੇਡਾ ਦੀ ਪੁਲਿਸ ਦੇ ਵਿੱਚ ਸਵਾਵਾਂ ਨੇ ਕੈਨੇਡਾ ਦੀ ਧਰਤੀ ਤੋਂ ਪਹੁੰਚਿਆ ਕੁਲਦੀਪ ਬਾਸੀ ਹੁਣਾਂ ਦੇ ਸੱਦੇ ਤੇ ਜੱਸੀ ਸਹੋਤਾ ਕੈਨੇਡਾ ਵਾਲਾ ਮੁੰਡਾ BC ਵਾਲਾ ਮੁੰਡਾ ਬ੍ਰਿਟਿਸ਼ ਕੋਲੰਬੀਆ ਵਾਲਾ ਮੁੰਡਾ ਵੱਧ ਕੇ ਕਬੱਡੀ ਪਾ ਰਿਹਾ। ਚਾਰ ਨੇ ਸਿਡਨੀ ਦੀ ਟੀਮ ਦੇ ਇੱਕ ਪਾਸੇ ਵਾਹਿਗੁਰੂ ਸੀਚੇਵਾਲ ਪਿੰਡ ਦਾ ਲੱਗਿਆ ਹੋਇਆ ਪਰ ਚੌਂ ਜਾਫੀਆਂ ਦੇ ਵਿੱਚੋਂ ਮੁੰਡੇ ਸਿਡਨੀ ਵਾਲੇ ਨੇ ਕੋਸ਼ਿਸ਼ ਤੇ ਕੀਤੀ ਹੈ ਪਰ ਪੁਆਇੰਟ ਜਿਹੜਾ ਮੱਖਣ ਭੰਡਾਲ ਜੀ ਕਹਿੰਦੇ ਵੀ ਇਹ ਚੇਲਾ ਬਾਲ ਕਰ ਪਿੰਦਰ ਇਹਨਾਂ ਦਾ। ਲਓ ਜੱਸੀ ਸੋਤਾ ਜਿਹੜੇ ਮੁੰਡੇ ਨੇ ਹੁਣ ਕਬੱਡੀ ਪਾਈ। ਲਓ ਸਮਰਾਲੇ ਦੇ ਇਲਾਕੇ ਦਾ ਮੁੰਡਾ ਪਰਲੇ ਪਾਸੇ ਮੁਰਿੰਡੇ ਦੇ ਇਲਾਕੇ ਦਾ ਕਕਰਾਲੀ ਪਿੰਡ ਦਾ ਕੁਲਵੰਤ ਸਿੰਘ ਖੰਨੇ ਵਾਲੇ ਬੱਬੂ ਦਾ ਆੜੀ ਕਬੱਡੀ ਪਾ ਰਿਹਾ ਤੇ ਚਾਰ ਜਾਫੀ ਤਿਆਰ ਨੇ। ਇੱਕ ਪਾਸੇ ਭਿੰਡਰਾਂ ਵਾਲਾ ਸੁੱਖਾ ਤੇ ਦੂਜੇ ਪਾਸੇ ਮੁੰਡਾ ਜੱਸੀ ਗਿੱਲ ਦੇ ਪਿੰਡ ਦਾ। ਲਓ ਨਰਿੰਜਨਪੁਰੀਆ ਸੁੱਖਾ ਸਿੱਖੀ ਸਰੂਪ ਦੇ ਵਿੱਚ ਜਦੋਂ ਬਲਵਿੰਦਰ ਫਿੱਡਾ ਖੇਡਿਆ ਗੱਲਾਂ ਉਦੋਂ ਵੀ ਵੱਖਰੀਆਂ ਹੋਈਆਂ ਪਰ ਇਹ ਮਾਝੇ ਵਾਲੇ ਨਰਿੰਜਨਪੁਰ ਪਿੰਡ ਦਾ ਸੁੱਖਾ ਤੇ ਮਾਈਕ ਤੇ ਰੁਪਿੰਦਰ ਗੱਲ ਕਰੇਗਾ। ਸੁੱਖਾ ਨਰਿੰਜਨਪੁਰੀਆ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਚਾਰ ਨੇ 1 2 3 ਅਸੀਂ ਚਾਰ ਹਾਂ ਭਰਾ। ਆਇਆ ਵਾਹਿਗੁਰੂ ਸੀਚੇ ਵਾਲੀਆ ਲਾ ਤਕੜਾ ਜੱਫਾ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰੂ ਕਿ ਨਹੀਂ ਇਹ ਤੇ ਮੰਦਰ ਗਾਲਬ ਦੀ ਵਿਸਲ ਦਾ ਫੈਸਲਾ ਹੋਣਾ ਹੈ ਜਾਂ ਫਿਰ ਸਾਹਮਣੇ ਲੱਗੇ ਹੋਏ ਹੂਟਰ ਨੇ ਮੇਰੇ ਵੀਰੋ ਦੱਸਣਾ ਵੀ ਪੁਆਇੰਟ ਜਿਹੜਾ ਸਟਾਪਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਵਾਹਿਗੁਰੂ ਸੀਚੇ ਵਾਲੀਆ ਨੌਜਵਾਨ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜ ਗਿਆ। ਪਤਾਰੇ ਵਾਲਾ ਰਿੰਟੂ ਪਤਾਰੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ। ਰਿੰਟੂ ਇੱਕ ਪਾਸੇ ਸੁੱਖਾ ਭਿੰਡਰਾਂ ਵਾਲਾ ਬੜੀ ਦੂਰ ਤੋਂ ਨੌਜਵਾਨ ਮੇਰੇ ਵੀਰੋ ਇਹ ਖੇਡਣ ਆਇਆ ਔਰ ਇਹ ਡਿਜ਼ਰਵ ਵੀ ਕਰਦਾ ਸੀਗਾ। ਨੌਜਵਾਨ ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਤਕੜਾ ਖੇਡਦਾ ਆ ਰਿਹਾ ਹੈ ਔਰ ਅਗਲੀ ਕਬੱਡੀ ਨੌਜਵਾਨ ਫੇਰ ਸੰਤ ਖੱਟੜੇ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ ਹੈ। ਸੰਤ ਖੱਟੜੇ ਵਾਲਾ ਅਗਲੀ ਕਬੱਡੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। 2 ਨੰਬਰ ਤੋਂ ਮੁਕਾਬਲਾ ਹੋ ਚੁੱਕਿਆ ਹੈ। ਗੱਗੀ ਚੱਕ ਵੀ ਮਾਈਕ ਕਰੀ ਵੀ ਗੱਲ ਨੌਜਵਾਨ ਹੈ। ਖੇਡ ਮੈਦਾਨ ਦੇ ਵਿੱਚ ਸੰਘਰਸ਼ ਚੱਲ ਰਿਹਾ ਹੈ। ਮੇਰੇ ਖਿਆਲ ਆ ਵੀ ਨਵੀਂ ਰਸੂਲਪੁਰੀਆ ਜੱਫਾ ਲਾਉਣ ਦੀ ਐਨ ਕੋਸ਼ਿਸ਼ ਕਰਦਾ ਹੋਇਆ। ਲੈ ਵੀ ਰੈਂਟੂ ਨਵੀਂ ਹੈ ਨਾ ਔਰ ਸਮਾਲ ਸਰੀਆ ਨੇ ਇਹ ਨਵੀਂ ਸਮਾਲ ਸਰੀਆ ਸੇਖੇ ਕਲਾਂ ਦਾ ਇਲਾਕਾ ਕੇਵਲ ਹੋਣਾ ਦਾ ਇਲਾਕਾ। ਲਓ ਪਈ ਹੋਈ ਕਬੱਡੀ ਪਿੰਨੀ ਪਤਾਰੇ ਪਿੰਡ ਦਾ ਰੈਂਟੂ ਦਾ ਪਿੰਡੂ ਹੈ ਤੇ ਟੱਚ ਕਹਿੰਦੇ ਗਿੱਲ ਜੰਡਾਲੀ ਵਾਲੇ ਨੂੰ ਲੱਗਿਆ। ਜੱਸੀ ਗਿੱਲ ਦਾ ਪਿੰਡੂ ਹੈ ਜਿਹੜੇ ਮੁੰਡੇ ਦੀ ਹਿੱਕ ਤੇ ਟੱਚ ਲੱਗਿਆ ਕਿ ਹਿੱਕ ਤੇ ਚਲਾਉਣੀ ਗੋਲੀ ਸੌਖੀ ਨਹੀਂ ਹੁੰਦੀ ਇਹਦੇ ਲਈ ਤਾਂ ਚਾਹੀਦਾ ਪਹਾੜ ਜਿੱਡਾ ਜੇਰਾ। ਲਓ ਕਬੱਡੀ ਜੱਸੀ ਸੋਹਤੇ ਦੀ ਹੈ। ਮੁੰਡੇ ਦਾ ਕੱਦ ਕਾਠ ਵੀ ਚੰਗਾ ਮੁੰਡੇ ਦਾ ਕਮਾਇਆ ਹੋਇਆ ਜੁੱਸਾ ਵੀ ਚੰਗਾ ਮੁੰਡੇ ਦੀ ਕਹਿੰਦੇ ਖੇਡ ਵੀ ਬਹੁਤ ਵਧੀਆ ਤੇ ਮੁੰਡਾ ਕਹਿੰਦੇ ਕੈਨੇਡਾ ਤੋਂ ਪਹੁੰਚਿਆ ਹੋਇਆ ਤੇ ਮੱਖਣ ਭੰਡਾਲ ਦਾ ਚੇਲਾ ਬਾਲਕਾ। ਲਓ ਮੱਖਣ ਭੰਡਾਲ ਜੀ ਦਾ ਚੇਲਾ ਬਾਲਕਾ। ਕੁਲਵੰਤ ਸਿੰਘ ਪੰਜਾਬ ਦੇ ਕਬੱਡੀ ਕੱਪਾਂ ਤੇ ਬਹੁਤ ਤਕੜਾ ਖੇਡਦਾ ਹੈ। ਇੱਕ ਤਕੜਾ ਖੇਡਣਾ ਹੁੰਦਾ ਹੈ ਇੱਕ ਹੁੰਦਾ ਵੀ ਬਹੁਤ ਤਕੜਾ ਖੇਡਦਾ। ਇਹਨਾਂ ਗੱਲਾਂ ਦੇ ਵਿੱਚ ਵੀ ਫਰਕ ਹੈ। ਲਓ ਕੁਲਵੰਤ ਸਿੰਘ ਬਹੁਤ ਤਕੜਾ ਖੇਡਣ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਨੇ ਇੱਕ ਪਾਸੇ ਭਿੰਡਰਾਂ ਵਾਲੇ ਸ਼ੀਰੇ ਦਾ ਪਿੰਡੂ ਬਲਜਿੰਦਰੇ ਹੁਣਾਂ ਦਾ ਪਿੰਡੂ ਸੁੱਖਾ ਲੱਗਿਆ ਹੋਇਆ ਤੇ ਨਾਲ ਕਹਿੰਦੇ ਸਵਰਨਾ ਰਾਮਗੜ੍ਹ ਪਿੰਡ ਦਾ ਇਹ ਮੁੰਡਾ ਭਿੰਡਰਾਂ ਪਿੰਡ ਦਾ ਸੁੱਖਾ ਜਿਹੜਾ ਪੰਜਾਬ ਦੇ ਕੱਪਾਂ ਤੇ ਵੀ ਗੱਡ ਕੇ ਜੱਫੇ ਲਾਉਂਦਾ। ਲਓ ਕੁਲਵੰਤ ਸਿੰਘ ਵਾਹ ਓਏ ਸੁਖਿਆ ਉਹ ਵਾਹ ਓਏ ਮੋਗੇ ਵਾਲਿਆ ਵਾਹ ਓਏ ਮੋਗੇ ਵਾਲਿਆ। ਤੇ ਅਗਲੀ ਕਬੱਡੀ ਮਾਝੇ ਵਾਲੇ ਨਰਿੰਜਨਪੁਰੀਏ ਸੁੱਖੇ ਦੀ ਹੈ ਕਿ ਮਾਝੀ ਜੱਫੇ ਲਾਉਂਦੇ ਮਲਵਈ ਕਬੱਡੀਆਂ ਪਾਉਂਦੇ ਚਾਰੇ ਪਾਸੇ ਖੇਡਣ ਲੋਕੋ ਮੁੰਡੇ ਦਬਾਬੀਆਂ ਦੇ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ ਨਰਿੰਜਨਪੁਰੀਏ ਸੁੱਖੇ ਦੀ ਕਬੱਡੀ ਹੈ। ਪਰਲੀ ਕੰਨੀ ਤੇ ਵਾਹਿਗੁਰੂ ਸੀਚੇਵਾਲ ਪਿੰਡ ਦਾ ਲੱਗਿਆ ਹੋਇਆ ਹੈ। ਇਹ ਆ ਕੁਲਜੀਤੇ ਮਲਸੀਹਾਂ ਵਾਲੇ ਦੇ ਪਿੰਡਾਂ ਕੋਲ ਦਾ ਚੋਬਰ ਜਿਹਨੇ ਹੁਣ ਕੋਸ਼ਿਸ਼ ਕੀਤੀ ਹੈ। ਪੁਆਇੰਟ ਜਿਹੜਾ ਧਾਵੀ ਦਾ ਪੁਆਇੰਟ ਜਿਹੜਾ ਸੁੱਖੇ ਦਾ। ਅਗਲੀ ਕਬੱਡੀ ਪਤਾਰੇ ਵਾਲਾ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਨੇ ਰਿੰਟੂ ਦੀ ਰੇਡ ਆ ਸੁੱਖਾ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਗਿੱਲ। ਆਓ ਫਿਰ 2 ਨੰਬਰ ਤੋਂ ਮੁਕਾਬਲਾ ਐਨ ਜ਼ੋਰ ਲੱਗ ਗਿਆ ਮਿੱਤਰੋ। ਗਿੱਟਾ ਤੇ ਗਿੱਟੇ ਤੋਂ ਕਹਿੰਦੇ ਨੌਜਵਾਨ ਨੇ ਬੜੇ ਲਗਾ ਪਰ ਸਾਹਮਣੇ ਬੱਲੇ ਤਾੜੀਆਂ ਵੱਜ ਗਈਆਂ ਨੇ ਮੇਰੇ ਵੀਰੋ। ਇਹ ਚਰਨਜੀਤ ਨੌਜਵਾਨ ਸਵਰਨੇ ਦੇ ਲਈ ਚਰਨਜੀਤ ਹੋਣਾ ਵੱਲੋਂ $50 ਦੇ ਮਾਨ ਸਨਮਾਨ ਜਿਹੜੇ ਆਏ ਹੈ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। $50 ਦੇ ਮਾਨ ਸਨਮਾਨ
ਪੰਜਾਬ ਸਪੋਰਟਸ ਕਲੱਬ ਪਰਥ ਦੇ ਜੋ ਸਪਾਂਸਰ ਨੇ ਮੈਲਬੌਰਨ ਕਬੱਡੀ ਅਕੈਡਮੀ ਤੋਂ ਕੁਲਦੀਪ ਬਾਸੀ ਜੀ ਤੇ ਮਨੂ ਭਗਵਾਨਪੁਰ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਰ ਜੈਸੀ ਸਹੋਤਾ ਕਹਿੰਦੇ ਨੌਜਵਾਨ ਕੈਨੇਡੀਅਨ ਪੁਲਿਸ ਦੇ ਵਿੱਚ ਇਹ ਨੌਜਵਾਨ ਜੌਬ ਕਰਦਾ ਹੈ ਔਰ ਅਗਲੀ ਕਬੱਡੀ ਨੌਜਵਾਨ ਪਿੰਨੀ ਪਤਾਰੇ ਵਾਲਾ ਇਸ ਵੇਲੇ ਪਾ ਰਿਹਾ ਹੈ। ਸੁੱਖਾ ਪਿੰਡਰਾਂ ਵਾਲਾ ਤਿਆਰ ਹੈ ਔਰ ਗਿੱਲ ਦੇ ਨਾਲ ਮੁਕਾਬਲਾ ਹੋਊ ਕਿ ਨਹੀਂ, ਗੱਲ ਸਮੇਂ ਦੀ ਹੋਣੀ ਮਿੱਤਰੋ। ਇੱਕ ਪਾਸੇ ਸੁੱਖਾ ਪਿੰਡਰ ਜ਼ਿਲ੍ਹੇ ਮੋਗੇ ਦਾ, ਪਰ ਦੂਜੇ ਪਾਸੇ ਪਿੰਨੀ ਪਤਾਰਾ ਕਿ ਜੰਮਿਆ ਰੋਡੇ ਪਿੰਡ ਵਿੱਚ ਸੂਰਾ, ਕਹਿਣੀ ਕਰਨੀ ਦਾ ਜੋ ਪੂਰਾ, ਬੱਚਾ ਬੁੱਢਾ ਜਿਸ ਦਾ ਕਾਇਲ, ਯੋਧਿਆ ਸਿੱਖੀ ਦਾ ਜਰਨੈਲ, ਚੜ੍ਹਤ ਹੈ ਅਣਖੀ ਵਾਲੇ ਦੀ, ਐਵੇਂ ਨਹੀਂ ਦੀਵਾਨੀ ਦੁਨੀਆ ਸੰਤ ਭਿੰਡਰਾਂ ਵਾਲੇ ਦੀ। ਐਵੇਂ ਨਹੀਂ ਦੀਵਾਨੀ ਦੁਨੀਆ ਸੰਤ ਭਿੰਡਰਾਂ ਵਾਲੇ ਦੀ। ਗੱਲਾਂ ਹੁੰਦੀਆਂ, ਗੱਲਾਂ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਨੇ ਕੁਝ ਕੀਤਾ ਹੁੰਦਾ ਹੈ। ਵਾਕਈ ਅੱਜ ਵੀ ਦੁਨੀਆ ਚੇਤੇ ਕਰਦੀ ਉਸ ਮਹਾਨ ਯੋਧੇ ਨੂੰ। ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਰਾਣੇ ਕਾਂਸਲ ਦਾ ਜਿਹੜਾ ਟੀਮ ਲੈ ਕੇ ਆਇਆ ਸਮਾਲ ਸਰੀਏ ਨਵੀਂ ਲਈ ਤੇ ਵਾਹਿਗੁਰੂ ਲਈ $50-50 ਪਹੁੰਚਦੇ ਕਰਦਾ। ਉਧਰ ਸਾਡਾ ਵੀਰ ਡੈਂਪੀ ਵੀ ਪਿੰਡਰਾਂ ਵਾਲੇ ਸੁੱਖੇ ਲਈ $50 ਦੇ ਗਿਆ। ਮੇਰੀ ਬੇਨਤੀ ਹੈ, ਹਾਂਜੀ ਇਹ ਮੈਚ ਚੱਲ ਰਿਹਾ ਜੀ, ਮਾਝਾ ਕਬੱਡੀ ਕਲੱਬ ਬ੍ਰਿਸਬੇਨ ਤੇ ਸਿੰਘ ਸਭਾ ਦੀਆਂ ਟੀਮਾਂ ਨੂੰ ਬੇਨਤੀ ਅਗਲੇ ਮੈਚ ਲਈ ਗਰਾਊਂਡ ਦੇ ਵਿੱਚ ਆ ਜਾਣ। ਸੋਹੀ ਸਾਹਿਬ ਇਹ ਪਰਥ ਤੇ ਸਿਡਨੀ ਦਾ ਮੈਚ ਚੱਲ ਰਿਹਾ ਹੈ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਤੇ ਵੈਸਟਰਨ ਖਾਲਸਾ ਸਿਡਨੀ ਇਹਨਾਂ ਦੇ ਅਗਲੇ ਮੈਚ ਹੋਣਗੇ। ਲਓ ਪਈ ਹੋਈ ਕਬੱਡੀ ਬਿੱਲੇ ਵੱਲੋਂ $50 ਸੁੱਖੇ ਲਈ ਜੱਸੀ ਦੀ ਕਬੱਡੀ ਹੈ। ਦੂਜੇ ਪਾਸੇ ਵਾਹਿਗੁਰੂ ਸੀਚੇਵਾਲ ਪਿੰਡ ਦਾ ਮੁੰਡਾ, ਇੱਕ ਪਾਸੇ ਕਹਿੰਦੇ ਕੈਨੇਡਾ ਵਾਲਾ, ਦੂਜੇ ਪਾਸੇ ਮੁੰਡਾ ਸਿਡਨੀ ਦੀ ਟੀਮ ਵਾਲਾ। ਟੱਕਰ ਟੱਕਰ ਸਿਰੇ ਦੀ ਤੇ ਉਂਗਲੀ ਖੜੀ ਹੈ ਮੁੰਡੇ ਦੀ, ਉਂਗਲੀ ਖੜੀ ਹੈ ਮੁੰਡੇ ਤੇ ਗੁੱਡੀ ਚੜੀ ਹੈ ਮੁੰਡੇ ਦੀ। ਲੋ ਕੁਲਵੰਤ ਦੀ ਕਬੱਡੀ ਹੈ। ਲਓ ਕੁਲਵੰਤ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਕਰਾਲੀ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ। ਅੰਬਾ ਵੀ ਆ ਗਿਆ ਸੁਰ ਸਿੰਘ ਦੀ ਧਰਤੀ ਦਾ। ਲੈ ਵੀ ਅੰਬਿਆ ਕੱਲ ਤੇਰਾ ਜਨਮ ਦਿਨ ਸੀਗਾ। ਅੰਬੇ ਤੇਰਾ ਪਹਿਲਾ ਟੂਰ ਹੈ, ਪਹਿਲੀ ਵਾਰ ਤੂੰ ਆਸਟ੍ਰੇਲੀਆ ਆਇਆ ਤੇ ਵਾਹਿਗੁਰੂ ਮਿਹਰ ਕਰੇ ਇਦੋਂ ਬਾਅਦ ਤੂੰ ਜਹਾਜ਼ਾਂ ਦੇ ਵਿੱਚ ਹੀ ਸ਼ਹਿਰ ਕਰੇ ਨੌਜਵਾਨ। ਇਸੇ ਤਰ੍ਹਾਂ ਤੇਰੀ ਖੇਡ ਕਬੱਡੀ ਹੈ ਜਿਹੜੀ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਹੈ। ਜਿਹੜੀ ਕਬੱਡੀ ਤੇਰੀ ਤਰੱਕੀ ਕਰੇ, ਤੂੰ ਤਰੱਕੀ ਕਰੇ ਨੌਜਵਾਨ। ਔਰ ਸਾਹਮਣੇ ਅਗਲੀ ਕਬੱਡੀ ਨਰਿੰਜਨਪੁਰੀਆ ਸੁੱਖਾ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ। ਸੁੱਖੇ ਦੀ ਕਬੱਡੀ ਹੈ। ਰਾਏ ਸਾਹਿਬ ਵੱਲੋਂ $50 ਪਿੰਨੀ ਲਈ ਆਏ ਹੈ। ਸੁੱਖਾ ਨਰਿੰਜਨਪੁਰੀਆ, ਇੱਕ ਸੁੱਖਾ ਸਿੰਘ ਮਹਿਤਾਬ ਸਿੰਘ, ਇਤਿਹਾਸ ਦੇ ਵਿੱਚ ਗੱਲਾਂ ਚੱਲਦੀਆਂ। ਸੁੱਖਾ ਮੀਰਾ ਕੋਟ ਵਾਲਾ ਜਿਨ੍ਹਾਂ ਨੇ ਮੱਸਾ ਰੰਗਣ ਨੂੰ ਸੋਧਾ ਲਾਇਆ, ਪਰ ਆ ਸੁੱਖਾ ਨਰਿੰਜਨਪੁਰੀਆ ਜਿਹਦਾ ਪੱਟ ਕਹਿੰਦੇ ਹੁਣ ਭਰਿਆ ਜਾ ਚੁੱਕਿਆ। ਇੱਕ ਪਾਸੇ ਮੁੰਡਾ ਮੇਰੇ ਖਿਆਲ ਦੇ ਵਿੱਚ ਸਿਡਨੀ ਵਾਲਾ, ਹਾਲੇ ਤੱਕ ਚਿਹਰਾ ਮੋਹਰਾ ਨਹੀਂ ਦਿਸਿਆ ਭਈ ਜਾਫੀ ਕੌਣ ਹੈ, ਜਾਫੀ ਕੌਣ ਹੈ। ਇਹ ਆ ਮੁੰਡਾ ਕਹਿੰਦੇ ਸਮਾਲ ਸਰ। ਲਓ ਇਹ ਕਰਨ ਹੈ ਸੋਲ ਪਿੰਡ ਵਾਲਾ ਗੱਗੀ, ਸੋਲ ਗੁਰਲਾਲ ਦਾ ਪਿੰਡੂ ਹੈ, ਜਲਾਲ ਵਾਲਿਆ ਕਰਨ ਸੋਲ। ਉਹ ਜੇ ਮੁੰਡੇ ਦਾ ਜੱਫਾ ਵਧੀਆ ਲੱਗਿਆ ਤਾੜੀ ਇੱਕ ਵਾਰ ਜ਼ੋਰਦਾਰ ਮਾਰ ਦਿਓ ਮੁੰਡੇ ਦੇ ਨਾਂ ਤੇ। ਸਵਾਦ ਹੈ ਕਬੱਡੀ ਦਾ। ਉਧਰ ਵੀ ਗਿੱਟਾ ਫੜਿਆ ਜਾ ਚੁੱਕਿਆ, ਗਿੱਟਾ ਮੁੰਡੇ ਨੇ ਛੜਾਇਆ ਵੀ ਹੈ। ਇੱਕ ਪਾਸੇ ਪਿੰਨੀ ਪਤਾਰੇ ਪਿੰਡ ਦਾ ਤੇ ਦੂਜੇ ਪਾਸੇ ਪਿੰਡਰਾਂ ਵਾਲਾ ਸੁੱਖਾ। ਮੁਕਾਬਲਾ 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 ਮੁਕਾਬਲਾ। ਤਾੜੀਆਂ ਸੁੱਖਿਆ ਜਦ ਵੀ ਲੋਕੀ ਮਾਰਦੇ ਨੇ ਪਤਾ ਲੱਗਦਾ ਇਹ ਦਿਲ ਨੂੰ ਲੱਗਿਆਂ ਦਾ। ਤੇ ਦੁਨੀਆ ਪੁੱਜਦੀ ਯੋਧਿਆਂ ਨੂੰ ਤੇ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਦੁਨੀਆ ਪੁੱਜਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ ਮੇਰੇ ਵੀਰੋ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ। ਇਧਰ ਭੋਲਾ ਸਮਰਾ ਜੀ ਸ਼ਿੰਦਰ ਸਮਰੇ ਦੇ ਵੀਰ ਉਹ ਵੀ ਚੇਚੇ ਤੌਰ ਤੇ ਪੁੱਜੇ ਆ। ਔਰ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੈਸੀ ਸਹੋਤਾ, ਜੈਸੀ ਸਹੋਤਾ। ਇਹ ਮੱਖਣ ਭੰਡਾਲ ਜੀ ਕਹਿੰਦੇ ਵੀ ਮੈਨੂੰ ਆਪਣੇ ਸ਼ਾਗਿਰਦ ਤੇ ਬਹੁਤ ਮਾਣ ਹੈ। ਉਹ ਕਿਹੜੀ ਗੱਲ ਦਾ ਮਾਣ ਹੈ ਵੀ ਕਬੱਡੀ ਵਧੀਆ ਖੇਡਦਾ ਹੈ, ਕੈਨੇਡੀਅਨ ਪੁਲਿਸ ਦੇ ਵਿੱਚ ਹੈ। ਚਲੋ ਇਹ ਮਿਹਨਤ ਹੈ, ਪਰ ਇਹ ਪਹਿਲਾ ਬੋਈ ਖਿਡਾਰੀ ਹੈ ਜਿਹੜਾ ਉੱਥੋਂ ਦੇ ਬੋਈ ਨਿਆਣਿਆਂ ਨੂੰ ਟ੍ਰੇਨਿੰਗ ਦਿੰਦਾ ਹੈ ਮੇਰੇ ਵੀਰੋ ਕਬੱਡੀ ਦੀ। ਜੇ ਤੁਹਾਨੂੰ ਇਹ ਗੱਲ ਵਧੀਆ ਲੱਗੀ ਇੱਕ ਵਾਰੀ ਹੌਸਲਾ ਵਧਾ ਦਈਏ, ਤਾੜੀਆਂ ਮਾਰ ਦਈਏ ਮੇਰੇ ਵੀਰੋ। ਲੈ ਵੀ ਜੈਸੀ ਤੇਰਾ ਬਹੁਤ ਧੰਨਵਾਦ। ਜਿਨ੍ਹਾਂ ਦੇ ਖੂਨ ਦੇ ਵਿੱਚ ਮਿਹਨਤ ਹੋਵੇ ਤੇ ਉਹ ਪੰਡਾਲ ਸਾਹਿਬ ਕਦੇ ਮਿਹਨਤ ਛੱਡ ਨਹੀਂ ਸਕਦੇ, ਮਿਹਨਤ ਕਦੇ ਨਹੀਂ ਛੱਡ ਸਕਦੇ। ਬਹੁਤ ਬਹੁਤ ਧੰਨਵਾਦ ਜੈਸੀ ਸਹੋਤਾ। ਇਹ ਹਰ ਸਾਲ ਆਉਂਦਾ ਰੁਪਿੰਦਰ, ਜਦੋਂ ਵੀ ਕੁਲਦੀਪ ਬਾਸੀ ਹੁਣੀ ਆਵਾਜ਼ ਮਾਰਦੇ ਤੇ ਮੁੰਡਾ ਨੰਗੇ ਪੈਰੀ ਆਉਂਦਾ। ਪੁਆਇੰਟ ਸੁਣੋ, ਪਰਥ ਦੀ ਟੀਮ ਦੇ ਪੁਆਇੰਟ ਨੇ 10 ਤੇ ਸਿਡਨੀ ਸਿੱਖ ਦੀ ਟੀਮ ਦੇ ਪੁਆਇੰਟ ਵੀ ਨੇ 10। ਪਰ ਕਬੱਡੀ ਦੇ ਵਿੱਚ ਪਹਿਲਾ ਅੰਕ 1.5 ਦਾ ਹੁੰਦਾ ਤੇ ਉਹ ਅੱਧਾ ਅੰਕ ਕਿਹਦਾ ਵਾਧਾ ਨਹੀਂ, ਗਲਤ ਹੋ। ਫਿਰ ਇਹਦਾ ਮਤਲਬ ਵੀ ਕਬੱਡੀ ਧਿਆਨ ਨਾਲ ਨਹੀਂ ਦੇਖਦੇ। ਦੱਸੋ, ਹੱਥ ਖੜੇ ਕਰਕੇ ਦੱਸੋ ਕਿੱਧਰ ਦਾ ਵਾਧਾ ਹੈ। 10 ਪੁਆਇੰਟ ਨੇ ਪਰਥ ਦੀ ਟੀਮ ਦੇ ਤੇ 10.5 ਪੁਆਇੰਟ ਨੇ ਸਿਡਨੀ ਦੀ ਟੀਮ ਦੇ। ਇੱਕ ਵਾਰ ਤਾੜੀ ਜ਼ੋਰਦਾਰ। ਹੁਣ ਤੱਕ ਦਾ ਸਭ ਤੋਂ ਬੈਸਟ ਮੈਚ ਜਿਹਨੂੰ ਆਪਾਂ ਆਖ ਸਕਦੇ ਹਾਂ, ਜਿਹਦੇ ਵੀ
ਹਾਫ ਟਾਈਮ ਤੱਕ ਨੰਬਰ ਬਰਾਬਰ ਰਹੇ ਨਹੀਂ ਤੇ 9-11 ਹੁੰਦੇ ਆ ਜਾਂ 10-11 ਹੁੰਦੇ ਆ, ਪਰ ਇਹ ਪਹਿਲਾ ਮੈਚ ਆ ਜਿਹੜਾ ਮੇਰੇ ਵੀਰੋ ਹਾਫ ਟਾਈਮ ਤੱਕ ਅੱਧੇ ਨੰਬਰ ਦਾ ਫਰਕ ਹੈ। ਲਓ ਜੈਸੀ ਸਹੋਤਾ, ਵਾਹ ਜੈਸੀ, ਨਹੀਂ ਹੋ ਰੀਸਾ ਨੌਜਵਾਨ ਤੇਰੀਆਂ। ਔਰ ਅਗਲੀ ਕਬੱਡੀ ਕੁਲਵੰਤ ਕਕਰਾਲੀ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾਉਣ ਦੇ ਲਈ ਵਾਧਾ ਹੋਇਆ। ਲਓ ਕੁਲਵੰਤ ਦੀ ਕਬੱਡੀ ਇੱਕ ਪਾਸੇ ਪਿੰਡਰਾਂ ਵਾਲਾ ਸੁੱਖਾ ਹੈ, ਪਰਲੀ ਕੰਨੀ ਤੇ ਸਵਰਨਾ ਰਾਮਗੜ੍ਹ ਵਾਲਾ ਤੇ ਨਾਲ ਕਹਿੰਦੇ ਬੀਲੇ ਵਾਲਾ ਸਰਬਾ ਲੱਗਿਆ ਹੋਇਆ ਹੈ, ਪਰ ਦੂਜੇ ਪਾਸੇ ਕਲਾਵੇ ਦੇ ਵਿੱਚ ਮੁੰਡੇ ਨੇ ਲੈ ਲਿਆ ਪਰਥ ਵਾਲਾ ਮੁੰਡਾ ਕੁਲਵੰਤ ਸਿੰਘ। ਲੈ ਵੀ ਜਲਾਲ ਵਾਲੇ ਨਾਮ ਜ਼ਰੂਰ ਪੁੱਛਣਾ ਮੁੰਡੇ ਦਾ, ਪਰ ਪੁਆਇੰਟ ਜਿਹੜਾ ਕੁਲਵੰਤ ਸਿੰਘ ਕਕਰਾਲੀ ਪਿੰਡ ਦਾ, ਸਰਜੀਤ ਕਕਰਾਲੀ ਦਾ ਬੀਲੇ ਪਿੰਡ ਵਾਲਾ ਨੌਜਵਾਨ ਮੇਰੇ ਵੀਰੋ। ਇਸ ਵੇਲੇ ਨੌਜਵਾਨ ਨੇ ਕੋਸ਼ਿਸ਼ ਤੇ ਸੋਹਣੀ ਕੀਤੀ ਆ, ਪਰ ਪੁਆਇੰਟ ਜਿਹੜਾ ਕੁਲਵੰਤ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ, ਜਿਸ ਕਾਰਨ ਔਲਖ ਸਾਡਾ ਵੀਰ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਨਰਿੰਜਨਪੁਰੀਆ ਸੁੱਖਾ। ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ ਨਰਿੰਜਨਪੁਰੀਆ, ਪਰ ਦੂਜੇ ਪਾਸੇ ਵਾਹਿਗੁਰੂ ਕਿ ਖੁੱਚ ਪਟਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਆ ਖਾ ਕੇ ਖੁਰਾਕ ਮਿੱਤਰੋ। ਸੁਖਵੀਰ ਸਿੰਘ ਚੌਹਾਨ ਨੇ ਲਿਖਿਆ ਹੈ, ਅੱਜ ਆਸਟ੍ਰੇਲੀਆ ਦੇ ਵਿੱਚ ਵੀ ਬੋਲਿਆ ਜਾ ਰਿਹਾ ਹੈ ਔਰ ਦੁਨੀਆ ਦੀਆਂ ਵੱਖੋ ਵੱਖਰੀਆਂ ਗਰਾਊਂਡਾਂ ਦੇ ਵਿੱਚ ਜਿਹੜਾ ਇਹ ਸ਼ੇਅਰ ਬੋਲਿਆ ਜਾਂਦਾ ਹੈ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਨੌਜਵਾਨ ਗੱਭਰੂ ਪਾਉਣ ਦੇ ਲਈ ਵਾਧਾ ਹੋਇਆ ਹੈ, ਪਤਾਰੇ ਵਾਲਾ ਪਿੰਨੀ ਹੈ। ਆਓ ਸਾਹਮਣੇ ਮੁਕਾਬਲਾ ਸਖਤ ਹੈ। ਸਵਰਨ ਇੱਕ ਪਾਸੇ ਕਹਿੰਦੇ ਰਾਮਗੜ੍ਹ ਪਿੰਡ ਹੈ ਮੇਰੇ ਵੀਰੋ, ਔਰ ਦੂਜੇ ਪਾਸੇ ਕਹਿੰਦੇ ਪਿੰਨੀ ਪਤਾਰਾ ਜੋ ਐਨ ਮੁੰਡਾ ਹੱਥਾਂ ਚੋਂ ਨਿਕਲ ਗਿਆ। ਲੱਖਾਂ ਜੰਕ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਕਿ ਭਾਜੀ ਜਾਂਦੇ ਆ ਧਾਵੀ ਫੜੇ ਤੇ ਫੜਾਏ, ਹੱਥ ਜਿੰਨੇ ਮਰਜੀ ਪੱਕੇ ਹੁਣ ਜਾਫੀਆਂ ਨੇ ਪਾਏ, ਭਿੜਦੀਆਂ ਹਿੱਕਾਂ ਤੇ ਪੱਟਾਂ ਦੀ ਹੁੰਦੀ ਖਹਿਬਾਜੀ, ਮੌਕੇ ਵਾਲੇ ਦੀ ਹੈ ਲੋਕੋ ਬੱਲੇ ਬੱਲੇ ਕੌਡੀ ਖੇਡ ਹੈ ਤਿਲਕਣਬਾਜੀ। ਇਹ ਤਿਲਕਣਬਾਜੀ ਦੀ ਖੇਡ ਹੈ, ਤਾਂ ਹੀ ਤੇ ਇੱਕ ਕਬੱਡੀ ਹੈ, ਤਾਂ ਹੀ ਤੇ ਇੱਕ ਕਬੱਡੀ ਆ। ਦੂਜੇ ਪਾਸੇ ਵਾਹਿਗੁਰੂ ਸੀਚੇਵਾਲ ਪਿੰਡ ਦਾ ਮੁੰਡਾ ਕਹਿੰਦੇ, ਇੱਕ ਪਾਸੇ ਕੈਨੇਡਾ ਵਾਲਾ ਜੈਸੀ ਸੋਹਤਾ, ਕੈਂਚੀ ਵੱਜੀ ਹੋਈ ਹੈ, ਐਨ ਬਾਰ-ਬਾਰ ਪੰਪ ਵੱਜ ਰਿਹਾ। ਹੁਣ ਜੈਸੀ ਸੋਹਤਾ ਡੱਕਿਆ ਜਾਊ ਜਾਂ ਫਿਰ ਪੁਆਇੰਟ ਕਹਿੰਦੇ ਮੁੰਡਾ ਵਾਹਿਗੁਰੂ ਸੀਚੇਵਾਲ ਪਿੰਡ ਦਾ ਰਾਣੇ ਕਾਂਸਲ ਦੀ ਟੀਮ ਦੇ ਲਈ ਇੱਕ ਲੱਖਾਂ ਜੰਕ ਜੋੜ ਚੁੱਕਿਆ। ਆਨੰਦ ਆ ਗਿਆ ਤਾੜੀਆਂ ਵੱਜੀਆਂ ਤੋਂ ਗੱਗੀ ਤਾੜੀਆਂ ਤੋਂ ਪਤਾ ਲੱਗ ਜਾਂਦਾ ਵੀ ਸੰਗਤ ਹੈ ਜਿਹੜੀ ਉਹ ਕਿੰਨੀ ਖੁਸ਼ ਹੈ ਤੇ ਬੰਦਿਆਂ 'ਚ ਹੀ ਰੱਬ ਵਸ ਰਿਹਾ, ਜਿਵੇਂ ਕਹਿੰਦੇ ਹੁੰਦੇ ਆ ਸੰਗਤ ਖੁਸ਼ ਤੇ ਰੱਬ ਖੁਸ਼। ਔਲਖਾਂ ਵਾਲਾ ਅਮਰਤ ਵੀ ਪੁੱਜ ਗਿਆ ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਕੁਲਵੰਤ ਕਕਰਾਲੀ ਤੇ ਸੁੱਖਾ ਪਿੰਡਰਾਂ ਵਾਲਾ ਸੁੱਖਾ ਜ਼ੋਰ ਲੱਗ ਗਿਆ, ਐਨ ਬ੍ਰੇਕ ਲਾਉਣ ਦੀ ਕੋਸ਼ਿਸ਼ ਹੈ, ਮੁਕਾਬਲਾ ਸਖਤ ਹੈ। 30 ਸੈਕਿੰਡ ਹੈ, ਤਾੜੀਆਂ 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 ਤਾੜੀਆਂ। ਸਵਾਦ ਕਬੱਡੀ ਦਾ ਕੁਲਵੰਤ ਸਿੰਘ ਪੁਆਇੰਟ ਜਿਹਦਾ ਮਰਜੀ ਰਪਿੰਦਰ, ਪਰ ਦੁਨੀਆ ਨੇ ਸਵਾਦ ਲਿਆ, ਦੁਨੀਆ ਨੇ ਪੂਰਾ ਸਵਾਦ ਲਿਆ। ਸੁੱਖਾ ਨਰਿੰਜਨਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲੱਕੀ ਵਿਦੇਸ਼ੇ ਵਾਲੀਆਂ ਸੁੱਖੇ ਲਈ $50 ਹੈ। ਲੋ ਸੁੱਖੇ ਦੀ ਕਬੱਡੀ ਹੈ, 4 ਨੇ ਸੀਚੇ ਵਾਲੀ ਆ। ਵਾਹਿਗੁਰੂ ਇੱਕ ਜੱਫਾ ਹੋਰ ਹੋ ਜੇ ਤੇ ਦੁਨੀਆ ਦੇ ਵਿੱਚ ਪਤਾ ਲੱਗ ਜਾਣਾ ਵੀ ਮੁੰਡਾ ਮਲਸੀਹਾਂ ਦੇ ਇਲਾਕੇ ਦਾ ਪੁੱਜਿਆ ਹੋਇਆ ਹੈ ਤੇ ਨਾਲ ਮੁੰਡਾ ਸਮਾਲਸਰੀਆ ਨਵੀਂ ਹੈ ਤੇ 4 ਜਾਫੀਆਂ ਦੇ ਵਿੱਚ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਯਾਰੀ ਜੰਗ ਰੱਖਿਓ। ਮੈਂ ਛੋਟੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਹੈ ਵੀ ਇਹਨਾਂ ਨੇ ਬੜੀ ਤਕੜੀ ਕਬੱਡੀ ਖੇਡੀ, ਅਪੀਲ ਕਰ ਸਕਦੇ ਹੋ ਉਹ ਸਾਹਮਣੇ ਜਿਹੜੀ ਮੈਨੇਜਮੈਂਟ ਬੈਠੀ ਹੈ, ਸੋ ਪਲੀਜ਼ ਆਪਾਂ ਡਿਸਪਲਿਨ ਦੇ ਵਿੱਚ। ਔਰ ਪਿੰਨੀ ਪਤਾਰੇ ਦੀ ਰੇਡ ਬੀਲਾ ਪਿੰਡ ਆ ਟੱਲੇਵਾਲ ਦੇ ਲਾਗੇ ਮੇਰੇ ਵੀਰੋ, ਸਰ ਵੀ ਬੀਲੇ ਪਿੰਡ ਵਾਲਾ ਲਾ ਪਾਉ ਜੱਫਾ ਕਿ ਨਹੀਂ, ਗੱਲ ਸਮੇਂ ਦੀ ਹੈ, ਗੱਲ ਸਮੇਂ ਦੀ ਹੈ। ਆਓ ਮੁਕਾਬਲਾ ਵਾਹ ਸਖਤ ਹੋ ਗਿਆ। ਹਰ ਇੱਕ ਪੁਆਇੰਟ ਤੇ ਹਰ ਇੱਕ ਰੇਡ ਤੇ ਸਵਾਦ ਆ ਰਿਹਾ ਲੋਕਾਂ ਨੂੰ। ਲੈ ਵੀ ਗੱਗੀ ਮੈਨੂੰ ਹੁਣੇ ਨਾ ਬਿੱਟੂ ਮਿਲਿਆ ਠੀਕਰੀ ਵਾਲੀ ਆ ਤੇ ਮੈਨੂੰ ਸੇਲਬਰਾ ਦਾ ਮੇਲੇ ਦਾ ਦ੍ਰਿਸ਼ ਯਾਦ ਆ ਗਿਆ ਜਦੋਂ ਖਰਾਜੀ ਨਾਲ ਟੱਕਰ ਹੁੰਦੀ ਸੀਗੀ ਤੇ ਖਰਾਜੀ ਉਧਰੋਂ ਮੇਰੇ ਵੀਰੋ ਥਾਪੀਆਂ ਮਾਰਨੋਂ ਨਹੀਂ ਸੀ ਅੜਦਾ ਤੇ ਉਧਰੋਂ ਕਹਿੰਦੇ ਬਿੱਟੂ ਠੀਕਰੀ ਵਾਲੀ ਆ ਗਿਆਨੀ ਮੇਰੇ ਵੀਰੋ ਲਗਾਈਆਂ ਲੈਣੋਂ ਨਹੀਂ ਸੀ ਬਿੱਟੂ ਦੀ ਵੀ ਰੁਪਿੰਦਰ ਸਿਆ ਹੁੰਦੀ ਸੀ ਜਦੋਂ ਖੜਦਾ ਸੀ ਸੈੱਟ ਦੇ ਵਿੱਚ ਤੇ ਮੁੱਠੀਆਂ ਮਿੱਟੀ ਨਾਲ
ਭਰਦਾ ਰਹਿੰਦਾ ਸੀ ਤੇ ਖਰਾਜੀ ਦੇ ਮਾਰਦਾ ਰਹਿੰਦਾ ਸੀ। ਖਰਾਜੀ ਕਹਿੰਦਾ ਸੀ ਤੂੰ ਹਟਦਾ ਨਹੀਂ, ਤੇ ਖਰਾਜੀ ਵੀ ਉਧਰੋਂ ਨਾਮ ਦਾ ਪੂਰਾ ਤਕੜਾ ਸੀ ਤੇ ਬਿੱਟੂ ਦੀਆਂ ਵੀ ਗੱਲਾਂ ਵੱਖਰੀਆਂ ਸਨ। ਠੀਕਰੀ ਵਾਲਿਆ ਬਿੱਟੂ ਆਸਟ੍ਰੇਲੀਆ ਵਿੱਚ ਵੀ ਤਕੜਾ ਖੇਡਿਆ ਔਰ ਕਹਿੰਦੇ ਪੰਜਾਬ ਵਿੱਚ ਵੀ ਤਕੜਾ ਖੇਡਿਆ, ਅੱਜ ਕੱਲ੍ਹ ਬ੍ਰਿਸਬੇਨ ਦੇ ਵਿੱਚ ਰਹਿੰਦਾ ਹੈ। ਲਓ ਜੱਸੀ ਦੀ ਕਬੱਡੀ ਹੈ, ਜੱਸੀ ਸਹੋਤਾ। ਰੁਪਿੰਦਰ ਨੇ ਗੱਲ ਕੀਤੀ ਵੀ ਬੜੀ ਚਰਚਾ ਹੈ ਮੁੰਡੇ ਦੀ, ਕੈਨੇਡਾ ਦੇ ਮੈਦਾਨਾਂ ਵਿੱਚ ਵੀ ਆਸਟ੍ਰੇਲੀਆ ਦੇ ਮੈਦਾਨਾਂ ਵਿੱਚ ਵੀ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲਓ ਜੱਸੀ ਦੀ ਕਬੱਡੀ ਹੈ, ਜਦੋਂ ਤੁਰਦਾ ਤੇ ਮੁੰਡੇ ਦਾ ਵੱਖਰਾ ਅੰਦਾਜ਼ ਸਾਹਮਣੇ ਆਉਂਦਾ ਹੈ, ਕਦੇ ਸੱਜਾ ਪੈਰ ਅੱਗੇ ਕਦੇ ਖੱਬਾ ਪੈਰ ਅੱਗੇ, ਤੇ ਵਾਹਿਗੁਰੂ ਸੀਚੇਵਾਲ ਪਿੰਡ ਦਾ ਸੱਜੀ ਲੱਤ ਨੂੰ ਫੜਨ ਦੀ ਕੋਸ਼ਿਸ਼ ਤੇ ਕਰਦਾ, ਪਰ ਪੁਆਇੰਟ ਜਿਹੜਾ ਜੱਸੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਜੈਸੀ ਸਹੋਤਾ, ਇਹ ਰਾਣਾ ਜੀ ਜੈਸੀ ਹੈ ਜਾਂ ਜੱਸੀ ਸਹੋਤਾ, ਇਹ ਬੜੀ ਕਨਫਿਊਜ਼ਨ ਹੈ। ਲੋ ਪਈ ਹੋਈ ਕਬੱਡੀ ਪਿੰਨੀ ਪਤਾਰੇ ਪਿੰਡ ਦਾ, ਲੈ ਵੀ ਪਿੰਡਰਾਂ ਵਾਲਿਆ ਸੁਖਿਆ ਇੱਕ ਦਿਖਾ ਦੇ ਕਰਾਰਾ ਜਿਹਾ ਜੱਫਾ ਜੱਫਾ ਜੱਫਾ, ਪਿੰਡਰਾਂ ਵਾਲੇ ਸੁੱਖੇ ਦਾ ਕਰਾਰਾ ਜਿਹਾ ਜੱਫਾ ਮੈਦਾਨ ਦੇ ਵਿੱਚ ਲੱਗ ਚੁੱਕਿਆ ਤੇ ਤਾੜੀ ਦਰਸ਼ਕਾਂ ਦੀ ਆਪ ਮਹਾਰੇ ਵੱਜੀ ਹੈ। ਲੋ ਜਲਾਲ ਵਾਲਿਆ ਕਿ ਗਲੀਆਂ ਸੁੰਨੀਆਂ ਜਲਾਲ ਦੀਆਂ, ਦੇਵ ਦਾ ਡੋਲੇ ਸੋਹਣਿਆ ਜੇਰਾ, ਜਾਂ ਕਹਿਦੇ ਸਹਿਬਾ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਲੋ ਸੁੱਖੇ ਦੀ ਕਬੱਡੀ ਹੈ, ਸੁੱਖੇ ਦੀ ਕਬੱਡੀ ਹੈ, ਕਬੱਡੀ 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 ਕਬੱਡੀ। ਵਾਹਿਗੁਰੂ ਸੀਚੇਵਾਲ ਪਿੰਡ ਸਿਰਾ ਹੋ ਗਿਆ ਮੇਰੇ ਵੀਰੋ। ਕੋਈ ਦੱਸ ਸਕਦਾ ਵੀ ਕਿੰਨੇ ਜੱਫੇ ਇਸ ਮੈਚ ਦੇ ਵਿੱਚ ਲੱਗੇ ਐ? ਕਿਸੇ ਨੇ ਗਿਣੇ ਐ? ਕੋਈ ਸਾਹਿਬ ਕਿੰਨੇ ਲੱਗੇ ਇੱਧਰ? 17-16 ਹੈ ਯਾਰ, ਪਤਾ ਹੋਣਾ ਚਾਹੀਦਾ ਤੁਹਾਨੂੰ। ਜੇ ਜਲਾਲ ਵਾਲੇ ਮੇਲਾ ਚੱਲਦਾ ਹੁੰਦਾ ਨਾ ਸਲਾਬਤਪੁਰੇ ਦਾ, ਸੰਗਤਪੁਰੇ ਦਾ, ਉਂਗਲਾਂ ਤੇ ਗਣੇ ਹੁੰਦੇ ਆ ਲੋਕਾਂ ਨੇ, ਇਹੀ ਤੇ ਫਰਕ ਹੈ। ਪਰ ਉਧਰ ਕਬੱਡੀ ਰਿੰਟੂ ਪਤਾਰੇ ਵਾਲੀ ਦੀ ਤੇ ਪਿੰਡਰਾਂ ਵਾਲਾ ਸੁੱਖਾ ਪੁਆਇੰਟ ਦਾ ਵਾਅਦਾ ਕਰ ਚੁੱਕਿਆ। ਰਿੰਟੂ ਪਤਾਰੇ ਵਾਲਾ, ਮਾਈਕ ਤੇ ਰੁਪਿੰਦਰ ਤੇ ਕਬੱਡੀ। ਕੀ ਬਾਤ ਹੈ, ਬਹੁਤ ਸੋਹਣੀ ਖੇਡ ਖੇਡੀ ਜਾ ਰਹੀ ਹੈ, ਜੱਫਿਆਂ ਵਾਲਾ ਮੈਚ ਹੈ। ਕਦੇ ਸੂਰਜ ਮੇਰੇ ਵੀਰੋ ਬੱਦਲਾਂ ਦੇ ਓਹਲੇ ਹੋ ਜਾਂਦਾ ਹੈ ਤੇ ਕਦੇ ਕਹਿੰਦੇ ਮੇਰੇ ਵੀਰੋ ਅੱਗੇ ਆ ਜਾਂਦਾ ਹੈ ਕਿ ਚੜ੍ਹਦਾ ਸੂਰਜ ਦੇਖੀਦਾ, ਡੁੱਬਦੇ ਨੂੰ ਮੱਥਾ ਟੇਕੀਦਾ। ਜਿਹੜਾ ਮੌਸਮ ਬਦਲੇ ਵਕਤ ਨਾਲ ਅਸੀਂ ਪਿੰਡੇ ਉੱਤੇ ਸੇਕੀਦਾ, ਔਰ ਰਾਜੇ ਖੇਲੇ ਹਰ ਰੰਗ ਕੁਦਰਤ ਦਾ, ਫਲ ਮਿਲਦਾ ਕੀਤੀ ਨੇਕੀ ਦਾ, ਫਲ ਮਿਲਦਾ ਕੀਤੀ ਨੇਕੀ ਦਾ। ਇਹ ਮੇਰੇ ਵੀਰੋ ਕਦੇ ਧੁੱਪ ਹੈ ਕਦੇ ਛਾਂ ਹੈ, ਇਹ ਮੇਰੇ ਵੀਰੋ ਕਦੇ ਦੁੱਖ ਹੈ ਕਦੇ ਸੁੱਖ ਹੈ, ਔਰ ਕਦੇ ਦਿਨ ਹੈ ਤੇ ਕਦੇ ਰਾਤ ਹੈ, ਔਰ ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਤਾਂ ਸੰਭਾਲੇ ਸਾਂਭੇ ਜਾਂਦੇ ਨੋਟ ਨਾ, ਔਰ ਕਦੇ ਕੱਖੋਂ ਹੋਲੇ ਨਾ ਕਮਾਈਆਂ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ ਸਦਾ ਨਹੀਂ ਉਹ ਜੱਗ ਤੇ ਚੜਾਈਆਂ ਰਹਿੰਦੀਆਂ। ਬਾਕੀ ਸਦਾ ਹਾਲਾਤ ਮਾੜੇ ਨਹੀਂ ਰਹਿੰਦੇ ਤੇ ਸਦਾ ਚੜਾਈ ਨਹੀਂ ਰਹਿੰਦੀ। ਜਿਹੜਾ ਉੱਤੇ ਆ ਉਹਨੇ ਥੱਲੇ ਵੀ ਆਉਣਾ, ਜਿਹਦੀ ਚੜਾਈ ਹੈ ਅੱਜ ਉਹਨੇ ਥੱਲੇ ਵੀ ਇੱਕ ਦਿਨ ਆਉਣਾ, ਜਿਹੜਾ ਅੱਜ ਮਾੜਾ ਉਹਨੇ ਤਕੜਾ ਵੀ ਹੋਣਾ, ਤਕੜੇ ਨੇ ਮਾੜਾ ਵੀ ਹੋਣਾ। ਇਹ ਸਮੇਂ ਦਾ ਗੇੜ ਹੈ, ਇਹ ਕੁਦਰਤ ਦਾ ਗੇੜ ਹੈ। ਲਓ ਜੱਸੀ ਦੀ ਕਬੱਡੀ ਹੈ, ਕਬੱਡੀ ਕਬੱਡੀ। ਚਾਰ ਨੇ, ਚਾਰੋਂ ਦੇ ਚਾਰੇ ਤਿਆਰ ਨੇ। ਕਿਸੇ ਨੇ ਕਿਸੇ ਦੀ ਕੂਣੀ ਕੋਲੋਂ ਫੜਿਆ ਹੋਇਆ, ਕਿਸੇ ਨੇ ਕਿਸੇ ਦਾ ਡੌਲਾ ਫੜਿਆ ਹੋਇਆ, ਪਰ ਮੁਕਾਬਲਾ ਕਹਿੰਦੇ ਕਰਨ 16 ਵਾਲੇ ਦੇ ਨਾਲ ਹੋਇਆ। ਪੁਆਇੰਟ ਦਾ ਵਾਧਾ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ, ਕਿ ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ। ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ, ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ, ਵੱਡੀਆਂ ਤਾਕਤਾਂ ਨੇ ਮੇਰੇ ਵੀਰੋ। ਆ ਮੁੰਡਾ ਕਮਾਲ ਕਰੀ ਜਾਂਦਾ ਮੇਰੇ ਵੀਰੋ। ਆਓ ਵਾਹ ਗੱਭਰੂਆ, ਇੱਕ ਵਾਰੀ ਹੋਰ ਕਰਕੇ ਦਿਖਾ ਦਈਏ ਅਗਲੀ ਰੇਡ ਤੇ ਨੌਜਵਾਨ ਦਰਸ਼ਕ ਆਨੰਦ ਮਾਣਦੇ ਨੇ ਇਸ ਗੱਲ ਦਾ। ਐਕਸ਼ਨ ਜ਼ਰੂਰੀ ਹੈ ਗੱਗੀ, ਐਕਸ਼ਨ ਜ਼ਰੂਰੀ ਹੈ, ਬਿਲਕੁਲ ਐਕਸ਼ਨ ਜ਼ਰੂਰੀ ਹੈ। ਐਕਸ਼ਨ ਦੇ ਬਿਨਾਂ ਤੇ ਕਬੱਡੀ ਠੰਡੀ ਜੀ ਲੱਗਦੀ ਹੈ। ਜਦੋਂ ਐਕਸ਼ਨ ਹੋ ਜੇ ਤੇ ਲੋਕਾਂ ਦੇ ਵਿੱਚ ਆਪੇ ਹੱਲਾ ਗੁੱਲਾ ਹੋ ਜਾਂਦਾ ਹੈ ਵੀ ਫਲਾਨਾ ਫਲਾਣੇ ਤੇ ਉਂਗਲ ਖੜੀ ਕਰ ਗਿਆ। ਅਗਲੀ ਵਾਰੀ ਗੱਲ ਕਿਹੋ ਜੀ ਆਉਂਦੀ ਹੈ ਜੇ ਕਬੱਡੀ ਪੈ ਗਈ ਰਿੰਟੂ ਦੀ ਤੇ ਗੱਲ ਕਿਹੋ ਜੀ। ਲਓ ਸੁੱਖਾ ਨਰੰਜਨਪੁਰੀਆ, ਦੂਜੇ ਪਾਸੇ ਸੀਚੇਵਾਲ ਪਿੰਡ ਦਾ ਵਾਹਿਗੁਰੂ, ਮੋਟੇ ਪੱਟਾਂ ਨੂੰ ਖਿੱਚ ਵੱਜੀ ਹੋਈ ਹੈ। ਤਾੜੀ ਦਰਸ਼ਕਾਂ ਦੀ ਆਪੇ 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 ਆਪ ਮਹਾਰੇ ਵੱਜ ਜਾਣੀ ਹੈ ਵੀ ਜਫਾ ਜਫਾ। ਸੀਚੇਵਾਲ ਪਿੰਡ ਦੇ ਇਹ ਆ ਕਹਿੰਦੇ ਮਲਸੀਆਂ ਦੇ ਇਲਾਕੇ ਦਾ ਮੁੰਡਾ ਲਾ ਕੇ ਜਫਾ ਹਲਕੀ ਜਿਹੀ ਉਂਗਲ ਖੜੀ ਕਰਦਾ। ਹਾਂ ਵੀ ਰੁਪਿੰਦਰ ਮੈਚ ਮੈਨੂੰ ਲੱਗਦਾ ਵੀ ਗੱਗੀ ਆ ਮੈਚ ਦੇ ਵਿੱਚ ਜੱਫੇ ਹੀ ਸਭ ਤੋਂ ਵੱਧ ਲੱਗੇ। ਕਿਉਂ ਜੀ? ਲਾਸਟ ਕਬੱਡੀ ਹੈ ਹੁਣ ਵੀ ਦੱਸ ਸਕਦਾ, ਆਪਾਂ ਲਾਸਟ ਤੇ ਦੱਸਾਂਗੇ ਵੀ ਕਿੰਨੇ ਜੱਫੇ ਇਸ ਮੈਚ ਦੇ ਵਿੱਚ ਲੱਗੇ ਹੈ। ਕੌਂਕਿਆਂ ਵਾਲਾ ਮੋਟਾ ਵੀ ਆ ਗਿਆ ਹੈ, ਮਨਜਿੰਦਰ ਮੋਟਾ ਕੌਂਕਿਆਂ ਵਾਲਾ ਪ੍ਰਸਿੱਧ ਕਬੱਡੀ ਖਿਡਾਰੀਆਂ ਦੇ ਪਿੰਡ ਦਾ, ਜੱਗੇ ਨੂੰ ਆਪਣਾ ਉਸਤਾਦ ਮੰਨਦਾ ਮੇਰੇ ਵੀਰੋ। ਔਰ ਸਾਹਮਣੇ ਪਿੰਨੀ ਪਤਾਰਾ ਤੇ ਦੂਜੇ ਪਾਸੇ ਸੁੱਖਾ ਪਿੰਡਰਾਂ ਵਾਲਾ ਬਲਜਿੰਦਰੇ ਦੇ ਪਿੰਡ ਦਾ। ਸ਼ੀਰੇ ਬੰਤੇ ਹੋਣਾ ਨੇ ਤਕੜੀ ਕਬੱਡੀ ਖੇਡੀ ਹੈ। ਔਰ ਜਸਕਰਨ ਔਲਖ ਵੱਲੋਂ $50 ਵਾਹਿਗੁਰੂ ਔਲਖ ਦੇ ਲਈ ਆਏ ਹੈ। ਜਸਕਰਨ ਵੱਲੋਂ ਮੈਚ ਪਹਿਲਾ ਹਾਫ ਰੁਪਿੰਦਰ 10 ਤੇ ਸੀ, ਪਰ ਹੁਣ ਥੋੜਾ ਜਿਹਾ ਫਰਕ ਪੈ ਗਿਆ। ਪਰਥ ਦੀ ਟੀਮ ਦੇ ਪੁਆਇੰਟ 18 ਤੇ ਸਿਡਨੀ ਦੀ ਟੀਮ ਦੇ ਪੁਆਇੰਟ 22.5। ਜੇ ਮੈਚ ਦਾ ਸਵਾਦ ਆ ਇੱਕ ਵਾਰ ਤਾੜੀ ਦੋਨਾਂ ਟੀਮਾਂ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ। ਜਿੱਤ ਹਾਰ ਨਹੀਂ ਮੈਟਰ ਕਰਦੀ, ਮੈਟਰ ਜਿਗਰੇ ਕਰਦੇ ਆ।
ਸਤਨਾਮ ਦੀ ਗੱਲ ਸਤਨਾਮ ਕੈਪਟਨ ਤੋਂ ਔਰ ਠੀਕ ਹੈ ਉਹਨੇ ਐਪਲ ਤਾਂ ਪਲਮ ਭੇਜਿਓ ਐਪਲ ਤੇ ਪਲਮ ਹੈਲੋ ਸਤਨਾਮ ਸਿੰਘ ਜੀ ਸ਼ੈਪਟਨ ਤੋਂ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਐਪਲ ਤੇ ਪਲਮ ਸਾਡੇ ਇਸ 34ਵੀਂ ਸਿੱਖ ਖੇਡਾਂ ਲਈ ਪਹੁੰਚਦੇ ਕੀਤੇ ਹੈ ਇਹਨਾਂ ਦਾ ਧੰਨਵਾਦ ਹੈ। ਅੰਬਾ ਵੀ ਆ ਗਿਆ। ਅੰਬੇ ਦਾ ਪਹਿਲਾ ਮੈਚ ਹੈ ਰੁਪਿੰਦਰ ਕੇ ਦੂਜਾ ਮੈਚ ਹੈ ਅੰਬੇ ਦਾ ਕਹਿੰਦੇ ਕੱਲ ਜਨਮ ਦਿਨ ਸੀ। ਲੈ ਵੀ ਅੰਬਿਆ 2 ਕਦਮ ਚੱਲ ਕੇ ਇੱਧਰ ਨੂੰ ਆ ਜਾ। ਇਹ ਹੈ ਸੁਰ ਸਿੰਘ ਦੀ ਧਰਤੀ ਦਾ ਅੰਬਾ ਜਿਹੜੇ ਮੁੰਡੇ ਨੇ ਕਬੱਡੀ ਦੀ ਦੁਨੀਆ ਦੇ ਵਿੱਚ ਦੱਸ ਦਿੱਤਾ ਵੀ ਛੋਟੀ ਉਮਰ ਦੇ ਵਿੱਚ ਮੱਲਾਂ ਵੱਡੀਆਂ ਕਿਵੇਂ ਮਾਰੀਆਂ ਜਾਂਦੀਆਂ। ਇੱਕ ਵਾਰੀ ਸੁਰ ਸਿੰਘ ਵਾਲੇ ਅੰਬੇ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਲੈ ਵੀ ਇੱਧਰ ਨਰਾਲਾ ਜਿਹਾ ਹੋ ਕੇ ਅੰਬਿਆ ਸੰਗਦਾ ਕਾਹਤੋਂ ਹੈ। ਇਹ ਹਾਲੇ 21 ਸਾਲਾਂ ਦਾ। ਇਹ ਗਾਣੇ ਵਾਲਿਆਂ ਨੂੰ ਨਹੀਂ ਇਹਨਾਂ ਨੂੰ ਕਹਿੰਦੇ ਵੀ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਇਹ ਹੈ ਅੰਬਾ ਸੁਰ ਸਿੰਘ ਦੀ ਧਰਤੀ ਦਾ ਜਿਹਨੇ ਅੰਬਿਆ ਇੱਕ ਵਾਰ ਚੰਗੀ ਤਰ੍ਹਾਂ ਫਤਿਹ ਬੁਲਾ ਦੇ ਤੇ ਤਾੜੀ ਚੰਗੀ ਤਰ੍ਹਾਂ ਤੁਸੀਂ ਮਾਰ ਦਿਓ। ਕੋਈ ਗੱਲ ਨਹੀਂ ਤੇਰੀ ਝੂਠੀ ਆ ਝੂਠਾ ਪੀਏ ਸੱਜਣਾ ਦਾ ਗੁਣ ਸਾਡੇ ਵਿੱਚ ਆ ਜਾਣ 4। ਹੈਲੋ ਗੱਡੀ ਹੈਲੋ ਆ ਸਹੀ ਹੈਲੋ ਇੱਕ ਕਿਸੇ ਦਰਸ਼ਕ ਵੀਰ ਦੀ ਟੋਇਟਾ ਫੋਰਚੂਨਰ ਗੱਡੀ ਹੈ ਕੁਈਨਜ਼ਲੈਂਡ ਨੰਬਰ ਹੈ 310 ZBM 310 ZBM ਪੁਲਿਸ ਵਾਲੇ ਖੜੇ ਆ। ਜੇ ਟੋ ਕਰ ਲਈ ਦੇ ਬਾਅਦ ਦੇ ਵਿੱਚ ਸਿੱਖ ਗੇਮਾਂ ਤੁਹਾਨੂੰ ਚੰਗੀਆਂ ਨਹੀਂ ਲੱਗਣੀਆਂ 2 ਦਿਨ। ਮੇਰੀ ਬੇਨਤੀ ਆ ਇਹ ਅਰਜੈਂਟ ਹੈ 310 Z for zebra, B for bravo, M for Mary। ਇਹ ਨੰਬਰ ਪਲੇਟ ਹੈ ਟੋਇਟਾ ਫੋਰਚੂਨਰ ਦੀ ਗੱਡੀ ਹੈ ਕੁਈਨਜ਼ਲੈਂਡ ਦੀ ਨੰਬਰ ਪਲੇਟ ਹੈ ਤੇ ਉਧਰ ਹੁਣ ਕਾਦੀ ਵੇਟ ਹੈ ਮੈਚ ਹਾਈ ਰੇਟ ਹੈ। ਇੱਕ ਪਾਸੇ ਟੀਮ ਸਿੰਘ ਸਭਾ ਦੀ ਹੈ ਦੂਜੇ ਪਾਸੇ ਟੀਮ ਮੇਰੇ ਪੰਜਾਬੀ ਵੀਰੋ ਟੀਮ ਕਾਦੀ ਬੰਬ ਹੈ। ਇਹ ਹੈ ਮਾਝੇ ਵਾਲੇ ਮੁੰਡਿਆਂ ਦੀ ਟੀਮ ਹੈ ਬ੍ਰਿਸਬੇਨ ਤੋਂ ਮਾਝੇ ਵਾਲੇ ਨੇ ਟੀਮ ਬਣਾਈ ਹੈ ਮਾਝਾ ਕਲੱਬ ਬ੍ਰਿਸਬੇਨ ਦੀ ਟੀਮ। ਉਹ ਮਾਝੇ ਵਾਲੇ ਕਿੰਨੇ ਕਾ ਇੱਕ ਵਾਰ ਤਾੜੀ ਮਾਰ ਕੇ ਦੱਸੋ। ਸਾਰਾ ਹੀ ਮਾਝਾ ਬੈਠਾ ਜਲਾਲ ਵਾਲਿਆ। ਤੇ ਦੂਜੇ ਪਾਸੇ ਟੀਮ ਹੈ ਸਿੰਘ ਸਭਾ ਸਪੋਰਟਸ ਕਲੱਬ ਦੀ ਤੇ ਪਹਿਲੀ ਕਬੱਡੀ ਕਹਿੰਦੇ ਮਹਿਮਦਵਾਲ ਪਿੰਡ ਦਾ ਹਾਂਜੀ ਮਹਿਮਦਵਾਲ ਪਿੰਡ ਦਾ ਜੋਤਾ ਕਬੱਡੀ ਪਾਉਣ ਦੇ ਲਈ ਬ੍ਰਿਸਬੇਨ ਦੀ ਟੀਮ ਦੇ ਵੱਲੋਂ ਵਾਧਾ ਹੋਇਆ 4 ਨੇ। ਪੰਜਾਬ ਦੇ ਕੱਪਾਂ ਤੇ ਵੀ ਵੱਡੀ ਚਰਚਾ ਦਾ ਵਿਸ਼ਾ ਹੈ ਵੀ ਮੁੰਡਾ ਉੱਠਿਆ ਇੱਕ ਸੁਲਤਾਨਪੁਰ ਲੋਧੀ ਦੇ ਇਲਾਕੇ ਦਾ ਜਿਹਨੇ ਕਬੱਡੀ ਦੀ ਦੁਨੀਆ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ। ਪਰ 4 ਜਾਫੀਆਂ ਦੇ ਵਿੱਚੋਂ ਸਿੰਘ ਸਭਾ ਦੀ ਟੀਮ ਦਾ ਜਾਫੀ ਕੋਸ਼ਿਸ਼ ਤੇ ਕਰਦਾ ਪਰ ਪੁਆਇੰਟ ਜਿਹੜਾ ਧਾਵੀ ਦਾ ਅੰਬਾ ਆ ਗਿਆ। ਮਾਝੇ ਵਾਲਾ ਮੁੰਡਾ ਆ ਗਿਆ। ਉਹ ਮੁੰਡਾ ਆ ਗਿਆ ਜਿਹੜਾ ਸੁਰ ਸਿੰਘ ਦਾ। ਉਹ ਮੁੰਡਾ ਆ ਗਿਆ ਜਿਹੜਾ ਤਰਨਤਾਰਨ ਸਾਹਿਬ ਦਾ। ਉਹ ਮੁੰਡਾ ਆ ਗਿਆ ਜਿਹੜਾ ਕਹਿੰਦੇ ਭਿੱਖੀਵਿੰਡ ਦੇ ਲਾਗਿਓਂ ਪਹੁੰਚਿਆ ਹੋਇਆ। ਲਓ ਅੰਬੇ ਦੀ ਕਬੱਡੀ ਹੈ ਜਿਹਦਾ ਕੱਲ ਜਨਮ ਦਿਨ ਸੀ। ਹੈਪੀ ਬਰਥਡੇ ਹੈ ਅੰਬੇ ਨੂੰ। ਲਓ 21 ਸਾਲਾਂ ਦਾ ਹੋ ਗਿਆ 22ਵਾਂ ਸਾਲ ਚੜਿਆ। ਕੱਦ ਕਾਠ ਵੀ ਮੁੰਡੇ ਨੇ ਕਮਾਲ ਕਰਿਆ। ਅੰਬਾ ਸੁਰ ਸਿੰਘ ਦੀ ਧਰਤੀ ਦਾ ਪਾ ਕੇ ਕਬੱਡੀ ਸਿੰਘ ਸਭਾ ਦੀ ਟੀਮ ਦੇ ਲਈ ਮੁਖਤਿਆਰ ਬਾਸੀ ਹੁਣਾਂ ਦੀ ਸਮਰੇ ਹੁਣੀ ਪਹੁੰਚੇ ਹੋਏ ਆ। ਗੁਰਵੀਰ ਹੁਣੀ ਪਹੁੰਚੇ ਹੋਏ ਆ। ਸਤਨਾਮ ਪਾਵਲਾ ਵੀ ਆਇਆ ਹੋਇਆ। ਸੁਰਿੰਦਰ ਸਿੰਘ ਵੀ ਆਇਆ ਹੋਇਆ। ਬਲਜਿੰਦਰ ਬਾਸੀ ਵੀ ਪਹੁੰਚਿਆ ਹੋਇਆ। ਤੇ ਦੂਜੇ ਪਾਸੇ ਬ੍ਰਿਸਬੇਨ ਦੀ ਟੀਮ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਆਪੋ ਆਪਣੇ ਸਪਾਂਸਰਾਂ ਦੇ ਨਾਮ ਜ਼ਰੂਰ ਦੱਸ ਦਿਓ ਕਿਉਂਕਿ ਕਬੱਡੀ ਘਰ ਫੂਕ ਕੇ ਤਮਾਸ਼ਾ ਵੇਖਣ ਵਾਲੀ ਗੱਲ ਹੈ। ਪਰ ਦੂਜੇ ਪਾਸੇ ਸੋਨੀ ਸਿੰਘਾਂ ਦੌਦ ਪਿੰਡ ਦਾ ਮੁੰਡਾ ਜ਼ਿਲ੍ਹੇ ਲੁਧਿਆਣੇ ਵਾਲਾ ਜੱਫਾ ਲਾ ਪਾਊ ਜਾਂ ਮੇਰੇ ਮਿੱਤਰੋ ਨਹੀਂ ਮੁਕਾਬਲਾ क्या बात है सोनी जद पहली बार जग्गे दियाल ने यूरोप बुलाया ते तकड़ा खेड़ा नौजवान मेरे वीरों। आ नौजवान कहते मेरे वीरों पंजाब के खेड मेलिਆਂ ਦੇ ਵਿੱਚ तकड़ा खेड़ा है। यह है अंबा सुर सिंह की धरती का। पर दूजे पासे सरपंच है यह यादा सुरखपुरिया महेंद्र दा कहते चेला बालका। पर दूजे पासे वेखना भी पॉइंट जिहड़ा है सिंह सभा कबड्डी क्लब के हिस्से जुड़ता हुआ है। भोला समरा जी सिंदर समरे के वीर ने अचेचे तौर पर मेरे वीरों पुजे। पहला न्यूजीलैंड की कबड्डी में बहुत बड़ी देन है।
ਹੁਣ ਕਹਿੰਦੇ ਆਸਟ੍ਰੇਲੀਆ ਦੀ ਕਬੱਡੀ ਨੂੰ ਤੇ ਪੰਜਾਬ ਦੀ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ ਮੇਰੇ ਵੀਰੋ। ਔਰ ਨਾਲ ਬਲਜਿੰਦਰ ਬਾਸੀ ਹੋਣਾ ਦਾ, ਟੈਰੀ ਕੂਨਰ ਹੋਣਾ ਦਾ, ਗੁਰਵੀਰ ਹੋਣਾ ਦਾ, ਸਤਨਾਮ ਪਾਵਲਾ ਜੀ ਹੋਣਾ ਦਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇੱਕ ਪਾਸੇ ਮੋਟਾ ਮਨਜਿੰਦਰ ਸਿੰਘ ਮੋਟਾ ਕੌਂਕੇ ਕਲਾਂ ਪਿੰਡ ਮੇਰੇ ਵੀਰੋ, ਸਰਦਾਰ ਜਥੇਦਾਰ ਗੁਰਦੇਵ ਸਿੰਘ ਕੌਂਕਿਆਂ ਦੀ ਧਰਤੀ। ਆਓ ਸਾਹਮਣੇ ਕਹਿੰਦੇ ਲੱਗਿਆ ਜ਼ੋਰ, ਤਾੜੀਆਂ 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 ਮਾਰ ਦਿਓ ਮੇਰੇ ਵੀਰੋ। ਹੁਣ ਲੱਗਿਆ, ਹੁਣ ਹੱਥ ਲੱਗਿਆ। ਮੱਖਣ ਭੰਡਾਲ ਜੀ ਆਖਰੇ ਵੀ ਹੁਣ ਹੱਥ ਲੱਗਿਆ, ਪਹਿਲਾਂ ਹੱਥ ਨਹੀਂ ਲੱਗਿਆ ਸੀ। 4 ਕੋਈ ਗੱਲ ਨਹੀਂ ਗੱਗੂ, ਕੋਈ ਗੱਲ ਨਹੀਂ। ਉਹ ਵੀ ਸੁਲਝੇ ਹੋਏ ਆ ਜਿਨ੍ਹਾਂ ਨੇ ਫੈਸਲਾ ਦਿੱਤਾ, ਉਹ ਵੀ ਉੱਪਰ ਖੜੇ ਸੀਗੇ ਲਾਈਨ ਤੇ। ਕਿੰਤੂ ਕਰੰਤੂ ਕਿਹੜੀ ਗੱਲ ਦੀ ਹੈ? ਮੱਖਣ ਜੀ ਪੁਆਇੰਟ ਕਿਹੜੀ ਟੀਮ ਦਾ ਜੀ ਕਲੀਅਰ ਕਰਿਓ, ਪੁਆਇੰਟ ਜਾਫੀ ਦਾ ਜਾਂ ਰੇਡਰ ਦਾ? ਮੱਖਣ ਸਾਹਿਬ ਪੁਆਇੰਟ ਜਾਫੀ ਦਾ ਜੀ, ਨੋਟ ਕਰਿਓ ਪੁਆਇੰਟ ਜਾਫੀ ਦਾ। ਗੁੱਡ ਜੱਜਮੈਂਟ। ਲਓ ਅਗਲੀ ਕਬੱਡੀ। ਲੈ ਵੀ ਰੁਪਿੰਦਰ, ਨਾਮ ਮੁੰਡੇ ਦਾ ਪਤਾ ਤੇ ਜ਼ਰੂਰ। ਇਹ ਜਨੇਤਪੁਰੀਆ ਹੈ, ਇਹ ਜਗਰਾਉਂ ਦੇ ਇਲਾਕੇ ਦਾ। ਜਗਰਾਵਾਂ ਦੀ ਰੋਸ਼ਨੀ ਬੜੀ ਮਸ਼ਹੂਰ ਹੈ ਮੇਰੇ ਵੀਰੋ। ਜਗਰਾਉਂ ਦੀ ਕਹਿੰਦੇ ਹਰਜੀਤ ਤਲਵਾਰ ਕਲੱਬ ਦਾ ਬਹੁਤ ਵੱਡਾ ਨਾਮ ਰਿਹਾ ਹੈ। ਸਿੱਧਵਾਂ ਵਾਲੇ ਚੈਨੇ ਦੀ ਟੀਮ ਦਾ ਮੇਰੇ ਵੀਰੋ। ਗੋਪੀ ਜਨੇਤਪੁਰੇ ਵਾਲਾ, ਜਿੱਥੋਂ ਦੇ ਅਮਰੂ ਵਰਗੇ, ਕਮਲ ਵਰਗੇ, ਗੈਰੀ ਵਰਗੇ ਪ੍ਰਸਿੱਧ ਕਬੱਡੀ ਖਿਡਾਰੀ, ਬਿੰਦੀ ਵਰਗਿਆਂ ਦੀ ਗੱਲ ਹੁੰਦੀ ਹੈ। ਉਸੇ ਪਿੰਡ ਦਾ ਇਹ ਨੌਜਵਾਨ, ਪਰ ਮਹਿਮਦਵਾਲ ਦਾ ਜੋਤਾ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ ਹੈ। ਔਜ਼ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਬਹੁਤ ਵੱਡੀ ਸਪੋਰਟ ਹੈ। ਔਰ ਸਾਹਮਣੇ 4 ਨੇ, ਇੱਕ ਪਾਸੇ ਨੰਗਲੰਬੀਆਂ ਦੇ ਕਬੱਡੀ ਕੱਪ ਦਾ ਸੋਨਾਲੀਕਾ ਦਾ ਜੇਤੂ ਹੈ, ਔਰ ਦੂਜੇ ਪਾਸੇ ਕਹਿੰਦੇ ਮੁੰਡਾ ਚੜ੍ਹਦੀ ਵਰੇਸ ਹੈ, ਔਲਖਾਂ ਵਾਲਾ ਅਮਰਤ ਹੈ, ਔਰ ਦੂਜੇ ਪਾਸੇ ਮਹਿਮਦਵਾਲੀਆ ਜੋਤਾ ਟੱਕਰ ਬੱਬਰ ਸ਼ੇਰਾਂ ਦੀ ਹੈ। ਤੇ ਪੁਆਇੰਟ ਮਾਝਾ ਬ੍ਰਿਸਬੇਨ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ ਇਸ ਵੇਲੇ ਧਾਵੀ ਦਾ। ਇਹ ਹੈ ਅੰਬਾ ਸੁਰ ਸਿੰਘ ਦੀ ਧਰਤੀ ਦਾ, ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ। ਬਾਬਾ ਮੇਰੇ ਵੀਰੋ ਕਹਿੰਦੇ ਵਿਧੀ ਚੰਦ ਸ਼ੀਨਾ ਤੇ ਗੁਰੂ ਦਾ ਸੀਨਾ, ਗੁਰੂ ਮਹਾਰਾਜ ਨੇ ਮਾਣ ਬਖਸ਼ਿਆ ਮੇਰੇ ਵੀਰੋ, 6ਵੇਂ ਪਾਤਸ਼ਾਹ ਨੇ ਬਾਬਾ ਵਿਧੀ ਚੰਦ ਜੀ ਨੂੰ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਗੱਗੂ ਦਲੇਰ ਖਾਨਪੁਰੀਆ, ਜਿੱਥੋਂ ਦਾ ਬੋੜਾ ਪ੍ਰਸਿੱਧ, ਜਿੱਥੋਂ ਦਾ ਕਹਿੰਦੇ ਛੰਨੋ ਪ੍ਰਸਿੱਧ, ਜਿੱਥੋਂ ਦਾ ਗੱਗੂ ਤੁਹਾਡੇ ਸਾਹਮਣੇ ਹੈ। ਕਾਲੇ ਸੰਘਿਆਂ ਦਾ ਏਰੀਆ ਹੈ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਜਿਸ ਇਲਾਕੇ ਨੇ ਪੈਦਾ ਕੀਤੇ ਹੈ। ਪਰ ਔਲਖਾਂ ਵਾਲਾ ਇਹ ਬਾਊ ਔਲਖ ਦਾ ਕਜ਼ਨ ਬ੍ਰਦਰ ਹੈ ਮੇਰੇ ਵੀਰੋ, ਪ੍ਰਸਿੱਧ ਕਬੱਡੀ ਖਿਡਾਰੀ ਦਾ। ਇੱਕ ਪਾਸੇ ਅਮਰਤ ਰਿਕਾਰਡ ਬੋਲਦੇ ਆ, ਇਸ ਨੌਜਵਾਨ ਦੇ ਲਾਹ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਹੈ। ਔਲਖਾਂ ਵਾਲਾ ਅਮਰਤ। ਔਰ ਅਗਲੀ ਕਬੱਡੀ ਅੰਬੇ ਸੁਰ ਸਿੰਘ ਦੀ, ਅੰਬੇ ਦੀ ਕਬੱਡੀ ਹੈ। ਅਗਲਾ ਮੈਚ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਤੇ ਵੈਸਟਰਨ ਖਾਲਸਾ ਸਿਡਨੀ ਦੀਆਂ ਟੀਮਾਂ। ਇਹ ਹੈ ਨਿੱਜਰਾਂ ਵਾਲਾ ਜੱਸੀ ਤਜਿੰਦਰ ਨਿੱਜਰ ਦਾ ਪਿੰਡੂ, ਹੁਣ ਕੋਸ਼ਿਸ਼ ਤੇ ਕਰਦਾ, ਪਰ ਪੁਆਇੰਟ ਜਿਹੜਾ ਅੰਬਾ ਸੁਰ ਸਿੰਘ ਵਾਲਾ ਅੰਬਾ। ਬਾਕੀ ਰੁਪਿੰਦਰ ਨੇ ਪੰਜਾਬ ਦੇ ਕੱਪਾਂ ਤੇ ਗੱਲ ਕੀਤੀ ਵੀ ਇਹਦਾ ਭੁਲੇਖਾ ਪਾਕਿਸਤਾਨ ਵਾਲੇ ਹੀਰੇ ਬੱਟ ਵਰਗਾ ਮੁੰਡੇ ਦਾ ਐਨ ਚੈਨ ਚੱਕਰ ਹੈ। ਬਾਕੀ ਅੰਬੇ ਦੇ ਅੰਦਰ ਲੱਖਾਂ ਦੀ ਨਹੀਂ, ਇਹਦੇ ਅੰਦਰ ਕਰੋੜਾਂ ਦੀ ਕਬੱਡੀ ਹੈ। ਜੇ ਮਿਹਨਤ ਲਾਉਂਦਾ ਰਿਹਾ, ਜੇ ਇਸੇ ਤਰ੍ਹਾਂ ਹੀ ਖੇਡਦਾ ਰਿਹਾ। ਲੋ ਜੋਤਾ ਮਹਿਮਦਵਾਲ ਪਿੰਡ ਦਾ ਟੱਚ ਮੋਟਾ ਕੌਂਕੇ ਪਿੰਡ ਦਾ। ਪੰਜਾਬ ਦੇ ਵਿੱਚ 3 ਕੌਂਕੇ ਹੈ, ਇੱਕ ਅੰਮ੍ਰਿਤਸਰ ਸਾਹਿਬ ਦੇ ਕੋਲੇ ਅਟਾਰੀ ਦੇ ਕੋਲ ਪੈਂਦਾ, ਇੱਕ ਲੁਧਿਆਣੇ ਦੇ ਵਿੱਚ ਹੈ, ਪਰ ਆਹ ਕੌਂਕੇ ਕਹਿੰਦੇ ਜਗਰਾਉਂ ਦੇ ਬਿਲਕੁਲ ਇਹ ਹੈ ਬੀਤ ਵਾਲਾ ਕੌਂਕੇ। ਆਏ ਜਨੇਤਪੁਰੀਆ ਗੋਪੀ ਅਮਰੂ ਦਾ ਪਿੰਡੂ, ਕਿ ਅਮਰੂ ਬਗੀਚਾ ਜਾਫੀ ਕਹਿਰੇ ਜੇ ਸ਼ਰੀਰਾਂ ਦੇ, ਕਰਦੇ ਆ ਧਾਵੀ ਉੱਤੇ ਵਾਰ ਵਾਂਗ ਤਿੱਖੇ ਤੀਰਾਂ ਦੇ। ਇਹ ਹੈ ਅਮਰੂ ਦਾ ਪਿੰਡੂ ਗੋਪੀ ਜਨੇਤਪੁਰੀਆ ਕਬੱਡੀ ਪਾ ਰਿਹਾ ਤੇ 4 ਜਾਫੀਆਂ ਦੇ ਵਿੱਚੋਂ ਕੋਸ਼ਿਸ਼ ਬਹੁਤ ਸੋਹਣੀ ਤੇ ਜੱਫਾ ਮੁੰਡੇ ਨੇ ਲਾ ਦਿੱਤਾ। ਇਹ ਹੈ ਗਿੰਦਾ ਬ੍ਰਿਸਬੇਨ ਵਾਲਾ ਜਿਹਨੇ ਹੁਣ ਜੱਫਾ ਲਾਇਆ ਮਾਝੇ ਦੀ ਟੀਮ ਦੇ ਲਈ। 4 ਜਾਫੀ ਫਿਰ ਤਿਆਰ ਨੇ। ਪਰਲੀ ਕੰਨੀ ਤੇ ਮਨਜਿੰਦਰ ਸਿੰਘ ਨਾਮ ਹੈ, ਮੋਟੇ ਦੇ ਨਾਮ ਨਾਲ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧੀ ਖੱਟੀ ਹੈ। ਹੁਣ 2 ਨੰਬਰ ਤੇ ਆ ਗਿਆ। ਹੁਣ ਪਰਲੀ ਕੰਨੀ ਤੇ ਔਲਖਾਂ ਵਾਲਾ ਅਮਰਤ ਚਲਿਆ ਗਿਆ, 2 ਨੰਬਰ ਤੇ ਜਲੰਧਰ ਵਾਲਾ ਚਲਿਆ ਗਿਆ। ਲਓ ਅਗਲੀ ਕਬੱਡੀ ਜੋਤਾ। ਆਓ ਝੁਕ ਗਿਆ ਮੇਰੇ ਵੀਰੋ, ਪਰ ਸਾਹਮਣੇ ਵੇਖਣਾ ਵੀ ਅਮਰਤ ਔਲਖ ਦੇ ਨਾਲ ਮੁਕਾਬਲਾ ਹੈ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਅੰਬਾ ਸੁਰ ਸਿੰਘੀਆ ਜੂੜੇ ਤੇ ਬੱਧਾ ਹੋਇਆ ਚਿੱਟਾ ਰਮਾਲ ਬੜਾ ਫੱਬਦਾ ਮੇਰੇ ਵੀਰੋ, ਜੂੜੇ ਤੇ ਬੱਧਾ ਹੋਇਆ ਚਿੱਟਾ ਰਮਾਲ ਬੜਾ ਫੱਬਦਾ ਹੈ। ਸਾਬੀ ਘੁੰਮਣ ਜੀ ਆਏ ਹੈ, ਮੈਨੇਜਮੈਂਟ ਵੱਲੋਂ ਜਾਣਕਾਰੀ ਲੈ ਕੇ ਆਏ ਆ ਵੀ ਕੱਲ ਨੂੰ ਸਾਰੇ ਪਲੇਅਰ ਆਪਣੀਆਂ ਆਈਡੀ ਜ਼ਰੂਰ ਲੈ ਕੇ ਆਉਣ। ਚਲੋ ਅੱਜ ਤੇ ਚੱਲ ਗਿਆ, ਪਰ ਕੱਲ ਨੂੰ ਆਈਡੀ ਚੈੱਕ ਕਰਕੇ ਜਿਹੜੇ ਸਾਰੇ ਪਲੇਅਰ ਹੈ ਉਹ ਖੇਡ ਸਕਣਗੇ। ਸੋ ਪਲੀਜ਼ ਇਸ ਗੱਲ ਦਾ ਸਾਰੀਆਂ ਟੀਮਾਂ ਦੇ ਜਿਹੜੇ ਸਪਾਂਸਰ ਨੇ, ਜਿਹੜੇ ਕੋਚ ਸਾਹਿਬਾਨ ਨੇ, ਉਹ ਧਿਆਨ ਦੇਣ। ਵੈਸਟਰਨ ਸਿਡਨੀ ਖਾਲਸਾ ਵਰਸਸ
ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ, ਇਹ ਟੀਮਾਂ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ। ਲਓ ਸਾਹਮਣੇ ਗੁਰਦਾਸਪੁਰੀਆ ਪੰਨੂ, ਪਰ ਆ ਵੀ ਗੁਰਦਾਸਪੁਰੀਆ ਬਟਾਲੇ ਦਾ ਇਲਾਕਾ ਹੈ। ਔਲਖਾਂ ਵਾਲਾ ਅਮਰਤਪਾਲ ਸਿੰਘ ਔਲਖ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਂਦਾ, ਮੇਰੇ ਵੀਰੋ ਵਾਅਦਾ ਕਰ ਗਿਆ। ਅੰਬੇ ਦੀ ਰੇਡ, ਗੱਗੀ ਕਰੀ ਵੀ ਗੱਲ ਹੋ ਜਨ। ਅੰਬੇ ਦੀ ਕਬੱਡੀ ਜਿੱਦਣ ਪਹਿਲਾ ਬੁਲਟ ਜਿੱਤਿਆ ਇਹਨਾਂ ਨੇ ਪੰਜਾਬ ਦੇ, ਮੈਨੂੰ ਮੇਲਾ ਤੇ ਨਹੀਂ ਯਾਦ, ਤੇ ਉਦੋਂ ਅੰਬੇ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ ਵੀ ਅੱਜ ਮੇਰਾ ਦਿਲ ਦਾ ਜਿਹੜਾ ਅਰਮਾਨ ਆ ਨਾ ਉਹ ਪੂਰਾ ਹੋ ਗਿਆ। ਪਰ ਇਹਦੀ ਪੁੱਠੀ ਪਾਉਣੀ ਵੀ ਬਹੁਤ ਮਸ਼ਹੂਰ ਹੈ। ਇਹ ਹੈ ਨਿਜਣਾ ਪਿੰਡ ਦਾ ਜੱਸੀ ਪ੍ਰਨਾਮ ਸਿੰਘ ਹੇਰ ਹੋਣਾ ਦੀ ਟੀਮ ਦਾ ਜਾਫੀ, ਜੱਫਾ ਲਾਉਣ ਦੀ ਕੋਸ਼ਿਸ਼ ਤੇ ਕਰਦਾ, ਪਰ ਪੁਆਇੰਟ ਜਿਹੜਾ ਧਾਵੀ ਦਾ ਕਿ ਪੈਂਦੀਆਂ ਕਬੱਡੀਆਂ ਨੇ ਚੜ ਕੇ ਵੇਖਦਾ ਜਹਾਨ ਸਾਰਾ ਖੜ ਕੇ ਅੱਜ ਸਾਨਾਂ ਦੇ ਪਿੰਡਾਂ ਦੇ ਵਿੱਚ ਭੇਡ ਹੋਣੇ ਆ। ਅੱਜ ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਆ। ਮੱਥੇ ਕੌਣ ਲਾਉਂਦਾ ਤੇ ਕਿਹਦੇ ਨਾਲ ਲਾਉਂਦਾ, ਇਹ ਗੱਲ ਸਮੇਂ ਦੀ ਹੈ। ਸੁਰਿੰਦਰ ਸਿੰਘ ਜੀ ਕਿਹਦੇ ਲਈ ਹੈ $50 ਦਾ ਮਾਣ ਸਨਮਾਨ? 50 ਮੋਟੇ ਲਈ ਹੈ ਤੇ $50 ਅੰਬੇ ਲਈ ਹੈ। ਲਓ ਸੁਰਿੰਦਰ ਸਿੰਘ ਜੀ ਸਿੱਧੇ ਪਹੁੰਚਦੇ ਕਰ ਦਿਓ। ਜੋਤੇ ਦੀ ਕਬੱਡੀ ਹੈ, ਜੇ ਟੱਕਰ ਹੋ ਜੇ, ਪਰ ਹੁਣ ਟੱਕਰ ਹੋ ਗਈ ਹੈ। ਇੱਕ ਪਾਸੇ ਸਿੰਘਾਂ ਦੌਦ ਦਾ ਸੋਨੀ ਹੈ ਤੇ ਦੂਜੇ ਪਾਸੇ ਜੋਤਾ ਤੇ ਸੋਨੀ, ਟੱਕਰ ਹੰਦਿਆਂ ਦੇ ਦਰਮਿਆਨ ਲਾਗੀ ਪੂਰੀ ਜਾਨ। ਉੱਠੋ ਜੋਤਿਆ ਨੌਜਵਾਨ ਹੈਪੀ ਗੋਪੀ ਜਨੇਤਪੁਰੀਆ ਗੋਪੀ ਅਗਲੀ ਕਬੱਡੀ ਪਾਰ ਦੇ ਲਈ ਸਿੱਧਵਾਂ ਬੇੜ ਦੇ ਇਲਾਕੇ ਦਾ ਖਿਡਾਰੀ ਨੌਜਵਾਨ ਵਧਿਆ ਹੋਇਆ, ਜਿਆਦਾ ਤਿਆਰ ਹੈ। ਸ਼ਾਹੜ ਵਾਲਾ 2 ਨੰਬਰ ਤੋਂ ਕਹਿੰਦੇ ਥਾਪੀਆਂ ਮਾਰਦਾ ਨੌਜਵਾਨ, ਮੇਰੇ ਵੀਰੋ ਗੱਲ ਸਮੇਂ ਦੀ ਹੋਣੀ ਹੈ। ਆਓ ਸਾਹਮਣੇ ਮੇਰੇ ਵੀਰੋ ਸੁਰਖਪੁਰੀਏ ਜਾਦੇ ਨਾਲ ਮੁਕਾਬਲਾ ਹੋ ਗਿਆ ਤੇ ਨੰਬਰ ਸਟਾਪਰ ਦੇ ਹਿੱਸੇ ਜਾ ਜੁੜਿਆ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੱਖਣ ਭੰਡਾਲ ਜੀ ਤੇ ਮੰਦਰ ਗਾਲਬ ਜੀ ਦਾ। ਸਵੇਰ ਤੋਂ ਲੈ ਕੇ ਇੱਕ ਮੈਚ ਦੀ ਰਸਮੀ ਕੀਤੀ ਇਹਨਾਂ ਨੇ ਮੇਰੇ ਵੀਰੋ। ਇੱਕ ਕਬੱਡੀ, ਹਾਂ ਠੀਕ ਹੈ। ਲਓ ਇੱਕ ਕਬੱਡੀ ਬਾਕੀ ਹੈ। ਲਓ ਪਈ ਹੋਈ ਕਬੱਡੀ ਤੇ ਦੂਜੇ ਪਾਸੇ ਸਿਕੰਦਰਪੁਰੀਆ ਜੱਸਾ, 5 ਨੇ ਸਿਕੰਦਰਪੁਰਾ, ਪਰ ਇਹਦਾ ਪੰਜਾਬ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ ਸਿਕੰਦਰਪੁਰੀਆ ਜੱਸਾ। ਕੋਸ਼ਿਸ਼ ਤੇ ਕਰਦਾ ਲੰਬੇ ਦੀ ਕਬੱਡੀ ਹੈ। ਇਹਦੇ ਪੱਟ ਵੇਖੋ, ਇਹਦਾ ਪੱਟਿਆ ਹੋਇਆ ਹਰ ਇੱਕ ਕਦਮ ਦੇਖੋ। ਮੁੰਡੇ ਨੇ ਕੱਛੇ ਨੂੰ ਥੋੜਾ ਜਿਹਾ ਤਾਂ ਚੱਕ ਕੇ ਮੋਟੇ ਪੱਟਾਂ ਤੇ ਮਾਰੀ ਪੋਲੀ ਜੀ ਥਾਪੀ। ਉਧਰ ਪੂਰਾ ਤਿਆਰ ਹੈ ਜਾਫੀ, ਕੋਸ਼ਿਸ਼ ਤੇ ਕੀਤੀ ਹੈ, ਪਰ ਮੁੰਡਾ ਕਿੰਨਾ ਸੋਹਣਾ ਲੱਗਦਾ ਜਲਾਲ ਵਾਲਿਆ, ਬਿਲਕੁਲ ਬਲਵਿੰਦਰ ਸਿੰਘ ਫਿੱਡੇ ਦੇ ਵਾਂਗ ਮੁੰਡਾ ਨੱਚਦਾ ਟੱਪਦਾ ਆਉਂਦਾ ਹੈ। ਉਹ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ ਹੈ ਅੰਬਾ ਸੁਰ ਸਿੰਘ ਵਾਲਾ ਸੁਰ ਸਿੰਘ ਪਿੰਡ ਨੂੰ ਪੂਰੀ ਦੁਨੀਆ ਦੇ ਵਿੱਚ ਦੱਸਿਆ ਵੀ ਸੁਰ ਸਿੰਘ ਪਿੰਡ ਬਾਬਾ ਬਿਧੀ ਚੰਦ ਜੀ ਦੀ ਧਰਤੀ। ਲਓ ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਔਜ਼ ਗਰੁੱਪ ਮੇਨ ਸਪਾਂਸਰ ਨੇ ਜਿਨ੍ਹਾਂ ਨੇ ਵੱਡੇ ਪੱਧਰ ਤੇ ਯੋਗਦਾਨ ਪਾਏ ਹੈ। ਬੇਦੀ ਪਰਿਵਾਰ ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਹ ਚਲਾਈ ਹੋਈ ਰੀਤ ਲੰਗਰ ਦੀ ਸੇਵਾ ਕੀਤੀ ਹੈ। ਪੁਆਇੰਟ ਬੜੇ ਗੱਡਵੇਂ ਬੜੇ ਫਸਵੇਂ। ਮਾਝਾ ਸਪੋਰਟਸ ਕਲੱਬ ਬ੍ਰਿਸਬੇਨ ਦੀ ਟੀਮ ਦੇ ਪੁਆਇੰਟ ਨੇ 9.5 ਤੇ ਸਿੰਘ ਸਭਾ ਸਪੋਰਟਸ ਕਲੱਬ ਟੀਮ ਮੈਲਬਨ ਦੀ ਦੇ ਪੁਆਇੰਟ ਨੇ 11। ਯਾਰ ਤਾੜੀ ਆਪ ਹੀ ਮਾਰ ਦਿਆ ਕਰੋ, ਕਹਿਣਾ ਪੈਂਦਾ ਤਾੜੀ ਮਾਰਨ ਨੂੰ ਵੀ। ਇਸ 34ਵੀਂ ਸਿੱਖ ਖੇਡਾਂ ਨੂੰ ਲਾਈਵ ਇੰਡੋਸ ਟੀਵੀ ਰਿਸ਼ਪਾਲ ਹੇਰ ਜੀ ਸਾਡੇ ਬ੍ਰਿਸਬੇਨ ਤੋਂ ਪਹੁੰਚੇ ਹੋਏ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਨਾਲ ਕਬੱਡੀ ਜੰਕਸ਼ਨ ਸੁੱਖ ਵੀ ਵਿਆਹ ਦੇ ਬੰਧਨ ਵਿੱਚ ਵੱਜਿਆ, ਮੁਬਾਰਕਾਂ। ਹੁਣ ਤਾਂ ਸਾਲ ਹੋ ਗਿਆ, ਕਰੋਨਾ 'ਚ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਤੇਰਾ ਵਿਆਹ ਹੋ ਗਿਆ। ਮਣੀ ਵੀ ਆਇਆ ਹੋਇਆ, ਧੰਨਵਾਦ ਹੈ ਸਾਰੇ ਵੀਰਾਂ ਦਾ। ਮੈਚ ਸਿਰੇ ਦਾ ਚੱਲ ਰਿਹਾ, 2 ਟੀਮਾਂ ਵਿਚਾਲੇ ਟੱਕਰ ਹੋਵੇ ਬਰਾਬਰ ਦੀ। ਬਾਠਲਾ ਗਰੁੱਪ ਇਹ ਵੀ ਮੈਲਬਨ ਤੋਂ ਹੈ ਜੀ, ਮੇਰਾ ਖਿਆਲ ਆ ਸਿਡਨੀ ਤੋਂ। ਬਾਠਲਾ ਗਰੁੱਪ ਇਹਨਾਂ ਨੇ ਪਾਣੀ ਦੀ ਸੇਵਾ ਕੀਤੀ ਹੈ। ਜਦੋਂ ਜੰਗਾਂ ਹੁੰਦੀਆਂ ਸਨ ਤੇ ਪਾਣੀ ਦੀ ਸੇਵਾ ਭਾਈ ਕਨਈਆ ਜੀ ਕਰਦੇ ਸਨ, ਵੱਡੀ ਸੇਵਾ ਸੀ ਉਹਨਾਂ ਦੀ। 80,000 ਬੋਤਲ ਭੇਜੀ ਹੈ ਪਾਣੀ ਦੀ, 10 ਨਹੀਂ 15 ਨਹੀਂ 20 ਨਹੀਂ ਰਾਏ ਸਾਹਿਬ, 80,000। ਜਦੋਂ ਬੋਲਦੇ ਆ ਤੇ ਮੂੰਹ ਭਰ ਜਾਂਦਾ ਵੀ 80,000। ਤੇ ਉਧਰੋਂ ਬੇਦੀ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਔਦ ਗਰੁੱਪ ਵਾਲਿਆਂ ਨੇ $50,000 ਦਿੱਤਾ ਹੈ 34ਵੀਆਂ ਖੇਡਾਂ ਦੇ ਲਈ। ਲਓ ਰਾਏ ਸਾਹਿਬ ਦੇਖੋ, ਮੁੰਡਾ ਮਾਝੇ ਵਾਲਾ ਕਬੱਡੀ ਪਾ ਰਿਹਾ ਹੈ ਤੇ ਮੇਰਾ ਖਿਆਲ ਵੀ ਜਲਾਲ ਵਾਲੇ ਦੇ ਹੱਥ 'ਚ ਕੌਫੀ ਦਾ ਕੱਪ ਹੈ। ਗੱਲ ਮੈਨੂੰ ਹੀ ਕਰਨੀ ਪੈਣੀ ਹੈ। ਜਲਾਲ ਵਾਲਿਆ ਦੇਖ ਸਾਹਮਣੇ ਮੁੰਡਾ ਬ੍ਰਿਸਬੇਨ ਵਾਲਾ, ਕਹਿੰਦੇ ਕੈਂਚੀਆਂ ਫਲੈਂਗ ਮਾਰਦਾ ਹੈ, ਪਰ ਪੁਆਇੰਟ ਜਿਹੜਾ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਬਹੁਤ ਸੋਹਣੀ ਕਬੱਡੀ ਹੋ ਰਹੀ ਹੈ। ਮੈਂ ਲਾਈਵ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ, ਇੰਡੋਸ ਟੀਵੀ ਨੂੰ ਤੇ ਕਬੱਡੀ ਜੰਕਸ਼ਨ ਨੂੰ ਵੀ ਇੱਧਰ ਵੀ ਆ ਜਿਹੜੀ ਸੰਗਤ ਬੈਠੀ ਹੈ ਇਹਨਾਂ ਨੂੰ ਵੀ ਦਿਖਾ ਦਈਏ ਵੀ ਕਿੰਨੀ ਰੌਣਕ ਹੈ ਜਿਹੜੀ ਇਸ ਵੇਲੇ ਇਸ ਖੇਡ ਮੈਦਾਨ ਦੇ ਵਿੱਚ ਲੱਗੀ ਹੋਈ ਹੈ। ਵਿੱਚ ਵਿੱਚ ਝਲਕ ਕੇ ਇਹਨਾਂ ਤੇ ਵੀ ਵੀਰਾਂ ਤੇ ਜ਼ਰੂਰ ਮਰਵਾ ਦਿਆ ਕਰੋ ਜਿਹੜੇ ਵੀਰ ਸਮਾਂ ਕੱਢ ਕੇ ਆਏ ਨੇ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਫੈਸਲਾ ਨੰਬਰ ਜੋਤੇ ਦਾ ਇਸ ਵੇਲੇ ਮੱਖਣ ਸਿੰਘ ਜੀ ਨੰਬਰ ਰੇਡਰ ਦਾ ਹੀ ਆ ਨਾ? ਹਾਂ, ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ।
ਬਹੁਤ ਸੋਹਣਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਤੇ, ਰੱਬ ਅੱਗੇ ਸਦਾ ਫਰਿਆਦ ਕਰੀਏ। ਔਰ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ-ਬਾਪ ਕਦੇ ਨਾ ਨਾਰਾਜ਼ ਕਰੀਏ। ਇੱਕ ਵਾਰੀ ਆਪੋ ਆਪਣੇ ਮਾਂ-ਬਾਪ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ, ਜਿਨ੍ਹਾਂ ਨੇ ਸਾਨੂੰ ਇਹ ਜੱਗ ਵਿਖਾਇਆ ਹੈ, ਜਿਨ੍ਹਾਂ ਨੇ ਸਾਨੂੰ ਇਹ ਦੁਨੀਆ ਵਿਖਾਈ ਹੈ। ਔਰ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ-ਬਾਪ ਕਦੇ ਨਾ ਨਾਰਾਜ਼ ਕਰੀਏ। ਮਾਂ-ਬਾਪ ਕਦੇ ਨਾ ਨਾਰਾਜ਼ ਕਰੀਏ। ਰਾਜਾ ਖੇਲਾ ਜਦੋਂ ਵੀ ਲਿਖਦਾ ਕਬੱਡੀ ਲਈ, ਭਾਵੇਂ ਸਮਾਜਿਕ ਚੀਜ਼ਾਂ ਜਦੋਂ ਵੀ ਲਿਖਦਾ ਤੇ ਐਨ ਸਿਰਾ ਕਰਾਉਂਦਾ, ਜਦੋਂ ਵੀ ਲਿਖਦਾ ਤੇ ਐਨ ਗੱਲ ਸਿਰੇ ਲਾਉਂਦਾ। ਮਾਂ-ਬਾਪ ਜਿਨ੍ਹਾਂ ਨੇ ਦੁਨੀਆ ਦਿਖਾਈ, ਦੁਨੀਆ ਵੀ ਰੰਗਲੀ ਦਿਖਾਈ, ਤੇ ਉਸ ਤੋਂ ਉੱਤੇ ਸਾਨੂੰ ਆਸਟ੍ਰੇਲੀਆ ਵਾਲੀ ਦੁਨੀਆ ਵੀ ਦਿਖਾ ਦਿੱਤੀ। ਇਹ ਵੀ ਉਹਨਾਂ ਦੀ ਦੇਣ ਹੈ ਜਿਨ੍ਹਾਂ ਨੇ 10-10 ਲੱਖ ਲਾਇਆ, 15-15 ਲੱਖ ਲਾਇਆ। ਕੋਈ ਸਮਾਂ ਸੀ 1850-60 ਦਾ, ਜਦੋਂ ਆਮ ਅਕਸਰ ਆ ਜਾਂਦੇ ਸਨ, ਜਦੋਂ ਗੋਰਿਆਂ ਦਾ ਰਾਜ ਪੰਜਾਬ ਦੇ ਵਿੱਚ ਸੀ। ਕਿੰਨਾ ਔਖਾ ਸਮਾਂ ਹੋਵੇਗਾ ਉਹਨਾਂ ਪੰਜਾਬੀਆਂ ਲਈ ਜਿਨ੍ਹਾਂ ਨੇ ਆ ਕੇ 1890 ਦੇ ਦਹਾਕਿਆਂ ਦੇ ਵਿੱਚ, 1900 ਦੇ ਵਿੱਚ ਆ ਕੇ ਜਦੋਜਹਿਦ ਕੀਤੀ। ਇਹ ਸਾਨੂੰ ਰੁਪਿੰਦਰ ਸਿੰਘ ਸਾਰਾ ਕੁਝ ਬਣਿਆ ਬਣਾਇਆ ਮਿਲ ਗਿਆ ਇੱਕ ਹਿਸਾਬ ਦਾ, ਪਰ ਦੇਣ ਉਹਨਾਂ ਦੀ ਹੈ ਜਿਨ੍ਹਾਂ ਨੇ ਬਣਾਇਆ। ਤੇ ਕਬੱਡੀ ਦੇ ਮੁੰਡਾ ਕਹਿੰਦੇ ਸਿੰਘ ਸਵਾਲ ਆਇਆ, ਤੇ ਹੁਣ ਚਾਰਾਂ ਦੇ ਵਿੱਚੋਂ ਕੌਣ ਵੱਧ ਕੇ ਜੱਫਾ ਲਾਵੇਗਾ, ਇਹ ਗੱਲ ਸਮੇਂ ਦੀ ਹੈ। ਭੰਡਾਲ ਵਾਲਾ ਰਾਣਾ ਐਨ ਕਹਿੰਦੇ ਝੁੱਕ ਕੇ ਵੇਖ ਰਿਹਾ ਵੀ ਕਿਤੇ ਐਨ ਜੱਜਮੈਂਟ ਦੇ ਵਿੱਚ ਗਲਤੀ ਨਾ ਹੋ ਜਾਵੇ। ਜਾਦਾ ਯੋਧੇ ਦਾ ਵੀਰ, ਇਹ ਪਿੰਡ ਦਾ ਸਰਪੰਚ ਵੀ ਹੈ, ਇਹ ਕਬੱਡੀ ਦਾ ਵੀ ਸਰਪੰਚ ਹੈ, ਇਹ ਕਬੱਡੀ ਦਾ ਵੀ ਸਰਪੰਚ ਹੈ। ਯਾਦਾ ਸੁਰਖਪੁਰੀਆ ਦੁੱਲੇ ਦਾ ਪਿੰਡ ਲਾ ਕੇ ਤਕੜਾ ਜੱਫਾ ਧੰਨ ਕਰਵਾਉਂਦਾ ਹੋਇਆ, ਤੇ ਕਬੱਡੀ ਕਹਿੰਦੇ ਜੋਤਾ ਪਾਉਂਦਾ ਹੋਇਆ। ਇਹ ਹੈ ਪੂਰਨ ਸਿੰਘ ਦਾ ਪੋਤਾ, ਮਹਿਮਦ ਵਾਲੀਏ ਪੂਰਨ ਸਿੰਘ ਦਾ ਪੋਤਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਨੇ ਔਲਖਾਂ ਵਾਲਿਆ ਸੋਨਾ। ਹੈਲੋ, ਲਓ ਇੱਕ ਪਾਸੇ ਨੌਜਨ ਜੋਤਾ, ਪਰ ਦੂਜੇ ਪਾਸੇ ਅਮਰਤ ਔਲਖ ਹੈ। ਨੰਬਰ ਜੋਤੇ ਦਾ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ, ਮਾਝਾ ਬ੍ਰਿਸਬੇਨ ਦੀ ਟੀਮ ਦੇ ਹਿੱਸੇ ਜਾ ਜੁੜਿਆ। ਵੈਸਟਰਨ ਖਾਲਸਾ ਸਿਡਨੀ ਦੀ ਟੀਮ ਪਹੁੰਚ ਚੁੱਕੀ ਹੈ। ਬੁਲਗੁਲਗਾ ਬਾਬਾ ਦੀਪ ਸਿੰਘ ਕਬੱਡੀ ਕਲੱਬ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜੇ। ਅੰਬਾ ਤੇ ਦੂਜੇ ਪਾਸੇ ਸ਼ਾਹੜ ਵਾਲਾ ਮੇਰੇ ਵੀਰੋ ਕਰਦਾ ਕੋਸ਼ਿਸ਼, ਪਰ ਪੁਆਇੰਟ ਜਿਹੜਾ ਅੰਬਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਸਿੰਘ ਸਭਾ ਕਬੱਡੀ ਕਲੱਬ ਦੇ ਹਿੱਸੇ ਮੇਰੇ ਵੀਰੋ ਪੁਆਇੰਟ ਦਾ ਵਾਧਾ ਹੁੰਦਾ ਹੋਇਆ ਹੈ। ਅਗਲੀ ਕਬੱਡੀ ਗੱਗੂ ਬਲੇਰ ਖਾਨਪੁਰ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ ਹੈ। ਬਲੇਰ ਖਾਨਪੁਰ ਵਾਲਾ ਗੱਗੂ, ਇੱਕ ਪਾਸੇ ਸਿੰਘਾਂ ਦੌਦ ਹੈ। ਨੌਜਵਾਨ ਕਹਿੰਦੇ ਮੇਰੇ ਵੀਰੋ ਆਓ ਸਾਹਮਣੇ ਅਮਰਤ ਔਲਖ, ਮੁਕਾਬਲਾ ਸਖਤ ਗਿਆ, ਲੱਤੀ ਐਨ ਪ੍ਰਵਾਨੀ ਦਾਲ ਆਦਤ ਹੈ, ਜ਼ੋਰ ਲੱਗ ਗਿਆ। 30 ਸੈਕਿੰਡ ਦਾ ਸਮਾਂ ਬੀਤ ਗਿਆ ਤੇ ਨੰਬਰ ਅਮਰਤ ਔਲਖ ਦਾ, ਔਲਖਾਂ ਵਾਲਾ ਅਮਰਤ ਸੋਹਣਾ ਤੇ ਸੁਨੱਖਾ ਮੇਰੇ ਵੀਰੋ, ਜਿਵੇਂ ਹਰਮਿੰਦਰ ਢਿੱਲੋਂ ਗੱਲ ਕਰਦਾ ਵੀ ਚੌਕਲੇਟੀ ਬੁਆਏ ਹੈ ਨੌਜਨ ਗੱਗੀ ਮਾਨ, ਇਹ ਹੈ ਅਮਰਤ ਔਲਖਾਂ ਵਾਲਾ। ਪਰ ਦੂਜੇ ਪਾਸੇ ਸਿਰੇ ਦਾ ਜੱਫਾ ਲਾ ਗਿਆ ਸੁਖਦੇਵ ਸਿੰਘ ਜੀ ਵਿਰਕ, ਉਹਨਾਂ ਦੇ ਵੱਲੋਂ ਮਾਣ ਸਨਮਾਨ ਯਾਦੇ ਸੁਰਖਪੁਰੀ ਲਈ $100 ਦਾ ਆਇਆ। ਲਓ ਅੰਬੇ ਦੀ ਕਬੱਡੀ ਹੈ, ਜੇ ਟੱਕਰ ਯਾਦਾ ਤੇ ਅੰਬਾ। ਹੁਣ ਤਾੜੀਆਂ ਲੋਕਾਂ ਨੇ ਆਪ ਮਹਾਰੇ ਕੌਫ ਸਾਹਪੁਰ ਦੇ ਵਿੱਚ ਹੱਲਾ ਗੁੱਲਾ। ਜਾਦੇ ਦਾ ਜ਼ੋਰ ਲੱਗ ਗਿਆ, ਅੰਬੇ ਦਾ ਉਸ ਤੋਂ ਵੱਧ ਕੇ ਜ਼ੋਰ ਲੱਗ ਗਿਆ, ਤੇ ਜਿਹੜੇ ਬਾਹਰ ਬੈਠੇ ਨੇ ਉਹਨਾਂ ਦਾ ਉਸ ਤੋਂ ਵੱਧ ਕੇ ਜ਼ੋਰ ਲੱਗ ਜਾਂਦਾ ਮੇਰੇ ਵੀਰੋ। ਇਹ ਹੈ ਖੇਡ, ਇਹ ਹੈ ਖੇਡ, ਰੈਫਰੀਆਂ ਦਾ ਉਦੋਂ ਵੱਧ ਕੇ ਜ਼ੋਰ ਲੱਗ ਜਾਂਦਾ ਵੀ ਕਿਤੇ ਨੰਬਰ ਇੱਧਰ ਉੱਧਰ ਨਾ ਹੋ ਜਾਵੇ। ਸੁਰਿੰਦਰ ਸਿੰਘ ਜੀ ਬਾਕੀ ਜ਼ੋਰ ਤੇ ਲੱਗਦਾ ਹੈ, ਕਿਉਂਕਿ ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦੀ ਖੇਡ ਜੀ, ਇਹਦੇ ਵਿੱਚ ਹੁੰਦਾ ਲੋਕੋ ਸਾਨ ਵਾਲਾ ਭੇੜ ਜੀ। ਟੱਕਰ ਸਿਰੇ ਦੀ, ਇੱਕ ਪਾਸੇ ਸਿੰਘਾਂ ਦੌਦ ਦਾ ਸੋਨੀ ਹੈ, ਦੂਜੇ ਪਾਸੇ ਜੋਤਾ ਮਹਿਮਦਾਲ ਪਿੰਡ ਦਾ, ਇੱਕ ਪਾਸੇ ਮੁੰਡਾ ਕਹਿੰਦੇ ਮਲੇਰ ਕੋਟਲੇ ਦੇ ਇਲਾਕੇ ਦਾ ਜਿਹੜਾ ਹੁਣ ਜ਼ਿਲ੍ਹਾ ਬਣ ਗਿਆ। ਲੋ ਸਿੰਘਾਂ ਦੌਦ ਵਾਲਾ ਸੋਨੀ, ਜਨੇਤਪੁਰੀਆ ਗੋਪੀ ਆ ਗਿਆ। ਜਗਰਾਉਂ ਦਾ ਇਲਾਕਾ ਹੈ ਜਿਹਦੇ ਬਾਰੇ ਮੰਗਲ ਹਠੂਰ ਨੇ ਕਿਸੇ ਸਮੇਂ ਦੇ ਵਿੱਚ ਲਿਖਿਆ, ਗੱਡੀਆਂ ਵਾਲਿਆਂ ਗੱਡੀਆਂ ਰੋਕ ਲੀਆਂ, ਗੱਡਿਆਂ ਵਾਲਿਆਂ ਗੱਡੇ ਨਹੀਂ ਜਦ ਮੈਂ ਗਈ ਕੁੜੀਓ। ਸਤਨਾਮ ਸਿੰਘ ਜੀ ਪਾਵਲਾ ਅੰਬੇ ਲਈ $50 ਸਤਨਾਮ ਸਿੰਘ ਜੀ ਪਾਵਲਾ ਵੱਲੋਂ। ਇੱਕੋ ਜੀਆਂ ਪੱਟੀਆਂ ਨੇ, ਇੱਕੋ ਜੇ ਕੱਦ ਕਾਠ ਨੇ, ਪਰ ਟੱਕਰ ਕਹਿੰਦੇ ਐਨ ਸਿਰੇ ਦੀ ਹੈ ਤੇ ਉਖੜੇ ਪੈਰ ਤੇ ਪੁਆਇੰਟ ਜਾਦਾ ਸੁਰਖਪੁਰੀਆ। ਮੈਂ ਵੇਖ ਰਿਹਾ ਵੀ ਨੌਜਵਾਨ ਜਾਦੇ ਦੇ ਹਲਕਾ ਖੂਨ ਵੀ ਜਿਹੜਾ ਨੱਕ ਦੇ ਵਿੱਚੋਂ ਆਇਆ ਹੈ। ਔਰ ਲੈ ਵੀ ਜਾਦਾ ਜੇ ਕੋਈ ਟ੍ਰੀਟਮੈਂਟ ਦੀ ਲੋੜ ਹੈ ਤਾਂ ਵੀ ਦਾਦੀ ਨੌਜਵਾਨ ਹੈ, ਔਰ ਡਾਕਟਰਾਂ ਦੀ ਟੀਮ ਵੀ ਜਿਹੜੀ ਅਵੇਲੇਬਲ ਹੈ। ਸੋ ਇਹ ਜ਼ੋਰ ਲੱਗ ਜਾਂਦਾ ਮੇਰੇ ਵੀਰੇ, ਜ਼ੋਰ ਲੱਗ ਜਾਂਦਾ ਹੈ। ਅਗਲਾ ਮੈਚ ਵੀ ਤਕੜਾ ਹੋਣਾ ਹੈ,
ਬਲਗੁਲਗਾ ਦੀ ਬਾਬਾ ਦੀਪ ਸਿੰਘ ਕਬੱਡੀ ਕਲੱਬ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆਵੇ। ਕੌਂਕਿਆਂ ਵਾਲਾ ਮੋਟਾ ਤੇ ਨੌਜਵਾਨ ਗੱਭਰੂ ਮੇਰੇ ਵੀਰੋ, ਇੱਕ ਪਾਸੇ ਜੋਤਾ ਤੇ ਮੋਟਾ, ਮੋਟਾ ਤੇ ਜੋਤਾ, ਜੋਤਾ ਤੇ ਮੋਟਾ। ਮੋਟਾ ਕਹਿੰਦੇ ਸਾਡੇ ਗਗਨ ਜਲਾਲ ਦਾ ਸਾਥੀ ਹੈ। ਗਗਨ ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਪਰ ਉਹਦੀਆਂ ਯਾਦਾਂ ਨੇ ਮੇਰੇ ਵੀਰੋ। ਜਲਾਲ ਵਾਲਾ ਗਗਨ ਪ੍ਰਸਿੱਧ ਕਬੱਡੀ ਖਿਡਾਰੀ, ਉਹਦਾ ਸਾਥੀ ਖਿਡਾਰੀ ਜਿਹੜਾ ਮੋਟਾ ਕੌਂਕਿਆਂ ਵਾਲਾ, ਚਾਹੇ ਅਮਨੇ ਦੀ ਗੱਲ ਹੈ ਔਰ ਚਾਹੇ ਮੇਰੇ ਵੀਰੋ ਇੰਦਰਜੀਤ ਕਲਸੀਆਂ ਦੀ ਗੱਲ ਹੈ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਨੌਜਵਾਨ ਅੰਬਾ ਸੁਰ ਸਿੰਘ ਦੀ ਧਰਤੀ ਦਾ ਅੰਬਾ ਕਬੱਡੀ ਪਾ ਰਿਹਾ ਹੈ ਔਰ ਪੁਆਇੰਟ ਦਾ ਫੈਸਲਾ ਹੋ ਚੁੱਕਿਆ ਵੀ ਜਿਹੜਾ ਹੈ ਸਿੰਘ ਸਭਾ ਕਬੱਡੀ ਕਲੱਬ ਦੇ ਹਿੱਸੇ ਜੁੜਦਾ ਹੋਇਆ ਹੈ। ਔਰ ਅਗਲੀ ਕਬੱਡੀ ਕੌਣ ਪਾਵੇਗਾ? ਅਗਲੀ ਕਬੱਡੀ ਗੱਗੂ ਬਲੇਰ ਖਾਨਪੁਰ ਵਾਲਾ, ਬਲੇਰ ਖਾਨਪੁਰੀਆ ਸੁਰਿੰਦਰ ਸਿੰਘ ਤੇ ਪ੍ਰਨਾਮ ਸਿੰਘ ਜੀ ਹੇਰ ਵੱਲੋਂ $50 ਜੋਤੇ ਲਈ ਹੈ ਤੇ $50 ਆਏ ਹੈ ਯਾਦੇ ਦੇ ਲਈ। ਲਓ ਔਲਖਾਂ ਵਾਲਾ ਅਮਰਤ ਕਦੇ ਨੰਗਲੰਬੀਆਂ ਦੇ ਕਬੱਡੀ ਕੱਪ ਤੋਂ ਟਰੈਕਟਰ ਜਿੱਤਦਾ ਤੇ ਕਬੱਡੀ ਦੇ ਵਿੱਚ ਅਕਸਰ ਕਹਿ ਦਿੰਦੇ ਆ ਵੀ ਕਬੱਡੀ 'ਚ ਡਰੱਗ ਆ, ਇਦਾਂ ਉਦਾਂ ਚੰਗੀਆਂ ਚੀਜ਼ਾਂ ਬਹੁਤ ਘੱਟ ਬਦਨਾਮ ਕਰਦੇ ਆ, ਪਰ ਨੰਗਲੰਬੀਆਂ ਦੇ ਕੱਪ ਤੋਂ ਜਦੋਂ ਅਮਰਤ ਨੇ ਟਰੈਕਟਰ ਜਿੱਤਿਆ ਨਾ ਤੇ ਫਿਰ ਡਰੱਗ ਟੈਸਟ ਹੋ ਕੇ ਟਰੈਕਟਰ ਦਿੱਤਾ ਗਿਆ। ਪਰ ਔਲਖਾਂ ਵਾਲਾ ਕਬੱਡੀ ਵੀ ਪਾ ਗਿਆ। ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਇਹ ਆਲ ਰਾਉਂਡਰ ਹੈ ਮੇਰੇ ਵੀਰੋ, ਇਹ ਆਲ ਰਾਉਂਡਰ ਹੈ। ਇਹ ਅੜੇ ਮੈਚ ਦੇ ਵਿੱਚ ਪਾ ਦਿੰਦਾ ਹੈ, ਆੜੇ ਮੈਚ ਦੇ ਵਿੱਚ ਕਬੱਡੀਆਂ ਵੀ ਪਾ ਦਿੰਦਾ ਅਮਰਤ ਔਲਖਾਂ ਵਾਲਾ। ਲੈ ਵੀ ਜੋਤੀ ਆ ਗਿਆ ਨਜ਼ਾਰਾ, ਐਨ ਠੱਠ ਵੱਜ ਗਿਆ ਮੇਰੇ ਵੀਰੇ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਪੰਨੂ ਗੁਰਦਾਸਪੁਰੀਆ ਸਰਦਾਰ ਦੇ ਨਾਲ ਟੱਕਰ ਹੈ। ਗੱਗੀ ਨਾਂ ਦੱਸੀ ਸਜਾਫੀ ਦਾ ਕੀ ਹੈ? ਹਰਮਨ ਹੈ ਜਲੰਧਰ ਵਾਲਾ, ਰੁਪਿੰਦਰ ਸਿੰਘ ਹਰਮਨ ਹੈ ਜਲੰਧਰ ਵਾਲਾ। ਲਓ ਹਰਮਨ ਜਲੰਧਰ ਵਾਲਾ ਤੇ ਪੰਨੂ ਗੁਰਦਾਸਪੁਰੀਆ ਕਿ ਕਾਦਾ ਹੋਇਆ ਪਰਦੇਸੀ ਚੰਨ ਵਰਗਿਆ ਹਾਣ ਦਿਆ, ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦਿਆ। ਇਹ ਹੈ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਨਾ ਕਰ ਤਰਪਾਈਆਂ ਉਧੜੇ ਕਾਜਾਂ ਨੂੰ। ਟੈਰੀ ਵੱਲੋਂ $50 ਹੈ ਹਰਮਨ ਦੇ ਲਈ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਫਿਰ ਕਬੱਡੀ ਅੰਬੇ ਦੀ ਕਬੱਡੀ, ਅੰਬੇ ਦੀ ਕਬੱਡੀ, ਅੰਬੇ ਦੀ ਗੱਲ ਵੱਡੀ, ਅੰਬੇ ਦੀ ਕਬੱਡੀ ਤੇ ਪੁਆਇੰਟ ਵੀ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਇਧਰ ਘੁੱਦਾ ਸੁਲਤਾਨ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਦੀ ਟੀਮ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀ ਹੈ ਔਰ ਅਗਲਾ ਮੈਚ ਹੋਵੇਗਾ। ਮੈਂ ਬੇਨਤੀ ਕਰੂੰਗਾ ਸਾਡੇ ਸੇਵਾਦਾਰਾਂ ਨੂੰ ਵੀ ਪਲੀਜ਼ ਪਾਣੀ ਜ਼ਰੂਰ ਪੁੱਜਦਾ ਕਰ ਦਿਓ। ਵਿਨੇ ਖੱਤਰੀ ਵੀ ਪੁੱਜਿਆ, ਹਰਮਨ ਦੇ ਨਾਲ ਯਾਰੀ ਹੈ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹਰਿਆਣੇ ਦੀ ਧਰਤੀ ਦਾ ਸ਼ੋਹਰਾ ਤੇ ਨਾਲ ਜਿੰਦਰੀ ਰਾਏ ਹੈ ਔਰ ਅਮਨੀ ਹੁਣੀ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਨੰਬਰ ਸੋਨੀ ਸੀਹਾ ਦੌਦ ਪਿੰਡ ਵਾਲਾ ਮੇਰੇ ਵੀਰੋ ਜੋੜ ਗਿਆ ਆਪਣੀ ਟੀਮ ਦੇ ਲਈ। 4ਵੀਂ ਨੌਜਵਾਨ ਪਾ ਵੀ ਗੱਭਰੂਆ ਕਬੱਡੀ ਮੈਚ ਫਸਿਆ ਪਿਆ ਮੇਰੇ ਵੀਰੋ। ਰੁਪਿੰਦਰ ਆ ਮੁੰਡਾ ਜਿਹੜਾ ਰੇਡ ਤੇ ਚੱਲਿਆ ਨਾ, ਮਾਲਕ ਖੜਾ ਕਹਿੰਦਾ ਮੇਰੇ ਨਾਲ ਨਾ ਟਰੱਕ ਚਲਾਉਂਦਾ ਵੀ ਇਹਦੇ ਤੇ ਰੁਪਈਏ ਮੈਂ ਡਾਲਰ ਜ਼ਰੂਰ ਦੇਣੇ ਆ। ਲੈ ਵੀ ਕਿੰਨੇ ਆ? $50। ਹੁਣ ਪੇਚ ਨਾ ਕੱਟ ਲਈ। ਲਓ ਦੀਪ ਬੜੈਚ, ਦੀਪ ਦੀ ਕਬੱਡੀ ਹੈ, ਦੀਪ ਦੀ ਕਬੱਡੀ, ਦੀਪ ਬੜੈਚ ਵਾਲਾ ਤੇ ਦੂਜੇ ਪਾਸੇ ਗਿੱਟਾ ਪਰ ਪੁਆਇੰਟ। ਲੈ ਵੀ ਮੁੰਡਿਆ $50 ਉਹਨੂੰ ਪਹੁੰਚਦੇ ਕਰਦੇ ਆ ਕਿ ਸੱਚੇ ਪਾਤਸ਼ਾਹ ਤੇਰੀ ਕਮਾਈ ਦੇ ਵਿੱਚ ਬਰਕਤ ਪਾਵੇ। $50 ਸੁਰਿੰਦਰ ਸਿੰਘ ਜੀ ਕਿਹਦੇ ਲਈ ਹੈ? ਹਰਮਨ ਦੇ ਲਈ। ਕੂਨਰ ਸਾਹਿਬ ਵੱਲੋਂ $50 ਬੜੈਚ ਦੇ ਲਈ। ਕੂਨਰ ਸਾਹਿਬ ਆ ਵੀ ਲੈ ਜਾਓ $50 ਉਹਦੇ, ਇਹ ਉਹਦੇ ਮੁੰਡੇ ਦੇ ਬੜੈਚ ਦੇ ਦੀਪ ਦੇ। ਲਓ ਜੋਤੇ ਦੀ ਕਬੱਡੀ ਹੈ, ਜੋਤੇ ਦੀ ਕਬੱਡੀ ਹੈ। ਔਲਖਾਂ ਵਾਲਿਆ ਉਹ ਦੁਨੀਆ ਕੁਝ ਵੇਖਣਾ ਚਾਹੁੰਦੀ ਹੈ ਪਰ ਦੂਜੇ ਪਾਸੇ ਮੁੰਡਾ ਕਹਿੰਦੇ ਸੀਹਾਂ ਦੌਦ ਪਿੰਡ ਦਾ ਸੋਨੀ ਥੱਲੇ ਡਿੱਗਿਆ। ਉੱਠ ਓਏ ਮੁੰਡਿਆ, ਹਰਮਨ ਨੇ ਠਾਇਆ ਹੈ ਵੀ ਉੱਠ ਕੇ ਖੜਾ ਹੋ, ਕੋਈ ਗੱਲ ਨਹੀਂ ਹਾਲੇ ਤੇ ਮੈਚ ਪਿਆ ਤੇ ਕਬੱਡੀ ਦੇ ਕਹਿੰਦੇ ਅੰਬਾ ਗਿਆ ਤੇ ਮਾਈਕ ਦਾ ਨਜ਼ਾਰਾ ਕਹਿੰਦੇ ਜਲਾਲਾ ਨੇ ਲਿਆ। ਲਓ ਅੰਬਾ ਖੂੰਜੇ ਵੱਲ ਵੇਖਦਾ ਵੀ ਜਾਫੀ ਸੈੱਟ ਇੱਥੇ ਲੈ ਕੇ ਜਾਣਗੇ ਕਿਉਂਕਿ ਸੁਰਖਪੁਰੀਏ ਨੇ ਸਿਖਾ ਦਿੱਤਾ ਵੀ ਸੈੱਟ ਉੱਥੇ ਲੈ ਜਾਓ। ਪਰ ਦੂਜੇ ਪਾਸੇ ਧੱਕੇ ਵਾਹ ਉਹ ਮਾਝੇ ਵਾਲਿਓ, ਜੇ ਅੰਬੇ ਦੀ ਖੇਡ ਵਧੀਆ ਲੱਗਦੀ ਆ ਤੇ ਇੱਕ ਵਾਰੀ ਹੱਲਾ ਗੁੱਲਾ ਐਨ ਸਵਾਦ ਹੈ ਕਬੱਡੀ ਦਾ ਬਈ। ਦਰਸ਼ਕ ਵੀਰੋ ਐਨ ਨਜ਼ਾਰਾ ਵੱਖਰਾ ਹੈ ਮੇਰੇ ਵੀਰੋ। ਲੈ ਵੀ ਇਸ ਵੇਲੇ ਗੁਰਿੰਦਰ ਕੱਲ ਨੂੰ ਥੋੜਾ ਸੈੱਟ ਕਰਨਾ ਪੈਣਾ ਚਾਰੇ ਮਾਈਕਾਂ ਨੂੰ ਨੌਜਵਾਨਾਂ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਇੱਕ ਕਬੱਡੀ ਹੈ ਮੇਰੇ ਵੀਰੋ। ਆ ਇਹਦੇ ਓਕੇ ਆ ਇਧਰੋਂ ਲਾਸਟ ਤੇ ਕਿ ਉਧਰੋਂ ਪਊਗੀ। ਬਹੁਤ ਬਹੁਤ ਧੰਨਵਾਦ। ਔਰ ਸਾਹਮਣੇ ਗੱਗੂ ਬਲੇਰ ਖਾਨਪੁਰ ਵਾਲਾ ਕੌਣ ਪਾਵੇਗਾ? ਗੋਪੀ ਜਨੇਤਪੁਰੀਆ ਪਾਵੇਗਾ ਮੇਰੇ ਵੀਰੋ। ਇਹ ਸਮਾਂ ਦੱਸੇਗਾ ਵੀ ਕੌਣ ਜੇਤੂ ਹੈ ਮੇਰੇ ਵੀਰੋ। ਇਹ ਗੱਲ ਸਮੇਂ ਦੀ ਹੋਣੀ ਹੈ। ਆਜ਼ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੇਰੇ ਵੀਰੋ। ਬਹੁਤ ਵੱਡੀ ਸਪੋਰਟ ਹੈ ਆਜ਼ ਗਰੁੱਪ ਦੀ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਗੋਪੀ ਜਨੇਤਪੁਰੇ ਪਿੰਡ ਵਾਲਾ 4 ਜਾਫੀ। ਹੁਣ 4 ਦੇ ਵਿੱਚੋਂ ਨੌਜਵਾਨ ਨੇ ਕੀਤੀ ਕੋਸ਼ਿਸ਼ ਤੇ ਪੁਆਇੰਟ।
ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਧਾਵੀ ਦਾ ਹੈ ਉਧਰ ਔਰ ਪੁਆਇੰਟ ਇਸ ਵੇਲੇ ਗਾਲ ਵਾਲੇ ਵੀਰਾਂ ਵੱਲੋਂ $50 ਅੰਬੇ ਲਈ ਆਏ ਹੈ। ਗਾਲ ਵਾਲੇ ਵੀਰਾਂ ਵੱਲੋਂ $50। ਮੈਚ ਸਮਾਪਤ ਹੈ। ਸੇਖੋ ਚਾਰਾਂ ਜਾਂ ਉਧਰ ਬਹੁਤ ਵੱਡਾ ਧੰਨਵਾਦ ਹੈ ਬੂਲਵਰ ਸਟੋਰ ਤੋਂ ਸੰਦੀਪ ਧਾਮੀ ਤੇ ਜਗਰੂਪ ਮੱਲੀ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਅਮਰਜੀਤ ਸਿੰਘ ਜੀ ਬੈਂਸ ਹੋਣਾ ਦਾ। ਸਾਰੀ ਬਨਾਨੇ ਦੀ ਸੇਵਾ ਉਹਨਾਂ ਵੱਲੋਂ ਆਈ ਹੈ। ਮੇਰੇ ਕੋਲੋਂ ਯੋਧਾ ਤੇ ਜੋਤਾ ਤੇ ਸੁਰਖਪੁਰੀਆ ਯਾਦਾ ਆਪਣੇ ਡਾਲਰ ਲੈ ਜਾਣ ਮੇਰੇ ਕੋਲ ਆ ਕੇ ਤੇ ਨਾਲ ਦੀ ਨਾਲ ਅੰਬਾ ਵੀ ਮੇਰੇ ਕੋਲੋਂ ਆਪਣੇ ਪੈਸੇ ਪ੍ਰਾਪਤ ਕਰੇ। ਸੋਨੀ ਸੀਆਂ ਦਾ ਦੇ ਲਈ, ਮੋਟੇ ਕੌਂਕਿਆਂ ਵਾਲੇ ਦੇ ਲਈ, ਹਰਮਨ ਸੇਖੋਂ ਦੇ ਲਈ ਤੇ ਅਮਰਤੌਲ ਖਿਲੇ ਲਈ $50 ਟੈਰੀ ਕੂਨਰ ਹੋਣਾ ਵੱਲੋਂ ਆਏ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਮੁੱਚੀ ਮੈਨੇਜਮੈਂਟ ਦਾ। ਬਹੁਤ ਧੰਨਵਾਦ ਹੈ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਹੋਣਾ ਦਾ, ਹਰਿੰਦਰ ਸਿੰਘ ਜੀ ਸੋਹੀ ਹੋਣਾ ਦਾ, ਕਿਆ ਬਾਤ ਹੈ। ਤੇ ਨਾਲ ਗੁਰਿੰਦਰ ਸਿੰਘ ਜੀ ਭੰਗਲ, ਸਾਬੀ ਘੁੰਮਣ, ਸੁਲੱਖਣ ਸਿੰਘ ਜੀ ਛੇਤਰਾ, ਇਕਬਾਲ ਸਿੰਘ ਜੀ ਗਰੇਵਾਲ, ਇਕਬਾਲ ਸਿੰਘ ਜੀ ਰਾਏ, ਮੇਜਰ ਸਿੰਘ ਜੀ ਸਿੱਧੂ, ਮਨਜੀਤ ਸਿੱਧੂ ਜੀ ਹੋਣਾ ਦਾ, ਸੁਖਜਿੰਦਰ ਸਿੰਘ ਜੀ ਸ਼ੋਕਰ ਹੋਣਾ ਦਾ, ਅਮਰਜੀਤ ਸਿੰਘ ਜੀ ਬੈਂਸ ਹੋਣਾ ਦਾ ਹੁਣੇ ਜ਼ਿਕਰ ਹੋ ਕੇ ਹਟਿਆ ਹੈ, ਔਰ ਪਰਮਜੀਤ ਸਿੰਘ ਜੀ ਸੰਧੂ, ਨਵਦੀਪ ਸਿੰਘ ਜੀ ਨਾਗਰਾ, ਜਗਤਾਰ ਸਿੰਘ ਜੀ ਰਾਏ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਮੁੱਚੀ ਮੈਨੇਜਮੈਂਟ ਹੈ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਮੇਰੇ ਵੀਰੋ, ਐਨ ਕਹਿੰਦੇ ਦੁਨੀਆ ਦੇ ਸਟਾਰ ਕਬੱਡੀ ਖਿਡਾਰੀ ਮੈਂ ਵੇਖ ਰਿਹਾ ਜਲਾਲਪੁਰੀਏ ਪਾਲੇ ਦੇ ਨਾਲ ਜੋਤੀ ਰਾਏ ਦੀ ਕਹਿੰਦੇ ਯਾਰੀ ਹੈ ਮੇਰੇ ਵੀਰੋ। ਅੱਜ ਤਾਂਿਓ ਤੇ ਸਪੈਸ਼ਲ ਫਲਾਈਟ ਲੈ ਕੇ ਮੇਰੇ ਵੀਰੋ ਕੈਨੇਡਾ ਤੋਂ ਨੌਜਵਾਨ ਖੇਡਣ ਦੇ ਲਈ ਪੁੱਜਿਆ। ਸੁਲਤਾਨ ਵਰਗੇ ਅਮਨ ਟਿੱਬਾ ਆਇਆ ਹੋਇਆ ਹੈ ਔਰ ਗੁਰਲਾਲ ਤੇ ਵੱਡੀ ਜ਼ਿੰਮੇਵਾਰੀ ਹੈ। ਜਗਦੀਪ ਮਰਨਾਈਆਂ ਦੀ ਗੱਲ ਹੁੰਦੀ ਹੈ ਔਰ ਤੀਰਥ ਨੌਜਵਾਨ ਗੱਗੂ ਵਰਗੇ। ਔਰ ਇਧਰ ਮੈਂ ਵੇਖਦਾ ਵੀ ਲੈ ਵੀ ਰਵੀ ਸਾਹੋ ਕਿਆ ਵਾਲਿਆ ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ ਬਲਜਿੰਦਰ ਸਿੰਘ ਜੀ ਬਾਸੀ ਸਾਹਿਬ, ਇਧਰ ਸਾਡੇ ਭੋਲਾ ਸਮਰਾ ਜੀ, ਸਾਰੇ ਸਤਿਕਾਰਤ ਵੀਰ ਨੇ ਖੇਡ ਕਬੱਡੀ ਦੇ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ। ਜਿੰਨੀ ਵੀ ਬ੍ਰੈਡ ਪਕੌੜੇ ਦੀ ਸੇਵਾ ਹੈ ਉਹ ਸਮੁੱਚੀ ਬੁਲਗੁਲਗੇ ਦੀ ਸੰਗਤ ਵੱਲੋਂ ਕੀਤੀ ਗਈ ਹੈ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਜਿੱਥੋਂ ਵੀ ਜਿੰਨੀ ਵੀ ਸੇਵਾ ਆਈ ਹੈ ਬਾਬਾ ਨਾਨਕ ਆਪ ਜਾਣੀ ਜਾਣ ਹੈ। ਬਾਬਾ ਨਾਨਕ 13 ਤੋਲਦਾ ਹੈ, ਉਹ ਕਮੀ ਨਹੀਂ ਛੱਡਦਾ। ਸੋ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਬਹੁਤ ਰੌਣਕ ਹੈ। ਜਿੰਨੀ ਰੌਣਕ ਇੱਥੇ ਹੈ ਗਰਾਊਂਡ ਦੇ ਲਾਗੇ, ਜਦੋਂ ਮੈਂ ਬਾਹਰ ਗਿਆ ਤੇ ਉਨੀ ਰੌਣਕ ਬਾਹਰਲੀ ਸਾਈਡ ਸੀਗੀ। ਜੋਤੀ ਬਹੁਤ ਆਨੰਦ ਆਇਆ। ਇਦਾਂ ਲੱਗਦਾ ਵੀ ਜਿਵੇਂ ਆਪਦੇ ਪਿੰਡ ਫਿਰਦੇ ਹੁੰਨੇ ਆ। ਐਨ ਸਵਾਦ ਆ ਗਿਆ। ਸੋ ਆਓ ਜੀ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਕਰਵਾਈਏ ਸ਼ੁਰੂ। ਹੈਲੋ ਮੈਚ ਇੱਕ ਪਾਸੇ ਟੀਮ ਜਿਹੜੀ ਚਲੀ ਗਈ ਹੈ ਸਿਡਨੀ ਵੈਸਟਰਨ ਖਾਲਸਾ ਸਿਡਨੀ ਦੀ। ਸਿਡਨੀ ਵਾਲਿਓ ਟੀਮਾਂ ਬਹੁਤ ਬਣਾਈ ਬੈਠੇ ਹੋ। ਤੇ ਦੂਜੇ ਪਾਸੇ ਟੀਮ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ। ਜੋਤੀ ਰਾਏ ਹੋਣਾ ਦੀ, ਗੁਰਦਿਆਲ ਰਾਏ ਹੋਣਾ ਦੀ, ਸਾਬੀ ਹੋਣਾ ਦੀ, ਸੋਹੀ ਹੋਣਾ ਦੀ, ਸੁਲੱਖਣ ਸਿੰਘ ਜੀ ਛੇਤਰਾ ਹੋਣਾ ਦੀ ਟੀਮ ਹੈ ਜਿਹੜੇ ਆਪਣੀ ਮਿਹਨਤ ਦੇ ਵਿੱਚੋਂ ਕਹਿੰਦੇ ਵੱਡੇ ਪੱਧਰ ਤੇ ਲੱਖਾਂ ਡਾਲਰ ਖਰਚਦੇ ਆ। ਇਹ ਕਿਰਤ ਕਮਾਈ ਦਾ ਲੱਖਾਂ ਡਾਲਰ ਹੈ। ਜਦੋਂ ਸੰਦੀਪ ਦੀ ਮੌਤ ਹੋਈ ਨਾ ਬੇਵਕਤੀ ਤੇ ਕਈ ਆਖ ਰਹੇ ਸਨ ਵੀ ਕਬੱਡੀ ਵਾਲੇ ਜਿਹੜੇ ਪ੍ਰਮੋਟਰ 2 ਨੰਬਰ ਦਾ ਪੈਸਾ ਲਾਉਂਦੇ ਆ, ਪਰ ਨਹੀਂ, ਇਹ ਮਿਹਨਤ ਦੀ ਕਮਾਈ ਦੇ ਨਾਲ ਇਹਨਾਂ ਖਿਡਾਰੀਆਂ ਦੇ ਖਰਚਾ ਕੀਤਾ ਜਾਂਦਾ ਹੈ। ਮੈਂ ਅਕਸਰ ਕਹਿੰਦਾ ਹੁੰਦਾ ਬਈ ਕਬੱਡੀ ਦੇ ਵਿੱਚ ਖਾਣ ਖੱਟਣ ਨੂੰ ਕੁਝ ਨਹੀਂ ਪ੍ਰਮੋਟਰਾਂ ਲਈ, ਇਹ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਖੇਡ ਹੈ। ਇਹ ਸਿਰਫ ਤੇ ਸਿਰਫ ਇਹ ਕਬੱਡੀ ਪਲੇਅਰਾਂ ਤੇ ਪੈਸਾ ਆਪਣੀ ਮਿਹਨਤ ਦੇ ਵਿੱਚੋਂ ਲਾਉਂਦੇ ਆ ਤੇ ਤਾਂ ਜਾ ਕੇ ਫਿਰ ਤੁਹਾਨੂੰ ਐਡੇ ਐਡੇ ਮੱਲ ਵੇਖਣ ਨੂੰ ਮਿਲਦੇ ਆ। ਸੁਲਤਾਨ ਆਇਆ, ਪਾਲਾ ਆਇਆ, ਨਾਲ ਮਾਲੇ ਵਾਲਾ ਪਾਲ ਆਇਆ ਹੋਇਆ। ਇਹ ਛੋਟੀਆਂ ਗੱਲਾਂ ਨਹੀਂ ਮੇਰੇ ਦਰਸ਼ਕ ਵੀਰੋ। ਲਓ ਮੈਚ ਦੀ ਆਪਾਂ ਗੱਲ ਕਰੀਏ ਤੇ ਬਾਕੀ ਗੱਲਾਂ ਨਾਲ ਦੀ ਨਾਲ। ਪਹਿਲੀ ਕਬੱਡੀ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਮੁੱਦਕੀ ਦੇ ਇਲਾਕੇ ਦਾ ਮੁੰਡਾ ਪਾਲ ਮਾਲੇ ਦੀ ਧਰਤੀ ਦਾ ਜ਼ਿਲ੍ਹਾ ਮੋਗਾ ਵਾਲਾ ਕਬੱਡੀ ਪਾ ਰਿਹਾ ਹੈ ਤੇ 4 ਜਾਫੀ ਤਿਆਰ ਹੈ। ਇੱਕ ਪਾਸੇ ਟਿੱਬੇ ਪਿੰਡ ਦਾ ਅਮਨ ਲੱਗਿਆ ਹੋਇਆ ਜਿਹਦਾ ਜੱਦੀ ਪਿੰਡ ਸਾਇਦਪੁਰਾ, ਪਰ ਇਹ ਕਹਿੰਦੇ ਜਲਾਲਪੁਰੀਆ ਪਾਲਾ ਪੰਜਾਬ ਦੇ ਵਿੱਚ ਉਦਾਂ ਤੇ 10 ਹੈ ਪਰ ਇਹਦਾ ਲੋਈਆਂ ਦੇ ਕੋਲੇ ਹੈ ਜਿਹਦੀ ਟੱਕਰ ਨੂੰ ਦੁਨੀਆ ਵੇਖਣ ਨੂੰ ਤਰਸ ਜਾਂਦੀ ਹੈ ਤੇ ਜੋਤੀ ਰਾਏ ਹੁਣੀ ਹਰ ਸਾਲ ਦਿਖਾ ਦਿੰਦੇ ਆ। ਲਓ ਅਗਲੀ ਕਬੱਡੀ। ਕਿਉਂ ਵੀ ਦਰਸ਼ਕ ਵੀਰੋ ਮੁੰਡਾ ਕਰੂ ਕਮਾਲ ਕੇ ਨਹੀਂ,
ਐਨ ਆਨੰਦ ਆਊ ਮੇਰੇ ਵੀਰੋ। ਆ ਮੈਚ ਦਾ ਦੁਨੀਆ ਆਨੰਦ ਮਾਣੂਗੀ। ਇੱਕ ਪਾਸੇ ਰਵੀ ਔਰ ਦੂਜੇ ਪਾਸੇ ਸੁਲਤਾਨ ਇੱਕੋ ਖੇਡ ਕਲੱਬ ਦੇ ਲਈ ਖੇਡੇ। ਔਰ ਵੇਖਣਾ ਸ਼ਮਸ਼ਪੁਰੀਆ ਸੁਲਤਾਨ ਜ਼ਿੰਮੇਵਾਰੀ ਵੱਡੀ ਹੈ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ। 4 ਜਾਫੀ ਤਿਆਰ ਬਰ ਤਿਆਰ ਨੇ। ਇੱਕ ਪਾਸੇ ਅਮਨ ਹੈ ਟਿੱਬੇ ਦੀ ਧਰਤੀ ਦਾ, ਔਰ ਸਾਹਮਣੇ ਮੇਰੇ ਵੀਰੋ ਧੂਰ ਕੋਟੀਏ ਗੋਪੀ ਵਾਲਾ ਅੰਦਾਜ਼ ਨੌਜਵਾਨ ਨੇ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਦਾ, ਗੁਰਲਾਲ ਨੂੰ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਟਿੱਬੇ ਵਾਲਾ ਅਮਨ ਇਹ ਨੌਜਵਾਨ ਪ੍ਰਸਿੱਧ ਕਬੱਡੀ ਖਿਡਾਰੀ। ਔਰ ਦੂਜੇ ਪਾਸੇ ਛੰਨੋ ਹੈ ਬਲੇਰ ਖਾਨਪੁਰ ਪਿੰਡ ਹੈ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਿ ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ ਇਹ ਕੌਣ ਹੈ? ਇਹ ਰਵੀ ਹੈ ਸਾਹੋਕੇ ਵਾਲਾ। ਰਵੀ ਸਾਹੋਕੇ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਪੁਆਇੰਟ ਰਵੀ ਸਾਹੋਕੇ ਵਾਲੇ ਨੇ। ਇਹ ਬਾਬੂ ਰਜਵਾਲੀ ਦਾ ਪਿੰਡ ਹੈ ਰਵੀ ਸਾਹੋਕੇ ਪਿੰਡ ਦਾ, ਜਿਹਨੇ ਹੁਣ ਜੱਫਾ ਲਾਇਆ। ਲੋ ਪਾਲ ਮਾਲੇ ਵਾਲਾ ਕਬੱਡੀ ਆਇਆ। 4 ਨੇ, 4 ਦੇ ਵਿੱਚ ਇੱਕ ਪਾਸੇ ਘੁੱਦਾ ਕਾਲੇ ਸੰਘਿਆਂ ਦਾ ਜਵਾਰੇ ਹੁਣਾਂ ਦਾ ਪਿੰਡੂ ਹੈ। ਲੋ ਤੋਚੀ ਹੁਣਾਂ ਦਾ ਪਿੰਡੂ ਕੋਸ਼ਿਸ਼ ਤੇ ਕਰਦਾ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ। ਜੱਦੀ ਪਿੰਡ ਕਹਿੰਦੇ ਜੱਟ ਦਾ ਸਿੰਧੜਾ, ਇੱਕ ਸਿੰਧੜ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਹੈ, ਪਰ ਇਹਦਾ ਸਿੰਧੜਾ ਪਿੰਡ ਜਲਾਲਪੁਰ ਦੇ ਵਿੱਚ ਲੋਹੀਆਂ ਦੇ ਕੋਲ ਜਲਾਲਪੁਰ ਦੇ ਲਾਗੇ ਕਰਕੇ ਇਹ ਹੈ ਜਲੰਧਰ ਵਾਲਾ ਗੁਰਲਾਲ। ਗੁਰਲਾਲ ਗੁਰਲਾਲ ਰਵੀ ਸਾਹੋਕਿਆਂ ਵਾਲਾ ਬਗਲ ਭਰੀ ਗਈ ਹੈ, ਕੈਂਚੀ ਵੱਜ ਗਈ ਹੈ, ਕਿੱਟਾ ਫੜਿਆ ਗਿਆ, ਪਰ ਪੁਆਇੰਟ ਉਂਗਲ ਖੜੀ ਮੁੰਡੇ ਦੀ ਦੱਸਦੀ ਹੈ। ਗੁਰਲਾਲ ਕਿ ਬੁਰਜਾਂ ਵਿੱਚੋਂ ਬੁਰਜ ਚੋਂ ਬੁਰਜ ਲਾਹੌਰ ਦਾ, ਲਾਲਾਂ ਵਿੱਚੋਂ ਲਾਲ ਤੇ ਗੁਰਲਾਲ ਘਨੌਰ ਦਾ। ਗੁਰਲਾਲ ਘਨੌਰ ਤੋਂ ਬਾਅਦ ਸਿੰਧੜਾ ਵਾਲੇ ਗੁਰਲਾਲ ਦਾ ਜਿਹੜਾ ਨਾਮ ਹੈ ਮੇਰੇ ਵੀਰੋ ਉਹ ਕਹਿੰਦੇ ਆਉਂਦਾ ਹੈ। ਔਰ ਸਾਹਮਣੇ ਮਾਲੇ ਵਾਲਾ ਪਾਲ ਹੈ, ਕਬੱਡੀ ਪਾ ਰਿਹਾ ਹੈ। ਇਸ ਵੇਲੇ 4 ਨੇ ਅਮਨ। ਆਓ ਅਮਨ ਟਿੱਬੇ ਵਾਲਾ ਮੇਰੇ ਵੀਰੋ ਕਮਾਲ ਕਰ ਗਿਆ ਹੈ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗਾ ਦੀ ਖੇਡ ਕਲੱਬ ਦੇ ਲਈ ਲਾ ਤਕੜਾ ਜੱਫਾ ਮੇਰੇ ਵੀਰੋ। ਨੌਜਵਾਨ ਨੇ ਕਮਾਲ ਦੀ ਖੇਡ ਦਿਖਾ ਦਿੱਤੀ ਹੈ। ਔਰ ਅਗਲੀ ਕਬੱਡੀ ਸ਼ਮਸ਼ਪੁਰੀਆ ਸੁਲਤਾਨ ਦਿੱਲੀ ਦਾ ਵੀਰ ਪ੍ਰੀਤਮ ਦਾ ਮੇਰੇ ਵੀਰੋ ਪੁੱਤਰ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਦਾ। ਇੱਕ ਪਾਸੇ ਕਹਿੰਦੇ ਨੌਜਵਾਨ ਮੇਰੇ ਵੀਰੋ ਰਵੀ ਸਾਹੋਕਿਆਂ ਵਾਲਾ ਹੈ ਤੇ ਬਾਹ ਤੇ ਸੰਦੀਪ ਦਾ ਟੈਟੂ ਬਣਾਇਆ ਹੈ। ਕਹਿੰਦਾ ਬਾਈ ਜਿੱਥੇ ਜਾਊਂ ਤੇ ਨਾਲ ਜਾਏਗਾ। ਇਹ ਪਿਆਰ ਹੈ, ਇਹ ਸਤਿਕਾਰ ਹੈ, ਇਹ ਯਾਰੀਆਂ ਹੈ। ਆਓ ਮੇਰੇ ਵੀਰੋ ਸੁਲਤਾਨ ਤੇ ਵੱਡੀ ਜ਼ਿੰਮੇਵਾਰੀ ਹੈ ਤੇ ਆਪਾਂ ਸਾਰੇ ਅਰਦਾਸ ਕਰੀਏ ਦਿਲੋਂ ਵੀ ਜਿੱਥੇ ਪਰਿਵਾਰ ਨੂੰ ਮੇਰੇ ਵੀਰੋ ਵਾਹਿਗੁਰੂ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ, ਹੌਸਲਾ ਬਖਸ਼ੇ, ਉੱਥੇ ਸੁਲਤਾਨ ਵਰਗੇ ਔਰ ਹੋਰ ਜਿੰਨੇ ਵੀ ਮੇਰੇ ਵੀਰੋ ਸੰਦੀਪ ਦੇ ਨਾਲ ਜੁੜੇ ਹੋਏ ਸਾਰੇ ਪਲੇਅਰਾਂ ਨੂੰ ਵਾਹਿਗੁਰੂ ਹੌਸਲਾ ਬਖਸ਼ੇ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ ਨੌਜਵਾਨ ਛੰਨੋ ਹੈ ਔਰ ਦੂਜੇ ਪਾਸੇ ਮੁਕਾਬਲਾ ਸਗ ਤੇ ਨੰਬਰ ਜਿਹੜਾ ਹੈ ਇਸ ਵੇਲੇ ਛੰਨੋ ਬਲੇਰ ਖਾਨਪੁਰੀਆ। ਗੁਰਲਾਲ ਫੇਰ ਆ ਗਿਆ ਨੌਜਵਾਨ ਗੱਗੀ ਚੱਕ ਨਾ ਮਾਈਕ। ਗੁਰਲਾਲ ਮਾਝੇ ਵਾਲਾ ਪਹਿਲਾਂ ਗੁਰਲਾਲ ਸੋਲ ਖੇਡ ਕੇ ਗਿਆ। ਇਹ ਗੁਰਲਾਲ ਆਸਲ ਵਾਲਾ ਕਬੱਡੀ ਪਾ ਰਿਹਾ ਤੇ 4 ਜਾਫੀ ਤਿਆਰ ਹੈ। 4 ਦੇ ਵਿੱਚੋਂ ਜਲਾਲਪੁਰੀਆ ਪਾਲਾ ਤਾਂ ਮੜਿਆਂ ਦਾ ਝਾਫਾ ਨਹੀਂ, ਪੁੱਠੇ ਸਿੱਧੇ ਦਾ ਮਾਰ ਕੇ ਚਾੜ ਦਾ ਕਟਾਪਾ ਨਹੀਂ। ਕਬੱਡੀ ਜਗਤ ਦਾ ਸਭ ਤੋਂ ਪਹਿਲੇ ਕਹਿੰਦੇ ਜੱਫੇ ਲਾਉਣ ਵਾਲਾ ਇਹ ਜਲਾਲਪੁਰੀਆ ਪਾਲਾ। ਗੱਲ ਅੱਗੇ ਕਰਾਂਗੇ। ਲਓ ਹੁਣ ਗੱਲ ਕਰੀਏ ਸੁਲਤਾਨ ਦੀ। ਸੁਲਤਾਨ ਇਹ ਵਾਂਸ ਅਪਨ ਟਾਈਮ ਮੋਈ ਵਾਲਾ ਸੁਲਤਾਨ ਨਹੀਂ, ਇਹ ਕਬੱਡੀ ਵਾਲਾ ਸੁਲਤਾਨ ਹੈ। ਪੰਜਾਬ ਦੇ ਵਿੱਚ ਸ਼ਮਸ਼ਪੁਰ ਪਿੰਡ 9 ਨੇ, ਪਰ ਕਹਿੰਦੇ ਸ਼ਮਸ਼ਪੁਰ ਪਿੰਡ ਭਾਦਸੋਂ ਦੇ ਕੋਲੇ ਪੈ ਜਾਂਦਾ ਹੈ। ਕੱਲੇ ਪਟਿਆਲੇ 'ਚ ਸ਼ਮਸ਼ਪੁਰ 3 ਨੇ, ਪਰ ਇਹਦੇ ਵਾਲਾ ਸ਼ਮਸ਼ਪੁਰ ਭਾਦਸੋਂ ਦੇ ਕੋਲੇ ਪੈਂਦਾ ਹੈ। ਭੜੀ ਪਨੇਚਾਂ ਦਾ ਇਲਾਕਾ ਹੈ, ਪਰ ਸਾਹਮਣੇ ਪਾਲ ਮਾਲੇ ਵਾਲਾ। ਕਬੱਡੀ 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 ਪਾਲਾ ਤੇ ਪਾਲ ਤੇ ਪਾਲਾ ਹੋਊ ਲਾਲਾ ਪਾਲ ਤੇ ਪਾਲਾ ਟੱਕਰ ਸਵਾਦ ਹੈ ਕਬੱਡੀ ਦਾ। ਆਨੰਦ ਆ ਗਿਆ ਬਈ। ਮੁੰਡਾ ਨਵਾਂ ਆਇਆ ਪੰਜਾਬ ਤੋਂ ਬਈ। ਦਰਸ਼ਕ ਵੀਰੋ ਦਿਲੋਂ ਖੇਡ ਵਧੀਆ ਲੱਗੀ। ਪਾਲ ਮਾਲੇ ਵਾਲੀ ਦਿੱਤਾ ਇੱਕ ਵਾਰੀ, ਸੰਗਤ ਖੁਸ਼ ਹੈ। ਲੈ ਵੀ ਪਾਲ ਹੋਰ ਤਰੱਕੀਆਂ ਕਰਨਾ ਹੋ ਜਾਣਾ, ਹੋਰ ਤਰੱਕੀਆਂ ਕਰ ਲਓ। ਗੁਰਲਾਲ ਕਦੇ ਗੁਰਲਾਲ ਕਬੱਡੀਆਂ ਪਾਉਂਦਾ ਹੈ। ਔਰ ਰਵੀ ਸਾਹੋਕਿਆਂ ਵਾਲਾ ਰਵੀ ਤੇ ਗੁਰਲਾਲ ਸਿੰਧੜਾ ਵਾਲਾ। ਉਹ ਮਾਰੀ ਛਾਲ ਬਾਹ ਗੁਰਲਾਲ ਸਿੰਧੜਾ ਪਿੰਡ ਹੈ। ਛਾਲ ਲਾ ਕੇ ਜ਼ੋਰ ਪੱਟਾ ਝਮਕਣਾ ਕਮਾਲ ਜਿਹਾ ਹੋ ਗਿਆ। ਖਹਿਰਿਆਂ ਦਾ ਜਿੰਦੂ ਆਖੇ ਹੱਥ ਲਾ ਕੇ ਧਾਵੀ ਹੋ ਗਿਆ। ਲੋ ਰਾਜਵੀਰ ਦੀ ਕਬੱਡੀ ਹੈ। 4 ਨੇ। ਹਾਂ ਵੀ ਡੈਂਪੀ ਸਿਆ ਤੇਰੀ ਟੀਮ ਮੁੰਡਿਆਂ ਨੂੰ ਕਹਿ ਦੇ ਹੌਸਲਾ, ਪਰ ਟੱਕਰ ਆ ਵੀ ਸਿਰੇ ਦੀ। ਜਲਾਲਪੁਰੀਏ ਪਾਲੇ ਦੀ ਪਿੱਠ ਤੇ ਬਣਿਆ ਹੋਇਆ ਟੈਟੂ ਐਨ ਦੁਨੀਆ ਦੇ ਦਿਲ ਠੱਗਦਾ। ਉਹ ਲੋਕਾਂ ਨੂੰ ਜੱਫਾ ਸੋਹਣਾ ਲੱਗਦਾ। ਜਲਾਲਪੁਰੀਆ ਪਾਲਾ ਤੇ ਰਾਜਵੀਰ ਸਿੰਘ। ਉਹ ਵਾਹ ਓਏ ਪਾਲਿਆ, ਉਹ ਵਾਹ ਓਏ ਪਾਲਿਆ, ਵਾਹ ਓਏ ਪਾਲਿਆ। ਇਹ ਕਬੱਡੀ ਦੀ ਦੁਨੀਆ ਦੇ ਵਿੱਚ ਮਹਿੰਗੇ ਮੁੱਲ ਦੇ ਜੱਫੇ ਲਾਉਣ ਵਾਲਾ ਕਬੱਡੀ ਦਾ
ਸਟੈਂਡਰਡ ਖਿਡਾਰੀ ਲੈ ਵੀ ਗੱਡੀ ਮੈਨੂੰ ਅੱਜ ਵੀ ਯਾਦ ਹੈ, ਨਵਾਂ ਸ਼ਹਿਰ ਕੱਪ ਹੋਇਆ, ਰਾਏ ਬ੍ਰਦਰ ਨੇ ਇੱਕੋ ਜੱਫੇ ਦਾ 7 ਲੱਖ ਦਿੱਤਾ ਹੈ। 7 ਲੱਖ ਰੁਪਏ ਦਾ ਮਾਣ ਮੇਰੇ ਵੀਰੋ ਇੱਕ ਜੱਫੇ ਦਾ ਜਿਹੜਾ ਬਖਸ਼ਿਆ ਹੈ ਜਲਾਲਪੁਰੀਏ ਪਾਲੇ ਤੇ ਮਾਣ ਕਰਦੇ ਆ ਰਾਏ ਭਰਾ ਮੇਰੇ ਵੀਰੋ ਗੁਰਦਿਆਲ ਸਿੰਘ ਜੀ ਰਾਏ, ਬਬਲੀ ਰਾਏ ਹੋਣੀ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਮਸ਼ਪੁਰੀਆ ਸੁਲਤਾਨ ਨੰਬਰ ਲੈ ਕੇ ਵਾਪਸ ਗਿਆ ਹੈ। ਰਿਕਾਰਡ ਕਿੰਗ ਧਾਵੀ ਹੈ, ਮੈਟਰੋ ਵੈਨਕੂਵਰ ਦੇ ਏਰੀਆ ਦੀ ਖੇਡ ਕਲੱਬ ਦੀ ਇਹ ਨੌਜਵਾਨ, ਸ਼ਾਹਕੋਟ ਕਲੱਬ ਦਾ ਇਹ ਨੌਜਵਾਨ ਸਟਾਰ ਹੈ ਔਰ ਜ਼ਿੰਮੇਵਾਰੀ ਹੈ ਸੰਦੀਪ ਤੋਂ ਬਾਅਦ ਇਸ ਨੌਜਵਾਨ ਤੇ। ਆਓ ਪਾਲ ਮਾਲੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। 4 ਨੇ ਟਿੱਬੇ ਵਾਲਿਆ, ਆਓ ਵੇਖਣਾ ਤੀਰਥ ਹੇਰ ਪਿੰਡ ਵਾਲਾ ਮੇਰੇ ਵੀਰੋ, ਮਰਨਾਈਆਂ ਵਾਲਾ ਜਗਦੀਪ, ਆ ਨੌਜਵਾਨ ਦਾ ਕੁਲਵਿੰਦਰ ਸਿੰਘ ਨਾਮ ਹੈ, ਕਾਲੇ ਸੰਗੇ ਪਿੰਡ ਹੈ, ਘੁੱਦਾ ਨਾਮ ਹੈ। 2004 ਦੇ ਵਿੱਚ ਪਹਿਲੀ ਵਾਰ ਮੈਟਰੋ ਦੀ ਖੇਡ ਕਲੱਬ ਦੇ ਲਈ ਖੇਡਿਆ ਤੇ ਅੱਜ 2022 ਚੱਲਦਾ ਹੈ। ਇੰਟਰਨੈਸ਼ਨਲ ਪੱਧਰ ਤੇ ਖੇਡਦੇ ਨੂੰ ਮੇਰੇ ਵੀਰੋ ਕਿੰਨੇ ਸਾਲ ਹੋ ਗਏ ਹੈ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਛੰਨੋ ਬਲੇਰ ਖਾਨਪੁਰ ਵਾਲਾ ਇਸ ਵੇਲੇ ਵਧਿਆ ਹੋਇਆ ਹੈ। ਰਵੀ ਸਾਹੋ ਕੇ ਆ ਲੋ ਜੀ, ਲਓ ਪੁਆਇੰਟ ਮੋਗੇ ਵਾਲੇ ਮੁੰਡੇ ਦਾ ਪੁਆਇੰਟ, ਸਿਡਨੀ ਦੀ ਟੀਮ ਦਾ ਪੁਆਇੰਟ, ਜਾਫੀ ਦਾ ਸਾਹੋਕੇ ਵਾਲਾ ਰਵੀ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। 1 ਅਕਤੂਬਰ ਸ਼ੈਪਟਨ ਦੇ ਖੇਡ ਮੇਲੇ ਦੀ ਹੈ। ਸੈਮ ਔਲਖ ਸਾਥੋਂ ਸਦਾ ਲਈ ਵਿਛੜ ਗਿਆ ਸਾਡਾ ਭਰਾ, ਉਹਦੀ ਯਾਦ ਦੇ ਵਿੱਚ ਕਿ ਮਾਨਾ ਮਰ ਜਾਣਾ, ਪਿੱਛੇ ਯਾਦਾਂ ਰਹਿ ਜਾਣੀਆਂ। ਲਓ ਕਬੱਡੀ ਸਾਹਮਣੇ ਮੈਦਾਨ ਦੇ ਵਿੱਚ ਗੁਰਲਾਲ ਦੀ ਹੈ, ਆਸਲ ਵਾਲਾ ਗੁਰਲਾਲ ਹੈ, ਇੱਕ ਪਾਸੇ ਟਿੱਬਿਆਂ ਵਾਲਾ ਅਮਨ ਤਿਆਰ ਹੈ, ਨਾਲ ਕਹਿੰਦੇ ਜਗਦੀਪ ਸਿੰਘ ਮਰਨਾਈਆਂ ਪਿੰਡ ਦਾ, ਨਾਲ ਘੁੱਦਾ ਆਏ ਤੀਰਥ ਹੇਰਾ ਪਿੰਡ ਦਾ। ਉਖੜੇ ਪੈਰ ਮੁਕਾਬਲਾ ਦੋਨਾਂ ਨੌਜਵਾਨਾਂ ਦੇ ਦਰਮਿਆਨ ਵੱਜੀ ਕੈਂਚੀ। ਓ ਵਾਹ ਓਏ ਚੋਬਰਾ, ਓ ਵਾਹ ਓਏ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਕਿਸੇ ਵੀ ਖਿਡਾਰੀ ਦੇ ਕੋਈ ਸੱਟ ਫੇਟ ਨਾ ਲੱਗੇ। ਕੰਮਾਂ ਕਾਰਾਂ ਵਾਲੀ ਜ਼ਿੰਦਗੀ ਹੈ ਪਲੇਅਰਾਂ ਦੀ, ਜਿਹੜੇ ਲੋਕਲ ਨੇ, ਜਿਹੜੇ ਇੰਟਰਨੈਸ਼ਨਲ ਨੇ ਵੀ, ਉਹਨਾਂ ਦੇ ਵੀ, ਕਿਸੇ ਦੇ ਵੀ ਮਾਂ ਨੂੰ ਪਤਾ ਹੁੰਦਾ, ਮਾਂ ਦਾ ਦਿਲ ਜਾਣਦਾ ਹੁੰਦਾ ਜਦੋਂ ਕਿਸੇ ਪਲੇਅਰ ਦੇ ਸੱਟ ਵੱਜਦੀ ਹੈ। ਹਾਂਜੀ ਫਾਸਟ ਏਡ ਆ ਰਹੀ ਹੈ ਰੁਪਿੰਦਰ, ਠੀਕ ਹੈ ਵੀਰੇ। ਦਰਸ਼ਕ ਵੀਰੋ ਇੱਕ ਵਾਰ ਤਾੜੀ ਮਾਰ ਕੇ ਮੁੰਡੇ ਨੂੰ ਹੌਸਲਾ ਜ਼ਰੂਰ ਦਿਓ। ਹੌਸਲਾ ਵੱਜੀ ਹੋਈ ਤਾੜੀ ਹੌਸਲਾ ਜੇ 5 ਗੁਣਾ ਤੇ 10 ਗੁਣਾ ਕਰ ਦਿੰਦੀ ਹੈ। ਇਹ ਤਾੜੀ ਇੱਕ ਇਹੋ ਜੀ ਚੀਜ਼ ਹੈ, ਜੇ ਤੁਸੀਂ ਮਾਰ ਦਿੰਦੇ ਹੋ ਨਾ, ਜੇ ਤਾਂ ਸਿੱਧੇ ਹੱਥ ਨਾਲ ਵੱਜ ਗਈ ਫਿਰ ਤੇ ਸਵਾਦ ਹੈ। ਜੇ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ, ਡਾਕਟਰ ਸਾਹਿਬ ਆ ਗਏ ਨੇ, ਬਹੁਤ ਬਹੁਤ ਧੰਨਵਾਦ। ਗੱਗੀ ਇੱਕ ਗੱਲ ਸੋਚਣ ਵਾਲੀ ਹੈ, ਕਬੱਡੀ ਸੱਟਾਂ ਫੇਟਾਂ ਦੀ ਖੇਡ ਹੈ, ਮਾਂ ਫੇਰ ਵੀ ਭੇਜਦੀਆਂ ਨੇ, ਨਹੀਂ ਤੇ ਮਾਂ ਨੂੰ ਹੁੰਦਾ ਮੇਰੇ ਪੁੱਤ ਦੇ ਝਰੀਟ ਨਾ ਵੱਜੇ। ਬਿਲਕੁਲ ਜਲਾਲ ਰੁਪਿੰਦਰ, ਬਿਲਕੁਲ ਸਹੀ ਗੱਲ ਹੈ। ਗੱਲਾਂ ਤੇ ਲੋਕ ਬਹੁਤ ਕਰਦੇ ਨੇ, ਕਬੱਡੀ ਇਦਾਂ ਕਬੱਡੀ ਉਦਾਂ, ਪਰ ਉਹਨਾਂ ਮਾਵਾਂ ਦੇ ਜਿਗਰੇ ਦੇਖੋ ਜਿਹੜੇ ਪੁੱਤਾਂ ਨੂੰ ਰਾਤ ਦੇ 2:30 ਵਜੇ ਤੱਕ ਬਾਹਰ ਖੇਡਣ ਲਈ ਭੇਜਦੀਆਂ। ਉਹਨਾਂ ਮਾਵਾਂ ਦੇ ਵੀ ਜਿਗਰੇ ਕਮਾਲ ਦੇ ਆ। ਸੁਲਤਾਨ ਦੀ ਇੰਟਰਵਿਊ ਸੁਣੀ ਤੇ ਰੁਕਿਓ ਜੀ, ਰੁਕਿਓ ਠੀਕ ਹੈ ਹਾਫ ਹੋ ਗਿਆ ਓਕੇ ਜੀ, ਕੋਈ ਗੱਲ। ਜਿੰਨੇ ਵੀ ਸੇਵਾਦਾਰ ਭਰਾਵਾਂ ਨੇ ਇਸ ਇਵੈਂਟ ਦੇ ਵਿੱਚ ਆਪਣੀ ਸੇਵਾ ਨਿਭਾਈ ਹੈ, ਚਾਹੇ ਉਹ ਗੁਰੂ ਕੇ ਲੰਗਰਾਂ ਦੀ ਸੇਵਾ ਹੋਵੇ ਜਾਂ ਕੋਈ ਹੋਰ ਸੇਵਾ ਹੈ, ਬਾਬਾ ਨਾਨਕ ਜਾਣਦਾ ਹੈ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਕਿਉਂਕਿ ਕੋਈ ਇਕੱਲਾ ਬੰਦਾ ਇਹ ਇਵੈਂਟ ਨਹੀਂ ਕਰਵਾ ਸਕਦਾ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਜਿਹੜੇ ਮੇਰੇ ਵੀਰੋ ਪਿਆਰ ਸਤਿਕਾਰ ਦੇ ਨਾਲ ਹੀ ਇਹ ਜਿਹੜੇ ਇਵੈਂਟ ਹੁੰਦੇ ਹੈ। ਸੋ ਬ੍ਰਿਸਬਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। ਬ੍ਰਿਸਬਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਸੁਲਤਾਨ ਦੇ ਲਈ ਮਾਨ ਸਨਮਾਨ ਆਏ ਹੈ। ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਪਾਲ ਆ ਗਿਆ ਮੇਰੇ ਵੀਰੋ, ਮਾਲੇ ਵਾਲਾ ਪਾਲ ਆ ਗਿਆ, ਮੋਗੇ ਵਾਲਾ ਪਾਲ ਆ ਗਿਆ, ਜਲਾਲਪੁਰੀਏ ਦੇ ਨਾਲ ਮੁਕਾਬਲਾ ਏ ਭਾਵ ਗੱਭਰੂਆ।
ਸਿਰਾ ਸਿਰਾ ਕਬੱਡੀ ਦਾ। ਮੋਗੇ ਵਾਲੇ ਕਿਹੜੇ ਕਿਹੜੇ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਜਰਾ। ਮੈਨੂੰ ਤਾਂ ਅਸੀਂ ਜਲਾਲ ਵਾਲੇ ਵੀ ਮਾਲਵਾ ਲੇਟ ਆਇਆ, ਮੋਗਾ ਘੱਟ ਆਇਆ ਹੁਣ, ਪਰ ਮੋਗਾ ਵੀ ਉਨਾ ਹੀ ਬੈਠਾ। ਪਰ ਉਧਰ ਕਬੱਡੀ ਕਹਿੰਦੇ ਸੁਲਤਾਨ ਦੀ ਅਤੇ ਟੱਚ ਲੱਗਿਆ ਮੈਦਾਨ ਦੇ ਵਿੱਚ। ਸਿਡਨੀ ਦੀ ਟੀਮ ਦੇ ਜਾਫੀ ਨੂੰ ਪੁਆਇੰਟ ਜਿਹੜਾ ਸੁਲਤਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਸੁਲਤਾਨ ਕਹਿੰਦਾ ਵੀ ਮੈਂ 2012 ਦੇ ਵਿੱਚ ਪਹਿਲਾ ਮੋਟਰਸਾਈਕਲ ਜਿਹੜਾ ਡੇਲੋਂ ਦੀ ਧਰਤੀ ਤੋਂ ਜਿੱਤਿਆ ਸੀ, ਉਹ ਮੋਟਰਸਾਈਕਲ ਕਿੱਦਾਂ ਜਿੱਤਿਆ, ਕਿੱਥੇ ਜਿੱਤਿਆ ਤੇ ਕਿੱਦਾਂ ਉਹਨੂੰ ਖੰਨੇ ਲੈ ਕੇ ਗਏ, ਇਹ ਵੀ ਕਹਾਣੀਆਂ ਨੇ। ਪਰ ਉਧਰ ਦੂਜੇ ਪਾਸੇ ਮੈਦਾਨ ਦੇ ਵਿੱਚ ਕਹਿੰਦੇ ਜਵਾਨੀਆਂ ਮਿਹਣੋ ਮਿਹਣੀ ਹੋ ਗਈਆਂ। ਮੁਕਾਬਲਾ ਸਖਤ ਹੈ ਤੇ ਪੁਆਇੰਟ ਜਿਹੜਾ ਟਿੱਬਿਆਂ ਵਾਲੀ ਅਮਨ ਨੇ ਆਪਣੀ ਟੀਮ ਦੇ ਹਰਜੀਤ ਸਿੰਘ ਜੀ ਚਿੜਕ ਪਿੰਡ ਵਾਲੇ ਮੇਰੇ ਵੀਰੋ $50 ਪਾਲ ਦੇ ਲਈ ਤੇ $50 ਰਵੀ ਦੇ ਲਈ ਪੈਦਾ ਕਰਦੇ ਆ। $50 ਹਰਜੀਤ ਸਿੰਘ ਜੀ ਚਿੜਕ ਉਹਨਾਂ ਵੱਲੋਂ ਆਏ ਆ, ਬਹੁਤ ਬਹੁਤ ਧੰਨਵਾਦ। ਗੁਰਲਾਲ ਆ ਗਿਆ ਮੇਰੇ ਵੀਰੋ, ਸਿੰਧਣਾ ਪਿੰਡ ਵਾਲਾ। ਜਲਾਲਪੁਰੀਆ ਗੁਰਲਾਲ ਆ ਗਿਆ, ਸਿੰਧਣਾ ਵਾਲਾ ਗੁਰਲਾਲ ਆ ਗਿਆ ਮੇਰੇ ਵੀਰੋ। ਐਨ ਕਹਿੰਦੇ ਸਿੰਧਣਾ ਦੇ ਵਿੱਚ ਜਨਮ ਹੋਇਆ ਪਰ ਜਲਾਲਪੁਰ ਦੇ ਲਈ ਖੇਡਿਆ, ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਹੋਈ ਹੈ। ਉਂਗਲ ਖੜੀ ਹੈ ਔਰ ਵੇਖਣਾ ਪਾਲ ਫੇਰ ਆ ਗਿਆ, ਮਾਲੇ ਪਿੰਡ ਵਾਲਾ ਮੇਰੇ ਵੀਰੋ, ਪਾਲ ਮਾਲੇ ਵਾਲਾ। ਔਰ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾਉਣ ਦੇ ਲਈ ਵਾਧਾ ਹੋਇਆ। 4 ਨੇ ਘੁੱਦਾ, ਪਾਲਾ, ਤੀਰਥ, ਜਗਦੀਪ ਮਰਨਾਈਆਂ ਦਾ, ਇੱਕ ਪਾਸੇ ਕੁਲਵਿੰਦਰ ਸਿੰਘ ਘੁੱਦਾ ਤੇ ਮਾਲੇ ਵਾਲੇ ਪਾਲ ਦੇ ਲਈ ਇੱਕ ਵਾਰੀ ਦਿਲੋਂ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਸਾਰੇ। ਮੁੰਡੇ ਦਾ ਹੌਸਲਾ ਵਧਾ ਦਿਓ। ਚੱਕੀ ਆਟਾ ਉਹਨਾਂ ਵੱਲੋਂ ਆਏ ਆ ਪਾਲ ਦੇ ਲਈ। ਮੀਰੀ ਪੀਰੀ ਕਬੱਡੀ ਕਲੱਬ ਮੈਲਬੌਰਨ ਤੇ ਪਰਥ, ਇਹ ਲਾਸਟ ਮੈਚ ਹੈ ਜੀ, ਇਹ ਲਾਸਟ ਮੈਚ ਆ ਅੱਜ ਦੇ ਦਿਨ ਦਾ। ਨੋਟ ਕਰਨ ਸੰਗਤਾਂ, ਮੀਰੀ ਪੀਰੀ ਸਪੋਰਟਸ ਕਬੱਡੀ ਕਲੱਬ ਮੈਲਬੌਰਨ ਤੇ ਪਰਥ ਦੀਆਂ ਟੀਮਾਂ, ਮੇਰੀ ਬੇਨਤੀ ਹੈ ਵੀ ਲਾਸਟ ਮੈਚ ਖੇਡਿਆ ਜਾਵੇਗਾ। ਇਸ ਤੋਂ ਬਾਅਦ ਲਓ ਕਬੱਡੀ ਮੈਦਾਨ ਦੇ ਵਿੱਚ ਰਾਜਵੀਰ ਦੀ 4 ਨੇ। ਰਾਜਵੀਰ ਕਬੱਡੀ ਕਲੱਬ ਕੈਨੇਡਾ ਦੇ ਲਈ ਵੀ ਪਾਲਾ ਖੇਡਿਆ। ਉਖੜੇ ਪੈਰ, ਐਡਾ ਜਾਫੀ ਮੂਹਰੇ ਹੋਵੇ ਤੇ ਪੈਰ ਧਰਤੀ ਤੇ ਨਹੀਂ ਲੱਗਦੇ। ਲਓ ਜਲਾਲਪੁਰੀਆ ਪਾਲਾ ਤੇ ਰਾਜਵੀਰ ਸਿੰਘ ਟੱਕਰ ਦੋਨਾਂ ਨੌਜਵਾਨਾਂ ਦੇ ਦਰਮਿਆਨ ਵੱਜ ਗਈ ਧੌਲ। ਪੁਆਇੰਟ ਪਾਲੇ ਦਾ। ਮੈਂ ਗੱਲ ਕਰ ਰਿਹਾ ਸੀ ਕਬੱਡੀ ਦੇ ਵਿੱਚ ਸਭ ਤੋਂ ਮਹਿੰਗਾ ਪਹਿਲਾ ਜੱਫਾ ਜਦੋਂ ਸੁੱਖੀ ਬੈਂਸ ਯੂਕੇ ਨੇ ਐਲਾਨ ਕੀਤਾ ਵੀ ਜਿਹੜਾ 5 ਜੱਫੇ ਲਾਊ, ਜੇ ਪਾਲਾ 5 ਲਾਊ ਤੇ 10,000 ਪਾਉਂਡ ਦਿੱਤਾ ਜਾਵੇਗਾ। 2012 ਦੀਆਂ ਗੱਲਾਂ ਨੇ। ਪਾਲੇ ਨੇ ਦੁਨੀਆ ਨੂੰ ਦੱਸਿਆ ਵੀ ਪਾਲਾ ਚੀਜ਼ ਕੀ ਹੈ, ਪਰ ਸਾਹੋਕਿਆਂ ਵਾਲਾ ਸੁਲਤਾਨ ਹੈ। ਸੱਸੇ ਤੇ ਸੁਲਤਾਨ ਹੈ ਤੇ ਸੱਸੇ ਤੇ ਰਵੀ ਸਾਹੋਕਿਆਂ ਦਾ ਪਿੰਡ ਹੈ। ਲੋ ਸੁਲਤਾਨ ਜਿਹਨੇ ਕਬੱਡੀ ਦੀ ਦੁਨੀਆ ਦੇ ਵਿੱਚ ਕਹਿੰਦੇ ਇੱਕ ਵੱਖਰਾ ਮੁਕਾਮ ਹਾਸਲ ਕਰ ਦਿੱਤਾ ਹੈ, ਜਿਹਦੇ ਬਾਰੇ ਲੋਕ ਗੱਲਾਂ ਕਰਦੇ ਆ ਵੀ ਇਹ ਨਾ ਤੇ ਥੱਕਦਾ ਨਾ ਤੇ ਅੱਕਦਾ, ਪਰ ਮੁੰਡਾ ਕਹਿੰਦੇ ਮਾਲੇ ਵਾਲਾ ਪਾਲ ਵੀ ਅੱਜ ਬੁੱਕਦਾ ਫਿਰ ਰਿਹਾ ਕੌਫਸਾਬਰ ਦੀਆਂ ਗਰਾਊਂਡਾਂ ਦੇ ਵਿੱਚ। ਬਲੇਰ ਖਾਨਪੁਰ ਦਾ ਛੰਨੋ ਕਬੱਡੀ ਕਰਦਾ ਹੋਇਆ। 4 ਨੇ ਸਾਹੋਕਿਆਂ ਵਾਲਿਆ, ਜੇ ਲਾ ਦੇ ਇੱਕ ਜੱਫਾ ਤੇ ਦੁਨੀਆ ਨੂੰ ਪਤਾ ਲੱਗ ਜਾਣਾ ਵੀ ਮੁੰਡਾ ਮੋਗੇ ਵਾਲਾ ਲੱਕ ਫੜ ਗਿਆ। ਮੁੰਡਾ ਮੋਗੇ ਵਾਲਾ ਰਵੀ ਸਾਹੋਕਿਆਂ ਦਾ, ਦੂਜੇ ਪਾਸੇ ਮੁੰਡਾ ਬਲੇਰ ਖਾਨਪੁਰ ਦੀ ਧਰਤੀ ਦਾ ਛੰਨੋ। ਜਦੋਂ ਜਹਿਦ ਜਾਰੀ ਹੈ ਤੇ ਅੜੀ ਹੋਈ ਗਰਾਰੀ ਹੈ ਕੌਫਸਾਬਰ ਦੀਆਂ ਗਰਾਊਂਡਾਂ ਦੇ ਵਿੱਚ। ਐ ਕਹਿੰਦੇ ਜੱਫਾ ਸਾਹੋਕਿਆਂ ਵਾਲੀ ਰਵੀ ਦਾ। ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ। ਇਹ ਕਿਉਂ ਗੱਲ ਕਹਿਣਾ ਰੁਪਿੰਦਰ? ਇਹ ਗੱਲ ਦੇਸੀ ਜਿਹਾ ਬੰਦਾ ਹੈ, ਇਹਦੀਆਂ ਗੱਲਾਂ ਸੁਣ ਕੇ ਵੇਖੀ ਕਿਤੇ ਹੈਗਾ ਇਹ ਸੁਪਰਸਟਾਰ ਹੈ ਆਉਣ ਵਾਲੇ ਸਮੇਂ ਦਾ। ਅੱਜ ਦਾ ਸਟਾਰ ਹੈ, ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੈ, ਉਸ ਤੋਂ ਵੀ ਅਗਲੇ ਸਮੇਂ ਦਾ ਸੁਪਰ ਡੁਪਰ ਸਟਾਰ ਹੈ। ਸੁਪਰ ਡੁਪਰ ਸਟਾਰ ਹੈ। ਇਹ ਵੀ ਕਹਿੰਦੇ ਨਵਾਂ ਨਕੋਰ ਮੁੰਡਾ ਹੈ ਪਾਲ ਮਾਲੇ ਵਾਲਾ। ਇੱਥੋਂ ਦਾ ਇੱਕ ਵੱਡਾ ਪਾਲ ਵੀ ਖੇਡਦਾ ਹੈ। ਲੋ ਗੁਰਲਾਲ ਜਦੋਂ ਆਉਂਦਾ ਤੇ ਲੋਕ ਆਪ ਮਹਾਰੇ ਰੌਲਾ ਪਾਉਂਦੇ ਆ। ਹੁਣ ਕਿਉਂ ਪਾਉਂਦੇ ਆ ਇਹ ਲੋਕਾਂ ਨੂੰ ਪਤਾ ਹੈ ਜਾਂ ਫਿਰ ਗੁਰਲਾਲ ਨੂੰ ਪਤਾ ਹੈ। ਲੋ ਗੁਰਲਾਲ ਦੀ ਕਬੱਡੀ 4 ਜਾਫੀ ਤਿਆਰ ਹੈ। ਸ਼ੰਮੀ ਵਰਗੇ ਇੱਕ ਪਾਸੇ ਸਾਹੋਕਿਆਂ ਦਾ ਰਵੀ। ਹੁਣ ਟੱਕਰ ਆ ਇੱਥੇ ਰੱਖ। ਉਹ ਵਾਹ ਓਏ ਨੌਜਵਾਨਾਂ, ਕਿਆ ਬਾਤ ਹੈ ਰੁਪਿੰਦਰ। ਗੁਰਲਾਲ ਨੂੰ ਥੋੜੇ ਦਿਨ ਪਹਿਲਾਂ ਕਰੋਨਾ ਹੋਇਆ ਪਰ ਮੁੰਡਾ ਫਿਰ ਵੀ ਖੇਡ ਰਿਹਾ। ਵੱਡੀ ਗੱਲ ਹੈ। ਐਡੀ ਵੱਡੀ ਬਿਮਾਰੀ ਦੇ ਨਾਲ ਜੂਝ ਕੇ ਗਰਾਊਂਡ ਦੇ ਵਿੱਚ ਜੂਝਣਾ ਤੁਸੀਂ ਸਾਰਿਆਂ ਨੇ ਫੇਸ ਕੀਤਾ। ਜੇ ਤੁਹਾਨੂੰ ਇਹ ਗੱਲ ਵੱਡੀ ਲੱਗਦੀ ਤੇ ਇੱਕ ਵਾਰੀ ਤਾੜੀ ਜ਼ਰੂਰ ਬਣਦੀ ਹੈ ਮੇਰੇ ਵੀਰੋ। ਕਰੋਨਾ ਵਰਗੀ ਬਿਮਾਰੀ ਦੇ ਨਾਲ ਜੂਝ ਕੇ ਗਰਾਊਂਡ ਦੇ ਵਿੱਚ ਖੇਡਣਾ ਤੇ ਵੱਡੀ ਗੱਲ ਹੋ ਜਾਂਦੀ ਹੈ। ਉਧਰ ਰਵੀ ਨਵਜੋਤ IGA ਤੋਂ ਰਵੀ ਦੇ ਲਈ $100 ਤੇ ਰਾਏ ਬ੍ਰਦਰ ਵੱਲੋਂ $100 ਪਾਲੇ ਦੇ ਲਈ। ਲੈ ਵੀ ਹਰਮਨ ਤੇਰੇ ਟੈਟੂ ਬੜੇ ਸੋਹਣੇ ਐ ਹਰਮਨ ਸੋਹੀ ਦੇ, ਪਰ ਸਾਹਮਣੇ ਇੱਕ ਪਾਸੇ ਤੀਰਥ ਹੇਰਾਂ ਵਾਲਾ ਤੀਰਥ। ਇਹ ਕਹਿੰਦੇ ਨੌਜਵਾਨ ਨਕੋਦਰ ਦੇ ਇਲਾਕੇ ਦਾ ਖਿਡਾਰੀ ਹੈ। ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਆਓ ਸੁਲਤਾਨ ਆ ਗਿਆ ਮੇਰੇ ਵੀਰੋ, ਸੁਲਤਾਨ ਆ ਗਿਆ। ਰਿਕਾਰਡ ਕਿੰਗ ਧਾਵੀ ਆ ਗਿਆ ਖੇਡ ਕਬੱਡੀ ਦਾ। ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾ ਕੇ ਪੁਆਇੰਟ ਲੈ ਕੇ
संदीप नंगल अंबियां वाले का साथी है और इस वेले पॉइंट लेके वापस गया अपनी टीम के लिए नौजन। फिर अगली कबड्डी पाल माले पिंड वाले दी मेरे वीरो मैक्सवैल ग्रुप का विशेष तौर पर धन्यवाद है। इधर बबलू आया होया कुरुक्षेत्र पम्मी बलीना जी वासियां नहीं लेनिया नाल कहंदे बलजिंदर वासी है पर सामने वेखदा माले वाला पाल मुंडा कहंदे 21 साल की उम्र है हजे तो शुरुआत है अजे तो शुरुआत है। मक्खण सिंह जी मुंडे नूं जरूर कुछ ना कुछ दा पेज आने वाले समय दे दस्सिओ क्योंकि तुसीं तजर्बेकार हो। इस वेले अमृत खीरा वाली है और दूजे पासे रवि साहो के है भर गया बगला कर गया कमाल साहो के पिंड जिले मोगे दा इस वेले मेरे वीरो जोर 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 लो रवि साहो के पिंड का लक फड़िया गया तो हुण पॉइंट का वाधा नौजवान ने अपनी टीम के हिस्से कर दिता है। सोही साहब के वलियों पाले के लिए $50 है गुरलाल के लिए भी $50 है। मुंडा बढ़ के कबड्डियां पा रहा है कि मुंडा सोहना नहीं कबड्डियां पावे तिप तिप चोवे मुड़का मुंडा सोहना नहीं कबड्डियां पावे तिप तिप चोवे मुड़का। पाल कहंदे माले दी धरती दा नाल कहंदे टक्कर गुੱਟ फड़िया गया एक पासे जलालपुरिया पाला हुण लोकां दे विच ताड़ी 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 पाला ते पाल ओ वाह ओए पाल ओ वाह माले वालिया ओ वाह ओए माले वालिया क्या दिमाग वरतिया माले वालिया पर माले वाला दिमाग वरत गया है दिमाग ना नंबर ले गया। इत्थे पुश भज सकदी सी पर इत्थे आके टर्न लैनी वड्डी गल हो जाती है। सियाणा रीडर है और सामने वेखदा मेरे वीरो इस वेले सुल्तान शमशपुरिया बीबियां दा धन्नवाद है जिन्होंने लंगर दी सेवा की है। सोही साहब आखदे भी धन्नवाद उन्हां बीबियां दा। सुल्तान शमशपुरिया इधर विनय खत्री बाहर खड़ा के जाना हरमन ला दे जफा नौजवान है जिद्दां हरियाणवी बोलदा है प्यार है हरमन सोही दे नाल हरिंदर सिंह जी सोही होना दे परिवार दे नाल। एक पासे हरमन और दूजे पासे आओ जोर आओ बाहो गबरुआ कमाल होगी कमाल हरमन ने मेरे वीरो एन सिरे दा जफा हरमन सोही हरिंदर सिंह जी सोही साहब दा पुत्र कहंदे ला तकड़ा जफा ताड़ियां जोरदार मार दो मेरे वीरो इस वेले कमाल कर गया नौजवान गबरू इत्थे जम्मे इत्थे ही पलिया इत्थे ही खेडण लग्या ते इत्थे ही बल्ले बल्ले करवाई आ पर उधर कहंदे गुरलाल दी कबड्डी विच फुੱਲ चढ़ाई है पर इधर की इशारे हो गया भी पॉइंट मैच विनय खत्री एन कहंदे मुंडा स्टाइलिश बनया फिरदा टेढ़ा जा बैग पाया हेलो नीले रंग दी टी-शर्ट हाँ जी $100 ज्योति राय वालों हरमन दे लई ये मैच समाप्त है जां की जी मैच मीरी पीरी ते परथ दियां टीमां दे दरमियान खेडिया जाएगा। मेरे तो अपना मान सन्मान लै जान 15.5 पॉइंट ने वैस्टर्न खालसा सिडनी की टीम दे ते 25 पॉइंट ने शहीद बाबा दीप सिंह कबड्डी क्लब की टीम दे। संदीप धामी होना दा जगरूप मल्ली होना दा बहुत बड़ा धन्नवाद है। बूलवर्स ग्रुप तो साडे दरमियान पहुंचे है साडे वीर सवान हिल गुरुद्वारा साहिब उसारिया जाना है उतों की संगत कौफ साबर दियां 34वीं खेडां ते पहुंची है। एक गेड़ा लाया जाएगा हुणे मैनू पता नहीं भी कमेटी दसे भी अज लाया जाना जां परसों लाया जाना 17 नूं उत्थे गुरुद्वारा साहिब जिहड़ा उसारिया जाना सवैन हिल की धरती विक्टोरिया स्टेट है उतों की संगत साडे दरमियान आई है। मेरी बेनती है मीरी पीरी गुरुद्वारा साहिब सवैन हिल सिख एसोसीएशन ते समूह संगतां दे सहयोग नाल गुरुद्वारा साहिब की उसारी लई आप जी दे सहयोग की लोड़ है। सो कृपा करके अपनी किरत कमाइयां विचों दसवंध जरूर कड्डो। सवैन हिल सिख एसोसीएशन प्रबंधक ते समूह संगत सवैन हिल दी ये सारियां बेनतियां जिहड़ियां उत्थों की संगत वल्लियों आ। अकाउंट नंबर ये बोलना जी कि गेड़ा किदां सोही साहब अकाउंट नंबर कि ठीक है ओके कोई गल नहीं। लो मैच अगला परथ ते मीरी पीरी दियां टीमां दे दरमियान अज घाट जरूर रड़कदी संदीप नंगलंबियां वाले दी ग्लैडीएटर दी सिडनी दियां सिख खेडां उस दियां लास्ट खेडां हो गईयां ते जे अज हुंदा ते गल्लां वखरियां हुंदियां सन गल्लां वखरियां होणियां सन पर कोई नहीं सच्चे पातशाह वाहिगुरू नूं जो मंजूर है उस रूह नूं उस आत्मा नूं शांति बख्शे। मेरी बेनती है टीम आ गई परथ दी
ਮੀਰੀ ਪੀਰੀ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਹੈਲੋ ਹੈਲੋ ਗੱਗੀ ਸੁਲਤਾਨ 2 ਮਿੰਟ ਰੁਕੀ ਨੌਜਵਾਨ। ਸੁਲਤਾਨ ਆਇਆ ਹੈ, ਕਹਿੰਦਾ ਵੀ ਆਪਾਂ ਬਾਈ ਨੂੰ ਹਮੇਸ਼ਾ ਨਾਲ ਰੱਖਣਾ ਹੈ। ਮੈਂ ਕਿਹਾ ਵੀ ਉਹ ਤਾਂ ਤੇਰੇ ਨਾਲ ਹੀ ਹੈ ਯਾਰ, ਉਹ ਤੇ ਕਿਤੇ ਜਿਨ੍ਹਾਂ ਦੇ ਨਾਲ ਰੂਹ ਦੀਆਂ ਸਾਂਝਾਂ ਹੋਣ ਤੇ ਉਹ ਕਿਤੇ ਕਿਸੇ ਤੋਂ ਵੱਖ ਨਹੀਂ ਹੁੰਦੇ। ਕਹਿੰਦਾ ਵੀ ਜਿੱਦਾਂ ਸੁਖਮਨ ਦਾ ਨਾਂ ਜਿਹੜਾ ਅਰਸ਼ ਦੇ ਨਾਲ ਜੋੜਿਆ ਗਿਆ ਸੀਗਾ ਵੀ ਅਰਸ਼ ਸੁਖਮਨ ਜਾਂ ਸੁਖਮਨ ਅਰਸ਼, ਤੇ ਉਸੇ ਤਰ੍ਹਾਂ ਜੇ ਤੂੰ ਉਹ ਮਾਣ ਜਿਹੜਾ ਤੁਸੀਂ ਕਮੈਂਟੇਟਰ ਸਾਰੇ ਭਰਾ ਬਖਸ਼ ਦਿਓ, ਦੁਨੀਆ ਬਖਸ਼ ਦੇਵੇ, ਤੇ ਕਹਿੰਦਾ ਮੇਰੀ ਜ਼ਿੰਦਗੀ ਜਿਹੜੀ ਸਫਲ ਹੋ ਜਾਵੇਗੀ। ਲੈ ਵੀ ਸੁਲਤਾਨ ਤੇਰਾ ਨਾਂ ਬਾਅਦ ਦੇ ਵਿੱਚ ਹੋਵੇਗਾ, ਪਰ ਪਹਿਲਾਂ ਸੰਦੀਪ ਦਾ ਨਾਂ ਹੋਵੇਗਾ। ਅੱਜ ਤੋਂ ਤੈਨੂੰ ਦੁਨੀਆ ਸੁਲਤਾਨ ਸੰਦੀਪ ਦੇ ਨਾਂ ਦੇ ਨਾਲ ਜਾਣੇਗੀ। ਇੱਕ ਵਾਰੀ ਇਸ ਗੱਲ ਦੀ ਜੇ ਤੁਸੀਂ ਹਾਮੀ ਭਰਦੇ ਹੋ ਤਾਂ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਦੁਨੀਆ ਅੱਜ ਤੋਂ ਸੁਲਤਾਨ ਨੂੰ ਸੁਲਤਾਨ ਸੰਦੀਪ ਦੇ ਨਾਂ ਦੇ ਨਾਲ ਮੇਰੇ ਵੀਰੋ ਜਾਣੇਗੀ। ਇਹ ਪਿਆਰ ਦੀਆਂ ਗੱਲਾਂ ਨੇ, ਇਹ ਮੋਹ ਦੀਆਂ ਤੰਦਾਂ ਨੇ। ਬਹੁਤ ਬਹੁਤ ਧੰਨਵਾਦ ਸੁਲਤਾਨ ਤੇਰੀ ਇਹ ਸੋਚ ਦੇ ਲਈ। ਬਹੁਤ ਬਹੁਤ ਧੰਨਵਾਦ ਸੰਗਤ ਦਾ ਜਿਨ੍ਹਾਂ ਨੇ ਇਹ ਗਵਾਹੀ ਭਰੀ ਹੈ। ਸੋ ਅਗਲਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਹੋਣਾ ਹੈ, ਮੀਰੀ ਪੀਰੀ ਤੇ ਪਰਥ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੀਰੀ ਪੀਰੀ ਤੇ ਪਰਥ ਦੀ ਟੀਮ ਆ ਗਈ ਹੈ। ਮੀਰੀ ਪੀਰੀ ਦੀ ਟੀਮ ਜਿੱਥੇ ਵੀ ਆਵਾਜ਼ ਨੂੰ ਸੁਣ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਦਾ ਸਵਾਦ ਚੱਖੋ। ਬ੍ਰਿਸਬੇਨ ਦਾ ਮਸ਼ਹੂਰ ਤੇ ਨੰਬਰ 1 ਰੈਸਟੋਰੈਂਟ ਪੰਜਾਬੀ ਪੈਲੇਸ, ਜਿੱਥੇ ਸਵਾਦਿਸ਼ਟ ਖਾਣੇ ਦੇ ਨਾਲ ਤੁਸੀਂ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦਾ ਵੀ ਟੂਰ ਕਰਦੇ ਹੋ। 160 ਤੋਂ ਵੱਧ ਕੈਪੈਸਿਟੀ ਅਤੇ ਵੈਰਾਈਟੀ ਆਫ ਫੂਡ ਜੋ ਸਿਰਫ ਤੁਹਾਨੂੰ ਮਿਲਦਾ ਹੈ ਪੰਜਾਬੀ ਪੈਲੇਸ ਵਿੱਚ। ਤੇ ਜੇਕਰ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਹੋ ਤਾਂ 150 ਬੰਦਿਆਂ ਦੇ ਬੈਠਣ ਦਾ ਅਪਸਟੇਅਰ ਪ੍ਰਬੰਧ ਹੈ। ਕੇਟਰਿੰਗ ਤੇ ਡਿਲੀਵਰੀ ਦੀ ਵੀ ਸਹੂਲਤ ਹੈ। ਤਾਂ ਫਿਰ ਆਪਣੇ ਪਰਿਵਾਰ ਨਾਲ ਆਓ ਅਤੇ ਆਪਣੇ ਪਸੰਦੀਦਾ ਖਾਣਿਆਂ ਹਾਂਜੀ ਠੀਕ ਹੈ ਜੀ। ਕੱਲ ਨੂੰ ਜਿਹੜੇ ਮੈਚ ਹੈ ਆਜ਼ਾਦ ਕਬੱਡੀ ਕਲੱਬ ਮੈਲਬੌਰਨ ਤੇ ਸ਼ੇਰੇ ਪੰਜਾਬ ਕਬੱਡੀ ਕਲੱਬ ਮੈਲਬੌਰਨ ਦਾ ਮੈਚ ਠੀਕ 9 ਵਜੇ, ਮੀਰੀ ਪੀਰੀ ਸਪੋਰਟਸ ਕਲੱਬ ਮੈਲਬੌਰਨ ਤੇ ਸਿਡਨੀ ਸਿੱਖਸ ਦਾ ਮੈਚ 9:30 ਵਜੇ ਤੇ 10 ਵਜੇ ਠੀਕ ਕੱਲ ਨੂੰ ਓਪਨਿੰਗ ਸੈਰੇਮਨੀ ਹੋਵੇਗੀ ਇਹਨਾਂ ਸਿੱਖ ਖੇਡਾਂ ਦੀ। 10 ਵਜੇ ਓਪਨਿੰਗ ਸੈਰੇਮਨੀ ਹੋਵੇਗੀ। 2 ਮੈਚ ਹੋਣਗੇ, 2 ਮੈਚਾਂ ਤੋਂ ਬਾਅਦ ਓਪਨਿੰਗ ਸੈਰੇਮਨੀ। ਮੀਰੀ ਪੀਰੀ ਦੀ ਟੀਮ ਬਬਲੂ ਕੁਰੂਕਸ਼ੇਤਰ ਜੀ ਗਰਾਊਂਡ ਦੇ ਵਿੱਚ ਆਉਣ। ਬਬਲੂ ਕੁਰੂਕਸ਼ੇਤਰ ਨਿਊਜ਼ੀਲੈਂਡ। ਹੈਲੋ ਗੁਰਦਿਆਲ ਸਿੰਘ ਜੀ ਰਾਏ ਆਖ ਰਹੇ ਆ ਵੀ ਟੀਮਾਂ ਕੱਲ ਨੂੰ ਜਿਨ੍ਹਾਂ ਦਾ ਮੈਚ ਜਿੱਦਾਂ ਤਰਤੀਬਵਾਰ ਬੋਲਿਆ ਗਿਆ ਉਦਾਂ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। 9 ਵਜੇ ਆਜ਼ਾਦ ਤੇ ਸ਼ੇਰੇ ਪੰਜਾਬ ਤੇ ਦੂਜਾ ਮੈਚ ਸਿਡਨੀ ਸਿੱਖਸ ਦਾ ਤੇ ਕਿਹਦਾ ਸੋਹੀ ਸਾਹਿਬ ਦੂਜਾ ਮੈਚ ਦੱਸਿਓ। ਹਾਂਜੀ ਮੀਰੀ ਪੀਰੀ ਤੇ ਸਿਡਨੀ ਸਿੱਖ 9:30 ਵਜੇ। ਇਹ ਸਮੁੱਚੀ ਸਿੱਖ ਗੇਮਾਂ ਦੀ ਪ੍ਰਬੰਧਕ ਕਮੇਟੀ ਵੱਲੋਂ ਐਲਾਨ ਹੈ ਵੀ ਜੇ ਟੀਮਾਂ ਲੇਟ ਹੋ ਗਈਆਂ ਤੇ ਅਸੀਂ ਓਪਨਿੰਗ ਸੈਰੇਮਨੀ ਸ਼ੁਰੂ ਕਰ ਦੇਣੀ ਹੈ। ਓਪਨਿੰਗ ਸੈਰੇਮਨੀ ਸ਼ੁਰੂ ਕਰ ਦੇਣੀ ਹੈ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ, ਮੇਰੀ ਬੇਨਤੀ ਮੀਰੀ ਪੀਰੀ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਜਿੰਨੇ ਵੀ ਦਰਸ਼ਕ ਪਹੁੰਚੇ ਸਾਰਿਆਂ ਦਾ ਧੰਨਵਾਦ ਹੈ। ਜਿੰਨੇ ਵੀ ਖਿਡਾਰੀ ਪਹੁੰਚੇ ਸਾਰਿਆਂ ਦਾ ਧੰਨਵਾਦ ਹੈ। ਨਿਊਜ਼ੀਲੈਂਡ ਤੋਂ ਸਾਡੇ ਸੱਜਣ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਰੁਪਿੰਦਰ ਜਲਾਲ ਦਾ ਜਿਹੜਾ ਪੰਜਾਬ ਤੋਂ ਆਸਟ੍ਰੇਲੀਆ ਤੱਕ ਦਾ 10,000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਵਿਸ਼ੇਸ਼ ਤੌਰ ਤੇ ਸਿੱਖ ਖੇਡਾਂ ਦੇ ਲਈ ਕਿਸਾਨੀ ਸੰਘਰਸ਼ ਦਾ ਉਹ ਮਹਾਨ ਯੋਧਾ ਆਪਾਂ ਕਹਾਂਗੇ ਕਿਉਂਕਿ ਸਾਲ ਘਰ ਛੱਡ ਕੇ ਬੈਠਾ ਰਿਹਾ ਉਸ ਨੌਜਵਾਨ ਦਾ ਵੀ ਧੰਨਵਾਦ ਹੈ। ਹਾਂ ਵੀ ਸੁਖਿਆ ਹਾਂਜੀ ਵੀਰੇ ਕਿਹੜੇ ਆ ਠੀਕ ਹੈ। ਹੈਲੋ ਮੀਰੀ ਪੀਰੀ ਦੀ ਟੀਮ ਕਿਉਂ ਨਹੀਂ ਆ ਰਹੀ ਜੀ? ਮੀਰੀ ਪੀਰੀ ਦੀ ਟੀਮ
ਉਹ ਸਵੇਰੇ ਵੀ ਨਹੀਂ ਆਉਂਦੇ ਸੀ, ਹੁਣ ਵੀ ਨਹੀਂ ਆਉਂਦੇ ਉਹ ਮੇਰੀ ਪੀਰੀ। ਉਹਨਾਂ ਦੇ ਨਾਲ ਇੱਕ ਪੇਪਰ ਪਲੇ ਤੇ ਪੇਪਰ ਵੀ ਦੇਖਣੇ ਆ। ਅੱਛਾ ਦੇਖੋ ਫੇ ਬੰਦ ਨਹੀਂ ਤਾਂ ਫਿਰ ਉਹਨੂੰ ਜਾਣ ਨਹੀਂ, ਅੰਦਰ ਨਹੀਂ ਜਾਣ ਦੇਣਾ। ਫਿਰ ਬੰਦ ਕਰੋ। ਫਿਰ ਮੈਂ ਵੀ ਹੁਣ ਲੋਕਾਂ ਨੂੰ ਜਾਣ ਦੇ ਸ਼ਾਮ ਦਾ ਵੇਲਾ ਬੰਦਾ ਜਾ ਕੇ ਕਿੰਨਾ ਕਿੰਨਾ ਕਿਉਂ ਹੁੰਦਾ ਠੀਕ ਕਰੇ। ਹਾਂ हेलो मीरी पीरी दी टीम क्यों नहीं आ रही जी? मीरी पीरी दी टीम नूं सिर्फ आगे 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 ठीक है। प्लेयर नहीं आउंदे थोड़े, तुसीं आ जांदे हो। नहीं नहीं हुण ये थोड़ी भी जे एक खेड के दूजा नहीं खेडना, लियाओ टीम है नहीं हुण तुसीं आजाद वाले हो सच ठीक है। नहीं ये तो आजाद वाले आ, इन्हां नूं काहतों कही जांदे हो? नहीं नहीं मीरी पीरी दी टीम 1 मिनट का समा मीरी पीरी दी टीम नूं नहीं, चलो 2 दे दिओ। मीरी पीरी दी टीम यार आ जाओ हुण तां दर्शकां ने भी जाना मोटलां दे विच, आपो अपने कईयां ने घरां दे विच जाना। हेलो हेलो कई यारां दोस्तां दे कोल है। मीरी पीरी दी टीम ओ आ जाओ मीरी पीरी वालिओ। साबी जी करो फोन गोपी नूं, लगे करन ठीक है। समुची कौफ साबर दी संगत दा धन्नवाद है। समुची कमेटी दा गुरदयाल सिंह जी राय, हरिंदर सिंह जी सोही वाइस प्रेजिडेंट ने, ते गुरदयाल सिंह जी राय प्रधान साहब ने, सुलखन सिंह जी छेत्रा, इकबाल सिंह जी गरेयाल, गुरिंदर सिंह जी भंगल, अमरजीत सिंह जी बैंस जिन्हां दे वल्लों बनाना की सेवा भी की गई है, नवदीप सिंह जी नागरा साबी घुमन कबड्डी कोआर्डीनेटर ने, मनजीत सिंह जी सिद्धू, मेजर सिंह जी सिद्धू, इकबाल सिंह जी राय, परमजीत सिंह जी संधू, सुखजिंदर सिंह जी शोकर। औद ग्रुप का बहुत बड़ा धन्नवाद है। इस एक फोन गुम होया जी किसी का, आपो अपनियां जेबां जरूर चेक कर लो। हरिंदर सिंह जी सोही फोन दिखा रहे हो, लॉक खोल, पिछे लाइसेंस तो नहीं है नहीं, इत्थे टेबल ते पिया जी, जेड़े वीर दा जां भैन दा, माता दा, बापू दा, किसी दा, थोड़ा वीरे मैं क्या हाथ खड़ा कर रहे हो ना, मैं कहते थोड़ा आ लॉक खोल के इत्थों लै जाओ भरा जी दा भी फोन आ सामने टेबल ते पिया, पिछे आके बुला लियो ते लॉक खोल दिओ ते फोन लै जाओ। मीरी पीरी दी टीम कट्टन लगे हैं जी। मीरी पीरी ने खेडना जां किदां नहीं नहीं कर स्क्रैच को सवेरे कितना टाइम नहीं खराब कीता, ਉਹਨਾਂ 5 ਮਿੰਟ ਦੇ ਦੇ। मीरी पीरी दी टीम नूं 5 मिनट का समा, जे तां 5 मिनट च आ गई तां ठीक आ, नहीं कांटा। 1 तरीक 1 अक्तूबर शैपटन के खेड मेले की है, सैम औलखणा का मेला है, उन्होंने याद दे विच आ गई जी मीरी पीरी। हिंदरी इन्ना टाइम वीरे आए ना करया करो यार, ये इत्थे तां आपां ये भी नहीं कह सकते भी गड्डियां बाहली दूर लगियां होईयां, ओ मोटर ते खड़ियां, ये तां आले दुआले खड़ियां। कोई गल नहीं, धन्नवाद है तुसीं आ गए हो, इन्ना ही बहुत है। तुसीं घर साडे आए, असीं फुੱਲੇ ना समाए, तुहानूं सारिਆਂ ਨੂੰ जी आयां ਨੂੰ। ਲਓ लम्मे समय बाद ਲੈ ਵੀ मणी लम्मे समय बाद मेले होए आ गोगोवाणी वाले आ। अज थोड़ा जिहा ऑड जिहा तां लगदा होना जदों कैमरा फड़िया होना फोटो खिच्चण नूं। सुख भी साडा मेरा टैक्नीकल माहिर है, जिहड़ी अख नाल सुख आस्ट्रेलिया की कबड्डी दिखा गया है, वो किसी तो दिखाई तो नहीं गई, पर जे आने वाले समय च कोई दिखावेगा तो मन्नांगे। सुख का धन्नवाद है, इंडोज वालियां दा भी धन्नवाद है जिहड़े लाइव कर रहे हैं। नाल दी नाल कबड्डी जंक्शन ते पॉइंट भी चल रहे हैं भी जिहड़ी टीम दे जिन्ने पॉइंट हो गए वो पॉइंट भी स्कोर बोर्ड जिन्होंने आपां कह लईए भी नाल दी नाल चल रहा है। मीरी पीरी दी टीम ग्राउंड दे विच आ गई है, दूजे पासे टीम परथ की टीम खेडेगी। बहुत ही तकड़ा मैच, ड्रोली वाले नीने की फोटो कहते एन कैमरे दे विच कैद हो गई है। हुण कबड्डी जंक्शन के पेज ते पै जानी है तो कबड्डी जंक्शन के पेज तो नीने ने अपनी फेसबुक ते पा देनी है, तो फिर लाइक कमेंट गल्लां वखरियां होणगियां। फेडरेशन खड़ी है, हुण फेडरेशन वाले नूं बेनती है भी मेले प्लेयर आए हैं भी मेले चक दिओ काम। हुण जिन्ने मेले रख सकदे हो उन्ने रख दिओ, जिन्ने भी मेले जून तो पहला पहला होंदे आ, उस तो बाद कनेडा भी खेडण जाना प्लेयरां ने। फिर न्यूजीलैंड की सीजन की गल है। बलजिंदर सिंह जी बासी, बाबे हुणी, भोला समरा जी और न्यूजीलैंड तो भी साडे सज्जन पहुंचे आ, सारिਆਂ ਦਾ धन्नवाद है। मैच शुरू करवाइए जी, जल्दी दे नाल मैच शुरू करवा दिए। परथ ते नाल मीरी पीरी स्पोर्ट्स क्लब
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 2 ਤਲਵਾਰਾਂ ਰੱਖੀਆਂ ਮੀਰੀ ਦੀ ਪੀਰੀ ਦੀ, ਉਸੇ ਯਾਦ ਨੂੰ ਗੁਰਪ੍ਰੀਤ ਸ਼ੋਕਰ ਹੋਣਾ ਨੇ ਸਾਂਭਿਆ। ਮੈਚ ਗਾਲਬ ਸਾਹਿਬ ਮੈਚ ਕਰਵਾ ਦਿਓ ਜੀ ਸ਼ੁਰੂ, ਮਾਰੋ ਵਿਸਲ ਕਿ ਰੈਫਰੀ ਦੀ ਸੀਟੀ ਜਿਵੇਂ ਜੰਗ ਦਾ ਐਲਾਨ ਹੈ। ਆ ਗਈ ਲੋਕਾਂ ਦੀ ਮੁੱਠੀ ਦੇ ਵਿੱਚ ਜਾਨ ਹੈ। ਰੇਡ ਪਈ ਤੋਂ ਲੋਕਾਂ 'ਚ ਪੈਣਾ ਸ਼ੋਰ ਚਾਹੀਦਾ, ਗੱਲਾਂ ਨਾਲ ਨਹੀਂ ਕਬੱਡੀ ਖੇਡੀ ਜਾਂਦੀ। ਪੱਟਾਂ 'ਚ ਲੋਕੋ ਜ਼ੋਰ ਚਾਹੀਦਾ, ਪੱਟਾਂ 'ਚ ਲੋਕੋ ਜ਼ੋਰ ਚਾਹੀਦਾ। ਕਬੱਡੀ ਦੇ ਲਈ ਜ਼ੋਰ ਬਹੁਤ ਚਾਹੀਦਾ, ਕਬੱਡੀ ਲਈ ਤਕਨੀਕ ਚਾਹੀਦੀ ਹੈ। ਕਬੱਡੀ ਦੇ ਲਈ ਕਹਿੰਦੇ ਕਬੱਡੀ ਖਿਡਾਰੀਆਂ ਦਾ ਸ਼ੋਲਾਪਨ ਚਾਹੀਦਾ, ਕਬੱਡੀ ਦੇ ਲਈ ਦਿਮਾਗ ਚਾਹੀਦਾ। ਕਈ ਵਾਰ ਤੁਸੀਂ ਵੇਖਿਆ ਵੀ ਮਾਲੇ ਵਾਲਾ ਪਾਲ ਖਿਡਾਰੀ ਦਾ ਭਾਵੇਂ ਹਲਕੇ ਵਜਨ ਦਾ, ਪਰ ਤਕਨੀਕ ਦੇ ਨਾਲ ਆਪਣੇ ਦਿਮਾਗ ਦੇ ਨਾਲ ਕਿੰਨੀਆਂ ਸੋਹਣੀਆਂ ਕਬੱਡੀਆਂ ਪਾ ਕੇ ਗਿਆ। ਇਸੇ ਤਰ੍ਹਾਂ ਇਸ ਮੈਚ ਦੇ ਵਿੱਚ ਵੀ ਖਿਡਾਰੀ ਮਿਲਣਗੇ। ਰਸੂਲਪੁਰੀਆ ਗੁਰੀ ਭਾਵੇਂ ਸਰੀਰ ਕੋਈ ਬਹੁਤਾ ਜ਼ਿਆਦਾ ਨਹੀਂ, ਪਰ ਕਬੱਡੀਆਂ ਸੋਹਣੀਆਂ ਪਾ ਜਾਂਦਾ ਹੈ। ਹਰਖੋ ਵਾਲੀਆ ਟੋਨੀ ਵੀ ਜੱਫੇ ਸੋਹਣੇ ਲਾ ਦਿੰਦਾ ਹੈ। ਤੇ ਉਧਰ ਪਰਥਲਿਆਂ ਦੀ ਗੱਲ ਕਰੀਏ ਤੇ ਨਰਿੰਜਨਪੁਰੀਆ ਸੁੱਖਾ ਵੀ ਕਬੱਡੀ ਦੇ ਮੈਦਾਨਾਂ ਦੇ ਵਿੱਚ ਐਨ ਗਹਿ ਗੱਡਵੀਆਂ ਕਬੱਡੀਆਂ ਪਾਉਂਦਾ ਹੈ। ਇਹ ਮੈਚ ਸਿਰੇ ਦਾ, ਇਹ ਬਾਜੀ ਸਿਰੇ ਦੀ ਕਿ ਦੂਰੋਂ ਲਿਸ਼ਕਾ ਮਾਰਦੀ ਚਮਕਾਈ ਹੋਈ ਬਾਡੀ ਕੌਫ ਸਾਬਰ ਦੇ ਵਿੱਚ ਪੈਣੀ ਹੈ ਕਹਿੰਦੇ ਸ਼ੇਰਾਂ ਦੀ ਕੌਡੀ। ਮੈਚ ਗਾਲਬ ਸਾਹਿਬ ਮੈਚ ਜਲਦੀ ਨਾਲ ਸ਼ੁਰੂ ਕਰਵਾ ਦਈਏ। ਲਾਸਟ ਮੈਚ ਆ ਅੱਜ ਦੇ ਦਿਨ ਦਾ। ਕੱਲ ਨੂੰ 9 ਵਜੇ ਠੀਕ ਮੀਰੀ ਪੀਰੀ ਸਪੋਰਟਸ ਕਲੱਬ ਮੈਲਬੌਰਨ ਤੇ ਆਜ਼ਾਦ ਕਬੱਡੀ ਕਲੱਬ ਦਾ ਮੈਚ ਖੇਡਿਆ ਜਾਵੇਗਾ। ਇਹ ਦੋਨੋਂ ਟੀਮਾਂ ਠੀਕ 9 ਵਜੇ ਤੇ 9:30 ਸਿਡਨੀ ਸਿੱਖਸ ਦਾ ਮੈਚ ਖੇਡਿਆ ਜਾਵੇਗਾ। ਉਹਨਾਂ ਦੋਨਾਂ ਟੀਮਾਂ ਨੂੰ ਬੇਨਤੀ ਹੈ ਮੇਰੀ ਪੀਰੀ, ਮਾਫੀ ਚਾਹਾਂਗੇ ਰਣਜੀਤ ਸਿੰਘ ਜੀ ਬਾਬਾ ਸਾਹਿਬ। ਆਜ਼ਾਦ ਕਬੱਡੀ ਕਲੱਬ ਦਾ ਮੈਚ ਸ਼ੇਰੇ ਪੰਜਾਬ ਦੇ ਨਾਲ ਆ, ਮੀਰੀ ਪੀਰੀ ਦੇ ਨਾਲ। ਮੀਰੀ ਪੀਰੀ ਦਾ ਮੈਚ ਜਾਵੇਗਾ ਤੇ ਦੂਸਰਾ ਮੈਚ ਕਿਹਦਾ ਜੀ? ਸਿਡਨੀ ਸਿੱਖਸ ਦਾ ਤੇ ਹਾਂਜੀ ਠੀਕ ਹੈ ਓਕੇ। ਮੈਚ ਹੁਣ ਕਾਹਦੀ ਦੇਰੀ ਆ ਜੀ? ਭੰਡਾਲ ਸਾਹਿਬ ਪੁਆਇੰਟਾਂ ਵਾਲਾ ਆਈਡੀ ਦਾ ਰੌਲਾ, ਇਹ ਰੌਲੇ ਗੌਲੇ ਜੇ ਪਹਿਲਾਂ ਨਿਬੜ ਜਾਇਆ ਕਰਨ। ਗਰਾਊਂਡ ਦੇ ਵਿੱਚ ਕਿਹਦਾ ਰੌਲਾ ਜੀ? ਅੱਛਾ ਇਹ ਕੱਲ ਕੰਮ ਨਿਬੇੜਨ ਵਾਲੇ ਸੀ ਵਾਕਈ ਭੰਡਾਲ ਸਾਹਿਬ। ਇਹ ਆਸਟ੍ਰੇਲੀਆ, ਇੱਥੇ ਕੰਮ ਥੋੜੇ ਜੇ PR ਵੀ ਲੇਟ ਆ ਤੇ ਆ ਵੀ ਕੰਮ ਲੇਟ ਹੀ ਨਿਬੜਦੇ। ਇੱਥੇ ਸਾਰਾ ਕੁਝ ਹੀ ਲੇਟ ਹੈ। ਸਹੀ ਹੈ ਨਾ? ਤੁਹਾਡੇ ਨਜ਼ਾਰੇ ਆ ਬੁਲਬੁਲੇ ਵਾਲਿਓ, ਤੁਸੀਂ ਨਜ਼ਾਰੇ ਨਾਲ ਇੱਥੇ ਆ ਕੇ ਬਹਿ ਗਏ, ਸੋਹਣਾ ਵਸਾ ਲਿਆ। PR ਵੀ ਟਾਈਮ ਨਾਲ ਐਨ ਸਭ ਕੁਝ ਹੀ ਸੈੱਟ ਹੈ, ਪਿੰਡ ਵਰਗਾ ਮਾਹੌਲ ਹੈ। ਬਾਕੀ ਬੁਲਬੁਲੇ ਵਰਗਾ ਨਜ਼ਾਰਾ ਨਹੀਂ। ਮੈਚ ਹੁਣ ਰੌਲਾ ਜਿਹੜਾ ਹੈਗਾ ਜੀ ਸਾਬੀ ਸਾਹਿਬ ਨਿਬੇੜੋ ਜਾ ਕੇ। ਨਿਬੜ ਗਿਆ ਠੀਕ ਹੈ। ਮੇਸ਼ੀ ਖੇਡੂਗਾ ਠੀਕ ਹੈ। ਕੱਲ ਨੂੰ ਨਾ ਹੁਣ ਕੋਈ ਰੌਲਾ ਪਵੇ। ਬੋਪਾ ਰਾਏ ਸਾਹਿਬ ਅੱਜ ਜਿਹੜੇ ਅੱਜ ਨਿਬੇੜ ਲਓ। ਅੱਜ ਜੇ ਬਹਿਣਾ ਰੈਸਟੋਰੈਂਟ 'ਚ ਕਿਤੇ ਵਧੀਆ ਖਾਓ ਪੀਓ, ਨਾਲੇ ਰੌਲੇ ਨਿਬੇੜੋ। ਗਰਾਊਂਡ ਦੇ ਵਿੱਚ ਆਪਾਂ ਕੁਝ ਵੀ ਮਹੇਸ਼ੀ ਖੇਡ ਸਕਦਾ। ਮਹੇਸ਼ੀ ਉਹਦੀ ਮਾਂ ਦਾ ਠੀਕ ਹੈ। ਇਹ ਥੋੜੇ ਜਿਹੇ ਪੈ ਜਾਂਦੇ ਆ ਚੱਕਰ, ਕਬੱਡੀ ਚੱਕਰਾਂ 'ਚ ਹੀ ਫਿਰਦੀ ਹੈ। ਠੀਕ ਹੈ ਹੋ ਗਿਆ ਕਲੀਅਰ ਜੀ, ਬਹੁਤ ਬਹੁਤ ਧੰਨਵਾਦ। ਮੈਚ ਸਿਰੇ ਦਾ, ਹੋਣਗੀਆਂ ਟੱਕਰਾਂ ਕਬੱਡੀ ਦੇ ਮੈਦਾਨ ਵਿੱਚ। ਖਾਧੀਆਂ ਖੁਰਾਕਾਂ ਦਾ ਪਤਾ ਅੱਜ ਲੱਗੂਗਾ। ਪਾਟੇ ਉੱਤੇ ਮਾਰ ਥਾਪੀ ਖੜੀ ਕਰੇ ਉਂਗਲੀ ਜਦੋਂ ਕੋਈ ਧਾਵੀ ਜ਼ੋਰ ਨਾਲ ਭੱਜੂਗਾ, ਜਦੋਂ ਕੋਈ ਜਾਫੀ ਜੱਫਾ ਲਾ ਕੇ ਪਾਊ ਯਾਰੋ ਭੰਗੜਾ। ਵਾਕਈ ਮੈਦਾਨ ਵਿੱਚ ਬੜਾ ਸੋਹਣਾ ਲੱਗੂਗਾ। ਕਿਸੇ ਸ਼ਾਇਰ ਨੇ ਬਹੁਤ ਸੋਹਣੀਆਂ ਗੱਲਾਂ ਲਿਖੀਆਂ ਵੀ ਜਦੋਂ ਕੋਈ ਜਾਫੀ ਜੱਫਾ ਲਾ ਕੇ ਭੰਗੜਾ ਪਾਊ ਤੇ ਉਹ ਬਹੁਤ ਸੋਹਣਾ ਲੱਗੂਗਾ। ਹੁਣ ਕੌਣ ਭੰਗੜੇ ਪਾਉਂਦਾ ਇਹ ਗੱਲ ਸਮੇਂ ਦੀ ਹੈ। ਗੱਲ ਸਾਰੀ ਸਮੇਂ ਤੇ ਖੜਦੀ ਹੈ, ਗੱਲ ਸਾਰੀ ਹੋਈ ਸਮੇਂ ਤੇ ਖੜਦੀ ਹੈ। ਆਉਣ ਵਾਲਾ ਸਮਾਂ ਆਪਣੀ ਬੁੱਕਲ ਦੇ ਵਿੱਚ ਕੀ ਕੁਝ ਲੈ ਕੇ ਬੈਠਾ ਹੈ ਇਹ ਕਿਸੇ ਨੂੰ ਕੁਝ ਵੀ ਨਹੀਂ ਪਤਾ। ਕੱਲਾਂ ਵਾਲਾ ਅੰਬੂ ਵੀ ਕਹਿੰਦੇ ਐਨ ਆਪਣੀ ਮਸਲੀ ਬੋਡੀ ਨੂੰ ਵਾਰਮ ਅਪ ਕਰ ਰਿਹਾ, ਦੋਨਾਂ ਬਾਹਾਂ ਨੂੰ ਫੂਲਾ ਸ਼ੂਸ਼ਕ ਵਾਲਾ ਵੀ ਵਾਰਮ ਅਪ ਕਰ ਰਿਹਾ। ਫਿਰੋਜ਼ਪੁਰ ਜ਼ਿਲ੍ਹਾ ਪੰਜਾਬ ਦਾ ਸਭ ਤੋਂ ਵੱਡਾ
ਖੇਤਰਫਲ ਦੇ ਪੱਖੋਂ ਜ਼ਿਲ੍ਹਾ ਹੈ, ਇਹ ਹੈ ਫਿਰੋਜ਼ਪੁਰੀਆ ਮੁੰਡਾ ਜਿਹੜਾ ਸ਼ੂਸ਼ਕ ਪਿੰਡ ਤੋਂ ਆਇਆ ਹੋਇਆ। ਸੁੱਖੇ ਹੁਣਾਂ ਨੇ, ਲੱਖੇ ਹੁਣਾਂ ਨੇ ਬਹੁਤ ਤਕੜੀ ਕਬੱਡੀ ਖੇਡੀ ਤੇ ਅੱਜ ਵੀ ਖੇਡ ਰਿਹਾ ਸੁੱਖਾ। ਏਅਰਪੋਰਟ ਤੇ ਮੇਰਾ ਖਿਆਲ ਆ ਵੀ ਫੂਲਿਆ ਤੈਨੂੰ ਸੁੱਖਾ ਹੀ ਚੜਾਉਣ ਆਇਆ ਸੀ। ਇਹ ਗੁਰੂ ਹੈ, ਇਹ ਗੁਰੂ ਤੇ ਚੇਲੇ, ਕਿ ਗੁਰੂਆਂ ਬਿਨਾ ਮਤ ਨਹੀਂ ਹੁੰਦੀ, ਗੁਰੂਆਂ ਬਿਨਾ ਗੱਤ ਨਹੀਂ ਹੁੰਦੀ। ਬਾਕੀ ਗੁਰੂਆਂ ਬਿਨਾ ਗੱਤ ਨਹੀਂ ਹੁੰਦੀ। ਜੋ ਪਾਣੀ ਗੁਰੂਆਂ ਬਿਨਾ ਮਤ ਵੀ ਨਹੀਂ ਆਉਂਦੀ। ਤੂੰ ਗੱਲ ਸਹੀ ਕਹੀ ਹੈ, ਮੈਨੂੰ ਲੱਗਿਆ ਮੈਂ ਉਲਝ ਗਿਆ। ਨਹੀਂ ਕੋਈ ਗੱਲ ਨਹੀਂ, ਪਰ ਗੁਰੂ ਬਿਨਾ ਮਤ ਵੀ ਨਹੀਂ ਆਉਂਦੀ। ਜਦੋਂ ਕੋਈ ਪਿੱਛੇ ਡੰਡੇ ਵਾਲਾ ਖੜਾ ਹੋਵੇ ਨਾ ਮੱਖਣ ਸਿੰਘ ਜੀ, ਉਦੋਂ ਫਿਰ ਹੋਰ ਗੱਲਾਂ ਹੋ ਜਾਂਦੀਆਂ। ਜਦੋਂ ਕੋਈ ਪਿੱਛੇ ਨਾ ਹੋਵੇ ਫੇਰ ਮੇਰੇ ਵੀਰੇ ਔਖਾ ਹੋ ਜਾਂਦਾ ਹੈ। ਲੈ ਵੀਰ ਪਿੰਡ ਲਾਸਟ ਮੈਚ ਅੱਜ ਦੇ ਦਿਨ ਦਾ ਕੌਪ ਸਾਬਰ ਵਾਲੇ ਕਹਿੰਦੇ ਵੀ ਨਜ਼ਾਰੇ ਲਓ ਤੇ ਨਜ਼ਾਰੇ ਲੈਣ ਦਿਓ। ਤੇ ਕਬੱਡੀ ਸਾਹਮਣੇ ਮੈਦਾਨ ਦੇ ਵਿੱਚ ਸਹੋਤਿਆਂ ਦੇ ਮੁੰਡੇ ਜੱਸੀ ਦੀ ਪੈਰੀ ਅਤੇ ਜਫਾ ਮੀਰੀ ਪੀਰੀ ਵਾਲੇ ਕਹਿੰਦੇ ਡਾਲੇ ਪਿੰਡ ਦੇ ਆਤਮੇ ਦਾ ਐਨ ਪਹਿਲੇ 1.5 ਅੰਕ ਦਾ ਜਫਾ, ਪਰ ਮੁੰਡਾ ਹੱਥਾਂ ਚੋਂ ਨਿਕਲ ਗਿਆ, ਮੁੰਡਾ ਹੱਥਾਂ ਚੋਂ ਨਿਕਲ ਗਿਆ, ਮੁੰਡਾ ਹੱਥਾਂ ਚੋਂ ਨਿਕਲ ਗਿਆ। ਸੁੱਖੇ ਨਰਿੰਜਨਪੁਰੀਏ ਦੀ ਹਰ ਇੱਕ ਕਬੱਡੀ ਤੇ ਵਿਸ਼ੇਸ਼ ਤੌਰ ਤੇ ਜਗਦੇਵ ਤੇ ਮਨਵੀਰ ਮੈਲਬੌਰਨ ਵਾਲੇ $50 ਦੇ ਮਾਣ ਸਨਮਾਨ ਹੋਣਗੇ। ਵੀ ਰੁਪਿੰਦਰ ਮੇਸ਼ੀ ਆ ਗਿਆ। ਉਧਰ ਸੁਖਰਾਜ ਰਮਾਣਾ ਸਾਡਾ ਵੀਰ, ਉਹ ਵੀ ਚੇਚੇ ਤੌਰ ਤੇ ਪੁੱਜਿਆ। ਰਮਾਣਾ ਜੀਤ ਸਿੰਘ ਸਾਡੇ ਪਿੰਡਾਂ ਵਾਲਾ, ਪਿੰਡੂ ਸਾਡਾ, ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਮੇਰੇ ਵੀਰੋ, ਇੱਕ ਪਾਸੇ ਕੀਤੀ ਕੋਸ਼ਿਸ਼ ਬੀਲੇ ਪਿੰਡ ਵਾਲਾ ਪਾਲਾ ਹੈ, ਪਰ ਦੂਜੇ ਪਾਸੇ ਵੇਖਦਾ ਵੀ ਮੇਸ਼ੀ ਹਰਖੋ ਵਾਲੀ ਆ ਕਬੱਡੀ ਪਾ ਕੇ ਪੁਆਇੰਟ ਲੈ ਕੇ ਮੀਰੀ ਪੀਰੀ ਕਬੱਡੀ ਕਲੱਬ ਮੈਲਬੌਰਨ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੈ। ਔਰ ਅਗਲੀ ਕਬੱਡੀ ਨਰਿੰਜਨਪੁਰੀਏ ਸੁੱਖੇ ਦੀ ਹੈ। ਇੱਕ ਪਾਸੇ ਕਹਿੰਦੇ ਫੂਲਾ ਸ਼ੂਸ਼ਕ ਹੈ, ਜਦ ਪਹਿਲੇ ਦਿਨ ਕੱਪ ਖੇਡਿਆ ਨਾ ਸ਼ਾਹਕੋਟ ਦੀ ਟੀਮ ਦੇ ਲਈ ਮੇਰੇ ਵੀਰੋ ਤੇ 2 ਲੱਖ ਕਮਾਇਆ ਇਸ ਨੌਜਵਾਨ ਨੇ। ਔਰ ਦੂਜੇ ਪਾਸੇ ਅੰਬੂ ਘੱਲ ਕਲਾਂ ਵਾਲਾ ਕਰਦਾ ਕੋਸ਼ਿਸ਼, ਧਰਦਾ ਤੌਰ ਤੇ ਹੱਥ। ਹੁਣ ਗੱਲ ਵੱਖਰੀ ਹੋ ਮਿੱਤਰੋ, ਹੁਣ ਫਾਟਕ ਕੋਟਕਪੂਰੇ ਵਾਲਾ ਬੰਦ ਹੋਊ ਮੇਰੇ ਵੀਰੋ, ਬੰਦ ਹੋਊ ਕਿ ਨਹੀਂ ਗੱਲ ਸਮੇਂ ਦੀ ਹੈ। ਆਇਆ ਅੰਬੂ ਘੱਲਾਂ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ, ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਘੱਲ ਕਲਾਂ ਵਾਲੇ ਕਰਨੇ ਦਾ ਪੁੱਤਰ ਮਹਾਨ ਕਬੱਡੀ ਖਿਡਾਰੀ ਦਾ, ਪਰ ਡਰੋਲੀ ਵਾਲਾ ਲਵਪ੍ਰੀਤ ਸਿੰਘ ਨੀਨਾ ਨੰਬਰਦਾਰਾਂ ਦਾ ਮੁੰਡਾ ਇਸ ਵੇਲੇ ਕਬੱਡੀ ਪਾ ਰਿਹਾ। ਗੱਗੀ ਚੱਕ ਮਾਈਕ ਲਓ, ਡਰੋਲੀ ਵਾਲੇ ਨੀਨੇ ਦੀ ਕਬੱਡੀ ਹੈ ਇਹ। WWE ਦੇ ਵਿੱਚ ਵੀ ਜਾ ਕੇ ਆਪਣੇ ਜੋਹਰ ਦਿਖਾਇਆ, ਪਰ ਦੂਜੇ ਪਾਸੇ ਡਰੋਲੀ ਵਾਲਾ ਨੀਨਾ ਤੇ ਭਿੰਡਰਾਂ ਵਾਲਾ ਸੁੱਖਾ, ਦੋਨਾਂ ਦਾ ਜ਼ਿਲ੍ਹਾ ਮੋਗਾ, ਦੋਨਾਂ ਦਾ ਜ਼ਿਲ੍ਹਾ ਮੋਗਾ। ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਪਰਲੇ ਪਾਸੇ ਢਾਬ ਸੁਣੀਦੀ, ਪਰਲੇ ਪਾਸੇ ਟੋਬਾ। ਐਵੇਂ ਨਾ ਡਰ ਪਤਲੋ ਮੋਗਾ ਗੱਲਾਂ ਜੋਗਾ, ਮੋਗਾ ਗੱਲਾਂ ਜੋਗਾ ਨਹੀਂ ਹੈ। ਇਹ ਕਹਿੰਦੇ ਮੋਗੇ ਦੇ ਨਾਲ ਕਰਕੇ ਫਿਰੋਜ਼ਪੁਰ ਤੇ ਫਿਰੋਜ਼ਪੁਰ ਦੇ ਜ਼ਿਲ੍ਹੇ ਦਾ ਫੂਲਾ ਸ਼ੂਸ਼ਕ ਪਿੰਡ ਦਾ ਕੋਸ਼ਿਸ਼ ਤੇ ਕਰਦਾ ਹੈ ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਹਿੱਸੇ। ਪੁਆਇੰਟ ਦਾ ਵਾਅਦਾ ਹੋਇਆ ਕਿ ਚੱਲ ਕਾਲਿਆ ਧਨੌਲੇ ਪਿੰਡ ਵਾਲਿਆ, ਚੱਲ ਕਾਲਿਆ ਧਨੌਲੇ ਪਿੰਡ ਵਾਲਿਆ, ਓਏ ਮੁੱਲ ਅੱਜ ਪੈਣਾ ਤਾਰਨਾ। ਓ ਮੀਕੇ ਜੌਲ ਨੇ ਸਕੀਮਾਂ ਦਸੀਆਂ ਤੇ ਕਿੱਥੇ ਕਿੱਥੇ ਟੱਚ ਮਾਰਨਾ। ਰਾਜੇ ਖੇਲੇ ਤੋਂ ਲਿਖਾ ਕੇ ਸ਼ੇਰ ਆਪਣਾ ਤੇਰੇ ਸਿਰ ਉੱਤੋਂ ਵਾਰਨਾ। ਰਾਜੇ ਖੇਲੇ ਤੋਂ ਲਿਖਾ ਕੇ ਸ਼ੇਰ ਆਪਣਾ ਤੇਰੇ ਸਿਰ ਉੱਤੋਂ ਵਾਰਨਾ। ਇਹ ਹੈ ਕਾਲਾ ਧਨੌਲੇ ਪਿੰਡ ਵਾਲਾ ਮੇਰੇ ਵੀਰੋ। ਔਰ ਜੈਸੀ ਸਹੋਤਾ ਆ ਗਿਆ। ਇਹ ਨੌਜਵਾਨ ਦੇ ਮੇਰੇ ਵੀਰੋ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। ਇਹ ਨੌਜਵਾਨ ਖੇਡ ਕਬੱਡੀ ਨੂੰ ਮੇਰੇ ਵੀਰੋ ਮੁੰਡਿਆਂ ਨੂੰ ਸਿਖਾਉਂਦਾ ਹੈ, ਔਰ ਕੈਨੇਡੀਅਨ ਪੁਲਿਸ ਦੇ ਵਿੱਚ ਹੈ। ਔਰ ਦੂਜੇ ਪਾਸੇ ਕਹਿੰਦੇ ਹਰਖੋ ਵਾਲੀਆ ਟੋਨੀ ਹੈ, ਕਰਦਾ ਕੋਸ਼ਿਸ਼, ਪਰ ਜੈਸੀ ਸਹੋਤਾ ਨੰਬਰ ਲੈ ਕੇ ਵਾਪਸ ਗਿਆ। ਹਰਖੋ ਵਾਲੀਆ ਮੇਸ਼ੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮੇਸ਼ੀ ਹਰਖੋ ਵਾਲੀਆ 4 ਨੇ। ਹੁਣ 4 ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ? ਇਹ ਆ ਸੁੱਖਾ ਭਿੰਡਰਾਂ ਵਾਲਾ, ਜਿੱਥੋਂ ਦਾ ਸ਼ੀਰਾ ਭਿੰਡਰ, ਬੰਤਾ ਭਿੰਡਰ, ਵਿਜੇ ਭਿੰਡਰ। ਅੱਜ ਦੇ ਸਮੇਂ ਦੇ ਵਿੱਚ ਸੁੱਖੇ ਦੀ ਬੱਬੂ ਦੀ ਗੱਲ ਬਲਜਿੰਦਰਾ ਇੰਗਲੈਂਡ ਦੇ ਵਿੱਚੋਂ ਪ੍ਰਮੋਟ ਕਰਦਾ ਖੇਡ ਕਬੱਡੀ ਨੂੰ। ਪਰ ਜਿਹੜਾ ਕੁਝ ਤੁਸੀਂ ਆ ਕਰਨ ਲੱਗੇ ਸੀ ਨਾ, ਇੱਕ ਦੂਜੇ ਨੂੰ ਮਾਰਨ ਲੱਗੇ ਸੀ, ਇਹ ਕਬੱਡੀ ਦੇ ਵਿੱਚ ਨੌਜਵਾਨੋ ਇਹ ਪਿਆਰ ਹੈ, ਇਹ ਪਿਆਰ ਹੈ ਨੌਜਵਾਨੋ। ਇੱਥੇ ਆਪਾਂ ਪਿਆਰ ਕਮਾਉਣ ਦੇ ਲਈ ਆਏ ਆ। ਹੱਸਣ ਖੇਡਣ ਮਨ ਕਾ ਚਾਓ ਲਿਖਿਆ ਵਿੱਚ ਗੁਰਬਾਣੀ ਦੇ। ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ, ਹੱਸਣ ਖੇਡਣ ਮਨ ਕਾ ਚਾਓ ਲਿਖਿਆ ਵਿੱਚ ਗੁਰਬਾਣੀ। ਸੁੱਖਾ ਕਬੱਡੀ ਪਾ ਰਿਹਾ ਨਰਿੰਜਨਪੁਰੀਆ ਉਖੜੇ ਪੈਰ। ਦੂਜੇ ਪਾਸੇ ਡਾਲੇ ਪਿੰਡ ਦਾ ਆਤਮਾ ਪਰਮਜੀਤ ਸਿੰਘ ਡਾਲੇ ਦਾ ਪਿੰਡੂ ਹੈ, ਜ਼ਿਲ੍ਹੇ ਮੋਗੇ ਵਾਲਾ ਕੋਸ਼ਿਸ਼ ਤੇ ਕਰਦਾ ਹੈ। 4 ਡਾਲਾ ਪਿੰਡ ਨੇ ਪੰਜਾਬ ਦੇ ਵਿੱਚ, ਇੱਕ ਮਾਝੇ ਵਿੱਚ ਵੀ ਪੈਂਦਾ, ਇੱਕ ਲੁਧਿਆਣੇ ਵਿੱਚ ਵੀ ਹੈ, ਪਰ ਇਹਦਾ ਮੋਗੇ ਦੇ ਵਿੱਚ ਬੁੱਗੀਪੁਰੇ ਚੌਂਕ ਦੇ ਲਾਗੇ ਕਰਕੇ। ਲੋ ਡਰੋਲੀ ਵਾਲਾ ਨੀਨਾ ਕਬੱਡੀ ਪਾ ਰਿਹਾ। ਕਬੱਡੀ ਮੁੰਡਾ ਬੜਾ ਫੱਬਦਾ ਹੈ। ਕਈ ਖਿਡਾਰੀ ਬਹੁਤ ਸੋਹਣੇ ਲੱਗਦੇ ਹੈ, ਜਿਵੇਂ ਸੁਲਤਾਨ ਜਦੋਂ ਕਬੱਡੀ ਪਾਉਂਦਾ ਹੈ ਉਹ ਵੀ ਸੋਹਣਾ ਲੱਗਦਾ ਹੈ, ਤੇ ਜਦੋਂ ਲੁੱਦਰ ਕਬੱਡੀ ਪਾਉਂਦਾ ਹੈ ਉਹ ਵੀ ਬਹੁਤ ਸੋਹਣਾ ਲੱਗਦਾ ਹੈ, ਤੇ ਜਦੋਂ ਨੀਨਾ ਕਬੱਡੀ ਪਾਉਂਦਾ ਹੈ ਸੋਹਣਾ ਇਹ ਵੀ ਬਹੁਤ ਲੱਗਦਾ ਹੈ, ਜਦੋਂ ਜੈਸੀ ਕਬੱਡੀ ਪਾਉਂਦਾ ਹੈ ਇਹ ਉਦੋਂ ਵੀ ਸੋਹਣਾ ਲੱਗਦਾ ਹੈ।
ਜੈਸੀ ਦੀ ਪਈ ਹੋਈ ਕਬੱਡੀ, ਮੁੰਡੇ ਦਾ ਸਰੀਰ ਵੀ ਦਰਸ਼ਨੀ ਹੈ, ਮੁੰਡੇ ਦਾ ਕੱਦ ਕਾਠ ਵੀ ਉੱਚਾ ਲੰਮਾ ਹੈ, ਐਨ ਕਹਿੰਦੇ ਰਾਣੇ ਬੰਝ ਵਰਗਾ ਮੁੰਡੇ ਦਾ, ਐਨ ਕੱਦ ਕਾਠ ਰੂਪੋਵਾਲ ਚਗਾਵਾ ਪਿੰਡ ਦੇ ਰਾਣੇ ਬੰਝ ਵਰਗਾ। ਲਓ ਦੂਜੇ ਪਾਸੇ ਡਾਲੇ ਪਿੰਡ ਦਾ ਆਹ ਪੈ ਗਏ ਭੰਗੜੇ ਕਿ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਧਨੌਲੇ ਵਾਲੇ ਕਾਲੇ ਦੀ ਰੇਡ, ਵਾਲੇ ਕਾਲੇ ਦੀ ਰੇਡ, ਮਾਲਵੇ ਵਾਲੇ ਕਾਲੇ ਦੀ ਰੇਡ, ਰੁਪਿੰਦਰ ਸਿੰਘ ਪੈ ਰਹੀ। ਕਾਲਾ ਕਾਲਾ ਰੰਗ ਗੋਰਾ, ਨਾਮ ਕਾਲਾ ਮੇਰੇ ਵੀਰੋ, ਐਨ ਪ੍ਰਸਿੱਧ ਕਬੱਡੀ ਖਿਡਾਰੀ। ਯੂਰਪ ਗਿਆ, ਉੱਥੇ ਰਹਿ ਪਿਆ, ਪੇਪਰ ਨਹੀਂ ਬਣੇ ਤੇ ਮੁੜਨਾ ਪਿਆ। ਫਿਰ ਨਹੀਂ ਸੀ ਸੋਚਿਆ ਯਾਰ ਵੀ ਕਿੱਥੇ ਬਾਹਰ ਚੱਲ ਜਾਊਗਾ, ਫਿਰ ਅੱਜ ਦੁਨੀਆ ਦੀ ਸੈਰ ਕਰਦਾ ਹੈ। ਨੀਤਾਂ ਨੂੰ ਮੁਰਾਦਾਂ ਨੇ ਤੇ ਮਿਹਨਤ ਨੂੰ ਫਲ ਹੈ। ਇਹ ਮੇਰੇ ਵੀਰੋ ਦੋ ਗੱਲਾਂ ਨੇ, ਇਹ ਮੁੱਖ ਨੇ। ਔਰ ਉਸੇ ਤਰ੍ਹਾਂ ਮੇਰੇ ਵੀਰੋ ਇਹਨਾਂ ਨੌਜਵਾਨਾਂ ਦੀ ਪ੍ਰਸਿੱਧੀ ਹੈ। ਆਓ ਨਰਿੰਜਨਪੁਰੀਆ ਸੁੱਖਾ, ਕਬੱਡੀ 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 ਕਬੱਡੀ। ਆ ਕੌਣ ਹੈ? ਇਹ ਸ਼ੂਸ਼ਕ ਵਾਲੇ ਸੁੱਖੇ ਮਾਸਟਰ ਦਾ ਚੰਡਿਆ ਹੋਇਆ ਖਿਡਾਰੀ ਮੇਰੇ ਵੀਰੋ। ਇਹ ਆ ਫੂਲਾ ਸ਼ੂਸ਼ਕ ਵਾਲਾ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਦਾ ਵਾਅਦਾ ਕਰ ਗਿਆ। ਸ਼ੂਸ਼ਕ ਦੀ ਧਰਤੀ ਦਾ ਫੂਲਾ। ਔਰ ਅਗਲੀ ਕਬੱਡੀ ਮੇਸ਼ੀ ਹਰਖੋ ਵਾਲੀ ਆ, ਹੁਸ਼ਿਆਰਪੁਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ਾਮ ਸੰਧੂਰੀ ਹੋ ਚੁੱਕੀ ਹੈ। ਆਓ ਮੋਗੇ ਵਾਲਾ ਭਿੰਡਰਾਂ ਵਾਲਾ ਫੇਰ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਮੇਸ਼ੀ ਹਰਖੋ ਵਾਲੀ ਆ। 34ਵੀਆਂ ਸਿੱਖ ਖੇਡਾਂ ਮੇਰੇ ਵੀਰੋ, ਜਿਹਦਾ ਪਹਿਲੇ ਦਿਨ ਦਾ ਲਾਸਟ ਮੈਚ ਜਿਹੜਾ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਨੌਜਵਾਨ ਦੀ ਪੈ ਚੁੱਕੀ ਹੈ। ਘੱਲ ਕਲਾਂ ਅੰਬੂ ਘੱਲਾਂ ਵਾਲਾ ਨੌਜਵਾਨ ਮਾਰਦਾ ਧੱਕੇ, ਹੁਣ ਕਹਿੰਦੇ ਕਰੂ ਮੇਰੇ ਵੀਰੋ ਘਰੋਂ ਬਾਹਰ ਕੇ ਨਹੀਂ। ਪੁਆਇੰਟ ਜਿਹੜਾ ਹੈ ਸਟਾਪਰ ਦਾ ਹੈ ਲਵਪ੍ਰੀਤ ਨੀਨਾ ਡਰੋਲੀ ਭਾਈ ਵਾਲਾ। ਲਵਪ੍ਰੀਤ ਨੀਨਾ ਡਰੋਲੀ ਭਾਈ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। 4 ਜਾਫੀ ਤਿਆਰ ਨੇ। ਇੱਕ ਪਾਸੇ ਮੁੰਡਾ ਕਹਿੰਦੇ ਸਵਰਨਾ ਰਾਮਗੜ੍ਹ ਵਾਲਾ ਲੱਗਿਆ ਹੋਇਆ, ਨਾਲ ਸਰਬੀ ਬੀਲੇ ਪਿੰਡ ਦਾ ਤੇ ਉਰਲੀ ਕੰਨੀ ਤੇ ਭਿੰਡਰਾਂ ਵਾਲਾ ਸੁੱਖਾ ਲੱਗਿਆ ਹੋਇਆ। ਹੁਣ 4 ਜਾਫੀਆਂ ਦੇ ਵਿੱਚੋਂ ਟੱਕਰ ਮੁਕਾਬਲਾ ਪਾਲ ਕਹਿੰਦੇ ਬੀਲੇ ਵਾਲੇ ਸਰਬੀ ਬੀਲੇ ਵਾਲੇ ਦੇ ਨਾਲ ਹੋ ਗਿਆ ਤੇ ਪੁਆਇੰਟ ਦਾ ਵਾਧਾ ਡਰੋਲੀ ਵਾਲੇ ਨੀਨੇ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ। 4 ਨੇ, ਚਾਰੋਂ ਦੇ ਚਾਰੇ ਤਿਆਰ ਨੇ। ਜੈਸੀ ਨੇ ਦਿਮਾਗ ਦੇ ਵਿੱਚ ਪਹਿਲਾਂ ਬਿਉਂਤ ਹੋਵੇਗੀ ਵੀ ਟੱਚ ਕਿਹਨੂੰ ਤੇ ਟੱਚ ਕਿਹਨੂੰ ਤੇ ਕਿੱਥੇ ਮਾਰਨਾ ਹੈ। ਜਾਫੀਆਂ ਨੇ ਉਸ ਤੋਂ ਵੀ ਪਹਿਲਾਂ ਬਿਉਂਤਬੰਦੀ ਬਣਾਈ ਹੋਵੇਗੀ ਕਿ ਗਿੱਟਾ ਫੜੀਏ ਜਾਂ ਗੁੱਟ ਫੜੀਏ ਜਾਂ ਖੁੱਚਾਂ ਨੂੰ ਫੜੀਏ। ਲਓ ਮੁੰਡਾ ਖੁੱਚਾਂ ਨੂੰ ਆਇਆ ਤੇ ਬਹੁਤ ਸੋਹਣਾ, ਪਰ ਜੈਸੀ ਸੋਹਤਾ ਕੈਨੇਡਾ ਵਾਲਾ ਉਹਨਾਂ ਹੀ ਸੋਹਣਾ ਅੰਕ ਲੈ ਕੇ ਆਪਣੀ ਟੀਮ ਦੇ ਵਿਹੜੇ ਪਰਤ ਆਇਆ। ਧਨੌਲੇ ਵਾਲੇ ਕਾਲੇ ਦੀ ਰੇਡ, ਜ਼ਿਲ੍ਹਾ ਬਰਨਾਲਾ ਕਿ ਮੋਟਰ ਮਿੱਤਰਾਂ ਦੀ ਚੱਲੀਏ ਕਿ ਚੱਲ ਬਰਨਾਲੇ ਨੂੰ ਚੱਲੀਏ। ਪਾਲਾ ਗੇਰ ਤੋਂ ਗੱਡੀ ਦਾ ਅੱਜ ਕਬੱਡੀ ਦਾ ਲੱਗਿਆ ਮੇਲਾ, ਖੇਡ ਕਬੱਡੀ ਦਾ ਕਿ ਪਹਾੜਾ ਨਹੀਂ ਲੱਗਣਾ, ਬਹਿ ਜਾ ਛਾਲ ਮਾਰ ਕੇ ਬੱਲੀਏ ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ। ਪਹਾੜਾ ਨਹੀਂ ਲੱਗਣਾ, ਬਹਿ ਜਾ ਛਾਲ ਮਾਰ ਕੇ। ਆਓ ਸਾਹਮਣੇ ਇਹ ਵੀ ਬਰਨਾਲੇ ਵਾਲਾ ਹੈ, ਇਹਦਾ ਬੀਲਾ ਪਿੰਡ ਹੈ। ਔਰ ਦੂਜੇ ਪਾਸੇ ਕਹਿੰਦੇ ਕਾਲਾ ਹੈ ਧਨੌਲੇ ਵਾਲਾ। ਇੱਕ ਰੇਡ ਪਊਗੀ, ਇਧਰੋਂ ਸੁੱਖੇ ਦੀ ਪਊਗੀ, ਉਧਰੋਂ ਇੱਕ ਰੇਡ ਪਊਗੀ। ਫਿਰ ਹਾਫ ਟਾਈਮ ਹਰਿੰਦਰ ਸਿੰਘ ਜੀ ਸੋਹੀ ਸਾਹਿਬ ਕਹਿੰਦੇ ਵੀ ਹੋ ਜਾਣਾ ਹੈ। ਸੋ ਪਹਿਲਾ ਮੇਰੇ ਵੀਰੋ ਜਿਹੜਾ ਦਿਨ ਹੈ ਔਰ ਪਹਿਲੇ ਦਿਨ ਦਾ ਲਾਸਟ ਮੈਚ ਜਿਹੜਾ ਹੈ ਉਹ ਇਸ ਵੇਲੇ ਖੇਡਿਆ ਜਾ ਰਿਹਾ ਹੈ। ਘੁੰਮਣ ਸਾਹਿਬ ਅੱਜ ਟੋਟਲ ਮੈਚ ਕਿੰਨੇ ਖੇਡੇ ਗਏ ਹੈ? 8 ਕੇ 10 11 ਮੈਚ ਅੱਜ ਦੇ ਦਿਨ ਦੇ ਖੇਡੇ ਗਏ ਆ। ਸਮੁੱਚੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਹੈ। 11ਵਾਂ ਮੈਚ ਜਿਹੜਾ ਇਸ ਵੇਲੇ ਖੇਡਿਆ ਜਾ ਰਿਹਾ ਹੈ। ਕੱਲ ਨੂੰ ਮੇਰਾ ਖਿਆਲ 7 ਖੇਡੇ ਜਾਣਗੇ, 9 ਪਰਸੋਂ ਨੂੰ 5 ਤਿੰਨ ਹੀ ਹੋਣਗੇ ਮੇਰੇ ਖਿਆਲ। ਪਰਸੋਂ ਨੂੰ 2 ਸੈਮੀ ਤੇ 1 ਫਾਈਨਲ। ਓਕੇ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੈਕਸਵੈਲ ਦੀ ਸਾਰੀ ਟੀਮ ਪੁੱਜੀ ਹੋਈ ਆ, ਬਹੁਤ ਵੱਡੀ ਸਪੋਰਟ ਹੈ। ਬਹੁਤ ਬਹੁਤ ਧੰਨਵਾਦ ਹੈ। ਮੇਸ਼ੀ ਹਰਖੋ ਵਾਲੀ ਆ ਤਿਆਰ ਵਰ ਤਿਆਰ ਕਬੱਡੀ ਪਾਉਣ ਦੇ ਲਈ। ਤਖਤੂਪੁਰੇ ਵਾਲਾ ਹਿੰਦਰੀ ਪ੍ਰਸਿੱਧ ਕਬੱਡੀ ਖਿਡਾਰੀ, ਮੈਨੂੰ ਅੱਜ ਵੀ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ ਜਦੋਂ ਸੱਭੀ ਤੇ ਹਿੰਦਰੀ ਕਬੱਡੀਆਂ ਪਾਉਂਦੇ ਸਨ ਤੇ ਗੱਲਾਂ ਸਮੇਂ ਦੀਆਂ ਮੇਰੇ ਵੀਰੋ। ਅੱਜ ਇਹ ਨੌਜਵਾਨ ਟੀਮਾਂ ਖਿਡਾਉਂਦੇ ਨੇ, ਕੋਚ ਬਣ ਗਏ ਨੇ। ਔਰ ਸਾਹਮਣੇ ਮੇਸ਼ੀ ਹਰਖੋ ਵਾਲੀਆ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸੁੱਖਾ ਫੇਰ ਦਾ ਮਾਰ ਗਿਆ, ਦਾ ਮਾਰੇ ਭਲਵਾਨੀ। ਦੁਗਾਲ ਵਾਲਾ ਬਿੱਟੂ ਇਦਾਂ ਹੀ ਆਉਂਦਾ ਸੀ, ਪਹਿਲਾਂ ਥੱਲੇ ਜਾਂਦਾ ਸੀ ਫੇਰ ਰੇਡਰ ਦੇ ਉੱਤੇ ਚੜ ਜਾਂਦਾ ਸੀਗਾ। ਆਹ ਸਾਹਮਣੇ ਮੁਕਾਬਲਾ, ਇੱਕ ਪਾਸੇ ਮੇਸ਼ੀ ਤੇ ਆ ਦਿਮਾਗ ਨਾਲ ਨਹੀਂ ਨੰਬਰ ਲੈ ਗਿਆ। ਵਾਕਈ ਪਹਿਲਾਂ ਪਾਲ ਨੇ ਦਿਮਾਗ ਵਰਤਿਆ, ਹੁਣ ਮੇਸ਼ੀ ਨੇ ਦਿਮਾਗ ਵਰਤਿਆ। ਮੈਚ ਹਾਫ ਇਸ ਮੈਚ ਦਾ। ਹਾਂਜੀ ਰੁਪਿੰਦਰ ਜੀ ਪੁਆਇੰਟ ਬੋਲ ਦਿਓ। ਹਾਫ ਸਮੇਂ ਦੇ ਪੁਆਇੰਟ ਕੀ ਹੋਣਗੇ, ਕੀ ਲੇਖਾ ਜੋਖਾ? ਦੋ ਟੀਮਾਂ ਦੇ ਵਿਚਾਲੇ ਟੱਕਰ ਬਰਾਬਰ ਦੀ ਚੱਲ ਰਹੀ ਹੈ, ਐਨ ਬਰਾਬਰ ਦੀ ਹੈ। ਮੁੰਡੇ ਪਾਣੀ ਪੀ ਰਹੇ ਆ ਤੇ ਨਾਲ ਦੀ ਨਾਲ ਥੋੜਾ ਜਿਹਾ ਸਾਹ ਲੈ ਰਹੇ ਆ। ਹਾਂਜੀ ਰੁਪਿੰਦਰ ਜੀ ਪੁਆਇੰਟ ਕੀ ਨੇ? ਪਰਥ 5.5 ਤੇ ਮੀਰੀ ਪੀਰੀ 15। ਕਾਫੀ ਫਰਕ ਹੈ।
ਪਰ ਇੱਕ ਪਾਸੇ ਮੁੰਡੇ ਨਵੇਂ ਆ, ਵਾਕਈ ਇਹਨਾਂ ਨੂੰ ਵੀ ਹੌਸਲਾ ਦੇਣਾ ਬਣਦਾ ਹੈ। ਮੁੰਡਿਆਂ ਦਾ ਹੌਸਲਾ ਆਪੇ ਹੀ ਵੱਧ ਜਾਣਾ ਜਦੋਂ ਤਕੜੇ ਮੁੰਡਿਆਂ ਦੇ ਨਾਲ ਖੇਡਣ। ਨਵੇਂ ਮੁੰਡੇ ਉਹਦਾ ਹੌਸਲਾ ਪਲੇਅਰ ਦਾ ਆਪੇ ਹੀ ਉੱਪਰ ਚਲੇ ਜਾਂਦਾ ਹੈ ਵੀ ਅੱਜ ਮੈਂ ਫਲਾਣੇ ਤੋਂ ਨੰਬਰ ਲਿਆ। ਜੇ ਕੋਈ ਜਾਫੀ ਸੁਲਤਾਨ ਦੇ ਮੂਹਰੇ ਹੋ ਜਾਏ ਉਹਦਾ ਹੌਸਲਾ ਰਾਤ ਨੂੰ ਉਹਦਾ ਦਿਲ ਜਾਣਦਾ ਵੀ ਮੈਂ ਸੁਲਤਾਨ ਦੇ ਮੂਹਰੇ ਹੋਇਆ। ਹੁਣ ਅੱਜ ਪਾਲ ਦਾ ਕਿੱਡਾ ਹੌਸਲਾ ਵਧਿਆ ਹੋਊ ਵੀ ਮੈਂ ਪਾਲੇ ਤੋਂ ਨੰਬਰ ਲਏ ਆ। ਇਹ ਹੌਸਲੇ ਨੇ, ਇਹ ਹੌਸਲੇ ਨੇ। ਹੌਸਲੇ ਦੀਆਂ ਗੱਲਾਂ ਵੱਡੀਆਂ ਵਿੱਚ ਮੈਦਾਨਾਂ ਦੇ ਪੈਣ ਵੱਧ ਕੇ ਕਬੱਡੀਆਂ, ਵਿੱਚ ਮੈਦਾਨਾਂ ਦੇ ਪੈਣ ਵੱਧ ਕੇ ਕਬੱਡੀਆਂ। ਮੈਚ ਬਹੁਤ ਸੋਹਣਾ। ਮੀਰੀ ਪੀਰੀ ਦੀ ਟੀਮ ਤਖਤੂਪੁਰਾ ਸਾਹਿਬ ਦਾ ਹਿੰਦਰੀ ਮੇਰਾ ਨੌਜਵਾਨ ਪਿੰਡੂ ਹੈ ਜਿਹੜੇ ਮੁੰਡੇ ਨੇ ਬਹੁਤ ਤਕੜੀ ਕਬੱਡੀ ਖੇਡੀ। 3-4 ਪਲੇਅਰ ਫਿਰ ਰਹੇ ਜਿਨ੍ਹਾਂ ਨੇ ਬਹੁਤ ਤਕੜੀ ਕਬੱਡੀ ਖੇਡੀ ਤੇ ਅੱਜ ਕੱਲ੍ਹ ਖਿਡਾ ਰਹੇ ਹੈ। ਰਸੂਲਪੁਰੀ ਇਹ ਕਾਲੂ ਦਾ ਪਿੰਡੂ ਹੈ। ਪੰਜਾਬ ਦੇ ਵਿੱਚ 47 ਪਿੰਡ ਰਸੂਲਪੁਰ ਨੇ, ਪਰ ਇਹਦਾ ਜਗਰਾਉਂ ਦੇ ਕੋਲੇ ਹੈ। ਜਿਹੜੇ ਮੁੰਡੇ ਨੇ ਹੁਣ ਕਬੱਡੀ ਪਾ ਦਿੱਤੀ ਹੈ। 4 ਜਾਫੀ ਤਿਆਰ ਹੈ। ਇੱਕ ਪਾਸੇ ਭਿੰਡਰਾਂ ਵਾਲਾ ਸੁੱਖਾ ਐਨ 2 ਵਾਰੀ ਗਿੱਟਾ ਫੜਨ ਦੀ ਕੋਸ਼ਿਸ਼ ਕਰਦਾ, ਪਰ ਪੁਆਇੰਟ ਜਿਹੜਾ ਵੀ ਕਿਉਂਕਿ ਮੈਂ ਮੰਦਰ ਗੱਲ ਬਾਈ ਕੋਲੇ ਗਿਆ, ਕਹਿੰਦਾ ਉਹ ਮੁੰਡਾ ਜਿਹੜਾ ਹਾਲ ਹੈ ਉਹਦਾ ਦੂਜਾ ਕੀਪਾ ਵਧਣੀ ਹੈ। ਆਉਣ ਵਾਲਾ ਸਮਾਂ ਜਿਹੜਾ ਉਸ ਮੁੰਡੇ ਦਾ ਹੋਊਗਾ। ਵਾਕਈ ਸਹੀ ਗੱਲ ਹੈ। ਕੀਪਾ ਇਦਾਂ ਦਾ ਹੀ ਸਟਾਈਲ ਦੇ ਨਾਲ ਕਬੱਡੀ ਪਾਉਂਦਾ ਸੀਗਾ। ਆਓ ਸਾਹਮਣੇ ਮੇਰੇ ਵੀਰੋ, ਆਓ ਮੁਕਾਬਲਾ ਏ ਫੂਲਾ ਸ਼ੂਸ਼ਕ ਤੇ ਜੱਸੀ ਸਹੋਤਾ ਤੇ ਫੂਲਾ ਤੇ ਜੱਸੀ ਤੇ ਫੂਲਾ ਤੇ ਜੱਸੀ। ਮੁਕਾਬਲਾ ਸਖਤ ਲੱਗਾ। ਜ਼ੋਰ ਹੁਣ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਤਾੜੀ ਆਪ ਮਹਾਰੇ ਵੱਜੀ ਹੈ। ਤਾੜੀ ਆਪ ਮਹਾਰੇ ਟਿਕਟੌਕ ਤੇ ਵੀ ਕੱਟ ਕੇ ਪੈ ਜਾਣੀਆਂ ਵੀ ਤਾੜੀਆਂ। ਪਰ ਦੂਜੇ ਪਾਸੇ ਕਬੱਡੀ ਦੇ ਮੈਦਾਨ ਦੇ ਵਿੱਚ ਡਰੋਲੀ ਵਾਲੇ ਨੀਨੇ ਦੀ ਕਬੱਡੀ। ਉਧਰ ਕਹਿੰਦੇ ਜੈਸੀ ਨੇ ਬਹੁਤ ਸੋਹਣਾ ਅੰਕ ਜੋੜਿਆ। ਲੈ ਵੀ ਸਵਰਨਿਆ ਰਾਮਗੜ੍ਹ ਵਾਲਿਆ ਕਰਕੇ ਦੇਖ 2 ਹੱਥ ਮੁੰਡੇ ਦੇ ਨਾਲ। ਪਰ ਦੂਜੇ ਪਾਸੇ ਭਿੰਡਰਾਂ ਵਾਲਾ ਸੁੱਖਾ ਤੇ ਡਰੋਲੀ ਪਿੰਡ ਦਾ ਨੀਨਾ। ਉਹ ਵੱਜੇ ਧੱਕੇ ਤੇ ਪੁਆਇੰਟ ਦਾ ਵਾਧਾ। ਡਰੋਲੀ ਵਾਲੇ ਮੋਗੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ। ਕਬੱਡੀ ਪਾਉਣ ਦੇ ਲਈ ਨਰੰਜਨਪੁਰੀਆ ਸੁੱਖਾ ਆ ਗਿਆ। ਨਰੰਜਨਪੁਰੀਆ ਸੁੱਖਾ ਮੁੰਡਾ ਮਾਝੇ ਵਾਲਾ ਕਬੱਡੀ ਪਾ ਰਿਹਾ। ਮਾਝੇ ਜ਼ਿਲ੍ਹੇ ਨੇ ਕਬੱਡੀ ਦੇ ਮਸ਼ਹੂਰ ਖਿਡਾਰੀਆਂ ਨੂੰ ਜਨਮ ਦਿੱਤਾ, ਪਰ ਦੂਜੇ ਪਾਸੇ 2 ਵਾਰੀ ਕੋਸ਼ਿਸ਼ ਕੀਤੀ ਹੈ। 2 ਵਾਰੀ ਇਹ ਹੈ ਹਰਖੋਵਾਲ ਪਿੰਡ ਦਾ ਟੋਨੀ, ਸੰਤ ਬਾਬਾ ਹੁਸ਼ਿਆਰ ਸਿੰਘ ਦੀ ਧਰਤੀ, ਜਵਾਰ ਸਿੰਘ ਦੀ ਧਰਤੀ। ਲਓ ਪਈ ਹੋਈ ਕਬੱਡੀ। ਕਾਲਾ ਧਨੌਲੇ ਪਿੰਡ ਦਾ ਕਬੱਡੀ ਪਾ ਰਿਹਾ। ਕਾਲਿਆ ਵੀ ਕਹਿੰਦੇ ਚਿੱਟੀ ਪੱਟੀ 'ਚ ਕਬੱਡੀਆਂ ਪਾ ਰਿਹਾ। ਚਾਰੇ ਜਾਫੀਆਂ ਦੀਆਂ ਵੀ ਪੱਟੀਆਂ ਚਿੱਟੀਆਂ ਨੇ ਤੇ ਵਿੱਚ ਧਾਰੀਆਂ। ਪੁਰਾਣੇ ਕਮੈਂਟੇਟਰ ਬੋਲਿਆ ਕਰਦੇ ਸਨ ਜਲਾਲ ਵਾਲਿਆ ਕਿ ਲਾਲ ਰੰਗ ਦੀ ਪੱਟੀ ਵਿੱਚ ਚਿੱਟੀਆਂ ਨੇ ਧਾਰੀਆਂ। ਦੇਖੋ ਕਿਹਦੇ ਨਾਲ ਪੈਂਦੀਆਂ ਮਲਾਜੇਦਾਰੀਆਂ। ਇਹ ਬਾਈ ਭੂਰਾ ਹਾਕਮਾਲੀਆ ਬੋਲਦਾ ਸੀ, ਚੱਲਿਆ ਚੋਬਰ ਕਬੱਡੀ ਪਾਉਣ ਦੇ ਲਈ। ਉਹ ਅੰਦਾਜ਼ ਆਪਣਾ ਸੀਗਾ। ਉਦੋਂ ਪਹਿਲਾਂ ਸੀ ਆ ਗਿਆ ਬਈ ਕੱਪ ਤੇ ਕਮੈਂਟਰੀ ਹੋਣੀ ਵਾਲੇ ਤੇ ਆ ਗਿਆ ਬਈ ਲਾਲ ਨਿੱਕਰ ਵਾਲਾ ਦਾਰਾ ਸਿੰਘ ਜੀ ਗਰੇਵਾਲ ਸਾਹਿਬ ਹੋਣੀ ਗੱਲ ਕਰਦੇ। ਮੇਰਾ ਖਿਆਲ ਹੈ ਪ੍ਰੋਫੈਸਰ ਸਾਹਿਬ ਤੋਂ ਬਾਅਦ ਜਿਹੜਾ ਟ੍ਰੈਂਡ ਬਦਲਿਆ ਟ੍ਰੈਂਡ ਸੈੱਟ ਥੋੜੇ ਲੋਕ ਕਰਦੇ ਨੇ। ਟ੍ਰੈਂਡ ਸੈੱਟ ਥੋੜੇ ਹੁੰਦੇ ਨੇ, ਉਹਨਾਂ ਨੂੰ ਸਟੈਪਸ ਫੋਲੋ ਜਿਹੜੇ ਦੁਨੀਆ ਪਿੱਛੇ ਕਰਦੀ ਹੈ। ਪਹਿਲਾਂ ਲੋਧੀ ਕੱਪ ਕਰਵਾਇਆ ਢਾਲੀਵਾਲ ਨੇ, ਅੱਜ ਤੱਕ ਯਾਦ ਹੈ। ਕਬੱਡੀ ਦੇ ਵਿੱਚ ਨਵੀਂ ਪਿਰਤ ਪਾਈ ਪ੍ਰੋਫੈਸਰ ਸਾਹਿਬ ਨੇ, ਅੱਜ ਤੱਕ ਯਾਦ ਹੈ। 30 ਸਕਿੰਟਾਂ ਦੀ ਰੇਡ ਗਾਲਬ ਦੇ ਵਿੱਚ ਸ਼ੁਰੂ ਹੋਈ, ਅੱਜ ਤੱਕ ਯਾਦ ਹੈ। ਤੇ ਜੱਫੇ ਕਹਿੰਦੇ ਪਹਿਲਾਂ 10,000 ਪਾਉਂਡ ਦਾ ਲਾਇਆ ਪਾਲੇ ਨੇ, ਅੱਜ ਤੱਕ ਯਾਦ ਹੈ। ਹੁਣ ਆਹ ਜੱਫਾ ਕਿੰਨਾ ਕੁ ਟਾਈਮ ਯਾਦ ਰਹਿੰਦਾ ਇਹ ਸਮਾਂ ਦੱਸੇਗਾ। ਇਹ ਹੈ ਸਵਰਨਾ ਰਾਮਗੜ੍ਹ ਵਾਲਾ। ਪੰਜਾਬ ਦੇ ਵਿੱਚ 17 ਰਾਮਗੜ੍ਹ ਨੇ, ਪਰ ਆਪਾਂ ਇਹਦਾ ਪੁੱਛਣਾ ਵੀ ਕਿਹੜੇ ਜ਼ਿਲ੍ਹੇ 'ਚ ਕਿੱਥੇ ਕੁ ਪੈਂਦਾ। ਲਓ ਦੂਜੇ ਪਾਸੇ ਮੁੰਡਾ ਪਰਥ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। 4 ਨੇ, 4ਾਂ ਦੇ ਵਿੱਚ ਇੱਕ ਪਾਸੇ ਡਾਲੇ ਪਿੰਡ ਦਾ ਆਤਮਾ ਲੱਗਿਆ ਹੋਇਆ, ਨਾਲ ਕਹਿੰਦੇ ਕੂਣੀ ਦੇ ਕੋਲੋਂ ਟੋਨੀ ਨੂੰ ਫੜਿਆ ਹੋਇਆ। ਡਾਲੇ ਵਾਲਾ ਆਤਮਾ ਮੂਹਰੇ ਹੋ ਚੁੱਕਿਆ। ਲਓ ਡਾਲੇ ਵਾਲਾ ਆਤਮਾ ਗੁੱਟ ਫੜ ਚੁੱਕਿਆ। ਬੋਰੀਆਂ ਨਚੋੜੀਆਂ ਤੇ ਰੱਸਾ ਬੜਾ ਚੜਿਆ। ਕਾੜਨੀ ਚੋਂ ਪੀਤਾ ਦੁੱਧ ਹਾਰੇ ਦਾ ਉਹ ਕੜਿਆ। ਛੱਡਿਆ ਨਹੀਂ ਲੋਕ ਜਾਣਦੇ ਆ ਗੁੱਟ ਗਿੱਟਾ ਪੱਟ ਜਿਹਦਾ ਫੜਿਆ। ਗੁੱਟ ਗਿੱਟਾ ਪੱਟ ਜਿਹਦਾ ਫੜਿਆ। ਲੈ ਵੀ ਜੈਸੀ ਕਬੱਡੀ ਹੈ। ਅਮਰਜੀਤ ਸਿੰਘ ਜੀ ਸੋਤਾ ਬੈਠੇ ਆ, ਕਹਿੰਦੇ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਸਾਡੇ ਪਿੰਡ ਦਾ ਮੁੰਡਾ ਹੈ। ਤੇਰਾ ਪਿੰਡ ਚੱਕ ਦੇ ਸਰਾਜ ਹੈ। ਹਾਂ $50 ਤੇਰੇ ਲਈ ਮਾਨ ਸਨਮਾਨ ਪੁੱਜਦੇ ਕਰਦੇ ਆ ਤੇਰੇ ਪਿੰਡੂ। ਕਹਿੰਦਾ ਮੈਂ ਤੇ ਕੈਨੇਡਾ ਗਿਆ ਨਹੀਂ ਔਰ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਕਹਿੰਦੇ ਮੇਰੇ ਪਿੰਡ ਦਾ ਮੁੰਡਾ। ਬਹੁਤ ਬਹੁਤ ਧੰਨਵਾਦ ਕਰਦੇ ਆ ਸੋਤਾ ਸਾਹਿਬ, ਅਮਰਜੀਤ ਸਿੰਘ ਜੀ ਸੋਤਾ ਮਾਣ ਕਰਦੇ ਨੇ। ਔਰ ਸਾਹਮਣੇ ਅਗਲੀ ਕਬੱਡੀ ਮੇਰੇ ਵੀਰੋ ਨਰੰਜਨਪੁਰੀਆ ਸੁੱਖਾ ਪਾਉਣ ਦੇ ਲਈ ਵਧਿਆ ਹੋਇਆ। 4 ਜਾਫੀ ਤਿਆਰ ਨੇ। 4ਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ। ਦ੍ਰਿਸ਼ ਬੜਾ ਸੋਹਣਾ ਮੇਰੇ ਵੀਰੋ। ਲਾਈਟਾਂ ਲੱਗੀਆਂ ਨੇ, ਸ਼ਾਮ ਸੰਧੂਰੀ ਹੋ ਚੁੱਕੀ ਹੈ, ਪਰ ਪੰਜਾਬ 'ਚ ਤੇ ਗੱਗੀ ਮਾਨ ਫਲੱਡ ਲਾਈਟਾਂ ਨੇ ਕੰਮ ਖਰਾਬ ਕਰਤਾ। ਵਾਕਈ ਫਲੱਡ ਲਾਈਟਾਂ ਨੇ ਕਬੱਡੀ
ਹਨੇਰੇ 'ਚ ਬਾੜ ਦਿੱਤੀ ਹੈ ਪੰਜਾਬ ਦੀ। ਜੇ ਮੇਰਾ ਖਿਆਲ ਵੀ ਲਾਈਟਾਂ ਲਾਉਣੋਂ ਹਟ ਜਾਣ ਤੇ ਪਹਿਲਾਂ ਵੀ ਮੈਚ ਤਾਂ ਹੁੰਦੇ ਹੀ ਸਨ, 7-8 ਵਜੇ ਨੂੰ ਫਾਈਨਲ ਹੋ ਜਾਂਦਾ ਸੀ। ਇੱਥੇ ਵੀ ਨਜ਼ਾਰਾ ਵੱਖਰਾ, ਇੱਥੇ ਫਲੱਡ ਲਾਈਟਾਂ ਸੋਹਣੀਆਂ ਲੱਗਦੀਆਂ, ਪੰਜਾਬ ਦੇ ਵਿੱਚ ਚੁੱਭਦੀਆਂ ਬਈ ਇਹਨਾਂ ਕਰਕੇ ਕਬੱਡੀ ਦੇ ਵਿੱਚ ਹਨੇਰਾ ਹੋਣ ਲੱਗਿਆ। ਪਰ ਨੀਨਾ ਡਰੋਲੀ ਵਾਲਾ ਕਬੱਡੀ ਪਾ ਕੇ ਵਾਪਸ ਆਇਆ ਤੇ ਹਨੇਰੇ ਨੇ ਕਬੱਡੀ ਦਾ ਬਹੁਤ ਨੁਕਸਾਨ ਕੀਤਾ ਹੈ। ਬੇਸ਼ੱਕ ਅਸੀਂ ਵੀ ਪਹਿਲਾਂ ਬੋਲਦੇ ਰਹੇ ਹਾਂ ਵੀ ਫਲੱਡ ਲਾਈਟਾਂ 'ਚ ਮੈਚ ਹੁੰਦੇ ਰਹੇ, ਪਰ ਇਹ ਨਹੀਂ ਸੀ ਪਤਾ ਵੀ ਰਾਤ ਨੂੰ 2-2 ਵਜੇ ਤੱਕ ਕਬੱਡੀ ਹੋਊਗੀ, 3-3 ਵਜੇ ਤੱਕ ਕਬੱਡੀ ਹੋਊਗੀ ਤੇ ਫਿਰ ਪਲੇਅਰ ਖਾਊਗਾ ਕੀ, ਸੌਂਗਾ ਕਿਹੜੇ ਵੇਲੇ। ਔਰ ਇਹ ਸਾਨੂੰ ਸਾਰਿਆਂ ਨੂੰ ਇਹਦੇ ਲਈ ਸੋਚਣ ਦੀ ਲੋੜ ਹੈ। ਇਹ ਗੱਲ ਸਾਨੂੰ ਇੱਥੇ ਕਰਨੀ ਬੜੀ ਜ਼ਰੂਰੀ ਹੈ ਮੇਰੇ ਵੀਰੋ। ਆਓ ਸਾਹਮਣੇ ਮੇਰੇ ਵੀਰੋ ਵੇਖਣਾ ਵੀ ਇਸ ਵੇਲੇ ਪੁਆਇੰਟ ਜਿਹੜਾ ਹੈ ਜੱਸੀ ਸਹੋਤਾ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਲਾਸਟ ਪਲ ਨੇ ਇਸ ਮੈਚ ਦੇ, ਇਹ ਪਹਿਲੇ ਦਿਨ ਦੇ ਮੈਚ ਜਿਹੜੇ ਖੇਡੇ ਜਾ ਰਹੇ ਹੈ, ਲਾਸਟ ਮੈਚ ਜਿਹੜਾ 11ਵਾਂ ਮੈਚ ਮੇਰੇ ਵੀਰੋ ਅੱਜ ਦੇ ਦਿਨ ਦਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਨਰਿੰਜਨਪੁਰੀਆ ਸੁੱਖਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਨਰਿੰਜਨਪੁਰੀਆ ਸੁੱਖਾ ਮੀਰੀ ਪੀਰੀ ਦੇ 4 ਨੇ, ਹੁਣ 4ਾਂ ਦੇ ਵਿੱਚੋਂ ਕੌਣ ਟੋਨੀ ਜਾਂ ਫਿਰ ਨੌਜਵਾਨ ਨੇ ਕੀਤੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੀਡਰ ਦਾ ਹੈ। ਚੱਲ ਵੀ ਕਾਲਿਆ ਸੁਖਜਿੰਦਰ ਸਿੰਘ ਕਾਲਾ, ਅਜਮੇਰ ਸਿੰਘ ਫੌਜੀ ਦਾ ਪੁੱਤਰ, ਭਿੰਦੇ ਦਾ ਵੀਰ, ਖੇਡ ਮੈਦਾਨ ਦੇ ਵਿੱਚ ਕਾਲਾ ਧਨੌਲੇ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਧਰ ਪਨਵੇ ਕੱਪ ਵਾਲੇ ਵੀ ਵੀਰ ਪੁੱਜੇ ਹੋਇਆ, ਉਸ ਕੱਪ ਦਾ ਕਹਿੰਦੇ ਬੈਸਟ ਰੇਡਰ ਰਿਹਾ ਨੌਜਵਾਨ ਕਾਲਾ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। 4 ਤਿਆਰ ਬਰ ਤਿਆਰ ਨੇ, ਹੁਣ ਚਾਓ ਪੁੱਠੀ ਕੈਂਚੀ ਪਾਉਣ ਦੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦਾ। ਨਰਿੰਜਨਪੁਰੀਆ ਸੁੱਖਾ ਆ ਗਿਆ, ਗੁਰਦਾਸਪੁਰੀਆ ਨਰਿੰਜਨਪੁਰ ਪਿੰਡ ਹੈ, ਕੈਨੇਡਾ ਵੀ ਖੇਡਿਆ, ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਚੜ੍ਹਤ ਰਹੀ ਹੈ। ਔਰ ਆਸਟ੍ਰੇਲੀਆ ਆ ਵਸਿਆ ਨੌਜਵਾਨ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪਾ ਰਿਹਾ ਹੈ, ਪਰ ਫੈਸਲਾ ਹੋ ਚੁੱਕਿਆ ਵੀ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਗੱਗੀ ਆ ਮੁੰਡੇ ਦਾ ਨਾਂ ਦੱਸੀ ਕੀ ਹੈ? ਗੁਰੀ ਨਾਮ ਹੈ, ਰੁਪਿੰਦਰ ਗੁਰੀ ਨਾਮ ਹੈ। ਬਹੁਤ ਸਾਰੀਆਂ ਕਬੱਡੀਆਂ ਜਦੋਂ 2014, 15, 16 ਦੇ ਵਿੱਚ ਆਸਟ੍ਰੇਲੀਆ ਦੀ ਕਬੱਡੀ, ਲੋਕਲ ਕਬੱਡੀ ਪੂਰੇ ਜੋਬਨ ਤੇ ਸੀ। ਇਹ ਮੁੰਡਾ ਉਹਨਾਂ ਰੇਡਰਾਂ ਦੇ ਵਿੱਚੋਂ ਇੱਕ ਹੈ ਜਿਹਨੇ ਵੱਡੀਆਂ ਵੱਡੀਆਂ ਟੀਮਾਂ ਦੇ ਕਬੱਡੀਆਂ ਪਾ ਕੇ ਤਕੜੇ ਨੰਬਰ ਹਾਸਲ ਕੀਤੇ। ਇਹ ਰਸੂਲਪੁਰੀਆ ਗੁਰੀ ਹੈ, ਜਗਰਾਉਂ ਦੇ ਇਲਾਕੇ ਦਾ ਮੁੰਡਾ, ਸੰਧੂਆਂ ਦੇ ਇਲਾਕੇ ਦਾ ਮੁੰਡਾ, ਕਬੱਡੀ ਪਾ ਕੇ ਵਾਪਸ ਆਇਆ। ਲੋਕਲੀ ਕਬੱਡੀ ਚਿੱਟਾ ਕੋਕੜ ਬਨੇਰੇ ਤੇ ਚਿੱਟੀ ਜੀ ਪੱਟੀ ਵਾਲਿਆ, ਸਾਰਿਆਂ ਦੀ ਅੱਖ ਤੇਰੇ ਤੇ। ਇਹ ਵੀ ਕਮੈਂਟੇਟਰ ਪੁਰਾਣੇ ਬੋਲਿਆ ਕਰਦੇ ਸਨ। ਲਓ ਪਈ ਹੋਈ ਕਬੱਡੀ, 4 ਜਾਫੀਆਂ ਦੇ ਵਿੱਚੋਂ ਮੁੰਡਾ ਨਵਾਂ ਨਕੋਰ ਜਿਹਾ 2 ਨੰਬਰ ਤੋਂ ਗੁੱਟ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਕੋਸ਼ਿਸ਼ ਨਾਕਾਮਯਾਬ ਰਹੀ ਹੈ। ਕੋਸ਼ਿਸ਼ ਕਰਨਾ ਫਰਜ਼ ਹੁੰਦਾ ਹੈ। ਲਓ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਹਰ ਕੋਈ ਥੋੜਾ ਟੱਚ ਆਪਾਂ ਪੁਰਾਣੇ ਕਮੈਂਟੇਟਰਾਂ ਦਾ ਵੀ ਦੇਣਾ ਹੈ ਕੱਲ ਤੋਂ ਇਹਨਾਂ ਖੇਡਾਂ ਦੇ ਵਿੱਚ, ਕਿਉਂਕਿ 34 ਸਾਲ ਹੋ ਗਏ ਹੈ। ਔਰ ਸਾਹਮਣੇ ਮੁਕਾਬਲਾ ਸਖਤ ਹੈ ਮੇਰੇ ਵੀਰੋ। ਇੱਕ ਪਾਸੇ ਬੀਲੇ ਵਾਲਾ, ਜੇ ਹੁਣ ਦਾਰਾ ਸਿੰਘ ਗਰੇਵਾਲ ਨੇ ਗੱਲ ਕਰਨੀ ਹੋਵੇ, ਆ ਗਿਆ ਵੀ ਮੇਸ਼ੀ ਜਾਊ ਕੇ ਰਹੂ, ਆ ਗਿਆ ਵੀ ਮੁੰਡਾ ਨੰਬਰ ਲੈ ਕੇ। ਇਸ ਵੇਲੇ ਬੀਲੇ ਵਾਲੇ ਮੁੰਡੇ ਤੋਂ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਇਹ ਸਾਨੂੰ ਪੁਰਾਣੇ ਬੰਦਿਆਂ ਨੂੰ ਵੀ ਯਾਦ ਕਰਨਾ ਚਾਹੀਦਾ, ਆਪਣੀਆਂ ਜੜ੍ਹਾਂ ਨਹੀਂ ਭੁੱਲਣੀਆਂ ਚਾਹੀਦੀਆਂ ਮੇਰੇ ਵੀਰੋ। ਸੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਨੌਜਵਾਨ ਗੱਭਰੂ ਪਾਉਣ ਦੇ ਲਈ ਵਾਧਾ ਹੋਇਆ। ਤੇ ਜੇ ਸੰਧੂ ਹੁੰਦੇ ਤਾਂ ਉਹਨਾਂ ਨੇ ਸੰਧੂਆ ਮੁੰਡਾ ਆ ਗਿਆ। ਲਓ ਪਈ ਹੋਈ ਕਬੱਡੀ ਤੇ ਸੰਧੂਆ ਫੂਲਾ ਲੱਗ ਗਿਆ। ਵਾਕਈ ਬਹੁਤ ਧੰਨਵਾਦ ਕਬੱਡੀ ਦੇ ਰੰਗ ਨੇ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਹਾਸੇ ਡਿੱਠੇ ਦੀਆਂ ਗੱਲਾਂ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਰਬਜੋਤ ਸਿੰਘ ਜੀ ਢਿੱਲੋਂ, ਜਿਨ੍ਹਾਂ ਦੀ ਰਹਿਨਮਾਈ ਹੈ 34ਵੀਆਂ। ਇੱਕ ਸਾਰਿਆਂ ਨੂੰ ਬੇਨਤੀ ਕਰਦੇ ਆ, ਕੌਪ ਸਾਰਬਰ ਦੇ ਵਿੱਚ ਰੇਸਿੰਗ ਕਲੱਬ ਦੇ ਵਿੱਚ ਜਿਹੜਾ ਸਰਬਜੀਤ ਚੀਮਾ, ਹਰਜੀਤ ਹਰਮਨ ਤੇ ਸੱਜਣ ਅਦੀਪ ਉਹ ਪਹੁੰਚ ਰਹੇ ਨੇ। ਇਹ ਟਾਈਮਿੰਗ ਕੀ ਹੋਊਗੀ ਜੀ? ਸ਼ਾਮ ਨੂੰ 6 ਵਜੇ ਮੇਰੇ ਵੀਰੋ। ਉਹ ਵੀ ਕਹਿੰਦੇ ਪ੍ਰੋਗਰਾਮ ਵੇਖਣਯੋਗ ਹੋਵੇਗਾ। ਪੰਜਾਬ ਤੋਂ ਚੇਚੇ ਤੌਰ ਤੇ ਹਰਜੀਤ ਹਰਮਨ, ਕੈਨੇਡਾ ਤੋਂ ਮੇਰੇ ਵੀਰੋ ਅਚੇਚੇ ਤੌਰ ਤੇ ਕਹਿੰਦੇ ਸਰਬਜੀਤ ਚੀਮਾ ਤੇ ਨਾਲ ਹੀ ਸੱਜਣ ਅਦੀਬ ਹੋਣੀ ਪੁੱਜੇ ਹੋਏ ਆ। ਕੱਲ ਨੂੰ ਸ਼ਾਮ ਨੂੰ ਮੇਰੇ ਵੀਰੋ ਉਹ ਵੀ ਆਪਾਂ ਜਿਹੜਾ ਇਹਨਾਂ ਮੈਚਾਂ ਤੋਂ ਬਾਅਦ ਆਏ ਸਾਹਿਬ, ਇਹਨਾਂ ਮੈਚਾਂ ਤੋਂ ਬਾਅਦ ਉਹ ਸੱਭਿਆਚਾਰਕ ਮੇਲੇ ਦਾ ਵੀ ਜਿਹੜਾ ਆਪਾਂ ਆਨੰਦ ਹੈ ਸਾਰਿਆਂ ਨੇ ਮਾਣਨਾ ਹੈ। ਬੋਲਦੇ ਆ, ਚੱਲਦੇ ਆ, ਕਮੈਂਟਰੀ ਕਰਦੇ ਆ। ਰੁਪਿੰਦਰ ਜਲਾਲ ਤੋਂ ਗੱਗੀ ਤਖਤੂਪੁਰੇ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਔਰ ਕੋਈ ਸ਼ਬਦ ਇਹੋ ਜਿਹਾ ਬੋਲਿਆ ਗਿਆ ਹੋਵੇ ਜਿਹੜਾ ਤੁਹਾਨੂੰ ਨਾ ਚੰਗਾ ਲੱਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਕੱਲ ਨੂੰ ਮਿਲਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਉਮੀਦ ਕਰਦੇ ਹਾਂ ਵੀ ਕੱਲ ਨੂੰ ਜਿਸ ਤਰ੍ਹਾਂ ਟਾਈਮਿੰਗ ਦਿੱਤੀ ਗਈ ਹੈ 9:30 ਵਜੇ ਦੀ, ਤੇ ਜਿਹੜੀਆਂ ਬੀਬੀਆਂ ਮਾਵਾਂ ਨੇ ਸਾਡੀਆਂ ਨੇ ਲੰਗਰ ਦੀ ਸੇਵਾ ਕੀਤੀ ਹੈ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਸਾਰੀ ਸੰਗਤ ਦਾ ਧੰਨਵਾਦ। ਜਿੰਨੇ ਵੀ ਕਦਮ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਕਿ ਕਦਮ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਸ਼ੇਰੇ ਪੰਜਾਬ ਤੇ ਆਜ਼ਾਦ ਕਬੱਡੀ ਕਲੱਬ ਦਾ 9 ਵਜੇ ਠੀਕ ਮੈਚ ਹੋਊਗਾ ਜੀ। ਸ਼ੇਰੇ ਪੰਜਾਬ ਤੇ ਆਜ਼ਾਦ ਕਬੱਡੀ ਕਲੱਬ ਮੈਲਬੌਰਨ। ਆ ਪਾਰਸ ਭੁੱਲ ਗਿਆ ਕੋਈ ਅਰਪਿੰਦਰ ਭਾਈ ਇੱਧਰ ਭਾਈ ਬਹੁਤ ਚਿਰ ਦਾ ਪਿਆ ਇੱਥੇ ਹੋਈ ਨਹੀਂ ਹੋ ਰਿਹਾ। ਹੈਲੋ ਆ ਕਿਸੇ ਭੈਣ ਦਾ ਪਰਸ ਹੈ ਉਹ ਪੌੜੀਆਂ ਤੇ ਪਿਆ ਸੀ, ਕਿਰਪਾ ਕਰਕੇ ਪਲੀਜ਼ ਆ ਟੇਬਲ ਦੇ ਕੋਲੋਂ ਆ ਕੇ ਲੈ ਜਾਣ। ਆਈਡੀ ਦੇਖਿਓ ਕਲਕੜ ਸਾਹਿਬ। ਕੋਈ ਗੱਲ ਨਹੀਂ, ਵੈਸੇ ਤਾਂ ਖੋਲਣਾ ਬਣਦਾ ਨਹੀਂ। ਨਹੀਂ ਆਈਡੀ ਹੈ ਨਹੀਂ ਮੇਰਾ ਖਿਆਲ ਆ, ਹੈਗੀ ਨਹੀਂ, ਇਹ ਤਾਂ ਖਾਲੀ ਹੈ ਜਾਂ ਤਾਂ ਖਾਲੀ ਕਰਕੇ ਰੱਖ ਗਿਆ ਕੋਈ। Mic check. Mic check 1 2 3. Mic check. Mic check. Mic check. ਹਾਂਜੀ ਦੋਸਤੋ, ਮੈਂ ਗੁਰਦੇਵ ਸਿੰਘ ਸਿੱਧੂ ਤੇ ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਸਟ੍ਰੇਲੀਅਨ ਸਿੱਖ ਗੇਮਾਂ 34ਵੀਂ ਆਸਟ੍ਰੇਲੀਅਨ ਸਿੱਖ ਗੇਮਾਂ ਸ਼ਹਿਰ ਕੌਫਸ ਹਾਰਬਰ ਤੋਂ ਇੰਡੋਜ਼ ਟੀਵੀ ਦੇ ਮਾਧਿਅਮ ਰਾਹੀਂ ਪਹਿਲਾ ਦਿਨ ਅਸੀਂ ਬਿਲਕੁਲ ਲਾਈਵ ਕੀਤਾ। ਤੁਹਾਡੇ ਤੱਕ ਖੇਡਾਂ ਦਾ ਹਰ ਰੰਗ ਲੈ ਕੇ ਪਹੁੰਚੇ ਹਾਂ ਤੇ ਤੁਸੀਂ ਵੀ ਬਹੁਤ ਸਾਥ ਦਿੱਤਾ। ਸੋ ਉਮੀਦ ਕਰਦੇ ਹਾਂ ਦੋਸਤੋ ਕਿ ਕੱਲ ਵੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋਗੇ, ਕਿਉਂਕਿ ਆਸਟ੍ਰੇਲੀਅਨ ਸਿੱਖ ਖੇਡਾਂ ਦਾ ਦੂਸਰਾ ਤੇ ਫਾਈਨਲ ਡੇ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਹੀ ਲਾਈਵ ਲੈ ਕੇ ਪਹੁੰਚਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਤੇ ਹੁਣ ਮੈਨੂੰ ਗੁਰਦੇਵ ਸਿੰਘ ਸਿੱਧੂ ਨੂੰ ਇੱਥੋਂ ਕੌਫਸ ਹਾਰਬਰ ਤੋਂ ਦਿਓ ਇਜਾਜ਼ਤ। ਪਿਆਰ ਭਰੀ ਸਤਿ ਸ਼੍ਰੀ ਅਕਾਲ। Singh Fabrications, the leading Brisbane light metal fabricators. We have over 25 years industry experience, specialising in steel balustrades, screens, stringers, columns, bollards, fences and gates. We offer quality hand welding and sheet metal fabrication services for residential, commercial and industrial projects. No job is too small or too big, and we offer a free ਦਾ ਸਵਾਦ ਚੱਖੋ।